ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਮੋਹਾਲੀ ਸਨੀ ਇਨਕਲੇਵ ਦੇ ਵਿੱਚ। ਇਹ ਹੈਗੀ ਹੈ ਕੋਠੀ ਨੰਬਰ 8112। ਇੱਥੇ ਅੰਕਲ ਨੇ, ਸਰਦਾਰ ਜੀ ਰਹਿੰਦੇ ਨੇ। ਇਹ ਘਰ ਦੇ ਵਿੱਚ ਅੰਕਲ ਰਹਿੰਦੇ ਨੇ। ਅੰਕਲ ਜੀ ਸਤਿ ਸ਼੍ਰੀ ਅਕਾਲ। ਅੰਕਲ ਜੀ ਦੇ ਹਾਲਾਤ ਤੁਸੀਂ ਦੇਖੋ, ਪੈਰਾਂ ਦੇ ਨਹੁੰ ਤੋਂ ਲੈ ਕੇ ਉੱਪਰ ਤੱਕ। ਅੰਕਲ ਜੀ ਆਪਣਾ ਕੀ ਨਾਮ ਆ ਜੀ? ਮੇਰਾ ਨਾਮ ਜਤਿੰਦਰ ਸਿੰਘ। ਜਤਿੰਦਰ ਸਿੰਘ। ਅੰਕਲ ਜੀ ਤੁਸੀਂ ਕਿਹੜੇ ਡਿਪਾਰਟਮੈਂਟ 'ਚ ਸੀਗੇ ਜੀ? ਟੈਲੀਕਮਿਊਨੀਕੇਸ਼ਨ। ਅੱਛਾ, ਦੂਰ ਸੰਚਾਰ ਵਿਭਾਗ ਜਿਹਨੂੰ ਕਹਿ ਦਿੰਦੇ ਆ, BSNL ਹੈ ਨਾ, ਟੈਲੀਕਮਿਊਨੀਕੇਸ਼ਨ 'ਚ ਸੀਗੇ। BSNL ਚਲੋ। ਅੱਛਾ ਜੀ, ਉਹਦੇ 'ਚ ਸੀਗੇ। ਕੀ ਜੌਬ ਸੀ ਅੰਕਲ ਮੇਰੀ? ਹਾਂਜੀ, ਮੈਂ ਸੁਪਰਡੈਂਟ ਇੰਜੀਨੀਅਰ। ਸੁਪਰਡੈਂਟ ਇੰਜੀਨੀਅਰ ਸੀ। ਹੁਣ ਪੈਨਸ਼ਨ ਵਗੈਰਾ ਹੋਊਗੀ ਨਾ? ਹਾਂਜੀ ਹਾਂ। ਠੀਕ ਹੈ ਅੰਕਲ। ਉੱਦਾਂ ਅੰਕਲ ਪਿੰਡ ਕਿਹੜਾ, ਪਿੱਛਾ ਕਿਹੜਾ ਤੁਹਾਡਾ ਪਿੰਡ ਦਾ? ਪਿੰਡ ਮਰੰਡੇ ਦੇ ਕੋਲ ਪਿੰਡ ਆ ਮੰਡਾ। ਮੰਡਾ, ਉਹ ਪਿੰਡ ਆ ਤੁਹਾਡਾ ਪਿੱਛੇ ਦਾ। ਠੀਕ ਹੈ, ਠੀਕ। ਤੇ ਭਰਾ ਭੈਣ ਹੈਗੇ ਅੰਕਲ? ਹਾਂਜੀ। ਬ੍ਰਦਰ ਹੈਗੇ, ਬ੍ਰਦਰ ਸਿਸਟਰ? ਹਾਂਜੀ ਹਾਂਜੀ। ਠੀਕ ਹੈ ਜੀ। ਕਿੰਨੇ ਭੈਣ ਭਰਾ ਤੁਸੀਂ ਜੀ? 4 ਭਾਈ 4 ਭੈਣ। 4 ਭੈਣਾਂ ਤੇ 4 ਭਾਈ। ਭਰਾ ਕੀ ਕਰਦੇ? ਉਹ ਵੀ ਜੌਬ ਕਰਦੇ ਸੀ? ਹਾਂਜੀ। ਉਹ ਵੀ ਆਫੀਸਰ ਸੀ? ਭਰਾ ਵੀ। ਤੁਸੀਂ ਮੈਨੂੰ ਪੁੱਛ ਕਿਉਂ ਰਹੇ ਭਲਾ? ਨਹੀਂ ਵੈਸੇ ਹੀ ਅੰਕਲ ਜੀ। ਮੈਂ ਹੁਣ ਇਹ ਪੁੱਛ ਰਿਹਾ ਵੀ ਕਿਆ ਤੁਹਾਨੂੰ ਇੰਨੀ ਲੋੜ ਹੈ ਪਿੰਡ? ਅੰਕਲ ਜੀ ਅਸੀਂ ਤੁਹਾਡੇ ਪੁੱਤਾਂ ਵਾਂਗੇ ਆ। ਅਸੀਂ ਤੁਹਾਡੇ ਠੀਕ ਹੈ ਹਨਾ, ਤੁਸੀਂ ਸਾਡੇ ਬਾਪ ਸਮਾਨ ਹੋ। ਅਸੀਂ ਤਾਂ ਤੁਹਾਡੀ ਹੈਲਪ ਲਈ ਪੁੱਛ ਰਹੇ ਆ। ਤੁਸੀਂ ਦੇਖੋ ਕਿੰਨੀ। ਮੈਨੂੰ ਕੋਈ ਨਹੀਂ ਅੰਕਲ ਦੇਖੋ, ਗੱਲ ਕਿਉਂ ਆ, ਤੁਹਾਨੂੰ ਹੈਲਪ ਨਹੀਂ ਚਾਹੀਦੀਗੀ। ਜੇ ਤੁਹਾਨੂੰ ਸਮਝ ਇਸ ਗੱਲ ਦੀ, ਅਸੀਂ ਤੁਹਾਡੀ ਤਕਲੀਫ ਨੂੰ ਸਮਝਦੇ ਆ। ਤੁਹਾਡੇ ਲੀੜੇ ਕੱਪੜੇ, ਤੁਹਾਡੀ ਬੋਡੀ ਲੈਂਗੁਏਜ ਦੱਸਦੀ ਆ ਵੀ ਸਾਡੇ ਬਾਪ ਨੂੰ ਪ੍ਰੋਬਲਮ ਆ। ਤੁਸੀਂ ਸਾਡੇ ਬਾਪ ਸਮਾਨ ਹੋ, ਠੀਕ ਹੈ ਜੀ। ਤੁਸੀਂ ਸਾਡੇ ਪਿਤਾ ਜੀ ਦੇ ਸਮਾਨ ਹੋ। ਜੇ ਸਾਡਾ ਬਾਪ ਇਸ ਹਾਲਾਤ 'ਚ ਰਹੂ ਤਾਂ ਧੀਆਂ ਪੁੱਤਾਂ ਨੂੰ ਫਰਜ਼ ਬਣਦਾ ਪੁੱਛਣਾ ਵੀ ਬਾਪੂ ਕੀ ਗੱਲ ਆ। ਮਿਹਰਬਾਨੀ ਥੋੜੀ। ਹਾਂ, ਬਸ ਅਸੀਂ ਤੁਹਾਨੂੰ ਕੋਈ। ਹਾਂਜੀ। ਤੁਸੀਂ ਲੈ ਆਏ ਇਹਨਾਂ ਨੂੰ? ਨਹੀਂ ਜੀ, ਅਸੀਂ ਕੋਈ ਨਹੀਂ ਲੈ ਕੇ ਆਏ ਬਾਪੂ ਜੀ। ਅਸੀਂ ਕੋਈ ਨਹੀਂ ਲੈ ਕੇ ਆਏ, ਅਸੀਂ ਤਾਂ ਆਪ ਆਏ ਆ ਬਾਪੂ ਜੀ। ਅਸੀਂ ਤਾਂ ਤੁਸੀਂ ਦੱਸਿਆ ਆਪਣਾ ਨਾਂ ਜਤਿੰਦਰਪਾਲ ਸਿੰਘ ਹੈ ਨਾ ਜੀ? ਜਤਿੰਦਰ ਸਿੰਘ। ਜਤਿੰਦਰ ਬਾਪੂ ਜੀ, ਅਸੀਂ ਤੁਹਾਡੇ ਪੁੱਤਾਂ ਵਾਂਗ ਆ। ਅੱਜ ਤੋਂ 7 ਸਾਲ ਪਹਿਲਾਂ 2014 ਦੇ ਵਿੱਚ ਵੀ ਤੁਸੀਂ ਆਪਣੇ ਪਰਿਵਾਰ ਨੂੰ ਰੈਸਕਿਊ ਕਰਾਇਆ ਸੀ, ਚੇਤੇ ਤੁਹਾਨੂੰ? ਮੋਹਾਲੀ ਤੋਂ ਰੈਸਕਿਊ ਕਰਾਇਆ ਸੀ। ਮਤਲਬ ਤੁਹਾਡੇ ਪਰਿਵਾਰ, ਤੁਹਾਡੇ ਵਾਈਫ, ਤੁਹਾਡੀ ਬੇਟੀ, ਬੇਟਾ ਸਾਰੇ ਘਰੋਂ ਅੰਦਰ ਰਹਿੰਦੇ ਸੀਗੇ। ਬਹੁਤ ਕੰਡੀਸ਼ਨ ਉਹਨਾਂ ਦੀ ਬੈਡ ਸੀਗੀ ਉਸ ਟਾਈਮ ਵੀ। ਫਿਰ ਉਹਨਾਂ ਦੀ ਹੈਲਪ ਕੀਤੀ ਗਈ ਸੀਗੀ NGO ਵੱਲੋਂ, ਕਿਸੇ ਵੱਲੋਂ। ਤੇ ਉਸੇ ਤਰ੍ਹਾਂ ਅਸੀਂ ਤੁਹਾਡੀ ਹੈਲਪ ਲਈ ਆਏ ਹਾਂ ਅੰਕਲ। ਅਸੀਂ ਤੁਹਾਡੀ ਮਦਦ ਲਈ ਆਏ ਹਾਂ ਅੰਕਲ। ਅਸੀਂ ਤੁਹਾਡੇ ਕੋਈ ਦੁਖੀ ਨਹੀਂ ਹੈਗੇ। ਤੁਸੀਂ ਉਦੋਂ ਦੇਖੋ ਕਿੰਨੀ ਮਾੜੀ ਹਾਲਤ ਚੋਂ ਨਿਕਲ ਰਹੇ ਆ। ਤੁਸੀਂ ਇਕੱਲੇ ਘਰ ਦੇ ਵਿੱਚ ਸਫ਼ਰ ਕਰ ਰਹੇ ਆ। ਬੇਟੀ ਤੁਹਾਡੀ ਕਈ ਵਾਰੀ ਇੱਥੇ ਕਿੱਦਾਂ ਦੇ ਹਾਲਾਤਾਂ 'ਚ ਰਹਿੰਦੇ ਨੇ, ਕੱਪੜੇ ਤੱਕ ਪਾਉਣ ਦਾ ਵੀ ਉਹਨਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ। ਕਈ ਵਾਰੀ ਉਹ ਇਹੀ ਕਹੀ ਜਾਂਦੇ ਵੀ ਮੇਰੇ ਨਾਲ ਕਿਸੇ ਨੇ ਉਹ ਕੀ ਕਰਤਾ, ਕਿਤੇ ਕੁਛ ਕਰਤਾ। ਕਿੰਨਾ ਕੁਛ ਨਾ, ਮਹੱਲੇ ਵਾਲੇ ਲੋਕ ਸਾਰੇ ਸਾਡੇ ਨਾਲ, ਆਂਢੀ ਗੁਆਂਢੀ ਨੇ ਤੁਹਾਡੇ, ਸਾਰੇ ਨੇਬਰ ਨੇ ਤੁਹਾਡੇ, ਆਸ-ਪਾਸ ਦੇ ਘਰਾਂ ਦੇ ਲੋਕ ਨੇ। ਤੇ ਅਸੀਂ ਤੁਹਾਡੀ ਫਿਕਰ ਕਰਦੇ ਆ। ਅਸੀਂ ਤਾਂ ਆਏ ਅੰਕਲ ਇੱਥੇ। ਅਸੀਂ ਤੁਹਾਡੇ ਕੋਈ ਦੁਸ਼ਮਣ ਨਹੀਂ ਹੈਗੇ। ਤੁਸੀਂ ਦੇਖੋ ਕਈ ਵਾਰੀ ਉੱਥੇ ਡਿੱਗ ਪੈਂਦੇ ਹੋ, ਤੁਹਾਨੂੰ ਦਿਖਾਈ ਵੀ ਨਹੀਂ ਦਿੰਦਾ ਪੂਰਾ। ਮੇਰੇ ਪਰ ਮਿਹਰਬਾਨੀਆਂ ਕਰੋ ਜੀ। ਠੀਕ ਅੰਕਲ, ਇੱਕ ਵਾਰ ਅਸੀਂ ਅੰਦਰ ਥੋੜੀ ਝਾਤ ਮਾਰ ਲਈ ਮਾੜਾ ਅੰਕਲ ਬਣ ਕੇ। ਮੇਰਾ ਬਾਪੂ ਜੀ ਨਹੀਂ ਮੇਰੇ। ਤੁਸੀਂ ਦੇਖੋ ਬਾਪੂ ਜੀ ਨਹੀਂ ਮੇਰੇ। ਐ ਨਾ ਕਰੋ, ਐ ਨਾ। ਆਜੋ ਅੰਦਰ, ਆਜੋ ਅੰਦਰ। ਅਸੀਂ ਚਾਹ ਪੀਤੇ ਤੋਂ ਬਿਨਾਂ ਨਹੀਂ ਜਾਣਾ। ਤੁਹਾਡੇ ਘਰੇ ਆਏ ਆ, ਅਸੀਂ ਚਾਹ ਪੀ ਕੇ ਜਾਣੀ ਆ। ਚੱਲ ਆਪਾਂ ਬਣਾਉਨੇ ਆ, ਅਸੀਂ ਬਣਾ ਲਾਂਗੇ ਬਾਪੂ। ਓਏ ਅਸੀਂ ਬਣਾ ਲਾਂਗੇ ਬਾਪੂ। ਆ ਦੇਖੋ ਜੀ ਅੰਦਰ ਕੀ ਹਾਲਾਤ ਨੇ, ਅੰਦਰ। ਆਜੋ ਬਾਪੂ, ਆਜੋ ਅੰਦਰ, ਆਜੋ ਮੇਰਾ ਬਾਪੂ, ਆਜਾ ਮੇਰਾ ਬਾਪੂ, ਆਜਾ। ਮੇਰਾ ਤਾਂ ਪਿਆਵਾਂ ਤੂੰ ਯਾਰ ਬਾਪੂ ਹੈ। ਮੇਰੇ ਬਾਪੂ ਦਾ ਨਾਂ ਨਾ ਜੋਗਿੰਦਰ ਸਿੰਘ ਸੀਗਾ ਬਾਪੂ ਜੀ। ਤੁਹਾਡਾ ਨਾਂ ਜਤਿੰਦਰ ਸਿੰਘ ਆ। ਤੇ ਮੈਨੂੰ ਐਂ ਲੱਗਿਆ ਅੱਜ ਮੇਰਾ ਬਾਪ ਇਸ ਦੁਨੀਆ ਤੇ ਨਹੀਂ ਹੈਗਾ। ਤੁਹਾਨੂੰ ਦੇਖ ਕੇ ਮੈਨੂੰ ਐਂ ਲੱਗਿਆ ਵੀ ਮੇਰਾ ਬਾਪ ਅੱਜ ਇਸ ਹਾਲਾਤ 'ਚ ਪਹੁੰਚ ਗਿਆ ਜੀ। ਅਸੀਂ ਅੱਜ ਇਸ ਘਰ ਦੀ ਇੱਕ ਤਸਵੀਰ ਫਿਰ ਤੋਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਈ ਵਾਰ ਲੋਕ ਸੋਚਦੇ ਨੇ ਵੀ ਇਦਾਂ ਦਾ ਹਾਲਾਤ ਕਿੱਦਾਂ ਹੋ ਜਾਂਦੇ ਨੇ। ਆਹ ਕਿਚਨ ਹੈ ਇਸ ਘਰ ਦੀ। ਆਹ ਜਾਲੇ ਲੱਗੇ ਹੋਏ ਇਸ ਘਰ ਦੇ ਵਿੱਚ, ਸਮਾਨ ਪਿਆ ਮਹਿੰਗਾ ਸਾਰਾ। ਇਸ ਘਰ ਦੇ ਵਿੱਚ ਉਹ ਹਰ ਜ਼ਰੂਰਤ ਵਾਲੀ ਚੀਜ਼ ਪਈ ਆ, ਪਰ ਕੀੜੇ ਪਏ ਆ। ਦੇਖੋ ਆਹ ਸੁੰਡੀਆਂ ਚੱਲੀਆਂ ਪਈਆਂ ਵਿੱਚ। ਦੇਖੋ ਵਾਈਟ ਕਲਰ ਦੀਆਂ ਸੁੰਡੀਆਂ ਕਿੱਦਾਂ ਆ ਘੁੰਮ ਰਹੀਆਂ ਇਹਦੇ ਵਿੱਚ। ਆ ਸਾਰਾ ਗੰਦਾ ਪਾਣੀ। ਆ ਕਿਚਨ ਆ ਜੀ, ਆ ਰਸੋਈ ਆ। ਬਾਪੂ ਮੈਂਟਲੀ ਠੀਕ ਨਹੀਂ, ਬਾਪੂ ਦੀ ਬੇਟੀ ਵੀ ਮੈਂਟਲੀ ਠੀਕ ਨਹੀਂ, ਬਾਪੂ ਦੇ ਵਾਈਫ ਵੀ ਮੈਂਟਲੀ ਠੀਕ ਨਹੀਂ ਸੀ, ਬਾਪੂ ਜੀ ਦਾ ਬੇਟਾ ਵੀ ਮੈਂਟਲੀ ਠੀਕ ਨਹੀਂ ਸੀ। ਵਾਈਫ ਵੀ ਇਦਾਂ ਹੀ ਚਲੇ ਗਏ।
ਬੇਟੇ ਦੀ ਅੱਜ ਤੋਂ 3 ਸਾਲ ਪਹਿਲਾਂ ਡੈਥ ਹੋ ਗਈ, ਘਰ ਦੇ ਵਿੱਚ ਪਏ ਦੀ ਡੈਥ ਹੋ ਗਈ, 2 ਦਿਨਾਂ ਬਾਅਦ ਪਤਾ ਲੱਗਿਆ ਉਹਦੇ ਪੈਰਾਂ ਤੇ ਕੀੜੇ ਪੈ ਗਏ ਸੀ, ਉਹਦੀ ਡੈੱਡ ਬੋਡੀ ਨੂੰ ਅੱਧੇ ਕੀੜੇ ਖਾ ਗਏ ਸੀ। ਆਂਢੀ ਗੁਆਂਢੀ ਸਾਨੂੰ ਦੱਸਦੇ ਆ। ਆਹ ਦੇਖੋ ਜੀ, ਆਹ ਹਾਲਾਤ ਆ ਜੀ, ਦੇਖੋ ਘਰ ਦੇ ਵਿੱਚੋਂ ਮਿੱਟੀ ਕਿੱਦਾਂ ਕੱਢੀ ਪਈ ਆ। ਹੋਰ ਗੱਲ ਕਰਦੇ ਆ ਅੰਕਲ, ਤੇ ਆਹ ਕਿਚਨ ਦੇ ਹਾਲਾਤ ਨੇ ਜੀ, ਆਹ ਕਿਚਨ ਦੇ ਉੱਪਰ ਜਾਲੇ, ਥੱਲੇ ਆਹ ਸਾਰਾ ਹਾਲਾਤ। ਇਸ ਹਾਲਾਤ 'ਚ ਇੱਕ ਉਹ ਬਜ਼ੁਰਗ ਰਹਿ ਰਹੇ ਨੇ ਜਿਹੜੇ ਆਫੀਸਰ ਸੀਗੇ, ਜਿਹੜੇ ਚੰਗੇ ਅਫਸਰ, ਚੰਗੀ ਪੋਸਟ ਤੇ ਰਹੇ। ਠੀਕ ਆ ਬਾਪੂ ਜੀ, ਅਸੀਂ ਜਾਣਦੇ ਆ। ਬਾਪੂ ਜੀ ਅਸੀਂ ਤੁਹਾਡੇ ਵਾਸਤੇ ਆਏ ਆ, ਅਸੀਂ ਤੁਹਾਡੀ ਹੈਲਪ ਲਈ ਆਏ ਆ। ਬਾਪੂ ਜੀ ਤੁਹਾਨੂੰ ਇਸ ਟਾਈਮ ਜੇ ਸਮਝ ਇਸ ਗੱਲ ਦੀ ਹੋਵੇ, ਜੇ ਮੈਨੂੰ ਹੈਲਪ ਹੋਊਗੀ ਨਾ ਬਾਪੂ, ਉੱਪਰ ਵਾਲਾ ਦਊਗਾ। ਬਾਪੂ ਉੱਪਰ ਵਾਲੇ ਨਹੀਂ ਭੇਜਿਆ, ਉੱਪਰ ਵਾਲੇ ਨੇ ਹੀ ਭੇਜਿਆ ਸਾਨੂੰ। ਉਹ ਉੱਪਰ ਇਹਦੇ ਚ ਦੱਸੋ ਕਿਵੇਂ ਕਿਵੇਂ ਆਇਡੈਂਟੀਫਾਈ ਹੋਊਗਾ ਤੁਹਾਨੂੰ ਵੀ ਸਾਨੂੰ ਉੱਪਰ ਵਾਲੇ ਨੇ ਨਹੀਂ ਭੇਜਿਆ? ਅਸੀਂ ਕਹਿ ਰਹੇ ਹਾਂ ਵੀ ਸਾਨੂੰ ਉੱਪਰ ਵਾਲੇ ਨੇ ਭੇਜਿਆ। ਅੱਜ ਅਸੀਂ ਤੁਹਾਡੀ ਮਦਦ ਲਈ ਆਏ ਆ, ਉੱਪਰ ਵਾਲੇ ਨੇ ਹੀ ਭੇਜਿਆ ਬਾਪੂ ਜੀ। ਤੁਹਾਡੇ ਪੁੱਤ ਬਣ ਕੇ ਆਏ ਆ ਅਸੀਂ। ਇਹ ਨਾ ਸੋਚੋ ਤੁਸੀਂ, ਇਹ ਨਾ ਸੋਚੋ ਤੁਸੀਂ ਇਸ ਘਰ ਦੇ ਹਾਲਾਤ। ਹਾਂ ਕਰਦੇ ਆ। ਇਹਨੂੰ ਕੱਢਿਓ ਜੀ ਬਾਹਰ, ਆਂਟੀ ਕੱਢਿਓ ਪਲੀਜ਼, ਕੱਢਿਓ। ਇੱਥੋਂ ਇੰਨੀ ਜ਼ਿਆਦਾ ਗੰਦੀ ਸਮੈਲ ਆ ਰਹੀ ਆ। ਓਹੋ ਹੋ ਆ ਦੇਖੋ ਜੀ। ਓ ਮਾਈ ਗੋਡ, ਓ ਵਾਹਿਗੁਰੂ ਸੱਚਾ ਪਾਤਸ਼ਾਹ। ਕਿਚਨ, ਟਾਇਲਟਸ, ਰੂਮ, ਓ ਵਾਹਿਗੁਰੂ ਸੱਚਾ ਪਾਤਸ਼ਾਹ। ਦੇਖੋ ਕੀ ਹਾਲਾਤ ਨੇ ਆ ਘਰ ਦੇ ਵਿੱਚ। ਓ ਵਾਹਿਗੁਰੂ। ਕਿਸੇ ਟਾਈਮ ਇੱਕ ਕਰੋੜਾਂ ਦੀ ਕੋਠੀ, 1 ਕਰੋੜ 10 ਲੱਖ ਰੁਪਏ ਦੀ ਕੋਠੀ ਬਾਈ ਹੁਣੀ ਦੱਸਦੇ ਆ ਗਵਾਂਢੀ, ਇਹਨਾਂ ਨੇ ਖਰੀਦੀ ਸੀ। ਆ ਵੀ ਸਮੈਲ ਬਹੁਤ ਜ਼ਿਆਦਾ ਗੰਦੀ ਮਾਰਦੀ ਆ, ਬਹੁਤ ਜ਼ਿਆਦਾ ਸਮੈਲ ਆ ਰਹੀ ਆ। ਤੇ ਆ ਘਰ ਦੇ ਵਿੱਚ ਟੈਚੀ ਟੂਚੀ ਕਿਵੇਂ ਨਵੇਂ ਟੈਚੀ ਟੈਗ ਤੱਕ ਲੱਗੇ ਹੋਇਆ। ਦੇਖੋ ਉਵੇਂ ਹੀ ਪਏ ਆ, ਸਮਾਨ ਭਰਿਆ। ਦੇਖੋ ਹੀਟਰ ਪਏ ਨੇ। ਆ ਸ਼ਾਇਦ ਹਾਰਮੋਨੀਅਮ ਆ ਵੱਡਾ ਸਾਰਾ। 36 ਸਾਲ ਨੌਕਰੀ ਕਰੀ ਹੈ। ਕਿੱਥੇ ਬਾਪੂ ਜੀ? ਥਰੂ ਆਊਟ ਇੰਡੀਆ। ਨਹੀਂ ਮਤਲਬ ਜੌਬ ਕਿੱਥੇ ਹੁੰਦੀ ਸੀ ਤੁਹਾਡੀ? ਡਿਊਟੀ ਕਿੱਥੇ ਹੁੰਦੀ ਸੀ ਅੰਕਲ ਬਾਪੂ? ਕਿਤੇ ਦਿੱਲੀ, ਕਲਕੱਤਾ, ਬੰਬਈ, ਅੱਛਾ, ਜਲੰਧਰ ਇੱਥੇ ਸਾਰੀਆਂ ਜਾਨੀ ਚੰਡੀਗੜ੍ਹ, ਸਾਰੀਆਂ ਸਟੇਟਾਂ 'ਚ ਤੁਸੀਂ ਜਾਨੀ ਕਿ ਜੌਬ ਕੀਤੀ ਹੋਈ ਆ ਹੈ ਬਾਪੂ? ਹਾਂਜੀ। ਪਰ ਬਾਪੂ ਜੀ ਇੱਕ ਗੱਲ ਆ ਦੁੱਖ। ਹਾਂਜੀ ਹੁਣ ਤੁਸੀਂ ਫਾਈਨਲ ਸੁਣ ਲਓ ਜੀ। ਇਸ ਟਾਈਮ ਮੈਨੂੰ 72,000 ਰੁਪਇਆ ਪੈਨਸ਼ਨ ਮਿਲ ਰਹੀ ਹੈ ਮਹੀਨੇ ਦੀ। ਅੱਛਾ ਜੀ, ਸਮਝ ਗਏ? ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਨਹੀਂ ਬਾਪੂ ਜੀ, ਅਸੀਂ ਤੁਹਾਨੂੰ ਪੈਸਿਆਂ ਦੀ ਤਾਂ ਲੋੜ ਕਹਿਣੇ ਨਹੀਂ ਆਏ। ਅਸੀਂ ਤੁਹਾਡੀ ਕੋਈ ਪ੍ਰਾਪਰਟੀ ਲਈ ਨਹੀਂ ਆਏ। ਅਸੀਂ ਲਿਖ ਕੇ ਦੇ ਕੇ ਜਾਵਾਂਗੇ ਤੁਹਾਡੇ ਰਿਸ਼ਤੇਦਾਰਾਂ ਨੂੰ ਵੀ ਅਸੀਂ ਪ੍ਰਾਪਰਟੀ ਨਹੀਂ ਕਲੇਮ ਕਰਨੀ, ਅਸੀਂ ਸਿਰਫ ਤੁਹਾਡੀ ਸੇਵਾ ਕਰਨੀ ਹੈ ਬਾਪੂ ਜੀ, ਤੁਹਾਡੀ ਸੰਭਾਲ ਕਰਨੀ ਹੈ। ਮੈਨੂੰ ਤੁਹਾਡੀ ਸੇਵਾ ਦੀ ਲੋੜ ਹੈ। ਨਹੀਂ ਬਾਪੂ ਜੀ, ਤੁਸੀਂ ਉੱਥੇ ਕੱਲ ਵੀ ਆਉਂਦੇ ਹੁੰਦੇ ਡਿੱਗ ਪਏ ਉੱਥੇ, ਹਨਾ? ਤੁਹਾਨੂੰ ਦਿਖਦਾ ਵੀ ਨਹੀਂ ਪੂਰਾ ਸਹੀ ਹੋਣਾ। ਤੁਸੀਂ ਤੁਰ ਨਹੀਂ ਸਕਦੇ, ਪੈਰਾਂ ਦੇ ਨਹੁੰ ਦੇਖੋ ਉਂਗਲਾਂ ਤੋਂ ਵੱਡੇ ਹੋਏ ਪਏ ਨੇ। ਤੁਹਾਡੇ ਕੱਪੜੇ ਬਦਲਿਆਂ ਨੂੰ ਕਿੰਨੇ ਸਾਲ ਹੋ ਗਏ। ਬਾਪੂ ਜੀ ਬਣ ਕੇ ਮੈਂ ਤੇਰਾ ਪੁੱਤ ਹਾਂ ਬਾਪੂ। ਮੈਂ ਤੇਰਾ ਪੁੱਤ ਹਾਂ ਬਾਪੂ। ਮੈਂ ਤੇਰਾ ਪੁੱਤ ਹਾਂ ਬਾਪੂ। ਮੈਂ ਤੇਰਾ ਪੁੱਤ ਹਾਂ ਮੇਰਾ ਕੀ ਕਰ ਲੈਣਗੇ ਬਾਪੂ। ਮੈਂ ਤੇਰਾ ਪੁੱਤ ਹਾਂ। ਮੈਂ ਡਰਦਾ ਥੋੜੀ ਹਾਂ ਬਾਪੂ ਜੀ ਮੈਂ ਪੁੱਤ ਹਾਂ ਬਾਪੂ। ਇੱਕ ਮਿੰਟ ਵੀਰੇ, ਬਾਪੂ ਜੀ ਮੈਂ ਪੁੱਤ ਹਾਂ ਤੁਹਾਡਾ। ਮੈਂ ਪੁੱਤ ਹਾਂ ਬਾਪੂ ਜੀ, ਮੈਂ ਪੁੱਤ ਹਾਂ ਤੁਹਾਡਾ। ਪੁੱਤ ਬਣ ਕੇ ਆਇਆ ਤੇਰਾ ਬਾਪੂ। ਪੁੱਤ ਬਣ ਕੇ ਆਇਆ। ਮੈਨੂੰ ਕਿਸੇ ਨੂੰ ਹੋਰ ਨੂੰ ਬੁਲਾਉਣਾ ਪਊਗਾ? ਤੁਸੀਂ ਬੁਲਾ ਲਓ ਬਾਪੂ ਜੀ, ਪਰ ਅਸੀਂ ਤੇਰੇ ਪੁੱਤ ਬਣ ਕੇ ਆਏ ਹਾਂ ਬਾਪੂ। ਮੈਂ ਆਪਦੇ ਬਾਪ ਦੀ ਆਹ ਦੁਰਦਸ਼ਾ ਨਹੀਂ ਦੇਖ ਸਕਦਾ। ਆਹ ਦੁਰਦਸ਼ਾ ਨਹੀਂ ਅਸੀਂ ਦੇਖ ਸਕਦੇ। ਹਰ ਚੀਜ਼ ਘਰ 'ਚ ਦੇਖੋ, ਟੀਵੀ ਇੱਕ ਆਹ ਨਵਾਂ ਡੱਬਾ ਬੰਦ ਪਿਆ, ਟੀਵੀ ਇੱਕ ਆਹ ਡੱਬਾ ਬੰਦ, ਇੱਥੇ ਟੀਵੀ ਨਵਾਂ ਪਿਆ। ਠੀਕ ਹੈ ਜੀ। ਆ ਭੈਣ ਆ, ਇਹਨਾਂ ਦੀ ਬੇਟੀ ਆ ਗਈ ਆ। ਠੀਕ ਹੈ ਜੀ। ਤੇ ਥੋੜਾ ਧਿਆਨ ਰੱਖਿਓ ਹੱਥ ਪਾਉਣ ਨੂੰ ਭੈਣੇ, ਥੋੜਾ ਖਿਆਲ ਰੱਖੋ ਜੇ ਫੜਨਾ ਪਿਆ ਨਾ। ਨਹੀਂ ਚਲੋ ਤੇ ਹਾਂਜੀ ਨਹੀਂ ਚਲੋ। ਆਂਟੀ ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣੇ ਕਿੰਨਾ ਪੜ੍ਹੇ ਹੋ ਤੁਸੀਂ? BA ਕੀਤੀ ਹੈ ਆਂਟੀ? ਕਿਹੜੇ ਕਾਲਜ 'ਚ ਕੀਤੀ ਸੀ? ਆਸ-ਪਾਸ ਕਾਲਜ। ਮੇਰੇ ਕੋਲ ਮੋਬਾਈਲ ਹੈ ਨਹੀਂ ਤਾਂ ਮੈਂ ਕੋਈ ਆਂਟੀ ਕੋਈ ਗੱਲ ਨਹੀਂ, ਘਬਰਾਓ ਨਾ ਤੁਸੀਂ, ਘਬਰਾਓ ਨਾ ਤੁਸੀਂ ਘਬਰਾਓ ਨਾ। ਚਲੋ ਬਈ ਘਬਰਾਓ ਨਾ ਅੰਕਲ, ਘਬਰਾਓ ਨਾ। ਅਸੀਂ ਤੁਹਾਡੇ ਪੁੱਤਰ ਆ। ਘਬਰਾਓ ਨਾ ਤੁਸੀਂ, ਘਬਰਾਓ ਨਾ। ਸਤਨਾਮ ਲੈ ਕੇ ਜਾ ਅੰਕਲ। ਹਾਂਜੀ ਭੈਣੇ ਸਤਿ ਸ਼੍ਰੀ ਅਕਾਲ।
ਆ ਗਏ ਭੈਣੇ ਤੁਹਾਡਾ ਕੀ ਨਾਂ ਤੁਹਾਡਾ ਕੀ ਨਾਂ ਭੈਣੇ ਤੁਹਾਡਾ ਅਮਨਦੀਪ ਕੌਰ ਬੈਦਵਾਨ। ਅਮਨਦੀਪ ਕੌਰ। ਅਮਨਦੀਪ ਭੈਣੇ ਤੁਹਾਡੇ ਮੰਮੀ ਦਾ ਕੀ ਨਾਂ ਸੀ? ਜਸਵੰਤ ਕੌਰ ਬੈਦਵਾਨ। ਕਿਆ? ਜਸਵੰਤ ਕੌਰ ਬੈਦਵਾਨ। ਜਸਵੰਤ ਕੌਰ ਬੈਦਵਾਨ। ਬੈਦਵਾਨ। ਅੱਛਾ ਬੈਦਵਾਨ ਤੁਹਾਡਾ ਗੋਤ ਆ। ਹਾਂਜੀ ਗੋਤ ਹੈ। ਠੀਕ ਆ ਆਂਟੀ ਭੈਣੇ ਤੁਹਾਡੇ ਬ੍ਰਦਰ ਦਾ ਕੀ ਨਾਂ ਸੀਗਾ? ਇੰਦਰਦੀਪ ਸਿੰਘ ਬੈਦਵਾਨ। ਉਹਨਾਂ ਦੀ ਕਿੱਥੇ ਡੈਥ ਹੋ ਗਈ ਸੀ ਬ੍ਰਦਰ ਦੀ? ਉੱਥੇ ਉੱਥੇ ਹੋ ਗਈ ਸੀ ਡਿੱਗ ਪਏ ਸੀ? ਹਾਂ ਠੀਕ ਨੇ ਹੈ। ਗੋਲੀ ਮਾਰੀ ਆ ਸੋਨ ਲੱਗੀ ਉੱਥੇ ਉਹ ਕਿੰਨੇ ਦਿਨ ਪਏ ਰਹੇ ਇੱਥੇ ਹੀ ਅੰਦਰ? ਪੌਣੇ 3 ਘੰਟੇ ਉਸ ਤੋਂ ਬਾਅਦ ਫਿਰ ਰਿਸ਼ਤੇਦਾਰ ਆ ਗਿਆ ਕੋਈ? ਨਾਲ ਸੀ ਆਇਆ ਸੀ ਕੁਲਦੀਪ ਸਿੰਘ ਬੈਦਵਾਨ। ਕੁਲਦੀਪ ਸਿੰਘ ਬੈਦਵਾਨ। ਤੁਸੀਂ ਭੈਣੇ ਕਿਤੇ ਜੌਬ ਵੀ ਕਰਦੇ ਹੁੰਦੇ ਸੀ ਪਹਿਲਾਂ? ਹਾਂ ਅਸੀਂ ਤਾਂ ਨਹੀਂ ਕੀਤੀ। ਤੁਸੀਂ ਪੜ੍ਹਦੇ ਸੀ ਹਾਂਜੀ ਸਕੂਲ? ਬੀਏ ਕੀਤੀ ਆ? ਹਾਂਜੀ ਬੀਏ। ਕਿਹੜੇ ਕਾਲਜ ਚ? ਆਸ-ਪਾਸ ਕਾਲਜ ਖੰਨਾ ਕੈਂਟ। ਕਿਹੜਾ ਕਾਲਜ ਆ? ਖੰਨੇ? ਖੰਨਾ ਖੰਨਾ। ਖੰਨੇ ਪੜ੍ਹੇ ਹੋ। ਤੁਹਾਡਾ ਬ੍ਰਦਰ ਕਿੰਨਾ ਪੜ੍ਹਿਆ ਹੋਇਆ ਸੀ? ਬ੍ਰਦਰ ਪਰ ਡਿਕਸਨ ਕੋਰਸ ਕੰਪਿਊਟਰ +1 +2। ਅੱਛਾ ਤੁਹਾਡੇ ਮਦਰ ਵੀ ਜੌਬ ਕਰਦੇ ਸੀ? ਹਾਊਸ ਵਾਈਫ ਸੀ ਉਹ? ਹਾਊਸ ਵਾਈਫ ਸੀਗੇ। ਠੀਕ ਆ ਭੈਣੇ। ਭੈਣੇ ਅਸੀਂ ਤੁਹਾਡੀ ਮੰਨ ਲਓ ਇਸ ਹਾਲਾਤ ਨੂੰ ਦੇਖ ਕੇ ਆਏ ਆ ਵੀ ਸਾਡਾ ਵੀ ਫਰਜ਼ ਬਣਦਾ, ਤੂੰ ਸਾਡੀ ਭੈਣ ਆ। ਤੁਹਾਡਾ ਬਰਥ ਕਿਹੜੇ ਸੰਨ ਦਾ? ਮੈਂ 73 ਹੈ। 73। ਮੇਰਾ 76 ਦਾ, ਯਾਨੀ ਕਿ ਤੁਸੀਂ ਮੇਰੇ ਤੋਂ 3 ਸਾਲ ਵੱਡੇ ਹੋ। ਮੇਰੀ ਵੱਡੀ ਭੈਣ ਆ। ਸਿਰ ਤੇ ਹੱਥ ਰੱਖ ਪਹਿਲਾਂ ਤਾਂ ਵੱਡੇ ਭਰਾ ਦੇ। ਹਾਂ ਤੂੰ ਮੇਰੀ ਛੋਟੀ ਭੈਣ ਆ, ਮੈਂ ਵੀ ਤੇਰੇ ਸਿਰ ਤੇ ਹੱਥ ਰੱਖਦਾ ਵਾਂ। ਤੇ ਆਪਾਂ ਇੱਕ ਭੈਣ ਭਰਾ ਦੇ ਤੌਰ ਤੇ ਤੁਹਾਡੇ ਕੋਲ ਆਏ ਆ। ਅਸੀਂ ਚਾਹੁੰਦੇ ਹਾਂ ਤੁਹਾਡੀ ਅਸੀਂ ਹੈਲਪ ਕਰ ਸਕੀਏ ਕੁਝ। ਤੁਸੀਂ ਦੱਸੋ ਕਿੱਦਾਂ ਦੀ ਕਰਨੀ ਆ, ਕਿਸ ਤਰ੍ਹਾਂ ਦੀ ਹੈਲਪ ਕਰ ਸਕਦੇ? ਦੇ ਦਿਓ ਕੋਈ ਕਲੋਥਸ ਦੇ ਦਿਓ। ਹਾਂ ਕੱਪੜੇ ਚਾਹੀਦੇ ਆ? ਹਾਂਜੀ ਕੱਪੜੇ ਚਾਹੀਦੇ ਨੇ। ਤੇ ਪੈਸੇ ਵੀ ਚਾਹੀਦੇ ਥੋੜੇ? ਹਾਂਜੀ ਪੈਸੇ। ਤੁਹਾਡੇ ਘਰ ਦੇ ਵਿੱਚ ਇੰਨਾ ਕੁਝ ਪਿਆ ਭੈਣੇ, ਸਾਰਾ ਸਮਾਨ ਹੈ ਨਾ। ਪੈਸਾ ਵੀ ਅੰਕਲ ਦੀ 72000 ਰੁਪਏ ਪੈਨਸ਼ਨ ਆਉਂਦੀ ਅੰਕਲ ਦੱਸਦੇ ਨੇ 1000 ਰੁਪਏ ਦਾ ਕੁਝ ਨਹੀਂ ਹੈ ਨਾ। 26000 ਦਾ ਆਟਾ ਹੈ। ਆਟਾ 26000 ਦਾ ਲੱਗ ਗਿਆ ਹੁੰਦਾ। 12000 ਦੀ ਟਾਟਾ ਟੀ ਹੈ ਚਾਹ। ਠੀਕ ਹੈ। 1000 ਚੀਨੀ ਹੈ। ਇਹ ਟਾਇਲਟਾਂ ਵਗੈਰਾ ਵੀ ਬੰਦ ਪਈਆਂ ਸੀ, ਚਾਹੁੰਦੇ ਵੀ ਇਹਨੂੰ ਸਾਫ਼ ਕਰ ਦਈਏ, ਧੋ ਦਈਏ ਹੈ ਨਾ। ਕੁਝ ਧੋ ਦੋ। ਇੱਕ ਵਾਰੀ ਕਲੀਨ ਕਰ ਦਈਏ ਸਾਰਾ ਹੈ ਨਾ। ਟਾਇਲਟਾਂ ਦੇਖੋ ਬਲੌਕ ਹੋਈਆਂ ਪਈਆਂ। ਜੋ ਯੂਜ਼ ਕੀਤੇ ਪਏ ਉੱਪਰ ਚੱਲੀਏ ਆਪਾਂ ਦੇਖੀਏ? ਚਲ ਆਓ ਤੁਸੀਂ ਚੱਲੋ ਅੱਗੇ। ਚਲੋ ਭੈਣੇ ਆ ਗਏ ਅੰਕਲ ਆ ਗਏ। ਦੇਖੋ ਭੈਣ ਅਮਨਦੀਪ ਕੌਰ ਹੈ ਨਾ ਭੈਣੇ? ਅਮਨਦੀਪ ਕੌਰ ਬੈਦਵਾਨ। ਬੈਦਵਾਨ ਭੈਣ ਸਾਡੀ ਅੱਜ ਪੂਰੀ ਜਾਣਕਾਰੀ ਦੇ ਰਹੇ ਨੇ ਸਾਨੂੰ ਵੀ ਅਸੀਂ ਕਿੱਦਾਂ ਇਹਨਾਂ ਹਾਲਾਤਾਂ 'ਚ ਪਹੁੰਚੇ ਆ। ਦੇਖੋ ਕਿੰਨੇ ਟਰੰਕ ਭਰੇ ਪਏ ਨੇ, ਕਈਆਂ ਦੇ ਤਾਲੇ ਭੰਨੇ ਪਏ ਨੇ, ਪਤਾ ਨਹੀਂ ਕੌਣ ਭੰਨ ਕੇ ਜਾਂਦਾ ਤਾਲੇ। ਆ ਦੇਖੋ ਇਹਨਾਂ ਨਾਲ ਵਿਚਾਰਿਆਂ ਦਾ ਹਰ ਚੀਜ਼ ਘਰ ਦੇ ਵਿੱਚੋਂ ਚੋਰੀ ਹੋਈ ਜਾਂਦੀ ਆ। ਗੱਦੇ ਦੇਖੋ ਕਿਵੇਂ ਗਲੇ ਪਏ ਨੇ, ਬਿਸਤਰੇ ਬੁਸਤਰੇ ਕਿੰਨੇ ਬੈੱਡਰੂਮ ਨੇ। ਦੇਖੋ ਇੱਧਰ ਗੱਦੇ ਦੇਖੋ ਕਿੰਨੇ ਗੰਦੇ ਹੋਏ ਪਏ ਨੇ। ਹਰ ਰੂਮ ਦੇ ਵਿੱਚ ਬੈੱਡ ਨੇ, ਦੀਵਾਨ ਬੈੱਡ ਨੇ, ਪਰ ਉਹ ਗਲੇ ਪਏ ਨੇ, ਉਹ ਸੜੇ ਪਏ ਨੇ। ਸਤਿ ਸ਼੍ਰੀ ਅਕਾਲ ਭੈਣੇ। ਆ ਭੈਣ ਦੇ ਕੱਪੜੇ ਨੇ ਸਾਰੇ, ਇਹ ਸਾਰੇ ਚਕਾ ਕੇ ਮਚਾ ਦਈਏ? सर फूक दो। ये सुकून साफ क्या है मेरी माँ साहब, मेरी माँ कई सारे कपड़े में फूक दो जला आग। ਮੰਮਾ ਨੇ ਕਿਹਾ ਠੀਕ ਆ ਕੋਈ ਗੱਲ ਨਹੀਂ ਭੈਣੇ। ਇਹਨਾਂ ਨੂੰ ਸਾਰਿਆਂ ਨੂੰ ਅੱਗ ਲਾ ਕੇ ਸਾਫ਼ ਕੱਪੜੇ ਲੈ ਕੇ ਆਉਨੇ ਆਪਾਂ ਨਾ। ਫਿਰ ਤੁਸੀਂ ਇੱਥੇ ਹੀ ਟਾਇਲਟ ਕਰ ਦਿੰਦੇ ਹੋ? ਆ ਦੇਖ। मैं कितने हो मैं फादर कर दूँ। ਅੱਛਾ ਫਾਦਰ ਕਰ ਦਿੰਦੇ ਨੇ। बीमार है ना। ਕੋਈ ਨਾ ਮੇਰੀ ਭੈਣ ਨਹੀਂ, ਤੂੰ ਮੇਰੇ ਤੋਂ 3 ਸਾਲ ਵੱਡੀ ਆ। ਹਾਂ ਘਬਰਾਣਾ ਨਹੀਂ ਮੇਰੀ ਭੈਣ। ਦੇਖੋ ਟਾਇਲਟ ਸਾਰੀ ਟਾਇਲਟ ਨਾਲ ਹੀ ਭਰੀ ਪਈ ਆ, ਬਲੌਕ ਹੋਇਆ ਪਿਆ ਸਾਰਾ ਕੁਝ। ਇਹ ਵਾਹਿਗੁਰੂ ਸੱਚਾ ਪਾਤਸ਼ਾਹ ਇਦਾਂ ਦੇ ਹਾਲਾਤ ਦੇਖ ਕੇ ਬੜਾ ਦੁੱਖ ਲੱਗਦਾ ਹੈ ਜੀ। ਹਾਂ ਮੈਂ ਅੱਛਾ ਤੁਸੀਂ ਭੈਣੇ ਮੰਨ ਲਓ 12 ਤੋਂ ਬਾਅਦ ਫਿਰ BA ਕੀਤੀ ਹੈ ਨਾ? ਮੰਨ ਲਓ ਬੈਚਲਰ ਆਫ ਆਰਟਸ ਹੈ ਨਾ? ਠੀਕ ਆ BA ਕੀਤੀ। ਉਸ ਤੋਂ ਬਾਅਦ ਨਹੀਂ ਫਿਰ ਅੱਗੇ ਕੁਝ ਪੜ੍ਹੇ? MA ਪੜ੍ਹਨ ਗਏ ਸੀ ਪਰ ਬਿਮਾਰ ਮੈਂ ਬਲੈਕਆਊਟ ਹੋਇਆ ਤੇ ਵਾਪਸ ਕਰ। ਅੱਛਾ ਕਿੱਥੇ ਪੜ੍ਹਨ ਗਏ ਸੀ MA? GCG ਚ ਚੰਡੀਗੜ੍ਹ ਕੈਂਟ ਚ। ਠੀਕ ਆ ਭੈਣੇ ਠੀਕ ਆ। ਤੇ ਅੰਕਲ ਦੀ ਜਿਵੇਂ ਪੋਸਟਿੰਗ ਹੁੰਦੀ ਸੀ ਕਿਤੇ ਕਿਹੜੇ ਸ਼ਹਿਰ ਚ ਕਿਤੇ ਕਿੱਥੇ, ਫਿਰ ਨਾਲ ਹੀ ਤੁਰੇ ਜਾਂਦੇ ਸੀ ਤੁਸੀਂ ਵੀ? ਚੰਡੀਗੜ੍ਹ। ਇੱਥੇ ਪੋਸਟਿੰਗ ਜ਼ਿਆਦਾ ਹੁੰਦੀ ਸੀ ਇਹਨਾਂ ਦੀ? ਇੰਜੀਨੀਅਰ SS ਬਾਹਰ ਵੀ ਰਹੇ ਕਿਤੇ ਫੋਰਨ? ਹਾਂ ਮੌਰੀਸ਼ੀਅਸ ਰਹੇ, ਇੱਕ ਨੇਪਾਲ ਰਹੇ, ਪਾਕਿਸਤਾਨ। ਹਾਂਜੀ ਵਾਹਿਗੁਰੂ। ਦੇਖੋ ਇਸ ਲੈਵਲ ਦੇ ਆਫੀਸਰ ਹੋਣ। 26 ਸਾਲ ਕਹਿੰਦੇ ਰਹੇ ਜੀ। ਹਾਂ 26 ਸਾਲ ਤੇ 72000 ਰੁਪਏ ਪੈਨਸ਼ਨ ਆ। ਤੁਸੀਂ ਅੰਦਾਜ਼ਾ ਲਾ ਲਓ ਵੀ ਜੌਬ ਕਿੱਦਾਂ ਦੀ ਰਹੀ ਹੋਊਗੀ ਹੈ ਨਾ, ਕਿਹੜੀ ਪੋਸਟਿੰਗ ਹੋਊਗੀ ਉਹਨਾਂ ਦੀ, ਕਿਹੜੀ ਉੱਚ ਕੋਟੀ ਦੇ ਉਹ ਅਫਸਰ ਸੀਗੇ ਜਿੱਥੇ 72000 ਰੁਪਏ ਦੀ ਉਹਨਾਂ ਦੀ ਪੈਨਸ਼ਨ ਮਿਲਦੀ ਸੀ ਉਹਨਾਂ ਨੂੰ। ਅੱਜ ਇਸ ਘਰ ਦੇ ਹਾਲਾਤ ਆ ਜਿਹੜੇ ਉਹ ਆਪਣੇ ਆਪ ਦੇ ਵਿੱਚ ਦਰਸਾਉਂਦੇ ਨੇ ਵੀ ਉਹਨਾਂ ਨੂੰ ਕਿੱਦਾਂ ਦੇ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹਨੂੰ ਕੁੰਡੀ ਲੱਗੀ ਹੈ ਵਾਸ਼ਰੂਮ ਨੂੰ ਉਧਰਲੇ ਪਾਸਿਓਂ, ਪਰ ਹੈਲਪ ਕਰਨਾ ਹੈ ਭੈਣੇ।
ਅੰਕਲ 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 ਥੋੜਾ ਅਗਰੈਸਿਵ ਹੋ ਗਏ, ਡਰ ਜੇ ਗਏ ਅੰਕਲ ਵੀ, ਪਤਾ ਨਹੀਂ ਕਿੱਥੋਂ ਆ ਗਏ ਬੰਦੇ। ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਸਮਝਦੇ ਹੋ ਸਾਡੀ ਗੱਲ। ਅਸੀਂ ਐਜ ਏ ਬ੍ਰਦਰ, ਐਜ ਏ ਸਿਸਟਰ, ਅਸੀਂ ਤੁਹਾਡੀ ਹੈਲਪ ਕਰਨ ਆਏ ਆ ਸਾਰੇ ਜਾਣੇ, ਹੈ ਨਾ। ਤੇ ਇਸ ਕਰਕੇ ਤੂੰ ਘਬਰਾਉਣਾ ਨਹੀਂ, ਅੰਕਲ ਨੂੰ ਵੀ ਸਮਝਾਓ। ਅਸੀਂ ਤੁਹਾਨੂੰ ਨਵੇਂ ਕਲੌਥਸ, ਕੱਪੜੇ ਤੇ ਘਰ ਨੂੰ ਸਾਫ਼ ਸਾਰਾ ਧੋ ਕੇ ਚੰਗੀ ਤਰ੍ਹਾਂ ਨਾਲ ਕਲੀਨ ਕਰਕੇ ਫਿਰ ਆਪਾਂ ਤੁਹਾਨੂੰ ਦੁਬਾਰਾ ਜਦੋਂ ਤੁਸੀਂ ਠੀਕ ਹੋ ਗਏ ਥੋੜੀ ਮੈਡੀਸਨ, ਤਾਕਤ ਵਾਲੀ, ਵਿਟਾਮਿਨਸ, ਹੈ ਨਾ, ਜਿਵੇਂ ਤੁਹਾਨੂੰ ਪਤਾ। ਉਦੋਂ ਬਾਅਦ ਥੋੜੀ ਤੁਹਾਡੀ ਬੋਡੀ 'ਚ એનર્ਜੀ ਆ ਜਾਊਗੀ, ਫਿਰ ਤੁਸੀਂ ਆਪਣੇ ਘਰ 'ਚ ਆ ਕੇ ਰਹਿਣ ਲੱਗ ਜੇ ਥੋੜੇ ਟਾਈਮ ਬਾਅਦ, ਹੈ ਨਾ। ਆਪਾਂ ਸਫਾਈ ਕਰ ਦਾਂਗੇ ਘਰ ਦੀ। ਕਿਹੜਾ ਘਰ? ਆਹ ਘਰ। ਹਾਂਜੀ ਜੀ। ਹਾਂ, ਪਹਿਲਾਂ ਤੁਸੀਂ ਉੱਥੇ ਵੀ ਘਰ 'ਚ ਰਹਿੰਦੇ ਹੁੰਦੇ ਸੀ ਨਾ? ਅੰਬ ਸਾਹਿਬ ਰਹਿੰਦੇ ਸੀ। ਅੰਬ ਸਾਹਿਬ ਦੇ ਕੋਲੇ ਕੋਠੀ ਨੰਬਰ ਕਿੰਨਾ ਸੀ? 37 ਕੋਠੀ ਹੈ, ਮੋਹਾਲੀ। ਚਾਚਾ ਜੀ ਨੇ ਦਿੱਤੀ ਸੀ, ਚਾਚਾ ਜੀ ਉੱਥੋਂ ਫਿਰ ਉਦੋਂ ਵੀ ਤੁਹਾਨੂੰ ਪੁਲਿਸ ਲੈ ਕੇ ਆਈ ਸੀ ਉੱਥੋਂ, ਨਾ? ਨਹੀਂ, ਸੋਨੀਆ ਗਾਂਧੀ। ਸੋਨੀਆ ਗਾਂਧੀ, ਅੱਛਾ, ਉਹ ਲੈ ਕੇ ਗਏ ਸੀ ਤੁਹਾਨੂੰ। ਫਿਰ ਤੁਸੀਂ ਕਿਸੇ ਆਸ਼ਰਮ ਦੇ ਵਿੱਚ ਵੀ ਰਹੇ ਸੀ? ਅਸੀਂ ਤਾਂ ਨਹੀਂ, ਨਹੀਂ, ਮੱਥਾ ਟੇਕਣ ਗਏ ਸੀ। ਮੱਥਾ ਟੇਕਣ ਗਏ ਸੀ, ਠੀਕ ਹੈ। ਮੋਹਨ ਬਾਬਾ ਦੇ। ਮੋਹਨ ਬਾਬਾ। ਇਹ ਕੋਠੀ ਕਿਹੜੇ ਸੰਨ ਚ ਲਈ ਤੁਸੀਂ, ਪਤਾ ਤੁਹਾਨੂੰ ਚਾਹ ਦਾ? ਕੋਈ ਨਾ ਭੈਣ, ਮੈਂ ਤੇਰਾ ਭਰਾ ਆ, ਆਪਾਂ ਸਾਰੀ ਮਦਦ ਕਰਾਂਗੇ। ਮੇਰੀ ਵੱਡੀ ਭੈਣ ਦੀ, ਆ ਜਾ ਮੇਰੀ ਭੈਣ। ਦੇਖੋ ਭੈਣ ਵੀ ਦਿਮਾਗੀ ਤੌਰ ਤੇ 100% ਨਹੀਂ ਮੈਂਟਲੀ ਹੈਗੇ, ਯਾਨੀ ਕਿ, ਪਰ ਠੀਕ ਵੀ ਨਹੀਂ ਹੈਗੇ। ਨਹਾਉਣ ਦਾ ਘਰ 'ਚ ਕੋਈ ਪਾਣੀ ਦਾ ਪ੍ਰਬੰਧ ਨਹੀਂ, ਕਿਉਂਕਿ ਪਾਣੀ ਆਉਂਦਾ ਹੀ ਨਹੀਂ ਇਸ ਘਰ 'ਚ। ਅੰਕਲ ਬਾਹਰੋਂ ਟੈਂਕਰ ਤੋਂ ਭਰ ਕੇ ਲੈ ਕੇ ਆਉਂਦੇ ਨੇ, ਹੈ ਨਾ, ਬਾਲਟੀਆਂ। ਹੋ ਕੀ ਤੁਹਾਡੇ ਨੂੰ ਬਿਆਨ ਕਰੀਏ। ਆ ਦੇਖੋ, ਆ ਸਾਰਾ ਆ ਰੂਮ, ਆ ਗੁਰਮਤ ਪ੍ਰਕਾਸ਼ ਕਿਤਾਬਾਂ ਦੇਖੋ, ਗੁਰਮੁਖੀ ਦੀਆਂ, ਆਸਾ ਦੀ ਵਾਰ, ਹੈ ਨਾ, ਸਾਰਾ ਯਾਨੀ ਕਿ ਇੱਕ ਗੁਰਸਿੱਖ ਪਰਿਵਾਰ ਆ, ਗੁਰਸਿੱਖ ਪਰਿਵਾਰ। ਪਰ ਅੱਜ ਇਸ ਗੁਰਸਿੱਖ ਪਰਿਵਾਰ ਦੀ ਸੁੱਧ ਲੈਣ ਵਾਲਾ ਇੱਥੇ ਕੋਈ ਨਹੀਂ ਹੈਗਾ। ਇੱਥੇ ਡੇਰਾ ਰੂਮੀ ਵਾਲੇ, ਭੁੱਚੋ ਕਲਾਂ, ਜ਼ਿਲ੍ਹਾ ਬਠਿੰਡਾ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀਆਂ ਇੱਕ ਘਰ 'ਚ ਫੜੋ, ਐਨ ਇੱਥੇ ਰੱਖ ਦੇ ਥੱਲੇ ਨਾ, ਸਾਫ਼ ਥਾਂ ਤੇ ਰੱਖੋ। ਆ ਘਰ, ਇਹਦੇ ਵਿੱਚ ਇੱਥੇ ਸੌਂਦੀ ਹੈ ਭੈਣ। ਆ ਸਮੈਲ ਕਿੰਨਾ ਆ ਰਹੀ ਹੈ, ਇਦਾਂ ਹੀ ਸੌਂਦੇ ਨੇ ਬਾਹਰ, ਉੱਥੇ ਟਾਇਲਟ ਕਰ ਦਿੰਦੇ। ਆ ਗਵਾਂਢੀ ਆ ਬਾਈ, ਇਹ ਦੱਸਦੇ ਨੇ ਇਦਾਂ ਕੂੜਾ ਇਕੱਠਾ ਕਰ ਲੈਂਦੇ ਨੇ, ਕੱਪੜੇ ਵੀ ਕਹਿੰਦੇ ਲਾ ਦਿੰਦੇ ਆ ਭੈਣ ਹੁਣੀ। ਤੇ ਕਈ ਵਾਰ ਇਸ ਤਰ੍ਹਾਂ ਦੇ ਹਾਲਾਤ 'ਚ ਆਹ ਇਹਨਾਂ ਦਾ ਵਾਸ਼ਰੂਮ ਹੈ ਵੀ ਬਲੌਕ ਹੀ ਆ, ਬੰਦ ਹੀ ਆ। ਮੰਜੇ ਦੇਖੋ ਕਿੰਨੇ ਪਏ ਆ, ਪਰ ਇਹਨਾਂ ਤੇ ਪੈਣ ਵਾਲਾ। ਤੇ ਆਹ ਮੇਰੀ ਮਾਂ ਮਤਲਬ ਇੱਥੇ ਗਿਰੀ ਸੀ। ਅੱਛਾ, ਮੰਮੀ ਇੱਥੇ ਡਿੱਗ ਪਈ ਸੀ, ਉਹਨਾਂ ਦੀ ਫਿਰ ਡੈਥ ਹੋ ਗਈ ਸੀ? ਹਾਂ, ਡੈਥ ਹੋ ਗਈ, ਬ੍ਰੇਨ ਆਬੂਡਾਸ। ਅੱਛਾ, ਬ੍ਰੇਨ 'ਚ ਸੱਟ ਲੱਗ ਗਈ। ਤੇ ਬ੍ਰਦਰ ਥੱਲੇ ਡਿੱਗੇ ਪਏ ਸੀ, ਹੈ ਨਾ, ਉਹ ਉੱਥੇ ਡੈਥ ਹੋ ਗਈ ਸੀ ਉਹਨਾਂ ਦੀ। ਹਾਂ, ਗੋਲੀ ਮਾਰੀ ਨਾ, ਸੋਨਾ ਨਹੀਂ ਕਰਨੀ, ਟੁੱਟੀ ਖੋਦ ਕੇ ਖਾਈ ਸੀ। ਤੁਹਾਨੂੰ ਇੱਥੇ ਕਹਿੰਦਾ ਕਿ ਮੇਰੇ ਨਾਲ ਇਨਸਾਫ ਕਰ, ਮੈਨੂੰ ਸੋਨਾ ਨਹੀਂ ਹੋ ਸਕਦਾ, ਨਹੀਂ ਮੈਂ ਇਨਸਾਫ ਕਰ, ਉਹਨੂੰ ਫਾਂਸੀ ਦੇ ਦੇਣੀ। ਅੱਛਾ ਜੀ, ਐਂ ਕਹਿੰਦੇ ਆ। ਹਾਂ। ਤੁਹਾਨੂੰ ਇੱਥੇ ਕੋਈ ਪਰੇਸ਼ਾਨ ਵੀ ਕਰਦਾ, ਕੋਈ ਤੁਹਾਡੇ ਨਾਲ ਸੈਕਸ਼ੂਅਲੀ ਹਰਾਸ ਕਰਦਾ ਹੋਵੇ, ਕੋਈ ਹੋਰ ਤੁਹਾਨੂੰ ਮਾਰਦਾ ਪਿੱਟਦਾ ਹੋਵੇ, ਕੋਈ ਇਦਾਂ ਦੀ ਗੱਲ ਹੈ? ਉਹ ਕਰਦਾ। ਕੌਣ? ਦੇਖੇ ਉਹ ਦੁਆਰਾ ਖਵਾੜੀ। ਅੱਛਾ, ਉਹ ਕਰਦਾ। ਚੱਲ ਖਾ। ਕੋਈ ਨਾ, ਹੁਣ ਤੋਂ ਨਹੀਂ ਕੋਈ ਕਰੂਗਾ ਮੇਰੀ ਭੈਣ ਨੂੰ, ਕੋਈ ਬੋਲੂਗਾ ਨਹੀਂ ਤੈਨੂੰ, ਤੂੰ ਤੇਰੀ ਉਂਗਲ ਨਹੀਂ ਚੱਕੂਗਾ ਤੇਰੇ ਵੱਲ। ਮੇਰੀ ਭੈਣ ਆ ਤੂੰ, ਹੁਣ ਮੈਂ ਤੇਰਾ ਛੋਟਾ ਭਰਾ ਵਾਂ। ਮਨ ਭਰਿਆ ਆਉਂਦਾ ਦੇਖ ਕੇ, ਬੜਾ ਦੁੱਖ ਲੱਗਦਾ। ਅੱਜ ਸਾਡਾ ਸਮਾਜ ਕਿੱਥੇ ਪਹੁੰਚ ਗਿਆ। ਚੰਡੀਗੜ੍ਹ, ਸਨੀ ਐਨਕਲੇਵ, ਮੋਹਾਲੀ ਦਾ ਏਰੀਆ ਹੈ ਇਹ, ਮੋਹਾਲੀ ਦੇ ਵਿੱਚ ਪੈਂਦਾ ਇਹ ਏਰੀਆ। ਮੋਹਾਲੀ ਫੇਸ ਨੇੜੇ ਕਿਹੜਾ ਪੈਂਦਾ ਜੀ? ਇੱਥੇ ਕਿਹੜੇ ਫੇਸ ਦੇ ਨੇੜੇ ਆਪਾਂ? ਇਹ ਭਾਜੀ 125 ਹੈ ਜੀ, ਸਾਹਮਣੇ ਹੈਗਾ ਆਪਣਾ 107 91 ਦੇ ਨਾਲ, ਖਰੜ ਦੇ ਕੋਲ। ਪੂਰਾ ਸੰਨੀ ਚ ਪੈ ਗਿਆ, ਨਾਰਥ ਕੰਟਰੀ ਮਾਲ ਕੋਲੇ। ਹਾਂਜੀ, ਆ ਦੇਖੋ, ਆ ਟਾਈਮ ਪੀਸ ਆ, ਇਹ ਖੜਾ ਵਾ ਕਰੀਬ 4 ਵੱਜ ਕੇ ਕੁਝ ਮਿੰਟ ਤੇ, ਪਤਾ ਨਹੀਂ ਤਰੀਕ ਕਿਹੜੀ ਸੀ ਉਹ, ਪਰ ਇਸ ਘਰ ਦੇ ਵਕਤ ਉਸੇ ਦਿਨ ਤੋਂ ਹੀ ਰੁਕਣੇ ਸ਼ੁਰੂ ਹੋ ਗਏ। ਕਿੰਨੇ ਘਰ ਦਾ ਪੂਰਾ ਉਵੇਂ ਸੀਗਾ ਜੀ, ਸਾਰੀਆਂ ਵਧੀਆ ਚੀਜ਼ਾਂ ਲੱਗੀਆਂ, ਪਰ ਉਹ ਸੰਭਾਲ ਦੇਖੋ ਇਹੋ ਜਿਹੀਆਂ ਚੀਜ਼ਾਂ। ਆ ਜਿਹੜੇ ਫਾਈਲ ਦਾ ਕਵਰ ਆ, ਪੂਰਾ ਵਧੀਆ ਕੋਸਟਲੀ ਕਵਰ ਆ, ਹਨਾ, ਕਿੱਦਾਂ ਵਧੀਆ। ਇਹਦੇ ਵਿੱਚ ਕਿੰਨੀਆਂ ਚੀਜ਼ਾਂ ਅੰਕਲ ਹੁਣੀ ਕਿਸੇ ਟਾਈਮ ਸਮੇਟਦੇ ਹੋਣਗੇ, ਕਿੱਦਾਂ ਦੇ ਰਿਕਾਰਡ ਰੱਖਦੇ ਹੋਣਗੇ, ਪਰ ਅੱਜ ਇਸ ਘਰ ਦੇ ਵਿੱਚ ਕੋਈ ਰਿਕਾਰਡ ਬਚਿਆ ਹੀ ਨਹੀਂ ਇੱਕ ਚੀਜ਼ ਤੋਂ ਬਿਨਾ, ਵੀ ਇੱਥੇ ਇੱਕ ਮਰੀ ਹੋਈ ਇਨਸਾਨੀਅਤ ਪਈ ਆ। ਇੱਥੇ ਇੱਕੋ ਹੀ ਇੱਕ ਚੀਜ਼ ਪਈ ਆ, ਉਹ ਅਮਨਦੀਪ ਬੈਦਵਾਨ ਭੈਣ ਤੇ ਜਤਿੰਦਰ ਸਿੰਘ ਬੈਦਵਾਨ ਬਾਪੂ ਜੀ ਤੇ ਫਾਦਰ ਸਾਹਿਬ ਭੈਣ ਦੇ। ਉਹਨਾਂ ਤੋਂ ਬਿਨਾ, ਉਹਨਾਂ ਦੇ ਇੱਕ ਇੱਧਰ ਵੀਰੇ, ਇੱਕ ਉਹਨਾਂ ਦੇ ਸਰੀਰ ਆ ਉੱਪਰ ਪੌੜੀਆਂ ਚੜ੍ਹਦੀਆਂ ਤਾਂ, ਉਹਨਾਂ ਦੇ ਜਿੰਦਾ ਸਰੀਰ ਤਾਂ ਹੈਗੇ ਆ, ਪਰ ਇੱਕ
ਓ ਹੋ ਆ ਦੇਖੋ ਸਾਰੇ ਟਾਇਲਟ ਪਈ ਹੈ ਇੱਥੇ ਭੈਣ ਟਾਇਲਟ ਕਰਨ ਦੇ ਜੰਗਲ ਬਣਿਆ ਪਿਆ ਗਵਾਂਢੀਆਂ ਨੇ ਵੀ ਇੱਥੋਂ ਬੰਦ ਕਰਤਾ ਤਾਂ ਜੋ ਉਸ ਸਾਈਡ ਨਾ ਆ ਸਕਣ ਕੋਈ ਆ ਘਰ ਦੇ ਮੂਹਰੇ ਜੰਗਲ ਸੀ ਬਹੁਤ ਵੱਡਾ ਉੱਥੇ ਤੱਕ ਸਾਰਾ ਇਹ ਗਵਾਂਢੀਆਂ ਨੇ ਸਫਾਈ ਕਰਾਈ ਹੈ 1 ਸਾਲ ਪਹਿਲਾਂ ਅੰਕਲ ਨੇ ਇਹ ਕੋਟਕਪੂਰੇ ਦੇ ਰਹਿਣ ਵਾਲੇ ਨੇ ਅੰਕਲ ਹੁਣੀ ਇਸ ਘਰ ਦੇ ਵਿੱਚ ਜਿਹੜੇ ਨੇ ਸਾਡੀ ਫੋਨ ਤੇ ਗੱਲ ਹੋਈ ਉਹ ਗਏ ਹੋਏ ਨੇ ਕੁਦਰਤ ਤੋਂ ਉਹ ਕਹਿੰਦੇ ਵੀ ਮੈਂ ਸਫਾਈ ਕਰਾ ਦਿੰਦਾ ਪਰ ਅੰਦਰ ਨਹੀਂ ਮੈਨੂੰ ਵੜਨ ਦਿੰਦੇ ਅੰਕਲ ਲੜਦੇ ਆ ਜੀ ਹਰ ਨਾਲ ਹਰੇਕ ਬੰਦੇ ਨਾਲ ਲੜਦੇ ਆ ਧੱਕੇ ਮਾਰਦੇ ਆ ਹੁਣ ਸਾਡੇ ਨਾਲ ਵੀ ਤੁਸੀਂ ਦੇਖਿਆ ਅੰਕਲ ਨੂੰ ਪਰ ਸਾਨੂੰ ਉਹ ਪਤਾ ਨਹੀਂ ਪ੍ਰਮਾਤਮਾ ਦੀ ਕਿਹੜੀ ਸੱਚੇ ਪਾਤਸ਼ਾਹ ਨੇ ਸਾਡੀ ਡਿਊਟੀ ਲਾਈ ਆ ਅਸੀਂ ਕਿਹੜੇ ਚੰਗੇ ਕਰਮ ਕੀਤੇ ਆ ਸਾਨੂੰ ਜਿਹੜੀ ਸਾਡੀ ਇਦਾਂ ਦੀ ਸਾਡੀ ਭੈਣ ਅਮਨਦੀਪ ਵੈਦਵਾਨ ਨੇ ਸਾਨੂੰ ਜਮਾਂ ਹੀ ਗੁੱਸਾ ਨਹੀਂ ਕੀਤਾ ਪਰ ਇਹਨਾਂ ਦੀ ਤੁਸੀਂ ਪੁਰਾਣੀ ਵੀਡੀਓ ਦੇਖੋਗੇ 2014 ਦੇ ਵਿੱਚ ਇਹਨਾਂ ਨੂੰ ਰੈਸਕਿਊ ਕੀਤਾ ਸੀਗਾ ਆਪਣੇ ਆ ਦੇਖੋ JS ਵੈਦਵਾਨ ਮੇਰੀ ਮਦਰ ਦੀ ਕਟਾਈਆਂ ਕੀਤੀਆਂ ਹੋਈਆਂ ਬੈਕ ਜਤਿੰਦਰ ਸਿੰਘ ਵੈਦਵਾਨ ਉਹਨਾਂ ਦੀਆਂ ASR ਅੰਮ੍ਰਿਤਸਰ ਬੰਬੇ ਟੂ ਅੰਮ੍ਰਿਤਸਰ ਓਕੇ ਇਹ ਸਮਾਨ ਨੂੰ ਅਸੀਂ ਖੋਲਣਾ ਨਹੀਂ ਚਾਹੁੰਦੇ ਆਂਟੀ ਭੈਣ ਦੱਸਦੇ ਆ ਵੀ ਇਹਦੇ ਵਿੱਚ ਇਹਨਾਂ ਦੀ ਮੰਮੀ ਦੇ ਕੁਝ ਸਮਾਨ ਪਏ ਨੇ ਕੁਝ ਕੱਪੜੇ ਪਏ ਨੇ ਆ ਦੇਖੋ ਆ ਟਿਕਟਸ ਨੇ ਕੋਈ ਹੈ ਨਾ ਆਰਕੀਟੈਕਟ ਦਾ ਕੋਈ ਸਮਾਨ ਆ ਸਿਵਲ ਇੰਜੀਨੀਅਰਿੰਗ ਦਾ ਕੌਣ ਕਰਦੇ ਸੀ ਜਤਿੰਦਰ ਸਿੰਘ ਵੈਦਵਾਨ ਫਾਦਰ ਸਾਹਿਬ ਇਹਨਾਂ ਦੇ ਤੁਸੀਂ ਦੇਖੋ ਆ ਕਵਰ ਕਿੰਨਾ ਸੋਹਣਾ ਲੈਦਰ ਦਾ ਪਰ ਅਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਹੱਥ ਲਾਉਣਾ ਚਾਹੁੰਦੇ ਭੈਣੇ ਕਰਦੇ ਬੰਦ ਹੀ ਕਰਦੇ ਇਹਨਾਂ ਨੂੰ ਕਿਉਂਕਿ ਇਸ ਘਰ ਦੀ ਕੋਈ ਵੀ ਚੀਜ਼ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਉਹਨੂੰ ਟੱਚ ਕਰੀਏ ਕਿਉਂਕਿ ਬੜਾ ਹਾਈ ਟੈਕ ਇੱਕ ਪਰਿਵਾਰ ਜਿਵੇਂ ਕਹਿ ਦਈਏ ਇੱਕ ਹਾਈਲੀ ਐਜੂਕੇਟਿਡ ਫੈਮਿਲੀ ਆ ਤੇ ਇੱਕ ਚੰਗੀ ਪੋਸਟ ਦੇ ਉੱਪਰ ਅੰਕਲ ਜਤਿੰਦਰ ਸਿੰਘ ਵੈਦਵਾਨ ਜੀ ਰਹੇ ਨੇ ਇਸ ਘਰ ਦੇ ਉੱਪਰ ਪਤਾ ਨਹੀਂ ਕਿਹੜੀ ਉਹ ਕਲੈਣੀ ਨਗਰ ਪਈ ਇਸ ਘਰ ਦੇ ਵਿੱਚ 4 ਮੈਂਬਰ 4 ਹੀ ਮੈਂਟਲੀ ਅਪਸੈਟ ਮੰਮੀ ਵੀ ਇਹਨਾਂ ਦੇ ਮੈਂਟਲੀ ਅਪਸੈਟ ਸੀ ਉਹ ਵੀ ਇਸ ਦੁਨੀਆ ਤੋਂ ਚਲੇ ਗਏ ਭੈਣ ਦੇ ਬ੍ਰਦਰ ਵੀ ਇਹਨਾਂ ਦੇ ਦੁਨੀਆ ਤੋਂ ਚਲੇ ਗਏ ਉਹ ਵੀ ਇਸੇ ਹਾਲਾਤਾਂ ਦੇ ਵਿੱਚ ਸੀਗੇ ਤੇ ਅੱਜ ਅਸੀਂ ਇਸ ਘਰ ਦੇ ਵਿੱਚ ਆ ਕੇ ਤੁਹਾਡੇ ਨਾਲ ਅੱਛਾ ਜੀ ਤੇ ਅੱਜ ਇਸ ਘਰ ਦੀ ਹਾਲਤ ਨੂੰ ਦੇਖ ਕੇ ਬੜਾ ਦੁੱਖ ਲੱਗਿਆ ਕਾਕਾ ਅੰਕਲ ਨੂੰ ਲੈ ਕੇ ਜਾ ਆ ਫੜਾ ਦੇ ਅੰਕਲ ਨੂੰ ਫੜਾ ਦੇ ਕਾਕਾ ਕੋਈ ਨਾ ਹਾਂਜੀ ਪੜੀਆਂ ਹੋਈਆਂ ਪੜ੍ਹਦੇ ਹੁੰਦੇ ਅੰਕਲ ਇਹ ਠੀਕ ਆ ਅੰਕਲ ਅਸੀਂ ਨਵੇਂ ਟੀਵੀ ਬਈ ਜੀ ਸਿਲਡ ਪੈ ਉਹੀ ਗੱਲ ਆ ਵੀ ਹਰ ਚੀਜ਼ ਇੱਥੇ ਹਜੇ ਉਦਾਂ ਹੀ ਪਈ ਆ ਨਵੀਂ ਬ੍ਰਾਂਡ ਨਿਊ ਸਮਾਨ ਇੱਥੇ ਪਿਆ ਵਾ ਜਿਹੜਾ ਵਰਤੋਂ 'ਚ ਵੀ ਨਹੀਂ ਆਇਆ ਹਜੇ ਤੱਕ ਪਰ ਅੱਜ ਅੰਕਲ ਜੀ ਦੀ ਹਾਲਤ ਨੂੰ ਦੇਖ ਕੇ ਬੜਾ ਦੁੱਖ ਲੱਗਿਆ ਵੀ ਬਾਪੂ ਸਾਡਾ ਜਤਿੰਦਰ ਸਿੰਘ ਜੀ ਕਿੱਦਾਂ ਦੇ ਹਾਲਾਤ ਦੇ ਵਿੱਚ ਇਦਾਂ ਦੀ ਫੈਮਿਲੀ ਸੀ ਇਹਨਾਂ ਦੀ ਜਦੋਂ ਅੱਜ ਤੋਂ ਕਰੀਬ 7 ਸਾਲ ਪਹਿਲਾਂ ਰੈਸਕਿਊ ਕੀਤਾ ਸੀਗਾ ਆ ਸਾਡੀ ਵੀਡੀਓ ਹੁਣ ਇਹਦੇ 'ਚ ਚੱਲ ਨਹੀਂ ਰਹੀ ਆਨਲਾਈਨ ਤੇ ਦੂਜਾ ਫੋਨ ਦੇ ਦਿਓ ਉਹਦੇ 'ਚ ਚੱਲਦੀ ਹੋਊਗੀ ਕਾਕਾ ਜੀ ਤੇ ਅੱਜ ਅਸੀਂ ਅੰਕਲ ਦੇ ਘਰ ਇੱਥੇ ਜਦੋਂ ਆਏ ਆ ਤੇ ਸਾਨੂੰ ਦੇਖ ਕੇ ਇਸ ਗੱਲ ਨੂੰ ਬੜਾ ਆਪਣੇ ਆਪ ਤੇ ਸ਼ਰਮ ਮਹਿਸੂਸ ਹੋ ਰਹੀ ਆ ਬੜਾ ਇਸ ਗੱਲ ਦਾ ਅਫਸੋਸ ਹੋ ਰਿਹਾ ਵੀ ਅਸੀਂ ਅੱਜ ਇਸ ਪਰਿਵਾਰ ਦੀ ਮਦਦ ਲਈ ਇੱਥੇ ਆਏ ਆ ਅਸੀਂ ਕੋਈ ਮਦਦ ਦੀ ਲੋੜ ਨਹੀਂ ਹੈ ਇਹ ਫालतू ਗੱਲ ਕਰੀ ਜਾਂਦਾ ਲਾਈਟ ਬੰਦ ਕਰ ਕਾਕਾ ਆ ਕੋਠੀ ਸੀ ਇਹਨਾਂ ਦੀ ਮੋਹਾਲੀ 'ਚ ਅੱਜ ਤੋਂ 7 ਸਾਲ ਪਹਿਲਾਂ ਦੀ ਕਰੀਬ 2014 ਦੀ ਵੀਡੀਓ ਆ ਉਸ ਟਾਈਮ ਬੜੀ ਮੁਸ਼ਕਲ ਦੇ ਨਾਲ ਪੁਲਿਸ ਨੇ ਇਹਨਾਂ ਨੂੰ ਰੈਸਕਿਊ ਕੀਤਾ ਸੀਗਾ ਉੱਥੋਂ ਫਿਰ ਕੋਠੀ ਵੇਚ ਕੇ ਇੱਥੇ ਆ ਕੇ ਕੋਠੀ ਲੈ ਲਈ ਅੰਕਲ ਹੁਣਾਂ ਨੇ ਤੇ ਕੁਛ ਹਾਲਾਤ ਉਸ ਤੋਂ ਵੀ ਬਦਤਰ ਹੋ ਗਏ ਇੱਥੇ ਆ ਕੇ ਦੇਖੋ ਇਹਨਾਂ ਦੇ ਵਾਈਫ ਸੀ ਉਸ ਟਾਈਮ ਤੇ ਇਹਨਾਂ ਦੇ ਬੇਟੀ ਆ ਬੇਟਾ ਇਹਨਾਂ ਦਾ ਬਹੁਤ ਜ਼ਿਆਦਾ ਅਗਰੈਸਿਵ ਸੀ ਉਸ ਟਾਈਮ ਵੀ ਉਸ ਟਾਈਮ ਇਹਨਾਂ ਨੂੰ ਰੈਸਕਿਊ ਆ ਦੇਖੀ ਭੈਣੇ ਇਹ ਤੁਹਾਡੀ ਵੀਡੀਓ ਹੀ ਆ ਅਮਨਦੀਪ ਭੈਣੇ ਮੰਮੀ ਹੈ ਨਾ
Eskiden Western bomba, Johnson bomba bayda galaxy. ਓਕੇ Parti Johnson China, America bekliyor vaga record. Rahul Gandhi vidadi hai. Priyanka Gandhi record sorry hai. ਓਕੇ But Italy is an ਆ ਇਹਨਾਂ ਦਾ ਬ੍ਰਦਰ ਸੀਗਾ ਜਿਹੜਾ ਇਸ ਦੁਨੀਆ ਤੋਂ ਚਲਾ ਗਿਆ, ਪਿੱਛੇ ਖੜੇ ਨੇ। ਵੀਰ ਦੀ ਡੈਥ ਹੋ ਗਈ ਸੀ, ਆਂਟੀ ਦੀ ਵੀ ਡੈਥ ਹੋ ਗਈ। ਇਹ ਦੋ ਮੈਂਬਰ ਇਹਨਾਂ ਦੇ ਘਰ ਦੇ ਸੀ ਜਿਹੜੇ ਦੋਨੋਂ ਜਾ ਚੁੱਕੇ ਨੇ ਇਸ ਦੁਨੀਆ ਤੋਂ। ਤੇ ਇੱਕ ਹੁਣ ਆਂਟੀ ਐਂ ਕਰ ਲਾ, ਹਾਂ ਬਣ ਇਹ ਇਦਾਂ ਥੋੜਾ ਜਿਹਾ ਇਦਾਂ ਦੇ ਆ ਦੇਖੋ, ਆ ਦੇਖੋ ਉਸ ਟਾਈਮ ਪੁਲਿਸ ਨੇ ਇਦਾਂ ਕਾਬੂ ਕੀਤਾ ਸੀ ਇਹਨਾਂ ਨੂੰ। ਅੱਜ ਤੋਂ 7 ਸਾਲ ਪਹਿਲਾਂ ਦੀ ਇਹ ਵੀਡੀਓ ਆ। ਤੇ ਅੱਜ ਅੰਕਲ ਹੁਣੀ ਹਾਂਜੀ ਹਾਂਜੀ ਅੱਜ ਇਹ ਫੈਮਿਲੀ ਦੁਬਾਰਾ ਉਸ ਤੋਂ ਵੀ ਬਦਤਰ ਹਾਲਾਤ ਦੇ ਵਿੱਚ ਆ। 7 ਸਾਲਾਂ ਬਾਅਦ ਅੱਜ ਸਨੀ ਐਨਕਲੇਵ ਦੇ ਵਿੱਚ ਮੋਹਾਲੀ ਦੇ ਵਿੱਚ 8112 ਨੰਬਰ ਕੋਠੀ ਦੇ ਵਿੱਚ ਇੱਕ ਆਫੀਸਰ ਬੰਦਾ ਜਤਿੰਦਰ ਸਿੰਘ ਇਸ ਹਾਲਾਤ ਦੇ ਵਿੱਚ ਰਹਿ ਰਿਹਾ। ਕਿ ਇਲੈਕਸ਼ਨ ਲੜਨਾ ਤੇ ਲੜ ਇੱਥੇ ਜਾ ਕੇ ਬਾਹਰ ਯਾਰ ਬਾਪੂ ਆਪਾਂ ਇਲੈਕਸ਼ਨ ਵਾਲੇ ਕਾਹਨੂੰ, ਅਸੀਂ ਤਾਂ ਤੇਰੇ ਪੁੱਤਾਂ ਬਾਪੂ, ਅਸੀਂ ਕੋਈ ਬੂਟਾਂ ਵਾਲੇ ਨਹੀਂ। ਵੋਟਾਂ ਵਾਲੇ ਤਾਂ ਵੜਦੇ ਨਹੀਂ, ਐਡੀ ਮਹਿੰਗੀ ਵੋਟ ਲੈਂਦੇ ਹੀ ਨਹੀਂ ਉਹ ਤਾਂ ਬਾਪੂ। ਉਹ ਅਸੀਂ ਤਾਂ ਤੇਰੇ ਪੁੱਤਾਂ ਬਾਪੂ। ਜਿੰਨਾ ਚਿਰ ਤੂੰ ਸਾਨੂੰ ਪੁੱਤ ਨਹੀਂ ਕਹਿੰਦਾ ਉਹਨਾਂ ਚਿਰ ਨਹੀਂ ਜਾਂਦੇ ਅਸੀਂ। ਪਹਿਲਾਂ ਪੁੱਤ ਮੰਨ, ਅਸੀਂ ਤੇਰੇ ਪੁੱਤ ਬਣ ਕੇ ਆਏ ਆ। ਮੇਰਾ ਫਿਰ ਜੱਫੀ ਪਾ ਲਾ। ਬੇਟਾ ਕੁਛ ਨਹੀਂ ਹੈ, ਇਹ ਕੁਛ ਨਹੀਂ ਐਵੇਂ ਰੌਲਾ ਪਾਉਂਦਾ ਤੂੰ ਕਹਦਾ ਨਾ। ਘਬਰਾਉਣਾ ਨਹੀਂ, ਬਾਪੂ ਜੀ ਹੈ ਸਾਡੇ, ਬਾਪੂ ਜੀ ਸਾਡੇ, ਘਬਰਾਉਣਾ ਨਹੀਂ। ਤੂੰ ਮੇਰੀ ਛੋਟੀ ਭੈਣ, ਵੱਡੀ ਭੈਣ ਆ ਨਾ। ਤੇਰਾ 73 ਦਾ, ਮੇਰਾ 76 ਦਾ ਬਰਥ ਆ। ਆਪਾਂ ਦੋਨੋਂ ਭੈਣ ਭਰਾ ਵਾਂ। ਅੱਛਾ ਤੁਸੀਂ ਅੰਬੈਸਡਰ ਹੋ। ਕਈ ਵਾਰੀ ਭੈਣ ਵੀ ਕੀ ਕਹਿੰਦੇ ਹੁੰਦੇ, ਰੌਲਾ ਪਾਉਂਦੇ ਹੁੰਦੇ ਉੱਥੇ। ਓਕੇ ਮਤਲਬ ਕਿ ਬੋਲਣਾ ਰਾਤ ਨੂੰ 12 ਵਜੇ ਉੱਚੀ ਉੱਚੀ ਬੋਲੀ ਜਾਂਦੇ, ਉੱਪਰ ਚੜ ਜਾਂਦੇ ਨੇ 4 ਵਜੇ ਤੱਕ। 4 ਵਜੇ ਤੱਕ ਚਲੇ ਜਾਂਦੇ ਬਾਪੂ, ਚਲੇ ਜਾਂਦੀ ਹੈ ਭੈਣ, ਕੋਈ ਨਾ ਘਬਰਾ ਨਾ, ਚਲੇ ਜਾਂਦੇ। ਅੱਛਾ ਜੀ ਅੰਕਲ ਜੀ ਨੂੰ ਕਾਫੀ ਪਿਲਾਇਓ, ਮਾੜਾ ਕਾਫੀ ਮੰਗਾਇਓ, ਚਾਹ ਮੰਗਾ ਲਓ। ਚਲੋ ਚਾਹ ਪੀ ਲੈਣੇ, ਘੁੱਟ ਘੁੱਟ ਚਾਹ। ਕਾਫੀ ਪੀਓਗੇ ਭੈਣੇ? ਆ ਜਾਓ ਉੱਥੇ ਖੜ ਕੇ ਪੀਨੇ, ਬਾਹਰ ਆ ਜਾਓ ਬਾਹਰ ਆ ਜਾਓ ਬਾਹਰ। ਚਲੋ ਬਾਪੂ ਬਾਹਰ ਖੜ ਕੇ ਕਾਫੀ ਪੀਨੇ ਆਪਾਂ। ਆ ਜਾਓ ਅਮਨਦੀਪ, ਆ ਜਾ ਭੈਣੇ ਉੱਥੇ ਆ ਜਾ ਇੱਥੇ ਆ ਜਾ, ਕੋਈ ਚੱਕਰ ਨਹੀਂ, ਘਬਰਾ ਨਾ। ਆ ਗੇਟ ਖੋਲ ਕਾਕਾ। ਅੱਛਾ ਅੰਕਲ, ਅੰਕਲ ਅਸੀਂ ਤੇਰੇ ਪੁੱਤਾਂ, ਧੱਕਾ ਨਾ ਮਾਰ ਸਾਨੂੰ, ਧੱਕੇ ਨਾ ਮਾਰ, ਅਸੀਂ ਤਾਂ ਤੇਰੇ ਪੁੱਤਾਂ ਅੰਕਲ, ਅਸੀਂ ਤਾਂ ਤੇਰੇ ਪੁੱਤਾਂ। 40 ਕੇਟਲ ਕਿੱਥੇ ਰੱਖਤੀ ਅੰਕਲ ਨੇ, ਦੇਖੀ ਵੀਰੇ? ਹਾਂ ਬਾਬੇ ਕੋਲੇ ਚੱਲਦੇ, ਚਲ ਉੱਥੇ ਚਾਹ ਪੀਨੇ, ਚੱਲ ਆ ਜਾਓ ਉੱਥੇ ਚੱਲਦੇ ਆਪਾਂ ਬਾਪੂ ਬਾਬੇ ਕੋਲੇ, ਜਿਹਦੇ ਕੋਲ ਚਾਹ ਵਾਲੇ ਕੋਲੇ। ਲੋਕਡਾਊਨ ਹੋ ਗਿਆ ਜੀ, ਲੋਕਡਾਊਨ 'ਚ ਬਾਪੂ ਜੀ ਵੀਰਾ ਦੱਸਦੇ ਆਂਢੀ ਗਵਾਂਢੀ ਰੋਟੀ ਦਿੰਦੇ ਸੀ, ਚਾਹ ਦਿੰਦੇ ਸੀ, ਉਹਨਾਂ ਤੋਂ ਲੈ ਕੇ ਖਾਂਦੇ ਨਹੀਂ ਸੀ, ਨਾ ਚਾਹ ਪੀਂਦੇ ਸੀ। ਇੱਥੋਂ ਤੁਰ ਕੇ ਕਰੀਬ 1 ਕਿਲੋਮੀਟਰ ਦੂਰ ਜਾਂਦੇ ਸੀ, ਉੱਥੋਂ ਜਾ ਕੇ ਚਾਹ ਪਾਣੀ ਪੀ ਕੇ ਆਉਂਦੇ ਸੀ। ਆਹ ਕੇਟਲੀ ਆ ਜਿਹਦੇ ਵਿੱਚ ਅੰਕਲ ਚਾਹ ਲੈ ਕੇ ਆਉਂਦੇ ਨੇ ਬਣਵਾ ਕੇ, ਕੈਸ਼ ਪੈਸੇ ਦੇ ਕੇ ਆਉਂਦੇ ਨੇ ਹਰ ਵਾਰ। ਉਹਨਾਂ ਨੂੰ ਐ ਨਹੀਂ ਵੀ ਉਧਾਰ ਨਹੀਂ ਕਰਦੇ ਕਿਸੇ ਨਾਲ ਵੀ, ਕਿਉਂਕਿ 72000 ਰੁਪਏ ਤਨਖਾਹ ਵਾ। ਗਵਾਂਢੀਆਂ ਦਾ ਮੁੰਡਾ, ਉਹਦੇ ਨਾਲ ਜਾ ਕੇ ਬਿਜਲੀ ਦਾ ਬਿੱਲ ਦੇ ਕੇ ਆਉਂਦੇ ਨੇ। ਪਰ ਗੱਲ ਇਸ ਗੱਲ ਦੁੱਖ ਦਾ, ਪਾਣੀ ਨਹੀਂ ਘਰ 'ਚ, ਕਿਉਂਕਿ ਮੋਟਰ ਚੱਲਦੀ ਨਹੀਂ। ਸਮਰਸੀਬਲ ਮੋਟਰ ਕੋਈ ਕੱਢ ਕੇ ਲੈ ਗਿਆ ਜਾਂ ਖਰਾਬ ਹੋ ਗਈ। ਗਵਾਂਢੀਆਂ ਦੇ ਇੱਥੋਂ ਬਹੁਤ ਪਾਣੀ ਦਾ ਟੈਂਕਰ ਖੜਦਾ ਕਿਤੇ ਆ ਕੇ, ਉੱਥੋਂ ਇੱਕ ਟੈਂਕਰ ਦੇ ਉੱਤੋਂ ਇੱਕ ਬਾਲਟੀ ਪਾਣੀ ਦੀ ਭਰ ਕੇ ਲਿਆਉਂਦੇ ਨੇ। ਉਹਦੇ ਨਾਲ ਬੰਦਾ ਕੀ ਨਹਾਊ, ਕੀ ਕੱਪੜੇ ਧੋਊ, ਕੀ ਟਾਇਲਟ ਵਾਲੇ ਹੱਥ ਧੋਊਗਾ। ਇੰਨੀ ਛੋਟੀ ਜੀ ਬਾਲਟੀ ਕਿੰਨੀ ਕੁ ਚੱਕੂ। ਡਿੱਗ ਪੈਂਦੇ ਸੀ ਉੱਥੇ ਖੱਡੇ ਆ ਦੇਖੋ, ਉਹ ਡਿੱਗ ਪੈਂਦਾ ਜੀ। ਉੱਥੋਂ ਚਾਹ ਲੈ ਕੇ ਆਣੀ, ਆ ਖੱਡਿਆਂ ਡਿੱਗ ਪੈਣਾ। ਅੱਛਾ ਡਿੱਗ ਪੈਂਦੇ ਆ, ਕਿਉਂਕਿ ਹੁਣ ਦਿਖਣੋਂ ਘੱਟ ਲੱਗ ਗਿਆ। ਪਰ ਦੁੱਖ ਇਸ ਗੱਲ ਦਾ ਵੀ ਸਾਡਾ ਸਿਸਟਮ ਇਹਨਾਂ ਲਈ ਕੀ ਕੰਮ ਕਰ ਰਿਹਾ। ਅੱਜ ਤੋਂ 7 ਸਾਲ ਪਹਿਲਾਂ ਜਦੋਂ ਇਹ ਨਜ਼ਰ 'ਚ ਆ ਗਏ ਸੀ, ਸਾਡੇ ਸਿਸਟਮ ਦੀ ਨਜ਼ਰ 'ਚ ਆ ਗਏ ਸੀ, ਇਹ ਸੋਸ਼ਲ ਮੀਡੀਆ ਤੇ ਇੰਨਾ ਵਾਇਰਲ ਹੋਇਆ ਸੀ। ਬਾਪੂ ਜੀ ਹੁਣਾਂ ਦੀ ਵੀਡੀਓ ਮਿਲੀਅਨ ਲੋਕਾਂ ਨੇ ਦੇਖੀ ਉਸ ਟਾਈਮ। ਪਰ ਅੱਜ ਫੇਰ ਉਸੇ ਹਾਲਾਤ 'ਚ ਚਲੇ ਗਏ। ਇਹਨਾਂ ਦੇ ਫੈਮਿਲੀ ਮੈਂਬਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਅਸੀਂ ਸਵੇਰੇ ਕਰੀਬ 10 ਵਜੇ ਦੇ ਇੱਥੇ ਆਏ ਹੋਏ ਹਾਂ ਤੇ ਅੱਜ ਕਰੀਬ, ਹੁਣ ਅੱਜ ਤਰੀਕ ਕਿੰਨੀ ਹੈ ਵੀਰੇ? 12 ਨਵੰਬਰ ਅੱਜ, ਤੇ 2:30 ਵੱਜ ਗਏ ਜੀ। 2:30 ਵੱਜ ਗਏ। ਅਸੀਂ 10:30 10 ਵਜੇ 11 ਵਜੇ ਇੱਥੇ ਆ ਗਏ ਸੀ। ਉਦੋਂ ਦੇ ਅਸੀਂ ਆਂਢ ਗੁਆਂਢ ਦੇ ਘਰਾਂ 'ਚ ਗਏ, ਪੁੱਛਿਆ, ਸਾਰਿਆਂ ਨੇ ਇਹੀ ਗੱਲ ਕਹੀ ਵੀ ਅੰਕਲ ਤੇ ਆਂਟੀ ਨੂੰ ਹੈਲਪ ਦੀ ਲੋੜ ਆ, ਬਹੁਤ ਜ਼ਿਆਦਾ ਮਾੜੀ ਹਾਲਤ 'ਚ ਰਹਿੰਦੇ ਆ। ਇਹ ਆਂਟੀ ਜੀ ਨੇ ਇੱਥੇ ਨੇੜੇ ਹੀ ਘਰ ਆ, ਹੈਲਥ ਡਿਪਾਰਟਮੈਂਟ 'ਚੋਂ ਰਿਟਾਇਰਡ ਹੋਏ ਨੇ। ਇਹਨਾਂ ਨੇ ਵੀ ਇਹੀ ਗੱਲ ਕਹੀ। ਇਹ ਸਾਹਮਣੇ ਭੈਣ ਨੇ, ਇਹਨਾਂ ਦਾ ਬੁਟੀਕ ਆ, ਹਨਾ ਭੈਣੇ ਬੁਟੀਕ ਆ ਤੁਹਾਡਾ? ਇਹਨਾਂ ਨੇ ਘਰੇ ਗਏ ਅਸੀਂ, ਇਹਨਾਂ ਨੇ ਵੀ ਇਹੀ ਗੱਲ ਕਹੀ।
ਸਾਰੇ ਨੇਬਰਸ ਇਹੀ ਗੱਲ ਕਹਿੰਦੇ ਆ ਵੀ ਇਹਨਾਂ ਨੂੰ ਹੈਲਪ ਦੀ ਲੋੜ ਆ, ਪਰ ਸਾਡਾ ਸਿਸਟਮ ਕਿੱਥੇ ਗਿਆ ਹੋਇਆ। ਇਹ ਲੋਕ ਆਂਢ ਗੁਆਂਢ ਦੇ ਮਦਦ ਤਾਂ ਕਰਨਾ ਚਾਹੁੰਦੇ ਆ, ਹੁਣ ਘਰੇ ਤਾਂ ਕੋਈ ਆਪਣੇ ਲਿਜਾ ਕੇ ਰੱਖ ਨਹੀਂ ਸਕਦਾ ਇਹਨਾਂ ਨੂੰ, ਔਖੇ ਹੁੰਦੇ ਜੀ। ਪਰ ਕਿੱਥੇ ਛੱਡ ਕੇ ਆਉਣ ਇਹਨਾਂ ਨੂੰ, ਕੌਣ ਇਹਨਾਂ ਦੀ ਮਦਦ ਕਰੂ। ਕਿਸੇ ਕੋਲੇ ਵੀ ਇਹਨਾਂ ਦਾ ਰਿਸ਼ਤੇਦਾਰ ਦਾ ਨੰਬਰ ਨਹੀਂ। ਅਸੀਂ ਜੂਸ ਪੀਂਦੇ ਬਈ ਜੀ। ਅੱਛਾ ਜੀ। ਤੇ ਇਹਨੂੰ ਮਤਲਬ ਪੂਰਾ ਹਿਸਾਬ ਤਾਂ ਅੰਕਲ ਵੀ ਪੈਸੇ ਪੂਰੇ ਵੀ 10 ਗਲਾਸ ਪੀ ਗਏ ਇਕੱਠੀ। ਓਹੋ, ਉਹ ਨਹੀਂ ਪਤਾ ਵੀ ਆਪਾਂ ਇਹ ਨਹੀਂ ਆਪਾਂ ਡਾਈਟ ਲੈ ਨਹੀਂ ਕਿੰਨੇ ਉਹ ਵੀ ਨਹੀਂ ਪਤਾ ਨਹੀਂ, ਕਾਮਨ ਸੈਂਸ ਨਹੀਂ ਹੈਗੀ। ਬੰਦਾ ਰੋਜ਼ ਦਿੰਦਾ ਇਹਨਾਂ ਨੂੰ। ਆ ਵੀਰੇ ਰੱਖਿਓ। ऐसा क्लासेस है जीरो मंथ और बुक्स करेंगे टेक्स्ट बुक्स। अच्छा अच्छा मेरी भी गई है ऐसा क्लास। अच्छा आपकी भी है? सिखाते रहते हैं। ठीक है भैन, गन्ने का रस पीना ਵੀਰੇ ਇੱਥੇ गन्ने का रस पीना। प्रिंसिपल पीटीएम सेक्रेटरी ऑफ प्रियंका गांधी गुरुद्वारा आ जा गन्ने का रस पी, आ जा ਵੀਰੇ ਇੱਥੇ ਲੈ ਆ, ਅੱਗੇ ਨੂੰ ਲੈ ਆ ਵੀਰੇ। ਵੀਰੇ ਬਣਾਈ 2 ਗਲਾਸ। ਅਮਨਦੀਪ ਭੈਣ ਨੂੰ ਖੜੀ ਰਹਿਣ ਦੇ, ਖੜੀ ਰਹਿਣ ਦੇ ਬਾਪੂ, ਨੀਨੂ ਭੈਣ ਨੂੰ ਖੜੀ ਰਹਿਣ ਦੇ, ਮਿਹਨਤੀ ਆ, ਖੜਾ ਰਹਿਣ ਦੇ, ਗੁੱਸਾ ਨਾ ਕਰ, ਅਸੀਂ ਤੇਰੇ ਪੁੱਤ ਆ, ਇਸ ਭੈਣ ਦੇ ਭਰਾ ਆ ਬਾਈ। 2 ਗਲਾਸ ਜੂਸ ਦੇ ਬਣਾ, ਵਧੀਆ ਨਿੰਬੂ ਪਾਉਣਾ ਬਾਪੂ, ਨਿੰਬੂ ਪਾ ਦਿਓ, ਨਿੰਬੂ ਪਾ ਦਈਏ, ਪਾ ਦਿਓ ਵੀ ਨਿੰਬੂ ਪਾ ਦਿਓ। ਬਾਪੂ ਜੀ ਤੁਹਾਡੇ ਨੰਬਰ ਦੇ ਦਿਓ ਕਿਸੇ ਰਿਸ਼ਤੇਦਾਰ ਦਾ ਆਪਣੇ ਦਾ, ਆਪਾਂ ਉਹਨਾਂ ਨੂੰ ਕਾਲ ਕਰਕੇ ਸੱਦ ਲੈਣੇ ਇੱਥੇ। ਤੁਹਾਡੇ ਬ੍ਰਦਰ ਨੂੰ, ਤੁਹਾਡੇ ਸਾਲੇ ਨੂੰ, ਸਾਲੇਹਾਰ ਨੂੰ, ਇਹਨਾਂ ਦੇ ਮਾਮੇ ਨੂੰ, ਕਿਸੇ ਦਾ ਵੀ ਨੰਬਰ ਦੇ ਦਿਓ, ਆਪਾਂ ਉਹਨਾਂ ਨੂੰ ਕਾਲ ਕਰਕੇ ਇੱਥੇ ਬੁਲਾ ਲੈਣੇ, ਨਾਲੇ ਤੁਹਾਨੂੰ ਸੇਫਟੀ ਹੋ ਜੂ ਤੁਹਾਡੀ। ਜੇ ਤੁਹਾਨੂੰ ਲੱਗਦਾ ਵੀ ਅਸੀਂ ਗਲਤ ਕਰ ਰਹੇ ਹਾਂ, ਬੁਲਾਓ, ਨੰਬਰ ਦਿਓ, ਨੰਬਰ ਦੇ ਦਿਓ, ਖੰਨੇ ਵਾਲਿਆਂ ਦਾ ਦੇ ਦਿਓ, ਖੰਨੇ ਵਾਲਿਆਂ ਦਾ। ਚਲੋ ਮੈਂ ਖੰਨੇ ਵਾਲਿਆਂ ਦਾ ਨੰਬਰ ਮੈਂ ਫੋਨ ਲਾ ਲੈਣਾ, ਜੇ ਨਹੀਂ ਦੇਣਾ ਤੁਸੀਂ ਖੰਨੇ ਜੀ ਕੋਈ ਹੈ ਹੀ ਨਹੀਂ। ਚਲੋ ਮੈਂ ਕਰ ਲੈਣਾ ਫੋਨ। ਬਾਪੂ ਤੁਸੀਂ ਨਹੀਂ ਦੇਣਾ, ਬਾਪੂ ਜੀ ਲੋ ਚਾਹ ਫੜੋ ਬਾਪੂ ਜੀ ਫੜੋ, ਉੱਥੋਂ ਆਈ ਹੈ, ਤੁਹਾਡੀ ਚਾਹ ਆਈ ਹੈ, ਸਾਡੀ ਨਹੀਂ। ਤੁਹਾਡੇ ਬੇਲੀ ਨੇ ਦਿੱਤੀ ਹੈ। ਕੇਟਲ ਕਿੱਥੇ ਰੱਖਦੀ ਉਹ ਫੜੀ ਚੱਕੀ, ਆ ਕੇਟਲ ਚ ਪਾ ਲਾ ਗਲੀ ਕੱਢ ਕੇ। ਨਹੀਂ ਕਿਆ ਨਹੀਂ ਤੁਹਾਡੇ ਉਹਨੇ ਦਿੱਤੀ ਹੈ ਚਾਹ ਵਾਲੇ ਨੇ। ਇਹ ਚ ਪਾ ਲਈ ਗਲੀ ਕੱਢ ਕੇ। ਦੇਖੋ ਪਲਾਸਟਿਕ ਦੇ ਪੋਲੀਥਿਨ ਦੇ ਵਿੱਚ ਗਰਮ ਚਾਹ, ਗਰਮ ਪੂਰੀ ਚਾਹ। ਐਦਾਂ ਹੀ ਪੀਂਦੇ ਰੋਜ਼। ਨਹੀਂ ਨਹੀਂ ਆਪਾਂ ਪੀਣੀ ਨਹੀਂ ਚਾਹ, ਉਹਨਾਂ ਨੇ ਪੀਣੀ ਨਹੀਂ, ਪਿਆਉਣੀ ਨਹੀਂ, ਆਪਾਂ ਜੂਸ ਪਿਲਾਵਾਂਗੇ ਪਰ ਸਿਰਫ। ਆ ਦੇਖ ਲਓ ਜੀ ਕੇਤਲੀ ਦੇ ਹਾਲਾਤ, ਮਤਲਬ ਐਸ ਕੇਤਲੀ ਨੂੰ ਪਤਾ ਨਹੀਂ ਧੋਤਾ ਹੀ ਨਹੀਂਗਾ ਕਦੇ, ਤੇ ਉਹ ਚਾਹ ਵਾਲਾ ਬਾਈ ਵੀ ਧਾਨਾ ਉਹ ਵਿੱਚ ਹੀ ਪਾ ਦਿੰਦਾ ਤੇ ਚਾਹ ਇਦਾਂ ਹੀ ਹੈ ਨਾ। ਧੋ ਸਕਦਾ ਜੀ, ਦੇਖ ਲਓ। ਬਿਲਕੁਲ। ਤੇ ਅੰਕਲ ਲਓ ਫੜੋ, ਪਰ ਅੰਕਲ ਆਪਾਂ ਜੂਸ ਪੀਏ ਹੁਣ, ਚਾਹ ਨਾ ਪੀ ਆ ਜਾਓ, ਜੂਸ ਪੀਨੇ ਅੰਕਲ। ਚਾਹ ਮਿਲੇ ये बात जी कुछ नहीं पीना है, मेरे जाओ। ਬੇਨਤੀ ਅੰਕਲ ਹੈ ਕਿ ਸਾਨੂੰ ਨੰਬਰ ਦੇ ਦਿਓ ਆਪਣੇ ਖੰਨੇ ਵਾਲੇ ਰਿਸ਼ਤੇਦਾਰਾਂ ਦਾ। खन्ने कोई नहीं है, ਤੁਹਾਡੀ ਸਾਲੇਹਾਰ ਰਹਿੰਦੇ ਆ ਉੱਥੇ, ਇਹ ਗਵਾਂਢੀਆਂ ਨੂੰ ਮਿਲ ਕੇ ਗਏ ਸੀ। ਹਾਂਜੀ, 44491 ਜਿਹੜਾ ਤੁਹਾਡੇ ਮਾਮਾ ਜੀ ਦਾ ਨੰਬਰ ਕੀ ਆ? 47 ਨਈ ਆਬਾਦੀ ਸੁਖਵੰਦਰ ਸਿੰਘ ਪੁਨੇ। ਮਾਮਾ ਜੀ ਦਾ ਕੀ ਨਾਮ ਆ? ਸੁਖਵੰਦਰ ਸ਼ਰਨਦ ਪੁਨੇ। ਸੁਖਵੰਦਰ ਸ਼ੇਰ ਸ਼ਰਨਦ ਪੁਨੇ। ਸਲ- और शैलेंद्र कुनेर है और है शैलेंद्र कुनेर। लफ्तांजा चेयरमैन प्रोवाइडर ਲਫਤਾਂਜਾ 에ਅਰਪੋਰਟ ਦੇ ਆ, ਲਫਤਾਂਸਾ ਦੇ, और सुरेंद्र कुनेर है और चीफ एडमिन इंडियन एयरलाइंस रिपोर्टर ऑक्सफोर्ड। ਆਕਸਫੋਰਡ ਦੇ। ਉਹਨਾਂ ਦਾ ਨੰਬਰ ਜਾ ਰਿਹਾ ਤੁਹਾਨੂੰ, ਮੋਬਾਈਲ ਨੰਬਰ? ਅੰਕਲ ਨੂੰ ਪਤਾ? ਅੰਕਲ ਨੂੰ हाँ और पता है। ਪੁੱਛ ਕੇ ਦੱਸੋ, ਦੱਸਦੇ ਨਹੀਂ ਅੰਕਲ, ਦੱਸ ਦਿਓ ਪਲੀਜ਼, ਪੁੱਛ ਕੇ ਦੱਸਿਓ। ਇੱਧਰ ਨੀਨੂ ਭੈਣੇ ਗੱਲ ਸੁਣ, ਗੱਲ ਸੁਣ। ਆਹ ਜੂਸ ਪੀ ਲੈ, ਫਿਰ ਤੂੰ ਅੰਦਰ ਚਲੇ ਗਈ, ਔਖਾ ਹੋ ਜਾਣਾ ਤੈਨੂੰ ਲੈ ਕੇ ਆਉਣਾ। ਭੈਣੇ 2 ਮਿੰਟ ਰੁਕ ਜਾ, ਅੰਕਲ ਨੂੰ ਆਪਾਂ ਮਨਾ ਲੈਂਦੇ ਆ। ਤੁਸੀਂ ਸਾਡੀ ਇਸ ਗੱਲ ਨੂੰ ਐਗਰੀ ਹੁੰਦੇ ਨਾ ਵੀ ਅਸੀਂ ਸਾਰਾ ਸਾਫ਼ ਕਰ ਦਈਏ। हाँ। ਤੁਸੀਂ ਚਾਹੁੰਦੇ ਆ ਸਫਾਈ ਹੋ ਜਾਵੇ, ਕਲੀਨਿੰਗ ਹੋ ਜਾਵੇ? मैं अपने दादे के घर जाना वापस। ਦਾਦੇ ਦੇ ਘਰੇ ਜਾਣਾ, ਠੀਕ ਹੈ। ਇੱਥੇ ਕਲੀਨਿੰਗ ਹੋ ਜਾਵੇ, ਕਲੀਨਿੰਗ ਕਰ ਦਈਏ ਸਾਰੀ, ਕਲੀਨਿੰਗ ਕਰ ਦਈਏ ਸਾਰੀ, ਹੈ ਨਾ। ਆਹ ਜੂਸ ਪੀ ਲਈ, ਆ ਗਿਆ ਜੋ ਆ ਗਿਆ ਜੀ। ਆ ਵੀਰੇ ਲਓ ਵੀਰੇ, ਜੂਸ ਪਿਆਓ ਵੀਰੇ, ਉਰੇ ਆਈ, ਇਧਰ ਆ ਭਾਈ। ਇੱਧਰ ਦਿਓ ਬਾਪੂ ਜੀ ਨੂੰ। ਨਹੀਂ ਨਹੀਂ ਦੇਖੋ ਬਾਪੂ, ਐ ਨਾ ਕਰੋ, ਬਾਪੂ ਜੀ ਨੂੰ ਦੇ ਦੇ, ਸਾਡੇ ਇੱਥੋਂ ਪੀਂਦੇ ਨਹੀਂ ਉਹ, ਤੁਸੀਂ ਦੇ ਦਿਓ। ਪੈਸੇ ਲੈਤੇ ਆ ਨਾ ਰੋਜ਼। ਲਓ ਬਾਪੂ ਜੀ ਫੜੋ ਫੜੋ, ਤੁਹਾਡਾ ਪੁੱਤਰ ਹੈ ਤਾਂ ਰੋਜ਼ ਪੀਂਦੇ ਹੋ। ਹਾਂ ਐ ਨਾ ਕਹੋ ਵੀਰ ਜੀ, ਇਹ ਰੋਜ਼ ਪੀਂਦੇ ਤੁਸੀਂ? ਤੋਂ ਅੰਕਲ ਜੂਸ ਪੀਂਦੇ ਰਹਿੰਦੇ ਰੋਜ਼? मेरे पास पीते हैं, ਤੇ ਪੈਸੇ ਵੀ ਦਿੰਦੇ ਰੋਜ਼? दे देते हैं जी। ਠੀਕ ਆ। ਕਿੰਨੇ ਕਿੰਨੇ ਗਲਾਸ ਪੀ ਜਾਂਦੇ ਆ एक ही गिलास पीते हैं। ਅੰਕਲ? ਕਿਉਂ, ਕੀ ਗੱਲ ਹੋ ਗਈ, ਰੋਣ ਕਾਹਤੋਂ ਲੱਗ ਗਏ? ਅਸੀਂ ਤਾਂ ਤੇਰੇ ਪੁੱਤ ਆ ਅੰਕਲ, ਚਲੇ ਜਾਂਦੇ ਆ। ਅੰਕਲ ਫੜੋ ਆ ਜੂਸ ਪੀ ਲਓ ਥੋੜਾ ਜਿਹਾ, ਫੜੋ ਆ ਜੂਸ ਪੀ ਲਓ, ਬਾਪੂ ਬਣ ਕੇ ਹੀ ਚਲੇ ਜਾਂਦੇ ਆ। ਰੋਣਾ ਨਹੀਂ, ਮੇਰਾ ਬਾਪੂ ਨਹੀਂ, ਮੇਰਾ ਬਾਪੂ ਨਹੀਂ ਗਾ, ਰੋਣਾ ਨਹੀਂ। ਅਸੀਂ ਤਾਂ ਖੁਸ਼ੀਆਂ ਭਰਨ ਆਏ ਆ ਬਾਪੂ। ਆ ਫੜ ਲਾ, ਫੜ ਲਾ, ਫਿਰ ਹੱਥ ਫੜ ਲਾ, ਹੱਥ ਫੜ ਲਾ, ਫੜ ਲਾ, ਫੜ ਲਾ, ਪੀ ਲਾ, ਪੀ ਲਾ, ਰੋਣਾ ਨਹੀਂ। ਓ ਵਾਹਿਗੁਰੂ, ਇੱਥੇ ਕੀ ਕਹੀਏ, ਕੌਣ ਗਲਤ ਆ ਕੌਣ ਸਹੀ ਆ, ਕਿੱਥੇ ਸਾਡਾ ਸਿਸਟਮ ਐਗਜ਼ਿਸਟ ਕਰਦਾ, ਕੀ ਕਹੀਏ। ਇੱਥੋਂ 20 ਕਿਲੋਮੀਟਰ ਦੂਰ ਇੱਥੇ ਵਿਧਾਨ ਸਭਾ ਹੋਊ, 30 ਕਿਲੋਮੀਟਰ ਦੂਰ
ਜਿੱਥੇ ਸਾਡੇ ਲੀਡਰ ਜਾਨਵਰਾਂ ਵਾਂਗੂ ਲੜਦੇ ਆ ਇੱਕ ਦੂਜੇ ਨਾਲ। ਪਾਰਟੀ ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦੇ ਆ ਉੱਥੇ, ਪਰ ਇਹਨਾਂ ਲੋਕਾਂ ਵਾਸਤੇ ਕੋਈ ਇੰਤਜ਼ਾਮ ਨਹੀਂ, ਕੋਈ ਸਿਸਟਮ ਨਹੀਂ। ਬਿਜਲੀ ਮੁਫਤ ਆ ਜੀ, ਤੁਹਾਨੂੰ ਰੇਤਾ ਵੀ ਰੇਟ ਘਟਾ ਕੇ ਦੇਵਾਂਗੇ ਅਸੀਂ। ਉਹ ਸਾਡਾ ਹੀ ਰੇਤਾ ਬਾਈ, ਤੁਸੀਂ ਰੇਟ ਕਾਹਤੋਂ ਘਟਾ ਕੇ ਦੇਣਾ ਸਾਨੂੰ? ਤੁਸੀਂ ਇੱਕ ਹੋਰ ਦੇ ਇਧਰ ਦੇ ਭੈਣ ਨੂੰ ਪਾ ਦੇ, ਇਹਦੇ ਵਿੱਚ ਹੀ ਪਾ ਦੇ। ਐਸਟਰੋਨੌਟ ਨੇ, ਐਸਟਰੋਨੌਟ ਨੇ ਉਹ। ਨਾਸਾ ਦੇ ਵਿੱਚ ਕਿੱਥੇ ਨੇ ਐਸਟਰੋਨੌਟ? ਕਿੱਥੇ ਨੇ, ਕਿੱਥੇ ਨੇ ਐਸਟਰੋਨੌਟ? ਉਹ ਨਾਸਾ ਦੇ ਵਿੱਚ ਨੇ। ਨਾਸਾ 'ਚ ਅਮਰੀਕਾ ਦੇ ਵਿੱਚ ਵੀ ਹੈ। ਦੇਖੋ ਕਿੰਨੀ ਜ਼ਿਆਦਾ ਨੌਲੇਜ ਆ ਭੈਣ ਨੂੰ, ਐਜੂਕੇਟਡ ਇੰਨੀ ਜ਼ਿਆਦਾ। ਉਹ ਦੱਸ ਰਹੇ ਆ ਵੀ ਨਾਸਾ ਦੇ ਵਿੱਚ ਐਸਟਰੋਨੌਟ ਨੇ ਮੇਰੇ ਰਿਸ਼ਤੇਦਾਰ ਆ ਜਿਹੜੇ, ਪਤਾ ਨਹੀਂ ਉਹ ਹੈ ਜਾਂ ਨਹੀਂ ਹੈ, ਕੌਣ ਆ ਕੌਣ ਨਹੀਂ, ਪਰ ਇੰਨਾ ਜ਼ਿਆਦਾ ਪੜ੍ਹਿਆ ਲਿਖਿਆ ਇੱਕ ਪਰਿਵਾਰ ਜੇ ਅੱਜ ਇਸ ਤਰ੍ਹਾਂ ਸਫ਼ਰ ਕਰ ਸਕਦਾ ਤੇ ਆਮ ਬੰਦੇ ਨੂੰ ਕੌਣ ਪੁੱਛੂਗਾ ਜੀ? ਆਮ ਬੰਦੇ ਦੀ ਸੁਣਵਾਈ ਕਿੱਥੇ ਆ? ਆਮ ਬੰਦਾ ਕਿੱਥੇ ਐਗਜ਼ਿਸਟ ਕਰਦਾ? ਸੜਕ ਤੇ ਪਿਆ ਹੀ ਮਰ ਜਾਂਦਾ। ਅਸੀਂ ਕੱਲ ਲੁਧਿਆਣੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਬਾਹਰੋਂ ਨਾਮਦੇਵ ਪਰਵਾਨਾ ਵੀਰ ਚੱਕਿਆ, ਉਹਦਾ ਨਾਂ ਨਾਮਦੇਵ ਪਰਵਾਨਾ, ਉਹਦੇ ਪਿਤਾ ਜੀ ਬਿਹਾਰੀ ਲਾਲ ਪਰਵਾਨਾ ਫਰੀडम ਫਾਈਟਰ ਸਾਡੇ, ਤੇ ਉਹਦਾ ਪੁੱਤ ਸੜਕ ਤੇ ਪਿਆ, ਵਿੱਚੇ ਹੀ ਲੈਟਰੀਨ ਬਾਥਰੂਮ ਹੋ ਰਿਹਾ, ਮੱਖੀਆਂ ਖਾਈ ਜਾਂਦੀਆਂ, ਹੱਡੀਆਂ ਦਾ ਪਿੰਜਰ, 4 ਗ੍ਰਾਮ ਖੂਨ ਆ ਉਹਦੇ ਵਿੱਚ। ਜਦੋਂ ਹਸਪਤਾਲ ਲੈ ਕੇ ਗਏ, ਟੈਸਟ ਕਰਾਏ, ਮਰਨ ਵਾਲੇ ਹਾਲਾਤ 'ਚ ਉੱਥੇ ਪਿਆ, 3 ਮਹੀਨਿਆਂ ਤੋਂ ਉੱਥੇ ਪਿਆ। ਜਦੋਂ ਉਹਨੇ ਮਰ ਜਾਣਾ ਸੀ, ਉਹਨੂੰ ਲੈ ਜਾਣਾ ਸੀ ਮਿਊਨਿਸਪਲ ਕਮੇਟੀ ਦੀ ਗੱਡੀ ਨੇ ਆ ਕੇ 1 ਘੰਟੇ 'ਚ, ਪਰ ਜਿਉਂਦੇ ਨੂੰ ਕੋਈ ਨਹੀਂ ਚੱਕਦਾ। ਲਾਸ਼ਾਂ ਨੂੰ ਚੱਕਣ ਵਾਲੀਆਂ ਗੱਡੀਆਂ ਘੁੰਮਦੀਆਂ ਰਹਿੰਦੀਆਂ ਅਕਸਰ। ਇਸ ਘਰ ਦੇ ਵਿੱਚ ਵੀ ਇਸ ਘਰ ਦਾ ਪੁੱਤ ਚੜ੍ਹਾਈ ਕਰ ਗਿਆ ਸੀ। ਆਂਢ ਗੁਆਂਢ ਦੇ ਲੋਕ ਦੱਸਦੇ ਆ ਵੀ ਉਹਦੀ ਡੈਥ ਹੋਈ ਨੂੰ ਕਾਫੀ ਸਮਾਂ ਹੋ ਗਿਆ ਸੀ। ਭੈਣੇ ਜਦੋਂ ਇਹਨਾਂ ਦੇ ਬੇਟੇ ਦੀ ਡੈਥ ਹੋਈ ਸੀਗੀ, ਕਿੰਨੇ ਟਾਈਮ ਬਾਅਦ ਪਤਾ ਲੱਗਿਆ ਸੀ ਇਹਨਾਂ ਨੂੰ? 2-3 दिन बाद पता लग गया सी भी डेथ हो गई है उन्होंने। वो भी इनको पता थोड़ी ना चला, तो इनको शायद डेड बॉडी मूवमेंट नहीं कर रही होगी ना, तो इसलिए इन्होंने आस पड़ोस को बोला होगा, फिर पता चला ऐसे करके मूवमेंट ਉਹਦੇ ਕੋਈ पता चला। उसके पैरों में सर में कीड़े चल रहे थे, ओहो इतनी बुरी हालत हो गई थी क्योंकि बाबे को पता ही नहीं चला ना। ਬਾਬੇ ਨੂੰ ਪਤਾ ਹੀ ਨਹੀਂ ਲੱਗਿਆ। ਆ ਸਾਹਮਣਾ ਘਰ ਆ ਭੈਣ ਹੁਣਾਂ ਦਾ, ਪੂਜਾ ਬੁਟੀਕ ਇਹਨਾਂ ਦਾ, ਤੇ ਇਹ ਭੈਣ ਹੁਣੀ ਦੱਸਦਾ ਜਦੋਂ ਇਹਨਾਂ ਦੇ ਬੇਟੇ ਦੀ ਡੈਥ ਹੋਈ ਸੀ ਉਸ ਟਾਈਮ ਕੀ ਹਾਲਾਤ ਸੀ। ਅੱਜ ਸਾਡੇ ਸਿਸਟਮ ਦੀ ਗੱਲ ਕਰਦੇ ਆ ਅਸੀਂ ਵੀ ਉਹ ਕਿੱਥੇ ਆ ਯਾਰ। ਵੀਰੇ ਤੁਸੀਂ ਫੋਨ ਕੀਤਾ ਉਹਨਾਂ ਨੂੰ, ਐਸਐਚਓ ਸਾਹਿਬ ਨੂੰ ਕਹਿੰਦੇ ਕਰਨਾ, ਕਰਿਓ ਮਾੜਾ ਪਲੀਜ਼ ਕਰ ਲਓ, ਉਹਨਾਂ ਨੂੰ ਵੀ ਦੱਸ। ਇਹ ਤੁਸੀਂ ਬੁਲਾਇਆ ਸੀ ਉਹਨਾਂ ਨੂੰ? ਉਹ ਇਹਨਾਂ ਦੀ ਹਾਲਤ ਦੇਖ ਕੇ ਗਏ ਆ ਪਹਿਲਾਂ ਕਦੇ? ਚੌਂਕੀ ਇੰਚਾਰਜ ਬਈ ਜੀ, ਕਿੰਨੀ ਕੁ ਵਾਰੀ ਆਇਆ? ਇੱਕ ਵਾਰੀ ਆਇਆ ਬਈ। ਬੁਲਾ ਕੇ ਉਹਨਾਂ ਨੂੰ ਤੁਸੀਂ ਦੱਸਿਆ ਹੋਇਆ ਸੀ ਇਹਨਾਂ ਗੱਲ? ਹਾਂ ਮਤਲਬ ਹਾਲਾਤ ਮਤਲਬ ਜੀ ਇਹ ਹੈ ਜੀ, ਉਹਨਾਂ ਨੇ ਬਾਹਰ ਦੇਖਿਆ, ਉਹਦਾ ਬਾਬਾ ਅੰਦਰ ਸੀ। राहुल गांधी भी आए थे, बिल क्लिंटन भी आए ने, मिका करवचेव ने, और बाद वरुण गांधी। ਵਰੁਣ ਗਾਂਧੀ ਵੀ ਆਏ। ਭੈਣੇ ਆਪਣੇ ਹੁਣ ਪੰਜਾਬ ਦੇ ਸੀਐਮ ਕੌਣ ਆ ਪਤਾ ਤੁਹਾਨੂੰ? ਉਹ ਨੇ ਪ੍ਰਕਾਸ਼ ਸਿੰਘ ਬੱਦਲ, ਹਾਂ, ਤੇ ਆਪਣੇ ਇੰਡੀਆ ਦੇ ਪ੍ਰੈਜ਼ੀਡੈਂਟ ਕੌਣ ਨੇ ਇਸ ਟਾਈਮ? ਮਨਮੋਹਨ ਸਿੰਘ। ਮਨਮੋਹਨ। ਉਸ ਟਾਈਮ ਦੀ ਇਹਨਾਂ ਦੀ ਮੈਮਰੀ ਆ ਜਿਹੜੀ ਉੱਥੇ ਸਟਕ ਹੋਈ ਆ। ਪ੍ਰਕਾਸ਼ ਸਿੰਘ ਬਾਦਲ ਦੀ ਸੀਐਮਸ਼ਿਪ ਖਤਮ ਹੋਈ ਨੂੰ ਵੀ ਅੱਜ 5 ਸਾਲ ਹੋ ਗਏ। ਮਨਮੋਹਨ ਸਿੰਘ ਜੀ ਦੀ ਜਿਹੜੀ ਉਹਨਾਂ ਦੀ ਪੀਐਮਸ਼ਿਪ ਸੀ ਉਹਨੂੰ ਖਤਮ ਹੋਏ ਨੂੰ ਵੀ ਕਰੀਬ 10 ਸਾਲ ਹੋਣ ਵਾਲੇ ਨੇ। ਤੇ ਇਹਨਾਂ ਨੂੰ ਉਸ ਟਾਈਮ ਅੱਜ ਤੋਂ ਕਰੀਬ 10 ਸਾਲ ਪਹਿਲਾਂ ਦੀਆਂ ਜਿਹੜੀਆਂ ਗੱਲਾਂ ਵਾ ਉੱਥੇ ਇਹ ਸਟਕ ਹੋ ਗਏ। ਅੰਕਲ ਠੀਕ ਆ ਦਿਮਾਗੀ ਤੌਰ ਤੇ ਕਰੀਬ 70%, ਪਰ ਉਹ ਇਹਨਾਂ ਨੂੰ ਦੇਖ ਦੇਖ ਕੇ ਇਹਨਾਂ ਜਿਹਦਾ ਧੀ ਵੀ ਮੈਂਟਲੀ, ਪੁੱਤ ਵੀ ਮੈਂਟਲ, ਵਾਈਫ ਵੀ ਮੈਂਟਲੀ ਅਪਸੈਟ, ਤੇ ਉਹ ਬਜ਼ੁਰਗ ਕਿੱਦਾਂ ਠੀਕ ਰਹਿ ਸਕਦੇ ਨੇ? ਉਹ ਵੀ ਵਿਚਾਰੇ ਇੰਨੀ ਹਾਈਲੀ ਪੋਸਟਿੰਗ ਉਹਨਾਂ ਦੀ ਰਹੀ ਹੋਵੇ, ਪਾਕਿਸਤਾਨ ਦੇ ਵਿੱਚ ਵੀ ਉਹਨਾਂ ਨੇ ਜੌਬ ਕੀਤੀ ਹੈ। ਅੰਕਲ ਤੁਹਾਡੀ ਜਿਹੜੀ ਪੋਸਟਿੰਗ ਆ ਪਾਕਿਸਤਾਨ 'ਚ ਵੀ ਰਹੀ ਸੀ ਪਹਿਲਾਂ? ਜੀ ਨਹੀਂ, ਅੱਛਾ, ਇੱਥੇ ਇੰਡੀਆ ਤੋਂ ਬਾਹਰ ਵੀ ਕਿਤੇ ਗਏ ਹੋ ਤੁਸੀਂ? ਨੇਪਾਲ ਦੇ ਵਿੱਚ। ਨੇਪਾਲ 'ਚ ਰਹੀ ਹੈ। ਮੌਰੀਸ਼ੀਅਸ? ਨਹੀਂ ਜੀ, ਨੇਪਾਲ 'ਚ ਰਹੇ ਹੋ ਤੁਸੀਂ? ਨੇਪਾਲ ਇਹ ਜਿਹੜੀ ਅੱਛਾ 2 ਸਾਲ ਨੇਪਾਲ 'ਚ ਰਹੇ ਤੁਸੀਂ। ਅੰਕਲ ਜਦੋਂ ਮੰਨ ਲਓ ਤੁਹਾਡੀ ਜਿਹੜੀ ਇਹ ਪੋਸਟਿੰਗ ਸੀਗੀ, ਇਹ ਆਈਪੀਐਸ ਜਾਂ ਆਈਏਐਸ ਅਫਸਰ ਦੇ ਲੈਵਲ ਦੀ ਹੁੰਦੀ ਹੈ, ਕਿੱਦਾਂ ਦੀ ਹੁੰਦੀ ਹੈ? ਹਾਂਜੀ, ਆਈਏਐਸ ਲੈਵਲ ਦੀ ਆ। ਤੁਸੀਂ ਆਈਏਐਸ ਹੋ? ਨਹੀਂ ਆਏ, ਉਸ ਟਾਈਮ ਪੁਰਾਣੇ ਜਿਹੜੇ ਆਫੀਸਰ ਸੀਗੇ? ਨਹੀਂ ਆਏ। ਅੱਛਾ, ਤੁਸੀਂ ਤਰੱਕੀ ਕਰਕੇ ਯਾਨੀ ਕਿ ਉੱਥੇ ਗਏ ਮਿਹਨਤ ਨਾਲ। ਅੰਬੈਸਡਰ ਬੰਬਈ ਦੇ ਆ, ਓਕੇ। ਤੁਸੀਂ ਅੰਕਲ ਜਿਵੇਂ ਨੇਪਾਲ 'ਚ ਤੁਹਾਡੀ ਕੀ ਜੌਬ ਸੀਗੀ? ਡਿਫੈਂਸ ਮਿਨਿਸਟਰੀ ਦੇ ਨੇਪਾਲ ਚ ਮੈਂ ਡਿਪਾਰਟਮੈਂਟ ਤੇ ਹੈ। ਪੜ੍ਹਦਾ ਸੀ 2 ਸਾਲ। ਅੱਛਾ 2 ਸਾਲ ਉਹਨਾਂ ਨੇ ਸਟੱਡੀ। ਮੇਰੇ ਫਾਦਰ ਉੱਥੇ ਇੰਡੀਅਨ 에ਅਰਲਾਈਨ ਚ ਇੰਜੀਨੀਅਰ ਸੀ। ਅੱਛਾ, ਇੰਡੀਅਨ 에ਅਰਲਾਈਨ ਦੇ ਵਿੱਚ ਇੰਜੀਨੀਅਰ ਸੀ ਫਾਦਰ ਸਾਹਿਬ। ਉਹਨਾਂ ਦਾ ਕੀ ਨਾਮ ਸੀ ਬਾਪੂ ਜੀ? ਨਰਿੰਦਰ ਸਿੰਘ।
ਨਰਿੰਜਨ ਸਿੰਘ ਬੈਦਵਾਨ ਹੈ ਜੀ। ਤੇ ਤੁਸੀਂ ਉੱਥੇ ਨੇਪਾਲ 'ਚ ਸਟੱਡੀ ਕੀਤੀ? ਹਾਂ, ਉਹਨਾਂ ਕੋਲ ਫਿਰ 2 ਸਾਲ ਉੱਥੇ ਪੜ੍ਹਦੇ ਸੀ। ਓਕੇ। ਤੇ ਬਾਕੀ ਜਿਹੜੀ ਪੜ੍ਹਾਈ ਕੀਤੀ ਤੁਸੀਂ ਸਟੱਡੀ ਕੀਤੀ ਕਿੱਥੇ ਰਹਿ ਕੇ ਕੀਤੀ ਜ਼ਿਆਦਾ ਬਾਪੂ ਜੀ? ਅਲੀਗੜ੍ਹ ਮੁਸਲਿਮ ਯੂਨੀਵਰਸਿਟੀ। ਅਲੀਗੜ੍ਹ ਮੁਸਲਿਮ ਯੂਨੀਵਰਸਿਟੀ 'ਚ ਯੂਪੀ 'ਚ। ਠੀਕ ਆ ਬਾਪੂ ਜੀ। ਤੇ ਜਿਹੜਾ ਬਾਪੂ ਜੀ ਤੁਹਾਡੀ ਪੋਸਟਿੰਗ ਪਹਿਲੀ ਪੋਸਟਿੰਗ ਜਿਹੜੀ ਜੌਬ ਤੁਹਾਡੀ ਜਦੋਂ ਦਿੱਲੀ ਹੋਈ ਸੀਗੀ, ਅਪਾਇੰਟਮੈਂਟ ਤੁਹਾਡੀ ਦਿੱਲੀ 'ਚ ਸੀਗੀ, ਤੇ ਫਿਰ ਕਲਕੱਤਾ, ਤੇ ਫਿਰ ਰਿਟਾਇਰਮੈਂਟ ਕਿੱਥੋਂ ਹੋਈ ਤੁਹਾਡੀ? ਰਿਟਾਇਰਮੈਂਟ ਸ਼ਿਮਲੇ। ਸ਼ਿਮਲੇ 'ਚ ਰਿਟਾਇਰਮੈਂਟ ਹੋਏ ਜਾ ਕੇ। ਤੁਹਾਡੀ ਫੈਮਿਲੀ ਵੀ ਫਿਰ ਨਾਲ ਹੀ ਸਾਰੀਆਂ ਸਟੇਟਾਂ 'ਚ ਘੁੰਮਦੇ ਸੀ, ਉੱਥੇ ਤੁਹਾਨੂੰ ਕੁਆਟਰ ਮਿਲਦਾ ਸੀ ਨਾ, ਮਿਲ ਲਿਓ ਘਰ ਮਿਲਦਾ ਸੀ ਨਾ? ਮਿਲ ਜਾਂਦਾ ਸੀ। ਠੀਕ ਆ ਅੰਕਲ। ਸਰਕਾਰੀ ਘਰ ਹੀ ਮਿਲਦਾ ਹੁੰਦਾ ਸੀ? ਫਿਰ ਤੁਹਾਡੇ ਨਾਲ ਅੰਕਲ ਗਨਮੈਨ ਵਗੈਰਾ ਵੀ ਹੁੰਦੇ ਸੀ? ਨਹੀਂ ਜੀ, ਉਦੋਂ ਨਹੀਂ ਸੀ ਹੁੰਦੇ ਗਨਮੈਨ? ਸ਼ਿਮਲੇ ਨੂੰ ਉਹਨੂੰ ਕੰਡਮੈਨ ਨਹੀਂ ਹੁੰਦਾ। ਅੱਛਾ ਗਨਮੈਨ ਨਹੀਂ ਹੁੰਦੇ, ਸਿਵਲ ਇੰਜੀਨੀਅਰ ਸੀਗੇ ਤੁਸੀਂ? ਹਾਂਜੀ ਠੀਕ ਆ ਅੰਕਲ। ਤੇ ਇਹ ਕਿੱਥੇ ਪੜ੍ਹੇ ਫਿਰ ਬੱਚੇ? ਇਹ ਜ਼ਿਆਦਾ ਬੰਬਈ, ਪਹਿਲਾਂ ਦਿੱਲੀ ਮੁੰਬਈ। ਇਹ ਕਿੰਨਾ ਪੜ੍ਹੀ ਹੋਈ ਕੁੜੀ? BA। BA ਕੀਤੀ। ਤੇ ਤੁਹਾਡਾ ਬੇਟਾ ਕਿੰਨਾ ਪੜ੍ਹੇ ਹੋਏ ਸੀ? ਹਾਂਜੀ, ਬੇਟਾ ਕਿੰਨਾ ਪੜ੍ਹਿਆ ਹੋਇਆ? ਉਹ 12 ਤੱਕ 12 ਪੜ੍ਹਿਆ ਹੋਇਆ। 12 ਦਾ ਕੰਪਿਊਟਰ ਦਾ ਕੋਰਸ। ਤੁਹਾਡੇ ਜਿਹੜੇ ਵਾਈਫ ਸੀ ਉਹ ਵੀ ਪੜ੍ਹੇ ਹੋਏ ਸੀਗੇ? ਹਾਂ, BA ਸੀ। ਉਹ ਵੀ ਜੌਬ ਕਰਦੇ ਸੀ ਕੋਈ? ਨਹੀਂ ਜੀ। ਇੱਕ ਮਿੰਟ ਭੈਣੇ, ਉਹ ਵੀ ਕੋਈ ਜੌਬ ਕਰਦੇ ਸੀ? ਉਹ ਜੌਬ ਨਹੀਂ ਸੀ ਕਰਦਾ। ਓਕੇ, ਹਾਊਸ ਵਾਈਫ ਸੀਗੇ। ਠੀਕ ਹੈ ਠੀਕ ਹੈ। हॉट बुक करके आए हैं ਤੇ ਅੰਕਲ ਜਦੋਂ ਤੁਸੀਂ ਮੰਨ ਲਓ ਵਾਪਸ ਜੌਬ ਤੋਂ ਫ੍ਰੀ ਹੋਏ ਫਿਰ ਮਹਾਲੀ ਆ ਕੇ ਘਰ ਲੈ ਲਿਆ ਤੁਹਾਡਾ? ड्यूटी है हार्ट ऑपरेटिव सर्जन ਮਹਾਲੀ ਕਰਦੇ हार्ट ऑपरेटिव ਜੀ। ਫਾਦਰ ਨੇ ਲੱਤਾ ਸੀ। ਅੱਛਾ, ਤੁਹਾਡੇ ਫਾਦਰ ਸਾਹਿਬ ਦਾ ਘਰ ਇੱਕ ਸੀ? ਹੈਦਰਾਬਾਦ ਸੀ ਲੱਤਾ ਹੋਇਆ ਘਰ। ਅੱਛਾ, ਫਾਦਰ ਸਾਹਿਬ ਨੇ? ਹਾਂ, ਇੱਕ ਮੋਹਾਲੀ ਸੀ। ਫਿਰ ਬਾਅਦ ਦੇ ਵਿੱਚ ਬ੍ਰਦਰ ਨਾਲੇ ਸਿਸਟਰਸ ਚਾਰੋਂ ਫਿਰ ਕੈਨੇਡਾ ਚਲੇ ਗਏ। ਤੁਹਾਡੇ ਵੱਡੇ ਸਿਸਟਰ? ਨਹੀਂ, ਅੱਛਾ, brother, sister, ਚਾरों ही? एल्डेस्ट तो नहीं है, ਅੱਛਾ ਜੀ। तो बाकी छोटे हैं। ਉਹ ਚਾਰੋਂ ਹੀ ਬਾਹਰ ਚਲੇ ਗਏ? बाहर गए हुए थे वो। फिर फादर मदर भी फिर कनाडा ही चले गए। ਓਕੇ ਜੀ। ਉੱਥੇ ਉਹਨਾਂ ਦੀ ਡੈਥ ਹੋ ਗਈ। ਫਾਦਰ ਵੀ ਹੋਈ। ਫਿਰ ਤੁਸੀਂ ਫਿਊਨਰ ਤੇ ਗਏ ਸੀ ਉੱਥੇ ਫਿਰ? ਕਨਾਡਾ ਨਹੀਂ, ਉਹ ਫਿਰ ਆ ਜਾਂਦੇ ਸੀ, ਮਿਲ ਜਾਂਦੇ ਸੀ। ਮੈਂ ਨਹੀਂ ਗਿਆ। ਅੱਛਾ, ਤੁਸੀਂ ਨਹੀਂ ਗਏ। ਕਿਉਂਕਿ ਉਹ ਹੁਣ ਬ੍ਰਦਰ ਸਿਸਟਰ ਤੁਹਾਡੇ ਬਾਹਰ ਹੀ ਨੇ, ਕੈਨੇਡਾ ਹੀ ਆ? ਹਾਂਜੀ, ਕੈਨੇਡਾ ਹੀ ਆ ਹੁਣ ਬ੍ਰਦਰ ਸਿਸਟਰ, ਉੱਥੇ ਹੀ ਰਹਿੰਦੇ ਨੇ ਕੈਨੇਡਾ ਹੀ? ਬ੍ਰਦਰ ਜਿਹੜਾ ਡਾਕਟਰ ਸੀ ਜੀ, ਉਹਦੀ ਤਾਂ ਡੈਥ ਹੋਈ ਵੀ ਹੈ ਅੱਛਾ ਜੀ। 3-4 ਸਾਲ ਪਹਿਲਾਂ। ਉਹ ਬਾਹਰ ਹੀ ਕੈਨੇਡਾ 'ਚ ਡਾਕਟਰ ਸੀਗੇ ਉਹ? ਵਿਨੀਪੈਗ ਦੇ ਵਿੱਚ ਵਿਨੀਪੈਗ 'ਚ ਡਾਕਟਰ ਸੀ ਉਹ? ਸਿਸਟਰ ਉਹਨਾਂ ਦਾ ਕੀ ਨਾਂ ਸੀ? ਦਵਿੰਦਰ ਸਿੰਘ ਸੀ। ਦਵਿੰਦਰ ਸਿੰਘ ਬੈਦਵਾਨ, ਵਿਨੀਪੈਗ 'ਚ। ਅੱਛਾ, ਤੇ ਸਿਸਟਰ? ਸਿਸਟਰ ਵੀ ਉੱਥੇ ਆ। ਉਹ ਉੱਥੇ ਨੇ? 2 ਸਿਸਟਰ ਨੇ ਤੁਹਾਡੀਆਂ? 3 ਸਿਸਟਰ ਨੇ? 4 ਨੇ। ਅੱਛਾ, ਚਾਰੋਂ ਉੱਥੇ ਨੇ? ਤਿੰਨ 2 ਉੱਥੇ ਨੇ, 2 ਇੱਥੇ। 2 ਵਿਨੀਪੈਗ ਨੇ? ਵਿਨੀਪੈਗ? ਨਹੀਂ, ਇੱਕ ਵਿਨੀਪੈਗ, ਇੱਕ ਟੋਰਾਂਟੋ ਹੈ, ਇੱਕ ਟੋਰਾਂਟੋ ਆ, ਇੱਕ ਇੱਥੇ ਜੋਧਪੁਰ ਹੈ। ਇੱਕ ਜਿਹੜੀ ਵਿਨੀਪੈਗ ਭੈਣ ਆ ਉਹਦਾ ਕੀ ਨਾਂ ਜੀ? ਹਾਂਜੀ, ਉਹਨਾਂ ਦਾ ਕੀ ਨਾਂ ਵਿਨੀਪੈਗ ਆ ਜਿਹੜੇ ਭੈਣ? ਵਿਨੀਪੈਗ ਭੈਣ ਨਹੀਂ, ਬ੍ਰਦਰ ਸੀ। ਬ੍ਰਦਰ ਸੀਗਾ। ਭੈਣ ਜਿਹੜੇ ਤੁਹਾਡੇ ਟੋਰਾਂਟੋ ਨੇ ਉਹਨਾਂ ਦਾ ਕੀ ਨਾਂ? ਹੁਣ ਇਸ ਟਾਈਮ ਅਪਸੈਟ ਕਰਿਆ ਪਿਆ ਤੁਸੀਂ। ਬਾਈ ਜੀ ਇੰਚਾਰਜ ਬਿਮਾਰ ਹੋ, ਕਹਿੰਦਾ ਜਿਵੇਂ ਮਰਜ਼ੀ ਕਰ ਲਓ, ਇੰਟੀਮੇਸ਼ਨ ਮੈਨੂੰ ਚੌਂਕੀ ਦੇ ਦਿਓ। ਠੀਕ ਆ, ਕਹਿੰਦਾ ਕੋਈ ਮੁਲਾਜ਼ਮ ਹੈ ਨਹੀਂ। ਕੋਈ ਨਾ, ਕਰ ਲੈਣੇ ਗੱਲ, ਕਰ ਲੈਣੇ ਫਿਰ ਆਪਾਂ ਕਰ ਲੈਣੇ। ਅੱਛਾ ਅੰਕਲ, ਫਿਰ ਮੰਨ ਲਓ ਤੁਹਾਡੇ ਜਿਹੜੇ ਇੱਥੇ ਸਿਸਟਰ ਰਹਿੰਦੇ ਉਹਨਾਂ ਦਾ ਕੀ ਨਾਂ? ਕਿੱਥੇ ਰਹਿੰਦੇ? ਕਿੱਥੇ ਵਿਆਹੇ ਹੋਏ ਨੇ? ਭੈਣ ਤੁਹਾਡੇ ਜਿਹੜੇ ਛੋਟੇ ਸਿਸਟਰ ਨੇ ਸਾਰੇ ਜਿਹੜੇ ਇੱਥੇ ਰਹਿੰਦੇ ਨੇ ਪੰਜਾਬ 'ਚ, ਉਹ ਕਿੱਥੇ ਵਿਆਹੇ ਨੇ? ਬਬਲੀ ਤਾਂ ਬਾਹਰ ਹੈ। ਬਾਹਰ ਆ। ਤੇ ਜਿਹੜੇ ਇੱਥੇ ਨੇ ਇੱਥੇ ਵੀ ਹੈ, ਉਹ ਵੀ ਰਹਿੰਦੇ ਆ। ਕਿੱਥੇ ਵਿਆਹੇ ਹੋਏ ਨੇ ਉਹ? ਇੱਥੇ ਵੀ ਹੈ। ਇੱਥੇ ਵਿਆਹੇ ਹੋਏ ਜੋਧਪੁਰ? ਠੀਕ ਆ ਠੀਕ ਆ। ਉਹਨਾਂ ਦਾ ਨੰਬਰ ਹੈਗਾ ਮਨਦੀਪ ਵੀਰੇ? ਦੇ ਦੇ। अब कोई एस्ट्रोनॉट अमनदीप का बैलवाची नई यूनिवर्सिटी। ਅੰਕਲ ਤੁਸੀਂ ਦੇ ਦਿਓ ਨੰਬਰ ਭੈਣ ਦਾ, ਅਸੀਂ ਪਲੀਜ਼ ਅਸੀਂ ਇਨਫੋਰਮ ਕਰਕੇ ਵਾਪਸ ਚਲੇ ਜਾਵਾਂਗੇ। ਅਸੀਂ ਸਿਰਫ ਉਹਨਾਂ ਨੂੰ ਇਨਫੋਰਮ ਕਰਨਾ, ਫਿਰ ਅਸੀਂ ਚਲੇ ਜਾਵਾਂਗੇ। ਪ੍ਰੋਮਿਸ ਆ ਤੁਹਾਡੇ ਨਾਲ। ਨਹੀਂ, ਕੋਈ ਨਹੀਂ। ਤੁਸੀਂ ਸਾਨੂੰ ਉਹਨਾਂ ਦਾ ਆਪੇ ਨੰਬਰ ਡਾਇਲ ਕਰ ਦਿਓ। ਨੰਬਰ ਹੈ ਹੀ ਨਹੀਂ। ਤੁਹਾਡਾ ਲਿਖਿਆ ਹੋਇਆ ਅੰਕਲ। मामा जी नंबर दे दो। ਨਹੀਂ ਹੈ। ਦੇ ਦਿਓ ਦੇ ਦਿਓ ਦੇ ਦਿਓ ਦੇ ਦਿਓ ਬਾਪੂ ਜੀ, ਦੇ ਦਿਓ अरे याद नहीं। ਦੇ ਦਿਓ ਬਾਪੂ ਜੀ, ਦੇ ਦਿਓ ਪਲੀਜ਼, ਦੇ ਦਿਓ। ਐ ਨਾ ਕਰੋ, ਤੁਹਾਡੇ ਪੁੱਤਾਂ ਦੇ ਦਿਓ ਲਿਆ ਕੇ, ਡੈਰੀ ਚੋਂ ਲਿਆ ਦਿਓ, ਲਿਆ ਦਿਓ ਡੈਰੀ ਚੋਂ, ਲਿਆ ਦਿਓ ਡੈਰੀ ਚੋਂ ਅੰਕਲ ਬਣ ਕੇ, ਅੰਕਲ ਬਣ ਕੇ। ਬਾਪੂ ਨਹੀਂ ਮੇਰਾ, ਤੂੰ ਮੇਰਾ ਬਾਪੂ ਨਹੀਂ, ਮੈਂ ਤੇਰਾ ਪੁੱਤ ਨਹੀਂ। ਬਾਪੂ ਆਪਦੇ ਪੁੱਤ ਨੂੰ ਖਾਲੀ ਮੁੜੇਂਗੇ ਆਪਦੇ ਘਰੋਂ? ਦਾਦੇ ਕੋਲ ਜਾਣਾ? ਠੀਕ, ਉਹ ਕਿੱਥੇ ਨੇ ਦਾਦਾ ਜੀ ਤੁਹਾਡੇ? हार्ट फोर्ट स्कोर ब्राउन ब्रिक इंडियन एयरलाइन अंबेसडर निरंजन सिंह बैदवान सुखमंदर निगम ਜਿਹੜੇ ਤੁਹਾਡੇ ਫਾਦਰ ਸਾਹਿਬ ਸੀਗੇ, ਉਹ ਕੀ ਪੋਸਟ ਸੀਗੀ ਉਹਨਾਂ ਦੀ? ਉਹ ਇੰਜੀਨੀਅਰ ਸੀ ਜੀ, ਇੰਡੀਅਨ 에ਅਰਲਾਈਨ 'ਚ। ਇੰਡੀਅਨ 에ਅਰਲਾਈਨ 'ਚ ਇੰਜੀਨੀਅਰ ਸੀਗੇ। ਉਹਨਾਂ ਨੂੰ ਉਹ ਫਿਰ ਬਾਹਰਲੇ ਦੇਸ਼ਾਂ 'ਚ ਹੀ ਰਹਿੰਦੇ ਸੀ ਜ਼ਿਆਦਾ, ਹੈ ਜੀ? ਨਹੀਂ ਜੀ, ਇੰਡੀਆ 'ਚ ਇੰਡੀਆ 'ਚ ਹੀ ਰਹਿੰਦੇ। ਤਾਂ ਫਿਰ ਜਦ ਨੇਪਾਲ ਦੇ ਵਿੱਚ ਇੱਕ ਵਾਰ ਪੋਸਟਿੰਗ ਹੋਈ ਸੀ। ਅੱਛਾ, ਇੱਕ ਵਾਰ ਪੋਸਟਿੰਗ ਨੇਪਾਲ 'ਚ ਹੋ ਗਈ ਸੀ। ਨੇਪਾਲ 'ਚ, ਕਿਉਂਕਿ ਉੱਥੇ ਨੇਪਾਲ 'ਚ
ਪਹਿਲੇ ਇੰਡੀਅਨ 에ਅਰਲਾਈਨ ਹੀ ਚੱਲਦੀ ਸੀ, ਜੀ ਬਾਅਦ ਚ ਫਿਰ ਉਹਨੇ ਆਪਣੀ ਆਪਾਂ ਨੇਪਾਲ 에ਅਰਲਾਈਨ ਬਣਾ ਲਈ ਸੀ, ਪਹਿਲਾਂ ਇੰਡੀਅਨ 에ਅਰਲਾਈਨ ਹੀ ਚੱਲਦੀ ਸੀ, ਆ ਫਿਰ ਟਾਟਾ ਵਾਲਿਆਂ ਨੇ ਜਦੋਂ ਤੋਂ ਇਹਨਾਂ ਨੇ ਕਰ ਲਈ ਸੀ, ਟਾਟਾ ਤਾਂ 에ਅਰ ਇੰਡੀਆ ਸੀ, 에ਅਰ ਇੰਡੀਆ ਸੀ। ਅੱਛਾ, ਤਾਂ ਨੇਪਾਲ 에ਅਰਲਾਈਨ ਬਣਾਈ ਸੀ ਫਿਰ ਉਹਨਾਂ ਨੇ ਨੇਪਾਲ 에ਅਰਲਾਈਨ। ਬਣਾ ਲਈ, ਫਿਰ ਇਹਨਾਂ ਨੂੰ ਵਾਪਸ ਇੰਡੀਆ ਭੇਜਿਆ। ਓਕੇ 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 ਠੀਕ ਅੰਕਲ, ਤੁਹਾਡੇ ਜਿਹੜੇ ਮੰਨ ਲਓ ਤੁਹਾਡੀ ਰਿਟਾਇਰਮੈਂਟ ਤੋਂ ਬਾਅਦ ਤੁਹਾਡੇ ਬੱਚੇ ਮੰਨ ਲਓ ਤੁਹਾਡੇ ਕੋਈ ਸਹੁਰਿਆਂ ਦੇ ਵਿੱਚ ਕੋਈ ਸੀ ਇਦਾਂ ਦਾ ਜਿਹਨੂੰ ਦਿਮਾਗੀ ਥੋੜੀ ਬਹੁਤੀ ਟੈਨਸ਼ਨ ਰਹਿੰਦੀ ਹੋਵੇ ਵੀ ਬੱਚਿਆਂ ਤੇ ਇੰਨਾ ਅਸਰ ਕਿਵੇਂ ਪੈ ਗਿਆ? ਨਾ ਪਤਾ ਨਹੀਂ, ਬੇਟੇ ਤੇ, ਤੁਹਾਡੇ ਤੇ, ਬੇਟੀ ਤੇ, ਵਾਈਫ ਤੇ? ਪਤਾ ਨਹੀਂ, ਵਾਈਫ ਤਾਂ ਬਿਲਕੁਲ ਠੀਕ ਸੀ। ਉਹ ਠੀਕ ਸੀ, ਬੱਚਿਆਂ ਤੇ ਦੋਨਾਂ ਤੇ ਸੀਗਾ ਨਾ ਸਰ, ਹਨਾ? ਇਹ ਪੜ੍ਹਾਈ ਲਿਖਾਈ ਵਧੀਆ ਕਰੀ ਇਹਨਾਂ ਨੇ, ਵਧੀਆ ਪੜ੍ਹਦੇ ਸੀ, ਪੜ੍ਹਾਈ ਤੋਂ ਬਾਅਦ ਜਾ ਕੇ ਇਹਨਾਂ ਨੂੰ ਪ੍ਰੋਬਲਮ ਆਈ 20-22 ਸਾਲ ਦੀ ਏਜ 'ਚ ਜਾ ਕੇ। ਇਹਨਾਂ ਨੂੰ ਫਿਰ ਹੈਰੀਡਿਟੀ ਸੀਗੀ ਇਹ ਪ੍ਰੋਬਲਮ, ਇਹਨਾਂ ਦੇ ਕੋਈ ਮਾਮਾ ਜੀ ਜਾਂ ਕੋਈ ਇਹਨਾਂ ਦੇ ਨਾਨਾ ਜੀ ਕਿਸੇ ਨੂੰ ਸੀਗੀ ਪ੍ਰੋਬਲਮ ਇਦਾਂ? ਫਿਰ ਇਹਨਾਂ ਸਾਰਾ ਕੁਝ ਡਾਕਟਰ ਪੁੱਛ ਚੁੱਕੇ ਆ ਸਾਰਾ। ਆ ਜੀਨਸ ਦੇ ਵਿੱਚ ਜੈਨੇਟਿਕਲੀ ਹੈ ਨਾ ਪ੍ਰੋਬਲਮ? ਹਾਂ, ब्लड कैंसर बीमारी ਆ ਜਾਓ। ਨਹੀਂ ਨਹੀਂ, ਬਲੱਡ 'ਚ ਨਹੀਂ ਸੀਗੀ। बाबू जी के लिए ठीक है। डॉक्टर तीन को ले ਜਿਹੜਾ- टेस्ट हुआ ਮੈਂਟਲ ਹਸਪੀਟਲ ਅੰਮ੍ਰਿਤਸਰ ਦਾ ਡਾਕਟਰ ਗੋਇਲ ਹੈ, ਜੀ ਜੀ ਹਾਂਜੀ, ਡਾਕਟਰ ਗੋਇਲ। ਉਹਦਾ ਅਸੀਂ ਇਲਾਜ ਕਰਾਇਆ ਹੈ। ਅੱਛਾ, ਕਿਹਦਾ ਕਰਾਇਆ ਸੀ ਇਲਾਜ ਉਹ ਤੋਂ? ਇਹਨਾਂ ਦਾ? ਇਹਦਾ ਵੀ ਔਰ ਬੇਟੀ ਦਾ हार्ट कैंसर दवाई दे ब्लड कैंसर ਪਾਣੀ ਦਿਓ ਪੀਣ। ਹਾਂ, ਵੀ, ਨਹੀਂ ਦੋਹਾਂ ਦਾ, बेटी ਦਾ ਵੀ ਔਰ ਇਹਦਾ ਵੀ, ब्लड कैंसर ਦੋਹਾਂ ਦਾ। ਤੇ ਕੀ ਫਰਕ ਨਹੀਂ ਪਿਆ ਫਿਰ? ਕੁਝ ਠੀਕ ਹੋ ਗਏ ਸੀ ਇੱਕ ਵਾਰ? ਨਹੀਂ, ਉਹ ਕਹਿੰਦੇ ਵੀ ਇਹ ਤਾਂ ਦਵਾਈ ਤਾਂ ਹੁਣ ਲਾਈਫ ਪਰ ਲਾਈਫ ਟਾਈਮ ਚੱਲਣੀ ਆ। ਫਿਰ ਬੰਦ ਕਾਹਤੋਂ ਕਰਤੀ ਬਾਪੂ ਦੀ ਦਵਾਈ? ਦਵਾਈ ਤਾਂ ਚੱਲਦੀ ਹੈ। ਨਹੀਂ ਚੱਲਦੀ ਹੁਣ ਤਾਂ ਬਾਪੂ ਦੀ ਦਵਾਈ ਦੀ ਸੁੱਧ ਬੁੱਧੀ ਨਹੀਂ ਨਹੀਂ ਕੋਈ। ਦਵਾਈ ਦੇ ਹੁਣ ਤਾਂ ਬਾਪੂ ਜੀ ਕੋਈ ਸੁੱਧ ਬੁੱਧੀ ਨਹੀਂ ਦਵਾਈ ਦੇਦਾ, ਹੈ, ਜੇ ਦਵਾਈ ਚੱਲਦੀ ਹੋਵੇ। ਹੁਣ ਇਹ ਤਾਂ ਨੀਂਦ ਵਾਲੀ ਹੈ ਬਾਪੂ ਜੀ। ਇਹ ਨੀਂਦ ਵਾਲੀ ਹੈ। ਹਾਂਜੀ, ਕਾਹਦੀ ਦਿਖਾਇਓ? ਹੁਣ ਤੂੰ ਤਾਂ ਆਪਣੇ ਆਪ ਨੂੰ ਸਿਵਲ ਸਰਜਨ ਨਹੀਂ ਸਮਝਦਾ। ਨਹੀਂ, ਨਹੀਂ ਬਾਪੂ। ਇਹ ਦਵਾਈ ਉਹਨਾਂ ਦੀ ਲਿਖੀ ਹੈ ਡਾਕਟਰ ਨੇ। ਹਾਂਜੀ ਹਾਂਜੀ ਬਾਪੂ ਜੀ, ਕਲੋਨਾਜ਼ਪਾਮ ਬਾਪੂ ਜੀ। ਆਡੀਅנס ਹੈ ਇਹ। ਹਾਂਜੀ, ਆਡੀਅנס ਆਂਟੀ ਦੇਖਿਓ। हार्ट कैंसर की दवाई है जी हाँ डिल्जियम है, ਹਾਂਜੀ, टन है और स्ट्रॉन्ग है। ਸਟਰੋਂਗ ਬਹੁਤ ਆ, ਨੀਂਦ ਦੀ ਦਵਾਈ ਆ, ਰੈਸਟ ਵਾਸਤੇ ਆ। ਤੇ ਇਹ ਹੈਲਥ ਡਿਪਾਰਟਮੈਂਟ ਚੋਂ ਰਿਟਾਇਰਡ ਹੋਏ ਨੇ, ਤੁਹਾਡੇ ਨੇਬਰ ਹੀ ਨੇ। मैं रोज इतने घूमती हूँ ना। ਹਾਂਜੀ, ਰੋਜ਼ ਨਿਕਲ ਕੇ ਜਾਂਦੇ ਨੇ ਇੱਥੋਂ ਦੀ ਤੁਹਾਡੇ ਕੋਲ ਦੀ। ਧਿਆਨ ਨਹੀਂ ਦਿੱਤਾ ਜੀ। ਹਾਂਜੀ ਹਾਂਜੀ, ਆ ਲਓ ਪਾਣੀ ਪੀ ਲਓ, ਪਾਣੀ ਪੀ ਲਓ। ਲੈ ਭੈਣੇ ਪਾਣੀ ਪੀ ਨਹੀਂ ਪਾਣੀ ਪੀ ਲਓ ਬਾਪੂ, ਨਹੀਂ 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 ਪੀ ਲੈ ਬਾਪੂ। ਨਹੀਂ ਬਸ किलो दे गोंदी ना लेना है ਹੂੰ, 38 वाले हां प्राप्त पैसा आई है ਅਸੀਂ ਭੈਣ ਭਰਾ, ਮੇਰੀ ਅਮਨ ਦੀ ਭੈਣ ਆ, ਮੈਂ ਇਹਦਾ ਭਰਾ ਆ ਛੋਟਾ। ਦੇਖ ਲਓ ਬਈ ਜੀ, ਸਾਰਾ ਦਿਨ ਟਾਈਮ ਪਾਸ ਹੋਣਾ ਕਿਵੇਂ? ਤੁਸੀਂ ਦੇਖ ਲਓ, ਨਾ ਫੋਨ ਹੈ ਜੀ, ਨਾ ਟੀਵੀ ਹੈ ਨਾ ਘਰ ਟੀਵੀ 'ਚ। ਹੈ ਜੀ। ਤੇ ਦੇਖ ਲਓ ਜੀ, ਇੰਨਾ ਟਾਈਮ ਕੱਢਣਾ ਜੀ ਇੰਨੇ ਸਾਲਾਂ ਤੋਂ। ਕਿਤਾਬ ਪੜ੍ਹ ਲੈਂਦੇ ਅੰਕਲ। मैं आज पाठ कर रहे थे, अमनदीप तो पाठ कर रहे थे हां ना जी तुसी? से पास कर दे हाँ इससे पाठ कर रहे थे। इन दवा से गुरुग्रंथ साहब है मलिक साहब काम साहब 119 ਬਾਪੂ ਦਾ ਨਾਮ ਦਵਿੰਦਰ ਸਿੰਘ। ਜਤਿੰਦਰ, ਇਹਨਾਂ ਦੇ ਫਾਦਰ ਸਾਹਿਬ ਦਾ ਨਾਂ? ਬਾਪੂ ਦਾ ਨਾਂ ਜਤਿੰਦਰ ਸਿੰਘ, ਜਤਿੰਦਰ ਸਿੰਘ ਬੈਦਵਾਨ। ਇਹਨਾਂ ਦੇ ਪਿਤਾ ਜੀ ਦਾ ਨਾਂ ਸੀਗਾ, ਫਾਦਰ ਸਾਹਿਬ ਦਾ ਨਾਮ ਨਰਿੰਦਰ ਸਿੰਘ। ਨਿਰੰਜਨ ਸਿੰਘ ਬੈਦਵਾਨ। ਉਹ ਸੀਗੇ ਇੰਡੀਅਨ 에ਅਰਲਾਈਨ ਦੇ ਵਿੱਚ ਇੰਜੀਨੀਅਰ ਸੀਗੇ ਉਹ। ਤੇ ਬਾਪੂ ਜੀ ਦੂਰ ਸੰਚਾਰ ਵਿਭਾਗ ਦੇ ਵਿੱਚ, ਯਾਨੀ ਕਿ BSNL ਹੁਣ ਬਾਅਦ ਚ ਬਣਿਆ, ਪਹਿਲਾਂ ਕੀ ਸੀ ਬਾਪੂ ਜੀ? ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨ। ਟੈਲੀਕਮਿਊਨੀਕੇਸ਼ਨ ਡਿਪਾਰਟਮੈਂਟ ਆਫ ਹੈ, DOT ਕਹਿੰਦੇ। DOT इलेक्ट्रिकल इंजीनियर रिटायरमेंट बॉम्बे के एनडीसी ਜੀ। जसवंत वाइफ नीनू डॉक्टर सनीसा ਅੱਛਾ ਜੀ। जितेंद्र सिंह बैल और बुक जिसी अवेलेबल है ਅੰਕਲ ਤੁਸੀਂ ਕਿਤਾਬ ਵੀ ਲਿਖੀ ਸੀ ਕੋਈ? ਨਹੀਂ ਹੈ, ਨਹੀਂ ਨਹੀਂ ਮੈਨੂੰ ਲੱਗਦਾ ਮੈਂ ਪੜ੍ਹੀ ਲੱਗਦੀ ਤੁਹਾਡੀ ਕਿਤਾਬ ਕੋਈ ਜਤਿੰਦਰ ਸਿੰਘ ਬੈਦਵਾਨ ਦੇ ਨਾਂ ਤੇ। ਤੁਹਾਡੇ ਪਰਿਵਾਰ 'ਚ ਕੋਈ ਸਾਹਿਤਕਾਰ ਸੀਗਾ? ਪਾਕਿਸਤਾਨ ਵੀ ਰਹੇ ਜੀ ਤੁਸੀਂ? ਜੱਟ ਸਾਹਿਤਕਾਰ ਕਿੱਥੇ ਹੁੰਦੇ ਆ? ਨਹੀਂ ਬਾਪੂ, ਇੰਨਾ ਜਸਵੰਤ ਸ਼ੁਕਰ ਕਵਲ। ਕਰ, ਇੰਨਾ ਸ਼ੁਕਰ ਕਰ ਵੀ ਨੌਕਰੀ ਕਰਦੇ ਆ। ਹਾਂਜੀ। ਨਹੀਂ ਤਾਂ ਜੱਟ ਤਾਂ ਖੇਤੀ ਕਰਦੇ ਹੁੰਦੇ ਆ। ਖੇਤੀ ਨਹੀਂ ਬਾਪੂ, ਜਿਨ੍ਹਾਂ ਦੇ ਬੱਚੇ ਪੜ੍ਹੇ ਲਿਖੇ ਆ, ਜਿਵੇਂ ਹੁਣ ਤੁਸੀਂ ਪੜ੍ਹੇ ਲਿਖੇ, ਤੁਹਾਡੇ ਫਾਦਰ ਸਾਹਿਬ ਵੀ ਪੜ੍ਹੇ ਲਿਖੇ ਸੀ, ਚੰਗੀਆਂ ਪੋਸਟਾਂ ਤੇ ਤੁਸੀਂ ਰਹੇ ਹੋ, ਸਰਕਾਰਾਂ ਦੇ ਵਿੱਚ ਤੁਹਾਡਾ ਹੱਥ ਰਿਹਾ ਹੋਊ ਉਸ ਟਾਈਮ ਮੌਕੇ ਦੇ, ਮੰਨ ਲਓ CM PM ਤੁਹਾਡੇ ਨਾਲ ਕੰਸਰਨ 'ਚ ਰਹਿੰਦੇ ਹੋਣਗੇ, ਹਨਾ? ਤੇ ਇਹ ਇਹ ਜਿਹਾ ਕੋਈ ਨਹੀਂ, ਐਡੇ ਵੱਡੇ ਨਹੀਂ ਸੀ। ਅੱਛਾ ਜੀ, ਨਾ ਠੀਕ ਆ ਬਾਪੂ ਜੀ। ਅੱਛਾ, ਵਾਹਿਗੁਰੂ ਜੀ। ਤੇ ਬਾਪੂ ਜੀ ਹੁਣ ਜਿਵੇਂ ਤੁਹਾਡੀ 72,000 ਰੁਪਏ ਪੈਨਸ਼ਨ ਆ ਤੁਸੀਂ ਦੱਸਦੇ ਹੋ, ਫਿਰ ਤੁਸੀਂ ਤਾਂ ਲਿਵਿੰਗ ਸਟੈਂਡਰਡ ਇਹਨਾਂ ਕਿੱਦਾਂ? ਲੋਕਾਂ ਤੋਂ ਇੰਨੀ ਗੰਦਗੀ ਦੀ ਸਫਾਈ, ਸਾਨੂੰ ਤੁਸੀਂ ਦੇ ਦਿਓ ਪੈਸੇ 500 ਰੁਪਿਆ, ਅਸੀਂ ਸਾਰੇ ਘਰ ਦੀ ਸਫਾਈ ਕਰ ਦਿੰਦੇ। ਨਹੀਂ ਬਾਪੂ 500 ਰੁਪਿਆ ਦੇ ਦੇ, ਅਸੀਂ ਸਫਾਈ ਕਰ ਮੈਂ ਦਿੰਦੇ। ਆਪਣੇ ਇੱਕ 500 ਰੁਪਿਆ ਵੀ ਨਹੀਂ ਦੇ ਸਕਦਾ ਸਾਨੂੰ, ਅਸੀਂ ਤੇਰੇ ਮੈਂ ਪੁੱਤਾਂ। ਆਪਣੇ ਆਪ ਕਰਾ ਲੂੰਗਾ। ਚਲ ਅਸੀਂ ਫ੍ਰੀ ਕਰ ਦਿੰਦੇ ਹਾਂ ਨਾ ਸਫਾਈ, ਫ੍ਰੀ ਨਹੀਂ, ਕੁਛ ਨਹੀਂ ਕਰਨਾ, ਤੁਸੀਂ ਬਸ ਉਹ ਸਫਾਈ ਕਰ ਦਿੰਦੇ ਹਾਂ ਬਾਪੂ। ਮੁੜ ਕੇ ਮੈਨੂੰ ਦਰਸ਼ਨ ਨਾ ਦਿਓ ਬਸ। ਕਿਉਂ ਬਾਪੂ, ਇੰਨੇ ਮਾੜੇ ਆ ਤੇਰੇ ਪੁੱਤ?
ਹੈ ਅਸੀਂ ਲੁਧਿਆਣੇ ਤੋਂ ਆਏ ਆ, ਇਸ ਭੈਣ ਦੇ ਭਰਾ ਆ ਮਨਦੀਪ ਦੇ ਅਸੀਂ। ਬਾਪੂ ਮੇਰੀ ਸੁਣੋ ਗੱਲ, ਮੇਰਾ ਪਿੰਡ ਹੈਗਾ ਹਸਨਪੁਰ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ। ਬੱਦੋਵਾਲ ਛਾਉਣੀ ਦੇਖਿਆ ਤੁਸੀਂ? ਛਾਉਣੀ ਬੱਦੋਵਾਲ ਲੁਧਿਆਣੇ ਦੇ ਪਰਲੇ ਪਾਸੇ ਫਿਰੋਜ਼ਪੁਰ ਰੋਡ ਤੇ ਆ ਛਾਉਣੀ, ਤੇ ਉੱਥੇ ਨਾਲ ਹੀ ਸਾਡਾ ਪਿੰਡ ਆ ਹਸਨਪੁਰ। ਉੱਥੇ ਸਾਡਾ ਨਾ ਇੱਕ ਸੁਪਨਿਆਂ ਦਾ ਘਰ ਬਣਾਇਆ ਹੋਇਆ ਹਸਨਪੁਰ ਪਿੰਡ 'ਚ। ਅਸੀਂ 250 ਮੈਂਬਰ ਆ, ਇੱਕ ਪਰਿਵਾਰ ਆ ਸਾਡਾ ਬਹੁਤ ਵੱਡਾ। ਉੱਥੇ ਜਿਵੇਂ ਅਸੀਂ ਚਾਹੁੰਦੇ ਆ ਵੀ ਤੁਸੀਂ ਵੀ ਸਾਡੇ ਨਾਲ ਚੱਲ ਕੇ ਰਹੋ ਬਾਪੂ ਜੀ। ਨਹੀਂ ਬਹੁਤ ਵਧੀਆ ਮਾਹੌਲ ਹੈ ਜੀ। ਉਹ ਇੱਕ ਘਰ ਨਹੀਂ ਬਾਪੂ, ਇੱਕ ਸਵਰਗ ਆ, ਕਿ ਸੁਪਨਿਆਂ ਦਾ ਘਰ ਆ, ਜਿੱਥੇ ਸਾਨੂੰ ਵੀ ਕਲਯੁਗੀਆਂ ਨੂੰ ਰੋਟੀ ਮਿਲਦੀ ਆ, ਸਾਰਾ ਕੁਝ। ਅਮਨਦੀਪ ਉੱਥੇ ਕਿਤਾਬਾਂ ਪੜ੍ਹਨ ਨੂੰ, ਸੋਹਣੇ ਕੱਪੜੇ, ਲੀੜੇ ਕੱਪੜੇ ਵਧੀਆ। ਦਾਦਾ ਜੀ ਦੇ ਜਿਹੜੇ ਤੁਸੀਂ ਕਹਿੰਦੇ ਹੋ ਨਾ ਘਰ ਜਾਣਾ, ਬਸ ਇੱਕ ਕਿਸਮ ਦਾ ਦਾਦਾ ਜੀ ਦਾ ਘਰ ਹੀ ਆ। ਉੱਥੇ ਜਾਣਾ ਉੱਥੇ ਨਾ, ਆਪਾਂ ਚੱਲਦੇ ਆ। LED ਲੱਗੀ ਆ ਟੀਵੀ ਤੇ, ਦੇਖਣਾ ਮੂਵੀਆਂ, ਅਖਬਾਰ ਤੁਸੀਂ ਨਿਊਜ਼ ਪੜ੍ਹਨਾ ਰੋਜ਼, ਪਾਠ। ਹਾਂ ਇੰਗਲਿਸ਼ ਪੇਪਰ। ਹਾਂ ਤੁਹਾਨੂੰ ਅਮਨਦੀਪ ਸਾਰਾ ਭੈਣ ਕੁਝ ਨੂੰ ਲੈ ਕੇ ਇੰਗਲਿਸ਼ ਚ ਸਾਰਾ ਉਵੇਂ ਆ, ਕਿਤਾਬਾਂ। ਬਹੁਤ ਦੁਖੀ ਹੋ ਰਿਹਾ, ਨਾ ਮੈਨੂੰ ਤੰਗ ਕਰੋ। ਨਹੀਂ ਬਾਪੂ, ਅਸੀਂ ਤੁਹਾਡਾ ਮਨ ਦੁਖੀ ਕਰਨ ਨਹੀਂ ਆਏ। ਮੇਰੀ ਫਿਰ ਨਾ ਅੰਦਰੋਂ ਬਦਦੁਆ ਨਿਕਲੇਗੀ, ਔਰ ਰੱਬ ਮੇਰੀ ਵੀ ਸੁਣ। ਬਾਪੂ ਅਸੀਂ ਤੇਰੀਆਂ ਦੁਆਵਾਂ ਲੈਣ ਆਏ ਆ, ਬਦ ਦੁਆਵਾਂ ਲੈਣ ਥੋੜੀ ਆਏ ਆ ਅਸੀਂ ਤੇਰੀਆਂ। ਫਿਰ ਮਹਾਰਾਜ ਜੀ ਆਹ ਏਡੇ ਲੰਬੇ ਨੌ ਬਾਪੂ, ਦੇਖ ਕਿੱਡੇ ਕਿੱਡੇ ਲੰਬੇ ਨੌ ਆ ਯਾਰ। ਬਸ ਮੇਰੀ ਇੱਕ ਬੇਨਤੀ ਆ ਪੁੱਤ ਦੀ ਇੱਕ ਬੇਨਤੀ, ਆਖੇ ਲੱਗ ਜਾ ਬਾਪੂ, ਆਪਦੇ ਪੁੱਤ ਦੇ ਆਖੇ ਲੱਗ ਜਾ। ਅੱਜ ਮੰਨ ਲਾ, ਮੁੜ ਕੇ ਨਹੀਂ ਕਹੂੰ ਕਦੇ, ਇੱਕ ਵਾਰੀ ਮੰਨ ਲਾ। ਚੰਗੀ ਥਾਂ ਤੇ ਲੈ ਕੇ ਆਸ਼ਰਮ 'ਚ ਸਾਡੇ ਕੋਲੇ ਤੁਸੀਂ ਰਹੋ, ਅਸੀਂ ਤੁਹਾਡੀ ਚੰਗੀ ਦੇਖਭਾਲ ਕਰਾਂਗੇ। ਅਮਨਦੀਪ ਭੈਣੇ ਆਪਾਂ ਜਾਣਾ ਦਾਦਾ ਜੀ ਦੇ ਘਰ, ਉੱਥੇ ਹੋ ਜਾਓ, ਉੱਥੇ ਆ ਜਾਓ ਤੁਸੀਂ। ਇਹਨੂੰ ਲੋਕ ਲਾ ਕੇ, ਜਿੰਦਾ ਲਾ ਕੇ ਤੁਸੀਂ ਸਾਡੇ ਨਾਲ ਜਾਣਾ। ਇਹ ਸਾਰਾ ਘਰ-ਬਾਰ ਦੀ ਤੁਹਾਡੀ ਆ। ਅਸੀਂ ਇਸ ਘਰ ਨੂੰ ਕੁਝ ਨਹੀਂ ਲੈਣਾ। ਅਸੀਂ ਘਰ ਦੇ ਬਾਰੇ ਲਿਖ ਕੇ ਲੈਟਰ ਪੈਡ ਤੇ ਦੇ ਕੇ ਜਾਵਾਂਗੇ ਵੀ ਬਾਪੂ ਜੀ ਦਾ ਜਿਹੜਾ ਘਰ ਆ, ਇਹ ਇਹਨਾਂ ਦੀ ਪ੍ਰਾਪਰਟੀ ਆ। ਅਸੀਂ ਇਹਨਾਂ ਦੀ ਚੱਲ ਜਾਇਦਾਦ ਤੇ ਕਦੇ ਵੀ ਕੋਈ ਕਲੇਮ ਨਹੀਂ ਕਰਾਂਗੇ, ਨਾ ਅਸੀਂ ਇਹਨਾਂ ਦੀ ਕੋਈ ਪ੍ਰਾਪਰਟੀ ਲੈਣੀ ਆ, ਨਾ ਹੀ ਅਸੀਂ। ਆਸ਼ਰਮ ਹੈ ਹਾਂਜੀ ਉੱਥੇ ਸਾਨੂੰ ਮੈਨੂੰ ਸ਼ਮਸ਼ੇਰ ਸਿੰਘ ਜਾਣਦਾ ਚੰਗਾ ਪਤਾ। ਜੀ ਪ੍ਰਵਾਸ ਰਾਓ। ਫਿਰ ਬਾਪੂ ਜੀ ਸ਼ੇਰ ਜੀ ਨੂੰ ਜਾਣਦੇ ਆ ਤੁਸੀਂ? ਹੈ ਉਹਨਾਂ ਨੂੰ ਜਾਣਦੇ ਹੋ? ਬਹੁਤ ਅੱਛਾ ਜਾਣਦਾ। ਫਿਰ ਬਾਪੂ ਉੱਥੇ ਛੱਡ ਦਿੰਦੇ ਤੁਹਾਨੂੰ। ਹਾਂਜੀ ਉਹਨਾਂ ਕੋਲੇ ਰਜਿਸਟਰੀ। ਅੱਛਾ ਚਲੋ, ਉਹ ਮੈਨੂੰ ਜਾਣਦੇ ਅੱਛਾ ਤੁਸੀਂ ਬਾਪੂ ਜੀ ਉਹਨਾਂ ਕੋਲੇ ਵੀ ਰਹੇ ਆ। ਤੁਹਾਨੂੰ ਐਸਾ, ਉਹਨਾਂ ਨੇ ਅੱਜ ਤੋਂ 7 ਸਾਲ ਪਹਿਲਾਂ ਰੈਸਕਿਊ ਕੀਤਾ ਸੀ ਨਾ ਉੱਥੋਂ। ਆ ਦੇਖੋ ਜੀ ਭਾਈ, ਆਰਟੀਕਲ ਵੀ ਇਹਨਾਂ ਦਾ ਆਇਆ ਜਦੋਂ ਇਹਨਾਂ ਨੂੰ ਇੱਥੇ ਛੱਡ ਕੇ ਗਏ ਸੀ, ਸ਼ਮਸ਼ੇਰ ਸਿੰਘ ਜੀ ਦੇ ਨਾਂ ਦੀ ਹੈ। ਆ ਦੇਖੋ, ਆ ਤੁਹਾਨੂੰ ਉਦੋਂ ਛੱਡ ਕੇ ਗਏ ਸੀ ਸ਼ਮਸ਼ੇਰ ਸਿੰਘ ਜੀ, ਆਰਟੀਕਲ ਉਸ ਟਾਈਮ ਦਾ। ਆ ਤੁਸੀਂ ਕਿੰਨੀ ਸੋਹਣੀ ਪੱਗ ਬੰਨੀ ਹੋਈ ਆ। ਟ੍ਰਿਬਿਊਨ ਦਾ ਹੈਗਾ। ਆ ਦੇਖੋ ਜੀ, ਦਾ ਟ੍ਰਿਬਿਊਨ ਦਾ ਆਰਟੀਕਲ ਆ। year on mentally upset member of family। कृष्णा जी, ਹਾਂਜੀ तेग बहादुर ਜੀ डॉक्टर सीबीएफ सक्सेना, ਜੀ। अमनदीप का बहन इंद्रजीत सिंह, मैं दसों का बहन जितेंद्र सिंह है। ਇਹ ਤਾਂ ਤੁਸੀਂ ਪੁਲਿਸ ਬੁਲਾ ਲਈ। सीबीएम एसपी के ਸਤਿ ਸ਼੍ਰੀ ਅਕਾਲ ਬਾਈ ਜੀ। हॉस्पिटल। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਵੀਰੇ। बाबा सिंह ਆ ਦੇਖੋ ਕਿੰਨੀ ਫੈਮਿਲੀ ਦੀ ਸੋਹਣੀ ਤਸਵੀਰ ਸੀ। ਉਹਨਾਂ ਨੇ ਬਹੁਤ ਹੈਲਪ ਕੀਤੀ ਉਸ ਟਾਈਮ। ਵਧੀਆ ਇਹਨਾਂ ਦੀ ਯਾਨੀ ਕਿ ਜਿਹੜੀ ਉਹਨਾਂ ਨੇ ਦੇਖਭਾਲ ਕਰਨ ਤੋਂ ਬਾਅਦ ਇਸ ਘਰ ਦੇ ਵਿੱਚ ਮੈਨੂੰ ਲੱਗਦਾ ਇੱਥੇ ਖੜ ਕੇ ਫੋਟੋ ਖਿੱਚੀ ਹੋਈ ਹੈ ਨਾ। ਹਨਾ? ਨਹੀਂ ਇਹਦੀ ਨਹੀਂ ਤਸਵੀਰ ਹੈਗੀ ਇਸ ਘਰ ਦੀ। ਦਰਵਾਜ਼ੇ ਦੀ ਹੈ ਜੀ, ਇਹ ਦਰਵਾਜ਼ੇ ਦੀ। ਹਾਂ ਇਸੇ ਦਰਵਾਜ਼ੇ ਦੀ ਹੋਈ ਹੈ। ਇਹ ਲਿਖਿਆ ਹੋਇਆ ਸਾਰਾ ਕਿ ਅੱਛਾ, ਇੱਥੋਂ ਦਾ ਐਡਰੈਸ ਵੀ ਹੈ। ਐਸਸੀ BSNL ਤੋਂ ਰਿਟਾਇਰ ਹੋਏ ਆ ਸਰ। ਹਾਂਜੀ, ਹਾਊਸ ਹਾਊਸ ਨੰਬਰ ਨਹੀਂ ਲਿਖਿਆ ਹੈਗਾ। ਹਾਂਜੀ ਖਿੱਚਦੇ ਖਿੱਚਦੇ 6 ਸਾਲ ਪਹਿਲਾਂ ਦੀ ਇਹ ਹੈਗੀ ਹੈ ਜੀ। ਆ ਦੇਖੋ 6 year ago, ਮਤਲਬ 7 ਸਾਲ ਪਹਿਲਾਂ ਦੀ ਉਹ ਵੀਡੀਓ ਹੈ ਜਿਹੜੀ 2014 ਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਰੈਸਕਿਊ ਕੀਤਾ ਸੀ ਮੋਹਾਲੀ ਤੋਂ। ਤੇ 6 ਸਾਲ ਬਾਅਦ ਕਰੀਬ ਫਿਰ ਇਹ ਬਿਲਕੁਲ ਜਦੋਂ ਤੰਦਰੁਸਤ ਹੋ ਗਏ ਸੀ, ਠੀਕ ਹੋ ਗਏ ਸੀ। ਆ ਦੇਖੋ ਭੈਣ ਉਸ ਟਾਈਮ ਬਿਲਕੁਲ ਤੰਦਰੁਸਤ ਸੀਗੇ। ਵੀਰਾ ਵੀ ਇਹਨਾਂ ਦਾ, ਬ੍ਰਦਰ ਵੀ ਇਹਨਾਂ ਦੇ, ਮਦਰ ਵੀ, ਇਹ ਵੀ, ਅੰਕਲ ਵੀ ਬਿਲਕੁਲ ਠੀਕ ਹੋ ਗਏ ਸੀ। ਤੇ ਇਹ ਇਹਨਾਂ ਨੂੰ ਛੱਡ ਕੇ ਗਏ ਸੀ ਉਸ ਟਾਈਮ ਸਰਦਾਰ ਸ਼ਮਸ਼ੇਰ ਸਿੰਘ ਜੀ, ਹੈ ਨਾ। ਤੇ ਸਾਨੂੰ ਇੱਥੇ ਹੁਣ ਆਉਣ ਤੋਂ ਬਾਅਦ ਇਹ ਜਾਣਕਾਰੀ ਮਿਲੀ ਸਾਨੂੰ, ਗੁਆਂਢੀਆਂ ਨੇ, ਵੀਰੇ ਨੇ ਦੱਸਿਆ ਵੀ ਇਹਨਾਂ ਦੀ ਵੀਡੀਓ ਵੀ ਇੱਕ ਵਾਇਰਲ ਹੋਈ ਸੀ 7 ਸਾਲ ਪਹਿਲਾਂ। ਜਦੋਂ ਅਸੀਂ ਉਹ ਦੇਖੀ ਤਾਂ ਪਤਾ ਲੱਗਿਆ ਸਾਨੂੰ। ਤਾਂ ਅੱਜ ਅਸੀਂ ਇਸ ਪਰਿਵਾਰ ਦੀ ਹੈਲਪ ਲਈ ਇੱਥੇ ਪਹੁੰਚੇ ਆ। ਇੱਥੇ ਲੋਕਲ ਥਾਣੇ ਤੋਂ ਚੌਂਕੀ ਇੰਚਾਰਜ ਵੀ ਬਾਈ ਜੀ ਹੁਣੀ ਸਾਡੇ ਕੋਲ ਆਏ ਨੇ। ਇਹਨਾਂ ਨੂੰ ਵੀ ਅਸੀਂ ਇਨਫੋਰਮ ਕੀਤਾ ਸੀ, ਕਿਉਂਕਿ ਸਾਡੇ ਸਿਸਟਮ ਨੂੰ ਸਾਡਾ ਦੱਸਣਾ ਇਨਫੋਰਮੇਸ਼ਨ, ਚਾਹੇ ਸਿਸਟਮ ਆਪਣੇ ਵੱਲੋਂ ਕੁਝ ਕਰ ਸਕੇ ਨਾ ਕਰ, ਅਸੀਂ ਆਪਣੇ ਵੱਲੋਂ ਸਾਡੀ ਜਿਹੜੀ ਜ਼ਿੰਮੇਵਾਰੀ ਬਣਦੀ ਅਸੀਂ ਆਪਣਾ ਫਰਜ਼ ਪੂਰਾ ਨਿਭਾਉਂਦੇ ਆ।
ਪੈਰਾਂ ਨੂੰ ਤਾਂ ਬਹੁਤ ਬਲੱਡ ਬੋਡੀਆ ਕੈਂਸਰ ਲੱਗਿਆ। ਅੱਛਾ ਜੀ, ਹਾਂਜੀ, ਇੰਦਰਜੀਤ ਸਿੰਘ ਤੁਹਾਡੇ ਬ੍ਰਦਰ ਸੀਗੇ? हाँ मेरे brother 26 थे सी 26 ਸੀ। और मैं मदर हाथ बोबा ले लिया हाथ ब्लड बोबा से हाथ अप बोबा लाख दो बोबा ब्रेन लाख दो बोबिया आई लाख दो बोबिया ब्लड की इंजन कैंसर तो अमेरिका से उनका सब आदमी शिप पर लांदे ना यात्री है उतो पर लगा पैर में नाइटर दवाई लगू और ब्लड कैंसर पेशेंट ਬਲੱਡ कैंसर ਕੈਂਸਰ पेशेंट ਕੋਈ ਨਾ ਭੈਣੇ, ਕੋਈ ਨਾ ਆਪਾਂ ਸਾਰਾ ਠੀਕ ਕਰਾਂਗੇ, ਟੈਨਸ਼ਨ। मैं फादर ना वो भी कैंसर पेशेंट बच्चे के ब्रेन हार्ट। ਹਾਂਜੀ ਅੰਕਲ ਕੀ ਕਹਿੰਦੇ ਜੀ ਇਹ ਵੀਰੇ ਹੁਣੀ? ਹਾਂਜੀ ਕੀ ਕਹਿੰਦੇ ਬਾਈ? ਤੁਸੀਂ ਇਹਨਾਂ ਦੇ ਨਾਲ ਚਲੇ ਜਾਓ, ਤੁਹਾਡੇ ਨਾਲ ਥੋੜੀ ਹੈਲਪ ਕਰਨਗੇ, ਤੁਹਾਡੀ ਜਿਹੜਾ ਸੁਧਾਰ ਆ ਜੋ ਸਾਰੀ ਸਿਹਤ ਨਹੀਂ ਜ਼ਿਆਦਾ ਸਿਹਤ ਬਹੁਤ ਪਤਾ ਗੱਲ ਕਿਸੇ ਦਾ ਬਾਪੂ ਜੀ ਕੱਪੜੇ ਦੇਖੋ ਤੁਸੀਂ, ਇਹ ਦੇਖੋ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਰਹੋਗੇ। ਬਾਪੂ ਜੀ ਤੁਸੀਂ ਮੇਰੀ ਸੁਣੋ, ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਦਾ ਨੰਬਰ ਦੇ ਦਿਓ, ਆਪਾਂ ਉਹਨਾਂ ਨੂੰ ਕਾਲ ਕਰ ਲੈਂਦੇ ਆ। ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਅਸੀਂ ਫੋਨ ਕਰਕੇ ਸੱਦ ਲੈਂਦੇ ਆ, ਤੁਸੀਂ ਐ ਨਾ ਕਰੋ, ਘਬਰਾਓ ਨਾ, ਤੁਹਾਡਾ ਅਸੀਂ ਭਲਾ ਚਾਹੁੰਦੇ। ਅਮਨਦੀਪ ਭੈਣੇ ਆ ਜਾ, ਆਪਾਂ ਦਾਦੇ ਦੇ ਘਰ ਜਾਣਾ। ਦੇਖੋ ਜ਼ਬਰਦਸਤੀ ਤੋਂ ਨਹੀਂ ਜ਼ਬਰਦਸਤੀ ਕੋਈ ਨਹੀਂ ਕਰ ਰਹੇ, ਜ਼ਬਰਦਸਤੀ ਨਹੀਂ, ਅਸੀਂ ਤੁਹਾਡੀ ਮਦਦ ਕਰਨ ਆਏ ਆ। ਜੇ ਤੁਹਾਨੂੰ ਇਸ ਟਾਈਮ ਨਹੀਂ ਸਮਝ ਆ ਰਹੀ, ਅਸੀਂ ਜ਼ਬਰਦਸਤੀ ਵੀ ਕਰਾਂਗੇ। ਤੁਸੀਂ ਤੁਹਾਡੇ ਪੁੱਤ ਆ, ਆਪਣੇ ਬਾਪ ਨੂੰ ਕਈ ਵਾਰੀ ਜ਼ਬਰਦਸਤੀ ਵੀ ਸਮਝਾਉਣਾ ਪੈਂਦਾ, ਤੁਸੀਂ ਸਾਡੇ ਪਿਓ ਆ। ਅੱਜ ਤੋਂ ਜਿਹੜੀ ਵੀਰ ਜੀ ਪੁਰਾਣੀ ਵੀਡੀਓ ਆ ਨਾ, ਦਿਖਾਇਓ ਉਹਨਾਂ ਨੂੰ ਪੁਰਾਣੀ ਵੀਡੀਓ ਬਾਈ ਜੀ ਹੁਣ। ਕਿੱਥੋਂ ਗਏ ਫੋਨ ਦੂਜਾ? ਪਤਾ ਨਹੀਂ ਕੀ ਕਰੀ ਜਾਂਦਾ, ਨਹੀਂ ਹੈਗਾ, ਮੈਂ ਫੜਾਤਾ ਸੀ ਤੁਹਾਨੂੰ। ਤੇਰੇ ਫੋਨ ਤੇਰੇ ਕੋਲੇ WhatsApp ਵਾਲਾ ਬੋਲ ਪਾ ਯਾਰ ਬਾਈ। ਆ ਦੇਖੋ ਜੀ, ਇਹਨਾਂ ਦੀ ਨਾ ਪੁਰਾਣੀ ਇੱਕ ਵੀਡੀਓ ਆ, ਅੱਜ ਤੋਂ 7 ਸਾਲ ਪਹਿਲਾਂ ਇਹਨਾਂ ਨੂੰ ਰੈਸਕਿਊ ਕੀਤਾ ਸੀ। ਉਸ ਟਾਈਮ ਵੀ ਪੁਲਿਸ ਨੇ ਯਾਨੀ ਕਿ ਸਾਰਾ ਨਾਲ ਲਾ ਕੇ ਆਪ ਇਹ ਕਰਵਾਇਆ ਸੀ। ਮਹਾਲੀ ਇਹਨਾਂ ਦੀ ਕੋਠੀ ਸੀ, ਆ ਸਾਰੀ ਪੁਲਿਸ ਆਈ ਉਸ ਟਾਈਮ। ਇਹਨਾਂ ਦੇ ਆ ਵਾਈਫ ਸੀਗੀ ਔਰ ਮਰ ਗਏ ਵਿਚਾਰੇ। ਇਹਨਾਂ ਦਾ ਬੇਟਾ ਵੀ ਇੱਥੇ ਮਰ ਗਿਆ, 2 ਦਿਨ ਅੰਦਰ ਹੀ ਪਿਆ ਰਿਹਾ ਡੈਥ ਤੋਂ ਬਾਅਦ। ਪਿੱਛੇ ਕਰ ਲਓ ਜੀ ਇਹਨੂੰ, ਮਾੜਾ ਜਿਹਾ ਪਿੱਛੇ ਕਰ ਲਓ ਜੀ। ਹਾਂ ਅਮਨਦੀਪ ਆ ਜਾ ਭੈਣੇ ਤੂੰ, ਆਪਾਂ ਦਾਦਾ ਜੀ ਦੇ ਪਿੰਡ ਜਾਣਾ ਵਾ ਅੱਜ, ਦਾਦਾ ਜੀ ਦੇ ਪਿੰਡ। चलो अरे पापा लॉक के आ जाओ, ਲੌਕ ਲਾ ਕੇ ਆ ਜਾਓ ਪਾਪਾ, ਆ ਜਾਓ ਪਾਪਾ, ਲੌਕ ਲਾ ਕੇ। ਪਾਪਾ ਜੀ ਨਹੀਂ ਮੇਰੇ, ਆ ਜਾਓ, लॉक ਲੌਕ ਲਾ ਦਿਓ, ਲੌਕ ਲਾ ਦਿਓ ਪਾਪਾ ਜੀ। ਹਾਂ ਉਦੋਂ ਵੀ ਪੁਲਿਸ ਨੇ ਬਹੁਤ ਜ਼ਬਰਦਸਤੀ ਕਰਕੇ ਇਹਨਾਂ ਨੂੰ ਮੰਨ ਲਓ ਅੰਦਰੋਂ ਰੈਸਕਿਊ ਕੀਤਾ ਸੀ, ਗੱਡੀ 'ਚ ਬਿਠਾਇਆ ਸੀ। ਆ ਦੇਖੋ ਬਾਪੂ ਜੀ, ਐ ਨਾ ਖਿੱਚੋ, ਖਿੱਚੋ ਨਾ, ਖੜ ਜਾਓ, ਆਰਾਮ ਨਾਲ ਖੜੋ, ਆਪਾਂ ਗੱਲ ਕਰਦੇ ਹਾਂ, ਆਰਾਮ ਨਾਲ ਗੱਲ ਕਰਦੇ ਆਪਾਂ। ਕਿਉਂ ਘਬਰਾਉਂਦੇ ਤੁਸੀਂ? ਬਾਪੂ ਜੀ ਘਬਰਾ ਕੇ ਰਹੇ ਹੋ ਤੁਸੀਂ, ਘਬਰਾਉਣਾ ਨਹੀਂਗਾ। ਤੁਹਾਨੂੰ ਐ ਕਰਕੇ ਤੁਸੀਂ ਸਮਝ ਕਿਉਂ ਨਹੀਂ ਰਹੇ? ਆ ਫੋਨ ਚੱਕੀ ਚੱਲ ਮੜੇ ਜੇ, ਕੋਈ ਨਾ ਕੋਈ ਆਈ ਜਾਂਦੇ ਆ। ਨੀਨੂ ਨੀਨੂ ਆ ਜਾ ਤੂੰ। ਆਪਾਂ ਦਾਦਾ ਜੀ ਦੇ ਪਿੰਡ ਜਾਣਾ, ਆਪਾਂ ਦਾਦਾ ਜੀ। ਬਾਪੂ ਜੀ ਨਹੀਂ ਕਿਸੇ ਮੇਰੀ ਗੱਲ ਨਹੀਂ ਸੁਣ, ਜਾਣਾ। ਪਿਤਾ ਜੀ ਨੀਨੂ ਪਾਪਾ ਜੀ ਨਹੀਂ ਮੇਰੇ, ਤੁਸੀਂ ਮੇਰੇ ਪਾਪਾ ਜੀ ਨਹੀਂ। ਸਮਝਾਇਓ एनिवर्सरी है ना पापा के साथ में जाना पैंदा है ना, ਹਾਂ ਜਾਣਾ ਪੈਂਦਾ। बर्थडे बेटे हो जेठे बेटे ਆ और ਜਾਓ। जेठा ਬਾਪੂ ਨਹੀਂ ਮੇਰਾ, हरिद्वार ਬਾਪੂ ਨਹੀਂ ਮੇਰਾ, दादा ਬਾਪੂ ਨਹੀਂ ਮੇਰਾ, ਬਾਪੂ ਜੀ ਨਹੀਂ ਮੇਰੇ। कैसे ਚਲੋ ਆ ਜਾਓ, ਗੱਡੀ 'ਚ ਬੈਠੀ ਆਪਾਂ, ਚਲੋ ਚਲੋ ਨਹੀਂ ਬਾਪੂ। ਐਵੇਂ ਬੈਠੀ ਆ ਜਾਓ, ਆ ਜਾਓ, ਤੁਸੀਂ ਕਹੋ ਅਮਨਦੀਪ ਭੈਣੇ, ਤੁਸੀਂ ਕਹੋ। ਨਹੀਂ ਨੀਨੂ ਆ ਜਾ। ਚਲੋ ਕਹੋ ਤੁਸੀਂ, ਪਾਪਾ ਨੂੰ ਸਮਝਾਓ, ਪਾਪਾ ਜੀ ਨੂੰ ਸਮਝਾਓ ਮਾੜਾ ਜਿਹਾ, ਨੀਨੂ ਪਾਪਾ ਜੀ ਨੂੰ ਸਮਝਾਓ ਕਿ ਪਾਪਾ ਜੀ ਆਪਾਂ ਜਾਣਾ। ਦਾਦਾ नहीं जाना ਘੂਰ ਰਹੇ ਨੇ, ਘੂਰਨਾ ਨਹੀਂ ਪਾਪਾ ਜੀ, ਘੂਰਨਾ ਨਹੀਂ। ਅਮਨਦੀਪ ਭੈਣ ਨੂੰ ਘੂਰਨਾ ਨਹੀਂਗਾ। ਨਾ ਚੰਗਾ ਲੱਗੇ ਕੱਲ ਆਪਾਂ ਵਾਪਸ ਆ ਜਾਵਾਂਗੇ। ਨਹੀਂ आज जाएंगे कल आ जाएंगे वापस। ਨਹੀਂ ਆ ਜਾ ਬੇਟਾ, ਆ ਜਾ। ਆਪਾਂ ਮੁੜ ਆਵਾਂਗੇ, ਮੁੜ ਆਵਾਂਗੇ, ਮੁੜ ਆਵਾਂਗੇ ਬਾਪੂ, ਆਪਾਂ ਮੁੜ ਆਵਾਂਗੇ। ਐ ਨਾ ਕਰ ਬਾਪੂ, ਆ ਜਾ, ਨਹੀਂ ਲੋਕ ਲਾਓ। ਬਾਪੂ ਨਹੀਂ ਮੇਰਾ, ਮੇਰਾ ਬਾਪੂ ਨਹੀਂ ਮੇਰਾ, ਮੇਰਾ ਬਾਪੂ ਜੀ ਨਹੀਂ, ਨਹੀਂ ਬਾਪੂ ਜੀ ਨਹੀਂ ਮੇਰੇ, ਬਾਪੂ ਜੀ ਨਹੀਂ ਮੇਰੇ, ਮੈਂ ਜਾਣਾ ਹੀ ਨਹੀਂ ਹੈ, ਬਾਪੂ ਜੀ ਨਹੀਂ ਮੇਰੇ, ਨਹੀਂ ਜਾਣਾ ਮੈਂ। ਬਾਪੂ ਜੀ ਫਿਰ ਨੰਬਰ ਦੇ ਦਿਓ ਆਪਣੇ ਕਿਸੇ ਰਿਸ਼ਤੇਦਾਰ ਨਹੀਂ ਦਾ, ਕੋਈ ਨੰਬਰ ਨਹੀਂ ਹੈ। ਮੈਂ ਉਹਨਾਂ ਨੂੰ ਕਾਲ ਕਰਕੇ ਅਸੀਂ ਗੱਲ ਜਾ ਕਰ। ਬਾਬਾ ਜਾ, ਗੈਟ ਆਊਟ ਨਾਓ। ਬਾਪੂ ਜੀ ਨਹੀਂ ਮੇਰੇ, ਮੇਰੇ ਬਾਪੂ ਜੀ ਨਹੀਂ, ਪਲੀਜ਼ ਗੈਟ ਆਊਟ। ਬਾਪੂ ਜੀ ਨਹੀਂ ਮੇਰੇ। ਓ ਆਰ ਇਡੀਅਟ ਮੈਨ, ਚਲੋ ਗੈਟ ਆਊਟ। ਗੱਲ ਤਾਂ ਸਮਝੋ ਇਸ ਗੱਲ ਨੂੰ, ਅਸੀਂ ਤੇਰੇ ਪੁੱਤ ਨਹੀਂ ਬਾਪੂ, ਯੂ ਪਲੀਜ਼ ਗੋ ਆਊਟ। ਬਾਪੂ ਜੀ ਨਹੀਂ ਅਸੀਂ ਤੇਰੇ ਬਾਪੂ ਜੀ ਨਹੀਂ, ਕੋਈ ਨਾ ਕੋਈ ਨਹੀਂ ਬਾਪੂ ਜੀ ਨਹੀਂ ਅਸੀਂ, ਬਾਪ ਤੂੰ ਮੇਰਾ ਬਾਪੂ ਜੀ ਅਸੀਂ ਤੇਰੇ ਨਹੀਂ, ਬਾਪੂ ਜੀ ਅਸੀਂ ਤੇਰੇ ਪੁੱਤ ਆ, ਅਸੀਂ ਤੇਰੇ ਪੁੱਤ ਆ। ਨੀਨੂ ਭੈਣੇ ਰੁਕ ਜਾ, ਕੋਈ ਨਾ ਰੁਕ। ਨੀਨੂ ਅੰਦਰ ਆ ਜਾ। ਨਹੀਂ ਬਾਪੂ ਉਹਨੂੰ ਵਿਚਾਰੀ ਨੂੰ, ਉਹਨੂੰ ਐ ਨਾ ਕਰ, ਬਾਪੂ ਨਹੀਂ ਮੇਰਾ, ਬਾਪੂ ਜੀ ਨਹੀਂ ਮੇਰੇ, ਬਾਪੂ ਜੀ ਨਹੀਂ ਮੇਰੇ। ਦੇਖੋ ਇੱਥੇ ਪੁਲਿਸ ਪ੍ਰਸ਼ਾਸਨ ਵੀ ਆ ਗਿਆ, ਸਾਰਾ ਮਹੱਲਾ ਆ ਗਿਆ, ਤੁਸੀਂ ਸਾਡੇ ਸਾਰਿਆਂ ਦੇ ਆਖੇ ਨਹੀਂ ਲੱਗੇ। ਨਾਲ ਹੀ ਜਾਣਾ ਵਾ, ਹਾਂਜੀ ਇਹਨਾਂ ਨੇ ਵੀ ਨਾਲ ਜਾਣਾ। ਨਹੀਂ ਜਾਓ ਤੁਸੀਂ, ਅਸੀਂ ਵੀ ਨਾਲ ਜਾਣਾ, ਬਾਬਾ ਜੀ ਵੀ ਜਾਣਾ। ਨਹੀਂ ਤੁਸੀਂ ਹਾਂ ਚੱਲੀਏ ਅਮਨਦੀਪ ਭੈਣੇ, ਆ ਭੈਣੇ ਅਮਨਦੀਪ ਨੂੰ ਲੈ ਚਲੋ ਗੱਡੀ ਕੋਲੇ। ਹਾਂ ਦੇਖੋ ਬਾਪੂ ਜੀ ਨਹੀਂ, ਬਾਪੂ ਜੀ, ਬਾਪੂ ਜੀ, ਤੁਹਾਨੂੰ ਛੱਡ ਦਾਂਗੇ ਨਾ। ਬਾਪੂ ਜੀ ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ। ਮੈਂ ਭੈਣੇ ਲੈ ਕੇ ਜਾਓ ਅਮਨਦੀਪ, ਨਹੀਂ ਬਿਲਕੁਲ ਭੈਣੇ
ਦੇਖ ਜਾ ਬਰਦਰ ਮੈਂ ਕਹਿ ਦਿੰਦਾ ਮਾੜਾ ਜਿਹਾ ਉਧਰ ਨੂੰ ਲੈ ਚੱਲ ਚੱਲ ਮੀਨਾ ਮਾੜਾ ਜਿਹਾ ਕਿਆ ਗੱਲ ਸੁਣ ਪਾਪਾ ਜੀ ਰਾਤ ਨੂੰ ਤੁਹਾਨੂੰ ਤੇ ਮੀਨਾ ਨਹੀਂ ਛੱਡ ਦਾਂਗੇ ਪਾਪਾ ਜੀ ਇਹਨਾਂ ਨਾਲ ਨਾ ਜਾਓ ਮੇਰੇ ਨਾਲ ਆ ਜਾਓ ਨਹੀਂ ਮੈਂ ਤੁਹਾਡੀ ਧੀਆਂ ਅਮੀਨਾ ਵਰਗੀ ਆ ਪਾਪਾ ਜੀ ਅਮਨਦੀਪ ਭੈਣੇ ਆ ਜਾ ਉੱਥੇ ਮੀਨਾ ਭੈਣੇ ਉੱਥੇ ਚੱਲੋ ਸਾਹਮਣੇ ਗੱਡੀ 'ਚ ਬੈਠਦੇ ਆ ਚੱਲ ਆਜੋ ਉੱਥੇ ਗੱਡੀ 'ਚ ਬੈਠ ਉਹ ਸਾਹਮਣੇ ਚੱਲ ਭੈਣੇ ਲੈ ਕੇ ਜਾਓ ਗੱਡੀ ਕੋਲੇ ਨਾ ਬਾਬਾ ਜੀ ਹਾਂ ਆ ਜਾਓ ਗੱਡੀ 'ਚ ਚਲੋ ਗੱਡੀ 'ਚ ਚਲੋ ਗੱਡੀ 'ਚ ਬੈਠੋ ਚਲੋ ਆ ਜਾਓ ਆ ਜਾਣਾ ਉਹਨਾਂ ਨੂੰ ਵੀ ਵੜਿਆ ਕੇ ਲਿਆਵਾਂਗੇ ਆਪਾਂ ਭੈਣੇ ਲਿਆਵਾਂਗੇ ਵੜਿਆ ਕੇ ਆਪਾਂ ਹੁਣ ਆਂਟੀ ਤੁਸੀਂ ਮਾੜਾ ਕਰਿਓ ਨਾਲ ਕਰਿਓ ਮਾੜਾ ਇਹਨਾਂ ਦੀ ਕਾਉਂਸਲਿੰਗ ਕਰਿਓ ਆਂਟੀ ਮਾੜੀ ਸਤਿ ਸ਼੍ਰੀ ਅਕਾਲ ਵੀਰੇ ਥੈਂਕ ਯੂ ਵੀਰੇ ਥੈਂਕ ਯੂ ਅੰਕਲ ਆ ਜਾਓ ਪਾਪਾ ਜੀ ਉਹ ਕੋਠੀ ਆ ਆ ਸਾਹਮਣੇ ਘਰ ਇਹਨਾਂ ਦਾ ਸਾਰੇ ਆਂਢ ਗੁਆਂਢ ਦੇ ਲੋਕ ਖੜੇ ਨੇ ਅੰਕਲ ਸਾਰੇ ਤੁਹਾਡੀ ਹੈਲਪ ਲਈ ਆਏ ਨੇ ਇੱਥੇ ਸਾਰੇ ਹੈਲਪ ਕਰਨਾ ਚਾਹੁੰਦੇ ਨੇ ਤੁਹਾਨੂੰ ਛੱਡ ਜਾਗੀ ਉਹ ਸਾਹਮਣੇ ਕੋਠੀ ਮੇਰੀ ਇੱਧਰ ਦੀ ਆਓ ਜੀ ਇੱਧਰ ਦੀ ਭੈਣੇ ਸਾਫ ਥਾਂ ਤੋਂ ਦੀ ਡਿੱਗ ਨਾ ਪੈਣ ਬਾਪੂ ਜੀ ਅਮਨ ਦੀ ਭੈਣੇ ਮੈਨੂੰ ਭੈਣੇ ਇੱਥੇ ਆ ਜਾ ਭੈਣੇ ਆ ਜਾ ਮੈਨੂੰ ਆ ਜਾ ਨਹੀਂ ਨਾ ਪਾਪਾ ਨੂੰ ਵੀ ਸਗੋਂ ਕਹਿ ਕੇ ਰਾਤ ਨੂੰ ਛੱਡ ਜਾਾਂਗੇ ਸ਼ਾਮ ਨੂੰ ਮੁੰਡਿਆਂ ਨਾਲ ਆਪਾਂ ਮੱਥਾ ਟੇਕ ਕੇ ਅੰਕਲ ਬਿਲਕੁਲ ਨਹੀਂ ਆਓ ਯਾਰ ਅੰਕਲ ਐਵੇਂ ਨਾ ਕੋਠੀ ਆ ਅੰਕਲ ਐ ਨਾ ਕਰੋ ਅੰਕਲ ਇਦਾਂ ਨਹੀਂ ਕਰੀਦਾ ਹੁੰਦਾ ਕੋਠੀ ਮੇਰੀ ਆ ਅੰਕਲ ਖਿੱਚੋ ਨਾ ਆ ਮੇਰੇ 9 ਵਜੇ ਆ ਦੇਖੋ ਅੰਕਲ ਨਹੀਂ ਨਾ ਪਾਸੇ ਆ ਜਾਓ ਆ ਜਾਓ ਫਿਰ ਆ ਜਾਓ ਅੰਕਲ ਆ ਜਾਓ ਬਾਪੂ ਨਹੀਂ ਮੇਰਾ ਆ ਜਾ ਮੇਰਾ ਬਾਪੂ ਓਏ ਆ ਜਾ ਮੇਰਾ ਬਾਪੂ ਓਏ ਆ ਜਾ ਬਾਪੂ ਆ ਜਾਓ ਮੇਰਾ ਬਾਪੂ ਆ ਜਾਓ ਦੇਖੋ ਤੁਹਾਡੇ ਸਾਹਮਣੇ ਮੇਰੇ ਖਿੱਚ ਰਹੇ ਨੇ ਖਿੱਚ ਨਹੀਂ ਰਹੇ ਅੰਕਲ ਤੁਸੀਂ ਆਪ ਆ ਜਾਓ ਅੰਕਲ ਨਹੀਂ ਮੇਰਾ ਬਾਪੂ ਨਹੀਂਗਾ ਮੇਰਾ ਬਾਪੂ ਨਹੀਂ ਇਹਨਾਂ ਦੀ ਕਸਟਡੀ ਦੇ ਵਿੱਚ ਤੁਹਾਡੀ ਕੋਠੀ ਲੌਕ ਕਰਾਂਗੇ ਕੋਈ ਕੋਠੀ ਜੋ ਤੁਹਾਡੀ ਜੋ ਸਮਾਨ ਨਹੀਂ ਚੱਕੂਗਾ ਸਮਾਨ ਨਹੀਂ ਕੋਈ ਵੀ ਚੱਕੂਗਾ ਪ੍ਰਸ਼ਾਸਨ ਤੁਹਾਡੇ ਘਰ ਦੀ ਜ਼ਿੰਮੇਵਾਰੀ ਲੈਂਦਾ ਅੰਕਲ ਬਾਲੀ ਹਾਲਤ ਮਾੜੀ ਆ ਅੰਦਰ ਸਾਰੇ ਟਾਇਲਟ ਭਰੀ ਪਈ ਆ ਅੰਕਲ ਕੋਠੀ ਨੂੰ ਸਾਫ਼ ਕਰ ਦਾਂਗੇ ਨਹਾ ਧੋ ਕੇ ਫਿਰ ਆ ਜਿਓ ਅੰਕਲ ਨਹੀਂ ਮੇਰੇ ਬਾਪੂ ਨਹੀਂ ਮੇਰਾ ਅੰਕਲ ਸਾਰਾ ਮਹੱਲਾ ਤੁਹਾਡੀਆਂ ਮਿਹਨਤਾਂ ਕਰ ਰਿਹਾ ਤੁਹਾਡਾ ਸਾਰਾ ਮਹੱਲਾ ਤੁਹਾਡੀਆਂ ਮਿਹਨਤਾਂ ਕਰ ਰਿਹਾ ਬਾਬਾ ਅੰਕਲ ਨਹੀਂ ਮੇਰੇ ਅੰਕਲ ਨਹੀਂ ਮੇਰੇ ਅੰਕਲ ਜੀ ਨਹੀਂ ਮੇਰੇ ਬਾਪੂ ਜੀ ਨਹੀਂ ਮੇਰੇ ਆ ਜਾ ਬੇਟਾ ਉਹਦੇ ਲੈ ਮੈਨੂੰ ਪੈਣਾ ਚੱਲ ਆ ਗਿਆ ਮੈਂ ਉੱਥੇ ਚੱਲੀਏ ਕੋਈ ਨਹੀਂ ਜਾਂਦਾ ਅੰਦਰ ਅਸੀਂ ਖੜੇ ਆ ਇੱਥੇ ਖੜੇ ਨੇ ਘਬਰਾਓ ਨਾ ਮੇਰੀ ਬੇਟੀ ਨੂੰ ਕਿਤੇ ਨਹੀਂ ਲੈ ਕੇ ਜਾਂਦੇ ਅਸੀਂ ਇਹ ਇੱਥੇ ਖੜੇ ਨੇ ਪਾਪਾ ਜੀ ਲੈ ਕੇ ਦੇਖੋ ਪਾਪਾ ਜੀ ਆਪਾਂ ਪੁਲਿਸ ਜਵਾ ਆਪਾਂ ਤੁਹਾਡੇ ਨਾਲ ਆ ਇਹ ਵੀ ਭੈਣ ਪੁਲਿਸ ਚ ਆ ਆਪਾਂ ਤੁਹਾਡੇ ਪੁਲਿਸ ਜਵਾ ਆਪਾਂ ਤੁਹਾਡੇ ਨਾਲ ਆ ਆਪਾਂ ਤੁਹਾਡੇ ਨਾਲ ਆ ਘਬਰਾ ਨਾ ਬਾਪੂ ਘਬਰਾ ਨਾ ਮੈਂ ਤੁਹਾਨੂੰ ਲੈ ਕੇ ਆਉਂਗੀ ਪਾਪਾ ਜੀ ਆਪਣੀ ਲੈਟਰ ਪੈਡ ਕੱਢਿਓ ਕਾਕਾ ਆਪਾਂ ਤੁਹਾਨੂੰ ਲੈ ਕੇ ਆਵਾਂਗੀ ਰਾਤ ਨੂੰ ਤੁਸੀਂ ਆ ਜਾਓ ਬਾਪੂ ਆ ਜਾਓ ਬਾਪੂ ਮੇਰੀ ਬੇਟੀ ਨੂੰ ਮੈਂ ਕਿੱਥੇ ਨਹੀਂ ਇੱਥੇ ਹੀ ਆ ਤੁਹਾਡੇ ਨਾਲ ਹੀ ਜਾਊਗੀ ਉਹ ਕੱਲੀ ਨਹੀਂ ਜਾਣਾ ਤੁਹਾਡੇ ਨਾਲ ਹੀ ਜਾਊਗੀ ਤੁਹਾਡੇ ਨਾਲ ਹੀ ਰਹੂਗੀ ਬਾਪੂ ਸਤਿ ਸ਼੍ਰੀ ਅਕਾਲ ਮੇਰਾ ਨੰਬਰ ਹੈ ਅੰਕਲ ਠੀਕ ਹੈ ਤੁਹਾਡੇ ਹਿਸਾਬ ਨਾਲ ਇਹ ਸੇਵਾ ਬਹੁਤ ਵਧੀਆ ਜੀ ਮੈਂ ਕਹਿੰਦਾ ਜੀ ਅਸੀਂ ਤਾਂ ਦੇਖ ਕੇ ਮੈਨੂੰ ਤਾਂ ਇਹਦਾ ਵੀ ਨਹੀਂ ਪਤਾ ਵੀ ਬੇਟੀ ਅੰਦਰ ਇਹਨਾਂ ਦੀ ਇਹਨਾਂ ਨੂੰ ਗੱਲਾਂ ਨੂੰ ਦੇਖ ਦੇਖਦੇ ਜੀ ਦੇਖ ਕੇ ਨਾ ਰੂਹ ਆਉਂਦਾ ਬਾਬਾ ਜੀ ਆਪਣੇ ਭਰਾ ਨੇ ਬਾਪੂ ਤੇਰੇ ਪੁੱਤਾਂ ਤੇਰੇ ਪੁੱਤ ਪਾਪਾ ਜੀ ਤੇਰੇ ਪੋਤਾਂ ਬਾਪੂ ਤੇਰੇ ਪੋਤਾਂ ਬਾਪੂ ਜੀ ਤੇਰੇ ਪੋਤਾਂ ਤੁਹਾਡੇ ਪੋਤਾਂ ਫੜੀ ਵੀਰੇ ਉਧਰਲੀ ਬਾਹ ਬਾਪੂ ਜੀ ਤੁਹਾਡੇ ਪੋਤਾਂ ਬਾਪੂ ਤੁਹਾਡੇ ਪੋਤਾਂ ਬਾਪੂ ਤੁਹਾਡੇ ਬੇਟੇ ਆ ਅਸੀਂ ਤੁਹਾਡੇ ਬੇਟੇ ਆ ਬਾਪੂ ਜੀ ਤੁਹਾਡੇ ਬੇਟੇ ਆ ਅਸੀਂ ਤੁਹਾਡੇ ਬੇਟੇ ਆ ਬਾਪੂ ਜੀ ਤੁਹਾਡੇ ਬੇਟੇ ਆ ਬਾਪੂ ਨਹਾ ਧੋ ਕੇ ਆ ਜਿਓ ਬਾਪੂ ਜੀ ਬਹਿ ਜਾਓ ਨੀਨੂ ਕੋਈ ਬਹਿ ਜਾ ਦੇਖੋ ਭੈਣ ਬਹਿ ਗਈ ਉਹਦੇ ਚ ਚਲੋ ਬੈਠੋ ਬਾਪੂ ਜੀ ਬੈਠੋ ਕੋਈ ਨਾ ਚੱਕ ਲੈਂਦੇ ਪਾਪਾ ਸਵੇਰੇ ਤੁਹਾਨੂੰ ਲੈ ਕੇ ਆਵਾਂਗੇ ਜ਼ਿੰਮੇਵਾਰੀ ਪੁਲਿਸ ਜਵਾ ਬੈਠ ਜਾਓ ਬਾਪੂ ਜੀ ਬੈਠ ਜਾਓ ਮੇਰਾ ਬਾਪੂ ਨਹੀਂ ਬਹਿ ਜਾ ਬਾਪੂ ਵਿਚਾਲੇ ਬੈਠ ਚੱਲ ਆਪਾਂ ਪੁਲਿਸ ਜਵਾ ਬੈਠੋ ਆਰਾਮ ਨਾਲ ਬੈਠ ਜਾ ਬਾਪੂ ਬੈਠ ਜਾ ਬਾਪੂ ਮੈਂ ਨਹੀਂ ਬੈਠਣਾ ਉਹ ਮੈਂ ਨਹੀਂ ਬੈਠਣਾ ਨਾਲ ਆ ਅਫਸਰ ਸਾਹਿਬ ਓਏ ਬੱਡੇ ਆ ਦੇਖੋ ਜੀ ਹਮ ਜ਼ਬਰਦਸਤੀ ਕਰ ਰਹੇ हैं ਆ ਦੇਖੋ ਮੇਰਾ ਘਰ ਵੀ ਖੁੱਲਾ ਚੱਪਲਾਂ ਮੈਂ ਚੱਕਦਾ
ਪਾਪਾ ਚੱਪਲ ਮੈਂ ਜਾ ਕੇ ਫੜਾਉਣਾ ਲੈ ਕੇ ਆਵਾਂਗੀ ਤੁਹਾਨੂੰ ਟੈਨਸ਼ਨ ਨਹੀਂ ਲੈਣੀ ਆ ਫੜਾ ਦੇ ਚੱਪਲ ਵੀਰੇ ਮੈਂ ਬੰਦ ਕਰਕੇ ਆਉਂਦੀ ਆ ਕੱਲ ਮੈਂ ਪੁਲਿਸ ਵਾਲੀ ਆ ਤੇ ਮੈਂ ਤੁਹਾਡੇ ਘਰ ਦਾ ਧਿਆਨ ਰੱਖੂੰਗੀ ਟੈਨਸ਼ਨ ਨਹੀਂ ਲੈਣੀ ਤੁਹਾਨੂੰ ਕੱਲ ਨੂੰ ਮਿਲਣਾ ਆਉਂਗੀ ਤੇ ਲੈ ਕੇ ਆਉਂਗੀ ਬਹੁਤ ਵਧੀਆ ਵੀਰੇ ਰੋਜ਼ ਦੇ ਠੀਕ ਹੈ ਪਾਪਾ ਤੁਹਾਨੂੰ ਮੈਂ ਕੱਲ ਨੂੰ ਲੈ ਕੇ ਆਉਂਗੀ ਅਸੀਂ ਤੇਰੇ ਪੁੱਤ ਆ ਬਾਪੂ ਚੱਲਦਾ ਨਹੀਂ ਇਹ ਤੁਹਾਡੇ ਬੇਟੇ ਆ ਪਾਪਾ ਮੈਂ ਬੂਹਾ ਤੁਹਾਡਾ ਬੰਦ ਕਰ ਦਿੰਦੀ ਪਾਪਾ ਹਾਂ ਹਾਂ ਚਾਈਲਡ ਲੌਕ ਕਰ ਦੇ ਉਧਰ ਚਾਬੀ ਲਾ ਕੇ ਰੱਖੂੰਗੀ ਤੁਹਾਨੂੰ ਕੱਲ ਨੂੰ ਤੇ ਲੈ ਕੇ ਆਂਟੀ ਸ਼ੀਸ਼ਾ ਭੈਣੇ ਮੈਂ ਸ਼ੀਸ਼ਾ ਖੋਲਦਾ ਸ਼ੀਸ਼ਾ ਖੋਲ ਤੇ ਆ ਜਾ ਬਸ ਬਸ ਬਾਲਾ ਨਹੀਂ ਖੋਲਣਾ ਬਸ ਬਸ ਵੀਰੇ ਲੌਕ ਕਰਿਓ ਘਰ ਨੂੰ ਆ ਜਾਓ ਮੜਾ ਪੁਲਿਸ ਕਰਸ ਵੀਰ ਜੀ ਤੁਹਾਡੀ ਕਸਟਡੀ 'ਚ ਨਾ ਆਪਾਂ ਇੱਕ ਲੌਕ ਕਰ ਦਿੰਨੇ ਆ ਘਰ ਨੂੰ ਵੀਰੇ ਤਾਲਾ ਕੱਢਿਓ ਉਹ ਗੱਡੀ 'ਚ ਤਾਲਾ ਪਿਆ ਮੂਰੇ ਲੋਕ ਲੱਗਦਾ ਹੀ ਨਹੀਂ ਬਈ ਮੂਹਰੇ ਗੇਟ ਨੂੰ ਤਾਂ ਲੱਗ ਜੂ ਮੂਹਰੇ ਗੇਟ ਅੰਦਰ ਲਾ ਕੇ ਲੌਕ ਟੱਪੇ ਨਾਲ ਕੰਧ ਆਪਾਂ ਹੈਨਾ ਅੰਦਰਲੇ ਕੁੰਡੇ ਨੂੰ ਲੌਕ ਲਾ ਕੇ ਨਾ ਕੰਧ ਟੱਪੇ ਆਉਣੇ ਆ ਵੱਡਾ ਗੇਟ ਲਾ ਦਈਏ ਲੌਕ ਹਾਂਜੀ ਵੀਰੇ ਗੰਦ ਹੀ ਪਿਆ ਵੈਸੇ ਤਾਂ ਆਜੋ ਤੁਹਾਡੀ ਅਸੀਂ ਨਿਗਾਹ ਮਰਵਾ ਦਿੰਨੇ ਆ ਹੈ ਜੀ ਉੱਪਰੋਂ ਹਾਂ ਹਾਂ ਲਾ ਦਿੰਨੇ ਉੱਪਰੋਂ ਦੀ ਲੌਕ ਲਾ ਦਿੰਨੇ ਜੇ ਕਹੋ ਤਾਂ ਅੰਦਰੋਂ ਲੌਕ ਲਾ ਕੇ ਨਾ ਆਪਾਂ ਵੀਰੇ ਅਮਿਤ ਲੌਕ ਲਾ ਕੇ ਉੱਪਰੋਂ ਟੱਪਿਆ ਉਤਰੇ ਆਉਨੇ ਆ ਬੰਦਾ ਹਨਾ ਅੰਦਰੋਂ ਕੁੰਡੀਆਂ ਲਾ ਕੇ ਨਾ ਇਦਾਂ ਉਤਰੇ ਉਹ ਬੰਦਾ ਇੱਥੋਂ ਨਹੀਂ ਲਾ ਲਾਂਗੇ ਆਪਾਂ ਬੰਦੇ ਨੂੰ ਅੱਛਾ ਸਮਝ ਗਏ ਨਾ ਇੱਥੋਂ ਦੀ ਇਦਾਂ ਉਤਰ ਕੇ ਆ ਜਾਊਗਾ ਅੰਦਰੋਂ ਕੁੰਡੀ ਆਵਾਂ ਪਹਿਲਾਂ ਹਾਂ ਲੌਕ ਕਰ ਦਿੰਨੇ ਆਪਾਂ ਦੇਖੋ ਆਪਣੀ ਇਹ ਰਿਸਪੌਂਸਿਬਿਲਟੀ ਆ ਵੀਡੀਓ ਇਹ ਬਣਾ ਲਈਏ ਪਾਪਾ ਬੈਮੀ ਹੈ ਬਈ ਹਾਂ ਨਹੀਂ ਲੌਕ ਕਰਾਂਗੇ ਸਾਰਾ ਲੋਕ ਲਾ ਰਹੇ ਆ ਵੀਰ ਜੀ ਤੁਸੀਂ ਮਾੜੀ ਜੀ ਨਿਗਾਹ ਬਣ ਰਹੀ ਹੈ ਵੀਰੇ ਲਾਈਵ ਚੱਲ ਰਿਹਾ ਟੈਨਸ਼ਨ ਨਾ ਲਵੋ ਆ ਸਾਰਾ ਸਮਾਨ ਪਿਆ ਵੀਰੇ ਤੁਹਾਡੀ ਨੌਲੇਜ ਅਸੀਂ ਕਰਨਾ ਚਾਹੁੰਦੇ ਆ ਆ ਬਾਬਾ ਜੀ ਉਹਨਾਂ ਦੀਆਂ ਫੋਟੋਆਂ ਗੁਰੂਆਂ ਦੀਆਂ ਤਸਵੀਰਾਂ ਪਈਆਂ ਯਾਨੀ ਕਿ ਘਰ ਦੇ ਵਿੱਚ ਬਾਈ ਜੀ ਇਹੋ ਜੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਨਾ ਹੋਵੇ ਟੀਵੀ ਫਰਿੱਜਾਂ ਕੂਲਰ ਆ ਦੇਖੋ ਇਹਨਾਂ ਦਾ ਬੇਟੇ ਦੀ ਡੈਥ ਹੋ ਗਈ ਕਹਿੰਦੇ ਗਵਾਂਢੀ ਦੱਸਦੇ ਆ ਪਤਾ ਨਹੀਂ ਸੱਚ ਆ ਕਿ ਝੂਠਾ ਵੀ 2 ਦਿਨ ਅੰਦਰ ਹੀ ਪਿਆ ਰਿਹਾ 2 ਦਿਨਾਂ ਬਾਅਦ ਇਹਨਾਂ ਨੂੰ ਪਤਾ ਲੱਗਿਆ ਆ ਕਿਚਨ ਦੇਖੋ ਤੁਸੀਂ ਆ ਦੇਖੋ ਕਿ ਬਾਹਰੋਂ ਵੀਰੇ ਲੈ ਕੇ ਆਉਂਦੇ ਆ ਦੇਖੋ ਦਾਲ ਜੀ ਤੇ ਰੋਟੀ ਉੱਥੋਂ ਅੰਕਲ ਲੈ ਕੇ ਆਉਂਦੇ ਉਹ ਖਾਂਦੇ ਨੇ ਕੋਲ ਕੋਲੋਂ ਬਈ ਤੇ ਡਿੱਗ ਪੈਂਦਾ ਹੁਣ ਬਾਬਾ ਰਾਜ ਆ ਫ੍ਰਿਜ ਵੀ ਦੇਖੋ ਪਤਾ ਨਹੀਂ ਕਿੰਨੇ ਸਮੇਂ ਤੋਂ ਚਲਾਈ ਹੋਈ ਨਹੀਂ ਕਦੇ ਅੰਦਰ ਦੇਖੋ ਕੀ ਹਾਲ ਆ ਫ੍ਰਿਜ ਦੇ ਪਾਣੀ ਨਹੀਂ ਹੈ ਵੀਰੇ ਘਰੇ ਬਾਲਟੀ ਬਾਬਾ ਟਾਇਲਟਾਂ ਦੇਖੋ ਫਲਸ਼ਾਂ ਫੁੱਲ ਨੇ ਹੋਈਆਂ ਪਈਆਂ ਫੁੱਲ ਕੋਈ ਪੱਖਾ ਨਹੀਂ ਗਰਮੀ ਨਿਕਲ ਕੇ ਗਈ ਆ ਬਾਪੂ ਜੀ ਦੇ ਦੰਦ ਪਏ ਆ ਦੰਦ ਲੈ ਚੱਲੇ ਆਪਾਂ ਯਾਰ ਹਨਾ ਦੰਦ ਨੇ ਬਾਪੂ ਜੀ ਦੇ ਆ ਵੀਰੇ ਦੰਦ ਆਪਾਂ ਗੱਡੀ 'ਚ ਰੱਖਣੇ ਆ ਨਾ ਹੱਥ 'ਚ ਫੜ ਲਿਓ ਮਾੜਾ ਜਿਹਾ ਆ ਵੀਰੇ ਸਮਾਨ ਆ ਸਾਰਾ ਆ ਟਾਇਲਟਾਂ ਦੇ ਵਿੱਚੋਂ ਬਾਹਲੀ ਗੰਦੀ ਸਮੈਲ ਆ ਰਹੀ ਹੈ ਬਹੁਤ ਜ਼ਿਆਦਾ ਆ ਇਹਨਾਂ ਦਾ ਸਮਾਨ ਸਾਰਾ ਕੀਮਤੀ ਸਮਾਨ ਇਦਾਂ ਹੀ ਪਿਆ ਜੀ ਹੁਣ ਇਹਦੇ ਵਿੱਚ ਕੀ ਕੀ ਇਹਨਾਂ ਦਾ ਇਹ ਹੁਣ ਆਪਾਂ ਨੂੰ ਪਤਾ ਨਹੀਂ ਐਵੇਂ ਪਰ ਹਾਲਤ ਬਹੁਤ ਬਦਤਰ ਆ ਟੈਚੀ ਟੂਚੀ ਇਦਾਂ ਭਰੇ ਹੀ ਪਏ ਨੇ ਸਮਾਨ ਦੇ ਸਾਰੇ ਅਲਮਾਰੀਆਂ ਵਗੈਰਾ ਪਈ ਇਹ ਵੀ ਟਾਇਲਟ ਫੁੱਲ ਆ ਬਲੌਕ ਹੋਈ ਹੋਈ ਸਾਰੀ ਯਾਨੀ ਕਿ ਇੰਨੀ ਕਿ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਥੋੜਾ ਜਿਹਾ ਤੁਸੀਂ ਪੀਸੀਆਰ ਵਾਲਿਆਂ ਨੂੰ ਕਹਿ ਦਿਓ ਹਨਾ ਵੀ ਥੋੜਾ ਗੇੜਾ ਰੱਖਣਗੇ ਹੋਰ ਵੀ ਮੜੇ ਦੇਖ ਲਓ ਟੀਵੀ ਨਵੇਂ ਪਏ ਆ ਦੇਖ ਲਓ ਖੋਲੇ ਹੀ ਨਹੀਂ ਉੱਤੇ ਆ ਦੇਖ ਉੱਪਰ ਵੀ ਇਦਾਂ ਹੀ ਪਿਆ ਜੀ ਆਹੀ ਚੀਜ਼ਾਂ ਉੱਪਰ ਨੇ ਪਈਆਂ ਇਹ ਤਾਂ ਸ਼ਾਇਦ ਨੰਬਰ ਹੋਵੇ ਕਿਸੇ ਰਿਸ਼ਤੇਦਾਰਾਂ ਦਾ ਇੱਥੇ ਆ ਦੇਖ ਲਓ ਨਵੇਂ ਟੀਵੀ ਪਏ ਉਹ ਵਿਚਾਰਿਆਂ ਨੂੰ ਸੁਰਤੀ ਹੀ ਨਹੀਂ ਬਾਬਾ ਜੀ ਦੇਖ ਲਓ ਵਿਚਾਰੀ ਬਾਹਰ ਬੋਲੀ ਜਾ ਮੈਂ ਵੀਡੀਓ ਬਣਾ ਕੇ ਮਿਲ ਗਿਆ ਲੋਕ ਬਸ ਠੀਕ ਆ ਨੰਬਰ ਆ ਹੈਗੇ ਨੇ ਨੰਬਰ ਹਨਾ ਮੈਨੂੰ ਇਹਨਾਂ ਦਾ ਪਤਾ ਨਹੀਂ ਮੇਰਾ ਬਾਪੂ ਇਕੱਲਾ ਦੇਖਦਾ ਫੋਨ ਨੰਬਰ ਹੀ 11 ਆ ਇਹ ਤੇ ਕੋਈ ਡੈਰੀ ਨਹੀਂ ਪਈ ਜੀ ਇਹ ਤੇ ਕੋਈ ਨੰਬਰ ਲਿਖੇ ਹੋਣ ਘਰਦਿਆਂ ਦੇ ਹੋਊਗੇ ਜ਼ਰੂਰ ਬਾਬੇ ਕੋਲ ਸਿਮ ਹੈਗਾ ਬਈ ਉਹਦੇ ਕੋਲੇ ਜੇਬ ਚ ਬਾਅਦ ਚ ਉਹਨੇ ਫੜਾ ਦੂਗਾ ਜਿਹੜੀਆਂ ਕਿਤਾਬਾਂ ਉਹਦੀਆਂ ਲੈ ਲਓ ਇਹਨਾਂ ਦੇ ਸ਼ਾਇਦ ਕੋਈ ਨੰਬਰ ਲਿਖਿਆ ਹੋਵੇ ਆ ਕਿਤਾਬਾਂ ਵੀਰੇ ਫੜਿਓ ਮਾੜਾ ਜਿਹਾ ਆਪਾਂ ਗੱਡੀ 'ਚ ਰੱਖਣੀਆਂ ਇਹ ਪੀਸੀਆਰ ਵਾਲਿਆਂ ਨੂੰ ਥੋੜਾ ਜਿਹਾ ਕਹਿ ਕੇ ਵੀਰੇ ਤੁਸੀਂ ਹਨਾ ਇਹ ਸਾਡੀ ਬੇਨਤੀ ਹੈ ਨਹੀਂ ਕਿ ਪ੍ਰਸ਼ਾਸਨ ਰਾਹੀਂ ਤੁਸੀਂ ਹਨਾ ਟੀਵੀ ਤਾਂ ਚਲੋ ਹੁਣ ਸਮਾਂ ਹੀ ਲੰਘ ਗਿਆ ਟੀਵੀਆਂ ਦਾ ਹੁਣ ਤਾਂ LCDਆਂ ਚੱਲ ਪਈਆਂ ਆ ਜਾਓ ਵੀਰੇ ਲੌਕ ਕਰ ਦਈਏ ਔਰ ਚੋਂ ਕੱਢਿਆ ਇਹਨਾਂ ਨੇ ਦੇਖੋ ਜਿੰਦੇ ਨੂੰ ਵੀ ਜਾਲੇ ਲੱਗੇ ਪਏ ਨੇ ਆ ਜਾਓ ਵੀਰ ਜੀ
ਇਹ ਗੱਡੀ ਫੜਾ ਦਾਂਗੇ। ਹਾਂਜੀ ਗੱਡੀ 'ਚ ਰੱਖਣੇ ਆ, ਫੜਦੇ ਆ ਮੁੰਡੇ, ਫੜ ਲੈਂਦੇ ਸਭ ਤੋਂ। ਆ ਜਾਓ ਵੀਰੇ, ਆ ਜਾਓ, ਆ ਲਾ ਦਿਓ ਲੋਕ ਖਿੱਚੋ। ਉਹ ਸਾਹਮਣੇ ਬਾਪੂ ਦਾ ਕੋਟ ਲਮਕਦਾ, ਲਾ ਕੇ ਲਿਆਓ। ਆ ਦੇ ਇਹ 'ਚ ਸ਼ਾਇਦ ਕੋਈ ਉੱਪਰੋਂ ਦੀ ਉਤਰੀਏ, ਇਹ ਉੱਪਰ ਲੋਕ। ਹਾਂ ਇਹ ਵੀਰੇ ਰੱਖ ਲਿਓ ਉੱਥੇ ਬਾਹਰ। ਆ ਜਾਓ ਉੱਪਰ ਵੀ ਦੇਖ ਆਉਨੇ ਆ, ਟਾਕੀ ਬਾਰੀ ਕੇ ਖੁੱਲੀ ਆ ਤਾਂ ਲਾਇਆ ਉਹਨੇ ਲੋਕ। ਮੈਂ ਤਾਂ ਗੋਡਾ ਬਹੁਤ ਦੁਖਦਾ। ਆ ਬਾਪੂ ਜੀ ਦੇ ਕੱਪੜੇ ਆ ਜੀ, ਦੇਖੋ ਆ ਭੈਣ ਦੇ ਕੱਪੜੇ ਆ, ਸਾਰੇ ਗੰਦੇ ਲਿਬੜੇ ਪਏ ਟਾਇਲਟ ਨਾਲ, ਹਨਾ। ਆ ਪੌੜੀਆਂ ਉੱਪਰ ਨੂੰ ਚੜ੍ਹਦੀਆਂ ਤਾਂ ਨੂੰ, ਇੱਥੇ ਲੋਕ ਲੱਗਦਾ। ਆ ਅਮਿਤ ਵੀਰੇ ਲੋਕ ਲਾ ਕੇ ਆਈ ਉੱਪਰ ਜਾ ਕੇ। ਅਮਿਤ ਵੀਰੇ ਉਹ ਉੱਪਰਲਾ ਲੋਕ ਲਾ ਕੇ ਮੇਰੇ ਕੋਠੇ ਤੇ ਚੜ੍ਹਦੀ ਹੋਣਾ ਪੌੜੀ 'ਚ, ਮੇਰਾ ਗੋਡਾ ਦੁਖਦਾ। ਵੀਰੇ ਆ ਫੜਿਓ ਮਾੜਾ ਜਾ ਬੁੱਕਸ, ਆ ਗੁੰਡੀ ਲਾ ਦਿੰਦੇ ਅੰਦਰੋਂ। ਕੁੰਡਾ ਤਾਂ ਲੱਗ ਜੂ ਅੰਦਰੋਂ, ਖਿੱਚ ਕੇ ਜੇ ਮਾੜਾ ਖਿੱਚ ਕੇ ਚੱਲ। ਹੋਰ ਜ਼ੋਰ ਦੀ ਮਾਰ ਥੋੜਾ ਜਿਹਾ। ਆਈ ਨਹੀਂ ਬਹੁਤ ਗਏ ਬਾਬਾ ਜੀ। ਇੱਥੇ ਕੋਈ ਬਾਹਰ ਸਮਾਨ ਤਾਂ ਨਹੀਂ ਪਿਆ? ਛੱਤ ਖਾਲੀ ਹੋ ਗਈ, ਕੋਈ ਆਈ ਨਹੀਂ ਸਕਦਾ। ਓਕੇ ਬਸ ਲੋਕ ਮਾਰ ਦੇ ਲਾਰੇ ਨਾਲ ਜੇ ਲੱਗਦਾ ਤਾਂ। ਅਮੀ ਦਿਖਾਇਆ ਇੱਕ ਵਾਰੀ ਜਾ ਕੇ ਤੂੰ ਉੱਪਰ। ਹਾਂ ਲੈ ਕੇ ਚੱਲਦੇ, ਬਾਹਰ ਚੱਲ ਕੇ ਲਿਖਦੇ। ਉੱਤੋਂ ਦੇਖ ਲਓ, ਮੈਂ ਇਹ ਦਰਵਾਜ਼ਾ ਅੜਦਾ। ਆ ਰਹੀ ਹੈ ਵੀਡੀਓ? ਆ ਹੁਣ ਮੈਂ ਲਾ ਰਿਹਾ। ਇੱਕ ਮਿੰਟ ਲਾਇਓ, ਲੱਗੂਗਾ ਵੀਰੇ ਲੱਗੂਗਾ। ਚਲੋ ਹੁਣ ਲਾ ਕੇ ਦੇਖੋ, ਲੱਗੂ। ਦੇਖੋ ਹਾਂ ਆ ਤਾਂ ਗਿਆ ਅੱਗੇ। ਕੀ ਸੀਗਾ? ਕੁੰਡਾ ਬਾਹਰੋਂ ਲੱਗਿਆ ਹੋਇਆ ਏ। ਹੋਰ ਖਿੱਚੋ ਵੀਰੇ। ਫਿਰ ਉਹ ਕੈਪ ਉਹ ਦੇਖੋ ਲੱਗ ਗਈ। ਆ ਦੇਖੋ ਇਹ ਇੱਧਰ ਨਹੀਂ, ਖਿੱਚੋ ਇਹਨੂੰ, ਖਿੱਚੋ। ਇੱਥੇ ਲੱਗੂਗਾ ਇਹ, ਜ਼ੋਰ ਲਾਉਣਾ ਪੈਣਾ ਥੋੜਾ ਜਿਹਾ। ਆ ਲਓ ਲਾਇਓ। ਉੱਤੇ ਕਿਹੜਾ ਤੂੰ ਹੈਗਾ ਜੀ? ਅਰਮਾਨ ਆਇਆ ਬੰਦ ਨਹੀਂ ਹੋਇਆ, ਵੀਡੀਓ ਚੱਲਦੀ ਹੈ। ਥੋੜੀ ਸੰਗਤ ਨੂੰ ਵੀ ਸ਼ਾਇਦ ਵੀਡੀਓ ਪਰ ਸਾਡਾ ਫਰਜ਼ ਆ, ਸੀ ਅੰਕਲ ਤੇ ਉਹਨਾਂ ਦੀ ਬੇਟੀ ਅਮਨਦੀਪ ਕੌਰ ਨੂੰ ਤੇ ਜਤਿੰਦਰ ਸਿੰਘ ਬੈਦਵਾਨ ਜੀ ਨੂੰ ਲੈ ਕੇ ਚੱਲੇ ਨਾਲ। ਤਾਂ ਉਹਨਾਂ ਦੇ ਘਰ ਦੀ ਜ਼ਿੰਮੇਵਾਰੀ ਰਿਸਪੌਂਸਿਬਿਲਟੀ ਸਾਡੀ ਆ, ਤੇ ਅਸੀਂ ਇਸ ਘਰ ਨੂੰ ਪੂਰਾ ਪ੍ਰੋਪਰ ਲੌਕ ਕਰਕੇ ਜ਼ਿੰਮੇਵਾਰੀ ਦੇ ਨਾਲ ਪ੍ਰਸ਼ਾਸਨ ਦੇ ਸਾਹਮਣੇ ਲੈ ਕੇ ਜਾ ਰਹੇ ਹਾਂ ਅੰਕਲ ਹੁਣਾਂ ਨੂੰ। ਤੇ ਸਾਡੀ ਕੋਸ਼ਿਸ਼ ਰਹੂਗੀ ਵੀ ਜੇ ਇਹਨਾਂ ਦਾ ਕੋਈ ਰਿਸ਼ਤੇਦਾਰ ਸਾਨੂੰ ਮਿਲ ਜਾਂਦਾ ਤਾਂ ਅਸੀਂ ਉਹਨਾਂ ਨਾਲ ਗੱਲ ਕਰਕੇ ਇਹਨਾਂ ਨੂੰ ਦੁਬਾਰਾ ਤੋਂ ਇਸ ਘਰ ਦੇ ਵਿੱਚ ਇੱਕ ਨਵਾਂ ਜਿੰਦਾ ਹੋਰ ਲਈ ਫਿਰਦਾ ਸੀ ਬਾਈ। ਉਹ ਦੇ ਬਾਈ, ਆ ਦੇ। ਇਹ ਲੌਕ ਲੱਗ ਗਿਆ ਜੀ, ਤੇ ਚਾਬੀ ਅਸੀਂ ਪ੍ਰਸ਼ਾਸਨ ਦੇ ਹਵਾਲੇ ਕਰਾਂਗੇ। ਇਹ ਨਹੀਂ ਲੱਗ ਰਿਹਾ। ਇੱਥੋਂ ਵੀਰੇ ਅੰਦਰੋਂ ਲੌਕ ਲਾ ਕੇ ਬਾਹਰ ਆ ਜਾਓ ਵੀਰ ਜੀ, ਆਪਾਂ ਦਰਵਾਜ਼ਾ ਉਧਰ ਦੀ ਟੱਪ ਕੇ ਆ ਜਾਓ ਹਨਾ। ਆ ਅੰਦਰੋਂ ਕੁੰਡਾ ਲਾ ਦਿਓ ਫਿਰ। ਆ ਜਾਓ। ਇਹਨਾਂ ਨੇ ਪ੍ਰਭ ਆਸਰੇ ਨੂੰ ਲਿਖਾਈ ਹੋਈ ਹੈ, ਕੋਠੀ ਲਿਖਾਈ ਹੋਈ ਹੈ। ਚਲੋ ਉਹਨਾਂ ਦੀ ਰਿਸਪੌਂਸਿਬਿਲਟੀ ਆ। ਆਪਾਂ ਪ੍ਰਭ ਆਸਰਾ ਨੂੰ ਵੀ ਇੱਕ ਵਾਰੀ ਉਹਨਾਂ ਦੇ ਵੀਰੇ ਉਹਨਾਂ ਨੂੰ ਜਿਹੜੇ ਇੱਥੋਂ ਦੇ ਹੈਗੇ ਨੇ ਕਾਉਂਸਲਰ। ਬਾਈ ਜੀ ਨਹੀਂ ਇਹ ਨਾਕੀ ਰਹਿੰਦੇ ਨੇ ਇੱਧਰ। ਬਾਈ ਸਤਿ ਸ਼੍ਰੀ ਅਕਾਲ ਜੀ। ਜੀ ਬਾਈ ਜੀ।
ਉਹ ਕਹਿੰਦੇ ਨਾ ਮੈਨੂੰ ਕੋਈ ਡਾਕਟਰ ਨਹੀਂ ਕਹਿੰਦੇ ਇਹ ਆਪ ਬੱਚੇ ਨਾਲ ਰਹਿ ਕੇ ਨਾ ਇਹਨਾਂ ਦਾ ਵੀ ਦਿਮਾਗ ਆ ਉਦਾਂ ਦਾ ਹੀ ਹੋ ਗਏ, ਮੈਂਟਲੀ ਹੋ ਗਏ। ਹਾਂ ਨਹੀਂ ਚਲੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੀ ਮਦਦ ਕਰਨ ਦੀ। ਉਸ ਤੋਂ ਬਾਅਦ ਤੇ ਚਾਬੀ ਜਿਹੜੀ ਘਰ ਦੀ ਹੈ ਜੀ ਇਹ ਕਿਹਨੂੰ ਦਈਏ ਜੀ? ਇਹਨਾਂ ਦਾ ਕੋਈ ਫੈਮਿਲੀ ਮੈਂਬਰ ਨਾਲ ਗੱਲ ਹੋਈ ਆ? ਦੇਖੋ ਅਮਿਤ ਵੀਰੇ, ਜੇ ਤੁਸੀਂ ਥੋੜੀ ਰਿਸਪੌਂਸਿਬਿਲਟੀ ਰੱਖ ਲਵੋ, ਇਹ ਅਮਿਤ ਵੀਰ ਆ ਤੁਹਾਡੇ ਸਾਹਮਣੇ ਦੇ ਰਹੇ, ਇਹਦਾ ਸਾਹਮਣੇ ਘਰ ਆ ਜੀ ਵੀਰ ਦਾ, ਤੇ ਇਹ ਵੀ ਵੀਰੇ ਜ਼ਿੰਮੇਵਾਰੀ ਹੈ ਤੇਰੀ। ਦੇਖੋ ਕੱਲ ਨੂੰ ਕੋਈ ਬੰਦਾ ਸੋਚੇ ਵੀ ਖਨੀ ਘਰ ਦੀ ਚਾਬੀ ਇਹਨਾਂ ਨੂੰ ਦਿੱਤੀ, ਇਹਨਾਂ ਨੇ ਘਰ ਦੀ ਚਾਬੀ ਤੋਂ ਕੁਝ ਨਹੀਂ ਲੈਣਾ। ਅਸੀਂ ਜ਼ਿੰਮੇਵਾਰੀ ਹੈ ਸਾਡੀ ਇਸ ਗੱਲ ਦੀ ਵੀ ਇਹ ਘਰ ਜਦੋਂ ਇਹਨਾਂ ਦਾ ਕੋਈ ਰਿਸ਼ਤੇਦਾਰ ਸਾਡੀ ਵੀਡੀਓ ਤੇ ਸਾਨੂੰ ਨੰਬਰ ਨਹੀਂ ਮਿਲਿਆ, ਅਸੀਂ ਅੰਕਲ ਨੂੰ ਬਹੁਤ ਕਿਹਾ ਵੀ ਸਾਨੂੰ ਕੋਈ ਨੰਬਰ ਦੇ ਦਿਓ ਆਪਣੇ ਕਿਸੇ ਰਿਸ਼ਤੇਦਾਰ ਦਾ, ਤਾਂ ਅਸੀਂ ਉਹਨਾਂ ਨੂੰ ਇਹ ਚਾਬੀ ਉਹਨਾਂ ਦੇ ਸਪੁਰਦ ਕਰ ਸਕਦੇ ਹਾਂ। ਜਾਂ ਤੁਸੀਂ ਦੱਸੋ ਜੇ ਪ੍ਰਸ਼ਾਸਨ ਨੇ ਰੱਖਣੇ ਆ ਤੁਸੀਂ ਰੱਖ ਲਓ। ਭਾਜੀ ਮੌਲੀ ਬੈਦਵਾਨ ਦੇ ਹੈ ਇਹਨਾਂ ਦੇ ਰਿਸ਼ਤੇਦਾਰ, ਜਦੋਂ ਬੱਚਾ ਮੌਲੀ ਰਹਿੰਦੇ ਨੇ ਭਰਾ। ਪਤਾ ਕੁਝ ਕੋਠੀ ਨੰਬਰ ਵਗੈਰਾ ਕੁਝ? ਉਹ ਤਾਂ ਜਦੋਂ ਬੱਚਾ ਇਹਨਾਂ ਦਾ ਖਤਮ ਹੋਇਆ ਨਾ, ਇਹ ਜੀ ਚਾਬੀ ਥਾਣੇ 'ਚ ਦਿਓ ਜਾਂ ਉੱਧਰ ਥਾਣੇ 'ਚ ਦੇ ਦਿਓ ਜੀ। ਇਹਨਾਂ ਕੋਲ ਚਾਬੀ, ਤੁਹਾਡੇ ਕੋਲ ਚਾਬੀ, ਇਹਨਾਂ ਕੋਲ ਚਾਬੀ ਆ। ਤੁਸੀਂ ਫੈਮਿਲੀ ਮੈਂਬਰ ਕੋਈ ਇੱਥੇ ਆਉਂਦਾ ਤਾਂ ਸਾਡੇ ਫਿਰ ਤੁਸੀਂ ਇਹ ਨੋਟ ਕਰ ਲਓ, ਲਿਖ ਲਓ ਆਪਣੇ ਕਾਗਜ਼ਾਂ 'ਚ ਵੀ ਅਸੀਂ ਚਾਬੀ ਅਮਿਤ ਨੂੰ ਦੇ ਰਹੇ ਹਾਂ, ਹੈ ਨਾ, ਰਿਸਪੌਂਸਿਬਿਲਟੀ ਅਮਿਤ ਦੀ ਆ। ਤੇ ਇਸ ਤਰ੍ਹਾਂ ਨਾ ਇਹਦੀ ਜੇ ਪਰ ਤੁਸੀਂ ਇੱਕ ਬੇਨਤੀ ਆ, ਪ੍ਰਭ ਆਸਰਾ ਨੂੰ, ਅੱਛਾ ਜੀ, ਫਿਰ ਤੁਸੀਂ ਪ੍ਰਭ ਆਸਰਾ ਜੇ ਚਾਬੀ ਪਹੁੰਚਦੀ ਕਰ ਦਿਓ ਪਲੀਜ਼। ਫਿਰ ਠੀਕ ਹੈ, ਬਹੁਤ ਧੰਨਵਾਦ ਹੋ ਤੁਹਾਡਾ, ਕਰ ਦੋਗੇ ਪਹੁੰਚਦੀ? ਇਹਨਾਂ ਨੂੰ ਦਿਓ ਜੀ, ਫਿਰ ਤੁਹਾਡੇ ਸਾਹਮਣੇ ਅਸੀਂ ਇਹਨਾਂ ਨੂੰ ਦੇ ਰਹੇ ਹਾਂ, ਇਹ ਪ੍ਰਭ ਆਸਰਾ ਚਾਬੀ ਪਹੁੰਚਦੀ ਕਰ ਦੇਣਗੇ ਹੁਣੇ ਪਲੀਜ਼। ਸਾਡੀ ਬੇਨਤੀ ਆ, ਸਾਡੀ ਇੰਨੀ ਕੁ ਹੈਲਪ ਕਰ ਦਿਓ। ਸ਼ਮਸ਼ੇਰ ਸਿੰਘ ਇਹਨਾਂ ਦੇ ਮੁੰਡੇ ਦਾ ਵੀ ਸੰਸਕਾਰ ਕਰਕੇ ਗਏ ਸੀ ਤੇ ਬੇਟੀ ਇਹਨਾਂ ਦੀ ਵਾਈਫ ਦੀ ਡੈਥ ਹੋਈ ਸੀ। ਦੋਨੋਂ ਵਾਰ ਹੋਈ ਹੈ। ਰਹੇ ਨੇ। ਨਹੀਂ ਤੁਹਾਡਾ ਕੀ ਸ਼ੁਭ ਨਾਮ? ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਅਸੀਂ ਲੁਧਿਆਣੇ ਤੋਂ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਅਸੀਂ ਤੁਹਾਨੂੰ ਆਪਣਾ ਕਾਰਡ ਦੇ ਦਿੰਦੇ ਹਾਂ। ਸ਼ਮਸ਼ੇਰ ਸਿੰਘ ਜੀ ਵੀ ਜਾਣਦੇ ਨੇ ਸਾਨੂੰ, ਅਸੀਂ ਉਹਨਾਂ ਨਾਲ ਵੀ ਫੋਨ ਤੇ ਵੀ ਗੱਲ ਕਰ ਲਾਂਗੇ। ਹਾਂਜੀ, ਤੇ ਆਪਾਂ ਜਾਨੀ ਲਓ ਉਹਨਾਂ ਨੂੰ ਦੱਸ ਦਿਓ ਵੀ ਹਰਜਿੰਦਰ ਸਿੰਘ ਨੂੰ ਚਾਬੀ ਫੜਾਈ ਹੈ, ਤੁਹਾਨੂੰ ਫੜਾ ਜਾਂਦਾ। ਓਕੇ ਮੈਂ ਕਰ ਲੈਣਾ, ਹੁਣੇ ਗੱਲ ਕਰ ਲੈਣਾ, ਹੁਣੇ ਕਰ ਲੈਣਾ ਗੱਲ। ਆ ਸਾਡਾ ਕਾਰਡ ਆ ਜੀ, ਇਹ ਤੁਸੀਂ ਵੀ ਸਰ ਰੱਖੋ। ਕੋਈ ਇਹਨਾਂ ਦਾ ਰਿਸ਼ਤੇਦਾਰ ਆ ਜਾਂਦਾ ਹੈ ਨਾ, ਕੋਈ ਨੇਬਰ ਹੋ ਤੁਸੀਂ ਵੀਰੇ, ਜੇ ਕੋਈ ਇਹਨਾਂ ਦਾ ਰਿਸ਼ਤੇਦਾਰ ਆ ਜਾਂਦਾ ਤੁਸੀਂ ਉਹਨਾਂ ਨੂੰ ਜ਼ਰੂਰ ਦੇ ਦਿਓ ਨਾ। ਫੇਸਬੁੱਕ ਤੇ ਬਹੁਤ ਵੀਡੀਓ ਤੁਸੀਂ ਸੇਵਾ ਕੋਸ਼ਿਸ਼ ਕਰਦੇ ਹਾਂ ਜੀ ਅਸੀਂ ਵੀ ਅਸੀਂ ਕੁਝ ਚੰਗਾ ਕਰ ਸਕੀਏ। ਹੁਣ ਜੇ ਦੇਖਿਆ ਜਾਵੇ ਤਾਂ ਇਸ ਘਰ ਦੀ ਮਦਦ ਨਹੀਂ ਹੋ ਸਕਦੀ ਸੀ, ਕੋਈ ਰਿਸਕ ਨਹੀਂ ਸੀ ਲੈਂਦਾ, ਕਿਉਂਕਿ ਅੰਕਲ ਆਖੇ ਨਹੀਂ ਲੱਗਦੇ ਸੀ। ਸਾਡਾ ਘਰ ਹੈ, ਹਾਂਜੀ, ਅਸੀਂ ਇਹਨਾਂ ਨੂੰ ਫੜਦੇ ਨਾ, ਮੇਰੇ ਨਾਲ ਗੱਲ ਨਹੀਂ ਗਵਾਂਢੀ ਕੀ ਕਰੂਗਾ, ਮੈਂ ਉਹ ਕਹਿਣਾ ਕਈ ਕਰੂ, ਘਰੇ ਤਾਂ ਲਿਜਾ ਨਹੀਂ ਸਕਦਾ, ਉਹਦੀ ਕਿੱਥੇ ਰੱਖੂਗਾ ਉਹਨੂੰ, ਇਸ ਕਰਕੇ ਦੀ ਵੀ ਗੱਲ ਕੀਤੀ, ਨਹੀਂ ਆਖੇ ਲੱਗਦੇ ਹੋ ਗਏ। ਹੁਣ ਸਾਡੇ ਵੀ ਨਹੀਂ ਸੀ ਆਖੇ ਲੱਗਦੇ, ਅਸੀਂ ਵੀ ਬੜੀ ਮੁਸ਼ਕਿਲ ਨਾਲ ਲੈ ਕੇ ਚੱਲੇ ਆ। ਉਹ ਵੀ ਜ਼ਿਆਦਾ ਤੁਸੀਂ ਆ ਗਏ ਨਾ ਤਾਂ ਕਰਕੇ। ਬਿਲਕੁਲ, ਕੋਸ਼ਿਸ਼ ਸਾਡੀ ਮਨਸ਼ਾ ਜਿਹੜੀ ਸਾਡੀ ਉਹ ਇੱਕੋ ਹੀ ਆ ਵੀ ਅਸੀਂ ਉਹਨਾਂ ਦੀ ਜ਼ਿੰਦਗੀ 'ਚ ਕੁਝ ਚੰਗਾ ਕਰ ਸਕੀਏ। ਸਾਨੂੰ ਆਸ-ਪਾਸ ਦੇ ਇੱਕ ਵੀ ਮੈਂਬਰ ਨੇ ਆ ਕੇ ਕਿਸੇ ਨੇ ਇਹ ਨਹੀਂ ਕਿਹਾ ਵੀ ਤੁਸੀਂ ਗਲਤ ਕਰ ਰਹੇ ਹੋ। ਤੁਸੀਂ ਸਾਰੇ ਐਗਰੀ ਹੋ ਜੀ, ਅਸੀਂ ਅੰਕਲ ਜੀ ਨੂੰ ਲੈ ਕੇ ਚੱਲੇ। ਪ੍ਰਸ਼ਾਸਨ ਵੀ, ਆਂਢ ਗੁਆਂਢ ਦੇ ਲੋਕ ਵੀ, ਸਾਰੇ ਸੁਸਾਇਟੀ ਦੇ ਲੋਕ, ਮੁਹੱਲੇ ਦੇ ਲੋਕ ਇਹੀ ਗੱਲ ਕਹਿੰਦੇ ਆ ਵੀ ਇਹਨਾਂ ਨੂੰ ਹੈਲਪ ਦੀ ਲੋੜ ਆ। ਅੰਕਲ ਤੋਂ ਤੁਰ ਨਹੀਂ ਹੁੰਦਾ ਸੀ, ਡਿੱਗ ਪੈਂਦੇ ਸੀ, ਦਿਖਾਈ ਨਹੀਂ ਦਿੰਦਾ ਸੀ ਪ੍ਰੋਪਰ ਹੈਲਪ ਲਈ। ਕੋਈ ਰਿਸ਼ਤੇਦਾਰ ਅੱਗੇ ਨਹੀਂ ਸੀ ਆ ਰਿਹਾ, ਇਹਨਾਂ ਦੇ ਭੈਣ ਭਰਾ, ਕੋਈ ਚਾਚਾ ਤਾਇਆ, ਕੁਝ ਵੀ ਨਹੀਂ ਅੱਗੇ ਆ ਰਿਹਾ ਕੋਈ ਵੀ। ਤੇ ਅਸੀਂ ਜੀ ਇਹ ਬੋਲ ਦੋ ਵੀ ਆਪਣਾ ਆਸਰਾ ਨੂੰ। ਹਾਂਜੀ ਇਹ ਕਹਿ ਦਿੰਦੇ ਕਿ ਬੋਲਤਾ ਜੀ ਅਸੀਂ। ਉਹਦਾ ਨਾਮ ਵੀਰੇ ਦਾ ਹਰਮਨ ਦੇ ਕਿੱਥੇ ਰਿਸ਼ਤੇਦਾਰ ਜਿਹੜੇ? ਹਾਂਜੀ ਵੀਰੇ ਆ ਜੀ। ਅੱਜ ਵੀ ਤੇ ਕਿੰਨੀ ਤਰੀਕ ਆ? 12/11/21। ਆ ਵੀਰ ਜੀ ਤੁਸੀਂ ਆਇਓ, ਮਾੜਾ ਜਿਹਾ ਲਿਖਿਓ 2 ਲਾਈਨਾਂ। ਤੁਹਾਡੀ ਰਾਈਟਿੰਗ ਵਧੀਆ, ਮੇਰੀ ਰਾਈਟਿੰਗ ਇਦਾਂ ਦੀ ਹੈ। ਬਸ ਸਾਡਾ ਪਰਫਾਰਮਾ ਬਣਿਆ ਹੋਇਆ ਇੱਥੇ। ਆਪਾਂ ਇਹ ਲਿਖਣਾ ਵੀ ਅੱਜ ਮਿਤੀ 11/12/21 ਨੂੰ 12/11/21 ਨੂੰ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਪਰਿਵਾਰ ਦੀ ਟੀਮ। ਐਡਰੈਸ ਇੱਥੋਂ ਦਾ ਹੈ ਨਾ, ਸਨੀ ਐਨਕਲੇਵ। ਹਾਂਜੀ, ਸੈਕਟਰ 125, ਮਕਾਨ ਨੰਬਰ 8112 ਸੈਕਟਰ 125 ਸਨੀ ਐਨਕਲੇਵ, ਮੋਹਾਲੀ। ਚਲੋ ਮੋਹਾਲੀ ਤਾਂ ਆਪੇ ਆ ਗਿਆ ਨਾ। ਤੇ ਸਾਡੀ ਟੀਮ ਨੂੰ ਹਰਮਨ ਸਿੰਘ, ਸਨ ਆਫ ਕੀ ਹੈ ਵੀਰੇ? ਹਰਮਨ ਸਿੰਘ। ਤੁਹਾਡੇ ਪਿਤਾ ਜੀ ਦਾ ਨਾਂ? ਹਰਮਨ ਨੂੰ ਫੋਨ ਲਾ, ਕੁਝ ਨਹੀਂ ਫਾਦਰ ਨੰਬਰ। ਚਲੋ ਛੱਡ ਲਓ। ਇਸ ਤੋਂ ਬਾਅਦ ਜਾਣਕਾਰੀ ਦੇਣ ਤੇ ਸਾਨੂੰ ਪਤਾ ਲੱਗਦਾ ਹੈ ਕਿ ਇੱਥੇ ਇੱਕ ਪਰਿਵਾਰ ਬਾਪੂ ਜਤਿੰਦਰ ਸਿੰਘ, ਬਜ਼ੁਰਗ ਜਾਂ ਬਾਪੂ ਜਤਿੰਦਰ ਸਿੰਘ ਜੀ, ਜਤਿੰਦਰ ਸਿੰਘ ਜੀ ਬੈਦਵਾਨ, ਸਨ ਆਫ ਚੰਨਨ ਸਿੰਘ ਬੈਦਵਾਨ। ਹੈਲੋ, ਹਾਂਜੀ ਵੀਰ ਜੀ। ਹਾਂਜੀ, ਹਰਮਨ ਤੇ ਉਹਨਾਂ ਦੀ ਬੇਟੀ ਅਮਨਦੀਪ ਕੌਰ ਬੈਦਵਾਨ। ਹਾਂਜੀ ਵੀਰ ਜੀ, ਤੁਹਾਡੇ ਸਨ ਆਫ ਕੀ ਹੈ ਵੀਰੇ? ਹਰਮਨ? ਬਲਵਿੰਦਰ ਸਿੰਘ। ਕੀ ਨਾਮ ਹੈ ਲੜਕੀ ਦਾ? ਅਮਨਦੀਪ ਕੌਰ। 6459 ਚ ਰਹਿੰਦੇ ਹਨ।
ਉਹਨਾਂ ਦੀ ਬੇਟੀ, ਇੱਕ ਮਿੰਟ ਹੋਲਡ ਕਰਿਓ, ਅਮਨਦੀਪ ਕੌਰ, ਦੋਨੋਂ ਮੈਂਟਲੀ ਅਪਸੈਟ, ਦਿਮਾਗੀ ਤੌਰ ਤੇ ਠੀਕ ਨਹੀਂ ਹੈ। ਦਿਮਾਗੀ ਤੌਰ ਤੇ ਠੀਕ ਹੋਣ ਕਰਕੇ ਰੱਖ ਰਖਾਅ ਵਾਸਤੇ ਬਈ ਵੀ ਲੈ ਕੇ ਚੱਲ। ਹੁਣ ਕਰਕੇ ਇੱਕ ਨਰਕ ਵਰਗਾ ਜੀਵਨ ਪਿਛਲੇ 5-6 ਸਾਲਾਂ ਤੋਂ ਬਤੀਤ ਕਰ ਰਹੇ, ਪਿਛਲੇ 5 ਸਾਲਾਂ ਤੋਂ ਬਤੀਤ ਕਰ। ਮੈਂ ਤਾਂ ਕਿਹਾ ਵੀ ਸਾਫ ਸਫਾਈ ਮੈਂ ਕਰਾ ਦਿੰਦਾ, ਵੀ ਤੁਸੀਂ ਕੱਪੜੇ ਕੁੱਪੜੇ ਲਿਆਓ ਬਾਪੂ ਜੀ ਦੇ ਦਿਓ ਸਾਰੇ, ਵੀ ਮੈਂ ਧਵਾ ਦਿੰਦਾ ਤੇ ਕਹਿੰਦੇ ਉਹ ਉਦਣ ਤੋਂ ਬਾਅਦ ਮੈਨੂੰ ਬੁਲਾਇਆ ਵੀ ਨਹੀਂ, ਮਤਲਬ ਫੈਂਸ ਬਤੀਤ ਕਰ ਰਹੇ ਹਨ, ਕਰ ਰਹੇ ਸੀ। ਕਹਿੰਦੇ ਮੈਂ ਆਪਣਾ ਕਰਾ ਰਿਹਾ ਸੀ। ਮੈਂ ਕਿਹਾ ਯਾਰ ਬਸ ਓਕੇ ਜੀ। ਫਿਰ ਇਸ ਤੋਂ ਅੱਗੇ ਬਾਪੂ ਜੀ ਦਾ ਨਾਮ ਆਉਣਾ ਜੀ ਇੱਥੇ, ਜਤਿੰਦਰ ਸਿੰਘ ਵੈਦਵਾਨ ਅਤੇ ਅਮਨਦੀਪ ਕੌਰ ਵੈਦਵਾਨ। ਬਸ ਜੀ ਦੀ ਚੰਗੀ ਜ਼ਿੰਦਗੀ ਅਤੇ ਸੇਵਾ ਸੰਭਾਲ ਲਈ ਸਾਡੀ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ ਸੁਸਾਇਟੀ ਪਰਿਵਾਰ ਦੀ ਟੀਮ ਇਹਨਾਂ ਨੂੰ ਮੌਕੇ ਤੇ ਮੌਜੂਦ ਪੰਚ, ਸਰਪੰਚ, ਮੋਹਤਵਾਰ ਅਤੇ ਪਰਿਵਾਰਕ ਮੈਂਬਰਾਂ ਦੀ ਸਹਿਮਤੀ ਨਾਲ ਆਪਣੀ ਸੰਸਥਾ ਪਿੰਡ ਹਸਨਪੁਰ ਲੁਧਿਆਣਾ ਵਿਖੇ ਲੈ ਕੇ ਜਾ ਰਹੀ ਹੈ। ਸਪੈਸ਼ਲ ਨੋਟ ਆ ਜੀ, ਸਾਡੀ ਟੀਮ ਇਹਨਾਂ ਦੀ ਚੱਲ ਅਤੇ ਅਚਲ ਜਾਇਦਾਦ ਦਾ ਕਦੇ ਵੀ ਕੋਈ ਆਪਣਾ ਹੱਕ ਨਹੀਂ ਜਤਾਏਗੀ। ਸਾਡੀ ਟੀਮ ਇਹਨਾਂ ਨੂੰ ਸਿਰਫ ਸੇਵਾ ਸੰਭਾਲ ਲਈ ਲੈ ਕੇ ਜਾ ਰਹੀ ਹੈ। ਇਹ ਵੀਰ ਜੀ ਇੱਥੇ ਤੁਸੀਂ ਸਾਰੇ ਸਾਈਨ ਕਰਕੇ ਆਪਣੇ ਨੰਬਰ ਪਾ ਦਿਓ ਜੀ ਨਾਲ, ਹੈ ਨਾ, ਜਿਹੜੇ ਲੋਕਲ ਆਸ-ਪਾਸ ਦੇ ਘਰਾਂ ਵਾਲੇ ਸਾਰੇ ਵੀਰ ਨੇ। ਹਾਂਜੀ ਹਾਂ ਆਪਣੇ ਹਰਮਨ ਵੀਰ, ਠੀਕ ਹੈ ਵੀਰ ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਦੱਸਿਆ, ਵੀਡੀਓ ਬਣਾ ਕੇ ਭੇਜੀ, ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਨਹੀਂ ਰੱਬ ਤਾਂ ਰੱਬ ਹੀ ਆ ਭਰਾਵਾ। ਠੀਕ ਹੈ ਵੀਰੇ, ਮਿਲਦੇ ਆਪਾਂ। ਹਾਂਜੀ ਤੁਸੀਂ ਐਂਟਰੀ ਪਵਾ ਜਾਓ ਆ ਕੇ, ਹੈ ਨਾ। ਓਕੇ ਵੀਰੇ, ਧੰਨਵਾਦ ਜੀ, ਧੰਨਵਾਦ। ਤੇ ਅਸੀਂ ਹਾਂ ਵੀਰੇ ਗੱਲ ਸਪੈਸ਼ਲੀ ਧੰਨਵਾਦ ਕਰਦੇ ਆ ਹਰਮਨ ਵੀਰ ਦਾ, ਜਿਹਨੇ ਹਰਮਨ ਸਿੰਘ ਨੇ ਸਾਨੂੰ ਦੱਸਿਆ। ਦੂਸਰਾ ਧੰਨਵਾਦ ਕਰਦੇ ਆ ਸਪੈਸ਼ਲ ਅਮਿਤ ਵੀਰ ਦਾ, ਬਿਲਕੁਲ ਸਾਹਮਣੇ ਘਰ ਆ ਵੀਰੇ ਦਾ। ਜਦੋਂ ਅਸੀਂ ਇੱਥੇ ਆ ਕੇ ਗੱਡੀ ਖੜਾਈ ਵੀਰਾ ਉਦੋਂ ਹੀ ਆ ਗਿਆ, ਸਾਨੂੰ ਕੌਫੀ ਵੀ ਪਿਲਾਈ ਸਾਨੂੰ ਇਹਨੇ ਸਾਰੀ। ਸਵੇਰ ਦਾ ਵੀਰਾ ਨਾਲ ਆ, ਘਰਾਂ ਦੇ ਵਿੱਚ ਅਸੀਂ ਆਸ-ਪਾਸ ਦੇ ਗਏ ਕਿਉਂਕਿ ਵੀਰੇ ਨੂੰ ਸਾਰੇ ਜਾਣਦੇ ਸੀ। ਆਂਟੀ ਲੰਘੇ ਜਾਣੇ, ਇਹਨਾਂ ਨੂੰ ਰੋਕ ਲਿਆ, ਜਿਹੜੇ ਬਾਈ ਜੀ ਹੁਣੀ ਸਾਰੇ ਇੱਥੋਂ ਦੇਖ ਕੇ ਫਿਰ ਸਾਡੇ ਕੋਲ ਰੁਕਦੇ ਗਏ ਹਰ ਬੰਦਾ, ਹੈ ਨਾ। ਤੇ ਹਰ ਇੱਕ ਬੰਦੇ ਨੇ ਆ ਕੇ ਇੱਕੋ ਹੀ ਗੱਲ ਕਹੀ ਵੀ ਵਾਕਈ ਇਹ ਪਰਿਵਾਰ ਦੀ ਅਸੀਂ ਹੈਲਪ ਕਰਨਾ ਚਾਹੁੰਦੇ ਹਾਂ, ਪਰ ਅਸੀਂ ਚਾਹ ਕੇ ਵੀ ਕਰ ਨਹੀਂ ਪਾ ਰਹੇ ਕਿਉਂਕਿ ਅੰਕਲ ਕਿਸੇ ਤੋਂ ਹੈਲਪ ਲੈਂਦੇ ਨਹੀਂ। ਪੈਸਾ ਉਹਨਾਂ ਕੋਲ ਹੈਗਾ, ਚੀਜ਼ ਉਹ ਪੈਸਾ ਦੇ ਕੇ ਲੈ ਆਉਂਦੇ ਨੇ, ਆਪਣੀ ਜ਼ਿੰਦਗੀ ਜਿਉਂ ਜਾਂਦੇ ਨੇ, ਪਰ ਨਰਕ ਵਰਗੇ ਹਾਲਾਤ ਨੇ, ਡਿੱਗ ਪੈਂਦੇ ਨੇ, ਸੜਕ ਤੇ ਤੁਰ ਜਾਂਦੇ, ਦਿਖਦਾ ਨਹੀਂ ਪੂਰਾ। ਘਰ ਦੇ ਵਿੱਚ ਬਹੁਤ ਢੇਰ ਲੱਗੇ ਪਏ ਨੇ। ਇਹਨਾਂ ਦੀ ਬੇਟੀ ਆ ਜਿਹੜੀ, ਉਹ ਮੈਂਟਲੀ ਇੰਨੇ ਸਿੱਕ ਆ, ਕਈ ਵਾਰੀ ਕੱਪੜੇ ਤੱਕ ਉਤਾਰ ਦਿੰਦੇ ਨੇ, ਤੇ ਕਈ ਵਾਰੀ ਉਹਨਾਂ ਨੂੰ ਇੰਨਾ ਵੀ ਨਹੀਂ ਪਤਾ ਹੈਗਾ ਵੀ ਉਹ ਆਪਣੇ ਬਾਪੂ ਨੂੰ ਹੀ ਬਹੁਤ ਮਾੜਾ ਚੰਗਾ ਕਹਿਣ ਲੱਗ ਜਾਂਦੇ ਨੇ। ਤੇ ਬਾਪੂ ਜੀ ਵਿਚਾਰੇ ਇੰਨੇ ਬਿਰਧ ਹੋ ਗਏ ਨੇ, ਆਪਣੀ ਇੱਕ ਖੁਰਦਾਰੀ ਹੈ ਜਿਹੜੀ ਉਹਨੂੰ ਲੈ ਕੇ ਜ਼ਿੰਦਗੀ ਬਤੀਤ ਕਰ ਰਹੇ, ਕਿਉਂਕਿ ਉਹਨਾਂ ਦੀ ਖੁਦਾਰੀ ਹੈ ਜਿਹੜੀ ਉਹ ਉਹਨਾਂ ਨੂੰ ਇਸ ਗੱਲ ਤੋਂ ਰੋਕ ਰਹੀ ਆ ਵੀ ਉਹ ਕਿਸੇ ਅੱਗੇ ਹੱਥ ਅੱਡਣ, ਕਿਸੇ ਰਿਸ਼ਤੇਦਾਰ ਦੀ ਮਿਹਨਤ ਕਰਨ। ਫੜੋ ਵੀਰੇ, ਲਿਖੋ, ਸਾਈਨ ਕਰੋ ਬਾਈ, ਤੁਸੀਂ ਵੀ ਕਰ ਦਿਓ, ਵੀ ਕਿਸੇ ਰਿਸ਼ਤੇਦਾਰ ਅੱਗੇ ਉਹ ਹੱਥ ਅੱਡਣ, ਕਿਸੇ ਆਪਣੇ ਭੈਣ ਭਰਾ ਨੂੰ ਕਹਿਣ ਵੀ ਸਾਨੂੰ ਰੱਖ ਲਓ, ਪਰ ਉਹ ਇਸ ਖੁਦਾਰੀ ਦੇ ਚੱਕਰ ਦੇ ਵਿੱਚ ਖੁਦ ਹੀ ਮੈਂਟਲੀ ਅਪਸੈਟ ਹੋ ਗਏ ਕਿਉਂਕਿ ਉਹਨਾਂ ਦੀ ਅੱਖਾਂ ਦੇ ਸਾਹਮਣੇ ਉਹਨਾਂ ਦਾ ਜਵਾਨ ਪੁੱਤ ਚਲਿਆ ਗਿਆ, ਉਹਨਾਂ ਦੀ ਜੀਵਨ ਸਾਥਣ ਚਲੇ ਗਈ। ਅੱਜ ਉਹਨਾਂ ਦੀ ਧੀ ਆ ਜਿਹੜੀ ਉਹਦੇ ਨਾਲ ਰਹਿ ਕੇ ਇੱਕ ਨਰਕ ਵਰਗਾ ਜੀਵਨ ਬਤੀਤ ਕਰ ਰਿਹਾ ਬਜ਼ੁਰਗ ਬਾਪੂ। ਘਰ ਦੇ ਹਾਲਾਤ ਤੁਸੀਂ ਸਾਰਿਆਂ ਨੇ ਦੇਖਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ, ਚੰਡੀਗੜ੍ਹ ਦੇ ਬੁੱਕਲ ਦੇ ਵਿੱਚ ਏਰੀਆ ਪੈਂਦਾ, ਇੱਥੋਂ ਵਿਧਾਨ ਸਭਾ ਸਾਡੀ ਮਸਾਂ 10-20 ਕਿਲੋਮੀਟਰ ਦੂਰ ਹੋਊ। ਸਾਡੇ ਲੀਡਰ ਉੱਥੇ ਕਾਵਾਂ ਵਾਂਗੂ ਲੜੀ ਜਾਂਦੇ ਨੇ, ਪਰ ਥੱਲੇ ਪ੍ਰਜਾ ਇਸ ਹਾਲਾਤ ਦੇ ਵਿੱਚ ਆ, ਕੋਈ ਨਹੀਂ ਦੇਖਦਾ। ਚਾਹੇ ਪਾਰਟੀ ਏ ਆ, ਚਾਹੇ ਬੀ ਆ, ਚਾਹੇ ਸੀ ਆ, ਇਹ ਸਾਰੇ ਇੱਕੋ ਹੀ ਥੈਲੀ ਦੇ ਚੱਟੇ ਵੱਟੇ। ਸਾਡੀ ਆਮ ਲੋਕਾਂ ਦੀ ਜ਼ਿੰਦਗੀ ਦੇ ਨਾਲ ਉਹਨਾਂ ਦਾ ਕੋਈ ਸਰੋਕਾਰ ਨਹੀਂ। ਆਮ ਜ਼ਿੰਦਗੀ ਦੇ ਵਿੱਚ ਲੋਕ ਆ ਜਿਹੜੇ ਭੈਣੇ ਗਾਂਹ ਕਰ ਲਿਓ ਜਾਂ ਬੰਦ ਕਰ ਲਓ। ਅਸੀਂ ਇਲੈਕਸ਼ਨ ਪਿੱਛੇ ਵੋਟ ਮੰਗਣ ਆਏ, ਉਹਨਾਂ ਨੇ ਹਾਲਾਤ ਦੇਖੇ, ਕੋਈ ਕੁਝ ਕਰਦਾ ਤਾਂ ਹੈ ਨਹੀਂ ਕਿਉਂਕਿ ਇੰਨੀ ਮਹਿੰਗੀ ਵੋਟ ਕੌਣ ਲੈਂਦਾ, ਕਿਉਂਕਿ ਉਹਨਾਂ ਨੂੰ ਇੰਨੀ ਮਹਿੰਗੀ ਵੋਟ ਨਹੀਂ ਚਾਹੀਦੀ ਜਿਹੜੀ ਮੈਂਟਲੀ ਅਪਸੈਟ ਹੋਵੇ, ਜਿਹਨੂੰ ਬਾਅਦ 'ਚ ਉਹਦੀ ਕੇਅਰ ਕਰਨੀ ਪਵੇ ਜਾਂ ਉਹਨੂੰ ਕੋਈ ਉਹਦੇ ਵਾਸਤੇ ਇੰਤਜ਼ਾਮ ਕਰਨਾ ਪਵੇ। ਉਹਨਾਂ ਨੇ ਦੇਖਿਆ ਵੀ ਇਹ ਉਹ ਗੱਲ ਆ ਕਿ ਕੱਲ੍ਹ ਅਸੀਂ ਸੇਠੀ ਢਾਬੇ ਵਾਲਾ ਵੀਰ, ਉਹਦੀ ਮੈਂ ਇੱਕ ਵੀਡੀਓ ਦੇਖੀ, ਉਹਨੇ ਹੱਥ ਦੇ ਵਿੱਚ ਇੱਕ ਮੇਖ ਫੜੀ ਹੋਈ ਸੀ, ਇੱਦਾਂ ਬਿੰਗੀ ਸੀ ਟੇਢੀ, ਤੇ ਥੋੜੀ ਫੜੀ ਹੋਈ ਸੀ। ਉਹ ਕਹਿੰਦਾ ਜਿਹੜੇ ਟੇਢੇ ਲੋਕ ਆ ਉਹ ਕਿਸੇ ਕੰਮ ਦੇ ਨਹੀਂ, ਕਿਸੇ ਦੇ, ਉਹ ਲੋਕ ਉਹਨਾਂ ਤੋਂ ਪਾਸੇ ਦੀ ਹੋ ਕੇ ਲੰਘ ਦਿੰਦੇ ਆ, ਉਹਨਾਂ ਨੂੰ ਸੁੱਟ ਦਿੱਤਾ ਜਾਂਦਾ। ਤੇ ਜਿਹੜੇ ਸਿੱਧੇ ਲੋਕ ਆ, ਜਿਵੇਂ ਮੇਖ ਸਿੱਧੀ ਸੀ, ਉਹਨਾਂ ਨੇ ਰੱਖੀ, ਥੋੜੀ ਮਾਰੀ, ਤੇ ਉਹਨਾਂ ਨੂੰ ਲੋਕ ਠੋਕ ਦਿੰਦੇ ਆ। ਮਤਲਬ ਅੱਜ ਸਿੱਧੇ ਲੋਕਾਂ ਦਾ ਜ਼ਮਾਨਾ ਨਹੀਂ, ਉਹਨਾਂ ਨੂੰ ਲੋਕ ਲੁੱਟ ਪੁੱਟ ਕੇ ਖਾ ਜਾਂਦੇ ਆ। ਜਿਹੜੇ ਟੇਢੇ ਲੋਕ ਆ ਉਹਨਾਂ ਦੇ ਨੇੜੇ ਦੇ ਵੀ ਨਹੀਂ ਕੋਈ ਲੰਘਦਾ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਟੇਢਾ ਵਾ, ਇਹ ਸਾਡੀ
ਪਹੁੰਚ ਤੋਂ ਬਾਹਰ ਆ। ਪਰ ਜਿਹੜੇ ਸਿੱਧੇ ਨੇ ਉਹਨਾਂ ਤੋਂ ਰਿਸ਼ਤੇਦਾਰ ਵੀ, ਉਹਨਾਂ ਤੋਂ ਭੈਣ ਭਰਾ ਵੀ, ਕੋਈ ਸਿਰਫ ਇੱਕ ਆਪਣੀ ਪਰਸਨਲ ਕੁਛ ਉਹਨਾਂ ਦੀਆਂ ਜ਼ਰੂਰਤਾਂ ਤੋਂ ਬਿਨਾਂ ਹੋਰ ਕੁਝ ਨਹੀਂ ਚਾਹੀਦਾ। ਪ੍ਰਾਪਰਟੀਆਂ, ਪੈਸੇ ਦੀ ਲੋੜ ਆ ਸਾਨੂੰ, ਸ਼ੋਹਰਤ ਦੀ ਲੋੜ ਆ, ਪਰ ਸਾਨੂੰ ਰਿਸ਼ਤੇ ਨਾਤਿਆਂ ਦੀ ਕੋਈ ਜ਼ਰੂਰਤ ਨਹੀਂ ਅੱਜ ਦੇ ਸਮੇਂ ਦੇ ਵਿੱਚ। ਧੰਨਵਾਦ ਕਰਦੇ ਹਾਂ ਵੀਰ ਦਾ। ਵੀਰੇ ਮਨਦੀਪ ਅਦਰਨਾ, ਇਹ ਬਾਈ ਵਿਚਾਰਾ ਮਦਦ ਕਰਦਾ ਸੀ, ਇੱਥੋਂ ਪਾਣੀ ਵੀ ਇਹਦੇ ਟੈਂਕਰ ਚੋਂ ਲੈ ਕੇ ਜਾਂਦੇ ਸੀ, ਦੱਸਦੇ ਆ। ਬਿਜਲੀ ਦਾ ਬਿੱਲ ਵੀ ਇਹਨਾਂ ਦੇ ਨਾਲ ਹੀ ਅੰਕਲ ਜਾ ਕੇ ਭਰ ਕੇ ਆਉਂਦੇ ਆ। ਤੇ ਹਾਂਜੀ ਅੰਕਲ ਜੀ ਸਤਿ ਸ਼੍ਰੀ ਅਕਾਲ। ਤੁਸੀਂ ਵੀ ਇੱਥੇ ਨੇਬਰ ਹੀ ਹੋ ਜੀ? ਅੱਛਾ ਪਿੱਛੇ ਰਹਿੰਦੇ ਹੋ ਅੰਕਲ। ਤੁਸੀਂ ਵੀ ਦੇਖ ਰਹੇ ਹੋਵੋਗੇ ਇਹਨਾਂ ਨੂੰ, ਹਨਾ? ਕਰ ਨਹੀਂ ਸਕਦੇ ਸੀ ਹਨਾ ਕੁਛ। ਅੰਕਲ ਇਹ ਤੁਹਾਡੇ ਆਉਣ ਤੋਂ ਪਹਿਲਾਂ ਦੀ ਕੋਠੀ ਲਈ ਹੋਈ ਜਾਂ ਤੁਸੀਂ ਬਾਅਦ ਚ ਆਏ ਹੋ ਉਹਨਾਂ ਤੋਂ, ਜਾਂ ਪਹਿਲਾਂ? ਤੁਸੀਂ ਬਾਅਦ ਚ ਆਏ ਹੋ। ਤੇ ਇਸੇ ਤਰ੍ਹਾਂ ਹੀ ਹਾਲਾਤ ਚ ਸੀ ਗੁਰਦੁਆਰਾ ਸਾਹਿਬ ਜਾਂ? 1.5 ਈਅਰ ਤੋਂ ਦੇਖ ਰਹੇ ਇਵਨ ਸਮਰ ਚ ਵੀ ਇਹਨਾਂ ਨੇ ਗਰਮ ਕੱਪੜੇ ਪਾਏ ਹੋਣੇ। ਅੱਛਾ ਜੀ, ਗੱਲ ਵੀ ਕਰਦੇ ਜੈਕਟਾਂ ਜੁਕਟਾਂ ਉਦਾਂ ਹੀ ਹਨਾ? ਸਵੈਟਰ ਜਿਸ ਤਰ੍ਹਾਂ ਪਾ ਕੇ ਨਾ, ਲੇਕਿਨ ਪ੍ਰੋਪਰਲੀ ਜਾ ਰਹੇ ਹਨ। ਫਿਰ ਅਸੀਂ ਦੇਖ ਰਹੇ ਆ ਰਹੇ ਹਾਂ, ਦੇਖਿਆ ਮੈਂ ਉਹਨਾਂ ਨੂੰ ਬਹੁਤ ਵਾਰ, ਪਰ ਪਤਾ ਨਹੀਂ ਸਾਨੂੰ ਕਿ ਕੱਪੜੇ ਬਹੁਤ ਗੰਦੇ ਪਾਏ ਹੁੰਦੇ। ਹਾਂ ਉਹੀ ਮਤਲਬ ਗੰਦਾ ਜਿਹਾ ਮੈਲਾ ਜਿਹਾ ਕੋਟ, ਕਦੇ ਹਾਫ ਜੈਕਟ, ਜਿਸ ਤਰ੍ਹਾਂ ਗਰਮ ਸਮਰ ਚ ਵੀ ਪਾਈ ਹੁੰਦੀ। ਕੋਈ ਸੁਸਾਇਟੀ ਦੀ ਮੀਟਿੰਗ ਕਿਸੇ ਚ ਨਹੀਂ ਅਟੈਂਡ ਕਰਦੇ, ਕਿਸੇ ਜਾਂਦੇ ਨੇ? ਸਾਨੂੰ ਤਾਂ ਪਤਾ ਹੀ ਨਹੀਂ ਇੱਥੇ ਬਿਲਕੁਲ ਮੇਰਾ ਬੈਕ ਸਾਈਡ ਕਰ ਰਿਹਾ ਥੋੜਾ। ਅੱਛਾ ਉਸ ਸਾਈਡ, ਉਹ ਕੋਠੀ ਦੇ ਬੈਕ ਸਾਈਡ। ਓਕੇ ਇਹ 2014-15 ਤੋਂ ਰਹਿ ਕੀ ਹੈਲਪ ਕਰਨੀ ਹੈ, ਕੋਈ ਦੱਸਣਾ ਸਾਨੂੰ, ਕੋਈ ਕੰਮ ਵਾਲੀ ਚੀਜ਼ ਦੀ? ਹਾਂਜੀ ਨਹੀਂ ਨਹੀਂ ਅੱਛਾ ਘਰ, ਹਾਂ ਘਰ ਇਹਨਾਂ ਦਾ ਜੇ ਕੋਈ ਰਿਸ਼ਤੇਦਾਰ ਸਾਹਮਣੇ ਆ ਜਾਵੇ ਨਾ ਜੀ, ਫਿਰ ਆਪਾਂ ਕਰ ਸਕਦੇ ਹਾਂ। ਜਾਂ ਜਿਵੇਂ ਦੱਸਦੇ ਨੇ ਪ੍ਰਭ ਆਸਰਾ ਆਪ ਕਰਾਓ ਜਾਊਗਾ, ਕਿਉਂਕਿ ਉਹ ਪ੍ਰਭ ਆਸਰਾ ਕਹਿੰਦੇ ਇਹਨਾਂ ਦੇ ਇਨਵੋਲਡ ਨੇ ਇਹਨਾਂ ਦੇ ਘਰ ਦੇ ਵਿੱਚ। ਬਾਕੀ ਦੇਖਦੇ ਹਾਂ ਅੱਗੋਂ ਕੀ ਹੁੰਦਾ। ਆਂਟੀ ਜੇ ਕੋਈ ਜ਼ਰੂਰਤ ਪਊਗੀ ਤੁਹਾਨੂੰ ਦੱਸਾਂਗੇ, ਤੁਸੀਂ ਉਹ 'ਤੇ ਪਲੀਜ਼ ਆਪਣਾ ਸਿਗਨੇਚਰ ਕਰ ਦਿਓ ਅੰਕਲ, ਆਪਣਾ ਨੰਬਰ ਪਾ ਦਿਓ, ਇਹ ਭਲੇ ਦੇ ਕੰਮ ਵਾਸਤੇ ਹੀ ਆ। ਹਾਂ ਮੈਂ ਕਰਦਾ ਜੀ, ਮੈਂ ਕਰਦਾ ਧੋ ਕੇ ਕਰਦਾ। ਕਿਸੇ ਦਾ ਨੰਬਰ ਨਹੀਂ ਮਿਲਿਆ। ਉਹਦੇ ਮੌਲੀ ਵੈਦਵਾਨ ਭਰਾ ਵੀ ਹੈਗੇ ਆ ਇਹਨਾਂ ਦੇ, ਲੇਕਿਨ ਉਹ ਟੱਚ ਆਫ ਨਹੀਂ ਹੈਗੇ ਇਹਨਾਂ ਦੇ। ਮੋਹਾਲੀ 'ਚ ਰਹਿੰਦੇ ਨੇ? ਕੀ ਕਹਿੰਦੇ ਤੁਸੀਂ? ਮੌਲੀ ਵੈਦਵਾਨ ਹੈ ਪਿੰਡ, ਹਾਂ ਵੈਦਵਾਨ ਪਿੰਡ। ਹਾਂ ਇਹਨਾਂ ਦੇ ਭਰਾ ਵੀ ਹੈਗੇ ਨੇ, ਸਿਸਟਰਸ ਵੀ ਹੈਗੀਆਂ ਨੇ, ਚੰਡੀਗੜ੍ਹ ਵੀ ਹੈਗੀ। ਨਹੀਂ ਇਹ ਤਾਂ ਕਹਿੰਦੇ ਮੇਰੇ ਬ੍ਰਦਰ ਤਾਂ ਰਹਿੰਦੇ ਨੇ, ਦੱਸਦੇ ਸੀਗੇ ਮੇਰਾ ਪਿੰਡ ਕੋਈ ਹੋਰ ਦੱਸਦੇ ਆ ਕਿਤੋਂ ਦੂਰ ਦਾ। ਅੱਛਾ ਹੈ ਇੱਥੋਂ ਦੀ ਪੱਕਾ ਪਤਾ ਤੁਹਾਨੂੰ? ਵੈਦਵਾਨ ਪਿੰਡ ਦੇ ਆ? BSNL ਚ ਬਹੁਤ ਤਗੜੀ ਪੋਸਟ। ਹਾਂ ਉਹ ਤਾਂ ਦੱਸਦੇ ਅੰਕਲ, ਪਰ ਭਰਾ ਦਾ ਨੰਬਰ ਜਾਂ ਕੋਈ ਅੱਛੇ ਹਾਈਲੀ ਬਾਈ ਜੀ ਉਹ ਨੇਪਾਲ ਦੇ ਵਿੱਚ ਉਹ ਪੜ੍ਹੇ ਹੋਏ ਨੇ। ਉਹਨਾਂ ਦੇ ਫਾਦਰ ਸਾਹਿਬ ਵੀ ਇੰਡੀਅਨ 에ਅਰਲਾਈਨ ਦੇ ਵਿੱਚ ਇੰਜੀਨੀਅਰ ਸੀਗੇ, ਉਹ ਦੱਸਦੇ ਆ। ਪਰ ਇੰਟਰੈਕਟ ਕਿਸੇ ਨਾਲ ਨਹੀਂ ਸੀ ਕਰਨੀ। ਹਾਂ ਮੈਂ ਤਾਂ ਉਦੋਂ ਜਦੋਂ ਇਹਨਾਂ ਦੇ ਬੇਟੇ ਦਾ ਸੰਸਕਾਰ ਹੋਇਆ ਨਾ, ਮੈਂ ਹੀ ਗਿਆ ਸੀ। ਤਾਂ ਕਿਤੇ ਅਖਬਾਰ ਪੜ੍ਹਦੇ ਕੋਈ ਬੋਲਣ ਆਈ ਹੋਈ ਸੀ ਸਾਰੇ। ਨਹੀਂ ਨਹੀਂ ਇੱਕ ਦੋ ਵਾਰ ਸੁਣਿਆ। ਤੁਹਾਡਾ ਘਰ ਕਿੱਥੇ ਅੰਕਲ? ਸਾਡਾ ਪਿੱਛੇ ਬੈਕ ਸਾਈਡ ਤੇ। ਤੁਹਾਡੇ ਨਾਲ ਕਦੇ ਯਾਨੀ ਕਿ ਨਹੀਂ ਉਹ ਤਾਂ ਨਹੀਂ ਕੋਈ ਸਾਂਝ ਨਹੀਂ ਸੀ ਲੋਕਾਂ ਨਾਲ ਆਸ-ਪਾਸ ਦੇ, ਕੋਈ ਵਿਆਹ ਸ਼ਾਦੀ ਕੋਈ ਪ੍ਰੋਗਰਾਮ? ਕਿਸੇ ਨਾਲ ਚਾਹ ਵਾਲੇ ਕੋਲ ਬੈਠਦੇ ਹਾਂ ਉਹਨੂੰ ਅਸੀਂ ਮਿਲੇ ਆ, ਉਹਨਾਂ ਨੂੰ ਤਾਂ ਮਿਲੇ ਆ ਅਸੀਂ। ਪਹਿਲਾਂ ਟਿਫਿਨ ਸਰਵਿਸ ਆਉਂਦੀ ਹੁੰਦੀ ਸੀ, ਹੁਣ ਟਿਫਿਨ ਵੀ ਆਉਂਦਾ ਸੀ। ਬਸ ਉੱਥੇ ਚਾਹ, ਹੁਣ ਵੀ ਚਾਹ ਲੈਣ ਹੀ ਚੱਲੇ ਸੀ ਜਦੋਂ ਸਾਨੂੰ ਮਿਲੇ। ਅਸੀਂ ਖੜੇ ਸੀ ਕਾਫੀ ਦੇਰ ਤੋਂ। ਲੈ ਆਉਂਦੇ ਹੁੰਦੇ। ਹਾਂਜੀ ਅਸੀਂ ਵੇਟ ਹੀ ਕਰਦੇ ਸੀ ਵੀ ਜਦੋਂ ਅੰਕਲ ਆਉਣਗੇ ਬਾਹਰ ਅਸੀਂ ਉਦੋਂ ਹੀ ਗੱਲ ਕਰਾਂਗੇ। ਤੇ ਅੱਛਾ ਆ ਜਾਓ, ਹਾਂਜੀ ਆ ਜਾਓ, ਉੱਥੇ ਕਰਦੇ ਆ ਜਾਓ। ਅੰਕਲ ਐਗਰੀ ਹੈ ਜੀ ਹੁਣ ਭੈਣ ਜਾਣ ਨੂੰ? ਹਾਂਜੀ ਬਿਲਕੁਲ ਬਿਲਕੁਲ। ਠੀਕ। ਪਾਪਾ ਦਾ ਮੈਂ ਕਹਿ ਦਿੱਤਾ ਕਿ ਬਿਲਕੁਲ ਨਾਮ ਪਾਪਾ ਨੂੰ ਬਿਲਕੁਲ ਆਪਣੇ ਪਾਪਾ ਸਮਝ ਕੇ ਬਿਲਕੁਲ ਬਿਲਕੁਲ ਧਿਆਨ ਰੱਖਣਾ। ਪਾਪਾ ਨੇ ਸਾਡੇ ਨਾਲ ਗੱਲ ਕਰਨੀ ਹੋਵੇ ਸਾਨੂੰ ਫੋਨ ਕਰ ਸਕਦੇ ਆ। ਬਿਲਕੁਲ ਤੁਹਾਡਾ ਨੰਬਰ ਅਸੀਂ ਲੈ ਕੇ ਜਾਵਾਂਗੇ ਭੈਣੇ। ਦੇ ਦਿੱਤਾ ਨੰਬਰ ਅਸੀਂ ਇਹਨਾਂ ਨੂੰ। ਹਾਂ ਭੈਣ ਉਹਨਾਂ ਦੇ ਵੀ ਸਿਗਨੇਚਰ ਸਾਈਨ ਕਰਵਾ ਲਓ। ਥੋੜਾ ਕਿੱਧਰ ਗਿਆ ਲੈਟਰ ਪੈਡ ਆਪਣਾ? ਆ ਸਾਈਨ ਕਰਵਾ ਲਓ ਸਾਰਿਆਂ ਦਾ। ਸਾਡੇ ਨਾਲ ਗੱਲ ਕਰਨੀ ਤੁਸੀਂ ਤੇ ਆ ਇਹਨਾਂ ਨੂੰ ਛੱਡ ਜਾਣਾ, ਠੀਕ ਹੈ? ਜਿੰਨਾ ਬੋਲ ਨਾਲੇ ਵੀਡੀਓ ਖਤਮ ਹੋ ਜਾਣੀ। ਪ੍ਰੋਬਲਮ ਹੋਏ ਫੋਨ ਤੇ ਗੱਲ ਕਰ। ਚਲਿਏ ਬਾਪੂ ਜੀ। ਮੇਰਾ ਬਾਪੂ ਮਾਂ ਨਹੀਂ ਖੁਸ਼ ਕਰਤਾ ਆ ਗੱਲ ਕਹਿ ਕੇ ਬਾਪੂ। ਹਾਂ ਪਾਪਾ ਬਿਲਕੁਲ, ਮੈਂ ਕਿਹਾ ਸੀ ਰੱਬ ਨੂੰ ਜਾਣ ਦੇਣੀ, ਤੁਸੀਂ ਸਾਡੇ ਬਾਪ ਦੇ ਬਰਾਬਰ ਜੇ, ਠੀਕ ਹੈ ਪਾਪਾ? ਕੋਈ ਪ੍ਰੋਬਲਮ ਲੱਗੇ ਫੋਨ ਕਰਨਾ ਮੈਨੂੰ, ਠੀਕ ਹੈ ਪਾਪਾ? ਅੰਕਲ ਮੈਂ ਦੁਖੀ ਨਹੀਂ ਹੋਣਾ, ਮੈਂ ਆਪਣੇ ਬਾਪ ਨੂੰ ਕਦੀ ਦੁਖੀ ਨਹੀਂ ਦੇਖ ਸਕਦੀ ਪਾਪਾ। ਨਹੀਂ ਮੈਂ ਤੁਹਾਨੂੰ ਰੋਣਾ ਨਹੀਂ ਬਾਪੂ, ਰੋਣਾ ਨਹੀਂ ਮੇਰਾ ਬਾਪੂ, ਇਹ ਤੇਰੇ ਪੁੱਤ ਆ ਅਸੀਂ ਤਾਂ ਬਾਪੂ, ਤੇਰੇ ਪੁੱਤ ਆ ਬਾਪੂ। ਪਾਪਾ ਮੈਂ ਦੁਖੀ ਨਹੀਂ ਹੋਣਾ, ਤੁਸੀਂ ਇੱਕ ਮਿੰਟ ਜੋ ਕਹੋਗੇ ਮੈਂ ਉਹੀ ਤੁਹਾਡਾ ਕਰਵਾਵਾਂਗੀ, ਠੀਕ ਹੈ? ਹਾਂ ਮੈਂ ਉੱਥੇ ਸਤਨਾਮ ਆਵਾਂਗੀ, ਠੀਕ ਹੈ ਠੀਕ ਹੈ ਭੈਣ। ਇੱਕ ਮਿੰਟ ਮੈਂ 2 ਮਿੰਟ ਗੱਲਾਂ। ਅੰਕਲ ਚੱਲੀਏ ਹੁਣ? ਐਗਰੀ ਹੋ? ਗੁੱਸਾ ਤਾਂ ਨਹੀਂ ਪੁੱਤ ਤੇ ਕੋਈ? ਸਿਰ ਤੇ ਹੱਥ ਰੱਖ ਫਿਰ ਬਾਪੂ, ਆਪਦੇ ਪੁੱਤ ਦੇ ਸਿਰ ਤੇ ਹੱਥ ਰੱਖ ਦੇ। ਵਾਪਸ ਆ ਜਾਣਾ। ਹਾਂ ਹਾਂ ਬੋਲੇ ਸੋ ਨਿਹਾਲ ਸ੍ਰੀ ਅਕਾਲ। ਬਾਪੂ ਜੀ ਖੁਦ ਐਗਰੀ ਹੋ ਗਏ ਨੇ। ਦੇਖੋ ਇਹ ਕਿਰਪਾ ਉਸ ਅਕਾਲ ਪੁਰਖ ਵਾਹਿਗੁਰੂ ਦੀ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਕੁਝ ਚੰਗਾ ਕਰਨਾ ਉਹੀ ਕਰਦੇ ਨੇ, ਬੰਦਾ ਨਹੀਂ ਕਰ ਸਕਦਾ। ਭਗਵਾਨ ਆ, ਕਿਸੇ ਦਾ ਅੱਲਾ, ਕਿਸੇ ਦਾ ਰਾਮ ਆ, ਕਿਸੇ ਦਾ ਵਾਹਿਗੁਰੂ ਆ, ਕਿਸੇ ਦਾ ਭਗਵਾਨ। ਅਸਲ 'ਚ ਕਾਰਜ ਉਹੀ ਕਰਦੇ ਨੇ। ਉਹਨਾਂ ਨੇ ਸਾਨੂੰ ਇੱਥੇ ਭੇਜਿਆ, ਸਾਡੇ ਰਾਹੀਂ ਸ਼ਾਇਦ ਬਾਪੂ ਜੀ ਦਾ ਜਿਹੜਾ ਦਾਣਾ ਪਾਣੀ ਅੰਨ ਜਲ ਉੱਥੇ ਲਿਖਿਆ ਜਿਹੜਾ
ਹਾਂ ਇਨਸਾਨ ਦਾਣਾ ਪਾਣੀ ਚੁਗਦਾ ਆਪੋ ਆਪਣਾ। ਆ ਭੈਣ ਹੁਣਾਂ ਨੇ ਬਹੁਤ ਕੋਸ਼ਿਸ਼ ਕੀਤੀ ਅੰਕਲ ਜੀ ਹੁਣਾਂ ਨੂੰ ਮਨਾਉਣ 'ਚ, ਕਿਉਂਕਿ ਉਹਨਾਂ ਨੂੰ ਇੱਕ ਆਪਣੇਪਣ ਦਾ ਅਹਿਸਾਸ ਕਰਾਉਣਾ ਬਹੁਤ ਜ਼ਰੂਰੀ ਸੀਗਾ। ਪਿਛਲੇ ਲੰਬੇ ਸਮੇਂ ਤੋਂ ਅੰਕਲ ਨੂੰ ਕਿਸੇ ਨੇ ਆਪਣੇਪਣ ਦਾ ਅਹਿਸਾਸ ਹੀ ਨਹੀਂ ਕਰਵਾਇਆ, ਕਿਸੇ ਨੇ ਦੱਸਿਆ ਹੀ ਨਹੀਂ ਵੀ ਅਸੀਂ ਤੇਰੇ ਪੁੱਤ ਹਾਂ, ਕਿਸੇ ਨੇ ਕਿਹਾ ਹੀ ਨਹੀਂ ਬਾਪੂ ਮੈਂ ਤੇਰੀ ਧੀ ਹਾਂ। ਅੱਜ ਇੱਥੇ ਬਾਪੂ ਜੀ ਨਾਲ ਉਹ ਆਪਣੇਪਣ ਦੀਆਂ ਕੁਝ ਗੱਲਾਂ ਹੋਈਆਂ, ਜਿਹਦੇ ਕਰਕੇ ਅੱਜ ਬਾਪੂ ਜੀ ਸਾਡੇ ਨਾਲ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਸ਼ਾਮਲ ਹੋਣ ਜਾ ਰਹੇ ਆ। ਅਸੀਂ ਫੇਰ ਤੋਂ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਇਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨੰਬਰ 9780300071 8284800071 ਇਹਨਾਂ ਨੰਬਰਾਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰੋ। ਜੇ ਵਾਕਈ ਬਾਪੂ ਜੀ ਨਾਲ ਤੁਹਾਡਾ ਕੋਈ ਦੁਨਿਆਵੀ ਰਿਸ਼ਤਾ, ਕੋਈ ਖੂਨੀ ਰਿਸ਼ਤਾ ਹੈ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਕੇ ਇਹਨਾਂ ਨੂੰ ਮਿਲੋ। ਅਸੀਂ ਬਾਪੂ ਜੀ ਨੂੰ ਆਪਣੇ ਬਾਪ ਵਾਂਗ, ਅਮਨ ਦੀ ਭੈਣ ਨੂੰ ਆਪਣੀ ਭੈਣ ਵਾਂਗ ਰੱਖ ਕੇ ਕਿ ਉਹਨਾਂ ਦਾ ਚੰਗਾ ਮਾਣ ਸਤਿਕਾਰ ਭਰਿਆ ਉਹ ਜੀਵਨ ਬਤੀਤ ਕਰ ਸਕਣ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਤੁਸੀਂ ਵੀ ਆਪਣਾ ਫਰਜ਼ ਜ਼ਰੂਰ ਨਿਭਾਇਓ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਅਸੀਂ ਆਪਣਾ ਜਿਹੜਾ ਫਰਜ਼ ਨਿਭਾਇਆ ਉਹ ਹੋਰ ਆਪਣੇ ਮੁਕਾਮ ਤੱਕ ਪਹੁੰਚ ਸਕੇ। ਤੁਸੀਂ ਵੀ ਆਪਣਾ ਫਰਜ਼ ਨਿਭਾਇਓ, ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਬਾਪੂ ਦੇ ਕਿਸੇ ਆਪਣੇ ਤੱਕ ਪਹੁੰਚਾ ਸਕਦੇ ਆ ਵੀਡੀਓ ਨੂੰ। ਬਾਪੂ ਜੀ ਹੁਣ ਕਿਸੇ ਦਾ ਨੰਬਰ ਦੇ ਦਿਓ ਜੇ ਆਪਣੇ ਕਿਸੇ ਭੈਣ ਭਰਾ ਦਾ, ਰਿਸ਼ਤੇਦਾਰ ਦਾ। ਪਾਪਾ ਹੀ ਲੈ ਲਿਆ ਨਾ, ਅਸੀਂ ਤੁਹਾਨੂੰ ਦੇ ਦਿੱਤਾ, ਠੀਕ ਹੈ। ਤਾਂ ਤੁਹਾਡੇ ਕੋਈ ਰਿਸ਼ਤੇਦਾਰ ਦਾ ਨੰਬਰ ਹੈਗਾ? ਆਪਾਂ ਫੋਨ ਕਰਕੇ ਉਹਨਾਂ ਨੂੰ ਇਨਫੋਰਮ ਕਰ ਦਈਏ। ਹੈ ਨਹੀਂ ਕੋਈ ਆਪਣਾ ਕੋਈ ਨਹੀਂ ਰਿਸ਼ਤੇਦਾਰ ਦਾ ਨਹੀਂ ਰੋਣਾ ਨਹੀਂ। ਪਾਪਾ ਤੁਹਾਨੂੰ ਯਾਦ ਆ ਤੇ ਦੱਸ ਦਿਓ, ਤੁਸੀਂ ਮੈਨੂੰ ਦੱਸ ਦਿਓ ਜੇ ਯਾਦ ਹੋ ਤਾਂ। ਠੀਕ ਹੈ ਚਲੋ ਮੈਂ ਆਵਾਂਗੀ ਫਿਰ। ਠੀਕ ਹੈ ਭੈਣ, ਠੀਕ ਹੈ ਭੈਣ, ਠੀਕ ਹੈ ਭੈਣ। ਕੋਈ ਪ੍ਰੋਬਲਮ ਹੋ ਤੇ ਦੱਸ ਦਿਓ ਪਾਪਾ। ਓਕੇ ਬਾਏ, ਰੋਣਾ ਨਹੀਂ। ਓਕੇ ਭੈਣ, ਮੈਂ ਤੁਹਾਡੀ ਬੇਟੀ ਆ ਪਾਪਾ, ਮੈਂ ਤੁਹਾਡੀ ਬੇਟੀ ਆ। ਕੋਈ ਪ੍ਰੋਬਲਮ ਉੱਥੇ ਜਾ ਕੇ ਸਗੋਂ ਮਨਦੀਪ ਸਤਰਾਮ ਉੱਥੇ ਜਾ ਕੇ ਮੇਰੀ ਇਹਨਾਂ ਨਾਲ ਗੱਲ ਕਰਾਉਣੀ ਆ, ਠੀਕ ਹੈ। ਤੇ ਮੈਂ ਇਹਨਾਂ ਨੂੰ ਪੁੱਛ ਲੂੰਗੀ ਪਾਪਾ, ਠੀਕ ਹੈ। ਠੀਕ ਹੈ ਭੈਣ, ਠੀਕ ਹੈ ਭੈਣ। ਓਕੇ ਪਾਪਾ ਬਾਏ, ਵਾਹਿਗੁਰੂ ਦਾ ਨਾਮ ਲਓ ਤੁਹਾਡੇ ਨਾਲ ਆ। ਠੀਕ ਹੈ ਭੈਣ, ਠੀਕ ਹੈ ਬਾਪੂ ਜੀ। ਬਾਪੂ ਜੀ ਫਿਰ ਤੋਂ ਇੱਕ ਮੇਰੀ ਬੇਨਤੀ ਹੈ, ਜੇ ਕੋਈ ਰਿਸ਼ਤੇਦਾਰ ਦਾ ਨੰਬਰ ਹੈਗਾ ਆਪਾਂ ਉਹਨੂੰ ਇਨਫੋਰਮ ਕਰ ਦਈਏ ਤੇ ਜਿਹੜੀ ਆਪਾਂ ਘਰ ਦੀ ਚਾਬੀ ਆ ਉਹ ਭਰਾਵਾ ਆਸਰਾ ਪਹੁੰਚਦੇ ਕਰ ਦਈਏ। ਅੱਛਾ ਨਹੀਂ ਦੇਣੀ, ਤੁਹਾਨੂੰ ਦੇ ਦਈਏ। ਇੱਥੇ ਆਓ ਅੰਕਲ ਜੀ, ਵੀਰੇ ਇੱਥੇ ਆਇਓ ਮਾੜਾ ਜਿਹਾ, ਇੱਥੇ ਆਇਓ ਵੀਰੇ, ਤੁਸੀਂ ਵੀ ਆਇਓ ਮਾੜਾ, ਮੁਲਾਜ਼ਮ ਵੀਰ ਆ ਬਾਈ ਜੀ ਆਜੋ ਵੀਰ ਜੀ, ਇੱਥੇ ਆ ਚਾਬੀ ਲੈ ਕੇ ਅੱਗੇ ਆਜੋ। ਬਾਪੂ ਜੀ ਇਹ ਕਹਿੰਦੇ ਸੀ ਵੀ ਤੁਹਾਡੇ ਘਰ ਦੀ ਚਾਬੀ ਭਰਾ ਆਸਰਾ ਦੇ ਆਉਣੇ ਅਸੀਂ। ਨਹੀਂ ਦੇਣੀ? ਅੱਛਾ ਆਪਣੇ ਕੋਲੇ ਰੱਖ। ਮੈਂ ਆਪਣੇ ਕੋਲ ਇੱਥੇ ਵਾਪਸ ਆਨੇ ਹਾਂ। ਨਹੀਂ ਠੀਕ ਹੈ, ਠੀਕ ਅੱਧੇ ਹੈ। ਪੌਣੇ ਘੰਟੇ 'ਚ ਵਾਪਸ ਆਨੇ ਹਾਂ। ਅੱਛਾ ਜੀ ਚਲੋ ਰੱਖ ਲਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਵੈਸੇ ਜੇ ਸ਼ਮਸ਼ੇਰ ਸਿੰਘ ਜੀ ਨੂੰ ਆਪਾਂ ਦੇਣੀ ਹੈ ਚਾਬੀ, ਨਹੀਂ ਦੇਣੀ ਉਹਨਾਂ ਨੂੰ? ਰਹਿਣ ਦੋ ਵੀਰੇ, ਕੋਈ ਨਹੀਂ। ਠੀਕ ਹੈ ਚਲੋ ਠੀਕ ਹੈ ਬਾਪੂ, ਠੀਕ ਹੈ ਜਿਵੇਂ ਤੁਸੀਂ ਕਹੋਗੇ ਬਾਪੂ ਜੀ ਉਵੇਂ ਕਰਾਂਗੇ ਆਪਾਂ। ਚਲੋ ਇੰਨੀਆਂ ਕੁ ਸਾਡੀਆਂ ਬੇਨਤੀਆਂ, ਕਿਉਂਕਿ ਕੁਝ ਚੀਜ਼ਾਂ ਦਾ ਸਾਡੇ ਹੱਥ ਵੱਸ ਨਹੀਂ ਹੈਗੀਆਂ, ਕੁਝ ਚੀਜ਼ਾਂ ਕੁਦਰਤ ਵੀ ਆਪਣਾ ਕੰਮ ਕਰ ਰਹੀ, ਕਿਉਂਕਿ ਬਾਪੂ ਜੀ ਨੂੰ ਅਸੀਂ ਉਹਨਾਂ ਦੀ ਨੌਲੇਜ ਤੋਂ ਬਿਨਾਂ ਕੁਝ ਕਰੀਏ ਸਾਡੇ ਲਈ ਵੀ ਉਹ ਵੀ ਠੀਕ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਇੰਨਾ ਹੀ ਬਹੁਤ ਸਾਡੇ ਨਾਲ ਜਾਣ ਲਈ ਐਗਰੀ ਹੋ ਗਏ ਨੇ। ਤੇ ਬਾਅਦ ਦੇ ਵਿੱਚ ਜਦੋਂ ਤੁਸੀਂ ਕਿਸੇ ਦਿਨ ਆਓਗੇ ਨਾ ਫਿਰ ਸਫਾਈ ਅਸੀਂ ਨਾ ਹਾਂ ਆਪਾਂ ਇੱਕ ਵਾਰੀ ਉਹਨਾਂ ਨੂੰ ਤੁਸੀਂ ਵੀ ਪਲੀਜ਼ ਇਨਫੋਰਮ ਕਰ ਦਿਓ ਸ਼ਮਸ਼ੇਰ ਸਿੰਘ ਜੀ ਨੂੰ ਤੇ ਵੀ ਉਹ ਇਦਾਂ ਕਰਕੇ ਸੁਸਾਇਟੀ ਲੈ ਕੇ ਗਏ ਨੇ ਤੇ ਅਸੀਂ ਵੀ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ, ਬਾਪੂ ਜੀ ਦੀ ਵੀ ਗੱਲ ਕਰਾ ਦਾਂਗੇ ਨਾ। ਠੀਕ ਹੈ ਜੀ ਬਾਈ ਜੀ, ਤੁਹਾਡਾ ਬਹੁਤ ਧੰਨਵਾਦ। ਤੁਸੀਂ ਜਾਣੀ ਕਿ ਕਹਿੰਦੇ ਡਿਊਟੀ ਤੋਂ ਉੱਪਰ ਉੱਠ ਕੇ ਅੱਜ ਡਿਊਟੀ ਸਾਡੇ ਨਾਲ ਨਿਭਾਈ ਹੈ, ਨਹੀਂ ਤਾਂ ਕਿਉਂਕਿ ਤੁਸੀਂ ਕਹਿ ਸਕਦੇ ਸੀ ਵੀ ਸਾਡੇ ਏਰੀਏ ਦਾ ਕੰਮ ਨਹੀਂ ਜਾਂ ਸਾਡਾ ਤੁਹਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ ਸੀ ਇਹ, ਪਰ ਤੁਸੀਂ ਫੇਰ ਵੀ ਆਪਣੀ ਜ਼ਿੰਮੇਵਾਰੀ ਨਿਭਾਈ। ਮਹੱਲਾ ਨਿਵਾਸੀਆਂ ਦਾ ਸਾਰਿਆਂ ਦਾ ਬਾਈ ਜੀ ਬਹੁਤ ਧੰਨਵਾਦ ਭੈਣੇ, ਤੁਹਾਡਾ ਖਾਸ ਕਰਕੇ। ਤੁਹਾਡਾ ਘਰ ਇੱਥੇ ਨੇੜੇ ਹੀ ਹੈ ਜੀ? ਹਾਂਜੀ ਹਾਂਜੀ, ਸਾਡੀ ਕੋਠੀ ਇੱਥੇ ਲੱਗੀ ਨੇੜੇ ਹੀ ਹੈ ਨਾ? ਹਾਂਜੀ, ਥੈਂਕ ਯੂ ਬੇਟਾ। ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਧੰਨਵਾਦ ਸਾਰਿਆਂ ਦਾ। ਠੀਕ ਹੈ ਬਾਈ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਮਾਰ ਸੈਲਫ ਕਾਕੇ ਜੀ, ਮਾਰੀ ਅਮਨਦੀਪ ਸੈਲਫ ਗੇਰ ਕੱਢ ਕੇ ਨਿਊਡਲ ਕਰਕੇ। ਬਾਏ ਪਾਪਾ, ਆਉਂ ਪਾਪਾ। ਆ ਸਿਗਨੇਚਰ ਹੋ ਗਏ ਸਾਰਿਆਂ ਦੇ। ਹੁਣ ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਨਹੀਂ ਲੈਣੀ। ਚਾਬੀ ਤੁਹਾਡੇ ਘਰ ਦੀ ਤੁਹਾਡੇ ਕੋਲ ਆ, ਤੁਹਾਡਾ ਘਰ ਤਾਂ ਦਿਖਾ ਦੇ ਵਿੱਚ। ਕਿਸੇ ਦੇ ਨਹੀਂ ਉੱਤੇ ਕੋਈ ਹੱਥ, ਠੀਕ ਆ। ਤੁਹਾਡੇ ਨਾਮ ਆ, ਸਭ ਕੁਝ ਆ। ਚਲੋ ਵਾਹਿਗੁਰੂ ਦਾ ਨਾਮ ਹੈ, ਕਿਤੇ ਤੁਸੀਂ ਆ ਜਾਣਾ। ਓਕੇ ਬਾਏ ਪਾਪਾ, ਬਾਏ ਬਾਏ। ਤੋਰ ਲਾ ਥੋੜੀ ਗੱਡੀ, ਉਹ ਤੋਂ ਕਮਾ ਲਿਆ। ਆ ਗਿਆ ਕਰਦੇ ਸਮਾਂ। ਫੋਟੋ ਖਿੱਚਿਓ, ਇੱਧਰ ਦੇਖੋ ਜੀ, ਚਲ ਇੱਕ ਫੋਟੋ ਖਿੱਚ ਲਈ ਤੁਹਾਡੇ ਨਾਲ। ਹਾਂਜੀ ਇੱਧਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਮੋਹਾਲੀ ਸਨੀ ਇਨਕਲੇਵ ਦੇ ਵਿੱਚ। ਇਹ ਹੈਗੀ ਹੈ ਕੋਠੀ ਨੰਬਰ 8112। ਇੱਥੇ ਅੰਕਲ ਨੇ, ਸਰਦਾਰ ਜੀ ਰਹਿੰਦੇ ਨੇ। ਇਹ ਘਰ ਦੇ ਵਿੱਚ ਅੰਕਲ ਰਹਿੰਦੇ ਨੇ। ਅੰਕਲ ਜੀ ਸਤਿ ਸ੍ਰੀ ਅਕਾਲ।
ਅੰਕਲ ਜੀ ਦੇ ਹਾਲਾਤ ਤੁਸੀਂ ਦੇਖੋ, ਪੈਰਾਂ ਦੇ ਨੌਹਾਂ ਤੋਂ ਲੈ ਕੇ ਉੱਪਰ ਤੱਕ। ਅੰਕਲ ਜੀ ਆਪਣਾ ਕੀ ਨਾਮ ਆ ਜੀ? ਮੇਰਾ ਨਾਮ ਜਤਿੰਦਰ ਸਿੰਘ, ਜਤਿੰਦਰ ਸਿੰਘ। ਅੰਕਲ ਜੀ ਤੁਸੀਂ ਕਿਹੜੇ ਡਿਪਾਰਟਮੈਂਟ 'ਚ ਸੀਗੇ ਜੀ? ਟੈਲੀਕਮਿਊਨੀਕੇਸ਼ਨ। ਅੱਛਾ, ਦੂਰ ਸੰਚਾਰ ਵਿਭਾਗ ਜਿਹਨੂੰ ਕਹਿ ਦਿੰਦੇ ਆ, BSNL ਹਨਾ, ਟੈਲੀਕਮਿਊਨੀਕੇਸ਼ਨ 'ਚ ਸੀਗੇ। BSNL ਨਹੀਂ ਸੁਣ ਚਲੋ। ਅੱਛਾ ਜੀ, ਉਹਦੇ 'ਚ ਸੀਗੇ। ਕੀ ਜੌਬ ਸੀ ਅੰਕਲ ਮੇਰੀ? ਹਾਂਜੀ, ਮੈਂ ਸੁਪਰਡੈਂਟ ਇੰਜੀਨੀਅਰ। ਸੁਪਰਡੈਂਟ ਇੰਜੀਨੀਅਰ ਸੀ। ਹੁਣ ਪੈਨਸ਼ਨ ਵਗੈਰਾ ਹੋਊਗੀ ਹੈ ਨਾ? ਹਾਂਜੀ ਹਾਂ। ਠੀਕ ਆ ਅੰਕਲ। ਉੱਦਾਂ ਅੰਕਲ ਪਿੰਡ ਕਿਹੜਾ, ਪਿੱਛਾ ਕਿਹੜਾ ਤੁਹਾਡਾ ਪਿੰਡ ਦਾ? ਪਿੰਡ ਮਰੰਡੇ ਦੇ ਕੋਲ ਪਿੰਡ ਆ ਮੰਡਾ। ਮੰਡਾ, ਉਹ ਪਿੰਡ ਆ ਤੁਹਾਡਾ ਪਿੱਛੇ ਦਾ। ਠੀਕ ਆ, ਠੀਕ। ਤੇ ਭਰਾ ਭੈਣ ਹੈਗੇ ਅੰਕਲ? ਹਾਂਜੀ ਬ੍ਰਦਰ ਹੈਗੇ, ਬ੍ਰਦਰ ਸਿਸਟਰ? ਹਾਂਜੀ ਹਾਂਜੀ। ਠੀਕ ਹੈ ਜੀ। ਕਿੰਨੇ ਭੈਣ ਭਰਾ ਤੁਸੀਂ ਜੀ? 4 ਭਾਈ 4 ਭੈਣ। 4 ਭੈਣਾਂ ਤੇ 4 ਭਾਈ। ਭਰਾ ਕੀ ਕਰਦੇ? ਉਹ ਵੀ ਜੌਬ ਕਰਦੇ ਸੀ? ਹਾਂਜੀ। ਉਹ ਵੀ ਆਫੀਸਰ ਸੀ? ਭਰਾ ਵੀ ਤੁਸੀਂ ਮੈਨੂੰ ਪੁੱਛ ਕਿਉਂ ਰਹੇ ਭਲਾ? ਨਹੀਂ ਵੈਸੇ ਹੀ ਅੰਕਲ ਜੀ। ਮੈਂ ਹੁਣ ਇਹ ਪੁੱਛ ਰਿਹਾ ਵੀ ਕਿਆ ਤੁਹਾਨੂੰ ਇੰਨੀ ਲੋੜ ਹੈ ਪਿੰਡ? ਹਾਂਜੀ ਅੰਕਲ ਜੀ, ਅਸੀਂ ਤੁਹਾਡੇ ਪੁੱਤਾਂ ਵਾਂਗੇ ਆ। ਅਸੀਂ ਤੁਹਾਡੇ ਠੀਕ ਹੈ ਹਨਾ, ਤੁਸੀਂ ਸਾਡੇ ਬਾਪ ਸਮਾਨ ਹੋ। ਅਸੀਂ ਤਾਂ ਤੁਹਾਡੀ ਹੈਲਪ ਲਈ ਪੁੱਛ ਰਹੇ ਆ। ਤੁਸੀਂ ਦੇਖੋ ਕਿੰਨੀ। ਮੈਨੂੰ ਕੋਈ ਹੈ ਨਹੀਂ ਅੰਕਲ ਦੇਖੋ, ਗੱਲ ਕਿਉਂ ਆ, ਤੁਹਾਨੂੰ ਹੈਲਪ ਨਹੀਂ ਚਾਹੀਦੀਗੀ। ਜੇ ਤੁਹਾਨੂੰ ਇਸ ਗੱਲ ਦੀ ਅਸੀਂ ਤੁਹਾਡੀ ਤਕਲੀਫ ਨੂੰ ਸਮਝਦੇ ਆ। ਤੁਹਾਡੇ ਲੀੜੇ ਕੱਪੜੇ, ਤੁਹਾਡੀ ਬੋਡੀ ਲੈਂਗੁਏਜ ਦੱਸਦੀ ਆ ਵੀ ਸਾਡੇ ਬਾਪ ਨੂੰ ਪ੍ਰੋਬਲਮ ਆ। ਤੁਸੀਂ ਸਾਡੇ ਬਾਪ ਸਮਾਨ ਹੋ, ਕੋਈ ਪ੍ਰੋਬਲਮ। ਠੀਕ ਹੈ ਜੀ। ਤੁਸੀਂ ਸਾਡੇ ਪਿਤਾ ਜੀ ਦੇ ਸਮਾਨ ਹੋ। ਜੇ ਸਾਡਾ ਬਾਪ ਇਸ ਹਾਲਾਤ 'ਚ ਰਹੂ ਤਾਂ ਧੀਆਂ ਪੁੱਤਾਂ ਨੂੰ ਫਰਜ਼ ਬਣਦਾ ਪੁੱਛਣਾ ਵੀ ਬਾਪੂ ਕੀ ਗੱਲ ਆ। ਮਿਹਰਬਾਨੀ ਥੋੜੀ। ਹਾਂ, ਬਸ ਅਸੀਂ ਤੁਹਾਨੂੰ ਕੋਈ। ਹਾਂਜੀ। ਤੁਸੀਂ ਲੈ ਆਏ ਇਹਨੂੰ? ਨਹੀਂ ਜੀ, ਅਸੀਂ ਕੋਈ ਨਹੀਂ ਲੈ ਕੇ ਆਏ ਬਾਪੂ ਜੀ। ਅਸੀਂ ਕੋਈ ਨਹੀਂ ਲੈ ਕੇ ਆਏ, ਅਸੀਂ ਤਾਂ ਆਪ ਆਏ ਆ ਬਾਪੂ ਜੀ। ਅਸੀਂ ਤਾਂ ਤੁਸੀਂ ਦੱਸਿਆ ਆਪਣਾ ਨਾਂ ਜਤਿੰਦਰਪਾਲ ਸਿੰਘ ਹੈ ਨਾ ਜੀ? ਜਤਿੰਦਰ ਸਿੰਘ। ਜਤਿੰਦਰ ਸਿੰਘ। ਜਤਿੰਦਰ ਬਾਪੂ ਜੀ, ਅਸੀਂ ਤੁਹਾਡੇ ਪੁੱਤਾਂ ਵਾਂਗ ਆ। ਅੱਜ ਤੋਂ 7 ਸਾਲ ਪਹਿਲਾਂ 2014 ਦੇ ਵਿੱਚ ਵੀ ਤੁਸੀਂ ਆਪਣੇ ਪਰਿਵਾਰ ਨੂੰ ਰੈਸਕਿਊ ਕਰਾਇਆ ਸੀ, ਚੇਤੇ ਤੁਹਾਨੂੰ? ਮੋਹਾਲੀ ਤੋਂ ਰੈਸਕਿਊ ਕਰਾਇਆ ਸੀ। ਮਤਲਬ ਤੁਹਾਡੇ ਪਰਿਵਾਰ, ਤੁਹਾਡੇ ਵਾਈਫ, ਤੁਹਾਡੀ ਬੇਟੀ, ਬੇਟਾ ਸਾਰੇ ਘਰੋਂ ਅੰਦਰ ਰਹਿੰਦੇ ਸੀਗੇ। ਬਹੁਤ ਕੰਡੀਸ਼ਨ ਉਹਨਾਂ ਦੀ ਬੈਡ ਸੀਗੀ ਉਸ ਟਾਈਮ ਵੀ। ਫਿਰ ਉਹਨਾਂ ਦੀ ਹੈਲਪ ਕੀਤੀ ਗਈ ਸੀਗੀ NGO ਵੱਲੋਂ, ਕਿਸੇ ਵੱਲੋਂ। ਤੇ ਉਸੇ ਤਰ੍ਹਾਂ ਅਸੀਂ ਤੁਹਾਡੀ ਹੈਲਪ ਲਈ ਆਏ ਹਾਂ ਅੰਕਲ। ਅਸੀਂ ਤੁਹਾਡੀ ਮਦਦ ਲਈ ਆਏ ਹਾਂ ਅੰਕਲ। ਅਸੀਂ ਤੁਹਾਡੇ ਕੋਈ ਦੁਖੀ ਨਹੀਂ ਹੈਗੇ। ਤੁਸੀਂ ਉਦੋਂ ਦੇਖੋ ਕਿੰਨੀ ਮਾੜੀ ਹਾਲਤ ਚੋਂ ਨਿਕਲ ਰਹੇ ਆ। ਤੁਸੀਂ ਇਕੱਲੇ ਘਰ ਦੇ ਵਿੱਚ ਸਫ਼ਰ ਕਰ ਰਹੇ ਆ। ਬੇਟੀ ਤੁਹਾਡੀ ਕਈ ਵਾਰੀ ਇੱਥੇ ਕਿੱਦਾਂ ਦੇ ਹਾਲਾਤਾਂ 'ਚ ਰਹਿੰਦੇ ਨੇ, ਕੱਪੜੇ ਤੱਕ ਪਾਉਣ ਦਾ ਵੀ ਉਹਨਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ। ਕਈ ਵਾਰੀ ਉਹ ਇਹੀ ਕਹੀ ਜਾਂਦੇ ਵੀ ਮੇਰੇ ਨਾਲ ਕਿਸੇ ਨੇ ਉਹ ਕੀ ਕਰਤਾ, ਕਿਤੇ ਕੁਛ ਕਰਤਾ। ਕਿੰਨਾ ਕੁਛ ਨਾ, ਮਹੱਲੇ ਵਾਲੇ ਲੋਕ ਸਾਰੇ ਸਾਡੇ ਨਾਲ, ਆਂਢੀ ਗੁਆਂਢੀ ਨੇ ਤੁਹਾਡੇ, ਸਾਰੇ ਨੇਬਰ ਨੇ ਤੁਹਾਡੇ, ਆਸ-ਪਾਸ ਦੇ ਘਰਾਂ ਦੇ ਲੋਕ ਨੇ। ਤੇ ਅਸੀਂ ਤੁਹਾਡੀ ਫਿਕਰ ਕਰਦੇ ਆ। ਅਸੀਂ ਤਾਂ ਆਏ ਆ ਅੰਕਲ ਇੱਥੇ। ਅਸੀਂ ਤੁਹਾਡੇ ਕੋਈ ਦੁਸ਼ਮਣ ਨਹੀਂ ਹੈਗੇ। ਤੁਸੀਂ ਦੇਖੋ ਕਈ ਵਾਰੀ ਉੱਥੇ ਡਿੱਗ ਪੈਂਦੇ ਹੋ, ਤੁਹਾਨੂੰ ਦਿਖਾਈ ਵੀ ਨਹੀਂ ਦਿੰਦਾ ਪੂਰਾ। ਮੇਰੇ ਪਰ ਮਿਹਰਬਾਨੀਆਂ ਕਰੋ ਜੀ। ਠੀਕ ਅੰਕਲ, ਇੱਕ ਵਾਰ ਅਸੀਂ ਅੰਦਰ ਥੋੜੀ ਝਾਤ ਮਾਰ ਲਈ ਮਾੜਾ ਅੰਕਲ ਬਣ ਕੇ। ਮੇਰਾ ਪੁੱਤ ਬਾਪੂ ਜੀ ਨਹੀਂ ਮੇਰੇ। ਤੁਸੀਂ ਦੇਖੋ ਬਾਪੂ ਜੀ ਨਹੀਂ ਮੇਰੇ। ਐ ਨਾ ਕਰੋ, ਐ ਨਾ ਕਰੋ। ਆਜੋ ਅੰਦਰ, ਆਜੋ ਅੰਦਰ, ਆਜੋ ਅੰਦਰ। ਅਸੀਂ ਚਾਹ ਪੀਤੇ ਤੋਂ ਬਿਨਾਂ ਨਹੀਂ ਜਾਣਾ। ਤੁਹਾਡੇ ਘਰੇ ਆਏ ਆ, ਅਸੀਂ ਚਾਹ ਪੀ ਕੇ ਜਾਣੀ ਆ। ਚੱਲ ਆਪਾਂ ਬਣਾਉਨੇ ਆ, ਅਸੀਂ ਬਣਾ ਲਾਂਗੇ ਬਾਪੂ। ਓਏ ਅਸੀਂ ਬਣਾ ਲਾਂਗੇ ਬਾਪੂ। ਆ ਦੇਖੋ ਜੀ ਅੰਦਰ ਕੀ ਹਾਲਾਤ ਨੇ, ਕੀ ਹਾਲਾਤ ਨੇ ਅੰਦਰ। ਆਜੋ ਬਾਪੂ, ਆਜੋ ਅੰਦਰ, ਆਜੋ ਮੇਰਾ ਬਾਪੂ, ਆਜਾ ਮੇਰਾ ਬਾਪੂ, ਆਜਾ। ਮੇਰਾ ਤਾਂ ਪਿਆਵਾਂ ਤੂੰ ਯਾਰ ਬਾਪੂ ਹੈ। ਮੇਰੇ ਬਾਪੂ ਦਾ ਨਾਂ ਨਾ ਜੋਗਿੰਦਰ ਸਿੰਘ ਸੀਗਾ ਬਾਪੂ ਜੀ। ਤੁਹਾਡਾ ਨਾਂ ਜਤਿੰਦਰ ਸਿੰਘ ਆ। ਤੇ ਮੈਨੂੰ ਐਂ ਲੱਗਿਆ ਅੱਜ ਮੇਰਾ ਬਾਪ ਇਸ ਦੁਨੀਆ ਤੇ ਨਹੀਂ ਹੈਗਾ। ਤੁਹਾਨੂੰ ਦੇਖ ਕੇ ਮੈਨੂੰ ਐਂ ਲੱਗਿਆ ਵੀ ਮੇਰਾ ਬਾਪ ਅੱਜ ਇਸ ਹਾਲਾਤ 'ਚ ਪਹੁੰਚ ਗਿਆ ਜੀ। ਅਸੀਂ ਅੱਜ ਇਸ ਘਰ ਦੀ ਇੱਕ ਤਸਵੀਰ ਫਿਰ ਤੋਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਈ ਵਾਰ ਲੋਕ ਸੋਚਦੇ ਨੇ ਵੀ ਇਦਾਂ ਦਾ ਹਾਲਾਤ ਕਿੱਦਾਂ ਹੋ ਜਾਂਦੇ ਨੇ। ਆਹ ਕਿਚਨ ਹੈ ਇਸ ਘਰ ਦੀ। ਆਹ ਜਾਲੇ ਲੱਗੇ ਹੋਏ ਇਸ ਘਰ ਦੇ ਵਿੱਚ, ਸਮਾਨ ਪਿਆ ਮਹਿੰਗਾ ਸਾਰਾ। ਇਸ ਘਰ ਦੇ ਵਿੱਚ ਉਹ ਹਰ ਜ਼ਰੂਰਤ ਵਾਲੀ ਚੀਜ਼ ਪਈ ਆ, ਪਰ ਕੀੜੇ ਪਏ ਆ। ਦੇਖੋ ਆਹ ਸੁੰਡੀਆਂ ਚੱਲੀਆਂ ਪਈਆਂ ਵਿੱਚ। ਦੇਖੋ ਵਾਈਟ ਕਲਰ ਦੀਆਂ ਸੁੰਡੀਆਂ ਕਿੱਦਾਂ ਆ ਘੁੰਮ ਰਹੀਆਂ ਇਹਦੇ ਵਿੱਚ। ਆ ਸਾਰਾ ਗੰਦਾ ਪਾਣੀ। ਆ ਕਿਚਨ ਆ ਜੀ, ਆ ਰਸੋਈ ਆ। ਬਾਪੂ ਮੈਂਟਲੀ ਠੀਕ ਨਹੀਂ, ਬਾਪੂ ਦੀ ਬੇਟੀ ਵੀ ਮੈਂਟਲੀ ਠੀਕ ਨਹੀਂ, ਬਾਪੂ ਦੇ ਵਾਈਫ ਵੀ ਮੈਂਟਲੀ ਠੀਕ ਨਹੀਂ ਸੀ, ਬਾਪੂ ਜੀ ਦਾ ਬੇਟਾ ਵੀ ਮੈਂਟਲੀ ਠੀਕ ਨਹੀਂ ਸੀ, ਵਾਈਫ ਵੀ ਇਦਾਂ ਹੀ ਚਲੇ ਗਏ। ਬੇਟੇ ਦੀ ਅੱਜ ਤੋਂ 3 ਸਾਲ ਪਹਿਲਾਂ ਡੈਥ ਹੋ ਗਈ। ਘਰ ਦੇ ਵਿੱਚ ਪਏ ਦੀ ਡੈਥ ਹੋ ਗਈ। 2 ਦਿਨਾਂ ਬਾਅਦ ਪਤਾ ਲੱਗਿਆ ਉਹਦੇ ਪੈਰਾਂ ਤੇ ਕੀੜੇ ਪੈ ਗਏ ਸੀ। ਉਹਦੀ ਡੈੱਡ ਬੋਡੀ ਨੂੰ ਅੱਧੇ ਕੀੜੇ ਖਾ ਗਏ ਸੀ। ਆਂਢੀ ਗੁਆਂਢੀ ਸਾਨੂੰ ਦੱਸਦੇ ਆ। ਆਹ ਦੇਖੋ ਜੀ, ਆਹ ਹਾਲਾਤ ਆ ਜੀ। ਦੇਖੋ ਘਰ ਦੇ ਵਿੱਚੋਂ ਮਿੱਟੀ ਕਿੱਦਾਂ ਕੱਢੀ ਪਈ ਆ। ਹੋਰ ਗੱਲ ਕਰਦੇ ਅੰਕਲ। ਤੇ ਆਹ ਕਿਚਨ ਦੇ ਹਾਲਾਤ ਨੇ ਜੀ। ਆਹ ਕਿਚਨ ਦੇ ਉੱਪਰ ਜਾਲੇ, ਥੱਲੇ ਆਹ ਸਾਰਾ ਹਾਲਾਤ। ਇਸ ਹਾਲਾਤ 'ਚ ਇੱਕ ਉਹ ਬਜ਼ੁਰਗ ਰਹਿ ਰਹੇ ਨੇ ਜਿਹੜੇ ਆਫੀਸਰ ਸੀਗੇ।
ਜਿਹੜੇ ਚੰਗੇ ਅਫਸਰ ਚੰਗੀ ਪੋਸਟ ਤੇ ਰਹੇ। ਠੀਕ ਆ ਬਾਪੂ ਜੀ, ਅਸੀਂ ਜਾਣਦੇ ਆ ਜਾਣਦੇ ਬਾਪੂ ਜੀ ਅਸੀਂ ਤੁਹਾਡੇ ਵਾਸਤੇ ਆਏ ਆ, ਅਸੀਂ ਤੁਹਾਡੀ ਹੈਲਪ ਲਈ ਆਏ ਆ ਬਾਪੂ ਜੀ। ਤੁਹਾਨੂੰ ਇਸ ਟਾਈਮ ਜੇ ਸਮਝ ਇਸ ਗੱਲ ਦੀ ਹੋਵੇ, ਜੇ ਮੈਨੂੰ ਹੈਲਪ ਹੋਊਗੀ ਨਾ ਬਾਪੂ ਉੱਪਰ ਵਾਲਾ ਦਊਗਾ। ਬਾਪੂ ਉੱਪਰ ਵਾਲੇ ਨਹੀਂ ਭੇਜਿਆ, ਉੱਪਰ ਵਾਲੇ ਨੇ ਹੀ ਭੇਜਿਆ ਸਾਨੂੰ। ਉਹ ਉੱਪਰ ਇਹਦੇ ਚ ਦੱਸੋ ਕਿਵੇਂ ਆਇਡੈਂਟੀਫਾਈ ਹੋਊਗਾ ਤੁਹਾਨੂੰ ਵੀ ਸਾਨੂੰ ਉੱਪਰ ਵਾਲੇ ਨੇ ਨਹੀਂ ਭੇਜਿਆ? ਅਸੀਂ ਕਹਿ ਰਹੇ ਹਾਂ ਵੀ ਸਾਨੂੰ ਉੱਪਰ ਵਾਲੇ ਨੇ ਭੇਜਿਆ। ਅੱਜ ਅਸੀਂ ਤੁਹਾਡੀ ਮਦਦ ਲਈ ਆਏ ਆ, ਉੱਪਰ ਵਾਲੇ ਨੇ ਹੀ ਭੇਜਿਆ ਬਾਪੂ ਜੀ। ਦੁਨੀਆ 'ਚ ਬਹੁਤ ਤੁਹਾਡੇ ਪੁੱਤ ਬਣ ਕੇ ਆਏ ਆ ਅਸੀਂ। ਇਹ ਨਾ ਸੋਚੋ ਤੁਸੀਂ ਇਸ ਘਰ ਦੇ ਹਾਲਾਤ। ਮੇਰੇ ਪਰ ਮਿਹਰਬਾਨੀ ਕਰੋ। ਹਾਂ ਕਰਦੇ ਆ। ਇਹਨੂੰ ਕੱਢਿਓ ਜੀ ਬਾਹਰ, ਆਂਟੀ ਕੱਢਿਓ ਪਲੀਜ਼, ਕੱਢਿਓ। ਇੱਥੋਂ ਇੰਨੀ ਜ਼ਿਆਦਾ ਗੰਦੀ ਸਮੈਲ ਆ ਰਹੀ ਆ। ਓਹੋ ਹੋ ਆ ਦੇਖੋ ਜੀ। ਓ ਮਾਈ ਗॉड, ਓ ਵਾਹਿਗੁਰੂ ਸੱਚਾ ਪਾਤਸ਼ਾਹ। ਕਿਚਨ, ਟਾਇਲਟਸ, ਰੂਮ, ਓ ਵਾਹਿਗੁਰੂ ਸੱਚਾ ਪਾਤਸ਼ਾਹ। ਦੇਖੋ ਕੀ ਹਾਲਾਤ ਨੇ ਆ ਘਰ ਦੇ ਵਿੱਚ। ਓ ਵਾਹਿਗੁਰੂ। ਕਿਸੇ ਟਾਈਮ ਇੱਕ ਕਰੋੜਾਂ ਦੀ ਕੋਠੀ, 1 ਕਰੋੜ 10 ਲੱਖ ਰੁਪਏ ਦੀ ਕੋਠੀ ਬਾਈ ਹੁਣੀ ਦੱਸਦੇ ਆ ਗਵਾਂਢੀ, ਇਹਨਾਂ ਨੇ ਖਰੀਦੀ ਸੀ। ਆ ਵੀ ਸਮੈਲ ਬਹੁਤ ਜ਼ਿਆਦਾ ਗੰਦੀ ਮਾਰਦੀ ਆ, ਬਹੁਤ ਜ਼ਿਆਦਾ ਸਮੈਲ ਆ ਰਹੀ ਆ। ਤੇ ਆ ਘਰ ਦੇ ਵਿੱਚ ਟੈਚੀ ਟੂਚੀ ਕਿਵੇਂ ਨਵੇਂ ਟੈਚੀ ਟੈਗ ਤੱਕ ਲੱਗੇ ਹੋਇਆ। ਦੇਖੋ ਉਵੇਂ ਹੀ ਪਏ ਆ, ਸਮਾਨ ਭਰਿਆ। ਦੇਖੋ ਹੀਟਰ ਪਏ ਨੇ। ਆ ਸ਼ਾਇਦ ਹਾਰਮੋਨੀਅਮ ਆ ਵੱਡਾ ਸਾਰਾ। 36 ਸਾਲ ਨੌਕਰੀ ਕਰੀ ਹੈ। ਕਿੱਥੇ ਬਾਪੂ ਜੀ? ਥਰੂ ਆਊਟ ਇੰਡੀਆ। ਨਹੀਂ ਮਤਲਬ ਜੌਬ ਕਿੱਥੇ ਹੁੰਦੀ ਸੀ ਤੁਹਾਡੀ? ਡਿਊਟੀ ਕਿੱਥੇ ਹੁੰਦੀ ਸੀ ਅੰਕਲ ਬਾਪੂ? ਕਿਤੇ ਦਿੱਲੀ, ਕਲਕੱਤਾ, ਬੰਬਈ, ਅੱਛਾ ਜਲੰਧਰ ਇੱਥੇ ਸਾਰੀਆਂ ਜਾਣੀ ਚੰਡੀਗੜ੍ਹ, ਸਾਰੀਆਂ ਸਟੇਟਾਂ 'ਚ ਤੁਸੀਂ ਜਾਣੀ ਕਿ ਜੌਬ ਕੀਤੀ ਹੋਈ ਆ ਹੈ ਬਾਪੂ? ਪਰ ਬਾਪੂ ਜੀ ਇੱਕ ਗੱਲ ਆ ਦੁੱਖ ਹੋਰ ਹੈ। ਹਾਂਜੀ ਹੁਣ ਤੁਸੀਂ ਫਾਈਨਲ ਸੁਣ ਲਓ ਜੀ। ਇਸ ਟਾਈਮ ਮੈਨੂੰ 72,000 ਰੁਪਇਆ ਪੈਨਸ਼ਨ ਮਿਲ ਰਹੀ ਹੈ ਮਹੀਨੇ ਦੀ। ਅੱਛਾ ਜੀ, ਸਮਝ ਗਏ? ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਨਹੀਂ ਬਾਪੂ ਜੀ, ਅਸੀਂ ਤੁਹਾਨੂੰ ਪੈਸਿਆਂ ਦੀ ਤਾਂ ਲੋੜ ਕਹਿਣੇ ਨਹੀਂ ਆਏ। ਅਸੀਂ ਤੁਹਾਡੀ ਕੋਈ ਪ੍ਰਾਪਰਟੀ ਲਈ ਨਹੀਂ ਆਏ। ਅਸੀਂ ਲਿਖ ਕੇ ਦੇ ਕੇ ਜਾਵਾਂਗੇ ਤੁਹਾਡੇ ਰਿਸ਼ਤੇਦਾਰਾਂ ਨੂੰ ਵੀ ਅਸੀਂ ਪ੍ਰਾਪਰਟੀ ਨਹੀਂ ਕਲੇਮ ਕਰਨੀ, ਅਸੀਂ ਸਿਰਫ ਤੁਹਾਡੀ ਸੇਵਾ ਕਰਨੀ ਹੈ ਬਾਪੂ ਜੀ, ਤੁਹਾਡੀ ਸੰਭਾਲ ਕਰਨੀ। ਮੈਨੂੰ ਤੁਹਾਡੀ ਸੇਵਾ ਦੀ ਲੋੜ ਹੈ। ਨਹੀਂ ਬਾਪੂ ਜੀ, ਤੁਸੀਂ ਉੱਥੇ ਕੱਲ ਵੀ ਆਉਂਦੇ ਹੁੰਦੇ ਡਿੱਗ ਪਏ ਉੱਥੇ ਹੈ ਨਾ, ਤੁਹਾਨੂੰ ਦਿਖਦਾ ਵੀ ਨਹੀਂ ਪੂਰਾ ਸਹੀ ਹੋਣਾ। ਤੁਸੀਂ ਤੁਰ ਨਹੀਂ ਸਕਦੇ, ਪੈਰਾਂ ਦੇ ਨਹੁੰ ਦੇਖੋ ਉਂਗਲਾਂ ਤੋਂ ਵੱਡੇ ਹੋਏ ਪਏ ਨੇ। ਤੁਹਾਡੇ ਕੱਪੜੇ ਬਦਲਿਆਂ ਨੂੰ ਕਿੰਨੇ ਸਾਲ ਹੋ ਗਏ। ਬਾਪੂ ਜੀ ਬਣ ਕੇ ਮੈਂ ਤੇਰਾ ਪੁੱਤ ਹਾਂ ਬਾਪੂ। ਮੈਂ ਤੇਰਾ ਪੁੱਤ ਹਾਂ ਬਾਪੂ। ਮੇਰਾ ਕੀ ਕਰ ਲੈਣਗੇ ਬਾਪੂ? ਮੈਂ ਤੇਰਾ ਪੁੱਤ ਹਾਂ। ਮੈਂ ਡਰਦਾ ਥੋੜੀ ਹਾਂ ਬਾਪੂ ਜੀ ਮੈਂ ਪੁੱਤ ਹਾਂ ਬਾਪੂ। ਇੱਕ ਮਿੰਟ ਵੀਰੇ, ਬਾਪੂ ਜੀ ਮੈਂ ਪੁੱਤ ਹਾਂ ਤੁਹਾਡਾ। ਬਾਪੂ ਜੀ ਮੈਂ ਪੁੱਤ ਹਾਂ ਤੁਹਾਡਾ। ਪੁੱਤ ਬਣ ਕੇ ਆਇਆ ਤੇਰਾ ਬਾਪੂ, ਪੁੱਤ ਬਣ ਕੇ ਆਇਆ। ਮੈਨੂੰ ਕਿਸੇ ਨੂੰ ਹੋਰ ਨੂੰ ਬਣਾਉਣਾ ਪਊਗਾ। ਤੁਸੀਂ ਬੁਲਾ ਲਓ ਬਾਪੂ ਜੀ, ਪਰ ਅਸੀਂ ਤੇਰੇ ਪੁੱਤ ਬਣ ਕੇ ਆਏ ਹਾਂ ਬਾਪੂ। ਮੈਂ ਆਪਦੇ ਬਾਪ ਦੀ ਆਹ ਦੁਰਦਸ਼ਾ ਨਹੀਂ ਦੇਖ ਸਕਦਾ। ਆਹ ਦੁਰਦਸ਼ਾ ਨਹੀਂ ਅਸੀਂ ਦੇਖ ਸਕਦੇ। ਹਰ ਚੀਜ਼ ਘਰ 'ਚ ਦੇਖੋ, ਟੀਵੀ ਇੱਕ ਆਹ ਨਵਾਂ ਡੱਬਾ ਬੰਦ ਪਿਆ, ਟੀਵੀ ਇੱਕ ਆਹ ਡੱਬਾ ਬੰਦ, ਇੱਥੇ ਟੀਵੀ ਨਵਾਂ ਪਿਆ। ਠੀਕ ਹੈ ਜੀ। ਆ ਭੈਣਾ ਇਹਨਾਂ ਦੀ ਬੇਟੀ ਆ ਗਈ ਆ। ਠੀਕ ਹੈ ਜੀ। ਤੇ ਥੋੜਾ ਧਿਆਨ ਰੱਖਿਓ ਹੱਥ ਪਾਉਣ ਨੂੰ ਭੈਣੇ, ਥੋੜਾ ਖਿਆਲ ਰੱਖੋ ਜੇ ਫੜਨਾ ਪਿਆ ਨਾ। ਨਹੀਂ ਚਲੋ ਤੇ ਹਾਂਜੀ ਨਹੀਂ ਚਲੋ। ਆਂਟੀ ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਭੈਣੇ। ਕਿੰਨਾ ਪੜ੍ਹੇ ਹੋ ਤੁਸੀਂ? BA ਕੀਤੀ ਹੈ ਆਂਟੀ? ਕਿਹੜੇ ਕਾਲਜ 'ਚ ਕੀਤੀ ਸੀ? ਆਸ-ਪਾਸ ਕਾਲਜ। ਮੇਰੇ ਕੋਲ ਮੋਬਾਈਲ ਹੈ ਨਹੀਂ ਤਾਂ ਮੈਂ ਕੋਈ ਨਹੀਂ ਆਂਟੀ ਕੋਈ ਗੱਲ ਨਹੀਂ, ਘਬਰਾਓ ਨਾ ਤੁਸੀਂ, ਘਬਰਾਓ ਨਾ ਤੁਸੀਂ ਘਬਰਾਓ ਨਾ ਚਲੋ ਭਾਈ, ਘਬਰਾਓ ਨਾ ਅੰਕਲ, ਘਬਰਾਓ ਨਾ। ਅਸੀਂ ਤੁਹਾਡੇ ਪੁੱਤਰ ਹਾਂ। ਘਬਰਾਓ ਨਾ ਤੁਸੀਂ, ਘਬਰਾਓ ਨਾ। ਸਤਨਾਮ ਲੈ ਕੇ ਜਾ ਅੰਕਲ। ਹਾਂਜੀ ਭੈਣੇ ਸਤਿ ਸ਼੍ਰੀ ਅਕਾਲ। ਆ ਗਏ ਭੈਣੇ। ਤੁਹਾਡਾ ਕੀ ਨਾਮ? ਤੁਹਾਡਾ ਕੀ ਨਾਮ ਭੈਣੇ? ਅਮਨਦੀਪ ਕੌਰ ਬੈਦਵਾਨ। ਅਮਨਦੀਪ ਭੈਣੇ, ਤੁਹਾਡੇ ਮੰਮੀ ਦਾ ਕੀ ਨਾਮ ਸੀ? ਜਸਵੰਤ ਕੌਰ ਬੈਦਵਾਨ। ਕਿਆ? ਜਸਵੰਤ ਕੌਰ ਬੈਦਵਾਨ। ਅੱਛਾ, ਬੈਦਵਾਨ ਤੁਹਾਡਾ ਗੋਤ ਆ? ਹਾਂਜੀ, ਗੋਤ ਹੈ। ਠੀਕ ਆ ਆਂਟੀ। ਭੈਣੇ ਤੁਹਾਡੇ ਬ੍ਰਦਰ ਦਾ ਕੀ ਨਾਮ ਸੀਗਾ? ਇੰਦਰਦੀਪ ਸਿੰਘ ਬੈਦਵਾਨ। ਉਹਨਾਂ ਦੀ ਕਿੱਥੇ ਡੈਥ ਹੋ ਗਈ ਸੀ ਬ੍ਰਦਰ ਦੀ? ਉੱਥੇ ਹੋ ਗਈ ਸੀ, ਡਿੱਗ ਪਏ ਸੀ।
ਠੀਕ ਹੈ। गोली मारी है सोने लगी होती ਉਹ ਕਿੰਨੇ ਦਿਨ ਪਏ ਰਹੇ ਇੱਥੇ ਹੀ ਅੰਦਰ? 3 घंटे में। ਉਸ ਤੋਂ ਬਾਅਦ ਫਿਰ ਰਿਸ਼ਤੇਦਾਰ ਆ ਗਏ ਕੋਈ? हाँ से ऐसी कुलदीप सिंह बैगवा। ਕੁਲਦੀਪ ਸਿੰਘ ਬੈਦਵਾਨ। ਤੁਸੀਂ ਭੈਣੇ ਕਿਤੇ ਜੌਬ ਵੀ ਕਰਦੇ ਹੁੰਦੇ ਸੀ ਪਹਿਲਾਂ? हाँ सीधा नहीं की। ਤੁਸੀਂ ਪੜ੍ਹਦੇ ਸੀ? हाँ जी ਸਕੂਲ BA ਕੀਤੀ ਆ? हाँ जी BA। ਕਿਹੜੇ ਕਾਲਜ 'ਚ? आस पास कॉलेज खन्ना कैंट। ਕਿਹੜਾ ਕਾਲਜ ਆ? ਖੰਨੇ? खन्ना खन्ना। ਖੰਨੇ ਪੜ੍ਹੇ ਹੋ। ਤੁਹਾਡਾ ਬ੍ਰਦਰ ਕਿੰਨਾ ਪੜ੍ਹਿਆ ਹੋਇਆ ਸੀ? ब्रदर पर डिक्सन कोर्स कंप्यूटर +1 +2। ਅੱਛਾ, ਤੁਹਾਡੇ ਮਦਰ ਵੀ ਜੌਬ ਕਰਦੇ ਸੀ? ਹਾਊਸ ਵਾਈਫ ਸੀ ਉਹ? ਹਾਊਸ ਵਾਈਫ ਸੀਗੇ। ਠੀਕ ਆ ਭੈਣੇ। ਅਸੀਂ ਤੁਹਾਡੀ ਮੰਨ ਲਓ ਇਸ ਹਾਲਾਤ ਨੂੰ ਦੇਖ ਕੇ ਆਏ ਆ ਵੀ ਸਾਡਾ ਵੀ ਫਰਜ਼ ਬਣਦਾ, ਤੂੰ ਸਾਡੀ ਭੈਣ ਆ। ਤੁਹਾਡਾ ਬਰਥ ਕਿਹੜੇ ਸੰਨ ਦਾ? मैं 73 है। 73। ਮੇਰਾ 76 ਦਾ, ਯਾਨੀ ਕਿ ਤੁਸੀਂ ਮੇਰੇ ਤੋਂ 3 ਸਾਲ ਵੱਡੇ ਹੋ। ਮੇਰੀ ਵੱਡੀ ਭੈਣ ਆ। ਸਿਰ ਤੇ ਹੱਥ ਰੱਖ ਪਹਿਲਾਂ ਤਾਂ ਵੱਡੇ ਭਰਾ ਦੇ। ਹਾਂ, ਤੂੰ ਮੇਰੀ ਛੋਟੀ ਭੈਣ ਆ, ਮੈਂ ਵੀ ਤੇਰੇ ਸਿਰ ਤੇ ਹੱਥ ਰੱਖਦਾ ਵਾਂ। ਤੇ ਆਪਾਂ ਇੱਕ ਭੈਣ ਭਰਾ ਦੇ ਤੌਰ ਤੇ ਤੁਹਾਡੇ ਕੋਲ ਆਏ ਆ। ਅਸੀਂ ਚਾਹੁੰਦੇ ਹਾਂ ਤੁਹਾਡੀ ਅਸੀਂ ਹੈਲਪ ਕਰ ਸਕੀਏ ਕੁਝ। ਤੁਸੀਂ ਦੱਸੋ ਕਿੱਦਾਂ ਦੀ ਕਰਨੀ ਆ, ਕਿਸ ਤਰ੍ਹਾਂ ਦੀ ਹੈਲਪ ਕਰ ਸਕਦੇ? दे दो, कोई क्लोथ्स दे दो। ਹਾਂ, ਕੱਪੜੇ ਚਾਹੀਦੇ ਆ? हाँ जी कपड़े चाहिए। ਤੇ ਪੈਸੇ ਵੀ ਚਾਹੀਦੇ ਥੋੜੇ? हाँ जी पैसे। ਤੁਹਾਡੇ ਘਰ ਦੇ ਵਿੱਚ ਇੰਨਾ ਕੁਝ ਪਿਆ ਭੈਣੇ, ਸਾਰਾ ਸਮਾਨ ਹੈ ਨਾ। ਪੈਸਾ ਵੀ ਅੰਕਲ ਦੀ 72,000 ਰੁਪਏ ਪੈਨਸ਼ਨ ਆਉਂਦੀ, ਅੰਕਲ ਦੱਸਦੇ ਨੇ 1000 रुपये तो कुछ नहीं ਹੈ ਨਾ। 26,000 का आटा है। ਆਟਾ 26,000 ਦਾ ਲੱਗ ਗਿਆ ਹੁੰਦਾ। 12,000 की टाटा टी है चाह। ठीक है। 1,000 चीनी है। ਇਹ ਟਾਇਲਟਾਂ ਵਗੈਰਾ ਵੀ ਬੰਦ ਪਈਆਂ ਸੀ, ਚਾਹੁੰਦੇ ਵੀ ਇਹਨੂੰ ਸਾਫ਼ ਕਰ ਦਈਏ, ਧੋ ਦਈਏ ਹੈ ਨਾ। सब कुछ तो दो। हाँ ਇੱਕ ਵਾਰੀ ਕਲੀਨ ਕਰ ਦਈਏ ਸਾਰਾ ਹੈ ਨਾ। ਟਾਇਲਟਾਂ ਦੇਖੋ ਬਲੌਕ ਹੋਈਆਂ ਪਈਆਂ। जो यूज कितने पैसे। ਉੱਪਰ ਚੱਲੀਏ ਆਪਾਂ ਦੇਖੀਏ? ਚਲ ਆਓ, ਤੁਸੀਂ ਚੱਲੋ ਅੱਗੇ, ਚਲੋ ਭੈਣੇ। ਆ ਗਏ ਅੰਕਲ, ਆ ਗਏ। ਦੇਖੋ ਭੈਣ ਅਮਨਦੀਪ ਕੌਰ ਹੈ ਨਾ ਭੈਣੇ? ਅਮਨਦੀਪ ਕੌਰ ਬੈਦਵਾਨ ਭੈਣ ਸਾਡੀ ਅੱਜ ਪੂਰੀ ਜਾਣਕਾਰੀ ਦੇ ਰਹੇ ਨੇ ਸਾਨੂੰ ਵੀ ਅਸੀਂ ਕਿੱਦਾਂ ਇਹਨਾਂ ਹਾਲਾਤਾਂ 'ਚ ਪਹੁੰਚੇ ਆ। ਦੇਖੋ ਕਿੰਨੇ ਟਰੰਕ ਭਰੇ ਪਏ ਨੇ, ਕਈਆਂ ਦੇ ਤਾਲੇ ਭੰਨੇ ਪਏ ਨੇ, ਪਤਾ ਨਹੀਂ ਕੌਣ ਭੰਨ ਕੇ ਜਾਂਦਾ ਤਾਲੇ। ਆ ਦੇਖੋ ਇਹਨਾਂ ਨਾਲ ਵਿਚਾਰਿਆਂ ਦਾ ਹਰ ਚੀਜ਼ ਘਰ ਦੇ ਵਿੱਚੋਂ ਚੋਰੀ ਹੋਈ ਜਾਂਦੀ ਆ। ਗੱਦੇ ਦੇਖੋ ਕਿਵੇਂ ਗਲੇ ਪਏ ਨੇ, ਬਿਸਤਰੇ ਬੁਸਤਰੇ ਕਿੰਨੇ ਬੈੱਡਰੂਮ ਨੇ। ਦੇਖੋ ਇੱਧਰ ਗੱਦੇ ਦੇਖੋ ਕਿੰਨੇ ਗੰਦੇ ਹੋਏ ਪਏ ਨੇ। ਹਰ ਰੂਮ ਦੇ ਵਿੱਚ ਬੈੱਡ ਨੇ, ਦੀਵਾਨ ਬੈੱਡ ਨੇ, ਪਰ ਉਹ ਗਲੇ ਪਏ ਨੇ, ਉਹ ਸੜੇ ਪਏ ਨੇ। ਸਤਿ ਸ਼੍ਰੀ ਅਕਾਲ ਭੈਣੇ। ਆ ਭੈਣ ਦੇ ਕੱਪੜੇ ਨੇ ਸਾਰੇ, ਇਹ ਸਾਰੇ ਚਕਾ ਕੇ ਮਚਾ ਦਈਏ? साहब फूक दो। ये सुकून के साथ कह रहे हैं मेरी माँ साहब। मेरी माँ कहे सारे कपड़े में फूक दो जला आग। ਮੰਮਾ ਨੇ ਕਿਹਾ ਠੀਕ ਆ, ਕੋਈ ਗੱਲ ਨਹੀਂ ਭੈਣੇ। ਇਹਨਾਂ ਨੂੰ ਸਾਰਿਆਂ ਨੂੰ ਅੱਗ ਲਾ ਕੇ ਸਾਫ਼ ਕੱਪੜੇ ਲੈ ਕੇ ਆਉਣੇ ਆਪਾਂ ਨਾ। ਫਿਰ ਤੁਸੀਂ ਇੱਥੇ ਹੀ ਟਾਇਲਟ ਕਰ ਦਿੰਦੇ ਹੋ? ਆ ਦੇਖ। मैं पानी कितने हो मैं फादर कर दूँ। ਅੱਛਾ, ਫਾਦਰ ਕਰ ਦਿੰਦੇ ਨੇ। बीमार है ना। ਕੋਈ ਨਾ, ਮੇਰੀ ਭੈਣ ਨਹੀਂ, ਤੂੰ ਮੇਰੇ ਤੋਂ 3 ਸਾਲ ਵੱਡੀ ਆ। ਹਾਂ, ਘਬਰਾਣਾ ਨਹੀਂ ਮੇਰੀ ਭੈਣ। ਦੇਖੋ ਟਾਇਲਟ ਸਾਰੀ ਟਾਇਲਟ ਨਾਲ ਹੀ ਭਰੀ ਪਈ ਆ, ਬਲੌਕ ਹੋਇਆ ਪਿਆ ਸਾਰਾ ਕੁਝ। ਇਹ ਵਾਹਿਗੁਰੂ ਸੱਚਾ ਪਾਤਸ਼ਾਹ। ਇਦਾਂ ਦੇ ਹਾਲਾਤ ਦੇਖ ਕੇ ਬੜਾ ਦੁੱਖ ਲੱਗਦਾ ਹੈ ਜੀ। ਹਾਂ ਮੈਂ ਅੱਛਾ, ਤੁਸੀਂ ਭੈਣੇ ਮਤਲਬ 12 ਤੋਂ ਬਾਅਦ ਫਿਰ BA ਕੀਤੀ ਹੈ ਨਾ? ਮਤਲਬ ਬੈਚਲਰ ਆਫ ਆਰਟਸ ਹੈ ਨਾ? ਠੀਕ ਆ, BA ਕੀਤੀ। ਉਸ ਤੋਂ ਬਾਅਦ ਨਹੀਂ ਫਿਰ ਅੱਗੇ ਕੁਝ ਪੜ੍ਹੇ? ਐਮਏ ਪੜ੍ਹਨ ਗਏ ਸੀ ਪਰ ਬਿਮਾਰ ਮੈਂ ਨੇ ਬਲੈਕਆਊਟ ਹੋਇਆ ਤਾਂ ਵਾਪਸ ਕਰ। ਅੱਛਾ, ਕਿੱਥੇ ਪੜ੍ਹਨ ਗਏ ਸੀ MA? GCG ਚ, ਚੰਡੀਗੜ੍ਹ ਕੈਂਟ ਚ। ਠੀਕ ਆ ਭੈਣੇ, ਠੀਕ ਆ। ਤੇ ਅੰਕਲ ਦੀ ਜਿਵੇਂ ਪੋਸਟਿੰਗ ਹੁੰਦੀ ਸੀ ਕਿਤੇ ਕਿਹੜੇ ਸ਼ਹਿਰ ਚ ਕਿਤੇ ਕਿੱਥੇ, ਫਿਰ ਨਾਲ ਹੀ ਤੁਰੇ ਜਾਂਦੇ ਸੀ ਤੁਸੀਂ ਵੀ? ਸ਼ਿਮਲਾ, ਇੱਕ ਚੰਡੀਗੜ੍ਹ। ਇੱਥੇ ਪੋਸਟਿੰਗ ਜ਼ਿਆਦਾ ਹੁੰਦੀ ਸੀ ਇਹਨਾਂ ਦੀ? ਇੰਜੀਨੀਅਰ SSW। SS ਬਾਹਰ ਵੀ ਰਹੇ ਕਿਤੇ ਫੋਰਨ? हाँ मॉरिशस है, एक नेपाल है, एक पाकिस्तान। हाँ जी। ਵਾਹਿਗੁਰੂ। ਦੇਖੋ ਇਸ ਲੈਵਲ ਦੇ ਆਫੀਸਰ ਹੋਣ। 26 ਸਾਲ ਕਹਿੰਦੇ ਰਹੇ। ਹਾਂ 26 ਸਾਲ ਤੇ 72,000 ਰੁਪਏ ਪੈਨਸ਼ਨ ਆ। ਤੁਸੀਂ ਅੰਦਾਜ਼ਾ ਲਾ ਲਓ ਵੀ ਜੌਬ ਕਿੱਦਾਂ ਦੀ ਰਹੀ ਹੋਊਗੀ ਹੈ ਨਾ, ਕਿਹੜੀ ਪੋਸਟਿੰਗ ਹੋਊਗੀ ਉਹਨਾਂ ਦੀ, ਕਿਹੜੀ ਉੱਚ ਕੋਟੀ ਦੇ ਉਹ ਅਫਸਰ ਸੀਗੇ ਜਿੱਥੇ 72,000 ਰੁਪਏ ਦੀ ਉਹਨਾਂ ਦੀ ਪੈਨਸ਼ਨ ਮਿਲਦੀ ਸੀ ਉਹਨਾਂ ਨੂੰ। ਅੱਜ ਇਸ ਘਰ ਦੇ ਹਾਲਾਤ ਆ ਜਿਹੜੇ ਉਹ ਆਪਣੇ ਆਪ ਦੇ ਵਿੱਚ ਦਰਸਾਉਂਦੇ ਨੇ ਵੀ ਉਹਨਾਂ ਨੂੰ ਕਿੱਦਾਂ ਦੇ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹਨੂੰ ਕੁੰਡੀ ਲੱਗੀ ਹੈ ਵਾਸ਼ਰੂਮ ਨੂੰ ਉਧਰਲੇ ਪਾਸਿਓਂ, ਪਰ ਹੈਲਪ ਕਰਨਾ ਹੈ ਭੈਣੇ। ਅੰਕਲ ਥੋੜਾ ਅਗਰੈਸਿਵ ਹੋ ਗਏ, ਡਰ ਜੇ ਗਏ ਅੰਕਲ ਵੀ, ਪਤਾ ਨਹੀਂ ਕਿੱਥੋਂ ਆ ਗਏ ਬੰਦੇ। ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਸਮਝਦੇ ਹੋ ਸਾਡੀ ਗੱਲ। ਅਸੀਂ ਐਜ ਏ ਬ੍ਰਦਰ, ਐਜ ਏ ਸਿਸਟਰ, ਅਸੀਂ ਤੁਹਾਡੀ ਹੈਲਪ ਕਰਨ ਆਏ ਆ ਸਾਰੇ ਜਾਣੇ ਹੈ ਨਾ। ਤੇ ਇਸ ਕਰਕੇ ਤੂੰ ਘਬਰਾਉਣਾ ਨਹੀਂ। ਅੰਕਲ ਨੂੰ ਵੀ ਸਮਝਾਓ, ਅਸੀਂ ਤੁਹਾਨੂੰ ਨਵੇਂ ਕਲੌਥਸ, ਕੱਪੜੇ ਤੇ ਘਰ ਨੂੰ ਸਾਫ਼ ਸਾਰਾ ਧੋ ਕੇ ਚੰਗੀ ਤਰ੍ਹਾਂ ਨਾਲ ਕਲੀਨ ਕਰਕੇ
ਫਿਰ ਆਪਾਂ ਤੁਹਾਨੂੰ ਦੁਬਾਰਾ ਜਦੋਂ ਤੁਸੀਂ ਠੀਕ ਹੋ ਗਏ ਥੋੜੀ ਮੈਡੀਸਨ ਤਾਕਤ ਵਾਲੀ ਵਿਟਾਮਿਨਸ ਹਨਾ ਜਿਵੇਂ ਤੁਹਾਨੂੰ ਪਤਾ ਉਦੋਂ ਬਾਅਦ ਥੋੜੀ ਤੁਹਾਡੀ ਬਾਡੀ 'ਚ એનર્ਜੀ ਆ ਜਾਊਗੀ ਫਿਰ ਤੁਸੀਂ ਆਪਣੇ ਘਰ 'ਚ ਆ ਕੇ ਰਹਿਣ ਲੱਗ ਜੇ ਥੋੜੇ ਟਾਈਮ ਬਾਅਦ ਹਨਾ ਆਪਾਂ ਸਫਾਈ ਕਰ ਦਾਂਗੇ ਘਰ ਦੀ ਕਿਹੜਾ ਘਰ? ਆਹ ਘਰ ਹਾਂਜੀ ਜੀ। ਹਾਂ ਪਹਿਲਾਂ ਤੁਸੀਂ ਉੱਥੇ ਵੀ ਘਰ 'ਚ ਰਹਿੰਦੇ ਹੁੰਦੇ ਸੀ ਨਾ? ਅੰਬ ਸਾਹਿਬ ਰਹਿੰਦੇ ਸੀ। ਅੰਬ ਸਾਹਿਬ ਦੇ ਕੋਲੇ ਕੋਠੀ ਨੰਬਰ ਕਿੰਨਾ ਸੀ? 37 ਕੋਠੀ ਹੈ ਮੋਹਾਲੀ। ਚਾਚਾ ਜੀ ਨੇ ਦਿੱਤੀ ਸੀ ਚਾਚਾ ਜੀ ਉੱਥੋਂ ਫਿਰ ਉਦੋਂ ਵੀ ਤੁਹਾਨੂੰ ਪੁਲਿਸ ਲੈ ਕੇ ਆਈ ਸੀ ਉੱਥੋਂ ਨਾ? ਨਹੀਂ ਸੋਨੀਆ ਗਾਂਧੀ। ਸੋਨੀਆ ਗਾਂਧੀ ਅੱਛਾ ਉਹ ਲੈ ਕੇ ਗਏ ਸੀ ਤੁਹਾਨੂੰ। ਫਿਰ ਤੁਸੀਂ ਕਿਸੇ ਆਸ਼ਰਮ ਦੇ ਵਿੱਚ ਵੀ ਰਹੇ ਸੀ? ਅਸੀਂ ਤਾਂ ਨਹੀਂ ਨਹੀਂ ਮੱਥਾ ਟੇਕਣ ਗਏ ਸੀ। ਮੱਥਾ ਟੇਕਣ ਗਏ ਸੀ ਠੀਕ ਹੈ ਜੀ। ਮੋਹਨ ਬਾਬਾ ਦੇ। ਮੋਹਨ ਬਾਬਾ। ਇਹ ਕੋਠੀ ਕਿੰਨੇ ਕਿਹੜੇ ਸਾਲ ਚ ਲਈ ਤੁਸੀਂ ਪਤਾ ਤੁਹਾਨੂੰ ਯਾਦ ਆ? ਕੋਈ ਨਾ ਭੈਣ ਮੈਂ ਤੇਰਾ ਭਰਾ ਆ ਆਪਾਂ ਸਾਰੀ ਮਦਦ ਕਰਾਂਗੇ ਮੇਰੀ ਵੱਡੀ ਭੈਣ ਦੀ। ਆ ਜਾ ਮੇਰੀ ਭੈਣ। ਦੇਖੋ ਭੈਣ ਵੀ ਦਿਮਾਗੀ ਤੌਰ ਤੇ 100% ਨਹੀਂ ਮੈਂਟਲੀ ਹੈਗੇ ਯਾਨੀ ਕਿ ਪਰ ਠੀਕ ਵੀ ਨਹੀਂ ਹੈਗੇ। ਨਹਾਉਣ ਦਾ ਘਰ 'ਚ ਕੋਈ ਪਾਣੀ ਦਾ ਪ੍ਰਬੰਧ ਨਹੀਂ ਕਿਉਂਕਿ ਪਾਣੀ ਆਉਂਦਾ ਹੀ ਨਹੀਂ ਇਸ ਘਰ 'ਚ। ਅੰਕਲ ਬਾਹਰੋਂ ਟੈਂਕਰ ਤੋਂ ਭਰ ਕੇ ਲੈ ਕੇ ਆਉਂਦੇ ਨੇ ਹਨਾ ਬਾਲਟੀਆਂ। ਹੋ ਕੀ ਤੁਹਾਡੇ ਨੂੰ ਬਿਆਨ ਕਰੀਏ। ਆ ਦੇਖੋ ਆ ਸਾਰਾ ਆ ਰੂਮ ਆ ਗੁਰਮਤ ਪ੍ਰਕਾਸ਼ ਕਿਤਾਬਾਂ ਦੇਖੋ ਗੁਰਮੁਖੀ ਦੀਆਂ ਆਸਾ ਦੀ ਵਾਰ ਹਨਾ ਸਾਰਾ ਯਾਨੀ ਕਿ ਇੱਕ ਗੁਰਸਿੱਖ ਪਰਿਵਾਰ ਆ ਗੁਰਸਿੱਖ ਪਰਿਵਾਰ। ਪਰ ਅੱਜ ਇਸ ਗੁਰਸਿੱਖ ਪਰਿਵਾਰ ਦੀ ਸੁੱਧ ਲੈਣ ਵਾਲਾ ਇੱਥੇ ਕੋਈ ਨਹੀਂ ਹੈਗਾ। ਇੱਥੇ ਡੇਰਾ ਰੂਮੀ ਵਾਲੇ ਭੁੱਚੋ ਕਲਾਂ ਜ਼ਿਲ੍ਹਾ ਬਠਿੰਡਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀਆਂ ਇੱਕ ਘਰ 'ਚ ਫੜੋ ਐਨ ਇੱਥੇ ਰੱਖ ਦੇ ਥੱਲੇ ਨਾ ਸਾਫ਼ ਥਾਂ ਤੇ ਰੱਖੋ। ਆ ਘਰ ਇਹਦੇ ਵਿੱਚ ਇੱਥੇ ਸੌਂਦੀ ਹੈ ਭੈਣ। ਆ ਸਮੈਲ ਕਿੰਨਾ ਆ ਰਹੀ ਹੈ। ਇਦਾਂ ਹੀ ਸੌਂਦੇ ਨੇ ਉੱਥੇ ਹੀ ਟਾਇਲਟ ਬਾਹਰ ਉੱਥੇ ਟਾਇਲਟ ਕਰ ਦਿੰਦੇ ਆ। ਗਵਾਂਢੀ ਆ ਬਾਈ ਇਹ ਦੱਸਦੇ ਨੇ ਇਦਾਂ ਕੂੜਾ ਇਕੱਠਾ ਕਰ ਲੈਂਦੇ ਨੇ ਕੱਪੜੇ ਵੀ ਕਹਿੰਦੇ ਲਾ ਦਿੰਦੇ ਆ ਭੈਣ ਹੁਣੀ। ਤੇ ਕਈ ਵਾਰ ਇਸ ਤਰ੍ਹਾਂ ਦੇ ਹਾਲਾਤ 'ਚ ਆ ਇਹਨਾਂ ਦਾ ਵਾਸ਼ਰੂਮ ਇਹ ਵੀ ਬਲੌਕ ਹੀ ਆ ਬੰਦ ਹੀ ਆ। ਮੰਜੇ ਦੇਖੋ ਕਿੰਨੇ ਪਏ ਆ ਪਰ ਇਹਨਾਂ ਤੇ ਪੈਣ ਵਾਲਾ ਤੇ ਆਹ ਮੇਰੀ ਮਾਂ ਮਦਰ ਇੱਥੇ ਗਿਰੀ ਸੀ। ਅੱਛਾ ਮੰਮੀ ਇੱਥੇ ਡਿੱਗ ਪਏ ਸੀ ਉਹਨਾਂ ਦੀ ਫਿਰ ਡੈਥ ਹੋ ਗਈ ਸੀ? ਹਾਂ ਡੈਥ ਹੋ ਗਈ ਬ੍ਰੇਨ ਓਵਰਡੋਜ਼। ਅੱਛਾ ਬ੍ਰੇਨ 'ਚ ਸੱਟ ਲੱਗ ਗਈ ਤੇ ਬ੍ਰਦਰ ਥੱਲੇ ਡਿੱਗੇ ਪਏ ਸੀ ਹਨਾ ਉਹ ਉੱਥੇ ਡੈਥ ਹੋ ਗਈ ਸੀ ਉਹਨਾਂ ਦੀ। हाँ गोली मारी ना सोना नहीं करनी टूटी खोद के खाई सी ਤੁਹਾਨੂੰ ਇੱਥੇ कहना है कि मेरे ना इंसाफ कर मैंने सोना नहीं होती करनी नहीं मैं इंसाफ कर ਉਹਨੂੰ ਫਾਂਸੀ ਦੇ ਦਿੰਦੇ। ਅੱਛਾ ਜੀ ਐ ਕਹਿੰਦੇ ਆ। ਹਾਂ ਤੁਹਾਨੂੰ ਇੱਥੇ ਕੋਈ ਪਰੇਸ਼ਾਨ ਵੀ ਕਰਦਾ ਕੋਈ ਤੁਹਾਡੇ ਨਾਲ ਸੈਕਸ਼ੂਅਲੀ ਹਰਾਸ ਕਰਦਾ ਹੋਵੇ ਕੋਈ ਹੋਰ ਤੁਹਾਨੂੰ ਮਾਰਦਾ ਪਿੱਟਦਾ ਹੋਵੇ ਕੋਈ ਇਦਾਂ ਦੀ ਗੱਲ ਹੈ? ਉਹ ਕਰਦਾ। ਕੌਣ? ਦੇਖੇ ਉਹ ਦੁਆਰਾ ਖਵਾੜੀ। ਅੱਛਾ ਉਹ ਕਰਦਾ। ਚੌਥਾ ਕੋਈ ਨਾ ਹੁਣ ਤੋਂ ਨਹੀਂ ਕੋਈ ਕਰੂਗਾ ਮੇਰੀ ਭੈਣ ਨੂੰ ਕੋਈ ਬੋਲੂਗਾ ਨਹੀਂ ਤੈਨੂੰ ਕੋਈ ਤੇਰੀ ਉਂਗਲ ਨਹੀਂ ਚੱਕੂਗਾ ਤੇਰੇ ਵੱਲ। ਮੇਰੀ ਭੈਣ ਆ ਤੂੰ ਹੁਣ ਮੈਂ ਤੇਰਾ ਛੋਟਾ ਭਰਾ ਵਾਂ। ਮਨ ਭਰਿਆ ਆਉਂਦਾ ਦੇਖ ਕੇ ਬੜਾ ਦੁੱਖ ਲੱਗਦਾ। ਅੱਜ ਸਾਡਾ ਸਮਾਜ ਕਿੱਥੇ ਪਹੁੰਚ ਗਿਆ। ਚੰਡੀਗੜ੍ਹ ਸਨੀ ਐਨਕਲੇਵ ਮੋਹਾਲੀ ਦਾ ਏਰੀਆ ਹੈ ਜੀ। ਮੋਹਾਲੀ ਦੇ ਵਿੱਚ ਪੈਂਦਾ ਇਹ ਏਰੀਆ। ਮੋਹਾਲੀ ਫੇਸ ਨੇੜੇ ਕਿਹੜਾ ਪੈਂਦਾ ਜੀ ਇੱਥੇ ਕਿਹੜੇ ਫੇਸ ਦੇ ਨੇੜੇ ਆਪਾਂ? ਇਹ ਭਾਜੀ 125 ਹੈ ਜੀ ਸਾਹਮਣੇ ਹੈਗਾ ਆਪਣਾ 107 91 ਦੇ ਨਾਲ ਖਰੜ ਦੇ ਕੋਲ। ਪੂਰਾ ਸੰਨੀ ਚ ਪੈ ਗਿਆ ਨਾਰਥ ਕੰਟਰੀ ਮਾਲ ਕੋਲੇ। ਹਾਂਜੀ ਆ ਦੇਖੋ ਆ ਟਾਈਮ ਪੀਸ ਆ ਇਹ ਖੜਾ ਵਾ ਕਰੀਬ 4 ਵੱਜ ਕੇ ਕੁਝ ਮਿੰਟ ਤੇ ਪਤਾ ਨਹੀਂ ਤਰੀਕ ਕਿਹੜੀ ਸੀ ਉਹ ਪਰ ਇਸ ਘਰ ਦੇ ਵਕਤ ਉਸੇ ਦਿਨ ਤੋਂ ਹੀ ਰੁਕਣੇ ਸ਼ੁਰੂ ਹੋ ਗਏ। ਜੀ ਕਿੰਨੇ ਘਰ ਦਾ ਪੂਰਾ ਉਵੇਂ ਸੀਗਾ ਜੀ ਆ ਸਾਰੀਆਂ ਵਧੀਆ ਚੀਜ਼ਾਂ ਲੱਗੀਆਂ ਪਰ ਉਹ ਸੰਭਾਲ ਦੇਖੋ ਇਹ ਜੀਆਂ ਚੀਜ਼ਾਂ ਆ ਜਿਹੜੇ ਫਾਈਲ ਦਾ ਕਵਰ ਆ ਪੂਰਾ ਵਧੀਆ ਕਾਸਟਲੀ ਕਵਰ ਆ ਹਨਾ ਕਿੱਦਾਂ ਵਧੀਆ ਇਹਦੇ ਵਿੱਚ ਕਿੰਨੀਆਂ ਚੀਜ਼ਾਂ ਅੰਕਲ ਹੁਣੀ ਕਿਸੇ ਟਾਈਮ ਸਮੇਟਦੇ ਹੋਣਗੇ ਕਿੱਦਾਂ ਦੇ ਰਿਕਾਰਡ ਰੱਖਦੇ ਹੋਣਗੇ ਪਰ ਅੱਜ ਇਸ ਘਰ ਦੇ ਵਿੱਚ ਕੋਈ ਰਿਕਾਰਡ ਬਚਿਆ ਹੀ ਨਹੀਂ ਇੱਕ ਚੀਜ਼ ਤੋਂ ਬਿਨਾ ਵੀ ਇੱਥੇ ਇੱਕ ਮਰੀ ਹੋਈ ਇਨਸਾਨੀਅਤ ਪਈ ਆ। ਇੱਥੇ ਇੱਕੋ ਹੀ ਇੱਕ ਚੀਜ਼ ਪਈ ਆ ਉਹ ਅਮਨਦੀਪ ਬੈਦਵਾਨ ਭੈਣ ਤੇ ਜਤਿੰਦਰ ਸਿੰਘ ਬੈਦਵਾਨ ਬਾਪੂ ਜੀ ਤੇ ਫਾਦਰ ਸਾਹਿਬ ਭੈਣ ਦੇ ਉਹਨਾਂ ਤੋਂ ਬਿਨਾ ਉਹਨਾਂ ਦੇ ਇੱਕ ਇੱਧਰ ਵੀਰੇ ਇੱਕ ਉਹਨਾਂ ਦੇ ਸਰੀਰ ਆ ਉੱਪਰ ਪੌੜੀਆਂ ਚੜ੍ਹਦੀਆਂ ਤਾਂ ਹਾਂ ਉਹਨਾਂ ਦੇ ਜਿੰਦਾ ਸਰੀਰ ਤਾਂ ਹੈਗੇ ਆ ਪਰ ਇੱਕ ਓ ਹੋ ਆ ਦੇਖੋ ਸਾਰੇ ਟਾਇਲਟ ਪਈ ਹੈ ਇੱਥੇ ਭੈਣ ਟਾਇਲਟ ਕਰਨ ਦੇ ਜੰਗਲ ਬਣਿਆ ਪਿਆ ਗਵਾਂਢੀਆਂ ਨੇ ਵੀ ਇੱਥੋਂ ਬੰਦ ਕਰਤਾ ਤਾਂ ਜੋ ਉਸ ਸਾਈਡ ਨਾ ਆ ਸਕਣ ਕੋਈ। ਆ ਘਰ ਦੇ ਮੂਹਰੇ ਜੰਗਲ ਸੀ ਬਹੁਤ ਵੱਡਾ
ਉੱਥੇ ਤੱਕ ਸਾਰਾ ਇਹ ਗਵਾਂਢੀਆਂ ਨੇ ਸਫਾਈ ਕਰਾਈ ਹੈ 1 ਸਾਲ ਪਹਿਲਾਂ ਅੰਕਲ ਨੇ। ਇਹ ਕੋਟਕਪੂਰੇ ਦੇ ਰਹਿਣ ਵਾਲੇ ਨੇ ਅੰਕਲ ਹੁਣੀ। ਇਸ ਘਰ ਦੇ ਵਿੱਚ ਜਿਹੜੇ ਨੇ ਸਾਡੀ ਫੋਨ ਤੇ ਗੱਲ ਹੋਈ, ਉਹ ਗਏ ਹੋਏ ਨੇ ਕੁਦਰਤ ਤੋਂ। ਉਹ ਕਹਿੰਦੇ ਵੀ ਮੈਂ ਸਫਾਈ ਕਰਾ ਦਿੰਦਾ, ਪਰ ਅੰਦਰ ਨਹੀਂ ਮੈਨੂੰ ਵੜਨ ਦਿੰਦੇ ਅੰਕਲ। ਲੜਦੇ ਆ ਜੀ ਹਰ ਨਾਲ, ਹਰੇਕ ਬੰਦੇ ਨਾਲ ਲੜਦੇ ਆ, ਧੱਕੇ ਮਾਰਦੇ ਆ। ਹੁਣ ਸਾਡੇ ਨਾਲ ਵੀ ਤੁਸੀਂ ਦੇਖਿਆ ਅੰਕਲ ਨੂੰ, ਪਰ ਸਾਨੂੰ ਉਹ ਪਤਾ ਨਹੀਂ ਪ੍ਰਮਾਤਮਾ ਦੀ ਕਿਹੜੀ ਸੱਚੇ ਪਾਤਸ਼ਾਹ ਨੇ ਸਾਡੀ ਡਿਊਟੀ ਲਾਈ ਆ, ਅਸੀਂ ਕਿਹੜੇ ਚੰਗੇ ਕਰਮ ਕੀਤੇ ਆ। ਸਾਨੂੰ ਤੁਸੀਂ ਅੰਦਰ ਆਏ ਹੋ ਜੀ। ਜਿਹੜੀ ਸਾਡੀ ਇਦਾਂ ਦੀ ਸਾਡੀ ਭੈਣ ਅਮਨਦੀਪ ਵੈਦਵਾਨ ਨੇ ਸਾਨੂੰ ਜਮਾਂ ਹੀ ਗੁੱਸਾ ਨਹੀਂ ਕੀਤਾ। ਪਰ ਇਹਨਾਂ ਦੀ ਤੁਸੀਂ ਪੁਰਾਣੀ ਵੀਡੀਓ ਦੇਖੋਗੇ, 2014 ਦੇ ਵਿੱਚ ਇਹਨਾਂ ਨੂੰ ਰੈਸਕਿਊ ਕੀਤਾ ਸੀਗਾ ਆਪਣੇ, ਆ ਦੇਖੋ JS ਵੈਦਵਾਨ, ਮੇਰੀ ਮਦਰ ਦੀ ਕਟਾਈਆਂ ਕੀਤੀਆਂ ਹੋਈਆਂ ਜਤਿੰਦਰ ਸਿੰਘ ਵੈਦਵਾਨ, ਉਹਨਾਂ ਦੀਆਂ ASR ਅੰਮ੍ਰਿਤਸਰ, ਬੰਬੇ ਟੂ ਅੰਮ੍ਰਿਤਸਰ। ਓਕੇ, ਇਹ ਸਮਾਨ ਨੂੰ ਅਸੀਂ ਖੋਲਣਾ ਨਹੀਂ ਚਾਹੁੰਦੇ। ਆਂਟੀ ਭੈਣ ਦੱਸਦੇ ਆ ਵੀ ਇਹਦੇ ਵਿੱਚ ਇਹਨਾਂ ਦੀ ਮੰਮੀ ਦੇ ਕੁਝ ਸਮਾਨ ਪਏ ਨੇ, ਕੁਝ ਕੱਪੜੇ ਪਏ ਨੇ। ਆ ਦੇਖੋ, ਆ ਦੇਖੋ, ਆਜੀ ਕਰਤੀ ਹੈ, ਆ ਟਿਕਟਸ ਨੇ ਕੋਈ, ਹੈ ਨਾ, ਆਜੀ ਕਰਤੀ ਫੁੱਟ ਸੇ ਆਰਕੀਟੈਕਟ ਦਾ ਕੋਈ ਸਮਾਨ ਆ, ਸਿਵਲ ਇੰਜੀਨੀਅਰਿੰਗ ਦਾ। ਇਹ ਕੌਣ ਕਰਦੇ ਸੀ? ਜਤਿੰਦਰ ਸਿੰਘ ਵੈਦਵਾਨ, ਫਾਦਰ ਸਾਹਿਬ ਇਹਨਾਂ ਦੇ। ਤੁਸੀਂ ਦੇਖੋ ਆ ਕਵਰ ਕਿੰਨਾ ਸੋਹਣਾ ਲੈਦਰ ਦਾ, ਪਰ ਅਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਹੱਥ ਲਾਉਣਾ ਚਾਹੁੰਦੇ। ਭੈਣੇ ਕਰਦੇ ਬੰਦ ਹੀ ਕਰਦੇ ਇਹਨਾਂ ਨੂੰ, ਕਿਉਂਕਿ ਇਸ ਘਰ ਦੀ ਕੋਈ ਵੀ ਚੀਜ਼ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਉਹਨੂੰ ਟੱਚ ਕਰੀਏ, ਕਿਉਂਕਿ ਬੜਾ ਹਾਈ ਟੈਕ ਇੱਕ ਪਰਿਵਾਰ, ਜਿਵੇਂ ਕਹਿ ਦਈਏ ਇੱਕ ਹਾਈਲੀ ਐਜੂਕੇਟਿਡ ਫੈਮਿਲੀ ਆ, ਤੇ ਇੱਕ ਚੰਗੀ ਪੋਸਟ ਦੇ ਉੱਪਰ ਅੰਕਲ ਜਤਿੰਦਰ ਸਿੰਘ ਵੈਦਵਾਨ ਜੀ ਰਹੇ ਨੇ। ਇਸ ਘਰ ਦੇ ਉੱਪਰ ਪਤਾ ਨਹੀਂ ਕਿਹੜੀ ਉਹ ਕਲੈਣੀ ਨਗਰ ਪਈ। ਇਸ ਘਰ ਦੇ ਵਿੱਚ 4 ਮੈਂਬਰ, 4 ਹੀ ਮੈਂਟਲੀ ਅਪਸੈਟ। ਮੰਮੀ ਵੀ ਇਹਨਾਂ ਦੇ ਮੈਂਟਲੀ ਅਪਸੈਟ ਸੀ, ਉਹ ਵੀ ਇਸ ਦੁਨੀਆ ਤੋਂ ਚਲੇ ਗਏ। ਭੈਣ ਦੇ ਬ੍ਰਦਰ ਵੀ ਇਹਨਾਂ ਦੇ ਦੁਨੀਆ ਤੋਂ ਚਲੇ ਗਏ, ਉਹ ਵੀ ਇਸੇ ਹਾਲਾਤਾਂ ਦੇ ਵਿੱਚ ਸੀਗੇ। ਤੇ ਅੱਜ ਅਸੀਂ ਇਸ ਘਰ ਦੇ ਵਿੱਚ ਆ ਕੇ ਤੁਹਾਡੇ ਨਾਲ, ਅੱਛਾ ਜੀ, ਤੇ ਅੱਜ ਇਸ ਘਰ ਦੀ ਹਾਲਤ ਨੂੰ ਦੇਖ ਕੇ ਬੜਾ ਦੁੱਖ ਲੱਗਿਆ। ਕਾਕਾ ਅੰਕਲ ਨੂੰ ਲੈ ਕੇ ਜਾ, ਆ ਫੜਾ ਦੇ ਅੰਕਲ ਨੂੰ, ਫੜਾ ਦੇ ਕਾਕਾ, ਕੋਈ ਨਾ। ਹਾਂਜੀ ਹਾਂਜੀ, ਪੜੀਆਂ ਹੋਈਆਂ, ਪੜ੍ਹਦੇ ਹੁੰਦੇ ਅੰਕਲ ਇਹ? ਠੀਕ ਆ ਅੰਕਲ। ਅਸੀਂ ਨਵੇਂ ਟੀਵੀ ਬਾਈ ਜੀ ਸਿਲਡ ਪੈ, ਉਹੀ ਗੱਲ ਆ ਵੀ ਹਰ ਚੀਜ਼ ਇੱਥੇ ਹਜੇ ਉਦਾਂ ਹੀ ਪਈ ਆ, ਨਵੀਂ ਬ੍ਰਾਂਡ ਨਿਊ ਸਮਾਨ ਇੱਥੇ ਪਿਆ ਵਾ, ਜਿਹੜਾ ਵਰਤੋਂ 'ਚ ਵੀ ਨਹੀਂ ਆਇਆ ਹਜੇ ਤੱਕ। ਪਰ ਅੱਜ ਅੰਕਲ ਜੀ ਦੀ ਹਾਲਤ ਨੂੰ ਦੇਖ ਕੇ ਬੜਾ ਦੁੱਖ ਲੱਗਿਆ ਵੀ ਬਾਪੂ ਸਾਡਾ ਜਤਿੰਦਰ ਸਿੰਘ ਜੀ ਕਿੱਦਾਂ ਦੇ ਹਾਲਾਤ ਦੇ ਮੇਰਾ ਬਾਪ ਹੈ। ਇਦਾਂ ਦੀ ਫੈਮਿਲੀ ਸੀ ਇਹਨਾਂ ਦੀ। ਜਦੋਂ ਅੱਜ ਤੋਂ ਕਰੀਬ 7 ਸਾਲ ਪਹਿਲਾਂ ਰੈਸਕਿਊ ਕੀਤਾ ਸੀਗਾ। ਆ ਸਾਡੀ ਵੀਡੀਓ ਹੁਣ ਇਹਦੇ 'ਚ ਚੱਲ ਨਹੀਂ ਰਹੀ ਆਨਲਾਈਨ, ਤੇ ਦੂਜਾ ਫੋਨ ਦੇ ਦਿਓ, ਉਹਦੇ 'ਚ ਚੱਲਦੀ ਹੋਊਗੀ ਕਾਕਾ ਜੀ। ਤੇ ਅੱਜ ਅਸੀਂ ਅੰਕਲ ਦੇ ਘਰ ਇੱਥੇ ਜਦੋਂ ਆਏ ਆ, ਤੇ ਸਾਨੂੰ ਦੇਖ ਕੇ ਇਸ ਗੱਲ ਨੂੰ ਬੜਾ ਆਪਣੇ ਆਪ ਤੇ ਸ਼ਰਮ ਮਹਿਸੂਸ ਹੋ ਰਹੀ ਆ। ਬੜਾ ਇਸ ਗੱਲ ਦਾ ਅਫਸੋਸ ਹੋ ਰਿਹਾ ਵੀ ਅਸੀਂ ਅੱਜ ਇਸ ਪਰਿਵਾਰ ਦੀ ਮਦਦ ਲਈ ਇੱਥੇ ਆਏ ਆ। ਅਸੀਂ ਕੋਈ ਮਦਦ ਦੀ ਲੋੜ ਨਹੀਂ ਹੈ, ਇਹ ਫालतू ਗੱਲ ਕਰੀ ਜਾਂਦਾ। ਲਾਈਟ ਬੰਦ ਕਰ ਕਾਕਾ। ਆ ਕੋਠੀ ਸੀ ਇਹਨਾਂ ਦੀ ਮੋਹਾਲੀ 'ਚ, ਅੱਜ ਤੋਂ 7 ਸਾਲ ਪਹਿਲਾਂ ਦੀ, ਇਹ ਕਰੀਬ 2014 ਦੀ ਵੀਡੀਓ ਆ। ਉਸ ਟਾਈਮ ਬੜੀ ਮੁਸ਼ਕਲ ਦੇ ਨਾਲ ਪੁਲਿਸ ਨੇ ਇਹਨਾਂ ਨੂੰ ਰੈਸਕਿਊ ਕੀਤਾ ਸੀਗਾ। ਉੱਥੋਂ ਫਿਰ ਕੋਠੀ ਵੇਚ ਕੇ ਇੱਥੇ ਆ ਕੇ ਕੋਠੀ ਲੈ ਲਈ ਅੰਕਲ ਹੁਣਾਂ ਨੇ। ਤੇ ਕੁਛ ਹਾਲਾਤ ਉਸ ਤੋਂ ਵੀ ਬਦਤਰ ਹੋ ਗਏ ਇੱਥੇ ਆ ਕੇ। ਦੇਖੋ ਇਹਨਾਂ ਦੇ ਵਾਈਫ ਸੀ ਉਸ ਟਾਈਮ, ਤੇ ਇਹਨਾਂ ਦੇ ਬੇਟੀ ਆ ਬੇਟਾ ਇਹਨਾਂ ਦਾ ਬਹੁਤ ਜ਼ਿਆਦਾ ਅਗਰੈਸਿਵ ਸੀ ਉਸ ਟਾਈਮ ਵੀ। ਉਸ ਟਾਈਮ ਇਹਨਾਂ ਨੂੰ ਰੈਸਕਿਊ, ਆ ਦੇਖੀ ਭੈਣੇ, ਇਹ ਤੁਹਾਡੀ ਵੀਡੀਓ ਹੀ ਆ ਅਮਨਦੀਪ ਭੈਣੇ, ਮੰਮੀ ਹੈ ਨਾ? ਓਕੇ,
चाइना अमेरिका बेटे वागा रिकॉर्ड राहुल गांधी विद्यार्थी है प्रियंका गांधी रिकॉर्ड सॉलिड है ਓਕੇ बस इटाली इज ਆ ਇਹਨਾਂ ਦਾ ਬ੍ਰਦਰ ਸੀਗਾ ਜਿਹੜਾ ਇਸ ਦੁਨੀਆ ਤੋਂ ਚਲਾ ਗਿਆ, ਪਿੱਛੇ ਖੜੇ ਨੇ। ਵੀਰ ਦੀ ਡੈਥ ਹੋ ਗਈ ਸੀ, ਆਂਟੀ ਦੀ ਵੀ ਡੈਥ ਹੋ ਗਈ। ਇਹ ਦੋ ਮੈਂਬਰ ਇਹਨਾਂ ਦੇ ਘਰ ਦੇ ਸੀ ਜਿਹੜੇ ਦੋਨੋਂ ਜਾ ਚੁੱਕੇ ਨੇ ਇਸ ਦੁਨੀਆ ਤੋਂ। ਤੇ ਇੱਕ ਹੁਣ ਆਂਟੀ ਐਂ ਕਰ ਲਾ, ਹਾਂ ਭੈਣ ਇਹ ਇਦਾਂ ਥੋੜਾ ਜਿਹਾ ਇਦਾਂ ਦੇ ਆ ਦੇਖੋ ਉਸ ਟਾਈਮ ਪੁਲਿਸ ਨੇ ਇਦਾਂ ਕਾਬੂ ਕੀਤਾ ਸੀ ਇਹਨਾਂ ਨੂੰ। ਅੱਜ ਤੋਂ 7 ਸਾਲ ਪਹਿਲਾਂ ਦੀ ਇਹ ਵੀਡੀਓ ਆ। ਤੇ ਅੱਜ ਅੰਕਲ ਹੁਣੀ ਹਾਂਜੀ ਅੱਜ ਇਹ ਫੈਮਿਲੀ ਦੁਬਾਰਾ ਉਸ ਤੋਂ ਵੀ ਬਦਤਰ ਹਾਲਾਤ ਦੇ ਵਿੱਚ ਆ। 7 ਸਾਲਾਂ ਬਾਅਦ ਅੱਜ ਸਨੀ ਇਨਕਲੇਵ ਦੇ ਵਿੱਚ ਮੋਹਾਲੀ ਦੇ ਵਿੱਚ 8112 ਨੰਬਰ ਕੋਠੀ ਦੇ ਵਿੱਚ ਇੱਕ ਆਫੀਸਰ ਬੰਦਾ ਜਤਿੰਦਰ ਸਿੰਘ ਇਸ ਹਾਲਾਤ ਦੇ ਵਿੱਚ ਰਹਿ ਰਿਹਾ। ਇਲੈਕਸ਼ਨ ਲੜਨੇ ਤੇ ਲੜ ਸੇ ਜਾ ਕੇ ਬਾਹਰ ਯਾਰ ਬਾਪੂ ਆਪਾਂ ਇਲੈਕਸ਼ਨ ਵਾਲੇ ਕਾਹਨੂੰ, ਅਸੀਂ ਤਾਂ ਤੇਰੇ ਪੁੱਤਾਂ ਬਾਪੂ, ਅਸੀਂ ਕੋਈ ਬੂਟਾਂ ਵਾਲੇ ਨਹੀਂ। ਵੋਟਾਂ ਵਾਲੇ ਤਾਂ ਵੜਦੇ ਨਹੀਂ, ਐਡੀ ਮਹਿੰਗੀ ਵੋਟ ਲੈਂਦੇ ਹੀ ਨਹੀਂ ਉਹ ਤਾਂ ਬਾਪੂ। ਉਹ ਅਸੀਂ ਤਾਂ ਤੇਰੇ ਪੁੱਤਾਂ ਬਾਪੂ। ਜਿੰਨਾ ਚਿਰ ਤੂੰ ਸਾਨੂੰ ਪੁੱਤ ਨਹੀਂ ਕਹਿੰਦਾ ਉਹਨਾਂ ਚਿਰ ਨਹੀਂ ਜਾਂਦੇ ਅਸੀਂ। ਪਹਿਲਾਂ ਪੁੱਤ ਮੰਨ, ਅਸੀਂ ਤੇਰੇ ਪੁੱਤ ਬਣ ਕੇ ਆਏ ਆ। ਮੇਰਾ ਜੱਫੀ ਪਾ ਬੇਟਾ ਕੁਛ ਨਹੀਂ ਹੈ, ਇਹ ਕੁਛ ਨਹੀਂ ਐਵੇਂ ਰੌਲਾ ਪਾਉਂਦਾ ਤੂੰ ਕੌਣ? ਘਬਰਾਉਣਾ ਨਹੀਂ, ਬਾਪੂ ਜੀ ਹੈ ਸਾਡੇ, ਘਬਰਾਉਣਾ ਨਹੀਂ। ਤੂੰ ਮੇਰੀ ਛੋਟੀ ਭੈਣ, ਵੱਡੀ ਭੈਣ ਆ ਨਾ। ਤੇਰਾ 73 ਦਾ, ਮੇਰਾ 76 ਦਾ ਬਰਥ ਆ। ਆਪਾਂ ਦੋਨੋਂ ਭੈਣ ਭਰਾ ਆ। ਅੱਛਾ ਤੁਸੀਂ ਐਂਬੈਸਡਰ ਹੋ। और मैं ambassador बिल्कुल कई बारी भैन भी की कहंदे रौला पाउंदे हुंदे उत्थे। ओके मतलब कि एक्सप्लेन गिरे बोलना रात को 12 बजे ਉੱਚੀ ਉੱਚੀ ਬੋਲੀ ਉੱਪਰ ਚੜ ਜਾਂਦੇ ਨੇ 4 ਵਜੇ ਤੱਕ ਤੜਕੇ और मर चुकी देना ਚਲੇ ਜਾਂਦੇ ਬਾਪੂ, ਚਲੇ ਜਾਂਦੀ ਹੈ ਭੈਣ, ਕੋਈ ਨਾ ਘਬਰਾ ਨਾ, ਚਲੇ ਜਾਂਦੀ। ਅੱਛਾ ਜੀ और बस कॉफी में बैठ के और मर चुकी है आपका शौक अंकल जी ਨੂੰ ਕਾਫੀ ਪਿਲਾਇਓ, ਮਾੜਾ ਕਾਫੀ ਮੰਗਾਇਓ। ਚਾਹ ਮੰਗਾ ਲਓ, ਚਲੋ ਚਾਹ ਪੀ ਲੈਣੇ, ਘੁੱਟ ਚਾਹ। ਕਾਫੀ ਪੀਓਗੇ ਭੈਣੇ? ਆ ਜਾਓ ਉੱਥੇ ਖੜ ਕੇ ਪੀਨੇ, ਬਾਹਰ ਆ ਜਾਓ ਬਾਹਰ। ਚਲੋ ਬਾਪੂ ਬਾਹਰ ਖੜ ਕੇ ਕਾਫੀ ਪੀਨੇ ਆਪਾਂ। ਆ ਜਾਓ ਅਮਨਦੀਪ, ਆ ਜਾ ਭੈਣੇ ਉੱਥੇ ਆ ਜਾ ਇੱਥੇ ਆ ਜਾ, ਕੋਈ ਚੱਕਰ ਨਹੀਂ, ਘਬਰਾ ਨਾ। ਆ ਗੇਟ ਖੋਲ ਕਾਕਾ। ਅੱਛਾ ਅੰਕਲ ਅਸੀਂ ਤੇਰੇ ਪੁੱਤਾਂ, ਧੱਕਾ ਨਾ ਮਾਰ ਸਾਨੂੰ, ਧੱਕੇ ਨਾ ਮਾਰ, ਅਸੀਂ ਤਾਂ ਤੇਰੇ ਪੁੱਤਾਂ ਅੰਕਲ, ਅਸੀਂ ਤਾਂ ਤੇਰੇ ਪੁੱਤਾਂ। 40 ਕੇਟਲ ਕਿੱਥੇ ਰੱਖਤੀ ਅੰਕਲ ਨੇ, ਦੇਖੀ ਵੀਰੇ? ਹਾਂ ਬਾਬੇ ਕੋਲੇ ਚੱਲਦੇ, ਚੱਲ ਉੱਥੇ ਚਾਹ ਪੀਨੇ, ਚੱਲ ਆ ਜਾਓ ਉੱਥੇ ਚੱਲਦੇ ਆਪਾਂ ਬਾਬੇ ਕੋਲੇ, ਜਿਹਦੇ ਕੋਲ ਚਾਹ ਵਾਲੇ ਕੋਲੇ। ਲੋਕਡਾਊਨ ਹੋ ਗਿਆ ਜੀ, ਲੋਕਡਾਊਨ 'ਚ ਬਾਪੂ ਜੀ ਵੀਰਾ ਦੱਸਦੇ ਆਂਢੀ ਗਵਾਂਢੀ ਰੋਟੀ ਦਿੰਦੇ ਸੀ, ਚਾਹ ਦਿੰਦੇ ਸੀ, ਉਹਨਾਂ ਤੋਂ ਲੈ ਕੇ ਖਾਂਦੇ ਨਹੀਂ ਸੀ, ਨਾ ਚਾਹ ਪੀਂਦੇ ਸੀ। ਇੱਥੋਂ ਤੁਰ ਕੇ ਕਰੀਬ 1 ਕਿਲੋਮੀਟਰ ਦੂਰ ਜਾਂਦੇ ਸੀ, ਉੱਥੋਂ ਜਾ ਕੇ ਚਾਹ ਪਾਣੀ ਪੀ ਕੇ ਆਉਂਦੇ ਸੀ। ਆਹ ਕੇਟਲੀ ਆ ਜਿਹਦੇ ਵਿੱਚ ਅੰਕਲ ਚਾਹ ਲੈ ਕੇ ਆਉਂਦੇ ਨੇ ਬਣਵਾ ਕੇ, ਕੈਸ਼ ਪੈਸੇ ਦੇ ਕੇ ਆਉਂਦੇ ਨੇ। ਹਰ ਵਾਰ ਉਹਨਾਂ ਨੂੰ ਐ ਨਹੀਂ ਵੀ ਉਧਾਰ ਨਹੀਂ ਕਰਦੇ ਕਿਸੇ ਨਾਲ ਵੀ, ਕਿਉਂਕਿ 72,000 ਰੁਪਏ ਤਨਖਾਹ ਵਾ। ਗਵਾਂਢੀਆਂ ਦਾ ਮੁੰਡਾ ਉਹਦੇ ਨਾਲ ਜਾ ਕੇ ਬਿਜਲੀ ਦਾ ਬਿੱਲ ਦੇ ਕੇ ਆਉਂਦੇ ਨੇ। ਪਰ ਗੱਲ ਇਸ ਗੱਲ ਦੁੱਖ ਦਾ, ਪਾਣੀ ਨਹੀਂ ਘਰ 'ਚ, ਕਿਉਂਕਿ ਮੋਟਰ ਚੱਲਦੀ ਨਹੀਂ। ਸਮਰਸੀਬਲ ਮੋਟਰ ਕੋਈ ਕੱਢ ਕੇ ਲੈ ਗਿਆ ਜਾਂ ਖਰਾਬ ਹੋ ਗਈ। ਗਵਾਂਢੀਆਂ ਦੇ ਇੱਥੋਂ ਪਾਣੀ ਦਾ ਟੈਂਕਰ ਖੜਦਾ ਕਿਤੇ ਆ ਕੇ, ਉੱਥੋਂ ਇੱਕ ਟੈਂਕਰ ਦੇ ਉੱਤੋਂ ਇੱਕ ਬਾਲਟੀ ਪਾਣੀ ਦੀ ਭਰ ਕੇ ਲਿਆਉਂਦੇ ਨੇ। ਉਹਦੇ ਨਾਲ ਬੰਦਾ ਕੀ ਨਹਾਊ, ਕੀ ਕੱਪੜੇ ਧੋਊ, ਕੀ ਟਾਇਲਟ ਵਾਲੇ ਹੱਥ ਧੋਊਗਾ। ਇੰਨੀ ਛੋਟੀ ਜੀ ਬਾਲਟੀ ਕਿੰਨੀ ਕੁ ਚੱਕੂ। ਡਿੱਗ ਪੈਂਦੇ ਸੀ ਉੱਥੇ ਖੱਡੇ ਆ, ਦੇਖੋ ਉਹ ਡਿੱਗ ਪੈਂਦਾ ਜੀ, ਉੱਥੋਂ ਚਾਹ ਲੈ ਕੇ ਆਣੀ, ਆ ਖੱਡਿਆਂ ਡਿੱਗ ਪੈਣਾ। ਅੱਛਾ ਡਿੱਗ ਪੈਂਦੇ ਆ, ਕਿਉਂਕਿ ਹੁਣ ਦਿਖਣੋਂ ਘੱਟ ਲੱਗ ਗਿਆ। ਪਰ ਦੁੱਖ ਇਸ ਗੱਲ ਦਾ ਵੀ ਸਾਡਾ ਸਿਸਟਮ ਇਹਨਾਂ ਲਈ ਕੀ ਕੰਮ ਕਰ ਰਿਹਾ। ਅੱਜ ਤੋਂ 7 ਸਾਲ ਪਹਿਲਾਂ ਜਦੋਂ ਇਹ ਨਜ਼ਰ 'ਚ ਆ ਗਏ ਸੀ, ਸਾਡੇ ਸਿਸਟਮ ਦੀ ਨਜ਼ਰ 'ਚ ਆ ਗਏ ਸੀ, ਇਹ ਸੋਸ਼ਲ ਮੀਡੀਆ ਤੇ ਇੰਨਾ ਵਾਇਰਲ ਹੋਇਆ ਸੀ। ਬਾਪੂ ਜੀ ਉਹਨਾਂ ਦੀ ਵੀਡੀਓ ਮਿਲੀਅਨ ਲੋਕਾਂ ਨੇ ਦੇਖੀ ਉਸ ਟਾਈਮ। ਪਰ ਅੱਜ ਫੇਰ ਉਸੇ ਹਾਲਾਤ 'ਚ ਚਲੇ ਗਏ। ਇਹਨਾਂ ਦੇ ਫੈਮਿਲੀ ਮੈਂਬਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਅਸੀਂ ਸਵੇਰੇ ਕਰੀਬ 10 ਵਜੇ ਦੇ ਇੱਥੇ ਆਏ ਹੋਏ ਹਾਂ ਤੇ ਅੱਜ ਕਰੀਬ, ਹੁਣ ਅੱਜ ਤਰੀਕ ਕਿੰਨੀ ਹੈ ਵੀਰੇ? 12 ਨਵੰਬਰ ਅੱਜ, ਤੇ 2:30 ਵੱਜ ਗਏ ਜੀ, 2:30 ਵੱਜ ਗਏ। ਅਸੀਂ 10:30 10 ਵਜੇ 11 ਵਜੇ ਇੱਥੇ ਆ ਗਏ ਸੀ। ਉਦੋਂ ਦੇ ਅਸੀਂ ਆਂਢ ਗੁਆਂਢ ਦੇ ਘਰਾਂ 'ਚ ਗਏ, ਪੁੱਛਿਆ, ਸਾਰਿਆਂ ਨੇ ਇਹੀ ਗੱਲ ਕਹੀ ਵੀ ਅੰਕਲ ਤੇ ਆਂਟੀ ਨੂੰ ਹੈਲਪ ਦੀ ਲੋੜ ਆ, ਬਹੁਤ ਜ਼ਿਆਦਾ ਮਾੜੀ ਹਾਲਤ 'ਚ ਰਹਿੰਦੇ ਆ। ਇਹ ਆਂਟੀ ਜੀ ਨੇ ਇੱਥੇ ਨੇੜੇ ਹੀ ਘਰ ਆ, ਹੈਲਥ ਡਿਪਾਰਟਮੈਂਟ 'ਚੋਂ ਰਿਟਾਇਰਡ ਹੋਏ ਨੇ। ਇਹਨਾਂ ਨੇ ਵੀ ਇਹੀ ਗੱਲ ਕਹੀ। ਇਹ ਸਾਹਮਣੇ ਭੈਣ ਨੇ, ਇਹਨਾਂ ਦਾ ਬੁਟੀਕ ਆ, ਹਨਾ ਭੈਣੇ ਬੁਟੀਕ ਆ ਤੁਹਾਡਾ? ਇਹਨਾਂ ਨੇ ਘਰੇ ਗਏ ਅਸੀਂ, ਇਹਨਾਂ ਨੇ ਵੀ ਇਹੀ ਗੱਲ ਕਹੀ। ਸਾਰੇ ਨੇਬਰਸ ਇਹੀ ਗੱਲ ਕਹਿੰਦੇ ਆ ਵੀ ਇਹਨਾਂ ਨੂੰ ਹੈਲਪ ਦੀ ਲੋੜ ਆ। ਪਰ
ਸਾਡਾ ਸਿਸਟਮ ਕਿੱਥੇ ਗਿਆ ਹੋਇਆ। ਇਹ ਲੋਕ ਆਂਢ ਗੁਆਂਢ ਦੇ ਮਦਦ ਤਾਂ ਕਰਨਾ ਚਾਹੁੰਦੇ ਆ, ਹੁਣ ਘਰੇ ਤਾਂ ਕੋਈ ਆਪਣੇ ਲਿਜਾ ਕੇ ਰੱਖ ਨਹੀਂ ਸਕਦਾ ਇਹਨਾਂ ਨੂੰ, ਔਖੇ ਹੁੰਦੇ ਆ ਜੀ। ਪਰ ਕਿੱਥੇ ਛੱਡ ਕੇ ਆਉਣ ਇਹਨਾਂ ਨੂੰ, ਕੌਣ ਇਹਨਾਂ ਦੀ ਮਦਦ ਕਰੂ। ਕਿਸੇ ਕੋਲੇ ਵੀ ਇਹਨਾਂ ਦਾ ਰਿਸ਼ਤੇਦਾਰ ਦਾ ਨੰਬਰ ਨਹੀਂ। ਅਸੀਂ ਸੋਚ ਜੂਸ ਪੀਂਦੇ ਆ ਬਾਈ ਜੀ, ਅੱਛਾ ਜੀ, ਤੇ ਇਹਨੂੰ ਮਤਲਬ ਪੂਰਾ ਹਿਸਾਬ ਕਿਤਾਬ ਅੰਕਲ ਵੀ ਪੈਸੇ ਪੂਰੇ ਵੀ 10 ਗਲਾਸ ਪੀ ਗਏ ਇਕੱਠੀ। ਓਹੋ ਉਹ ਨਹੀਂ ਪਤਾ ਵੀ ਆਪਾਂ ਇਹ ਨਹੀਂ ਆਪਾਂ ਡਾਈਟ ਲੈ ਨਹੀਂ ਕਿੰਨੇ ਉਹ ਵੀ ਨਹੀਂ ਪਤਾ ਨਹੀਂ ਗਾ, ਕਾਮਨ ਸੈਂਸ ਨਹੀਂ ਹੈਗੀ। ਬੰਦਾ ਰੋਜ਼ ਦਿੰਦਾ ਇਹਨਾਂ ਨੂੰ। ਆ ਵੀਰੇ ਰੱਖਿਓ। ऐसा क्लासेस है जीरो मंथ और बुक्स करेंगे टेक्स्ट बुक्स। अच्छा अच्छा अच्छा, मेरी भी गई है ऐसा क्लास। अच्छा आपकी भी है, सिखाते रहते हैं। ठीक है भैन। गन्ने का रस पीना ਵੀਰੇ ਇੱਥੇ गन्ने का रस पीना। प्रिंसिपल प्रीमियम सेक्रेटरी ऑफ प्रियंका गांधी गुरुद्वारा और इन ਆ ਜਾ ਗੰਨੇ ਦਾ ਰਸ ਪੀ। ਆ ਜਾ ਵੀਰੇ ਇੱਥੇ ਲੈ ਆ, ਅੱਗੇ ਨੂੰ ਲੈ ਆ ਵੀਰੇ। ਵੀਰੇ ਬਣਾਈ 2 ਗਲਾਸ। ਅਮਨਦੀਪ ਭੈਣ ਨੂੰ ਖੜੀ ਰਹਿਣ ਦੇ, ਖੜੀ ਰਹਿਣ ਦੇ ਬਾਪੂ। ਨੀਨੂ ਭੈਣ ਨੂੰ ਖੜੀ ਰਹਿਣ ਦੇ, ਮਿਹਨਤੀ ਆ, ਖੜਾ ਰਹਿਣ ਦੇ, ਗੁੱਸਾ ਨਾ ਕਰ। ਅਸੀਂ ਤੇਰੇ ਪੁੱਤ ਆ, ਇਸ ਭੈਣ ਦੇ ਭਰਾ ਆ ਬਾਈ। 2 ਗਲਾਸ ਜੂਸ ਦੇ ਬਣਾ, ਵਧੀਆ। ਨਿੰਬੂ ਪਾਉਣਾ ਬਾਪੂ? ਨਿੰਬੂ ਪਾ ਦਿਓ, ਨਿੰਬੂ ਪਾ ਦਈਏ, ਪਾ ਦਿਓ ਵੀ ਨਿੰਬੂ ਪਾ ਦਿਓ। ਬਾਪੂ ਜੀ ਤੁਹਾਡੇ ਨੰਬਰ ਦੇ ਦਿਓ ਕਿਸੇ ਰਿਸ਼ਤੇਦਾਰ ਦਾ ਆਪਣੇ ਦਾ, ਆਪਾਂ ਉਹਨਾਂ ਨੂੰ ਕਾਲ ਕਰਕੇ ਸੱਦ ਲੈਣੇ ਇੱਥੇ। ਤੁਹਾਡੇ ਬ੍ਰਦਰ ਨੂੰ, ਤੁਹਾਡੇ ਸਾਲੇ ਨੂੰ, ਸਾਲੇਹਾਰ ਨੂੰ, ਇਹਨਾਂ ਦੇ ਮਾਮੇ ਨੂੰ, ਕਿਸੇ ਦਾ ਵੀ ਨੰਬਰ ਦੇ ਦਿਓ, ਆਪਾਂ ਉਹਨਾਂ ਨੂੰ ਕਾਲ ਕਰਕੇ ਇੱਥੇ ਬੁਲਾ ਲੈਣੇ। ਨਾਲੇ ਤੁਹਾਨੂੰ ਸੇਫਟੀ ਹੋ ਜੂ ਤੁਹਾਡੀ, ਜੇ ਤੁਹਾਨੂੰ ਲੱਗਦਾ ਵੀ ਅਸੀਂ ਗਲਤ ਕਰ ਰਹੇ ਹਾਂ। ਬੁਲਾਓ, ਨੰਬਰ ਦਿਓ, ਨੰਬਰ ਦੇ ਦਿਓ। ਖੰਨੇ ਵਾਲਿਆਂ ਦਾ ਦੇ ਦਿਓ, ਖੰਨੇ ਵਾਲਿਆਂ ਦਾ। ਖੰਨੇ ਵਾਲਾ ਹੈ ਨਹੀਂ, ਚਲੋ ਮੈਂ ਖੰਨੇ ਵਾਲਿਆਂ ਦਾ ਨੰਬਰ ਮੈਂ ਫੋਨ ਲਾ ਲੈਣਾ, ਜੇ ਨਹੀਂ ਦੇਣਾ ਤੁਸੀਂ। ਖੰਨੇ 'ਚ ਕੋਈ ਹੈ ਹੀ ਨਹੀਂ। ਚਲੋ ਮੈਂ ਕਰ ਲੈਣਾ ਫੋਨ। ਬਾਪੂ ਤੁਸੀਂ ਨਹੀਂ ਦੇਣਾ, ਬਾਪੂ ਜੀ ਆ ਲੋ ਚਾਹ ਫੜੋ ਬਾਪੂ ਜੀ ਫੜੋ। ਉੱਥੋਂ ਆਈ ਹੈ, ਤੁਹਾਡੀ ਚਾਹ ਆਈ ਹੈ, ਸਾਡੀ ਨਹੀਂ। ਤੁਹਾਡੇ ਬੇਲੀ ਨੇ ਦਿੱਤੀ ਹੈ। ਕੇਟਲ ਕਿੱਥੇ ਰੱਖਤੀ, ਉਹ ਫੜੀ ਚੱਕੀ। ਆ ਕੇਟਲ ਚ ਪਾ ਲਾ ਗਲੀ ਕੱਢ ਕੇ। ਨਹੀਂ ਕਿਆ ਨਹੀਂ ਤੁਹਾਡੇ ਉਹਨੇ ਦਿੱਤੀ ਹੈ ਚਾਹ ਵਾਲੇ ਨੇ। ਇਹ ਚ ਪਾ ਲਈ ਗਲੀ ਕੱਢ ਕੇ। ਦੇਖੋ ਪਲਾਸਟਿਕ ਦੇ ਪੋਲੀਥਿਨ ਦੇ ਵਿੱਚ ਗਰਮ ਚਾਹ, ਗਰਮ ਪੂਰੀ ਚਾਹ। ਐਦਾਂ ਹੀ ਪਿੰਦੇ ਰੋਜ਼। ਨਹੀਂ ਆਪਾਂ ਪੀਣੀ ਨਹੀਂ ਚਾਹ, ਉਹਨਾਂ ਨੇ ਪੀਣੀ ਨਹੀਂ, ਪਿਆਉਣੀ ਨਹੀਂ, ਆਪਾਂ ਜੂਸ ਪਿਲਾਵਾਂਗੇ ਬਸ ਸਿਰਫ। ਆ ਦੇਖ ਲਓ ਜੀ ਕੇਤਲੀ ਦੇ ਹਾਲਾਤ, ਮਤਲਬ ਐਸ ਕੇਤਲੀ ਨੂੰ ਪਤਾ ਨਹੀਂ ਧੋਤਾ ਹੀ ਨਹੀਂਗਾ ਕਦੇ। ਤੇ ਉਹ ਚਾਹ ਵਾਲਾ ਬਾਈ ਵੀ ਧਾਨਾ ਉਹ ਵਿੱਚ ਹੀ ਪਾ ਦਿੰਦਾ ਤੇ ਚਾਹ ਇਦਾਂ ਹੀ ਹੈ ਨਾ। ਧੋ ਸਕਦਾ ਜੀ, ਦੇਖ ਲਓ। ਬਿਲਕੁਲ। ਤੇ ਅੰਕਲ ਲਓ ਫੜੋ। ਪਰ ਅੰਕਲ ਆਪਾਂ ਜੂਸ ਪੀਏ ਹੁਣ, ਚਾਹ ਨਾ ਪੀ ਆ ਜਾਓ, ਜੂਸ ਪੀਨੇ ਅੰਕਲ। ਚਾਹ ਮਿਲੇ ਇਹ ਬਾਤ ਜੀ ਕੁਝ ਨਹੀਂ ਪੀਣਾ ਹੈ। ਮੇਰੇ ਬੇਨਤੀ ਅੰਕਲ ਹੈ ਕਿ ਸਾਨੂੰ ਨੰਬਰ ਦੇ ਦਿਓ ਆਪਣੇ ਖੰਨੇ ਵਾਲੇ ਰਿਸ਼ਤੇਦਾਰਾਂ ਦਾ। ਖੰਨੇ ਕੋਈ ਨਹੀਂ ਹੈ। ਤੁਹਾਡੀ ਸਾਲੇਹਾਰ ਰਹਿੰਦੇ ਆ ਉੱਥੇ, ਇਹ ਗਵਾਂਢੀਆਂ ਨੂੰ ਮਿਲ ਕੇ ਗਏ ਸੀ। ਹਾਂਜੀ, 44491 ਜਿਹੜਾ ਤੁਹਾਡੇ ਮਾਮਾ ਜੀ ਦਾ ਨੰਬਰ ਕੀ ਆ? 47 ਨਈ ਆਬਾਦੀ ਸੁਖਵੰਦਰ ਸਿੰਘ ਪੁਨੇ। ਮਾਮਾ ਜੀ ਦਾ ਕੀ ਨਾਮ ਆ? ਸੁਖਵੰਦਰ ਸ਼ਰਨੰਦ ਪੁਨੇ। ਸੁਖਵੰਦਰ ਸ਼ੇਰ ਸ਼ਰਨੰਦ ਪੁਨੇ। ਸਲ- और सुरेंद्र कुनेर है और चीफ सुरेंद्र कुनेर। लफ्तांसा चेयरमैन प्रोवाइडर ਲਫਤਾਂਜਾ 에ਅਰਪੋਰਟ ਦੇ ਆ, ਲਫਤਾਂਸਾ ਦੇ। और सुरेंद्र कुनेर है और चीफ एडमिन इंडियन एयरलाइंस रिपोर्टर ऑक्सफोर्ड। ਆਕਸਫੋਰਡ ਦੇ। ਉਹਨਾਂ ਦਾ ਨੰਬਰ ਜਾ ਰਿਹਾ ਤੁਹਾਨੂੰ, ਮੋਬਾਈਲ ਨੰਬਰ? ਅੰਕਲ ਨੂੰ ਪਤਾ? ਅੰਕਲ ਨੂੰ हाँ और पता ਪੁੱਛ ਕੇ ਦੱਸੋ। ਦੱਸਦੇ ਨਹੀਂ ਅੰਕਲ, ਦੱਸ ਦਿਓ ਪਲੀਜ਼, ਪੁੱਛ ਕੇ ਦੱਸਿਓ। ਇੱਧਰ ਨੀਨੂ ਭੈਣੇ ਗੱਲ ਸੁਣ, ਗੱਲ ਸੁਣ। ਆਹ ਜੂਸ ਪੀ ਲੈ, ਫਿਰ ਤੂੰ ਅੰਦਰ ਚਲੇ ਗਈ, ਔਖਾ ਹੋ ਜਾਣਾ ਤੈਨੂੰ ਲੈ ਕੇ ਆਉਣਾ। ਭੈਣੇ 2 ਮਿੰਟ ਰੁਕ ਜਾ, ਅੰਕਲ ਨੂੰ ਆਪਾਂ ਮਨਾ ਲੈਂਦੇ ਆ। ਤੁਸੀਂ ਸਾਡੀ ਇਸ ਗੱਲ ਨੂੰ ਐਗਰੀ ਹੁੰਦੇ ਨਾ ਵੀ ਅਸੀਂ ਸਾਰਾ ਸਾਫ਼ ਕਰ ਦਈਏ। हाँ ਤੁਸੀਂ ਚਾਹੁੰਦੇ ਆ ਸਫਾਈ ਹੋ ਜਾਵੇ, ਕਲੀਨਿੰਗ ਹੋ ਜਾਵੇ। मैं अपने दादे के घर जाना वापस। ਦਾਦੇ ਦੇ ਘਰੇ ਜਾਣਾ, ਠੀਕ ਹੈ। ਇੱਥੇ ਕਲੀਨਿੰਗ ਹੋ ਜਾਵੇ, ਕਲੀਨਿੰਗ ਕਰ ਦਈਏ ਸਾਰੀ, ਕਲੀਨਿੰਗ ਕਰ ਦਈਏ ਸਾਰੀ, ਹੈ ਨਾ। ਆਹ ਜੂਸ ਪੀ ਲਈ, ਆ ਗਿਆ ਜੋ ਆ ਗਿਆ ਜੀ। ਆ ਵੀਰੇ ਲਓ ਵੀਰੇ ਜੂਸ ਪਿਆਓ ਵੀਰੇ। ਉਰੇ ਆਈ, ਇੱਧਰ ਦਿਓ ਬਾਪੂ ਜੀ ਨੂੰ। ਨਹੀਂ ਨਹੀਂ ਦੇਖੋ ਬਾਪੂ ਐ ਨਾ ਕਰੋ, ਬਾਪੂ ਜੀ ਨੂੰ ਦੇ ਦੇ, ਸਾਡੇ ਇੱਥੋਂ ਪੀਂਦੇ ਨਹੀਂ ਉਹ, ਤੁਸੀਂ ਦੇ ਦਿਓ। से लेते हैं ना रोज। ਲਓ ਬਾਪੂ ਜੀ ਫੜੋ ਫੜੋ। ਤੁਹਾਡਾ ਪੁੱਤਰ ਹੈ ਤਾਂ ਰੋਜ਼ ਪੀਂਦੇ ਹੋ। ਹਾਂ ਐ ਨਾ ਕਹੋ ਵੀਰ ਜੀ, ਇਹ ਰੋਜ਼ ਪੀਂਦੇ ਤੁਸੀਂ ਤੋਂ ਅੰਕਲ ਜੂਸ ਪੀਂਦੇ ਰਹਿੰਦੇ ਰੋਜ਼? मेरे पास पीते हैं, ਤੇ ਪੈਸੇ ਵੀ ਦਿੰਦੇ ਆ ਰੋਜ਼? दे देते हैं जी। ਠੀਕ ਹੈ। ਕਿੰਨੇ ਕਿੰਨੇ ਗਲਾਸ ਪੀ ਜਾਂਦੇ ਆ? एक ही गिलास पीते हैं। ਅੰਕਲ ਕਿਉਂ, ਕੀ ਗੱਲ ਹੋ ਗਈ, ਰੋਣ ਕਾਹਤੋਂ ਲੱਗ ਗਏ? ਅਸੀਂ ਤਾਂ ਤੇਰੇ ਪੁੱਤ ਆ ਅੰਕਲ, ਚਲੇ ਜਾਂਦੇ ਆ। ਅੰਕਲ ਫੜੋ ਆ ਜੂਸ ਪੀ ਲਓ, ਥੋੜਾ ਜਿਹਾ ਫੜੋ, ਆ ਜੂਸ ਪੀ ਲਓ। ਬਾਪੂ ਬਣ ਕੇ ਹੀ ਚਲੇ ਜਾਂਦੇ ਆ। ਰੋਣਾ ਨਹੀਂ, ਮੇਰਾ ਬਾਪੂ ਨਹੀਂ, ਮੇਰਾ ਬਾਪੂ ਨਹੀਂ ਗਾ, ਰੋਣਾ ਨਹੀਂ। ਅਸੀਂ ਤਾਂ ਖੁਸ਼ੀਆਂ ਭਰਨ ਆਏ ਆ ਬਾਪੂ। ਆ ਫੜ ਲਾ, ਫੜ ਲਾ, ਫਿਰ ਹੱਥ ਫੜ ਲਾ, ਹੱਥ ਫੜ ਲਾ, ਫੜ ਲਾ, ਫੜ ਲਾ, ਪੀ ਲਾ, ਪੀ ਲਾ, ਰੋਣਾ ਨਹੀਂ। ਓ ਵਾਹਿਗੁਰੂ, ਇੱਥੇ ਕੀ ਕਹੀਏ, ਕੌਣ ਗਲਤ ਆ ਕੌਣ ਸਹੀ ਆ, ਕਿੱਥੇ ਸਾਡਾ ਸਿਸਟਮ ਐਗਜ਼ਿਸਟ ਕਰਦਾ, ਕੀ ਕਹੀਏ। ਇੱਥੋਂ 20 ਕਿਲੋਮੀਟਰ ਦੂਰ ਇੱਥੇ ਵਿਧਾਨ ਸਭਾ ਹੋਊ, 30 ਕਿਲੋਮੀਟਰ ਦੂਰ, ਜਿੱਥੇ ਸਾਡੇ ਲੀਡਰ ਜਾਨਵਰਾਂ ਵਾਂਗੂ ਲੜਦੇ ਆ ਇੱਕ ਦੂਜੇ ਨਾਲ।
ਪਾਰਟੀ ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦੇ ਆ ਉੱਥੇ, ਪਰ ਇਹਨਾਂ ਲੋਕਾਂ ਵਾਸਤੇ ਕੋਈ ਇੰਤਜ਼ਾਮ ਨਹੀਂ, ਕੋਈ ਸਿਸਟਮ ਨਹੀਂ। ਬਿਜਲੀ ਮੁਫਤ ਆ ਜੀ, ਤੁਹਾਨੂੰ ਰੇਤਾ ਵੀ ਰੇਟ ਘਟਾ ਕੇ ਦੇਵਾਂਗੇ ਅਸੀਂ, ਉਹ ਸਾਡਾ ਹੀ ਰੇਤਾ ਬਾਈ, ਤੁਸੀਂ ਰੇਟ ਕਾਹਤੋਂ ਘਟਾ ਕੇ ਦੇਣਾ ਸਾਨੂੰ? ਤੁਸੀਂ ਇੱਕ ਹੋਰ ਦੇ, ਇਧਰ ਦੇ ਭੈਣ ਨੂੰ ਪਾ ਦੇ, ਇਹਦੇ ਵਿੱਚ ਹੀ ਪਾ ਦੇ। ਐਸਟਰੋਨੌਟ ਨੇ, ਐਸਟਰੋਨੌਟ ਨੇ ਨਾਸਾ ਦੇ ਵਿੱਚ ਕਿੱਥੇ ਨੇ ਐਸਟਰੋਨੌਟ? ਕਿੱਥੇ ਨੇ, ਕਿੱਥੇ ਨੇ ਐਸਟਰੋਨੌਟ? ਉਹ ਨਾਸਾ ਦੇ ਵਿੱਚ ਨੇ, ਨਾਸਾ 'ਚ, ਅਮਰੀਕਾ ਦੇ ਵਿੱਚ ਵੀ ਹੈ। ਦੇਖੋ ਕਿੰਨੀ ਜ਼ਿਆਦਾ ਨੌਲੇਜ ਆ ਭੈਣ ਨੂੰ, ਐਜੂਕੇਟਡ ਇੰਨੀ ਜ਼ਿਆਦਾ। ਉਹ ਦੱਸ ਰਹੇ ਆ ਵੀ ਨਾਸਾ ਦੇ ਵਿੱਚ ਐਸਟਰੋਨੌਟ ਨੇ, ਮੇਰੇ ਰਿਸ਼ਤੇਦਾਰ ਆ ਜਿਹੜੇ, ਪਤਾ ਨਹੀਂ ਉਹ ਹੈ ਜਾਂ ਨਹੀਂ ਹੈ, ਕੌਣ ਆ ਕੌਣ ਨਹੀਂ, ਪਰ ਇੰਨਾ ਜ਼ਿਆਦਾ ਪੜ੍ਹਿਆ ਲਿਖਿਆ ਇੱਕ ਪਰਿਵਾਰ ਜੇ ਅੱਜ ਇਸ ਤਰ੍ਹਾਂ ਸਫ਼ਰ ਕਰ ਸਕਦਾ ਤੇ ਆਮ ਬੰਦੇ ਨੂੰ ਕੌਣ ਪੁੱਛੂਗਾ ਜੀ? ਆਮ ਬੰਦੇ ਦੀ ਸੁਣਵਾਈ ਕਿੱਥੇ ਆ? ਆਮ ਬੰਦਾ ਕਿੱਥੇ ਐਗਜ਼ਿਸਟ ਕਰਦਾ? ਸੜਕ ਤੇ ਪਿਆ ਹੀ ਮਰ ਜਾਂਦਾ। ਅਸੀਂ ਕੱਲ ਲੁਧਿਆਣੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਬਾਹਰੋਂ ਨਾਮਦੇਵ ਪਰਵਾਨਾ ਵੀਰ ਚੱਕਿਆ, ਉਹਦਾ ਨਾਂ ਨਾਮਦੇਵ ਪਰਵਾਨਾ, ਉਹਦੇ ਪਿਤਾ ਜੀ ਬਿਹਾਰੀ ਲਾਲ ਪਰਵਾਨਾ ਫਰੀडम ਫਾਈਟਰ ਸਾਡੇ, ਤੇ ਉਹਦਾ ਪੁੱਤ ਸੜਕ ਤੇ ਪਿਆ, ਵਿੱਚੇ ਹੀ ਲੈਟਰੀਨ ਬਾਥਰੂਮ ਹੋ ਰਿਹਾ, ਮੱਖੀਆਂ ਖਾਈ ਜਾਂਦੀਆਂ, ਹੱਡੀਆਂ ਦਾ ਪਿੰਜਰ, 4 ਗ੍ਰਾਮ ਖੂਨ ਆ ਉਹਦੇ ਵਿੱਚ। ਜਦੋਂ ਹਸਪਤਾਲ ਲੈ ਕੇ ਗਏ, ਟੈਸਟ ਕਰਾਏ, ਮਰਨ ਵਾਲੇ ਹਾਲਾਤ 'ਚ ਉੱਥੇ ਪਿਆ, 3 ਮਹੀਨਿਆਂ ਤੋਂ ਉੱਥੇ ਪਿਆ। ਜਦੋਂ ਉਹਨੇ ਮਰ ਜਾਣਾ ਸੀ, ਉਹਨੂੰ ਲੈ ਜਾਣਾ ਸੀ ਮਿਊਨਿਸਪਲ ਕਮੇਟੀ ਦੀ ਗੱਡੀ ਨੇ ਆ ਕੇ 1 ਘੰਟੇ 'ਚ, ਪਰ ਜਿਉਂਦੇ ਨੂੰ ਕੋਈ ਨਹੀਂ ਚੱਕਦਾ। ਲਾਸ਼ਾਂ ਨੂੰ ਚੱਕਣ ਵਾਲੀਆਂ ਗੱਡੀਆਂ ਘੁੰਮਦੀਆਂ ਰਹਿੰਦੀਆਂ ਅਕਸਰ। ਇਸ ਘਰ ਦੇ ਵਿੱਚ ਵੀ ਇਸ ਘਰ ਦਾ ਪੁੱਤ ਚੜ੍ਹਾਈ ਕਰ ਗਿਆ ਸੀ। ਆਂਢ ਗੁਆਂਢ ਦੇ ਲੋਕ ਦੱਸਦੇ ਆ ਵੀ ਉਹਦੀ ਡੈਥ ਹੋਈ ਨੂੰ ਕਾਫੀ ਸਮਾਂ ਹੋ ਗਿਆ ਸੀ। ਭੈਣੇ ਜਦੋਂ ਇਹਨਾਂ ਦੇ ਬੇਟੇ ਦੀ ਡੈਥ ਹੋਈ ਸੀਗੀ, ਕਿੰਨੇ ਟਾਈਮ ਬਾਅਦ ਪਤਾ ਲੱਗਿਆ ਸੀ ਇਹਨਾਂ ਨੂੰ? 2-3 दिन बाद पता लग गया थी भी डेथ हो गई उन्होंने। वो भी इनको पता थोड़ी ना चला, तो इनको शायद डेड बॉडी मूवमेंट नहीं कर रही होगी ना, तो इसलिए इन्होंने आस पड़ोस को बोला होगा, फिर पता चला ऐसे करके मूवमेंट ਉਹਦੇ ਕੋਈ पता चला। उसके पैरों में सर में कीड़े चल रहे थे, ओहो इतनी बुरी हालत हो गई थी क्योंकि बाबे को पता ही नहीं चला ना। ਬਾਬੇ ਨੂੰ ਪਤਾ ਹੀ ਨਹੀਂ ਲੱਗਿਆ। ਆ ਸਾਹਮਣਾ ਘਰ ਆ ਭੈਣ ਹੁਣਾਂ ਦਾ, ਪੂਜਾ ਬੁਟੀਕ ਇਹਨਾਂ ਦਾ, ਤੇ ਇਹ ਭੈਣ ਹੁਣੀ ਦੱਸਦੇ ਜਦੋਂ ਇਹਨਾਂ ਦੇ ਬੇਟੇ ਦੀ ਡੈਥ ਹੋਈ ਸੀ ਉਸ ਟਾਈਮ ਕੀ ਹਾਲਾਤ ਸੀ। ਅੱਜ ਸਾਡੇ ਸਿਸਟਮ ਦੀ ਗੱਲ ਕਰਦੇ ਆ ਅਸੀਂ ਵੀ ਉਹ ਕਿੱਥੇ ਆ ਯਾਰ। ਵੀਰੇ ਤੁਸੀਂ ਫੋਨ ਕੀਤਾ ਉਹਨਾਂ ਨੂੰ, ਐਸਐਚਓ ਸਾਹਿਬ ਨੂੰ ਕਹਿੰਦੇ ਕਰਨਾ, ਕਰਿਓ ਮਾੜਾ ਪਲੀਜ਼, ਕਰ ਲਓ ਉਹਨਾਂ ਨੂੰ ਵੀ ਦੱਸ। ਇਹ ਤੁਸੀਂ ਬੁਲਾਇਆ ਸੀ ਉਹਨਾਂ ਨੂੰ? ਉਹ ਇਹਨਾਂ ਦੀ ਹਾਲਤ ਦੇਖ ਕੇ ਗਏ ਆ ਪਹਿਲਾਂ ਕਦੇ? ਚੌਂਕੀ ਇੰਚਾਰਜ ਬਈ ਕਿੰਨੀ ਕੁ ਵਾਰੀ ਆਇਆ? ਇੱਕ ਵਾਰੀ ਆਇਆ ਬਈ, ਬੁਲਾ ਕੇ ਉਹਨਾਂ ਨੂੰ ਤੁਸੀਂ ਦੱਸਿਆ ਹੋਇਆ ਸੀ ਇਹਨਾਂ ਗੱਲ? ਹਾਂ ਮਤਲਬ ਹਾਲਾਤ ਮਤਲਬ ਜੀ ਇਹ ਹੈ ਜੀ, ਉਹਨਾਂ ਨੇ ਬਾਹਰ ਦੇਖਿਆ, ਉਹਦਾ ਬਾਬਾ ਅੰਦਰ ਸੀ। राहुल गांधी भी आए थे, बिल क्लिंटन भी आए ने, मिका करवचेव ने, और बाद वरुण गांधी। ਵਰੁਣ ਗਾਂਧੀ ਵੀ ਆਏ। ਭੈਣੇ ਆਪਣੇ ਹੁਣ ਪੰਜਾਬ ਦੇ ਸੀਐਮ ਕੌਣ ਆ ਪਤਾ ਤੁਹਾਨੂੰ? सीएम ने प्रकाश सिंह बदल, ਹਾਂ, ਤੇ ਆਪਣੇ ਇੰਡੀਆ ਦੇ ਪ੍ਰੈਜ਼ੀਡੈਂਟ ਕੌਣ ਨੇ ਇਸ ਟਾਈਮ? मनमोहन सिंह। ਮਨਮੋਹਨ। ਉਸ ਟਾਈਮ ਦੀ ਇਹਨਾਂ ਦੀ ਮੈਮਰੀ ਆ ਜਿਹੜੀ ਉੱਥੇ ਸਟਕ ਹੋਈ ਆ। ਪ੍ਰਕਾਸ਼ ਸਿੰਘ ਬਾਦਲ ਦੀ ਸੀਐਮਸ਼ਿਪ ਖਤਮ ਹੋਈ ਨੂੰ ਵੀ ਅੱਜ 5 ਸਾਲ ਹੋ ਗਏ। ਮਨਮੋਹਨ ਸਿੰਘ ਜੀ ਦੀ ਜਿਹੜੀ ਉਹਨਾਂ ਦੀ ਪੀਐਮਸ਼ਿਪ ਸੀ ਉਹਨੂੰ ਖਤਮ ਹੋਏ ਨੂੰ ਵੀ ਕਰੀਬ 10 ਸਾਲ ਹੋਣ ਵਾਲੇ ਨੇ। ਤੇ ਇਹਨਾਂ ਨੂੰ ਉਸ ਟਾਈਮ ਅੱਜ ਤੋਂ ਕਰੀਬ 10 ਸਾਲ ਪਹਿਲਾਂ ਦੀਆਂ ਜਿਹੜੀਆਂ ਗੱਲਾਂ ਵਾ ਉੱਥੇ ਇਹ ਸਟਕ ਹੋ ਗਏ। ਅੰਕਲ ਠੀਕ ਆ ਦਿਮਾਗੀ ਤੌਰ ਤੇ ਕਰੀਬ 70%, ਪਰ ਉਹ ਇਹਨਾਂ ਨੂੰ ਦੇਖ ਦੇਖ ਕੇ ਇਹਨਾਂ ਜਿਹਦਾ ਧੀ ਵੀ ਮੈਂਟਲੀ, ਪੁੱਤ ਵੀ ਮੈਂਟਲ, ਵਾਈਫ ਵੀ ਮੈਂਟਲੀ ਅਪਸੈਟ, ਤੇ ਉਹ ਬਜ਼ੁਰਗ ਕਿੱਦਾਂ ਠੀਕ ਰਹਿ ਸਕਦੇ ਨੇ? ਉਹ ਵੀ ਵਿਚਾਰੇ ਇੰਡੀ ਹਾਈਲੀ ਪੋਸਟਿੰਗ ਉਹਨਾਂ ਦੀ ਰਹੀ ਹੋਵੇ, ਪਾਕਿਸਤਾਨ ਦੇ ਵਿੱਚ ਵੀ ਉਹਨਾਂ ਨੇ ਜੌਬ ਕੀਤੀ ਹੈ। ਅੰਕਲ ਤੁਹਾਡੀ ਜਿਹੜੀ ਪੋਸਟਿੰਗ ਆ ਪਾਕਿਸਤਾਨ 'ਚ ਵੀ ਰਹੀ ਸੀ ਪਹਿਲਾਂ? ਜੀ ਨਹੀਂ, ਅੱਛਾ, ਇੱਥੇ ਇੰਡੀਆ ਤੋਂ ਬਾਹਰ ਵੀ ਕਿਤੇ ਗਏ ਹੋ ਤੁਸੀਂ? ਨੇਪਾਲ ਦੇ ਵਿੱਚ। ਨੇਪਾਲ 'ਚ ਰਹੀ ਹੈ। ਮੌਰੀਸ਼ੀਅਸ? ਨਹੀਂ ਜੀ, ਨੇਪਾਲ 'ਚ ਰਹੇ ਹੋ ਤੁਸੀਂ? ਨੇਪਾਲ ਇਹ ਜਿਹੜੀ, ਅੱਛਾ 2 ਸਾਲ ਨੇਪਾਲ 'ਚ ਰਹੇ ਤੁਸੀਂ। ਅੰਕਲ ਜਦੋਂ ਮੰਨ ਲਓ ਤੁਹਾਡੀ ਜਿਹੜੀ ਇਹ ਪੋਸਟਿੰਗ ਸੀਗੀ, ਇਹ ਆਈਪੀਐਸ ਜਾਂ ਆਈਏਐਸ ਅਫਸਰ ਦੇ ਲੈਵਲ ਦੀ ਹੁੰਦੀ ਹੈ, ਕਿੱਦਾਂ ਦੀ ਹੁੰਦੀ ਹੈ? ਹਾਂਜੀ, ਆਈਏਐਸ ਲੈਵਲ ਦੀ ਆ। ਤੁਸੀਂ ਆਈਏਐਸ ਹੋ? ਨਹੀਂ ਆਏ, ਉਸ ਟਾਈਮ ਪੁਰਾਣੇ ਜਿਹੜੇ ਆਫੀਸਰ ਸੀਗੇ? ਨਹੀਂ ਆਏ। ਅੱਛਾ, ਤੁਸੀਂ ਤਰੱਕੀ ਕਰਕੇ ਜਾਨੀ ਕਿ ਉੱਥੇ ਗਏ ਮਿਹਨਤ ਨਾਲ? एम्बेसडर बॉम्बे दे हैं, ਓਕੇ। ਤੁਸੀਂ ਅੰਕਲ ਜਿਵੇਂ ਨੇਪਾਲ 'ਚ ਤੁਹਾਡੀ ਕੀ ਜੌਬ ਸੀਗੀ? डिफेंस मिनिस्ट्री ਨੇਪਾਲ ਚ ਮੈਂ डिपार्टमेंट है। ਪੜ੍ਹਦਾ ਸੀ 2 ਸਾਲ। ਅੱਛਾ 2 ਸਾਲ ਉਹਨਾਂ ਨੇ ਸਟੱਡੀ? ਮੇਰੇ ਫਾਦਰ ਉੱਥੇ ਇੰਡੀਅਨ 에ਅਰਲਾਈਨ ਚ ਇੰਜੀਨੀਅਰ ਸੀ। ਅੱਛਾ, ਇੰਡੀਅਨ 에ਅਰਲਾਈਨ ਦੇ ਵਿੱਚ ਇੰਜੀਨੀਅਰ ਸੀ ਫਾਦਰ ਸਾਹਿਬ। ਉਹਨਾਂ ਦਾ ਕੀ ਨਾਮ ਸੀ ਬਾਪੂ ਜੀ? ਨਰਿੰਦਰ ਸਿੰਘ। ਨਰਿੰਜਨ ਸਿੰਘ ਬੈਦਵਾਨ ਹੈ ਜੀ। ਤੇ ਤੁਸੀਂ ਉੱਥੇ ਨੇਪਾਲ 'ਚ ਸਟੱਡੀ ਕੀਤੀ? ਹਾਂ, ਉਹਨਾਂ ਕੋਲ ਫਿਰ 2 ਸਾਲ ਉੱਥੇ ਪੜ੍ਹਦੇ ਸੀ। ਓਕੇ। ਤੇ ਬਾਕੀ ਜਿਹੜੀ ਪੜ੍ਹਾਈ ਕੀਤੀ ਤੁਸੀਂ ਸਟੱਡੀ ਕੀਤੀ ਕਿੱਥੇ ਰਹਿ ਕੇ ਕੀਤੀ ਜ਼ਿਆਦਾ ਬਾਪੂ ਜੀ? ਅਲੀਗੜ੍ਹ ਮੁਸਲਿਮ ਯੂਨੀਵਰਸਿਟੀ। ਅਲੀਗੜ੍ਹ ਮੁਸਲਿਮ ਯੂਨੀਵਰਸਿਟੀ 'ਚ, ਯੂਪੀ 'ਚ?
ਠੀਕ ਆ ਬਾਪੂ ਜੀ। ਤੇ ਜਿਹੜਾ ਬਾਪੂ ਜੀ ਤੁਹਾਡੀ ਪੋਸਟਿੰਗ, ਪਹਿਲੀ ਪੋਸਟਿੰਗ ਜਿਹੜੀ ਜੌਬ ਤੁਹਾਡੀ ਜਦੋਂ ਦਿੱਲੀ ਹੋਈ ਸੀਗੀ, ਅਪਾਇੰਟਮੈਂਟ ਤੁਹਾਡੀ ਦਿੱਲੀ 'ਚ ਸੀਗੀ, ਤੇ ਫਿਰ ਕਲਕੱਤਾ, ਫਿਰ ਤੇ ਰਿਟਾਇਰਮੈਂਟ ਕਿੱਥੋਂ ਹੋਈ ਤੁਹਾਡੀ? ਰਿਟਾਇਰਮੈਂਟ ਸ਼ਿਮਲੇ 'ਚ ਰਿਟਾਇਰਮੈਂਟ ਹੋਏ ਜਾ ਕੇ। ਤੁਹਾਡੀ ਫੈਮਿਲੀ ਵੀ ਫਿਰ ਨਾਲ ਹੀ ਸਾਰੀਆਂ ਸਟੇਟਾਂ 'ਚ ਘੁੰਮਦੇ ਸੀ, ਉੱਥੇ ਤੁਹਾਨੂੰ ਕੁਆਟਰ ਮਿਲਦਾ ਸੀ ਨਾ, ਮੰਨ ਲਿਓ ਘਰ ਮਿਲਦਾ ਸੀ ਨਾ? ਮਿਲ ਜਾਂਦਾ ਸੀ। ਠੀਕ ਆ ਅੰਕਲ, ਸਰਕਾਰੀ ਘਰ ਹੀ ਮਿਲਦਾ ਹੁੰਦਾ ਸੀ? ਫਿਰ ਤੁਹਾਡੇ ਨਾਲ ਅੰਕਲ ਗਨਮੈਨ ਵਗੈਰਾ ਵੀ ਹੁੰਦੇ ਸੀ? ਨਹੀਂ ਜੀ, ਉਦੋਂ ਨਹੀਂ ਸੀ ਹੁੰਦੇ ਗਨਮੈਨ? ਸ਼ਿਵਲੇ ਨੂੰ ਉਹਨੂੰ ਕੰਡਮੈਨ ਨਹੀਂ ਹੁੰਦਾ। ਅੱਛਾ ਗਨਮੈਨ ਨਹੀਂ ਹੁੰਦੇ, ਸਿਵਲ ਇੰਜੀਨੀਅਰ ਸੀਗੇ ਤੁਸੀਂ? ਹਾਂਜੀ ਠੀਕ ਆ ਅੰਕਲ। ਤੇ ਇਹ ਕਿੱਥੇ ਪੜ੍ਹੇ ਫਿਰ ਬੱਚੇ? ਇਹ ਜ਼ਿਆਦਾ ਬੰਬਈ, ਪਹਿਲਾਂ ਦਿੱਲੀ ਮੁੰਬਈ। ਇਹ ਕਿੰਨਾ ਪੜ੍ਹੀ ਹੋਈ ਕੁੜੀ? BA ਕੀਤੀ। ਤੇ ਤੁਹਾਡਾ ਬੇਟਾ ਕਿੰਨਾ ਪੜ੍ਹੇ ਹੋਏ ਸੀ? ਹਾਂਜੀ, ਬੇਟਾ ਕਿੰਨਾ ਪੜ੍ਹਿਆ ਹੋਇਆ? ਉਹ 12 ਤੱਕ 12 ਪੜ੍ਹਿਆ ਹੋਇਆ। 12 ਦਾ ਕੰਪਿਊਟਰ ਦਾ ਕੋਰਸ ਕਰ। ਤੁਹਾਡੇ ਜਿਹੜੇ ਵਾਈਫ ਸੀ ਉਹ ਵੀ ਪੜ੍ਹੇ ਹੋਏ ਸੀਗੇ? ਹਾਂ, BA ਸੀ। ਉਹ ਵੀ ਜੌਬ ਕਰਦੇ ਸੀ ਕੋਈ? ਨਹੀਂ ਜੀ। ਇੱਕ ਮਿੰਟ ਭੈਣੇ, ਉਹ ਵੀ ਕੋਈ ਜੌਬ ਕਰਦੇ ਸੀ? ਉਹ ਜੌਬ ਨਹੀਂ ਸੀ ਕਰਦਾ। ਓਕੇ, ਹਾਊਸ ਵਾਈਫ ਸੀਗੇ। ਠੀਕ ਹੈ ਠੀਕ ਹੈ। ਹਟੋਲੀ ਬੁੱਕ ਕਰਕੇ ਆਏ ਨੇ ਤੇ ਅੰਕਲ ਜਦੋਂ ਤੁਸੀਂ ਮੰਨ ਲਓ ਵਾਪਸ ਜੌਬ ਤੋਂ ਫ੍ਰੀ ਹੋਏ, ਫਿਰ ਮਹਾਲੀ ਆ ਕੇ ਘਰ ਲੈ ਲਿਆ ਤੁਹਾਡਾ? ਡਿਊਟੀ ਹੈ ਆਰਥੋਪੈਡਿਕ ਸਰਜਨ, ਮਹਾਲੀ ਘਰ ਦੇ ਜੀ। ਫਾਦਰ ਨੇ ਲੱਤਾ ਸੀ। ਅੱਛਾ, ਤੁਹਾਡੇ ਫਾਦਰ ਸਾਹਿਬ ਦਾ ਘਰ ਇੱਕ ਸੀ? ਹੈਦਰਾਬਾਦ ਸੀ ਲੱਤਾ ਹੋਇਆ ਘਰ। ਅੱਛਾ, ਫਾਦਰ ਸਾਹਿਬ ਨੇ? ਹਾਂ, ਇੱਕ ਮੋਹਾਲੀ ਸੀ। ਫਿਰ ਬਾਅਦ ਦੇ ਵਿੱਚ ਬ੍ਰਦਰ ਨਾਲੇ ਸਿਸਟਰਸ ਚਾਰੋਂ ਫਿਰ ਕੈਨੇਡਾ ਚਲੇ ਗਏ। ਤੁਹਾਡੇ ਵੱਡੇ ਸਿਸਟਰ? ਨਹੀਂ, ਅੱਛਾ, ਬ੍ਰਦਰ ਸਿਸਟਰ ਚਾਰੋਂ ਹੀ? ਐਲਡੈਸਟ ਤਾਂ ਨਹੀਂ ਹੈ। ਅੱਛਾ ਜੀ। ਤੇ ਬਾਕੀ ਛੋਟੇ हैं। ਉਹ ਚਾਰੋਂ ਹੀ ਬਾਹਰ ਚਲੇ ਗਏ? ਬਾਹਰ ਗਏ ਹੋਏ ਸੀ ਉਹ। ਫਿਰ ਫਾਦਰ ਮਦਰ ਵੀ ਫਿਰ ਕੈਨੇਡਾ ਚਲੇ ਗਏ। ਓਕੇ ਜੀ। ਉੱਥੇ ਉਹਨਾਂ ਦੀ ਡੈਥ ਹੋਈਆਂ। ਫਾਦਰ ਵੀ ਹੋਈ। ਫਿਰ ਤੁਸੀਂ ਫਿਊਨਰ ਤੇ ਗਏ ਸੀ ਉੱਥੇ ਫਿਰ? ਕੈਨੇਡਾ ਨਹੀਂ, ਉਹ ਫਿਰ ਆ ਜਾਂਦੇ ਸੀ, ਮਿਲ ਜਾਂਦੇ ਸੀ। ਮੈਂ ਨਹੀਂ ਗਿਆ। ਅੱਛਾ, ਤੁਸੀਂ ਨਹੀਂ ਗਏ। ਉਹ ਹੁਣ ਬ੍ਰਦਰ ਸਿਸਟਰ ਤੁਹਾਡੇ ਬਾਹਰ ਹੀ ਨੇ, ਕੈਨੇਡਾ ਹੀ ਆ? ਹਾਂਜੀ, ਕੈਨੇਡਾ ਹੀ ਆ ਹੁਣ ਬ੍ਰਦਰ ਸਿਸਟਰ, ਉੱਥੇ ਰਹਿੰਦੇ ਨੇ ਕੈਨੇਡਾ ਹੀ? ਬ੍ਰਦਰ ਜਿਹੜਾ ਡਾਕਟਰ ਸੀ ਜੀ, ਉਹਦੀ ਤਾਂ ਡੈਥ ਹੋਈ ਵੀ ਹੈ। ਅੱਛਾ ਜੀ। 3-4 ਸਾਲ ਪਹਿਲਾਂ ਉਹ ਬਾਹਰ ਹੀ ਕੈਨੇਡਾ 'ਚ ਹੀ ਡਾਕਟਰ ਸੀਗੇ ਉਹ? ਵਿਨੀਪੈਗ ਦੇ ਵਿੱਚ ਵਿਨੀਪੈਗ 'ਚ ਡਾਕਟਰ ਸੀ ਉਹ? ਸਿਸਟਰ। ਉਹਨਾਂ ਦਾ ਕੀ ਨਾਂ ਸੀ? ਦਵਿੰਦਰ ਸਿੰਘ ਸੀ। ਦਵਿੰਦਰ ਸਿੰਘ ਬੈਦਵਾਨ, ਵਿਨੀਪੈਗ 'ਚ। ਅੱਛਾ, ਤੇ ਸਿਸਟਰ? ਸਿਸਟਰ ਵੀ ਉੱਥੇ ਆ। ਉਹ ਉੱਥੇ ਨੇ? 2 ਸਿਸਟਰ ਨੇ ਤੁਹਾਡੀਆਂ? 3 ਸਿਸਟਰ ਨੇ? 4 ਨੇ। ਅੱਛਾ, ਚਾਰੋਂ ਉੱਥੇ ਨੇ? ਨਹੀਂ, 3 2 ਉੱਥੇ ਨੇ, 2 ਇੱਥੇ। 2 ਵਿਨੀਪੈਗ ਨੇ? ਵਿਨੀਪੈਗ ਨਹੀਂ, ਇੱਕ ਵਿਨੀਪੈਗ, ਇੱਕ ਟੋਰਾਂਟੋ ਹੈ। ਇੱਕ ਟੋਰਾਂਟੋ ਆ, ਇੱਕ ਇੱਥੇ ਜੋਧਪੁਰ ਹੈ। ਇੱਕ ਜਿਹੜੀ ਵਿਨੀਪੈਗ ਭੈਣ ਆ ਉਹਦਾ ਕੀ ਨਾਂ ਜੀ? ਹਾਂਜੀ, ਉਹਨਾਂ ਦਾ ਕੀ ਨਾਂ ਵਿਨੀਪੈਗ ਆ ਜਿਹੜੇ ਭੈਣ? ਵਿਨੀਪੈਗ ਭੈਣ ਨਹੀਂ, ਬ੍ਰਦਰ ਸੀ। ਬ੍ਰਦਰ ਸੀਗਾ। ਭੈਣ ਜਿਹੜੇ ਤੁਹਾਡੇ ਟੋਰਾਂਟੋ ਨੇ ਉਹਨਾਂ ਦਾ ਕੀ ਨਾਂ? ਹੁਣ ਇਸ ਟਾਈਮ ਅਪਸੈਟ ਕਰਿਆ ਪਿਆ ਤੁਸੀਂ। ਭਾਈ ਜੀ ਇੰਚਾਰਜ ਬਿਮਾਰ ਹੋ, ਕਹਿੰਦਾ ਜਿਵੇਂ ਮਰਜ਼ੀ ਕਰ ਲਓ, ਇੰਟੀਮੇਸ਼ਨ ਮੈਨੂੰ ਚੌਂਕੀ ਦੇ ਦਿਓ। ਠੀਕ ਆ, ਕਹਿੰਦਾ ਕੋਈ ਮੁਲਾਜ਼ਮ ਹੈ ਨਹੀਂ। ਕੋਈ ਨਾ, ਕਰ ਲੈਣੇ ਗੱਲ, ਕਰ ਲੈਣੇ ਫਿਰ ਆਪਾਂ ਕਰ ਲੈਣੇ। ਅੱਛਾ ਅੰਕਲ, ਫਿਰ ਮੰਨ ਲਓ ਤੁਹਾਡੇ ਜਿਹੜੇ ਇੱਥੇ ਸਿਸਟਰ ਰਹਿੰਦੇ ਉਹਨਾਂ ਦਾ ਕੀ ਨਾਂ? ਕਿੱਥੇ ਰਹਿੰਦੇ? ਕਿੱਥੇ ਵਿਆਹੇ ਹੋਏ ਨੇ? ਭੈਣ ਤੁਹਾਡੇ ਜਿਹੜੇ ਛੋਟੇ ਸਿਸਟਰ ਨੇ ਸਾਰੇ ਜਿਹੜੇ ਇੱਥੇ ਰਹਿੰਦੇ ਨੇ ਪੰਜਾਬ 'ਚ, ਉਹ ਕਿੱਥੇ ਵਿਆਹੇ ਨੇ? ਬਬਲੀ ਤਾਂ ਬਾਹਰ ਹੈ। ਬਾਹਰ ਆ। ਤੇ ਜਿਹੜੇ ਇੱਥੇ ਨੇ? ਇੱਥੇ ਵੀ ਹੈ, ਉਹ ਵੀ ਰਹਿੰਦੇ ਆ। ਕਿੱਥੇ ਵਿਆਹੇ ਹੋਏ ਨੇ ਉਹ? ਇੱਥੇ ਵੀ ਹੈ। ਇੱਥੇ ਵਿਆਹੇ ਹੋਏ। ਜੋਧਪੁਰ? ਠੀਕ ਆ ਠੀਕ ਆ। ਉਹਨਾਂ ਦਾ ਨੰਬਰ ਹੈਗਾ ਮਨਦੀਪ ਵੀਰੇ? ਦੇ ਦੇ। अब फुल एज ऑफ एडमिशन एस्ट्रोनॉट अमनदीप का बैलवाची नई यूनिवर्सिटी। ਅੰਕਲ ਤੁਸੀਂ ਦੇ ਦਿਓ ਨੰਬਰ ਭੈਣ ਦਾ, ਅਸੀਂ ਪਲੀਜ਼ ਅਸੀਂ ਇਨਫੋਰਮ ਕਰਕੇ ਵਾਪਸ ਚਲੇ ਜਾਵਾਂਗੇ। ਅਸੀਂ ਸਿਰਫ ਉਹਨਾਂ ਨੂੰ ਇਨਫੋਰਮ ਕਰਨਾ, ਫਿਰ ਅਸੀਂ ਚਲੇ ਜਾਵਾਂਗੇ। ਪ੍ਰੋਮਿਸ ਆ ਤੁਹਾਡੇ ਨਾਲ। ਨਹੀਂ, ਕੋਈ ਨਹੀਂ। ਤੁਸੀਂ ਸਾਨੂੰ ਉਹਨਾਂ ਦਾ ਆਪੇ ਨੰਬਰ ਡਾਇਲ ਕਰ ਦਿਓ। ਨੰਬਰ ਹੈ ਹੀ ਨਹੀਂ ਤੁਹਾਡਾ ਲਿਖਿਆ ਹੋਇਆ ਅੰਕਲ। मामा जी नंबर दे दो। ਨਹੀਂ ਹੈ। ਦੇ ਦਿਓ ਦੇ ਦਿਓ ਦੇ ਦਿਓ ਦੇ ਦਿਓ ਬਾਪੂ ਜੀ, ਦੇ ਦਿਓ याद नहीं ना। ਦੇ ਦਿਓ ਬਾਪੂ ਜੀ, ਦੇ ਦਿਓ ਪਲੀਜ਼, ਦੇ ਦਿਓ। ਐ ਨਾ ਕਰੋ, ਤੁਹਾਡੇ ਪੁੱਤਾਂ ਦੇ ਦਿਓ ਲਿਆ ਕੇ, ਡੈਰੀ ਚੋਂ ਲਿਆ ਦਿਓ, ਲਿਆ ਦਿਓ ਡੈਰੀ ਚੋਂ, ਲਿਆ ਦਿਓ ਡੈਰੀ ਚੋਂ ਅੰਕਲ ਬਣ ਕੇ। ਅੰਕਲ ਬਣ ਕੇ, ਬਾਪੂ ਨਹੀਂ ਮੇਰਾ, ਤੂੰ ਮੇਰਾ ਬਾਪੂ ਨਹੀਂ, ਮੈਂ ਤੇਰਾ ਪੁੱਤ ਨਹੀਂ ਬਾਪੂ। ਆਪਦੇ ਪੁੱਤ ਨੂੰ ਖਾਲੀ ਮੁੜੇਂਗੇ ਆਪਦੇ ਘਰੋਂ। ਦਾਦੇ ਕੋਲ ਜਾਣਾ? ਉਹ ਕਿੱਥੇ ਨੇ ਦਾਦਾ ਜੀ ਤੁਹਾਡੇ? हार्टफोर्ट स्कोर ब्राउन ब्रिक इंडियन एयरलाइन अंबेसडर नरेंद्र सिंह बैजवान सुखबंदर निगम ਜਿਹੜੇ ਤੁਹਾਡੇ ਫਾਦਰ ਸਾਹਿਬ ਸੀਗੇ, ਉਹ ਕੀ ਪੋਸਟ ਸੀਗੀ ਉਹਨਾਂ ਦੀ? ਉਹ ਇੰਜੀਨੀਅਰ ਸੀ ਜੀ, ਇੰਡੀਅਨ 에ਅਰਲਾਈਨ 'ਚ। ਇੰਡੀਅਨ 에ਅਰਲਾਈਨ 'ਚ ਇੰਜੀਨੀਅਰ ਸੀਗੇ। ਉਹਨਾਂ ਨੂੰ ਉਹ ਫਿਰ ਬਾਹਰਲੇ ਦੇਸ਼ਾਂ 'ਚ ਹੀ ਰਹਿੰਦੇ ਸੀ ਜ਼ਿਆਦਾ, ਹੈ ਜੀ? ਨਹੀਂ ਜੀ, ਇੰਡੀਆ 'ਚ ਇੰਡੀਆ 'ਚ ਹੀ ਰਹਿੰਦੇ। ਤਾਂ ਫਿਰ ਜਦ ਨੇਪਾਲ ਦੇ ਵਿੱਚ ਇੱਕ ਵਾਰ ਪੋਸਟਿੰਗ ਹੋਈ ਸੀ। ਅੱਛਾ, ਇੱਕ ਵਾਰ ਪੋਸਟਿੰਗ ਨੇਪਾਲ 'ਚ ਹੋ ਗਈ ਸੀ। ਨੇਪਾਲ 'ਚ, ਕਿਉਂਕਿ ਉੱਥੇ ਨੇਪਾਲ 'ਚ ਪਹਿਲਾਂ ਇੰਡੀਅਨ 에ਅਰਲਾਈਨ ਹੀ ਚੱਲਦੀ ਸੀ ਜੀ। ਬਾਅਦ 'ਚ ਫਿਰ ਉਹਨਾਂ ਨੇ ਆਪਾਂ ਨੇਪਾਲ 에ਅਰਲਾਈਨ ਬਣਾ ਲਈ ਸੀ। ਪਹਿਲਾਂ ਇੰਡੀਅਨ 에ਅਰਲਾਈਨ ਹੀ ਚੱਲਦੀ ਸੀ, ਫਿਰ ਟਾਟਾ ਵਾਲਿਆਂ ਨੇ ਜਦੋਂ ਤੋਂ ਇਹਨਾਂ ਨੇ ਕਰ ਲਈ ਸੀ। ਟਾਟਾ ਤਾਂ 에ਅਰ ਇੰਡੀਆ ਸੀ। 에ਅਰ ਇੰਡੀਆ ਸੀ। ਅੱਛਾ,
ਤਾਂ ਨੇਪਾਲ 에ਅਰਲਾਈਨ ਬਣਾਈ ਸੀ ਫਿਰ ਉਹਨਾਂ ਨੇ ਨੇਪਾਲ airline ਬਣਾ ਲਈ ਫਿਰ ਇਹਨਾਂ ਨੂੰ ਵਾਪਸ ਇੰਡੀਆ ਭੇਜਿਆ। ਓਕੇ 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 ਠੀਕ ਅੰਕਲ, ਤੁਹਾਡੇ ਜਿਹੜੇ ਮੰਨ ਲਓ ਤੁਹਾਡੀ ਰਿਟਾਇਰਮੈਂਟ ਤੋਂ ਬਾਅਦ ਤੁਹਾਡੇ ਬੱਚੇ ਮੰਨ ਲਓ ਤੁਹਾਡੇ ਕੋਈ ਸਹੁਰਿਆਂ ਦੇ ਵਿੱਚ ਕੋਈ ਸੀ ਇਦਾਂ ਦਾ ਜਿਹਨੂੰ ਦਿਮਾਗੀ ਥੋੜੀ ਬਹੁਤੀ ਟੈਨਸ਼ਨ ਰਹਿੰਦੀ ਹੋਵੇ ਵੀ ਬੱਚਿਆਂ ਤੇ ਇੰਨਾ ਅਸਰ ਕਿਵੇਂ ਪੈ ਗਿਆ? ਨਾ ਪਤਾ ਨਹੀਂ, ਬੇਟੇ ਤੇ, ਤੁਹਾਡੇ ਤੇ, ਬੇਟੀ ਤੇ, ਵਾਈਫ ਤੇ? ਪਤਾ ਨਹੀਂ, ਵਾਈਫ ਤਾਂ ਬਿਲਕੁਲ ਠੀਕ ਸੀ। ਉਹ ਠੀਕ ਸੀ, ਬੱਚਿਆਂ ਤੇ ਦੋਨਾਂ ਤੇ ਸੀਗਾ ਨਾ ਸਰ, ਹਨਾ? ਇਹ ਪੜ੍ਹਾਈ ਲਿਖਾਈ ਵਧੀਆ ਕਰੀ ਇਹਨਾਂ ਨੇ, ਵਧੀਆ ਪੜ੍ਹਦੇ ਸੀ, ਪੜ੍ਹਾਈ ਤੋਂ ਬਾਅਦ ਜਾ ਕੇ ਇਹਨਾਂ ਨੂੰ ਪ੍ਰੋਬਲਮ ਆਈ 20-22 ਸਾਲ ਦੀ ਏਜ 'ਚ ਜਾ ਕੇ। ਇਹਨਾਂ ਨੂੰ ਫਿਰ ਹੈਰੀਡਿਟੀ ਸੀਗੀ ਇਹ ਪ੍ਰੋਬਲਮ। ਇਹਨਾਂ ਦੇ ਕੋਈ ਮਾਮਾ ਜੀ ਜਾਂ ਕੋਈ ਇਹਨਾਂ ਦੇ ਨਾਨਾ ਜੀ ਕਿਸੇ ਨੂੰ ਸੀਗੀ ਪ੍ਰੋਬਲਮ ਇਦਾਂ? ਫਿਰ ਇਹਨਾਂ ਸਾਰਾ ਕੁਝ ਡਾਕਟਰ ਪੁੱਛ ਚੁੱਕੇ ਆ ਸਾਰਾ। ਜੀਨਸ ਦੇ ਵਿੱਚ ਜੈਨੇਟਿਕਲੀ ਹੈ ਨਾ ਪ੍ਰੋਬਲਮ? ਹਾਂ, ब्लड कैंसर बीमारी ਆ ਜਾਓ। ਨਹੀਂ ਨਹੀਂ ਬਲੱਡ 'ਚ ਨਹੀਂ ਸੀਗੀ। बाबू जी के लिए ठीक है। डॉक्टर जीन बॉम्ब ले जेड़ा- टेस्ट हुआ। ਮੈਂਟਲ ਹਸਪੀਟਲ ਅੰਮ੍ਰਿਤਸਰ ਦਾ ਡਾਕਟਰ ਗੋਇਲ ਹੈ, ਜੀ ਜੀ ਹਾਂਜੀ, ਡਾਕਟਰ ਗੋਇਲ। ਉਹਦਾ ਅਸੀਂ ਇਲਾਜ ਕਰਾਇਆ ਹੈ। ਅੱਛਾ, ਕਿਹਦਾ ਕਰਾਇਆ ਸੀ ਇਲਾਜ ਉਹ ਤੋਂ? ਇਹਨਾਂ ਦਾ? ਇਹਦਾ ਵੀ ਔਰ ਬੇਟੀ ਦਾ हार्ट कैंसर दवाई दे ब्लड कैंसर ਪਾਣੀ ਦਿਓ ਪੀਣ। ਹਾਂ ਵੀ ਨਹੀਂ, ਦੋਹਾਂ ਦਾ ਬੇਟੀ ਦਾ ਵੀ ਔਰ ਇਹਦਾ ਵੀ ब्लड कैंसर ਦੋਹਾਂ ਦਾ। ਤੇ ਕੀ ਫਰਕ ਨਹੀਂ ਪਿਆ ਫਿਰ? ਕੁਝ ਠੀਕ ਹੋ ਗਏ ਸੀ ਇੱਕ ਵਾਰ? ਨਹੀਂ, ਉਹ ਕਹਿੰਦੇ ਵੀ ਇਹ ਤਾਂ ਦਵਾਈ ਤਾਂ ਹੁਣ ਲਾਈਫ ਪਰ ਲਾਈਫ ਟਾਈਮ ਚੱਲਣੀ ਆ। ਫਿਰ ਬੰਦ ਕਾਹਤੋਂ ਕਰਤੀ ਬਾਪੂ ਜੀ ਦਵਾਈ? ਦਵਾਈ ਤਾਂ ਚੱਲਦੀ ਹੈ। ਨਹੀਂ ਚੱਲਦੀ ਹੁਣ ਤਾਂ ਬਾਪੂ ਜੀ ਦਵਾਈ ਦੀ ਸੁੱਧ ਬੁੱਧ ਹੀ ਨਹੀਂ ਨਹੀਂ ਕੋਈ। ਦਵਾਈ ਦੇ ਹੁਣ ਤਾਂ ਬਾਪੂ ਜੀ ਕੋਈ ਸੁੱਧ ਬੁੱਧ ਹੀ ਨਹੀਂ ਦਵਾਈ ਦੀ ਏਦਾਂ। ਹੈ। ਜੇ ਦਵਾਈ ਚੱਲਦੀ ਹੋਵੇ। ਹੁਣ ਇਹ ਤਾਂ ਨੀਂਦ ਵਾਲੀ ਹੈ ਬਾਪੂ ਜੀ। ਇਹ ਨੀਂਦ ਵਾਲੀ ਹੈ। ਹਾਂਜੀ, ਕਾਹਦੀ ਦਿਖਾਇਓ। ਹੁਣ ਤੂੰ ਤਾਂ ਆਪਣੇ ਆਪ ਨੂੰ ਸਿਵਲ ਸਰਜਨ ਨਹੀਂ ਸਮਝਦਾ। ਨਹੀਂ, ਨਹੀਂ ਬਾਪੂ। ਇਹ ਦਵਾਈ ਉਹਨਾਂ ਦੀ ਲਿਖੀ ਹੈ ਡਾਕਟਰ ਨੇ। ਹਾਂਜੀ ਹਾਂਜੀ ਬਾਪੂ ਜੀ, ਕਲੋਨਾਜ਼ਪਾਮ ਬਾਪੂ ਜੀ। ਆਡੀਅנס ਹੈ ਇਹ। ਹਾਂਜੀ, ਆਡੀਅנס ਆਂਟੀ ਦੇਖਿਓ। हार्ट कैंसर की दवाई है जी। ਹਾਂ ਡਿਲਜਮ ਹਾਂਜੀ, ਮਟਨ ਔਰ ਸਟਰੋਂਗ ਹੈ। ਸਟਰੋਂਗ ਬਹੁਤ ਆ, ਨੀਂਦ ਦੀ ਦਵਾਈ ਆ, ਰੈਸਟ ਵਾਸਤੇ ਆ। ਤੇ ਇਹ ਹੈਲਥ ਡਿਪਾਰਟਮੈਂਟ ਚੋਂ ਰਿਟਾਇਰਡ ਹੋਏ ਨੇ, ਤੁਹਾਡੇ ਨੇਬਰ ਹੀ ਨੇ। ਮੈਂ ਰੋਜ਼ ਇੱਥੇ ਘੁੰਮਦੀ ਹਾਂ ਨਾ। ਹਾਂਜੀ, ਰੋਜ਼ ਨਿਕਲ ਕੇ ਜਾਂਦੇ ਨੇ ਇੱਥੋਂ ਦੀ ਤੁਹਾਡੇ ਕੋਲ ਦੀ। ਧਿਆਨ ਨਹੀਂ ਦਿੱਤਾ ਜੀ। ਹਾਂਜੀ ਹਾਂਜੀ, ਆ ਲਓ ਪਾਣੀ ਪੀ ਲਓ, ਪਾਣੀ ਪੀ ਲਓ। ਲੈ ਭੈਣੇ ਪਾਣੀ ਪੀ ਨਹੀਂ ਪਾਣੀ ਪੀ ਲਓ ਬਾਪੂ, ਨਹੀਂ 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 ਪੀ ਲੈ ਬਾਪੂ। ਨਹੀਂ ਬਸ किलो दे गोंदी ना लेना है। ਹੂੰ, 38 वाले हां भरा पैन पाई है। ਅਸੀਂ ਭੈਣ ਭਰਾ, ਮੇਰੀ ਅਮਨ ਦੀ ਭੈਣ ਆ, ਮੈਂ ਇਹਦਾ ਭਰਾ ਆ ਛੋਟਾ। ਦੇਖ ਲਓ ਬਈ ਜੀ, ਸਾਰਾ ਦਿਨ ਟਾਈਮ ਪਾਸ ਹੋਣਾ ਕਿਵੇਂ? ਤੁਸੀਂ ਦੇਖ ਲਓ, ਨਾ ਫੋਨ ਹੈ ਜੀ, ਨਾ ਟੀਵੀ ਆ ਨਾ ਘਰ ਟੀਵੀ ਚ। ਹੈ ਜੀ। ਤੇ ਦੇਖ ਲਓ ਜੀ, ਇੰਨਾ ਟਾਈਮ ਕੱਢਣਾ ਜੀ ਇੰਨੇ ਸਾਲਾਂ ਤੋਂ। ਕਿਤਾਬ ਪੜ੍ਹ ਲੈਂਦੇ ਅੰਕਲ। ਮੈਂ ਅੱਜ ਪਾਠ ਕਰ ਰਹੇ ਸੀਗੇ, ਅਮਨਦੀਪ ਤਾਂ ਪਾਠ ਕਰ ਰਹੇ ਸੀ हां ਨਾ जी ਤੁਸੀਂ? से पास कर दे। ਹਾਂ ਇੱਥੇ ਪਾਠ ਕਰ ਰਹੇ ਸੀ। ये दवा से तो गुरु साहब है मलिक साहब काम साहब 119 ਬਾਪੂ ਦਾ ਨਾਮ ਦਵਿੰਦਰ ਸਿੰਘ। ਜਤਿੰਦਰ, ਇਹਨਾਂ ਦੇ ਫਾਦਰ ਸਾਹਿਬ ਦਾ ਨਾਂ? ਬਾਪੂ ਦਾ ਨਾਂ ਜਤਿੰਦਰ ਸਿੰਘ। ਜਤਿੰਦਰ ਸਿੰਘ ਬੈਦਵਾਨ। ਇਹਨਾਂ ਦੇ ਪਿਤਾ ਜੀ ਦਾ ਨਾਂ ਸੀਗਾ, ਫਾਦਰ ਸਾਹਿਬ ਦਾ ਨਾਮ ਨਿਰੰਜਨ ਸਿੰਘ। ਨਿਰੰਜਨ ਸਿੰਘ ਬੈਦਵਾਨ। ਉਹ ਸੀਗੇ ਇੰਡੀਅਨ 에ਅਰਲਾਈਨ ਦੇ ਵਿੱਚ ਇੰਜੀਨੀਅਰ ਸੀਗੇ ਉਹ। ਤੇ ਬਾਪੂ ਜੀ ਦੂਰ ਸੰਚਾਰ ਵਿਭਾਗ ਦੇ ਵਿੱਚ, ਯਾਨੀ ਕਿ BSNL ਹੁਣ ਬਾਅਦ ਚ ਬਣਿਆ, ਪਹਿਲਾਂ ਕੀ ਸੀ ਬਾਪੂ ਜੀ? ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨ। ਟੈਲੀਕਮਿਊਨੀਕੇਸ਼ਨ ਡਿਪਾਰਟਮੈਂਟ ਹੈ DOT ਕਹਿੰਦੇ। DOT इलेक्ट्रिकल इंजीनियर रिटायरमेंट बॉम्बे के एनडीसी ਜੀ। जसवंत वाइफ नीनू डॉक्टर सनी सन ਅੱਛਾ ਜੀ। जितेंद्र सिंह बैल और बुक जिसी अवेलेबल है। ਅੰਕਲ ਤੁਸੀਂ ਕਿਤਾਬ ਵੀ ਲਿਖੀ ਸੀ ਕੋਈ? ਨਹੀਂ ਹੈ? ਨਹੀਂ ਨਹੀਂ ਮੈਨੂੰ ਲੱਗਦਾ ਮੈਂ ਪੜ੍ਹੀ ਲੱਗਦੀ ਤੁਹਾਡੀ ਕਿਤਾਬ ਕੋਈ ਜਤਿੰਦਰ ਸਿੰਘ ਬੈਦਵਾਨ ਦੇ ਨਾਂ ਤੇ। ਤੁਹਾਡੇ ਪਰਿਵਾਰ 'ਚ ਕੋਈ ਸਾਹਿਤਕਾਰ ਸੀਗਾ? ਪਾਕਿਸਤਾਨ ਵੀ ਰਹੀ ਜੀ ਤੁਸੀਂ? ਜੱਟ ਸਾਹਿਤਕਾਰ ਕਿੱਥੇ ਹੁੰਦੇ ਆ? ਨਹੀਂ ਬਾਪੂ, ਇੰਨਾ ਜਸਵੰਤ ਸ਼ੁਕਰ ਕਵਲ। ਕਰ, ਇੰਨਾ ਸ਼ੁਕਰ ਕਰ ਵੀ ਨੌਕਰੀ ਕਰਦੇ ਆ। ਹਾਂਜੀ। ਨਹੀਂ ਤਾਂ ਜੱਟ ਤਾਂ ਖੇਤੀ ਕਰਦੇ ਹੁੰਦੇ ਆ। ਕਿਤੇ ਨਹੀਂ ਬਾਪੂ, ਜਿਨ੍ਹਾਂ ਦੇ ਬੱਚੇ ਪੜ੍ਹੇ ਲਿਖੇ ਆ, ਜਿਵੇਂ ਹੁਣ ਤੁਸੀਂ ਪੜ੍ਹੇ ਲਿਖੇ, ਤੁਹਾਡੇ ਫਾਦਰ ਸਾਹਿਬ ਵੀ ਪੜ੍ਹੇ ਲਿਖੇ ਸੀ, ਚੰਗੀਆਂ ਪੋਸਟਾਂ ਤੇ ਤੁਸੀਂ ਰਹੇ ਹੋ, ਸਰਕਾਰਾਂ ਦੇ ਵਿੱਚ ਤੁਹਾਡਾ ਹੱਥ ਰਿਹਾ ਹੋਊ ਉਸ ਟਾਈਮ ਮੌਕੇ ਦੇ, ਮੰਨ ਲਓ CM PM ਤੁਹਾਡੇ ਨਾਲ ਕੰਸਰਨ 'ਚ ਰਹਿੰਦੇ ਹੋਣਗੇ, ਹਨਾ? ਤੇ ਇਹ ਜਿਹਾ ਕੋਈ ਨਹੀਂ, ਐਡੇ ਵੱਡੇ ਨਹੀਂ ਸੀ। ਅੱਛਾ ਜੀ, ਨਾ ਠੀਕ ਆ ਬਾਪੂ ਜੀ। ਅੱਛਾ, ਵਾਹਿਗੁਰੂ ਜੀ ਤੇ ਬਾਪੂ ਜੀ ਹੁਣ ਜਿਵੇਂ ਤੁਹਾਡੀ 72,000 ਰੁਪਏ ਪੈਨਸ਼ਨ ਆ ਤੁਸੀਂ ਦੱਸਦੇ ਹੋ, ਫਿਰ ਤੁਸੀਂ ਤਾਂ ਲਿਵਿੰਗ ਸਟੈਂਡਰਡ ਇੰਨਾ ਕਿੱਦਾਂ? ਲੋਕਾਂ ਤੋਂ ਇੰਨੀ ਗੰਦਗੀ ਦੀ ਸਫਾਈ, ਸਾਨੂੰ ਤੁਸੀਂ ਦੇ ਦਿਓ ਪੈਸੇ 500 ਰੁਪਈਆ, ਅਸੀਂ ਸਾਰੇ ਘਰ ਦੀ ਸਫਾਈ ਕਰ ਦਿੰਦੇ। ਨਹੀਂ ਬਾਪੂ, 500 ਰੁਪਈਆ ਦੇ ਦੇ, ਅਸੀਂ ਸਫਾਈ ਕਰ ਮੈਂ ਦਿੰਦੇ। ਆਪਣੇ ਇੱਕ 500 ਰੁਪਇਆ ਵੀ ਨਹੀਂ ਦੇ ਸਕਦਾ ਸਾਨੂੰ? ਅਸੀਂ ਤੇਰੇ ਪੁੱਤ ਆਪਣੇ ਆ, ਆਪ ਕਰਾ ਲੂੰਗਾ। ਚਲ ਅਸੀਂ ਫ੍ਰੀ ਕਰ ਦਿੰਦੇ ਹਾਂ ਨਾ ਸਫਾਈ। ਫ੍ਰੀ ਨਹੀਂ, ਕੁਛ ਨਹੀਂ ਕਰਨਾ ਤੁਸੀਂ, ਬਸ ਉਹ ਸਫਾਈ ਕਰ ਦਿੰਦੇ ਹਾਂ ਬਾਪੂ। ਮੁੜ ਕੇ ਮੈਨੂੰ ਦਰਸ਼ਨ ਨਾ ਦਿਓ ਬਸ। ਕਿਉਂ ਬਾਪੂ, ਇੰਨੇ ਮਾੜੇ ਆ ਤੇਰੇ ਪੁੱਤ? ਹੈਂ, ਅਸੀਂ ਲੁਧਿਆਣੇ ਤੋਂ ਆਏ ਆ, ਇਸ ਭੈਣ ਦੇ ਭਰਾ ਆ ਮਨਦੀਪ ਦੇ ਅਸੀਂ। ਬਾਪੂ ਮੇਰੀ ਸੁਣੋ ਗੱਲ, ਮੇਰਾ ਪਿੰਡ ਹੈਗਾ ਹਸਨਪੁਰ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ। ਬੱਦੋਵਾਲ ਛਾਉਣੀ ਦੇਖਿਆ ਤੁਸੀਂ? ਛਾਉਣੀ ਬੱਦੋਵਾਲ ਲੁਧਿਆਣੇ ਦੇ ਪਰਲੇ ਪਾਸੇ ਫਿਰੋਜ਼ਪੁਰ ਰੋਡ ਤੇ ਆ ਛਾਉਣੀ।
ਤੇ ਉੱਥੇ ਨਾਲ ਹੀ ਸਾਡਾ ਪਿੰਡ ਆ ਹਸਨਪੁਰ। ਉੱਥੇ ਸਾਡਾ ਨਾ ਇੱਕ ਸੁਪਨਿਆਂ ਦਾ ਘਰ ਬਣਾਇਆ ਹੋਇਆ ਹਸਨਪੁਰ ਪਿੰਡ 'ਚ। ਅਸੀਂ 250 ਮੈਂਬਰ ਆ, ਇੱਕ ਪਰਿਵਾਰ ਆ ਸਾਡਾ ਬਹੁਤ ਵੱਡਾ। ਉੱਥੇ ਜਿਵੇਂ ਅਸੀਂ ਚਾਹੁੰਦੇ ਆ ਵੀ ਤੁਸੀਂ ਵੀ ਸਾਡੇ ਨਾਲ ਚੱਲ ਕੇ ਰਹੋ ਬਾਪੂ ਜੀ। ਨਹੀਂ ਬਹੁਤ ਵਧੀਆ ਮਾਹੌਲ ਹੈ ਜੀ। ਉਹ ਇੱਕ ਘਰ ਨਹੀਂ ਬਾਪੂ, ਇੱਕ ਸਵਰਗ ਆ, ਕਿ ਸੁਪਨਿਆਂ ਦਾ ਘਰ ਆ ਜਿੱਥੇ ਸਾਨੂੰ ਵੀ ਕਲਯੁਗੀਆਂ ਨੂੰ ਰੋਟੀ ਮਿਲਦੀ ਆ, ਸਾਰਾ ਕੁਝ। ਅਮਨਦੀਪ ਉੱਥੇ ਕਿਤਾਬਾਂ ਪੜ੍ਹਨ ਨੂੰ, ਸੋਹਣੇ ਕੱਪੜੇ, ਲੀੜੇ ਕੱਪੜੇ ਵਧੀਆ। ਦਾਦਾ ਜੀ ਦੇ ਜਿਹੜੇ ਤੁਸੀਂ ਕਹਿੰਦੇ ਹੋ ਨਾ ਘਰ ਜਾਣਾ, ਬਸ ਇੱਕ ਕਿਸਮ ਦਾ ਉਹ ਦਾਦਾ ਜੀ ਦਾ ਘਰ ਹੀ ਆ। ਉੱਥੇ ਜਾਣਾ ਉੱਥੇ ਨਾ ਆਪਾਂ ਚੱਲਦੇ ਆ। LED ਲੱਗੀ ਆ ਟੀਵੀ ਤੇ, ਦੇਖਣਾ ਮੂਵੀਆਂ, ਅਖਬਾਰ ਤੁਸੀਂ ਨਿਊਜ਼ ਪੜ੍ਹਨਾ ਰੋਜ਼, ਪਾਠ। ਹਾਂ ਇੰਗਲਿਸ਼ ਪੇਪਰ। ਹਾਂ ਤੁਹਾਨੂੰ ਅਮਨਦੀਪ ਸਾਰਾ ਭੈਣ ਕੁਝ ਨੂੰ ਲੈ ਕੇ ਇੰਗਲਿਸ਼ ਚ ਸਾਰਾ ਉਵੇਂ ਹੈ, ਕਿਤਾਬਾਂ। ਬਹੁਤ ਦੁਖੀ ਹੋ ਰਿਹਾ ਨਾ, ਮੈਨੂੰ ਤੰਗ ਕਰੋ। ਨਹੀਂ ਬਾਪੂ, ਅਸੀਂ ਤੁਹਾਡਾ ਮਨ ਦੁਖੀ ਕਰਨ ਨਹੀਂ ਆਏ। ਮੇਰੀ ਫਿਰ ਨਾ ਅੰਦਰੋਂ ਬਦਦੁਆ ਨਿਕਲੇਗੀ ਔਰ ਰੱਬ ਮੇਰੀ ਵੀ ਸੁਣ। ਬਾਪੂ ਅਸੀਂ ਤੇਰੀਆਂ ਦੁਆਵਾਂ ਲੈਣ ਆਏ ਆ, ਬਦ ਦੁਆਵਾਂ ਲੈਣ ਥੋੜੀ ਆਏ ਆ ਅਸੀਂ ਤੇਰੀਆਂ। ਫਿਰ ਮਹਾਰਾਜ ਜੀ ਆਹ ਏਡੇ ਲੰਬੇ ਨੌ ਬਾਪੂ, ਦੇਖ ਕਿੱਡੇ ਕਿੱਡੇ ਲੰਬੇ ਨੌ ਆ ਯਾਰ। ਬਸ ਮੇਰੀ ਇੱਕ ਬੇਨਤੀ ਆ ਪੁੱਤ ਦੀ ਇੱਕ ਬੇਨਤੀ, ਆਖੇ ਲੱਗ ਜਾ ਬਾਪੂ, ਆਪਦੇ ਪੁੱਤ ਦੇ ਆਖੇ ਲੱਗ ਜਾ। ਅੱਜ ਮੰਨ ਲਾ, ਮੁੜ ਕੇ ਨਹੀਂ ਕਹੂੰ ਕਦੇ, ਇੱਕ ਵਾਰੀ ਮੰਨ ਲਾ। ਚੰਗੀ ਥਾਂ ਤੇ ਲੈ ਕੇ ਆਸ਼ਰਮ 'ਚ ਸਾਡੇ ਕੋਲੇ ਤੁਸੀਂ ਰਹੋ, ਅਸੀਂ ਤੁਹਾਡੀ ਚੰਗੀ ਦੇਖਭਾਲ ਕਰਾਂਗੇ ਬਾਪੂ। ਅਮਨਦੀਪ ਭੈਣੇ ਆਪਾਂ ਜਾਣਾ ਦਾਦਾ ਜੀ ਦੇ ਘਰ, ਉੱਥੇ ਹੋ ਜਾਓ, ਉੱਥੇ ਆ ਜਾਓ ਤੁਸੀਂ। ਇਹਨੂੰ ਲੋਕ ਲਾ ਕੇ, ਜਿੰਦਾ ਲਾ ਕੇ ਤੁਸੀਂ ਸਾਡੇ ਨਾਲ ਜਾਣਾ। ਇਹ ਸਾਰਾ ਘਰ-ਬਾਰ ਦੀ ਤੁਹਾਡੀ ਆ। ਅਸੀਂ ਇਸ ਘਰ ਨੂੰ ਕੁਝ ਨਹੀਂ ਲੈਣਾ। ਅਸੀਂ ਘਰ ਦੇ ਬਾਰੇ ਲਿਖ ਕੇ ਲੈਟਰ ਪੈਡ ਤੇ ਦੇ ਕੇ ਜਾਵਾਂਗੇ ਵੀ ਬਾਪੂ ਜੀ ਦਾ ਜਿਹੜਾ ਘਰ ਆ ਇਹ ਇਹਨਾਂ ਦੀ ਪ੍ਰਾਪਰਟੀ ਆ। ਅਸੀਂ ਇਹਨਾਂ ਦੀ ਚੱਲ ਜਾਇਦਾਦ ਤੇ ਕਦੇ ਵੀ ਕੋਈ ਕਲੇਮ ਨਹੀਂ ਕਰਾਂਗੇ, ਨਾ ਅਸੀਂ ਇਹਨਾਂ ਦੀ ਕੋਈ ਪ੍ਰਾਪਰਟੀ ਲੈਣੀ ਆ, ਨਾ ਹੀ ਅਸੀਂ। ਆਸ਼ਰਮ ਹੈ ਹਾਂਜੀ ਉੱਥੇ ਸਾਨੂੰ ਮੈਨੂੰ ਸ਼ਮਸ਼ੇਰ ਸਿੰਘ ਜਾਣਦਾ ਚੰਗਾ ਪਤਾ। ਜੀ ਪ੍ਰਵਾਸ ਫਿਰ ਬਾਪੂ ਜੀ ਸ਼ੇਰ ਜੀ ਨੂੰ ਜਾਣਦੇ ਆ ਤੁਸੀਂ? ਹੈ ਉਹਨਾਂ ਨੂੰ ਜਾਣਦੇ ਹੋ? ਬਹੁਤ ਅੱਛਾ ਜਾਣਦਾ। ਫਿਰ ਬਾਪੂ ਉੱਥੇ ਛੱਡ ਦਿੰਦੇ ਤੁਹਾਨੂੰ। ਹਾਂਜੀ ਉਹਨਾਂ ਕੋਲੇ ਰਜਿਸਟਰੀ। ਅੱਛਾ ਜੇ ਮੈਂ ਚਲੋ ਉਹ ਮੈਨੂੰ ਜਾਣਦੇ ਅੱਛਾ, ਤੁਸੀਂ ਬਾਪੂ ਜੀ ਉਹਨਾਂ ਕੋਲੇ ਵੀ ਰਹੇ ਆ। ਤੁਹਾਨੂੰ ਐਸਾ ਉਹਨਾਂ ਨੇ ਅੱਜ ਤੋਂ 7 ਸਾਲ ਪਹਿਲਾਂ ਰੈਸਕਿਊ ਕੀਤਾ ਸੀ ਨਾ ਉੱਥੋਂ। ਆ ਦੇਖੋ ਜੀ ਬਈ, ਆਰਟੀਕਲ ਵੀ ਇਹਨਾਂ ਦਾ ਆਇਆ ਜਦੋਂ ਇਹਨਾਂ ਨੂੰ ਇੱਥੇ ਛੱਡ ਕੇ ਗਏ ਸੀ। ਸ਼ਮਸ਼ੇਰ ਸਿੰਘ ਜੀ ਵੀ ਨਾਲ ਹੀ ਹੈ। ਆ ਦੇਖੋ, ਆ ਤੁਹਾਨੂੰ ਉਦੋਂ ਛੱਡ ਕੇ ਗਏ ਸੀ ਸ਼ਮਸ਼ੇਰ ਸਿੰਘ ਜੀ। ਆਰਟੀਕਲ ਉਸ ਟਾਈਮ ਦਾ। ਆ ਤੁਸੀਂ ਕਿੰਨੀ ਸੋਹਣੀ ਪੱਗ ਬੰਨੀ ਹੋਈ ਆ। ਟ੍ਰਿਬਿਊਨ ਦਾ ਹੈਗਾ। ਆ ਦੇਖੋ ਜੀ, ਦਾ ਟ੍ਰਿਬਿਊਨ ਦਾ ਆਰਟੀਕਲ ਆ। year on mentally upset member of family। कृष्णा जी, ਹਾਂਜੀ तेग बहादुर ਜੀ डॉक्टर CBF सक्सेना, ਜੀ। अमनदीप का बहन इंद्रजीत सिंह बहन, जसों का बहन जितेंद्र सिंह बहन। ਇਹ ਤਾਂ ਤੁਸੀਂ ਪੁਲਿਸ ਬਣਾ ਲਈ। CBM SP के ਸਤਿ ਸ਼੍ਰੀ ਅਕਾਲ ਬਾਈ ਜੀ। एक्डोबे हॉस्पिटल। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਵੀਰੇ। बाबा सिंह ਆ ਦੇਖੋ ਕਿੰਨੀ ਫੈਮਿਲੀ ਦੀ ਸੋਹਣੀ ਤਸਵੀਰ ਸੀ। ਉਹਨਾਂ ਨੇ ਬਹੁਤ ਹੈਲਪ ਕੀਤੀ ਉਸ ਟਾਈਮ। ਵਧੀਆ ਇਹਨਾਂ ਦੀ ਯਾਨੀ ਕਿ ਜਿਹੜੀ ਉਹਨਾਂ ਨੇ ਦੇਖਭਾਲ ਕਰਨ ਤੋਂ ਬਾਅਦ ਇਸ ਘਰ ਦੇ ਵਿੱਚ ਮੈਨੂੰ ਲੱਗਦਾ ਇੱਥੇ ਖੜ ਕੇ ਫੋਟੋ ਖਿੱਚੀ ਹੋਈ ਹੈ ਨਾ। ਹਨਾ? ਨਹੀਂ ਇਹਦੀ ਨਹੀਂ ਤਸਵੀਰ ਹੈਗੀ ਇਸ ਘਰ ਦੀ। ਦਰਵਾਜ਼ੇ ਦੀ ਹੈ ਜੀ, ਇਹ ਦਰਵਾਜ਼ੇ ਦੀ ਹੈ। ਹਾਂ ਇਸੇ ਦਰਵਾਜ਼ੇ ਦੀ ਹੋਈ ਹੈ। ਹਾਂਜੀ, ਇਹ ਲਿਖਿਆ ਹੋਇਆ ਸਾਰਾ ਕਿ ਅੱਛਾ, ਇੱਥੋਂ ਦਾ ਐਡਰੈਸ ਵੀ ਹੈ। SC BSNL ਤੋਂ ਰਿਟਾਇਰ ਹੋਏ ਆ ਸਰ। ਹਾਂਜੀ, ਹਾਊਸ ਹਾਊਸ ਨੰਬਰ ਨਹੀਂ ਲਿਖਿਆ ਹੈਗਾ। ਹਾਂਜੀ ਖਿੱਚਦੇ ਪੈਣ ਖਿੱਚਦੇ। 6 ਸਾਲ ਪਹਿਲਾਂ ਦੀ ਇਹ ਹੈਗੀ ਆ ਜੀ। ਆ ਦੇਖੋ 6 year ago, ਮਤਲਬ 7 ਸਾਲ ਪਹਿਲਾਂ ਦੀ ਉਹ ਵੀਡੀਓ ਆ ਜਿਹੜੀ 2014 ਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਰੈਸਕਿਊ ਕੀਤਾ ਸੀ ਮੋਹਾਲੀ ਤੋਂ। ਤੇ 6 ਸਾਲ ਬਾਅਦ ਕਰੀਬ ਫਿਰ ਇਹ ਬਿਲਕੁਲ ਜਦੋਂ ਤੰਦਰੁਸਤ ਹੋ ਗਏ ਸੀ, ਠੀਕ ਹੋ ਗਏ ਸੀ। ਆ ਦੇਖੋ ਭੈਣ ਉਸ ਟਾਈਮ ਬਿਲਕੁਲ ਤੰਦਰੁਸਤ ਸੀਗੇ। ਵੀਰਾ ਵੀ ਇਹਨਾਂ ਦਾ, ਬ੍ਰਦਰ ਵੀ, ਇਹਨਾਂ ਦੇ ਮਦਰ ਵੀ, ਇਹ ਵੀ ਅੰਕਲ ਵੀ ਬਿਲਕੁਲ ਠੀਕ ਹੋ ਗਏ ਸੀ। ਤੇ ਇਹ ਇਹਨਾਂ ਨੂੰ ਛੱਡ ਕੇ ਗਏ ਸੀ ਉਸ ਟਾਈਮ ਸਰਦਾਰ ਸ਼ਮਸ਼ੇਰ ਸਿੰਘ ਜੀ, ਹੈ ਨਾ। ਤੇ ਸਾਨੂੰ ਇੱਥੇ ਹੁਣ ਆਉਣ ਤੋਂ ਬਾਅਦ ਇਹ ਜਾਣਕਾਰੀ ਮਿਲੀ ਸਾਨੂੰ, ਗੁਆਂਢੀਆਂ ਨੇ, ਵੀਰੇ ਨੇ ਦੱਸਿਆ ਵੀ ਇਹਨਾਂ ਦੀ ਵੀਡੀਓ ਵੀ ਇੱਕ ਵਾਇਰਲ ਹੋਈ ਸੀ 7 ਸਾਲ ਪਹਿਲਾਂ। ਜਦੋਂ ਅਸੀਂ ਉਹ ਦੇਖੀ ਤਾਂ ਪਤਾ ਲੱਗਿਆ ਸਾਨੂੰ। ਤਾਂ ਅੱਜ ਅਸੀਂ ਇਸ ਪਰਿਵਾਰ ਦੀ ਹੈਲਪ ਲਈ ਇੱਥੇ ਪਹੁੰਚੇ ਹਾਂ। ਇੱਥੇ ਲੋਕਲ ਥਾਣੇ ਤੋਂ ਚੌਂਕੀ ਇੰਚਾਰਜ ਵੀ ਬਾਈ ਜੀ ਹੁਣੀ ਸਾਡੇ ਕੋਲ ਆਏ ਨੇ। ਇਹਨਾਂ ਨੂੰ ਵੀ ਅਸੀਂ ਇਨਫੋਰਮ ਕੀਤਾ ਸੀ ਕਿਉਂਕਿ ਸਾਡੇ ਸਿਸਟਮ ਨੂੰ ਸਾਡਾ ਦੱਸਣਾ ਇਨਫੋਰਮੇਸ਼ਨ, ਚਾਹੇ ਸਿਸਟਮ ਆਪਣੇ ਵੱਲੋਂ ਕੁਝ ਕਰ ਸਕੇ ਨਾ ਕਰ, ਅਸੀਂ ਆਪਣੇ ਵੱਲੋਂ ਸਾਡੀ ਜਿਹੜੀ ਜ਼ਿੰਮੇਵਾਰੀ ਬਣਦੀ ਅਸੀਂ ਆਪਣਾ ਫਰਜ਼ ਪੂਰਾ ਨਿਭਾਉਂਦੇ ਹਾਂ।
ਮੈਂ ਉਹਨਾਂ ਤਾਂ ਬਹੁਤ ਬਲੱਡ ਐਡਮੋਡੀਆ ਕੈਂਸਰ ਲੱਗਿਆ। ਅੱਛਾ ਜੀ, ਹਾਂਜੀ, ਇੰਦਰਜੀਤ ਸਿੰਘ ਤੁਹਾਡੇ ਬ੍ਰਦਰ ਸੀਗੇ? हाँ मेरे brother 26 थे सी 26 ਸੀ। और मेरी मदर हार्ट बोबा ले लिया हार्ट ब्लड बोबा मेरे हार्ट अप बोबा लाख दो ब्रेन लाख दो बोबिया आई लाख दो बिया ब्लड की इंजन कैंसर तो मन के साथ उनका सब आदमी शिप पर लाने ना यात्री है उतो पर लगा पैरामाइटर दवाई लगू और ब्लड कैंसर पेशेंट ਬਲੱਡ कैंसर ਕੈਂਸਰ पेशेंट ਕੋਈ ਨਾ ਭੈਣੇ, ਕੋਈ ਨਾ, ਆਪਾਂ ਸਾਰਾ ਠੀਕ ਕਰਾਂਗੇ, ਟੈਨਸ਼ਨ। फादर ना हो वो कैंसर पेशेंट बच्चे के ब्रेन हार्ट। ਹਾਂਜੀ ਅੰਕਲ, ਕੀ ਕਹਿੰਦੇ ਜੀ ਇਹ ਵੀਰੇ ਹੁਣੀ? ਕੀ ਕਹਿੰਦੇ ਬਾਈ? ਤੁਸੀਂ ਇਹਨਾਂ ਦੇ ਨਾਲ ਚਲੇ ਜਾਓ, ਤੁਹਾਡੇ ਨਾਲ ਥੋੜੀ ਹੈਲਪ ਕਰਨਗੇ, ਤੁਹਾਡੀ ਜਿਹੜਾ ਸੁਧਾਰ ਆ ਜੋ ਸਾਰੀ ਸਿਹਤ ਨਹੀਂ ਜ਼ਿਆਦਾ ਸਿਹਤ ਬਹੁਤ ਪਤਾ ਗੱਲ ਕਿਸੇ ਦਾ ਬਾਪੂ ਜੀ ਕੱਪੜੇ ਦੇਖੋ ਤੁਸੀਂ, ਇਹ ਦੇਖੋ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਰਹੋਗੇ। ਬਾਪੂ ਜੀ ਤੁਸੀਂ ਮੇਰੀ ਸੁਣੋ, ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਦਾ ਨੰਬਰ ਦੇ ਦਿਓ, ਆਪਾਂ ਉਹਨਾਂ ਨੂੰ ਕਾਲ ਕਰ ਲੈਂਦੇ ਆ। ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਅਸੀਂ ਫੋਨ ਕਰਕੇ ਸੱਦ ਲੈਂਦੇ ਆ, ਤੁਸੀਂ ਐ ਨਾ ਕਰੋ, ਘਬਰਾਓ ਨਾ, ਤੁਹਾਡਾ ਅਸੀਂ ਭਲਾ ਚਾਹੁੰਦੇ। ਅਮਨਦੀਪ ਭੈਣੇ ਆ ਜਾ, ਆਪਾਂ ਦਾਦੇ ਦੇ ਘਰ ਜਾਣਾ। ਦੇਖੋ ਜ਼ਬਰਦਸਤੀ ਤੋਂ ਨਹੀਂ, ਜ਼ਬਰਦਸਤੀ ਕੋਈ ਨਹੀਂ ਕਰ ਰਹੇ, ਜ਼ਬਰਦਸਤੀ ਨਹੀਂ, ਅਸੀਂ ਤੁਹਾਨੂੰ ਮਦਦ ਕਰਨ ਆਏ ਆ। ਜੇ ਤੁਹਾਨੂੰ ਇਸ ਟਾਈਮ ਨਹੀਂ ਸਮਝ ਆ ਰਹੀ, ਅਸੀਂ ਜ਼ਬਰਦਸਤੀ ਵੀ ਕਰਾਂਗੇ। ਤੁਸੀਂ ਤੁਹਾਡੇ ਪੁੱਤ ਆ, ਆਪਣੇ ਬਾਪ ਨੂੰ ਕਈ ਵਾਰੀ ਜ਼ਬਰਦਸਤੀ ਵੀ ਸਮਝਾਉਣਾ ਪੈਂਦਾ, ਤੁਸੀਂ ਸਾਡੇ ਪਿਓ ਆ। ਅੱਜ ਤੋਂ ਜਿਹੜੀ ਵੀਰ ਜੀ ਪੁਰਾਣੀ ਵੀਡੀਓ ਆ ਨਾ, ਦਿਖਾਇਓ ਉਹਨਾਂ ਨੂੰ ਪੁਰਾਣੀ ਵੀਡੀਓ ਬਾਈ ਜੀ ਹੁਣ। ਕਿੱਧਰ ਗਏ ਫੋਨ ਦੂਜਾ? ਪਤਾ ਨਹੀਂ ਕੀ ਕਰੀ ਜਾਂਦਾ। ਨਹੀਂ ਹੈਗਾ, ਮੈਂ ਫੜਾਤਾ ਸੀ ਤੁਹਾਨੂੰ। ਤੇਰੇ ਫੋਨ ਤੇਰੇ ਕੋਲੇ WhatsApp ਵਾਲਾ ਬੋਲ ਪਾ ਯਾਰ ਬਾਈ। ਆ ਦੇਖੋ ਜੀ, ਇਹਨਾਂ ਦੀ ਨਾ ਪੁਰਾਣੀ ਇੱਕ ਵੀਡੀਓ ਆ, ਅੱਜ ਤੋਂ 7 ਸਾਲ ਪਹਿਲਾਂ ਇਹਨਾਂ ਨੂੰ ਰੈਸਕਿਊ ਕੀਤਾ ਸੀ। ਉਸ ਟਾਈਮ ਵੀ ਪੁਲਿਸ ਨੇ ਯਾਨੀ ਕਿ ਸਾਰਾ ਨਾਲ ਲਾ ਕੇ ਆਪ ਇਹ ਕਰਵਾਇਆ ਸੀ। ਮਹਾਲੀ ਇਹਨਾਂ ਦੀ ਕੋਠੀ ਸੀ, ਆ ਸਾਰੀ ਪੁਲਿਸ ਆਈ ਉਸ ਟਾਈਮ। ਇਹਨਾਂ ਦੇ ਆ ਵਾਈਫ ਸੀਗੀ ਔਰ ਮਰ ਗਏ ਵਿਚਾਰੇ। ਇਹਨਾਂ ਦਾ ਬੇਟਾ ਵੀ ਇੱਥੇ ਮਰ ਗਿਆ, 2 ਦਿਨ ਅੰਦਰ ਹੀ ਪਿਆ ਰਿਹਾ ਡੈਥ ਤੋਂ ਬਾਅਦ। ਪਿੱਛੇ ਕਰ ਲਓ ਜੀ ਇਹਨੂੰ, ਮਾੜਾ ਪਿੱਛੇ ਕਰ ਲਓ ਜੀ। ਹਾਂ ਅਮਨਦੀਪ ਆ ਜਾ ਭੈਣੇ ਤੂੰ, ਆਪਾਂ ਦਾਦਾ ਜੀ ਦੇ ਪਿੰਡ ਜਾਣਾ। ਮੈਂ ਅੱਜ ਦਾਦਾ ਜੀ ਦੇ ਪਿੰਡ। चलो अरे पापा लॉक के आ जाओ, ਲੌਕ ਲਾ ਕੇ ਆ ਜਾਓ ਪਾਪਾ, ਆ ਜਾਓ ਪਾਪਾ, ਲੌਕ ਲਾ ਕੇ। ਪਾਪਾ ਜੀ ਨਹੀਂ ਮੇਰੇ, ਆ ਜਾਓ, लॉक ਲੌਕ ਲਾ ਦਿਓ ਪਾਪਾ ਜੀ। ਹਾਂ ਉਦੋਂ ਵੀ ਪੁਲਿਸ ਨੇ ਬਹੁਤ ਜ਼ਬਰਦਸਤੀ ਕਰਕੇ ਇਹਨਾਂ ਨੂੰ ਮੰਨ ਲਓ ਅੰਦਰੋਂ ਰੈਸਕਿਊ ਕੀਤਾ ਸੀ, ਗੱਡੀ 'ਚ ਬਿਠਾਇਆ ਸੀ। ਆ ਦੇਖੋ ਬਾਪੂ ਜੀ, ਐ ਨਾ ਖਿੱਚੋ ਨਾ, ਖੜ ਜਾਓ, ਆਰਾਮ ਨਾਲ ਖੜੋ, ਆਪਾਂ ਗੱਲ ਕਰਦੇ ਹਾਂ, ਆਰਾਮ ਨਾਲ ਗੱਲ ਕਰਦੇ ਆਪਾਂ। ਕਿਉਂ ਘਬਰਾਉਂਦੇ ਤੁਸੀਂ? ਬਾਪੂ ਜੀ ਘਬਰਾ ਕਿਉਂ ਰਹੇ ਹੋ ਤੁਸੀਂ? ਘਬਰਾਉਣਾ ਨਹੀਂਗਾ। ਤੁਹਾਨੂੰ ਐ ਕਰਕੇ ਤੁਸੀਂ ਸਮਝ ਕਿਉਂ ਨਹੀਂ ਰਹੇ? ਆ ਫੋਨ ਚੱਕੀ ਚੱਲ ਮੜੇ ਜੇ, ਕੋਈ ਨਾ ਕੋਈ ਆਈ ਜਾਂਦੇ। ਆ ਜਾ ਨੀਨੂ, ਨੀਨੂ ਆ ਜਾ ਤੂੰ। ਆਪਾਂ ਦਾਦਾ ਜੀ ਦੇ ਪਿੰਡ ਜਾਣਾ। ਆਪਾਂ ਦਾਦਾ ਜੀ, ਬਾਪੂ ਜੀ ਨਹੀਂ ਕਿਸੇ ਮੇਰੀ ਗੱਲ ਨਹੀਂ ਸੁਣ, ਜਾਣਾ। ਪਿਤਾ ਆ ਜੀ ਜਾ ਨੀਨੂ। ਪਾਪਾ ਜੀ ਨਹੀਂ ਮੇਰੇ, ਤੁਸੀਂ ਮੇਰੇ ਪਾਪਾ ਜੀ ਨਹੀਂ। ਸਮਝਾਇਓ। नाल बरसी है ना पापा के साथ में जाना पैंदा है ना। ਹਾਂ ਜਾਣਾ ਪੈਂਦਾ। बड्डे बेटे हो जेठे बेटे ਆ ਜਾਓ, ਬਾਪੂ ਨਹੀਂ ਮੇਰਾ, ਬਾਪੂ ਨਹੀਂ ਮੇਰਾ, ਬਾਪੂ ਨਹੀਂ ਮੇਰਾ, ਬਾਪੂ ਜੀ ਨਹੀਂ ਮੇਰੇ। ਚਲੋ ਆ ਜਾਓ, ਗੱਡੀ 'ਚ ਬੈਠੀ ਆਪਾਂ, ਚਲੋ ਚਲੋ ਨਹੀਂ ਐਵੇਂ ਬੈਠੀ ਗੱਲਾਂ ਕਿਉਂ ਆ ਜਾਓ। ਤੁਸੀਂ ਕਹੋ ਅਮਨਦੀਪ ਭੈਣੇ, ਤੁਸੀਂ ਕਹੋ। ਨਹੀਂ ਨੀਨੂ ਆ ਜਾ। ਚਲੋ ਕਹੋ ਤੁਸੀਂ, ਪਾਪਾ ਨੂੰ ਸਮਝਾਓ, ਪਾਪਾ ਜੀ ਨੂੰ ਸਮਝਾਓ ਮਾੜਾ ਜਿਹਾ, ਨੀਨੂ ਪਾਪਾ ਜੀ ਨੂੰ ਸਮਝਾਓ ਕਿ ਪਾਪਾ ਜੀ ਆਪਾਂ ਜਾਣਾ। ਦਾਦਾ ਨਹੀਂ ਜਾਣਾ। ਘੂਰੇ ਨੇ, ਘੂਰਨਾ ਨਹੀਂ ਪਾਪਾ ਜੀ, ਘੂਰਨਾ ਨਹੀਂ। ਅਮਨਦੀਪ ਭੈਣ ਨੂੰ ਘੂਰਨਾ ਨਹੀਂਗਾ। ਨਾ ਚੰਗਾ ਲੱਗੇ ਕੱਲ ਆਪਾਂ ਵਾਪਸ ਆ ਜਾਵਾਂਗੇ। ਨਹੀਂ आज जाएंगे कल आएंगे वापस। ਨਹੀਂ ਆ ਜਾ ਬੇਟਾ, ਆ ਜਾ। ਆਪਾਂ ਮੁੜ ਆਵਾਂਗੇ, ਮੁੜ ਆਵਾਂਗੇ ਬਾਪੂ, ਆਪਾਂ ਮੁੜ ਆਵਾਂਗੇ। ਐ ਨਾ ਕਰ ਬਾਪੂ, ਆ ਜਾ। ਨਹੀਂ ਲੋਕ ਲਾਓ। ਬਾਪੂ ਨਹੀਂ ਮੇਰਾ, ਮੇਰਾ ਬਾਪੂ ਨਹੀਂ ਮੇਰਾ, ਮੇਰਾ ਬਾਪੂ ਜੀ ਨਹੀਂ, ਨਹੀਂ ਬਾਪੂ ਜੀ ਨਹੀਂ ਮੇਰੇ, ਬਾਪੂ ਜੀ ਨਹੀਂ ਮੇਰੇ, ਮੈਂ ਜਾਣਾ ਹੀ ਨਹੀਂ ਹੈ। ਬਾਪੂ ਜੀ ਨਹੀਂ ਮੇਰੇ, ਨਹੀਂ ਜਾਣਾ ਮੈਂ। ਬਾਪੂ ਜੀ ਫਿਰ ਨੰਬਰ ਦੇ ਦਿਓ ਆਪਣੇ ਕਿਸੇ ਰਿਸ਼ਤੇਦਾਰ ਨਹੀਂ ਦਾ, ਕੋਈ ਨੰਬਰ ਨਹੀਂ ਹੈ। ਮੈਂ ਉਹਨਾਂ ਨੂੰ ਕਾਲ ਕਰਕੇ ਅਸੀਂ ਗੱਲ ਜਾ ਕਰ। ਬਾਬਾ ਜਾ, ਗੈਟ ਆਊਟ ਨਾਓ। ਬਾਪੂ ਜੀ ਨਹੀਂ ਮੇਰੇ, ਮੇਰੇ ਬਾਪੂ ਜੀ ਨਹੀਂ, ਪਲੀਜ਼ ਗੈਟ ਆਊਟ। ਬਾਪੂ ਜੀ ਨਹੀਂ ਮੇਰੇ। ਉਹ ਆਰ ਇਡੀਅਟ ਮੈਨ, ਚਲੋ ਗੈਟ ਆਊਟ। ਗੱਲ ਤਾਂ ਸਮਝੋ ਇਸ ਗੱਲ ਨੂੰ, ਅਸੀਂ ਤੇਰੇ ਪੁੱਤ ਨਹੀਂ ਬਾਪੂ। ਯੂ ਪਲੀਜ਼ ਗੋ ਆਊਟ। ਬਾਪੂ ਜੀ ਨਹੀਂ ਅਸੀਂ ਤੇਰੇ ਬਾਪੂ ਜੀ ਨਹੀਂ। ਕੋਈ ਨਾ ਕੋਈ ਨਹੀਂ ਬਾਪੂ ਜੀ ਨਹੀਂ ਅਸੀਂ, ਬਾਪ ਤੋਂ ਮੇਰਾ ਬਾਪੂ ਜੀ ਅਸੀਂ ਤੇਰੇ ਨਹੀਂ, ਬਾਪੂ ਜੀ ਅਸੀਂ ਤੇਰੇ ਪੁੱਤ ਆ, ਅਸੀਂ ਤੇਰੇ ਪੁੱਤ ਆ। ਨੀਨੂ ਭੈਣੇ ਰੁਕ ਜਾ, ਕੋਈ ਨਾ ਰੁਕ। ਨੀਨੂ ਅੰਦਰ ਆ ਜਾ। ਨਹੀਂ ਬਾਪੂ ਉਹਨੂੰ ਵਿਚਾਰੀ ਨੂੰ, ਉਹਨੂੰ ਐ ਨਾ ਕਰ। ਬਾਪੂ ਨਹੀਂ ਮੇਰਾ, ਬਾਪੂ ਜੀ ਨਹੀਂ ਮੇਰੇ, ਬਾਪੂ ਜੀ ਨਹੀਂ ਮੇਰੇ। ਦੇਖੋ ਇੱਥੇ ਪੁਲਿਸ ਪ੍ਰਸ਼ਾਸਨ ਵੀ ਆ ਗਿਆ, ਸਾਰਾ ਮਹੱਲਾ ਆ ਗਿਆ, ਤੁਸੀਂ ਸਾਡੇ ਸਾਰਿਆਂ ਦੇ ਆਖੇ ਨਹੀਂ ਲੱਗੇ। ਨਾਲ ਹੀ ਜਾਣਾ ਵਾ। ਹਾਂਜੀ ਇਹਨਾਂ ਨੇ ਵੀ ਨਾਲ ਜਾਣਾ। ਨਹੀਂ ਜਾਓ ਤੁਸੀਂ। ਅਸੀਂ ਵੀ ਨਾਲ ਜਾਣਾ, ਬਾਬਾ ਜੀ ਵੀ ਜਾਣਾ। ਨਹੀਂ ਤੁਸੀਂ ਹਾਂ ਚੱਲੀਏ ਅਮਨਦੀਪ ਭੈਣੇ, ਆ ਭੈਣੇ ਅਮਨਦੀਪ ਨੂੰ ਲੈ ਚਲੋ ਗੱਡੀ ਕੋਲੇ। ਹਾਂ ਦੇਖੋ ਬਾਪੂ ਜੀ ਨਹੀਂ, ਬਾਪੂ ਜੀ, ਬਾਪੂ ਜੀ, ਤੁਹਾਨੂੰ ਛੱਡ ਦਾਂਗੇ ਨਾ। ਬਾਪੂ ਜੀ ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ। ਮੈਂ ਭੈਣੇ ਲੈ ਕੇ ਜਾਓ ਅਮਨਦੀਪ। ਨਹੀਂ ਬਿਲਕੁਲ ਭੈਣ
ਦੇਖ ਜਾ ਬੜੇ ਮੈਂ ਕਹਿ ਦਿੰਦਾ ਮਾੜਾ ਜਿਹਾ ਉਧਰ ਨੂੰ ਲੈ ਚੱਲੋ ਚੱਲ ਮੀਨਾ ਮਾੜਾ ਜਿਹਾ ਕਿਆ ਗੱਲ ਸੁਣ ਪਾਪਾ ਜੀ ਰਾਤ ਨੂੰ ਤੁਹਾਨੂੰ ਤੇ ਮੀਨਾ ਨੂੰ ਛੱਡ ਦਾਂਗੇ ਪਾਪਾ ਜੀ ਇਹਨਾਂ ਨਾਲ ਨਾ ਜਾਓ ਮੇਰੇ ਨਾਲ ਆ ਜਾਓ ਨਹੀਂ ਮੈਂ ਤੁਹਾਡੀ ਧੀਆਂ ਅਮੀਨਾ ਵਰਗੀ ਆ ਪਾਪਾ ਜੀ ਅਮਨ ਦੀ ਭੈਣੇ ਆ ਜਾ ਉੱਥੇ ਮੀਨਾ ਭੈਣੇ ਉੱਥੇ ਚੱਲੋ ਸਾਹਮਣੇ ਗੱਡੀ 'ਚ ਬੈਠਦੇ ਆ ਚੱਲ ਆ ਜਾਓ ਉੱਥੇ ਗੱਡੀ 'ਚ ਬੈਠ ਉਹ ਸਾਹਮਣੇ ਗੱਡੀ ਭੈਣੇ ਲੈ ਕੇ ਜਾਓ ਗੱਡੀ ਕੋਲੇ ਨਾ ਬਾਬਾ ਜੀ ਹਾਂ ਆ ਜਾਓ ਗੱਡੀ 'ਚ ਚਲੋ ਗੱਡੀ 'ਚ ਬੈਠੋ ਚਲੋ ਆ ਜਾਓ ਆ ਜਾਣਾ ਉਹਨਾਂ ਨੂੰ ਵੀ ਵੜਿਆ ਕੇ ਲਿਆਵਾਂਗੇ ਆਪਾਂ ਭੈਣੇ ਲਿਆਵਾਂਗੇ ਵੜਿਆ ਕੇ ਆਪਾਂ ਹੁਣ ਆਂਟੀ ਤੁਸੀਂ ਮਾੜਾ ਕਰਿਓ ਨਾਲ ਕਰਿਓ ਮਾੜਾ ਇਹਨਾਂ ਦੀ ਕਾਉਂਸਲਿੰਗ ਕਰਿਓ ਆਂਟੀ ਮਾੜੀ ਸਤਿ ਸ਼੍ਰੀ ਅਕਾਲ ਵੀਰੇ ਥੈਂਕ ਯੂ ਵੀਰੇ ਥੈਂਕ ਯੂ ਅੰਕਲ ਆ ਜਾਓ ਪਾਪਾ ਜੀ ਉਹ ਕੋਠੀ ਆ ਆ ਸਾਹਮਣੇ ਘਰ ਇਹਨਾਂ ਦਾ ਸਾਰੇ ਆਂਢ ਗੁਆਂਢ ਦੇ ਲੋਕ ਖੜੇ ਨੇ ਅੰਕਲ ਸਾਰੇ ਤੁਹਾਡੀ ਹੈਲਪ ਲਈ ਆਏ ਨੇ ਇੱਥੇ ਸਾਰੇ ਹੈਲਪ ਕਰਨਾ ਚਾਹੁੰਦੇ ਨੇ ਤੁਹਾਨੂੰ ਛੱਡ ਜਾਗੀ ਉਹ ਸਾਹਮਣੇ ਕੋਠੀ ਮੇਰੀ ਇੱਧਰ ਦੀ ਆਓ ਜੀ ਇੱਧਰ ਦੀ ਭੈਣੇ ਸਾਫ ਥਾਂ ਤੋਂ ਜੀ ਡਿੱਗਣਾ ਪੈਣ ਬਾਪੂ ਜੀ ਅਮਨ ਦੀ ਭੈਣੇ ਮੈਨੂੰ ਭੈਣੇ ਇੱਥੇ ਆ ਜਾ ਭੈਣੇ ਆ ਜਾ ਮੈਨੂੰ ਆ ਜਾ ਮੈਨੂੰ ਪਾਪਾ ਨੂੰ ਵੀ ਸਗੋਂ ਕਹਿ ਕੇ ਰਾਤ ਨੂੰ ਛੱਡ ਜਾਾਂਗੇ ਸ਼ਾਮ ਨੂੰ ਮੁੰਡਿਆਂ ਨਾਲ ਆਪਾਂ ਮੱਥਾ ਟੇਕ ਕੇ ਅੰਕਲ ਬਿਲਕੁਲ ਨਹੀਂ ਆਓ ਅੰਕਲ ਐਵੇਂ ਨਾ ਕੋਠੀ ਆ ਅੰਕਲ ਐ ਨਾ ਕਰੋ ਅੰਕਲ ਇਦਾਂ ਨਹੀਂ ਕਰੀਦਾ ਹੁੰਦਾ ਕੋਠੀ ਮੇਰੀ ਆ ਅੰਕਲ ਖਿੱਚੋ ਨਾ ਆ ਮੇਰੇ 9 ਵਜੇ ਆ ਦੇਖੋ ਅੰਕਲ ਨਹੀਂ ਨਾ ਪਾਸੇ ਆ ਜਾਓ ਆ ਜਾਓ ਫਿਰ ਆ ਜਾਓ ਅੰਕਲ ਆ ਜਾਓ ਬਾਪੂ ਨਹੀਂ ਮੇਰਾ ਆ ਜਾ ਮੇਰਾ ਬਾਪੂ ਓਏ ਆ ਜਾ ਮੇਰਾ ਬਾਪੂ ਓਏ ਆ ਜਾ ਬਾਪੂ ਆ ਜਾਓ ਮੇਰਾ ਬਾਪੂ ਆ ਜਾਓ ਦੇਖੋ ਤੁਹਾਡੇ ਸਾਹਮਣੇ ਮੇਰੇ ਖਿੱਚ ਰਹੇ ਨੇ ਖਿੱਚ ਨਹੀਂ ਰਹੇ ਅੰਕਲ ਤੁਸੀਂ ਆਪ ਆ ਜਾਓ ਅੰਕਲ ਨਹੀਂ ਮੇਰਾ ਬਾਪੂ ਨਹੀਂਗਾ ਮੇਰਾ ਬਾਪੂ ਨਹੀਂ ਇਹਨਾਂ ਦੀ ਕਸਟਡੀ ਦੇ ਵਿੱਚ ਤੁਹਾਡੀ ਕੋਠੀ ਲੌਕ ਕਰਾਂਗੇ ਕੋਈ ਕੋਠੀ ਜੋ ਤੁਹਾਡੀ ਜੋ ਸਮਾਨ ਨਹੀਂ ਚੱਕੂਗਾ ਸਮਾਨ ਨਹੀਂ ਕੋਈ ਵੀ ਚੱਕੂਗਾ ਪ੍ਰਸ਼ਾਸਨ ਤੁਹਾਡੇ ਘਰ ਦੀ ਜ਼ਿੰਮੇਵਾਰੀ ਲੈਂਦਾ ਅੰਕਲ ਬਾਲੀ ਹਾਲਤ ਮਾੜੀ ਆ ਅੰਦਰ ਸਾਰੇ ਟਾਇਲਟ ਭਰੀ ਪਈ ਅੰਕਲ ਕੋਠੀ ਨੂੰ ਸਾਫ਼ ਕਰ ਦਾਂਗੇ ਨਹਾ ਧੋ ਕੇ ਫਿਰ ਆ ਜਿਓ ਅੰਕਲ ਨਹੀਂ ਮੇਰੇ ਬਾਪੂ ਨਹੀਂ ਮੇਰਾ ਅੰਕਲ ਸਾਰਾ ਮਹੱਲਾ ਤੁਹਾਡੀਆਂ ਮਿਹਨਤਾਂ ਕਰ ਰਿਹਾ ਤੁਹਾਡਾ ਸਾਰਾ ਮਹੱਲਾ ਤੁਹਾਡੀਆਂ ਮਿਹਨਤਾਂ ਕਰ ਰਿਹਾ ਬਾਬਾ ਅੰਕਲ ਨਹੀਂ ਮੇਰੇ ਅੰਕਲ ਜੀ ਨਹੀਂ ਮੇਰੇ ਬਾਪੂ ਜੀ ਨਹੀਂ ਮੇਰੇ ਆ ਜਾ ਬੇਟਾ ਉਹਦੇ ਲੈ ਗੱਡੀ ਮੈਨੂੰ ਪੈਣਾ ਚੱਲ ਆ ਗਿਆ ਮੈਂ ਉੱਥੇ ਚੱਲੀਏ ਕੋਈ ਨਹੀਂ ਜਾਂਦਾ ਅੰਦਰ ਅਸੀਂ ਖੜੇ ਆ ਇੱਥੇ ਖੜੇ ਨੇ ਘਬਰਾਓ ਨਾ ਉਹ ਮੇਰੀ ਬੇਟੀ ਨਹੀਂ ਕਿਤੇ ਨਹੀਂ ਲੈ ਕੇ ਜਾਂਦੇ ਅਸੀਂ ਇਹ ਇੱਥੇ ਹੀ ਖੜੇ ਨੇ ਪਾਪਾ ਜੀ ਆਪਾਂ ਲੈ ਕੇ ਦੇਖੋ ਪਾਪਾ ਜੀ ਆਪਾਂ ਪੁਲਿਸ ਚ ਆਪਾਂ ਤੁਹਾਡੇ ਨਾਲ ਆ ਇਹ ਵੀ ਭੈਣ ਪੁਲਿਸ ਚ ਆ ਆਪਾਂ ਤੁਹਾਡੇ ਪੁਲਿਸ ਚ ਆਪਾਂ ਤੁਹਾਡੇ ਨਾਲ ਆ ਆਪਾਂ ਤੁਹਾਡੇ ਨਾਲ ਆ ਘਬਰਾ ਨਾ ਬਾਪੂ ਘਬਰਾ ਨਾ ਮੈਂ ਤੁਹਾਨੂੰ ਲੈ ਕੇ ਆਉਂਗੀ ਪਾਪਾ ਜੀ ਆਪਣੀ ਲੈਟਰ ਪੈਡ ਕੱਢਿਓ ਕਾਕਾ ਆਪਾਂ ਤੁਹਾਨੂੰ ਲੈ ਕੇ ਆਵਾਂਗੀ ਰਾਤ ਨੂੰ ਆ ਜਾਓ ਬਾਪੂ ਆ ਜਾਓ ਬਾਪੂ ਮੇਰੀ ਬੇਟੀ ਨੂੰ ਮੈਂ ਕਿੱਥੇ ਨਹੀਂ ਇੱਥੇ ਹੀ ਆ ਤੁਹਾਡੇ ਨਾਲ ਹੀ ਜਾਊਗੀ ਉਹ ਕੱਲੀ ਨਹੀਂ ਜਾਣਾ ਤੁਹਾਡੇ ਨਾਲ ਹੀ ਜਾਊਗੀ ਤੁਹਾਡੇ ਨਾਲ ਹੀ ਰਹੂਗੀ ਬਾਪੂ ਸਤਿ ਸ਼੍ਰੀ ਅਕਾਲ ਮੇਰਾ ਨੰਬਰ ਹੈ ਅੰਕਲ ਠੀਕ ਆ ਤੁਹਾਡੇ ਹਿਸਾਬ ਨਾਲ ਸੇਵਾ ਬਹੁਤ ਵਧੀਆ ਜੀ ਮੈਂ ਕਹਿੰਦਾ ਜੀ ਅਸੀਂ ਤਾਂ ਦੇਖ ਕੇ ਮੈਨੂੰ ਤਾਂ ਇਹਦਾ ਵੀ ਨਹੀਂ ਪਤਾ ਵੀ ਬੇਟੀ ਅੰਦਰ ਇਹਨਾਂ ਦੀ ਓਕੇ ਇਹਨਾਂ ਨੂੰ ਗੱਲੇ ਨੂੰ ਦੇਖ ਦੇਖ ਕੇ ਨਾ ਰੂਹ ਆਉਂਦਾ ਜੀ ਬਾਬਾ ਜੀ ਆਪਣੇ ਭਰਾ ਨੇ ਬਾਪੂ ਤੇਰੇ ਪੁੱਤਾਂ ਬਾਪੂ ਤੇਰੇ ਪੁੱਤ ਪਾਪਾ ਜੀ ਤੇਰੇ ਪੋਤਾਂ ਬਾਪੂ ਤੇਰੇ ਪੋਤਾਂ ਬਾਪੂ ਜੀ ਤੇਰੇ ਪੋਤਾਂ ਤੁਹਾਡੇ ਪੋਤਾਂ ਫੜੀ ਵੀਰੇ ਉਧਰਲੀ ਬਾਹ ਬਾਪੂ ਜੀ ਤੁਹਾਡੇ ਪੋਤਾਂ ਬਾਪੂ ਤੁਹਾਡੇ ਪੋਤਾਂ ਬਾਪੂ ਤੁਹਾਡੇ ਬੇਟੇ ਆ ਅਸੀਂ ਤੁਹਾਡੇ ਬੇਟੇ ਆ ਬਾਪੂ ਜੀ ਤੁਹਾਡੇ ਬੇਟੇ ਆ ਅਸੀਂ ਤੁਹਾਡੇ ਬੇਟੇ ਆ ਬਾਪੂ ਜੀ ਤੁਹਾਡੇ ਬੇਟੇ ਆ ਬਾਪੂ ਨਹਾ ਧੋ ਕੇ ਆ ਜਿਓ ਬਾਪੂ ਜੀ ਬਹਿ ਜਾਓ ਨੀਨੂ ਕੋਈ ਬਹਿ ਜਾ ਦੇਖੋ ਭੈਣ ਬਹਿ ਗਈ ਉਹਦੇ ਚ ਚਲੋ ਬੈਠੋ ਬਾਪੂ ਜੀ ਬੈਠੋ ਕੋਈ ਨਾ ਚੱਕ ਲੈਂਦੇ ਸਵੇਰੇ ਤੁਹਾਨੂੰ ਲੈ ਕੇ ਆਵਾਂਗੇ ਜ਼ਿੰਮੇਵਾਰੀ ਪੁਲਿਸ ਚ ਬੈਠ ਜਾਓ ਬਾਪੂ ਜੀ ਬੈਠ ਜਾਓ ਮੇਰਾ ਬਾਪੂ ਨਹੀਂ ਬਹਿ ਜਾ ਬਾਪੂ ਵਿਚਾਲੇ ਬੈਠ ਚੱਲ ਬੈਠ ਜਾ ਬਾਪੂ ਬੈਠ ਜਾ ਬਾਪੂ ਮੈਂ ਨਹੀਂ ਬੈਠਣਾ ਮੈਂ ਨਹੀਂ ਬੈਠਣਾ ਓਏ ਬੱਡੇ ਆ ਦੇਖੋ ਜੀ ਹਮ ਜ਼ਬਰਦਸਤੀ ਕਰ ਰਹੇ ਹੈ ਆ ਦੇਖੋ ਮੇਰਾ ਘਰ ਵੀ ਖੁੱਲਾ ਚੱਪਲਾਂ ਮੈਂ ਚੱਕਦਾ ਪਾਪਾ ਚੱਪਲ ਮੈਂ ਜਾ ਕੇ ਫੜਾਣਾ
ਟੈਨਸ਼ਨ ਨਹੀਂ ਲੈਣੀ। ਆ ਫੜਾ ਦੇ ਚੱਪਲ ਵੀਰੇ। ਮੈਂ ਬੰਦ ਕਰਕੇ ਆਉਂਦੀ ਆ, ਕੱਲ ਮੈਂ ਪੁਲਿਸ ਵਾਲੀ ਆ ਤੇ ਮੈਂ ਤੁਹਾਡੇ ਘਰ ਦਾ ਧਿਆਨ ਰੱਖੂੰਗੀ, ਟੈਨਸ਼ਨ ਨਹੀਂ ਲੈਣੀ। ਤੁਹਾਨੂੰ ਕੱਲ ਨੂੰ ਮਿਲਣਾ ਆਉਂਗੀ ਤੇ ਲੈ ਕੇ ਆਉਂਗੀ। ਬਹੁਤ ਵਧੀਆ ਵੀਰੇ, ਰੋਜ਼ ਦੇਖਦੇ ਠੀਕ ਹੈ ਪਾਪਾ, ਤੁਹਾਨੂੰ ਮੈਂ ਕੱਲ ਨੂੰ ਲੈ ਕੇ ਆਉਂਗੀ। ਅਸੀਂ ਤੇਰੇ ਪੁੱਤ ਆ ਬਾਪੂ, ਚੱਲਦਾ ਨਹੀਂ। ਇਹ ਤੁਹਾਡੇ ਬੇਟੇ ਆ ਪਾਪਾ, ਮੈਂ ਬੂਹਾ ਤੁਹਾਡਾ ਬੰਦ ਕਰ ਦੇਣੀ ਪਾਪਾ। ਹਾਂ ਹਾਂ ਚਾਈਲਡ ਲੌਕ ਕਰ ਦੇ। ਉਧਰ ਚਾਬੀ ਲਾ ਕੇ ਰੱਖੂੰਗੀ, ਤੁਹਾਨੂੰ ਕੱਲ ਨੂੰ ਲੈ ਕੇ ਆਂਟੀ ਸ਼ੀਸ਼ਾ ਭੈਣੇ ਮੈਂ ਸ਼ੀਸ਼ਾ ਖੋਲਦਾ, ਸ਼ੀਸ਼ਾ ਖੋਲ। ਆਉਂਗੀ। ਬਸ ਬਸ ਵਾਲਾ ਨਹੀਂ ਖੋਲਣਾ, ਬਸ ਬਸ ਵੀਰੇ ਲੌਕ ਕਰਿਓ ਘਰ ਨੂੰ। ਆ ਜਾਓ ਮੜਾ ਪੁਲਿਸ ਕਰ ਵੀਰ ਜੀ, ਤੁਹਾਡੀ ਕਸਟਡੀ 'ਚ ਨਾ ਆਪਾਂ ਇੱਕ ਲੌਕ ਕਰ ਦਿੰਨੇ ਆ ਘਰ ਨੂੰ। ਵੀਰੇ ਤਾਲਾ ਕੱਢਿਓ, ਉਹ ਗੱਡੀ 'ਚ ਤਾਲਾ ਪਿਆ ਮੂਰੇ। ਲੋਕ ਲੱਗਦਾ ਹੀ ਨਹੀਂ ਬਈ। ਮੂਹਰਲੇ ਗੇਟ ਨੂੰ ਤਾਂ ਲੱਗ ਜੂ, ਮੂਹਰਲੇ ਗੇਟ ਅੰਦਰ ਲਾ ਕੇ ਲੌਕ ਟੱਪੇ ਨਾਲ ਕੰਧ ਆਪਾਂ ਹਨਾ, ਅੰਦਰਲੇ ਕੁੰਡੇ ਨੂੰ ਲੌਕ ਲਾ ਕੇ ਨਾ ਕੰਧ ਟੱਪੇ ਆਉਣੇ ਆ, ਵੱਡਾ ਗੇਟ ਲਾ ਦਈਏ ਲੌਕ। ਹਾਂਜੀ ਵੀਰੇ ਗੰਦ ਹੀ ਪਿਆ ਵੈਸੇ ਤਾਂ, ਆਜੋ ਤੁਹਾਡੀ ਅਸੀਂ ਨਿਗਾਹ ਮਰਵਾ ਦਿੰਨੇ ਆ। ਹੈ ਜੀ ਉੱਪਰੋਂ ਹਾਂ ਲਾ ਦਿੰਨੇ, ਉੱਪਰੋਂ ਦੀ ਲੌਕ ਲਾ ਦਿੰਨੇ। ਜੇ ਕਹੋ ਤਾਂ ਅੰਦਰੋਂ ਲੌਕ ਲਾ ਕੇ ਨਾ ਆਪਾਂ ਵੀਰੇ ਅਮਿਤ ਲੌਕ ਲਾ ਕੇ ਉੱਪਰੋਂ ਟੱਪਿਆ ਉਤਰੇ ਆਉਣੇ ਆ ਬੰਦਾ ਹਨਾ, ਅੰਦਰੋਂ ਕੁੰਡੀਆਂ ਲਾ ਕੇ ਨਾ ਏਦਾਂ ਉਤਰੇ ਉਹ ਬੰਦਾ, ਇੱਥੋਂ ਨਹੀਂ ਲਾ ਲਾਂਗੇ ਆਪਾਂ ਬੰਦੇ ਨੂੰ। ਅੱਛਾ ਸਮਝ ਗਏ ਨਾ, ਇੱਥੋਂ ਦੀ ਏਦਾਂ ਉਤਰ ਕੇ ਆ ਜਾਊਗਾ। ਅੰਦਰੋਂ ਕੁੰਡੀ ਆਵਾਂ ਪਹਿਲਾਂ। ਹਾਂ ਲੌਕ ਕਰ ਦਿੰਨੇ ਆਪਾਂ, ਦੇਖੋ ਆਪਣੀ ਇਹ ਰਿਸਪੌਂਸਿਬਿਲਟੀ ਆ। ਵੀਡੀਓ ਇਹ ਬਣਾ ਲਈਏ ਪਾਪਾ, ਬੈਮੀ ਹੈ ਬਈ। ਹਾਂ ਨਹੀਂ ਲੌਕ ਕਰਾਂਗੇ ਸਾਰਾ। ਲੋਕ ਲਾ ਰਹੇ ਆ ਵੀਰ ਜੀ ਤੁਸੀਂ ਮਾੜੀ ਜੀ ਨਿਗਾਹ ਬਣ ਰਹੀ ਹੈ ਵੀਰੇ, ਲਾਈਵ ਚੱਲ ਰਿਹਾ, ਟੈਨਸ਼ਨ ਨਾ ਲਵੋ। ਆਹ ਸਾਰਾ ਸਮਾਨ ਪਿਆ ਵੀਰੇ, ਤੁਹਾਡੀ ਨੌਲੇਜ 'ਚ ਅਸੀਂ ਕਰਨਾ ਚਾਹੁੰਦੇ ਹਾਂ। ਆ ਬਾਬਾ ਜੀ ਉਹਨਾਂ ਦੀਆਂ ਫੋਟੋਆਂ, ਗੁਰੂਆਂ ਦੀਆਂ ਤਸਵੀਰਾਂ ਪਈਆਂ, ਯਾਨੀ ਕਿ ਘਰ ਦੇ ਵਿੱਚ ਬਾਈ ਜੀ ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਨਾ ਹੋਵੇ। ਟੀਵੀ, ਫਰਿੱਜਾਂ, ਕੂਲਰ। ਆ ਦੇਖੋ ਇਹਨਾਂ ਦਾ ਬੇਟੇ ਦੀ ਡੈਥ ਹੋ ਗਈ, ਕਹਿੰਦੇ ਗਵਾਂਢੀ ਦੱਸਦੇ ਆ, ਪਤਾ ਨਹੀਂ ਸੱਚ ਆ ਕਿ ਝੂਠਾ, ਵੀ 2 ਦਿਨ ਅੰਦਰ ਹੀ ਪਿਆ ਰਿਹਾ। 2 ਦਿਨਾਂ ਬਾਅਦ ਇਹਨਾਂ ਨੂੰ ਪਤਾ ਲੱਗਿਆ। ਆ ਕਿਚਨ ਦੇਖੋ ਤੁਸੀਂ, ਆ ਦੇਖੋ ਕਿ ਬਾਹਰੋਂ ਵੀਰੇ ਲੈ ਕੇ ਆਉਂਦੇ ਆ। ਆ ਦੇਖੋ ਦਾਲ ਜੀ ਤੇ ਰੋਟੀ ਉੱਥੋਂ ਅੰਕਲ ਲੈ ਕੇ ਆਉਂਦੇ, ਉਹ ਖਾਂਦੇ ਨੇ। ਕੋਲ ਕੋਲੋਂ ਬਈ ਤੇ ਡਿੱਗ ਪੈਂਦਾ ਹੁਣ ਬਾਬਾ ਰਾਜ। ਆ ਫ੍ਰਿਜ ਵੀ ਦੇਖੋ ਪਤਾ ਨਹੀਂ ਕਿੰਨੇ ਸਮੇਂ ਤੋਂ ਚਲਾਈ ਹੋਈ ਨਹੀਂ ਕਦੇ। ਅੰਦਰ ਦੇਖੋ ਕੀ ਹਾਲ ਆ ਫ੍ਰਿਜ ਦੇ। ਪਾਣੀ ਨਹੀਂ ਹੈ ਵੀਰੇ ਘਰੇ, ਬਾਲਟੀ ਬਾਬਾ। ਟਾਇਲਟਾਂ ਦੇਖੋ ਫਲਸ਼ਾਂ ਫੁੱਲ ਨੇ ਹੋਈਆਂ ਪਈਆਂ, ਫੁੱਲ। ਕੋਈ ਪੱਖਾ ਨਹੀਂ, ਗਰਮੀ ਨਿਕਲ ਕੇ ਗਈ ਆ। ਬਾਪੂ ਜੀ ਦੇ ਦੰਦ ਪਏ ਆ, ਆ ਦੰਦ ਲੈ ਚੱਲੇ ਆਪਾਂ ਯਾਰ ਹਨਾ, ਦੰਦ ਨੇ ਬਾਪੂ ਜੀ ਦੇ। ਆ ਵੀਰੇ ਦੰਦ ਆਪਾਂ ਗੱਡੀ 'ਚ ਰੱਖਣੇ ਆ ਨਾ, ਹੱਥ 'ਚ ਫੜ ਲਿਓ ਮਾੜਾ ਜਿਹਾ। ਆ ਵੀਰੇ ਸਮਾਨ ਆ ਸਾਰਾ। ਆ ਟਾਇਲਟਾਂ ਦੇ ਵਿੱਚੋਂ ਬਾਹਲੀ ਗੰਦੀ ਸਮੈਲ ਆ ਰਹੀ ਹੈ, ਬਹੁਤ ਜ਼ਿਆਦਾ। ਆ ਇਹਨਾਂ ਦਾ ਸਮਾਨ ਸਾਰਾ ਕੀਮਤੀ ਸਮਾਨ ਇਦਾਂ ਹੀ ਪਿਆ ਜੀ। ਹੁਣ ਇਹਦੇ ਵਿੱਚ ਕੀ ਕੀ ਇਹਨਾਂ ਦਾ, ਇਹ ਹੁਣ ਆਪਾਂ ਨੂੰ ਪਤਾ ਨਹੀਂ ਐਵੇਂ, ਪਰ ਹਾਲਤ ਬਹੁਤ ਬਦਤਰ ਆ। ਟੈਚੀ ਟੂਚੀ ਇਦਾਂ ਭਰੇ ਹੀ ਪਏ ਨੇ ਸਮਾਨ ਦੇ ਸਾਰੇ, ਅਲਮਾਰੀਆਂ ਵਗੈਰਾ ਪਈ। ਇਹ ਵੀ ਟਾਇਲਟ ਫੁੱਲ ਆ, ਬਲੌਕ ਹੋਈ ਹੋਈ ਸਾਰੀ। ਯਾਨੀ ਕਿ ਇੰਨੀ ਕਿ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਥੋੜਾ ਜਿਹਾ ਤੁਸੀਂ ਪੀਸੀਆਰ ਵਾਲਿਆਂ ਨੂੰ ਕਹਿ ਦਿਓ ਹਨਾ, ਵੀ ਥੋੜਾ ਗੇੜਾ ਰੱਖਣਗੇ। ਹੋਰ ਵੀ ਮੜੇ ਦੇਖ ਲਓ, ਟੀਵੀ ਨਵੇਂ ਪਏ ਆ ਦੇਖ ਲਓ, ਖੋਲੇ ਹੀ ਨਹੀਂ। ਉੱਤੇ ਆ ਦੇਖ ਲਓ, ਉੱਪਰ ਵੀ ਇਦਾਂ ਹੀ ਪਿਆ ਜੀ, ਆਹੀ ਚੀਜ਼ਾਂ ਉੱਪਰ ਨੇ ਪਈਆਂ। ਇਹ ਤਾਂ ਸ਼ਾਇਦ ਨੰਬਰ ਹੋਵੇ ਕਿਸੇ ਰਿਸ਼ਤੇਦਾਰਾਂ ਦਾ। ਇੱਥੇ ਆ ਦੇਖ ਲਓ ਨਵੇਂ ਟੀਵੀ ਪਏ, ਉਹ ਵਿਚਾਰਿਆਂ ਨੂੰ ਸੁਰਤੀ ਹੀ ਨਹੀਂ ਬਾਬਾ ਜੀ। ਇਹ ਦੇਖ ਲਓ ਵਿਚਾਰੀ ਬਾਹਰ ਬੋਲੀ ਜਾ ਰਹੀ ਹੈ। ਮੈਂ ਬਾਈ ਨੂੰ ਮੈਂ ਵੀਡੀਓ ਬਣਾ ਕੇ ਮਿਲ ਗਿਆ ਲੋਕ, ਬਸ ਠੀਕ ਆ। ਨੰਬਰ ਆ ਹੈਗੇ ਨੇ ਨੰਬਰ ਹਨਾ। ਮੈਨੂੰ ਇਹਨਾਂ ਦਾ ਪਤਾ ਨਹੀਂ ਕਿ ਮੇਰਾ ਬਾਪੂ ਇਕੱਲਾ ਦੇਖਦਾ ਆਪਣਾ ਨੰਬਰ ਹੀ ਹੈ। 11 11 26 ਆ। ਇਹ ਤੇ ਕੋਈ ਡੈਰੀ ਨਹੀਂ ਪਈ ਜੀ, ਇਹ ਤੇ ਕੋਈ ਨੰਬਰ ਲਿਖੇ ਹੋਣ ਘਰਦਿਆਂ ਦੇ। ਹੋਊਗੇ ਜ਼ਰੂਰ ਬਾਬੇ ਕੋਲ ਸਿਮ ਹੈਗਾ ਬਈ, ਉਹਦੇ ਕੋਲੇ ਜੇਬ ਚੋਂ ਬਾਅਦ ਚੋਂ ਫੜਾ ਦੂਗਾ। ਜਿਹੜੀਆਂ ਕਿਤਾਬਾਂ ਉਹਦੀਆਂ ਲੈ ਲਓ। ਇਹਨਾਂ ਦੇ ਸ਼ਾਇਦ ਕੋਈ ਨੰਬਰ ਲਿਖਿਆ ਹੋਵੇ। ਆ ਕਿਤਾਬਾਂ ਵੀਰੇ ਫੜਿਓ ਮਾੜਾ ਜਿਹਾ, ਆਪਾਂ ਗੱਡੀ 'ਚ ਰੱਖਣੀਆਂ। ਇਹ ਪੀਸੀਆਰ ਵਾਲਿਆਂ ਨੂੰ ਥੋੜਾ ਜਿਹਾ ਕਹਿ ਕੇ ਵੀਰੇ ਤੁਸੀਂ ਹਨਾ, ਇਹ ਸਾਡੀ ਬੇਨਤੀ ਹੈ ਇੰਨੀ ਕੁ ਪ੍ਰਸ਼ਾਸਨ ਰਾਹੀਂ ਤੁਸੀਂ ਹਨਾ। ਟੀਵੀ ਤਾਂ ਚਲੋ ਹੁਣ ਸਮਾਂ ਹੀ ਨਹੀਂ ਗਿਆ ਟੀਵੀਆਂ ਦਾ, ਹੁਣ ਤਾਂ ਐਲਸੀਡੀਆਂ ਚੱਲ ਪਈਆਂ। ਆ ਜਾਓ ਵੀਰੇ ਲੌਕ ਕਰ ਦਈਏ। ਉਹ ਚੋਂ ਕੱਢਿਆ ਇਹਨਾਂ ਨੇ, ਦੇਖੋ ਜਿੰਦੇ ਨੂੰ ਵੀ ਜਾਲੇ ਲੱਗੇ ਪਏ ਨੇ। ਆ ਜਾਓ ਵੀਰ ਜੀ। ਹਾਂਜੀ ਗੱਡੀ 'ਚ ਰੱਖਣੇ, ਫੜਦੇ ਆ ਮੁੰਡੇ, ਫੜ ਲੈਂਦੇ ਸਭ ਤੋਂ।
ਆ ਜਾਓ ਵੀਰੇ, ਆ ਜਾਓ, ਆ ਲਾ ਦਿਓ ਲੋਕ ਖਿੱਚੋ। ਉਹ ਸਾਹਮਣੇ ਬਾਪੂ ਦਾ ਕੋਟ ਲੰਮਕਦਾ ਲਾ ਕੇ ਲਿਆ ਦੇ, ਇਹ ਚ ਸ਼ਾਇਦ ਕੋਈ ਉੱਪਰੋਂ ਦੀ ਉਤਰੀਏ, ਨਹੀਂ ਉੱਪਰ ਲੋਕ, ਹਾਂ ਇਹ ਵੀਰੇ ਰੱਖ ਲਿਓ ਉੱਥੇ ਬਾਹਰ। ਆ ਜਾਓ ਉੱਪਰ ਵੀ ਦੇਖ ਆਉਨੇ ਆ, ਟਾਕੀ ਬਾਰੀ ਕੇ ਖੁੱਲੀ ਆ ਤਾਂ ਲਾਇਆ ਉਹਨੇ ਲੋਕ। ਮੇਰਾ ਤਾਂ ਗੋਡਾ ਬਹੁਤ ਦੁਖਦਾ। ਆ ਬਾਪੂ ਜੀ ਦੇ ਕੱਪੜੇ ਆ ਜੀ, ਦੇਖੋ ਆ ਭੈਣ ਦੇ ਕੱਪੜੇ ਆ, ਸਾਰੇ ਗੰਦੇ ਲਿਬੜੇ ਪਏ ਟਾਇਲਟ ਨਾਲ, ਹਨਾ। ਆ ਪੌੜੀਆਂ ਉੱਪਰ ਨੂੰ ਚੜ੍ਹਦੀਆਂ ਤਾਂ ਨੂੰ, ਇੱਥੇ ਲੋਕ ਲੱਗਦਾ। ਆ ਅਮਿਤ ਵੀਰੇ ਲੋਕ ਲਾ ਕੇ ਆਈ ਉੱਪਰ ਜਾ ਕੇ, ਅਮਿਤ ਵੀਰੇ ਉਹ ਉੱਪਰਲਾ ਲੋਕ ਲਾ ਕੇ ਮੇਰੇ ਕੋਠੇ ਤੇ ਚੜ੍ਹਦੀ ਹੋਣਾ ਪੌੜੀ 'ਚ, ਮੇਰਾ ਗੋਡਾ ਦੁਖਦਾ। ਵੀਰੇ ਆ ਫੜਿਓ ਮਾੜਾ ਜਾ ਬੁੱਕਸ, ਆ ਗੁੰਡੀ ਲਾ ਦਿੰਦੇ ਅੰਦਰੋਂ। ਕੁੰਡਾ ਤਾਂ ਲੱਗ ਜੂ ਅੰਦਰੋਂ, ਖਿੱਚ ਕੇ ਜੇ ਮਾੜਾ ਖਿੱਚ ਕੇ ਚੱਲ। ਹੋਰ ਜ਼ੋਰ ਦੀ ਮਾਰ ਥੋੜਾ ਜਿਹਾ। ਇੱਥੇ ਕੋਈ ਬਾਹਰ ਸਮਾਨ ਤਾਂ ਨਹੀਂ ਪਿਆ? ਓਕੇ ਬਸ ਲੋਕ ਮਾਰ ਦੇ, ਲਾਰੇ ਨਾਲ ਜੇ ਲੱਗਦਾ ਤਾਂ ਅਮੀ ਦਿਖਾਇਆ ਇੱਕ ਵਾਰੀ ਜਾ ਕੇ ਤੂੰ ਉੱਪਰ। ਹਾਂ ਲੈ ਕੇ ਚੱਲਦੇ, ਬਾਹਰ ਚੱਲ ਕੇ ਲਿਖਦੇ। ਉੱਤੋਂ ਦੇਖ ਮੈਂ ਇਹ ਦਰਵਾਜ਼ਾ ਅੜਦਾ ਆ ਰਹੀ ਹੈ ਵੀਡੀਓ। ਆ ਹੁਣ ਮੈਂ ਲਾ ਰਿਹਾ, ਇੱਕ ਮਿੰਟ ਲਾਇਓ, ਲੱਗੂਗਾ ਵੀਰੇ ਲੱਗੂਗਾ। ਚਲੋ ਹੁਣ ਲਾ ਕੇ ਦੇਖੋ, ਲੱਗੂ। ਦੇਖੋ ਹਾਂ ਆ ਤਾਂ ਗਿਆ ਅੱਗੇ। ਕੀ ਸੀਗਾ? ਕੁੰਡਾ ਬਾਹਰੋਂ ਲੱਗਿਆ ਹੋਇਆ ਏ। ਹੋਰ ਖਿੱਚੋ ਵੀਰੇ, ਫਿਰ ਉਹ ਗੈਪ ਉਹ ਦੇਖੋ ਲੱਗ ਗਈ। ਆ ਦੇਖੋ ਇਹ ਇੱਧਰ ਨਹੀਂ, ਖਿੱਚੋ ਇਹਨੂੰ, ਖਿੱਚੋ। ਇੱਥੇ ਲੱਗੂਗਾ ਇਹ, ਜ਼ੋਰ ਲਾਉਣਾ ਪੈਣਾ ਥੋੜਾ ਜਿਹਾ। ਆ ਲਓ ਲਾਇਓ। ਉੱਤੇ ਕਿਹੜਾ ਤੂੰ ਹੈਗਾ ਬੰਦ ਨਹੀਂ ਹੋਇਆ, ਵੀਡੀਓ ਚੱਲਦੀ ਹੈ। ਥੋੜੀ ਸੰਗਤ ਨੂੰ ਵੀ ਸ਼ਾਇਦ ਵੀਡੀਓ ਪਰ ਸਾਡਾ ਫਰਜ਼ ਆ, ਸੀ ਅੰਕਲ ਤੇ ਉਹਨਾਂ ਦੀ ਬੇਟੀ ਅਮਨਦੀਪ ਕੌਰ ਨੂੰ ਤੇ ਜਤਿੰਦਰ ਸਿੰਘ ਬੈਦਵਾਨ ਜੀ ਨੂੰ ਲੈ ਕੇ ਚੱਲੇ ਨਾਲ। ਤਾਂ ਉਹਨਾਂ ਦੇ ਘਰ ਦੀ ਜ਼ਿੰਮੇਵਾਰੀ ਰਿਸਪੌਂਸਿਬਿਲਟੀ ਸਾਡੀ ਆ, ਤੇ ਅਸੀਂ ਇਸ ਘਰ ਨੂੰ ਪੂਰਾ ਪ੍ਰੋਪਰ ਲੌਕ ਕਰਕੇ ਜ਼ਿੰਮੇਵਾਰੀ ਦੇ ਨਾਲ ਪ੍ਰਸ਼ਾਸਨ ਦੇ ਸਾਹਮਣੇ ਲੈ ਕੇ ਜਾ ਰਹੇ ਹਾਂ ਅੰਕਲ ਹੁਣਾਂ ਨੂੰ। ਤੇ ਸਾਡੀ ਕੋਸ਼ਿਸ਼ ਰਹੂਗੀ ਵੀ ਜੇ ਇਹਨਾਂ ਦਾ ਕੋਈ ਰਿਸ਼ਤੇਦਾਰ ਸਾਨੂੰ ਮਿਲ ਜਾਂਦਾ ਤਾਂ ਅਸੀਂ ਉਹਨਾਂ ਨਾਲ ਗੱਲ ਕਰਕੇ ਇਹਨਾਂ ਨੂੰ ਦੁਬਾਰਾ ਤੋਂ ਇਸ ਘਰ ਦੇ ਵਿੱਚ ਇੱਕ ਨਵਾਂ ਜਿੰਦਾ ਹੋਰ ਲਈ ਫਿਰਦਾ ਸੀ ਬਾਈ, ਉਹ ਦੇ ਬਾਈ ਆ ਦੇ। ਇਹ ਲੌਕ ਲੱਗ ਗਿਆ ਜੀ, ਤੇ ਚਾਬੀ ਅਸੀਂ ਪ੍ਰਸ਼ਾਸਨ ਦੇ ਹਵਾਲੇ ਕਰਾਂਗੇ। ਇਹ ਨਹੀਂ ਲੱਗ ਰਿਹਾ। ਇੱਥੋਂ ਵੀਰੇ ਅੰਦਰੋਂ ਲੌਕ ਲਾ ਕੇ ਬਾਹਰ ਆ ਜਾਓ ਵੀਰ ਜੀ, ਆਪਾਂ ਦਰਵਾਜ਼ਾ ਉਧਰ ਦੀ ਟੱਪ ਕੇ ਆ ਜਾਓ, ਹਨਾ। ਆ ਅੰਦਰੋਂ ਕੁੰਡਾ ਲਾ ਦਿਓ ਫਿਰ। ਆ ਜਾਓ। ਇਹਨਾਂ ਨੇ ਪ੍ਰਭ ਆਸਰੇ ਨੂੰ ਲਿਖਾਈ ਹੋਈ ਹੈ, ਕੋਠੀ ਲਿਖਾਈ ਹੋਈ ਹੈ। ਚਲੋ ਉਹਨਾਂ ਦੀ ਰਿਸਪੌਂਸਿਬਿਲਟੀ ਆ, ਆਪਾਂ ਪ੍ਰਭ ਆਸਰਾ ਨੂੰ ਵੀ ਇੱਕ ਵਾਰੀ ਉਹਨਾਂ ਦੇ ਵੀਰੇ ਉਹਨਾਂ ਨੂੰ ਜਿਹੜੇ ਇੱਥੋਂ ਦੇ ਹੈਗੇ ਨੇ ਕਾਉਂਸਲਰ ਬਾਈ ਜੀ ਉਹਨੇ ਇਹ ਨਾਪੀ ਰਹਿੰਦੇ ਨੇ ਇੱਧਰ। ਬਾਈ ਸਤਿ ਸ਼੍ਰੀ ਅਕਾਲ ਜੀ। ਜੀ ਬਾਈ ਜੀ
ਬੱਚਿਆਂ ਨਾਲ ਰਹਿ ਕੇ ਨਾ ਇਹਨਾਂ ਦਾ ਵੀ ਦਿਮਾਗ ਆ ਉਦਾਂ ਦਾ ਹੀ ਹੋ ਗਏ, ਮੈਂਟਲੀ ਹੋ ਗਏ। ਹਾਂ ਨਹੀਂ ਚਲੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੀ ਮਦਦ ਕਰਨ ਦੀ। ਉਸ ਤੋਂ ਬਾਅਦ ਤੇ ਚਾਬੀ ਜਿਹੜੀ ਘਰ ਦੀ ਹੈ ਜੀ, ਇਹ ਕਿਹਨੂੰ ਦਈਏ ਜੀ? ਇਹਨਾਂ ਦਾ ਕੋਈ ਫੈਮਿਲੀ ਮੈਂਬਰ ਨਾਲ ਗੱਲ ਹੋਈ ਆ? ਦੇਖੋ ਅਮਿਤ ਵੀਰੇ, ਜੇ ਤੁਸੀਂ ਥੋੜੀ ਰਿਸਪੌਂਸਿਬਿਲਟੀ ਰੱਖ ਲਵੋ, ਇਹ ਅਮਿਤ ਵੀਰ ਆ ਤੁਹਾਡੇ ਸਾਹਮਣੇ ਦੇ ਰਹੇ, ਇਹਦਾ ਸਾਹਮਣੇ ਘਰ ਆ ਜੀ ਵੀਰ ਦਾ, ਤੇ ਇਹ ਵੀ ਵੀਰੇ ਜ਼ਿੰਮੇਵਾਰੀ ਹੈ ਤੇਰੀ। ਦੇਖੋ ਕੱਲ ਨੂੰ ਕੋਈ ਬੰਦਾ ਸੋਚੇ ਵੀ ਖਨੀ ਘਰ ਦੀ ਚਾਬੀ ਇਹਨਾਂ ਨੂੰ ਦਿੱਤੀ, ਇਹਨਾਂ ਨੇ ਘਰ ਦੀ ਚਾਬੀ ਤੋਂ ਕੁਝ ਨਹੀਂ ਲੈਣਾ। ਅਸੀਂ ਜ਼ਿੰਮੇਵਾਰੀ ਹੈ ਸਾਡੀ ਇਸ ਗੱਲ ਦੀ ਵੀ ਇਹ ਘਰ, ਜਦੋਂ ਇਹਨਾਂ ਦਾ ਕੋਈ ਰਿਸ਼ਤੇਦਾਰ ਸਾਡੀ ਵੀਡੀਓ 'ਤੇ ਸਾਨੂੰ ਨੰਬਰ ਨਹੀਂ ਮਿਲਿਆ, ਅਸੀਂ ਅੰਕਲ ਨੂੰ ਬਹੁਤ ਕਿਹਾ ਵੀ ਸਾਨੂੰ ਕੋਈ ਨੰਬਰ ਦੇ ਦਿਓ ਆਪਣੇ ਕਿਸੇ ਰਿਸ਼ਤੇਦਾਰ ਦਾ, ਤਾਂ ਅਸੀਂ ਉਹਨਾਂ ਨੂੰ ਇਹ ਚਾਬੀ ਉਹਨਾਂ ਦੇ ਸਪੁਰਦ ਕਰ ਸਕਦੇ ਹਾਂ। ਜਾਂ ਤੁਸੀਂ ਦੱਸੋ ਜੇ ਪ੍ਰਸ਼ਾਸਨ ਨੇ ਰੱਖਣੇ ਆ ਤੁਸੀਂ ਰੱਖ ਲਓ। ਭਾਜੀ ਮੌਲੀ ਬੈਦਵਾਨ ਦੇ ਹੈ ਇਹਨਾਂ ਦੇ ਰਿਸ਼ਤੇਦਾਰ, ਜਦੋਂ ਬੱਚਾ ਪਤਾ ਕੁਝ ਕੋਠੀ ਨੰਬਰ ਵਗੈਰਾ ਕੁਝ? ਉਹ ਤਾਂ ਜਦੋਂ ਬੱਚਾ ਇਹਨਾਂ ਦਾ ਖਤਮ ਹੋਇਆ ਨਾ, ਚਾਬੀ ਥਾਣੇ 'ਚ ਦਿਓ ਜਾਂ ਉੱਧਰ ਥਾਣੇ 'ਚ ਦੇ ਦਿਓ ਜੀ। ਇਹਨਾਂ ਕੋਲ ਚਾਬੀ, ਤੁਹਾਡੇ ਕੋਲ ਚਾਬੀ, ਇਹਨਾਂ ਕੋਲ ਚਾਬੀ ਆ। ਤੁਸੀਂ ਫੈਮਿਲੀ ਮੈਂਬਰ ਕੋਈ ਇੱਥੇ ਆਉਂਦਾ ਤਾਂ ਸਾਡੇ ਫਿਰ ਤੁਸੀਂ ਇਹ ਨੋਟ ਕਰ ਲਓ, ਲਿਖ ਲਓ ਆਪਣੇ ਕਾਗਜ਼ਾਂ 'ਚ ਵੀ ਅਸੀਂ ਚਾਬੀ ਅਮਿਤ ਨੂੰ ਦੇ ਰਹੇ ਹਾਂ, ਹੈਨਾ, ਰਿਸਪੌਂਸਿਬਿਲਟੀ ਅਮਿਤ ਦੀ ਆ। ਤੇ ਇਸ ਤਰ੍ਹਾਂ ਨਾ ਇਹਦੀ ਜੇ ਪਰ ਤੁਸੀਂ ਇੱਕ ਬੇਨਤੀ ਆ, ਪ੍ਰਭ ਆਸਰਾ ਨੂੰ, ਅੱਛਾ ਜੀ, ਫਿਰ ਤੁਸੀਂ ਪ੍ਰਭ ਆਸਰਾ ਜੇ ਚਾਬੀ ਪਹੁੰਚਦੀ ਕਰ ਦਿਓ ਪਲੀਜ਼। ਫਿਰ ਠੀਕ ਹੈ, ਬਹੁਤ ਧੰਨਵਾਦ ਹੋ ਤੁਹਾਡਾ। ਕਰ ਦੋਗੇ ਪਹੁੰਚਦੀ? ਇਹਨਾਂ ਨੂੰ ਦਿਓ ਜੀ, ਫਿਰ ਤੁਹਾਡੇ ਸਾਹਮਣੇ ਅਸੀਂ ਇਹਨਾਂ ਨੂੰ ਦੇ ਰਹੇ ਹਾਂ। ਇਹ ਪ੍ਰਭ ਆਸਰਾ ਚਾਬੀ ਪਹੁੰਚਦੀ ਕਰ ਦੇਣਗੇ ਹੁਣੇ ਪਲੀਜ਼, ਸਾਡੀ ਬੇਨਤੀ ਆ, ਸਾਡੀ ਇੰਨੀ ਕੁ ਹੈਲਪ ਕਰ ਦਿਓ। ਸ਼ਮਸ਼ੇਰ ਸਿੰਘ ਇਹਨਾਂ ਦੇ ਮੁੰਡੇ ਦਾ ਵੀ ਸੰਸਕਾਰ ਕਰਕੇ ਗਏ ਸੀ ਤੇ ਬੇਟੀ ਇਹਨਾਂ ਦੀ ਵਾਈਫ ਦੀ ਡੈਥ ਹੋਈ ਸੀ, ਦੋਨਾਂ ਵਾਰ ਹੋਈ ਹੈ। ਰਹੇ ਨੇ ਇਹ। ਨਹੀਂ ਤੁਹਾਡਾ ਕੀ ਸ਼ੁਭ ਨਾਮ ਹੈ? ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਅਸੀਂ ਲੁਧਿਆਣੇ ਤੋਂ ਆ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਅਸੀਂ ਤੁਹਾਨੂੰ ਆਪਣਾ ਕਾਰਡ ਦੇ ਦਿੰਦੇ ਹਾਂ। ਸ਼ਮਸ਼ੇਰ ਸਿੰਘ ਜੀ ਵੀ ਜਾਣਦੇ ਨੇ ਸਾਨੂੰ, ਅਸੀਂ ਉਹਨਾਂ ਨਾਲ ਵੀ ਫੋਨ ਤੇ ਵੀ ਗੱਲ ਕਰ ਲਾਂਗੇ। ਹਾਂਜੀ, ਤੇ ਆਪਾਂ ਕਰ ਲਓ, ਉਹਨਾਂ ਨੂੰ ਦੱਸ ਦਿਓ ਵੀ ਹਰਜਿੰਦਰ ਸਿੰਘ ਨੂੰ ਚਾਬੀ ਫੜਾਈ ਹੈ, ਤੁਹਾਨੂੰ ਫੜਾ ਜਾਂਦਾ। ਓਕੇ ਮੈਂ ਕਰ ਲੈਣਾ, ਹੁਣੇ ਗੱਲ ਕਰ ਲੈਣਾ, ਹੁਣੇ ਕਰ ਲੈਣਾ ਗੱਲ। ਆ ਸਾਡਾ ਕਾਰਡ ਆ ਜੀ, ਇਹ ਤੁਸੀਂ ਵੀ ਸਰ ਰੱਖੋ। ਕੋਈ ਇਹਨਾਂ ਦਾ ਰਿਸ਼ਤੇਦਾਰ ਆ ਜਾਂਦਾ ਹਨਾ, ਕੋਈ ਨੇਬਰ ਹੋ ਤੁਸੀਂ ਵੀਰੇ, ਜੇ ਕੋਈ ਇਹਨਾਂ ਦਾ ਰਿਸ਼ਤੇਦਾਰ ਆ ਜਾਂਦਾ ਤੁਸੀਂ ਉਹਨਾਂ ਨੂੰ ਜ਼ਰੂਰ ਦੇ ਦਿਓ ਹਨਾ। ਫੇਸਬੁੱਕ ਤੇ ਬਹੁਤ ਵੀਡੀਓ ਤੁਸੀਂ ਸੇਵਾ ਕੋਸ਼ਿਸ਼ ਕਰਦੇ ਹਾਂ ਜੀ ਅਸੀਂ ਵੀ ਅਸੀਂ ਕੁਝ ਚੰਗਾ ਕਰ ਸਕੀਏ। ਹੁਣ ਜੇ ਦੇਖਿਆ ਜਾਵੇ ਤਾਂ ਇਸ ਘਰ ਦੀ ਮਦਦ ਨਹੀਂ ਹੋ ਸਕਦੀ ਸੀ, ਕੋਈ ਰਿਸਕ ਨਹੀਂ ਸੀ ਲੈਂਦਾ, ਕਿਉਂਕਿ ਅੰਕਲ ਆਖੇ ਨਹੀਂ ਲੱਗਦੇ ਸੀ। ਸਾਡਾ ਘਰ ਹੈ, ਹਾਂਜੀ, ਅਸੀਂ ਇਹਨਾਂ ਨੂੰ ਫੜਦੇ ਨਾ, ਮੇਰੇ ਨਾਲ ਗੱਲ ਨਹੀਂ ਗਵਾਂਢੀ ਕੀ ਕਰੂਗਾ? ਮੈਂ ਉਹੀ ਕਹਿਣਾ, ਕਈ ਕਰੂ ਘਰੇ ਤਾਂ ਲਿਜਾ ਨਹੀਂ ਸਕਦਾ, ਉਹਦੀ ਕਿੱਥੇ ਰੱਖੂਗਾ ਉਹਨੂੰ? ਇਸ ਕਰਕੇ ਦੀ ਵੀ ਗੱਲ ਕੀਤੀ, ਨਹੀਂ ਆਖੇ ਲੱਗਦੇ ਹੋ ਗਏ। ਹੁਣ ਸਾਡੇ ਵੀ ਨਹੀਂ ਸੀ ਆਖੇ ਲੱਗਦੇ, ਅਸੀਂ ਵੀ ਬੜੀ ਮੁਸ਼ਕਿਲ ਨਾਲ ਲੈ ਕੇ ਚੱਲੇ ਆ। ਉਹ ਵੀ ਜ਼ਿਆਦਾ ਤੁਸੀਂ ਆ ਗਏ ਨਾ ਤਾਂ ਕਰਕੇ। ਬਿਲਕੁਲ, ਕੋਸ਼ਿਸ਼ ਸਾਡੀ ਮਨਸ਼ਾ ਜਿਹੜੀ ਸਾਡੀ ਉਹ ਇੱਕੋ ਹੀ ਆ ਵੀ ਅਸੀਂ ਉਹਨਾਂ ਦੀ ਜ਼ਿੰਦਗੀ 'ਚ ਕੁਝ ਚੰਗਾ ਕਰ ਸਕੀਏ। ਸਾਨੂੰ ਆਸ-ਪਾਸ ਦੇ ਇੱਕ ਵੀ ਮੈਂਬਰ ਨੇ ਆ ਕੇ ਕਿਸੇ ਨੇ ਇਹ ਨਹੀਂ ਕਿਹਾ ਵੀ ਤੁਸੀਂ ਗਲਤ ਕਰ ਰਹੇ ਹੋ। ਤੁਸੀਂ ਸਾਰੇ ਐਗਰੀ ਹੋ ਜੀ, ਅਸੀਂ ਅੰਕਲ ਜੀ ਨੂੰ ਲੈ ਕੇ ਚੱਲੇ। ਪ੍ਰਸ਼ਾਸਨ ਵੀ, ਆਂਢ ਗੁਆਂਢ ਦੇ ਲੋਕ ਵੀ, ਸਾਰੇ ਸੁਸਾਇਟੀ ਦੇ ਲੋਕ, ਮੁਹੱਲੇ ਦੇ ਲੋਕ ਇਹੀ ਗੱਲ ਕਹਿੰਦੇ ਆ ਵੀ ਇਹਨਾਂ ਨੂੰ ਹੈਲਪ ਦੀ ਲੋੜ ਆ। ਅੰਕਲ ਤੋਂ ਤੁਰ ਨਹੀਂ ਹੁੰਦਾ ਸੀ, ਡਿੱਗ ਪੈਂਦੇ ਸੀ, ਦਿਖਾਈ ਨਹੀਂ ਦਿੰਦਾ ਸੀ ਪ੍ਰੋਪਰ। ਹੈਲਪ ਲਈ ਕੋਈ ਰਿਸ਼ਤੇਦਾਰ ਅੱਗੇ ਨਹੀਂ ਸੀ ਆ ਰਿਹਾ, ਇਹਨਾਂ ਦੇ ਭੈਣ ਭਰਾ, ਕੋਈ ਚਾਚਾ ਤਾਇਆ, ਕੁਝ ਵੀ ਨਹੀਂ ਅੱਗੇ ਆ ਰਿਹਾ ਕੋਈ ਵੀ। ਤੇ ਅਸੀਂ ਜੀ ਇਹ ਬੋਲ ਦੋ ਵੀ ਪ੍ਰਭ ਆਸਰਾ ਨੂੰ। ਹਾਂਜੀ ਇਹ ਕਹਿ ਦਿੰਦੇ ਕਿ ਬੋਲਤਾ ਜੀ ਅਸੀਂ। ਉਹਦਾ ਨਾਮ ਵੀਰੇ ਦਾ ਹਰਮਨ ਦੇ ਕਿੱਥੇ ਰਿਸ਼ਤੇਦਾਰ ਜਿਹੜੇ? ਹਾਂਜੀ ਵੀਰੇ ਆ ਜੀ। ਅੱਜ ਵੀ ਤੇ ਕਿੰਨੀ ਤਰੀਕ ਆ? 12/11/21 ਆ ਵੀਰ ਜੀ, ਤੁਸੀਂ ਆਇਓ ਮਾੜਾ ਜਿਹਾ ਲਿਖਿਓ 2 ਲਾਈਨਾਂ। ਤੁਹਾਡੀ ਰਾਈਟਿੰਗ ਵਧੀਆ, ਮੇਰੀ ਰਾਈਟਿੰਗ ਇਦਾਂ ਦੀ ਹੈ। ਬਸ ਸਾਡਾ ਪਰਫਾਰਮਾ ਬਣਿਆ ਹੋਇਆ ਇੱਥੇ। ਆਪਾਂ ਇਹ ਲਿਖਣਾ ਵੀ ਅੱਜ ਮਿਤੀ 11/12/21 ਨੂੰ 12/11/21 ਨੂੰ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਪਰਿਵਾਰ ਦੀ ਟੀਮ। ਐਡਰੈਸ ਇੱਥੋਂ ਦਾ ਹੈ ਨਾ, ਸਨੀ ਐਨਕਲੇਵ। ਹਾਂਜੀ, ਸੈਕਟਰ 125, ਮਕਾਨ ਨੰਬਰ 8112, ਸੈਕਟਰ 125, ਸਨੀ ਐਨਕਲੇਵ, ਮੋਹਾਲੀ। ਚਲੋ ਮੋਹਾਲੀ ਤਾਂ ਆਪੇ ਆ ਗਿਆ ਨਾ। ਤੇ ਸਾਡੀ ਟੀਮ ਨੂੰ ਹਰਮਨ ਸਿੰਘ, ਸਨ ਆਫ ਕੀ ਹੈ ਵੀਰੇ? ਹਰਮਨ ਸਿੰਘ। ਤੁਹਾਡੇ ਪਿਤਾ ਜੀ ਦਾ ਨਾਮ? ਹਰਮਨ ਨੂੰ ਫੋਨ ਲਾ, ਕੁਝ ਨਹੀਂ ਪਤਾ ਨੰਬਰ। ਚਲੋ ਛੱਡ ਲਓ। ਇਸ ਤੋਂ ਬਾਅਦ ਜਾਣਕਾਰੀ ਦੇਣ ਤੇ ਸਾਨੂੰ ਪਤਾ ਲੱਗਦਾ ਹੈ ਕਿ ਇੱਥੇ ਇੱਕ ਪਰਿਵਾਰ ਬਾਪੂ ਜਤਿੰਦਰ ਸਿੰਘ, ਬਜ਼ੁਰਗ ਜਾਂ ਬਾਪੂ ਜਤਿੰਦਰ ਸਿੰਘ ਜੀ, ਜਤਿੰਦਰ ਸਿੰਘ ਜੀ ਬੈਦਵਾਨ, ਸਨ ਆਫ ਚੰਨਨ ਸਿੰਘ ਬੈਦਵਾਨ। ਹੈਲੋ, ਹਾਂਜੀ ਵੀਰ ਜੀ। ਹਾਂਜੀ, ਹਰਮਨ ਤੇ ਉਹਨਾਂ ਦੀ ਬੇਟੀ ਅਮਨਦੀਪ ਕੌਰ ਬੈਦਵਾਨ। ਹਾਂਜੀ ਵੀਰ ਜੀ, ਤੁਹਾਡੇ ਸਨ ਆਫ ਕੀ ਹੈ ਵੀਰੇ? ਹਰਮਨ? ਬਲਵਿੰਦਰ ਸਿੰਘ। ਕੀ ਨਾਮ ਹੈ ਲੜਕੀ ਦਾ? ਅਮਨਦੀਪ ਕੌਰ। 6459 ਚ ਰਹਿੰਦੇ ਹਨ ਉਹਨਾਂ ਦੀ ਬੇਟੀ। 1 ਮਿੰਟ ਹੋਲਡ ਕਰਿਓ। ਅਮਨਦੀਪ ਕੌਰ
ਦੋਨੋਂ ਮੈਂਟਲੀ ਅਪਸੈਟ ਦਿਮਾਗੀ ਤੌਰ ਤੇ ਠੀਕ ਨਹੀਂ ਹੈ। ਦਿਮਾਗੀ ਤੌਰ ਤੇ ਠੀਕ ਹੋਣ ਕਰਕੇ ਰੱਖ ਰਖਾਵ ਵਾਸਤੇ ਬਈ ਵੀ ਲੈ ਕੇ ਹੁਣ ਕਰਕੇ ਇੱਕ ਨਰਕ ਵਰਗਾ ਜੀਵਨ ਪਿਛਲੇ 5-6 ਸਾਲਾਂ ਤੋਂ ਬਤੀਤ ਕਰ ਰਹੇ, ਪਿਛਲੇ 5 ਸਾਲਾਂ ਤੋਂ ਬਤੀਤ ਕਰ ਮੈਂ ਤਾਂ ਕਿਹਾ ਵੀ ਸਾਫ ਸਫਾਈ ਮੈਂ ਕਰਾ ਦਿੰਦਾ ਵੀ ਤੁਸੀਂ ਕੱਪੜੇ ਕੁਪੜੇ ਲਿਆਓ ਬਾਪੂ ਜੀ ਦੇ ਦਿਓ ਸਾਰੇ ਵੀ ਮੈਂ ਧਵਾ ਦਿੰਦਾ ਉਹਨੂੰ। ਤੇ ਕਹਿੰਦੇ ਉਹ ਉਦਣ ਤੋਂ ਬਾਅਦ ਮੈਨੂੰ ਬੁਲਾਇਆ ਵੀ ਨਹੀਂ, ਮਤਲਬ ਫੈਂਸ ਬਤੀਤ ਕਰ ਰਹੇ ਹਨ, ਕਰ ਰਹੇ ਸੀ। ਕਹਿੰਦੇ ਮੈਂ ਆਪਣਾ ਕਰਾ ਰਿਹਾ ਸੀ। ਮੈਂ ਕਿਹਾ ਯਾਰ ਬਸ ਓਕੇ ਜੀ। ਫਿਰ ਇਸ ਤੋਂ ਅੱਗੇ ਬਾਪੂ ਜੀ ਦਾ ਨਾਂ ਆਉਣਾ ਜੀ ਇੱਥੇ, ਜਤਿੰਦਰ ਸਿੰਘ ਵੈਦਵਾਨ ਅਤੇ ਅਮਨਦੀਪ ਕੌਰ ਵੈਦਵਾਨ। ਬਸ ਜੀ ਦੀ ਚੰਗੀ ਜ਼ਿੰਦਗੀ ਅਤੇ ਸੇਵਾ ਸੰਭਾਲ ਲਈ ਸਾਡੀ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਪਰਿਵਾਰ ਦੀ ਟੀਮ ਇਹਨਾਂ ਨੂੰ ਮੌਕੇ ਤੇ ਮੌਜੂਦ ਪੰਚ, ਸਰਪੰਚ, ਮੋਹਤਵਾਰ ਅਤੇ ਪਰਿਵਾਰਕ ਮੈਂਬਰਾਂ ਦੀ ਸਹਿਮਤੀ ਨਾਲ ਆਪਣੀ ਸੰਸਥਾ ਪਿੰਡ ਹਸਨਪੁਰ ਲੁਧਿਆਣਾ ਵਿਖੇ ਲੈ ਕੇ ਜਾ ਰਹੀ ਹੈ। ਸਪੈਸ਼ਲ ਨੋਟ ਆ ਜੀ, ਸਾਡੀ ਟੀਮ ਇਹਨਾਂ ਦੀ ਚੱਲ ਅਤੇ ਅਚਲ ਜਾਇਦਾਦ ਦਾ ਕਦੇ ਵੀ ਕੋਈ ਆਪਣਾ ਹੱਕ ਨਹੀਂ ਜਤਾਏਗੀ। ਸਾਡੀ ਟੀਮ ਇਹਨਾਂ ਨੂੰ ਸਿਰਫ ਸੇਵਾ ਸੰਭਾਲ ਲਈ ਲੈ ਕੇ ਜਾ ਰਹੀ ਹੈ। ਇਹ ਵੀਰ ਜੀ ਇੱਥੇ ਤੁਸੀਂ ਸਾਰੇ ਸਾਈਨ ਕਰਕੇ ਆਪਣੇ ਨੰਬਰ ਪਾ ਦਿਓ ਜੀ ਨਾਲ, ਹੈ ਨਾ, ਜਿਹੜੇ ਲੋਕਲ ਆਸ-ਪਾਸ ਦੇ ਘਰਾਂ ਵਾਲੇ ਸਾਰੇ ਵੀਰ ਨੇ। ਹਾਂਜੀ ਹਾਂ ਆਪਣੇ ਹਰਮਨ ਵੀਰ, ਠੀਕ ਹੈ ਵੀਰ ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਦੱਸਿਆ, ਵੀਡੀਓ ਬਣਾ ਕੇ ਭੇਜੀ, ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਨਹੀਂ ਰੱਬ ਤਾਂ ਰੱਬ ਹੀ ਹੈ ਭਰਾਵਾ। ਠੀਕ ਹੈ ਵੀਰੇ, ਮਿਲਦੇ ਹਾਂ ਆਪਾਂ। ਹਾਂਜੀ ਤੁਸੀਂ ਐਂਟਰੀ ਪਵਾ ਜਾਓ ਆ ਕੇ, ਹੈ ਨਾ। ਓਕੇ ਵੀਰੇ, ਧੰਨਵਾਦ ਜੀ, ਧੰਨਵਾਦ। ਤੇ ਅਸੀਂ ਹਾਂ ਵੀਰੇ ਗੱਲ ਸਪੈਸ਼ਲੀ ਧੰਨਵਾਦ ਕਰਦੇ ਆ ਹਰਮਨ ਵੀਰ ਦਾ, ਜਿਹਨੇ ਹਰਮਨ ਸਿੰਘ ਨੇ ਸਾਨੂੰ ਦੱਸਿਆ। ਦੂਸਰਾ ਧੰਨਵਾਦ ਕਰਦੇ ਸਪੈਸ਼ਲ ਅਮਿਤ ਵੀਰ ਦਾ, ਬਿਲਕੁਲ ਸਾਹਮਣੇ ਘਰ ਆ ਵੀਰੇ ਦਾ। ਜਦੋਂ ਅਸੀਂ ਇੱਥੇ ਆ ਕੇ ਗੱਡੀ ਖੜਾਈ ਵੀਰਾ ਉਦੋਂ ਹੀ ਆ ਗਿਆ, ਸਾਨੂੰ ਕੌਫੀ ਵੀ ਪਿਲਾਈ ਸਾਨੂੰ ਇਹਨੇ ਸਾਰੀ ਸਵੇਰ ਦਾ। ਵੀਰਾ ਨਾਲ ਆ, ਘਰਾਂ ਦੇ ਵਿੱਚ ਅਸੀਂ ਆਸ-ਪਾਸ ਦੇ ਗਏ ਜੀ, ਕਿਉਂਕਿ ਵੀਰੇ ਨੂੰ ਸਾਰੇ ਜਾਣਦੇ ਸੀ। ਆਂਟੀ ਲੰਘੇ ਜਾਣੇ, ਇਹਨਾਂ ਨੂੰ ਰੋਕ ਲਿਆ, ਜਿਹੜੇ ਬਾਈ ਜੀ ਹੁਣੀ ਸਾਰੇ ਇੱਥੋਂ ਦੇਖ ਕੇ ਫਿਰ ਸਾਡੇ ਕੋਲ ਰੁਕਦੇ ਗਏ ਹਰ ਬੰਦਾ, ਹੈ ਨਾ। ਤੇ ਹਰ ਇੱਕ ਬੰਦੇ ਨੇ ਆ ਕੇ ਇੱਕੋ ਹੀ ਗੱਲ ਕਹੀ ਵੀ ਵਾਕਈ ਇਹ ਪਰਿਵਾਰ ਦੀ ਅਸੀਂ ਹੈਲਪ ਕਰਨਾ ਚਾਹੁੰਦੇ ਹਾਂ, ਪਰ ਅਸੀਂ ਚਾਹ ਕੇ ਵੀ ਕਰ ਨਹੀਂ ਪਾ ਰਹੇ, ਕਿਉਂਕਿ ਅੰਕਲ ਕਿਸੇ ਤੋਂ ਹੈਲਪ ਲੈਂਦੇ ਨਹੀਂ। ਪੈਸਾ ਉਹਨਾਂ ਕੋਲ ਹੈਗਾ, ਚੀਜ਼ ਉਹ ਪੈਸਾ ਦੇ ਕੇ ਲੈ ਆਉਂਦੇ ਨੇ, ਆਪਣੀ ਜ਼ਿੰਦਗੀ ਜਿਉਈ ਜਾਂਦੇ ਨੇ, ਪਰ ਨਰਕ ਵਰਗੇ ਹਾਲਾਤ ਨੇ, ਡਿੱਗ ਪੈਂਦੇ ਨੇ, ਸੜਕ ਤੇ ਤੁਰ ਜਾਂਦੇ, ਦਿਖਦਾ ਨਹੀਂ ਪੂਰਾ। ਘਰ ਦੇ ਵਿੱਚ ਬਹੁਤ ਢੇਰ ਲੱਗੇ ਪਏ ਨੇ। ਇਹਨਾਂ ਦੀ ਬੇਟੀ ਹੈ ਜਿਹੜੀ, ਉਹ ਮੈਂਟਲੀ ਇੰਨੇ ਸਿੱਕ ਆ, ਕਈ ਵਾਰੀ ਕੱਪੜੇ ਤੱਕ ਉਤਾਰ ਦਿੰਦੇ ਨੇ, ਤੇ ਕਈ ਵਾਰੀ ਉਹਨਾਂ ਨੂੰ ਇੰਨਾ ਵੀ ਨਹੀਂ ਪਤਾ ਹੈਗਾ ਵੀ ਉਹ ਆਪਣੇ ਬਾਪੂ ਨੂੰ ਹੀ ਬਹੁਤ ਮਾੜਾ ਚੰਗਾ ਕਹਿਣ ਲੱਗ ਜਾਂਦੇ ਨੇ। ਤੇ ਬਾਪੂ ਜੀ ਵਿਚਾਰੇ ਇੰਨੇ ਬਿਰਧ ਹੋ ਗਏ ਨੇ, ਆਪਣੀ ਇੱਕ ਖੁਰਦਾਰੀ ਹੈ ਜਿਹੜੀ ਉਹਨੂੰ ਲੈ ਕੇ ਜ਼ਿੰਦਗੀ ਬਤੀਤ ਕਰ ਰਹੇ, ਕਿਉਂਕਿ ਉਹਨਾਂ ਦੀ ਖੁਦਾਰੀ ਹੈ ਜਿਹੜੀ ਉਹ ਉਹਨਾਂ ਨੂੰ ਇਸ ਗੱਲ ਤੋਂ ਰੋਕ ਰਹੀ ਆ ਵੀ ਉਹ ਕਿਸੇ ਅੱਗੇ ਹੱਥ ਅੱਡਣ, ਕਿਸੇ ਰਿਸ਼ਤੇਦਾਰ ਦੀ ਮਿਹਨਤ ਕਰਨ। ਫੜੋ ਵੀਰੇ, ਲਿਖੋ, ਸਾਈਨ ਕਰੋ ਬਾਈ, ਤੁਸੀਂ ਵੀ ਕਰ ਦਿਓ, ਵੀ ਕਿਸੇ ਰਿਸ਼ਤੇਦਾਰ ਅੱਗੇ ਉਹ ਹੱਥ ਅੱਡਣ, ਕਿਸੇ ਆਪਣੇ ਭੈਣ ਭਰਾ ਨੂੰ ਕਹਿਣ ਵੀ ਸਾਨੂੰ ਰੱਖ ਲਓ, ਪਰ ਉਹ ਇਸ ਖੁਦਾਰੀ ਦੇ ਚੱਕਰ ਦੇ ਵਿੱਚ ਖੁਦ ਹੀ ਮੈਂਟਲੀ ਅਪਸੈਟ ਹੋ ਗਏ, ਕਿਉਂਕਿ ਉਹਨਾਂ ਦੀ ਅੱਖਾਂ ਦੇ ਸਾਹਮਣੇ ਉਹਨਾਂ ਦਾ ਜਵਾਨ ਪੁੱਤ ਚਲਿਆ ਗਿਆ, ਉਹਨਾਂ ਦੀ ਜੀਵਨ ਸਾਥਣ ਚਲੇ ਗਈ। ਅੱਜ ਉਹਨਾਂ ਦੀ ਧੀ ਆ ਜਿਹੜੀ ਉਹਦੇ ਨਾਲ ਰਹਿ ਕੇ ਇੱਕ ਨਰਕ ਵਰਗਾ ਜੀਵਨ ਬਤੀਤ ਕਰ ਰਹੇ ਬਜ਼ੁਰਗ ਬਾਪੂ। ਘਰ ਦੇ ਹਾਲਾਤ ਤੁਸੀਂ ਸਾਰਿਆਂ ਨੇ ਦੇਖਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ, ਚੰਡੀਗੜ੍ਹ ਦੇ ਬੁੱਕਲ ਦੇ ਵਿੱਚ ਏਰੀਆ ਪੈਂਦਾ, ਇੱਥੋਂ ਵਿਧਾਨ ਸਭਾ ਸਾਡੀ ਮਸਾਂ 10-20 ਕਿਲੋਮੀਟਰ ਦੂਰ ਹੋਊ। ਸਾਡੇ ਲੀਡਰ ਉੱਥੇ ਕਾਵਾਂ ਵਾਂਗੂ ਲੜੀ ਜਾਂਦੇ ਨੇ, ਪਰ ਥੱਲੇ ਪ੍ਰਜਾ ਇਸ ਹਾਲਾਤ ਦੇ ਵਿੱਚ ਆ, ਕੋਈ ਨਹੀਂ ਦੇਖਦਾ। ਚਾਹੇ ਪਾਰਟੀ ਏ ਆ, ਚਾਹੇ ਬੀ ਆ, ਚਾਹੇ ਸੀ ਆ, ਇਹ ਸਾਰੇ ਇੱਕੋ ਹੀ ਥੈਲੀ ਦੇ ਚੱਟੇ ਵੱਟੇ। ਸਾਡੀ ਆਮ ਲੋਕਾਂ ਦੀ ਜ਼ਿੰਦਗੀ ਦੇ ਨਾਲ ਉਹਨਾਂ ਦਾ ਕੋਈ ਸਰੋਕਾਰ ਨਹੀਂ। ਆਮ ਜ਼ਿੰਦਗੀ ਦੇ ਵਿੱਚ ਲੋਕ ਆ ਜਿਹੜੇ ਭੈਣੇ ਗਾਂਹ ਕਰ ਲਿਓ ਜਾਂ ਬੰਦ ਕਰ ਲਓ। ਅਸੀਂ ਇਲੈਕਸ਼ਨ ਪਿੱਛੇ ਵੋਟ ਮੰਗਣ ਆਏ, ਉਹਨਾਂ ਨੇ ਹਾਲਾਤ ਦੇਖੇ, ਕੋਈ ਕੁਝ ਕਰਦਾ ਤਾਂ ਹੈ ਨਹੀਂ, ਕਿਉਂਕਿ ਇੰਨੀ ਮਹਿੰਗੀ ਵੋਟ ਕੌਣ ਲੈਂਦਾ, ਕਿਉਂਕਿ ਉਹਨਾਂ ਨੂੰ ਇੰਨੀ ਮਹਿੰਗੀ ਵੋਟ ਨਹੀਂ ਚਾਹੀਦੀ ਜਿਹੜੀ ਮੈਂਟਲੀ ਅਪਸੈਟ ਹੋਵੇ, ਜਿਹਨੂੰ ਬਾਅਦ 'ਚ ਉਹਦੀ ਕੇਅਰ ਕਰਨੀ ਪਵੇ ਜਾਂ ਉਹਨੂੰ ਕੋਈ ਉਹਦੇ ਵਾਸਤੇ ਇੰਤਜ਼ਾਮ ਕਰਨਾ ਪਵੇ। ਉਹਨਾਂ ਨੇ ਦੇਖਿਆ ਵੀ ਇਹ ਉਹ ਗੱਲ ਆ ਕਿ ਕੱਲ ਅਸੀਂ ਸੇਠੀ ਢਾਬੇ ਵਾਲਾ ਵੀਰ, ਉਹਦੀ ਮੈਂ ਇੱਕ ਵੀਡੀਓ ਦੇਖੀ, ਉਹਨੇ ਹੱਥ ਦੇ ਵਿੱਚ ਇੱਕ ਮੇਖ ਫੜੀ ਹੋਈ ਸੀ, ਇੱਦਾਂ ਬਿੰਗੀ ਸੀ ਟੇਢੀ, ਤੇ ਥੋੜੀ ਫੜੀ ਹੋਈ ਸੀ। ਉਹ ਕਹਿੰਦਾ ਜਿਹੜੇ ਟੇਢੇ ਲੋਕ ਆ ਉਹ ਕਿਸੇ ਕੰਮ ਦੇ ਨਹੀਂ ਕਿਸੇ ਦੇ, ਉਹ ਲੋਕ ਉਹਨਾਂ ਤੋਂ ਪਾਸੇ ਦੀ ਹੋ ਕੇ ਲੰਘ ਦਿੰਦੇ ਆ, ਉਹਨਾਂ ਨੂੰ ਸੁੱਟ ਦਿੱਤਾ ਜਾਂਦਾ। ਤੇ ਜਿਹੜੇ ਸਿੱਧੇ ਲੋਕ ਆ, ਜਿਵੇਂ ਮੇਖ ਸਿੱਧੀ ਸੀ, ਉਹਨਾਂ ਨੇ ਰੱਖੀ, ਥੋੜੀ ਮਾਰੀ, ਤੇ ਉਹਨਾਂ ਨੂੰ ਲੋਕ ਠੋਕ ਦਿੰਦੇ ਆ। ਮਤਲਬ ਅੱਜ ਸਿੱਧੇ ਲੋਕਾਂ ਦਾ ਜ਼ਮਾਨਾ ਨਹੀਂ, ਉਹਨਾਂ ਨੂੰ ਲੋਕ ਲੁੱਟ ਪੁੱਟ ਕੇ ਖਾ ਜਾਂਦੇ ਆ। ਜਿਹੜੇ ਟੇਢੇ ਲੋਕ ਆ ਉਹਨਾਂ ਦੇ ਨੇੜੇ ਦੇ ਵੀ ਨਹੀਂ ਕੋਈ ਲੰਘਦਾ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਟੇਢਾ ਵਾ, ਇਹ ਸਾਡੀ ਪਹੁੰਚ ਤੋਂ ਬਾਹਰ ਆ। ਪਰ ਜਿਹੜੇ ਸਿੱਧੇ ਨੇ
ਉਹਨਾਂ ਤੋਂ ਰਿਸ਼ਤੇਦਾਰ ਵੀ, ਉਹਨਾਂ ਤੋਂ ਭੈਣ ਭਰਾ ਵੀ, ਕੋਈ ਸਿਰਫ ਇੱਕ ਆਪਣੀ ਪਰਸਨਲ ਕੁਛ ਉਹਨਾਂ ਦੀਆਂ ਜ਼ਰੂਰਤਾਂ ਤੋਂ ਬਿਨਾਂ ਹੋਰ ਕੁਝ ਨਹੀਂ ਚਾਹੀਦਾ। ਪ੍ਰਾਪਰਟੀਆਂ, ਪੈਸੇ ਦੀ ਲੋੜ ਆ ਸਾਨੂੰ, ਸ਼ੋਹਰਤ ਦੀ ਲੋੜ ਆ, ਪਰ ਸਾਨੂੰ ਰਿਸ਼ਤੇ ਨਾਤਿਆਂ ਦੀ ਕੋਈ ਜ਼ਰੂਰਤ ਨਹੀਂ ਅੱਜ ਦੇ ਸਮੇਂ ਦੇ ਵਿੱਚ। ਧੰਨਵਾਦ ਕਰਦੇ ਹਾਂ ਵੀਰ ਦਾ। ਵੀਰੇ ਮਨਦੀਪ ਅਦਰਾ ਨਾ, ਇਹ ਬਾਈ ਵਿਚਾਰਾ ਮਦਦ ਕਰਦਾ ਸੀ, ਇੱਥੋਂ ਪਾਣੀ ਵੀ ਇਹਦੇ ਟੈਂਕਰ 'ਚੋਂ ਲੈ ਕੇ ਜਾਂਦੇ ਸੀ, ਦੱਸਦੇ ਆ। ਬਿਜਲੀ ਦਾ ਬਿੱਲ ਵੀ ਇਹਨਾਂ ਦੇ ਨਾਲ ਹੀ ਅੰਕਲ ਜਾ ਕੇ ਭਰ ਕੇ ਆਉਂਦੇ ਆ। ਤੇ ਹਾਂਜੀ ਅੰਕਲ ਜੀ ਸਤਿ ਸ਼੍ਰੀ ਅਕਾਲ। ਤੁਸੀਂ ਵੀ ਇੱਥੇ ਨੇਬਰ ਹੀ ਹੋ ਜੀ? ਅੱਛਾ ਪਿੱਛੇ ਰਹਿੰਦੇ ਹੋ ਅੰਕਲ। ਤੁਸੀਂ ਵੀ ਦੇਖ ਰਹੇ ਹੋਵੋਗੇ ਇਹਨਾਂ ਨੂੰ ਹੈ ਨਾ? ਕਰ ਨਹੀਂ ਸਕਦੇ ਸੀ ਹੈ ਨਾ ਕੁਛ। ਅੰਕਲ ਇਹ ਤੁਹਾਡੇ ਆਉਣ ਤੋਂ ਪਹਿਲਾਂ ਦੀ ਕੋਠੀ ਲਈ ਹੋਈ ਜਾਂ ਤੁਸੀਂ ਬਾਅਦ 'ਚ ਆਏ ਹੋ ਉਹਨਾਂ ਤੋਂ, ਜਾਂ ਪਹਿਲਾਂ? ਤੁਸੀਂ ਬਾਅਦ 'ਚ ਆਏ ਹੋ। ਤੇ ਇਸੇ ਤਰ੍ਹਾਂ ਹੀ ਹਾਲਾਤ 'ਚ ਸੀ ਗੁਰਦੁਆਰਾ ਸਾਹਿਬ ਜਾਂ? 1 and half year ਤੋਂ ਦੇਖ ਰਹੇ ਇਵਨ ਸਮਰਸ 'ਚ ਵੀ ਇਹਨਾਂ ਨੇ ਗਰਮ ਕੱਪੜੇ ਪਾਏ ਹੋਣੇ। ਅੱਛਾ ਜੀ, ਗੱਲ ਵੀ ਕਰਦੇ ਜੈਕਟਾਂ ਜੁਕਟਾਂ ਉਦਾਂ ਹੀ ਹੈ ਨਾ? ਸਵੈਟਰ ਜਿਸ ਤਰ੍ਹਾਂ ਪਾ ਕੇ ਨਾ, ਲੇਕਿਨ ਪ੍ਰੋਪਰਲੀ ਜਾ ਰਹੇ ਹਨ। ਫਿਰ ਅਸੀਂ ਦੇਖ ਰਹੇ ਆ ਰਹੇ ਹਾਂ, ਦੇਖਿਆ ਮੈਂ ਉਹਨਾਂ ਨੇ ਬਹੁਤ ਵਾਰ, ਪਰ ਪਤਾ ਨਹੀਂ ਸਾਨੂੰ ਕਿ ਕੱਪੜੇ ਬਹੁਤ ਗੰਦੇ ਪਾਏ ਹੁੰਦੇ। ਹਾਂ ਉਹੀ ਮਤਲਬ ਗੰਦਾ ਜਿਹਾ ਮੈਲਾ ਜਿਹਾ ਕੋਟ, ਕਦੇ ਹਾਫ ਜੈਕਟ, ਜਿਸ ਤਰ੍ਹਾਂ ਗਰਮੀ ਸਮਰਸ 'ਚ ਵੀ ਪਾਈ ਹੁੰਦੀ। ਕੋਈ ਸੁਸਾਇਟੀ ਦੀ ਮੀਟਿੰਗ ਕਿਸੇ 'ਚ ਨਹੀਂ ਅਟੈਂਡ ਕਰਦੇ, ਕਿਸੇ ਜਾਂਦੇ ਨੇ? ਸਾਨੂੰ ਤਾਂ ਪਤਾ ਹੀ ਨਹੀਂ। ਬਿਲਕੁਲ ਮੇਰਾ ਬੈਕ ਸਾਈਡ ਕਰ ਰਿਹਾ ਥੋੜਾ। ਅੱਛਾ ਉਸ ਸਾਈਡ, ਉਹ ਕੋਠੀ ਦੇ ਬੈਕ ਸਾਈਡ। ਓਕੇ 2014-15 ਤੋਂ ਕੀ ਹੈਲਪ ਕਰਨੀ ਹੈ, ਕੋਈ ਦੱਸਣਾ ਸਾਨੂੰ, ਕੋਈ ਕੰਮ ਵਾਲੀ ਚੀਜ਼ ਦੀ? ਹਾਂਜੀ ਨਹੀਂ ਨਹੀਂ ਅੱਛਾ ਘਰ, ਹਾਂ ਘਰ ਇਹਨਾਂ ਦਾ ਜੇ ਕੋਈ ਰਿਸ਼ਤੇਦਾਰ ਸਾਹਮਣੇ ਆ ਜਾਵੇ ਨਾ ਜੀ, ਫਿਰ ਆਪਾਂ ਕਰ ਸਕਦੇ ਹਾਂ। ਜਾਂ ਜਿਵੇਂ ਦੱਸਦੇ ਨੇ ਪ੍ਰਭ ਆਸਰਾ ਆਪ ਕਰਾਓ ਜਾਊਗਾ, ਕਿਉਂਕਿ ਉਹ ਪ੍ਰਭ ਆਸਰਾ ਕਹਿੰਦੇ ਇਹਨਾਂ ਦੇ ਇਨਵੋਲਡ ਨੇ ਇਹਨਾਂ ਦੇ ਘਰ ਦੇ ਵਿੱਚ। ਬਾਕੀ ਦੇਖਦੇ ਹਾਂ ਅੱਗੋਂ ਕੀ ਹੁੰਦਾ ਆਂਟੀ। ਜੇ ਕੋਈ ਜ਼ਰੂਰਤ ਪਊਗੀ ਤੁਹਾਨੂੰ ਦੱਸਾਂਗੇ। ਤੁਸੀਂ ਉੱਤੇ ਪਲੀਜ਼ ਆਪਣਾ ਸਿਗਨੇਚਰ ਕਰ ਦਿਓ ਅੰਕਲ, ਆਪਣਾ ਨੰਬਰ ਪਾ ਦਿਓ। ਇਹ ਭਲੇ ਦੇ ਕੰਮ ਵਾਸਤੇ ਹੀ ਆ। ਹਾਂ ਮੈਂ ਕਰਦਾ ਜੀ, ਮੈਂ ਕਰਦਾ ਧੋ ਕੇ ਕਰਦਾ। ਕਿਸੇ ਦਾ ਨੰਬਰ ਨਹੀਂ ਮਿਲਿਆ। ਉਹਦੇ ਮੌਲੀ ਵੈਦਵਾਨ ਭਰਾ ਵੀ ਹੈਗੇ ਆ ਇਹਨਾਂ ਦੇ, ਲੇਕਿਨ ਉਹ ਟੱਚ ਆਫ ਨਹੀਂ ਹੈਗੇ ਇਹਨਾਂ ਦੇ। ਮੋਹਾਲੀ 'ਚ ਰਹਿੰਦੇ ਨੇ? ਕੀ ਕਹਿੰਦੇ ਤੁਸੀਂ? ਮੌਲੀ ਵੈਦਵਾਨ ਹੈ ਪਿੰਡ। ਹਾਂ ਵੈਦਵਾਨ ਪਿੰਡ ਹਾਂ। ਇਹਨਾਂ ਦੇ ਭਰਾ ਵੀ ਹੈਗੇ ਨੇ, ਸਿਸਟਰਸ ਵੀ ਹੈਗੀਆਂ, ਚੰਡੀਗੜ੍ਹ ਵੀ ਹੈਗੀ। ਨਹੀਂ ਇਹ ਤਾਂ ਕਹਿੰਦੇ ਮੇਰੇ ਬ੍ਰਦਰ ਤਾਂ ਰਹਿੰਦੇ ਨੇ, ਦੱਸਦੇ ਸੀਗੇ ਮੇਰਾ ਪਿੰਡ। ਕੋਈ ਹੋਰ ਦੱਸਦੇ ਆ ਕਿਤੋਂ ਦੂਰ ਦਾ? ਅੱਛਾ ਹੈ ਇੱਥੋਂ ਦੀ ਪੱਕਾ ਪਤਾ ਤੁਹਾਨੂੰ? ਵੈਦਵਾਨ ਪਿੰਡ ਦੇ ਆ? BSNL 'ਚ ਬਹੁਤ ਤਗੜੀ ਪੋਸਟ। ਹਾਂ ਉਹ ਤਾਂ ਦੱਸਦੇ ਅੰਕਲ, ਪਰ ਭਰਾ ਦਾ ਨੰਬਰ ਜਾਂ ਕੋਈ? ਅੱਛੇ ਕੁਆਲੀਫਾਈਡ ਬਾਈ ਜੀ ਉਹ ਨੇਪਾਲ ਦੇ ਵਿੱਚ ਉਹ ਪੜ੍ਹੇ ਹੋਏ ਨੇ। ਉਹਨਾਂ ਦੇ ਫਾਦਰ ਸਾਹਿਬ ਵੀ ਇੰਡੀਅਨ 에ਅਰਲਾਈਨ ਦੇ ਵਿੱਚ ਇੰਜੀਨੀਅਰ ਸੀਗੇ, ਉਹ ਦੱਸਦੇ ਆ। ਪਰ ਇੰਟਰੈਕਟ ਕਿਸੇ ਨਾਲ ਨਹੀਂ ਸੀ ਕਰਦੇ। ਹਾਂ ਮੈਂ ਤਾਂ ਉਦੋਂ ਜਦੋਂ ਇਹਨਾਂ ਦੇ ਬੇਟੇ ਦਾ ਸੰਸਕਾਰ ਹੋਇਆ ਨਾ, ਮੈਂ ਹੀ ਗਿਆ ਸੀ। ਤਾਂ ਕਿਤੇ ਅਖਬਾਰ ਪੜ੍ਹਦੇ ਕੋਈ ਬੋਲਣ ਆਏ ਹੋਏ ਸੀ ਸਾਰੇ। ਨਹੀਂ ਇੱਕ ਦੋ ਵਾਰ ਸੁਣਿਆ। ਤੁਹਾਡਾ ਘਰ ਕਿੱਥੇ ਅੰਕਲ? ਸਾਡਾ ਪਿੱਛੇ ਬੈਕ ਸਾਈਡ ਤੇ। ਤੁਹਾਡੇ ਨਾਲ ਕਦੇ ਯਾਨੀ ਕਿ ਨਹੀਂ ਉਦਾਂ ਨਹੀਂ ਕੋਈ ਸਾਂਝ ਨਹੀਂ ਸੀ ਲੋਕਾਂ ਨਾਲ ਆਸ-ਪਾਸ ਦੇ? ਕੋਈ ਵਿਆਹ ਸ਼ਾਦੀ, ਕੋਈ ਪ੍ਰੋਗਰਾਮ? ਕਿਸੇ ਨਾਲ ਚਾਹ ਵਾਲੇ ਕੋਲ ਬੈਠਦੇ ਹਾਂ ਉਹਨੂੰ ਅਸੀਂ ਮਿਲੇ ਆ, ਉਹਨਾਂ ਨੂੰ ਤਾਂ ਮਿਲੇ ਆ ਅਸੀਂ। ਟਿਫਿਨ ਸਰਵਿਸ ਆਉਂਦੀ ਹੁੰਦੀ ਸੀ, ਹੁਣ ਟਿਫਿਨ ਬਸ ਉੱਥੇ ਚਾਹ, ਹੁਣ ਵੀ ਚਾਹ ਲੈਣੀ ਚੱਲੇ ਸੀ ਜਦੋਂ ਸਾਨੂੰ ਮਿਲੇ। ਅਸੀਂ ਖੜੇ ਸੀ ਕਾਫੀ ਦੇਰ ਤੋਂ। ਲੈ ਆਉਂਦੇ ਹੁੰਦੇ। ਹਾਂਜੀ ਅਸੀਂ ਵੇਟ ਹੀ ਕਰਦੇ ਸੀ ਵੀ ਜਦੋਂ ਅੰਕਲ ਆਉਣਗੇ ਬਾਹਰ ਅਸੀਂ ਉਦੋਂ ਹੀ ਗੱਲ ਕਰਾਂਗੇ। ਤੇ ਅੱਛਾ ਆ ਜਾਓ, ਹਾਂਜੀ ਆ ਜਾਓ, ਉੱਥੇ ਕਰਦੇ ਆ ਜਾਓ। ਅੰਕਲ ਐਗਰੀ ਹੈ ਜੀ ਹੁਣ ਭੈਣ ਜਾਣ ਨੂੰ? ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਠੀਕ। ਪਾਪਾ ਦਾ ਮੈਂ ਕਹਿ ਦਿੱਤਾ ਕਿ ਬਿਲਕੁਲ ਨਾਮ ਪਾਪਾ ਨੂੰ ਬਿਲਕੁਲ ਆਪਣੇ ਪਾਪਾ ਸਮਝ ਕੇ ਬਿਲਕੁਲ ਬਿਲਕੁਲ ਧਿਆਨ ਰੱਖਣਾ। ਪਾਪਾ ਨੇ ਸਾਡੇ ਨਾਲ ਗੱਲ ਕਰਨੀ ਹੋਵੇ ਸਾਨੂੰ ਫੋਨ ਕਰ ਸਕਦੇ ਆ। ਬਿਲਕੁਲ ਤੁਹਾਡਾ ਨੰਬਰ ਅਸੀਂ ਲੈ ਕੇ ਜਾਵਾਂਗੇ ਭੈਣੇ। ਦੇ ਦਿੱਤਾ ਨੰਬਰ ਅਸੀਂ ਇਹਨਾਂ ਨੂੰ। ਹਾਂ ਭੈਣ ਉਹਨਾਂ ਦੇ ਵੀ ਸਿਗਨੇਚਰ ਸਾਈਨ ਕਰਵਾ ਲਓ। ਥੋੜਾ ਕਿੱਧਰ ਗਿਆ ਲੈਟਰ ਪੈਡ ਆਪਣਾ? ਆ ਸਾਈਨ ਕਰਵਾ ਲਓ ਸਾਰਿਆਂ ਦਾ। ਸਾਡੇ ਨਾਲ ਗੱਲ ਕਰਨੀ ਤੁਸੀਂ ਤੇ ਆ ਇਹਨਾਂ ਨੂੰ ਛੱਡ ਜਾਣਾ, ਠੀਕ ਹੈ? ਪਰਸਨਲ ਨੰਬਰ ਤੋਂ ਦਿਓ। ਜਿੰਨਾ ਬੋਲ ਮਾੜਾ ਵੀਡੀਓ ਖਤਮ ਹੋ ਜਾਣੇ। ਪ੍ਰੋਬਲਮ ਹੋਏ ਫੋਨ ਤੇ ਗੱਲ ਕਰ। ਚਲਿਏ ਬਾਪੂ ਜੀ। ਮੇਰਾ ਬਾਪੂ ਮਾਂ ਨਹੀਂ ਖੁਸ਼ ਕਰਤਾ ਗੱਲ ਕਹਿ ਕੇ ਬਾਪੂ। ਹਾਂ ਪਾਪਾ ਬਿਲਕੁਲ। ਮੈਂ ਕਿਹਾ ਸੀ ਰੱਬ ਨੂੰ ਜਾਣ ਦੇਣੀ, ਤੁਸੀਂ ਸਾਡੇ ਬਾਪ ਦੇ ਬਰਾਬਰ ਜੀ, ਠੀਕ ਹੈ ਪਾਪਾ? ਕੋਈ ਪ੍ਰੋਬਲਮ ਲੱਗੇ ਫੋਨ ਕਰਨਾ ਮੈਨੂੰ, ਠੀਕ ਹੈ ਪਾਪਾ? ਅੰਕਲ ਦੁਖੀ ਨਹੀਂ ਹੋਣਾ, ਮੈਂ ਆਪਣੇ ਬਾਪ ਨੂੰ ਕਦੀ ਦੁਖੀ ਨਹੀਂ ਦੇਖ ਸਕਦੀ ਪਾਪਾ। ਨਹੀਂ ਮੈਂ ਤੁਹਾਨੂੰ ਰੋਣਾ ਨਹੀਂ ਬਾਪੂ, ਰੋਣਾ ਨਹੀਂ। ਮੇਰਾ ਬਾਪੂ ਇਹ ਤੇਰੇ ਪੁੱਤ ਆ, ਅਸੀਂ ਤਾਂ ਬਾਪੂ ਤੇਰੇ ਪੁੱਤ ਆ ਬਾਪੂ। ਪਾਪਾ ਮੈਂ ਦੁਖੀ ਨਹੀਂ ਹੋਣਾ, ਤੁਸੀਂ ਇੱਕ ਮਿੰਟ ਜੋ ਕਹੋਗੇ ਮੈਂ ਉਹੀ ਤੁਹਾਡਾ ਕਰਵਾਵਾਂਗੀ, ਠੀਕ ਹੈ? ਹਾਂ ਮੈਂ ਉੱਥੇ ਸਤਨਾਮ ਆਵਾਂਗੀ, ਠੀਕ ਹੈ? ਠੀਕ ਹੈ ਭੈਣ, ਇੱਕ ਮਿੰਟ ਮੈਂ 2 ਮਿੰਟ ਗੱਲਾਂ। ਅੰਕਲ ਚੱਲੀਏ ਹੁਣ? ਹਾਂਜੀ ਐਗਰੀ ਹੋ? ਗੁੱਸਾ ਤਾਂ ਨਹੀਂ ਪੁੱਤ ਤੇ ਕੋਈ? ਸਿਰ ਤੇ ਹੱਥ ਰੱਖ ਫਿਰ ਬਾਪੂ, ਆਪਦੇ ਪੁੱਤ ਦੇ ਸਿਰ ਤੇ ਹੱਥ ਰੱਖ ਦੇ। ਵਾਪਸ ਆ ਜਾਣਾ। ਹਾਂ ਹਾਂ ਬੋਲੇ ਸੋ ਨਿਹਾਲ ਸ੍ਰੀ ਅਕਾਲ। ਬਾਪੂ ਜੀ ਖੁਦ ਐਗਰੀ ਹੋ ਗਏ ਨੇ। ਦੇਖੋ ਇਹ ਕਿਰਪਾ ਉਸ ਅਕਾਲ ਪੁਰਖ ਵਾਹਿਗੁਰੂ ਦੀ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਕੁਝ ਚੰਗਾ ਕਰਨਾ ਉਹੀ ਕਰਦੇ ਨੇ, ਬੰਦਾ ਨਹੀਂ ਕਰ ਸਕਦਾ। ਭਗਵਾਨ ਆ, ਕਿਸੇ ਦਾ ਅੱਲਾ, ਕਿਸੇ ਦਾ ਰਾਮ ਆ, ਕਿਸੇ ਦਾ ਵਾਹਿਗੁਰੂ ਆ, ਕਿਸੇ ਦਾ ਭਗਵਾਨ। ਅਸਲ 'ਚ ਕਾਰਜ ਉਹੀ ਕਰਦੇ ਨੇ। ਉਹਨਾਂ ਨੇ ਸਾਨੂੰ ਇੱਥੇ ਭੇਜਿਆ, ਸਾਡੇ ਰਾਹੀਂ ਸ਼ਾਇਦ ਬਾਪੂ ਜੀ ਦਾ ਜਿਹੜਾ ਦਾਣਾ ਪਾਣੀ ਅੰਜਲ ਉੱਥੇ ਲਿਖਿਆ, ਜਿਹੜਾ ਇਨਸਾਨ ਦਾਣਾ ਪਾਣੀ ਚੁਗਦਾ ਆਪੋ ਆਪਣਾ।
ਆ ਭੈਣ ਹੁਣਾਂ ਨੇ ਬਹੁਤ ਕੋਸ਼ਿਸ਼ ਕੀਤੀ ਅੰਕਲ ਜੀ ਹੁਣਾਂ ਨੂੰ ਮਨਾਉਣ 'ਚ, ਕਿਉਂਕਿ ਉਹਨਾਂ ਨੂੰ ਇੱਕ ਆਪਣੇਪਣ ਦਾ ਅਹਿਸਾਸ ਕਰਾਉਣਾ ਬਹੁਤ ਜ਼ਰੂਰੀ ਸੀਗਾ। ਪਿਛਲੇ ਲੰਬੇ ਸਮੇਂ ਤੋਂ ਅੰਕਲ ਨੂੰ ਕਿਸੇ ਨੇ ਆਪਣੇਪਣ ਦਾ ਅਹਿਸਾਸ ਹੀ ਨਹੀਂ ਕਰਵਾਇਆ, ਕਿਸੇ ਨੇ ਦੱਸਿਆ ਹੀ ਨਹੀਂ ਵੀ ਅਸੀਂ ਤੇਰੇ ਪੁੱਤ ਆ, ਕਿਸੇ ਨੇ ਕਿਹਾ ਹੀ ਨਹੀਂ ਬਾਪੂ ਮੈਂ ਤੇਰੀ ਧੀ ਆ। ਅੱਜ ਇੱਥੇ ਬਾਪੂ ਜੀ ਨਾਲ ਉਹ ਆਪਣੇਪਣ ਦੀਆਂ ਕੁਝ ਗੱਲਾਂ ਹੋਈਆਂ, ਜਿਹਦੇ ਕਰਕੇ ਅੱਜ ਬਾਪੂ ਜੀ ਸਾਡੇ ਨਾਲ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਸ਼ਾਮਲ ਹੋਣ ਜਾ ਰਹੇ ਆ। ਅਸੀਂ ਫੇਰ ਤੋਂ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨੰਬਰ 9780300071 8284804071 ਇਹਨਾਂ ਨੰਬਰਾਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰੋ। ਜੇ ਵਾਕਈ ਬਾਪੂ ਜੀ ਨਾਲ ਤੁਹਾਡਾ ਕੋਈ ਦੁਨਿਆਵੀ ਰਿਸ਼ਤਾ, ਕੋਈ ਖੂਨੀ ਰਿਸ਼ਤਾ ਹੈ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਕੇ ਇਹਨਾਂ ਨੂੰ ਮਿਲੋ। ਅਸੀਂ ਬਾਪੂ ਜੀ ਨੂੰ ਆਪਣੇ ਬਾਪ ਵਾਂਗ, ਅਮਨ ਦੀ ਭੈਣ ਨੂੰ ਆਪਣੀ ਭੈਣ ਵਾਂਗ ਰੱਖ ਕੇ ਉਹਨਾਂ ਦਾ ਚੰਗਾ ਮਾਣ ਸਤਿਕਾਰ ਭਰਿਆ ਉਹ ਜੀਵਨ ਬਤੀਤ ਕਰ ਸਕਣ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਤੁਸੀਂ ਵੀ ਆਪਣਾ ਫਰਜ਼ ਜ਼ਰੂਰ ਨਿਭਾਇਓ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਅਸੀਂ ਆਪਣਾ ਜਿਹੜਾ ਫਰਜ਼ ਨਿਭਾਇਆ ਉਹ ਹੋਰ ਆਪਣੇ ਮੁਕਾਮ ਤੱਕ ਪਹੁੰਚ ਸਕੇ। ਤੁਸੀਂ ਵੀ ਆਪਣਾ ਫਰਜ਼ ਨਿਭਾਇਓ, ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਬਾਪੂ ਦੇ ਕਿਸੇ ਆਪਣੇ ਤੱਕ ਪਹੁੰਚਾ ਸਕਦੇ ਆ ਵੀਡੀਓ ਨੂੰ। ਬਾਪੂ ਜੀ ਹੁਣ ਕਿਸੇ ਦਾ ਨੰਬਰ ਦੇ ਦਿਓ ਜੇ ਆਪਣੇ ਕਿਸੇ ਭੈਣ ਭਰਾ ਦਾ, ਰਿਸ਼ਤੇਦਾਰ ਦਾ। ਪਾਪਾ ਹੀ ਲੈ ਲਿਆ ਨਾ, ਅਸੀਂ ਤੁਹਾਨੂੰ ਦੇ ਦਿੱਤਾ, ਠੀਕ ਹੈ। ਤਾਂ ਤੁਹਾਡੇ ਕੋਈ ਰਿਸ਼ਤੇਦਾਰ ਦਾ ਨੰਬਰ ਹੈਗਾ? ਆਪਾਂ ਫੋਨ ਕਰਕੇ ਉਹਨਾਂ ਨੂੰ ਇਨਫੋਰਮ ਕਰ ਦਈਏ। ਹੈ ਨਹੀਂ ਕੋਈ ਆਪਣਾ, ਕੋਈ ਨਹੀਂ ਰਿਸ਼ਤੇਦਾਰ ਦਾ ਨਹੀਂ, ਰੋਣਾ ਨਹੀਂ। ਪਾਪਾ ਤੁਹਾਨੂੰ ਯਾਦ ਆ ਤੇ ਦੱਸ ਦਿਓ, ਤੁਸੀਂ ਮੈਨੂੰ ਦੱਸ ਦਿਓ ਜੇ ਯਾਦ ਹੋ ਤਾਂ, ਠੀਕ ਹੈ। ਚਲੋ ਮੈਂ ਆਵਾਂਗੀ ਫਿਰ। ਠੀਕ ਹੈ ਭੈਣੇ, ਠੀਕ ਹੈ ਭੈਣੇ, ਠੀਕ ਹੈ ਭੈਣੇ। ਕੋਈ ਪ੍ਰੋਬਲਮ ਹੋ ਤੇ ਦੱਸ ਦਿਓ ਪਾਪਾ। ਓਕੇ ਬਾਏ, ਰੋਣਾ ਨਹੀਂ। ਓਕੇ ਭੈਣੇ, ਮੈਂ ਤੁਹਾਡੀ ਬੇਟੀ ਆ ਪਾਪਾ, ਮੈਂ ਤੁਹਾਡੀ ਬੇਟੀ ਆ, ਕੋਈ ਪ੍ਰੋਬਲਮ। ਉੱਥੇ ਜਾ ਕੇ ਸਗੋਂ ਮਨਦੀਪ ਸਤਰਾਮ, ਉੱਥੇ ਜਾ ਕੇ ਮੇਰੀ ਇਹਨਾਂ ਨਾਲ ਗੱਲ ਕਰਾਉਣੀ ਆ, ਠੀਕ ਹੈ। ਤੇ ਮੈਂ ਇਹਨਾਂ ਨੂੰ ਪੁੱਛ ਲੂੰਗੀ ਪਾਪਾ, ਠੀਕ ਹੈ। ਠੀਕ ਹੈ ਭੈਣੇ, ਠੀਕ ਹੈ ਭੈਣੇ। ਓਕੇ ਪਾਪਾ ਬਾਏ, ਵਾਹਿਗੁਰੂ ਦਾ ਨਾਮ ਲਓ, ਤੁਹਾਡੇ ਨਾਲ ਆ। ਠੀਕ ਹੈ ਭੈਣੇ, ਠੀਕ ਹੈ ਬਾਪੂ ਜੀ। ਬਾਪੂ ਜੀ ਫਿਰ ਤੋਂ ਇੱਕ ਮੇਰੀ ਬੇਨਤੀ, ਜੇ ਕੋਈ ਰਿਸ਼ਤੇਦਾਰ ਦਾ ਨੰਬਰ ਹੈਗਾ ਆਪਾਂ ਉਹਨਾਂ ਨੂੰ ਇਨਫੋਰਮ ਕਰ ਦਈਏ, ਤੇ ਜਿਹੜੀ ਆਪਾਂ ਘਰ ਦੀ ਚਾਬੀ ਆ ਉਹ ਪ੍ਰਭ ਆਸਰਾ ਪਹੁੰਚਦੇ ਕਰ ਦਈਏ। ਅੱਛਾ ਨਹੀਂ ਦੇਣੀ, ਤੁਹਾਨੂੰ ਦੇ ਦਈਏ। ਇੱਥੇ ਆਓ ਅੰਕਲ ਜੀ, ਵੀਰੇ ਇੱਥੇ ਆਇਓ ਮਾੜਾ ਜਿਹਾ, ਇੱਥੇ ਆਇਓ ਵੀਰੇ, ਤੁਸੀਂ ਵੀ ਆਇਓ ਮਾੜਾ, ਮੁਲਾਜ਼ਮ ਵੀਰ ਆ ਬਾਈ ਜੀ, ਆਜੋ ਵੀਰ ਜੀ, ਇੱਥੇ ਆਓ, ਚਾਬੀ ਲੈ ਕੇ ਅੱਗੇ ਆਜੋ। ਬਾਪੂ ਜੀ ਇਹ ਕਹਿੰਦੇ ਸੀ ਵੀ ਤੁਹਾਡੇ ਘਰ ਦੀ ਚਾਬੀ ਪ੍ਰਭ ਆਸਰਾ ਦੇ ਆਉਣੇ ਅਸੀਂ। ਨਹੀਂ ਦੇਣੀ? ਅੱਛਾ ਆਪਣੇ ਕੋਲੇ ਰੱਖ, ਮੈਂ ਆਪਣੇ ਕੋਲ ਇੱਥੇ ਵਾਪਸ ਆਨੇ ਹਾਂ। ਨਹੀਂ ਠੀਕ ਹੈ, ਠੀਕ ਅੱਧੇ ਪੌਣੇ ਘੰਟੇ 'ਚ ਵਾਪਸ ਆਨੇ ਹਾਂ। ਅੱਛਾ ਜੀ, ਚਲੋ ਰੱਖ ਲਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਵੈਸੇ ਜੇ ਸ਼ਮਸ਼ੇਰ ਸਿੰਘ ਜੀ ਨੂੰ ਆਪਾਂ ਦੇਣੀ ਹੈ ਚਾਬੀ, ਨਹੀਂ ਦੇਣੀ ਉਹਨਾਂ ਨੂੰ? ਰਹਿਣ ਦੋ ਵੀਰੇ, ਕੋਈ ਨਹੀਂ। ਠੀਕ ਹੈ ਜੀ, ਚਲੋ ਠੀਕ ਹੈ ਬਾਪੂ, ਠੀਕ ਹੈ, ਜਿਵੇਂ ਤੁਸੀਂ ਕਹੋਗੇ ਬਾਪੂ ਜੀ ਉਵੇਂ ਕਰਾਂਗੇ ਆਪਾਂ। ਚਲੋ ਇੰਨੀਆਂ ਕੁ ਸਾਡੀਆਂ ਬੇਨਤੀਆਂ, ਕਿਉਂਕਿ ਕੁਝ ਚੀਜ਼ਾਂ ਦਾ ਸਾਡੇ ਹੱਥ ਵਸ ਨਹੀਂ ਹੈਗੀਆਂ, ਕੁਝ ਚੀਜ਼ਾਂ ਕੁਦਰਤ ਵੀ ਆਪਣਾ ਕੰਮ ਕਰ ਰਹੀ ਹੈ। ਕਿਉਂਕਿ ਬਾਪੂ ਜੀ ਨੂੰ ਅਸੀਂ ਉਹਨਾਂ ਦੀ ਨੌਲੇਜ ਤੋਂ ਬਿਨਾਂ ਕੁਝ ਕਰੀਏ ਸਾਡੇ ਲਈ ਵੀ ਉਹ ਵੀ ਠੀਕ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਇੰਨਾ ਹੀ ਬਹੁਤ ਸਾਡੇ ਨਾਲ ਜਾਣ ਲਈ ਐਗਰੀ ਹੋ ਗਏ ਨੇ। ਤੇ ਬਾਅਦ ਦੇ ਵਿੱਚ ਜਦੋਂ ਤੁਸੀਂ ਕਿਸੇ ਦਿਨ ਆਓਗੇ ਨਾ ਫਿਰ ਸਫਾਈ ਅਸੀਂ ਨਾ ਹਾਂ ਆਪਾਂ ਇੱਕ ਵਾਰੀ ਉਹਨਾਂ ਨੂੰ ਤੁਸੀਂ ਵੀ ਪਲੀਜ਼ ਇਨਫੋਰਮ ਕਰ ਦਿਓ ਸ਼ਮਸ਼ੇਰ ਸਿੰਘ ਜੀ ਨੂੰ, ਤੇ ਵੀ ਉਹ ਇਦਾਂ ਕਰਕੇ ਸੁਸਾਇਟੀ ਲੈ ਕੇ ਗਏ ਨੇ, ਤੇ ਅਸੀਂ ਵੀ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ, ਬਾਪੂ ਜੀ ਦੀ ਵੀ ਗੱਲ ਕਰਾ ਦਾਂਗੇ ਨਾ। ਠੀਕ ਹੈ ਜੀ ਬਾਈ ਜੀ, ਤੁਹਾਡਾ ਬਹੁਤ ਧੰਨਵਾਦ। ਤੁਸੀਂ ਜਾਣੀ ਕਿ ਕਹਿੰਦੇ ਡਿਊਟੀ ਤੋਂ ਉੱਪਰ ਉੱਠ ਕੇ ਅੱਜ ਡਿਊਟੀ ਸਾਡੇ ਨਾਲ ਨਿਭਾਈ ਹੈ, ਨਹੀਂ ਤਾਂ ਕਿਉਂਕਿ ਤੁਸੀਂ ਕਹਿ ਸਕਦੇ ਸੀ ਵੀ ਸਾਡੇ ਏਰੀਏ ਦਾ ਕੰਮ ਨਹੀਂ ਜਾਂ ਸਾਡਾ ਤੁਹਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ ਸੀ ਇਹ, ਪਰ ਤੁਸੀਂ ਫੇਰ ਵੀ ਆਪਣੀ ਜ਼ਿੰਮੇਵਾਰੀ ਨਿਭਾਈ। ਮਹੱਲਾ ਨਿਵਾਸੀਆਂ ਦਾ ਸਾਰਿਆਂ ਦਾ ਬਾਈ ਜੀ ਬਹੁਤ ਧੰਨਵਾਦ ਭੈਣੇ, ਤੁਹਾਡਾ ਖਾਸ ਕਰਕੇ। ਤੁਹਾਡਾ ਘਰ ਇੱਥੇ ਨੇੜੇ ਹੀ ਹੈ ਜੀ? ਹਾਂਜੀ ਸਾਡੀ ਕੋਠੀ ਇੱਥੇ ਲੱਗ ਨੇੜੇ ਹੀ ਹੈ ਨਾ? ਹਾਂਜੀ, ਥੈਂਕ ਯੂ ਬੇਟਾ। ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਧੰਨਵਾਦ ਸਾਰਿਆਂ ਦਾ। ਠੀਕ ਹੈ ਬਾਈ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸ੍ਰੀ ਅਕਾਲ। ਮਾਰ ਸੈਲਫ ਕਾਕੇ ਜੀ, ਮਾਰੀ ਅਮਨਦੀਪ ਸੈਲਫ ਗੇੜ ਕੱਢ ਕੇ ਨਿਊਡਲ ਕਰਕੇ। ਬਾਏ ਪਾਪਾ, ਆਉਂ ਪਾਪਾ। ਆ ਸਿਗਨੇਚਰ ਹੋ ਗਏ ਸਾਰਿਆਂ ਦੇ। ਹੁਣ ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਨਹੀਂ ਲੈਣੀ। ਚਾਬੀ ਤੁਹਾਡੇ ਘਰ ਦੀ ਤੁਹਾਡੇ ਕੋਲ ਆ, ਤੁਹਾਡਾ ਘਰ ਦਿਖਾ ਤੁਹਾਡਾ ਦੇ ਹੀ ਆ, ਕਿਸੇ ਦਾ ਨਹੀਂ ਉੱਤੇ ਕੋਈ ਹੱਥ, ਠੀਕ ਆ। ਤੁਹਾਡੇ ਨਾਮ ਆ ਸਭ ਕੁਝ ਆ। ਚਲੋ ਵਾਹਿਗੁਰੂ ਦਾ ਨਾਮ ਹੈ, ਕਿਤੇ ਤੁਸੀਂ ਆ ਜਾਣਾ। ਓਕੇ ਬਾਏ ਪਾਪਾ, ਬਾਏ ਬਾਏ। ਤੋਰ ਲਾ ਥੋੜੀ ਗੱਡੀ, ਉਹ ਤੋਂ ਘੁਮਾ ਲਿਆ। ਆ ਗਿਆ ਕਰਦੇ ਸਮਾਂ। ਫੋਟੋ ਖਿੱਚੋ, ਇਧਰੋਂ ਦੇਖੋ ਜੀ, ਪਹਿਲੇ ਇੱਕ ਫੋਟੋ ਖਿੱਚ ਲਈ ਤੁਹਾਡੇ ਨਾਲ। ਹਾਂਜੀ ਇੱਧਰ ਇੱਥੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਮੋਹਾਲੀ ਸਨੀ ਇਨਕਲੇਵ ਦੇ ਵਿੱਚ। ਇਹ ਹੈਗੀ ਹੈ ਕੋਠੀ ਨੰਬਰ 8112। ਇੱਥੇ ਅੰਕਲ ਨੇ, ਸਰਦਾਰ ਜੀ ਰਹਿੰਦੇ ਨੇ। ਇਹ ਘਰ ਦੇ ਵਿੱਚ ਅੰਕਲ ਰਹਿੰਦੇ ਨੇ। ਅੰਕਲ ਜੀ ਸਤਿ ਸ੍ਰੀ ਅਕਾਲ।
ਅੰਕਲ ਜੀ ਦੇ ਹਾਲਾਤ ਤੁਸੀਂ ਦੇਖੋ, ਪੈਰਾਂ ਦੇ ਨੌਹਾਂ ਤੋਂ ਲੈ ਕੇ ਉੱਪਰ ਤੱਕ। ਅੰਕਲ ਜੀ ਆਪਣਾ ਕੀ ਨਾਮ ਆ ਜੀ? ਮੇਰਾ ਨਾਮ ਜਤਿੰਦਰ ਸਿੰਘ, ਜਤਿੰਦਰ ਸਿੰਘ। ਅੰਕਲ ਜੀ ਤੁਸੀਂ ਕਿਹੜੇ ਡਿਪਾਰਟਮੈਂਟ 'ਚ ਸੀਗੇ ਜੀ? ਟੈਲੀਕਮਿਊਨੀਕੇਸ਼ਨ। ਅੱਛਾ, ਦੂਰਸੰਚਾਰ ਵਿਭਾਗ ਜਿਹਨੂੰ ਕਹਿ ਦਿੰਦੇ ਆ, BSNL ਹੈ ਨਾ, ਟੈਲੀਕਮਿਊਨੀਕੇਸ਼ਨ 'ਚ ਸੀਗੇ। BSNL ਨਹੀਂ ਚਲੋ। ਅੱਛਾ ਜੀ, ਉਹਦੇ 'ਚ ਸੀਗੇ। ਕੀ ਜੌਬ ਸੀ ਅੰਕਲ ਮੇਰੀ? ਹਾਂਜੀ, ਮੈਂ ਸੁਪਰਡੈਂਟ ਇੰਜੀਨੀਅਰ। ਸੁਪਰਡੈਂਟ ਇੰਜੀਨੀਅਰ ਸੀ। ਹੁਣ ਪੈਨਸ਼ਨ ਵਗੈਰਾ ਹੋਊਗੀ ਨਾ? ਹਾਂਜੀ ਹਾਂ। ਠੀਕ ਆ ਅੰਕਲ। ਉੱਦਾਂ ਅੰਕਲ ਪਿੰਡ ਕਿਹੜਾ, ਪਿੱਛਾ ਕਿਹੜਾ ਤੁਹਾਡਾ ਪਿੰਡ ਦਾ? ਪਿੰਡ ਮਰੰਡੇ ਦੇ ਕੋਲ ਪਿੰਡ ਮੰਡਾ। ਮੰਡਾ, ਉਹ ਪਿੰਡ ਆ ਤੁਹਾਡਾ ਪਿੱਛੇ ਦਾ। ਠੀਕ ਆ, ਠੀਕ। ਤੇ ਭਰਾ ਭੈਣ ਹੈਗੇ ਅੰਕਲ? ਹਾਂਜੀ। ਬ੍ਰਦਰ ਹੈਗੇ, ਬ੍ਰਦਰ ਸਿਸਟਰ? ਹਾਂਜੀ ਹਾਂਜੀ। ਠੀਕ ਹੈ ਜੀ। ਕਿੰਨੇ ਭੈਣ ਭਰਾ ਤੁਸੀਂ ਜੀ? 4 ਭਾਈ 4 ਭੈਣ। 4 ਭੈਣਾਂ ਤੇ 4 ਭਾਈ। ਭਰਾ ਕੀ ਕਰਦੇ? ਉਹ ਵੀ ਜੌਬ ਕਰਦੇ ਸੀ? ਹਾਂਜੀ। ਉਹ ਵੀ ਆਫੀਸਰ ਸੀ? ਭਰਾ ਵੀ ਤੁਸੀਂ ਮੈਨੂੰ ਪੁੱਛ ਕਿਉਂ ਰਹੇ ਭਲਾ? ਨਹੀਂ ਵੈਸੇ ਹੀ ਅੰਕਲ ਜੀ, ਮੈਂ ਹੁਣ ਇਹ ਪੁੱਛ ਰਿਹਾ ਵੀ ਕਿਆ ਤੁਹਾਨੂੰ ਇੰਨੀ ਲੋੜ ਹੈ ਪਿੰਡ? ਹਾਂਜੀ ਅੰਕਲ ਜੀ, ਅਸੀਂ ਤੁਹਾਡੇ ਪੁੱਤਾਂ ਵਾਂਗੇ ਆ। ਅਸੀਂ ਤੁਹਾਡੇ ਠੀਕ ਹੈ ਹਨਾ, ਤੁਸੀਂ ਸਾਡੇ ਬਾਪ ਸਮਾਨ ਹੋ। ਅਸੀਂ ਤਾਂ ਤੁਹਾਡੀ ਹੈਲਪ ਲਈ ਪੁੱਛ ਰਹੇ ਆ। ਤੁਸੀਂ ਦੇਖੋ ਕਿੰਨੀ। ਮੈਨੂੰ ਕੋਈ ਨਹੀਂ ਅੰਕਲ ਦੇਖੋ, ਗੱਲ ਕਿਉਂ ਆ, ਤੁਹਾਨੂੰ ਹੈਲਪ ਨਹੀਂ ਚਾਹੀਦੀਗੀ। ਜੇ ਤੁਹਾਨੂੰ ਸਮਝ ਇਸ ਗੱਲ ਦੀ, ਅਸੀਂ ਤੁਹਾਡੀ ਤਕਲੀਫ ਨੂੰ ਸਮਝਦੇ ਆ। ਤੁਹਾਡੇ ਲੀੜੇ ਕੱਪੜੇ, ਤੁਹਾਡੀ ਬੋਡੀ ਲੈਂਗੁਏਜ ਦੱਸਦੀ ਆ ਵੀ ਸਾਡੇ ਬਾਪ ਨੂੰ ਪ੍ਰੋਬਲਮ ਆ। ਤੁਸੀਂ ਸਾਡੇ ਬਾਪ ਸਮਾਨ ਹੋ, ਠੀਕ ਹੈ ਜੀ। ਤੁਸੀਂ ਸਾਡੇ ਪਿਤਾ ਜੀ ਦੇ ਸਮਾਨ ਹੋ। ਜੇ ਸਾਡਾ ਬਾਪ ਇਸ ਹਾਲਾਤ 'ਚ ਰਹੂ ਤਾਂ ਧੀਆਂ ਪੁੱਤਾਂ ਨੂੰ ਫਰਜ਼ ਬਣਦਾ ਪੁੱਛਣਾ ਵੀ ਬਾਪੂ ਕੀ ਗੱਲ ਆ। ਮਿਹਰਬਾਨੀ ਥੋੜੀ। ਹਾਂ, ਬਸ ਅਸੀਂ ਤੁਹਾਨੂੰ ਕੋਈ, ਹਾਂਜੀ ਤੁਸੀਂ ਲੈ ਆਏ ਇਹਨੂੰ? ਨਹੀਂ ਜੀ, ਅਸੀਂ ਕੋਈ ਨਹੀਂ ਲੈ ਕੇ ਆਏ ਬਾਪੂ ਜੀ। ਅਸੀਂ ਕੋਈ ਨਹੀਂ ਲੈ ਕੇ ਆਏ, ਅਸੀਂ ਤਾਂ ਆਪ ਆਏ ਆ ਬਾਪੂ ਜੀ। ਅਸੀਂ ਤਾਂ ਤੁਸੀਂ ਦੱਸਿਆ ਆਪਣਾ ਨਾਮ ਜਤਿੰਦਰਪਾਲ ਸਿੰਘ ਹੈ ਨਾ? ਜਤਿੰਦਰ ਸਿੰਘ। ਜਤਿੰਦਰ ਸਿੰਘ। ਜਤਿੰਦਰ ਬਾਪੂ ਜੀ, ਅਸੀਂ ਤੁਹਾਡੇ ਪੁੱਤਾਂ ਵਾਂਗ ਆ। ਅੱਜ ਤੋਂ 7 ਸਾਲ ਪਹਿਲਾਂ 2014 ਦੇ ਵਿੱਚ ਵੀ ਤੁਸੀਂ ਆਪਣੇ ਪਰਿਵਾਰ ਨੂੰ ਰੈਸਕਿਊ ਕਰਾਇਆ ਸੀ, ਚੇਤੇ ਤੁਹਾਨੂੰ? ਮੋਹਾਲੀ ਤੋਂ ਰੈਸਕਿਊ ਕਰਾਇਆ ਸੀ। ਮਤਲਬ ਤੁਹਾਡੇ ਪਰਿਵਾਰ, ਤੁਹਾਡੇ ਵਾਈਫ, ਤੁਹਾਡੀ ਬੇਟੀ, ਬੇਟਾ ਸਾਰੇ ਘਰੋਂ ਅੰਦਰ ਰਹਿੰਦੇ ਸੀਗੇ। ਬਹੁਤ ਕੰਡੀਸ਼ਨ ਉਹਨਾਂ ਦੀ ਬੈਡ ਸੀਗੀ। ਉਸ ਟਾਈਮ ਵੀ ਫਿਰ ਉਹਨਾਂ ਦੀ ਹੈਲਪ ਕੀਤੀ ਗਈ ਸੀਗੀ NGO ਵੱਲੋਂ, ਕਿਸੇ ਵੱਲੋਂ। ਤੇ ਉਸੇ ਤਰ੍ਹਾਂ ਅਸੀਂ ਤੁਹਾਡੀ ਹੈਲਪ ਲਈ ਆਏ ਹਾਂ ਅੰਕਲ। ਅਸੀਂ ਤੁਹਾਡੀ ਮਦਦ ਲਈ ਆਏ ਹਾਂ ਅੰਕਲ। ਅਸੀਂ ਤੁਹਾਡੇ ਕੋਈ ਦੁਖੀ ਨਹੀਂ ਹੈਗੇ। ਤੁਸੀਂ ਉਦੋਂ ਦੇਖੋ ਕਿੰਨੀ ਮਾੜੀ ਹਾਲਤ ਚੋਂ ਨਿਕਲ ਰਹੇ ਆ। ਤੁਸੀਂ ਇਕੱਲੇ ਘਰ ਦੇ ਵਿੱਚ ਸਫ਼ਰ ਕਰ ਰਹੇ ਆ। ਬੇਟੀ ਤੁਹਾਡੀ ਕਈ ਵਾਰੀ ਇੱਥੇ ਕਿੱਦਾਂ ਦੇ ਹਾਲਾਤਾਂ 'ਚ ਰਹਿੰਦੇ ਨੇ, ਕੱਪੜੇ ਤੱਕ ਪਾਉਣ ਦਾ ਵੀ ਉਹਨਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ। ਕਈ ਵਾਰੀ ਉਹ ਇਹੀ ਕਹੀ ਜਾਂਦੇ ਵੀ ਮੇਰੇ ਨਾਲ ਕਿਸੇ ਨੇ ਉਹ ਕੀ ਕਰਤਾ, ਕਿਤੇ ਕੁਛ ਕਰਤਾ। ਕਿੰਨਾ ਕੁਛ ਨਾ, ਮਹੱਲੇ ਵਾਲੇ ਲੋਕ ਸਾਰੇ ਸਾਡੇ ਨਾਲ, ਆਂਢੀ ਗੁਆਂਢੀ ਨੇ ਤੁਹਾਡੇ, ਸਾਰੇ ਨੇਬਰ ਨੇ ਤੁਹਾਡੇ, ਆਸ-ਪਾਸ ਦੇ ਘਰਾਂ ਦੇ ਲੋਕ ਨੇ। ਤੇ ਅਸੀਂ ਤੁਹਾਡੀ ਫਿਕਰ ਕਰਦੇ ਆ। ਅਸੀਂ ਤਾਂ ਆਏ ਅੰਕਲ ਇੱਥੇ। ਅਸੀਂ ਤੁਹਾਡੇ ਕੋਈ ਦੁਸ਼ਮਣ ਨਹੀਂ ਹੈਗੇ। ਤੁਸੀਂ ਦੇਖੋ ਕਈ ਵਾਰੀ ਉੱਥੇ ਡਿੱਗ ਪੈਂਦੇ ਹੋ, ਤੁਹਾਨੂੰ ਦਿਖਾਈ ਵੀ ਨਹੀਂ ਦਿੰਦਾ ਪੂਰਾ। ਮੇਰੇ ਪਰ ਮਿਹਰਬਾਨੀਆਂ ਕਰੋ ਜੀ। ਠੀਕ ਅੰਕਲ, ਇੱਕ ਵਾਰ ਅਸੀਂ ਅੰਦਰ ਥੋੜੀ ਝਾਤ ਮਾਰ ਲਈ ਮਾੜਾ ਅੰਕਲ ਬਣ ਕੇ। ਮੇਰਾ ਪੁੱਤ ਬਾਪੂ ਜੀ ਨਹੀਂ ਮੇਰੇ। ਤੁਸੀਂ ਦੇਖੋ ਬਾਪੂ ਜੀ ਨਹੀਂ ਮੇਰੇ। ਐ ਨਾ ਕਰੋ, ਐ ਨਾ ਕਰੋ। ਆਜੋ ਅੰਦਰ, ਆਜੋ ਅੰਦਰ, ਆਜੋ। ਅਸੀਂ ਚਾਹ ਪੀਣ ਤੋਂ ਬਿਨਾਂ ਨਹੀਂ ਜਾਣਾ। ਤੁਹਾਡੇ ਘਰੇ ਆਏ ਆ, ਅਸੀਂ ਚਾਹ ਪੀ ਕੇ ਜਾਣੀ ਆ। ਚੱਲ ਆਪਾਂ ਬਣਾਉਨੇ ਆ, ਅਸੀਂ ਬਣਾ ਲਾਂਗੇ ਬਾਪੂ। ਓਏ ਅਸੀਂ ਬਣਾ ਲਾਂਗੇ ਬਾਪੂ। ਆ ਦੇਖੋ ਜੀ ਅੰਦਰ ਕੀ ਹਾਲਾਤ ਨੇ, ਕੀ ਹਾਲਾਤ ਨੇ ਅੰਦਰ। ਆਜੋ ਬਾਪੂ, ਆਜੋ ਅੰਦਰ, ਆਜੋ ਮੇਰਾ ਬਾਪੂ, ਆਜਾ ਮੇਰਾ ਬਾਪੂ, ਆਜਾ। ਮੇਰਾ ਤਾਂ ਪਿਆਵਾਂ ਤੂੰ ਯਾਰ ਬਾਪੂ ਹੈ। ਮੇਰੇ ਬਾਪੂ ਦਾ ਨਾਂ ਨਾ ਜੋਗਿੰਦਰ ਸਿੰਘ ਸੀਗਾ ਬਾਪੂ ਜੀ। ਤੁਹਾਡਾ ਨਾਂ ਜਤਿੰਦਰ ਸਿੰਘ ਆ। ਤੇ ਮੈਨੂੰ ਐਂ ਲੱਗਿਆ ਅੱਜ ਮੇਰਾ ਬਾਪ ਇਸ ਦੁਨੀਆ ਤੇ ਨਹੀਂ ਹੈਗਾ। ਤੁਹਾਨੂੰ ਦੇਖ ਕੇ ਮੈਨੂੰ ਐਂ ਲੱਗਿਆ ਵੀ ਮੇਰਾ ਬਾਪ ਅੱਜ ਇਸ ਹਾਲਾਤ 'ਚ ਪਹੁੰਚ ਗਿਆ ਜੀ। ਅਸੀਂ ਅੱਜ ਇਸ ਘਰ ਦੀ ਇੱਕ ਤਸਵੀਰ ਫਿਰ ਤੋਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਈ ਵਾਰ ਲੋਕ ਸੋਚਦੇ ਨੇ ਵੀ ਇਦਾਂ ਦਾ ਹਾਲਾਤ ਕਿੱਦਾਂ ਹੋ ਜਾਂਦੇ ਨੇ। ਆਹ ਕਿਚਨ ਹੈ ਇਸ ਘਰ ਦੀ। ਆਹ ਜਾਲੇ ਲੱਗੇ ਹੋਏ ਇਸ ਘਰ ਦੇ ਵਿੱਚ, ਸਮਾਨ ਪਿਆ ਮਹਿੰਗਾ ਸਾਰਾ। ਇਸ ਘਰ ਦੇ ਵਿੱਚ ਉਹ ਹਰ ਜ਼ਰੂਰਤ ਵਾਲੀ ਚੀਜ਼ ਪਈ ਆ, ਪਰ ਕੀੜੇ ਪਏ ਆ। ਦੇਖੋ ਆਹ ਸੁੰਡੀਆਂ ਚੱਲੀਆਂ ਪਈਆਂ ਵਿੱਚ। ਦੇਖੋ ਵਾਈਟ ਕਲਰ ਦੀਆਂ ਸੁੰਡੀਆਂ ਕਿੱਦਾਂ ਆ ਘੁੰਮ ਰਹੀਆਂ ਇਹਦੇ ਵਿੱਚ। ਆ ਸਾਰਾ ਗੰਦਾ ਪਾਣੀ। ਆ ਕਿਚਨ ਆ ਜੀ, ਆ ਰਸੋਈ ਆ। ਬਾਪੂ ਮੈਂਟਲੀ ਠੀਕ ਨਹੀਂ, ਬਾਪੂ ਦੀ ਬੇਟੀ ਵੀ ਮੈਂਟਲੀ ਠੀਕ ਨਹੀਂ, ਬਾਪੂ ਦੇ ਵਾਈਫ ਵੀ ਮੈਂਟਲੀ ਠੀਕ ਨਹੀਂ ਸੀ, ਬਾਪੂ ਜੀ ਦਾ ਬੇਟਾ ਵੀ ਮੈਂਟਲੀ ਠੀਕ ਨਹੀਂ ਸੀ, ਵਾਈਫ ਵੀ ਇਦਾਂ ਹੀ ਚਲੇ ਗਏ। ਬੇਟੇ ਦੀ ਅੱਜ ਤੋਂ 3 ਸਾਲ ਪਹਿਲਾਂ ਡੈਥ ਹੋ ਗਈ। ਘਰ ਦੇ ਵਿੱਚ ਪਏ ਦੀ ਡੈਥ ਹੋ ਗਈ। 2 ਦਿਨਾਂ ਬਾਅਦ ਪਤਾ ਲੱਗਿਆ ਉਹਦੇ ਪੈਰਾਂ ਤੇ ਕੀੜੇ ਪੈ ਗਏ ਸੀ। ਉਹਦੀ ਡੈੱਡ ਬੋਡੀ ਨੂੰ ਅੱਧੇ ਕੀੜੇ ਖਾ ਗਏ ਸੀ। ਆਂਢੀ ਗੁਆਂਢੀ ਸਾਨੂੰ ਦੱਸਦੇ ਆ। ਆਹ ਦੇਖੋ ਜੀ, ਆਹ ਹਾਲਾਤ ਆ ਜੀ। ਦੇਖੋ ਘਰ ਦੇ ਵਿੱਚੋਂ ਮਿੱਟੀ ਕਿੱਦਾਂ ਕੱਢੀ ਪਈ ਆ। ਹੋਰ ਗੱਲ ਕਰਦੇ ਅੰਕਲ। ਤੇ ਆਹ ਕਿਚਨ ਦੇ ਹਾਲਾਤ ਨੇ ਜੀ। ਆਹ ਕਿਚਨ ਦੇ ਉੱਪਰ ਜਾਲੇ, ਥੱਲੇ ਆਹ ਸਾਰਾ ਹਾਲਾਤ। ਇਸ ਹਾਲਾਤ 'ਚ ਇੱਕ ਉਹ ਬਜ਼ੁਰਗ ਰਹਿ ਰਹੇ ਨੇ ਜਿਹੜੇ ਆਫੀਸਰ ਸੀਗੇ।
ਜਿਹੜੇ ਚੰਗੇ ਅਫਸਰ ਚੰਗੀ ਪੋਸਟ ਤੇ ਰਹੇ। ਠੀਕ ਆ ਬਾਪੂ ਜੀ, ਅਸੀਂ ਜਾਣੇ ਆ ਬਾਪੂ ਜੀ ਅਸੀਂ ਤੁਹਾਡੇ ਵਾਸਤੇ ਆਏ ਆ, ਅਸੀਂ ਤੁਹਾਡੀ ਹੈਲਪ ਲਈ ਆਏ ਆ ਬਾਪੂ ਜੀ। ਤੁਹਾਨੂੰ ਇਸ ਟਾਈਮ ਜੇ ਸਮਝ ਇਸ ਗੱਲ ਦੀ ਹੋਵੇ, ਜੇ ਮੈਨੂੰ ਹੈਲਪ ਹੋਊਗੀ ਨਾ ਬਾਪੂ ਉੱਪਰ ਵਾਲਾ ਦਊਗਾ। ਬਾਪੂ ਉੱਪਰ ਵਾਲੇ ਨਹੀਂ ਭੇਜਿਆ, ਉੱਪਰ ਵਾਲੇ ਨੇ ਹੀ ਭੇਜਿਆ ਸਾਨੂੰ। ਉਹ ਉੱਪਰ ਇਹਦੇ ਚ ਦੱਸੋ ਕਿਵੇਂ ਇਹ ਕਿਵੇਂ ਆਇਡੈਂਟੀਫਾਈ ਹੋਊਗਾ ਤੁਹਾਨੂੰ ਵੀ ਸਾਨੂੰ ਉੱਪਰ ਵਾਲੇ ਨੇ ਨਹੀਂ ਭੇਜਿਆ? ਅਸੀਂ ਕਹਿ ਰਹੇ ਹਾਂ ਵੀ ਸਾਨੂੰ ਉੱਪਰ ਵਾਲੇ ਨੇ ਭੇਜਿਆ। ਅੱਜ ਅਸੀਂ ਤੁਹਾਡੀ ਮਦਦ ਲਈ ਆਏ ਆ, ਉੱਪਰ ਵਾਲੇ ਨੇ ਹੀ ਭੇਜਿਆ ਬਾਪੂ ਜੀ। ਤੁਹਾਡੇ ਪੁੱਤ ਬਣ ਕੇ ਆਏ ਆ ਅਸੀਂ। ਇਹ ਨਾ ਸੋਚੋ ਤੁਸੀਂ, ਇਹ ਨਾ ਸੋਚੋ ਤੁਸੀਂ ਇਸ ਘਰ ਦੇ ਹਾਲਾਤ। ਹਾਂ ਕਰਦੇ ਆ। ਇਹਨੂੰ ਕੱਢਿਓ ਜੀ ਬਾਹਰ, ਆਂਟੀ ਕੱਢਿਓ ਪਲੀਜ਼, ਕੱਢਿਓ। ਇੱਥੋਂ ਇੰਨੀ ਜ਼ਿਆਦਾ ਗੰਦੀ ਸਮੈਲ ਆ ਰਹੀ ਆ। ਓਹੋ ਹੋ ਆ ਦੇਖੋ ਜੀ। ਓ ਮਾਈ ਗॉड, ਓ ਵਾਹਿਗੁਰੂ ਸੱਚਾ ਪਾਤਸ਼ਾਹ। ਕਿਚਨ, ਟਾਇਲਟਸ, ਰੂਮ, ਓ ਵਾਹਿਗੁਰੂ ਸੱਚਾ ਪਾਤਸ਼ਾਹ। ਦੇਖੋ ਕੀ ਹਾਲਾਤ ਨੇ ਆ ਘਰ ਦੇ ਵਿੱਚ। ਓ ਵਾਹਿਗੁਰੂ। ਕਿਸੇ ਟਾਈਮ ਇੱਕ ਕਰੋੜਾਂ ਦੀ ਕੋਠੀ, 1 ਕਰੋੜ 10 ਲੱਖ ਰੁਪਏ ਦੀ ਕੋਠੀ ਬਾਈ ਹੁਣੀ ਦੱਸਦੇ ਆ ਗਵਾਂਢੀ, ਇਹਨਾਂ ਨੇ ਖਰੀਦੀ ਸੀ। ਆ ਵੀ ਸਮੈਲ ਬਹੁਤ ਜ਼ਿਆਦਾ ਗੰਦੀ ਮਾਰਦੀ ਆ, ਬਹੁਤ ਜ਼ਿਆਦਾ ਸਮੈਲ ਆ ਰਹੀ ਆ। ਤੇ ਆ ਘਰ ਦੇ ਵਿੱਚ ਟੈਚੀ ਟੂਚੀ ਕਿਵੇਂ ਨਵੇਂ ਟੈਚੀ ਟੈਗ ਤੱਕ ਲੱਗੇ ਹੋਇਆ। ਦੇਖੋ ਉਵੇਂ ਹੀ ਪਏ ਆ, ਸਮਾਨ ਭਰਿਆ। ਦੇਖੋ ਹੀਟਰ ਪਏ ਨੇ। ਆ ਸ਼ਾਇਦ ਹਾਰਮੋਨੀਅਮ ਆ ਵੱਡਾ ਸਾਰਾ। 36 ਸਾਲ ਨੌਕਰੀ ਕਰੀ ਹੈ। ਕਿੱਥੇ ਬਾਪੂ ਜੀ? ਥਰੂ ਆਊਟ ਇੰਡੀਆ। ਨਹੀਂ ਮਤਲਬ ਜੌਬ ਕਿੱਥੇ ਹੁੰਦੀ ਸੀ ਤੁਹਾਡੀ? ਡਿਊਟੀ ਕਿੱਥੇ ਹੁੰਦੀ ਸੀ ਅੰਕਲ ਬਾਪੂ? ਕਿਤੇ ਦਿੱਲੀ, ਕਲਕੱਤਾ, ਬੰਬਈ, ਅੱਛਾ, ਜਲੰਧਰ ਇੱਥੇ ਸਾਰੀਆਂ ਜਾਨੀ ਚੰਡੀਗੜ੍ਹ, ਸਾਰੀਆਂ ਸਟੇਟਾਂ 'ਚ ਤੁਸੀਂ ਜਾਨੀ ਕਿ ਜੌਬ ਕੀਤੀ ਹੋਈ ਆ ਹੈ ਬਾਪੂ? ਪਰ ਬਾਪੂ ਜੀ ਇੱਕ ਗੱਲ ਆ ਦੁੱਖ ਹੋਰ ਹੈ। ਹਾਂਜੀ ਹੁਣ ਤੁਸੀਂ ਫਾਈਨਲ ਸੁਣ ਲਓ ਜੀ। ਇਸ ਟਾਈਮ ਮੈਨੂੰ 72,000 ਰੁਪਇਆ ਪੈਨਸ਼ਨ ਮਿਲ ਰਹੀ ਹੈ ਮਹੀਨੇ ਦੀ। ਅੱਛਾ ਜੀ, ਸਮਝ ਗਏ? ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਨਹੀਂ ਬਾਪੂ ਜੀ, ਅਸੀਂ ਤੁਹਾਨੂੰ ਪੈਸਿਆਂ ਦੀ ਤਾਂ ਲੋੜ ਕਹਿਣੇ ਨਹੀਂ ਆਏ। ਅਸੀਂ ਤੁਹਾਡੀ ਕੋਈ ਪ੍ਰਾਪਰਟੀ ਲਈ ਨਹੀਂ ਆਏ। ਅਸੀਂ ਲਿਖ ਕੇ ਦੇ ਕੇ ਜਾਵਾਂਗੇ ਤੁਹਾਡੇ ਰਿਸ਼ਤੇਦਾਰਾਂ ਨੂੰ ਵੀ ਅਸੀਂ ਪ੍ਰਾਪਰਟੀ ਨਹੀਂ ਕਲੇਮ ਕਰਨੀ, ਅਸੀਂ ਸਿਰਫ ਤੁਹਾਡੀ ਸੇਵਾ ਕਰਨੀ ਹੈ ਬਾਪੂ ਜੀ, ਤੁਹਾਡੀ ਸੰਭਾਲ ਕਰਨੀ। ਮੈਨੂੰ ਤੁਹਾਡੀ ਸੇਵਾ ਦੀ ਲੋੜ ਹੈ। ਨਹੀਂ ਬਾਪੂ ਜੀ, ਤੁਸੀਂ ਉੱਥੇ ਕੱਲ ਵੀ ਆਉਂਦੇ ਹੁੰਦੇ ਡਿੱਗ ਪਏ ਉੱਥੇ, ਹਨਾ? ਤੁਹਾਨੂੰ ਦਿਖਦਾ ਵੀ ਨਹੀਂ ਪੂਰਾ ਸਹੀ ਹੋਣਾ। ਤੁਸੀਂ ਤੁਰ ਨਹੀਂ ਸਕਦੇ, ਪੈਰਾਂ ਦੇ ਨਹੁੰ ਦੇਖੋ ਉਂਗਲਾਂ ਤੋਂ ਵੱਡੇ ਹੋਏ ਪਏ ਨੇ। ਤੁਹਾਡੇ ਕੱਪੜੇ ਬਦਲਿਆਂ ਨੂੰ ਕਿੰਨੇ ਸਾਲ ਹੋ ਗਏ। ਬਾਪੂ ਜੀ ਬਣ ਕੇ ਮੈਂ ਤੇਰਾ ਪੁੱਤ ਹਾਂ ਬਾਪੂ। ਮੈਂ ਤੇਰਾ ਪੁੱਤ ਹਾਂ ਬਾਪੂ। ਮੈਂ ਤੇਰਾ ਪੁੱਤ ਹਾਂ ਬਾਪੂ। ਮੈਂ ਤੇਰਾ ਪੁੱਤ ਹਾਂ ਮੇਰਾ ਕੀ ਕਰ ਲੈਣਗੇ ਬਾਪੂ। ਮੈਂ ਤੇਰਾ ਪੁੱਤ ਹਾਂ। ਮੈਂ ਡਰਦਾ ਥੋੜੀ ਹਾਂ ਬਾਪੂ ਜੀ ਮੈਂ ਪੁੱਤ ਹਾਂ ਬਾਪੂ। ਇੱਕ ਮਿੰਟ ਵੀਰੇ, ਬਾਪੂ ਜੀ ਮੈਂ ਪੁੱਤ ਹਾਂ ਤੁਹਾਡਾ। ਮੈਂ ਪੁੱਤ ਹਾਂ ਬਾਪੂ ਜੀ, ਮੈਂ ਪੁੱਤ ਹਾਂ ਤੁਹਾਡਾ। ਪੁੱਤ ਬਣ ਕੇ ਆਇਆ ਤੇਰਾ ਬਾਪੂ, ਪੁੱਤ ਬਣ ਕੇ ਆਇਆ। ਮੈਨੂੰ ਕਿਸੇ ਨੂੰ ਹੋਰ ਨੂੰ ਬਣਾਉਣਾ ਪਊਗਾ ਕਿਆ? ਤੁਸੀਂ ਬੁਲਾ ਲਓ ਬਾਪੂ ਜੀ, ਪਰ ਅਸੀਂ ਤੇਰੇ ਪੁੱਤ ਬਣ ਕੇ ਆਏ ਹਾਂ ਬਾਪੂ। ਮੈਂ ਆਪਦੇ ਬਾਪ ਦੀ ਆਹ ਦੁਰਦਸ਼ਾ ਨਹੀਂ ਦੇਖ ਸਕਦਾ। ਆਹ ਦੁਰਦਸ਼ਾ ਨਹੀਂ ਅਸੀਂ ਦੇਖ ਸਕਦੇ। ਹਰ ਚੀਜ਼ ਘਰ 'ਚ ਦੇਖੋ, ਟੀਵੀ, ਇੱਕ ਆਹ ਨਵਾਂ ਡੱਬਾ ਬੰਦ ਪਿਆ ਟੀਵੀ, ਇੱਕ ਆਹ ਡੱਬਾ ਬੰਦ, ਇੱਥੇ ਟੀਵੀ ਨਵਾਂ ਪਿਆ। ਠੀਕ ਹੈ ਜੀ। ਆ ਭੈਣਾ ਇਹਨਾਂ ਦੀ ਬੇਟੀ ਆ ਗਈ ਆ। ਠੀਕ ਹੈ ਜੀ। ਤੇ ਥੋੜਾ ਧਿਆਨ ਰੱਖਿਓ ਹੱਥ ਪਾਉਣ ਨੂੰ ਭੈਣੇ, ਥੋੜਾ ਖਿਆਲ ਰੱਖੋ ਜੇ ਫੜਨਾ ਪਿਆ ਨਾ। ਨਹੀਂ ਚਲੋ ਤੇ ਹਾਂਜੀ ਨਹੀਂ ਚਲੋ। ਆਂਟੀ ਸਤਿ ਸ੍ਰੀ ਅਕਾਲ ਭੈਣੇ। ਸਤਿ ਸ੍ਰੀ ਅਕਾਲ ਭੈਣੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭੈਣੇ ਕਿੰਨਾ ਪੜ੍ਹੇ ਹੋ ਤੁਸੀਂ? ਜਾਓ ਤੁਸੀਂ। BA ਕੀਤੀ ਹੈ ਆਂਟੀ? ਕਿਹੜੇ ਕਾਲਜ 'ਚ ਕੀਤੀ ਸੀ? ਆਸ-ਪਾਸ ਕਾਲਜ। ਮੇਰੇ ਕੋਲ ਮੋਬਾਈਲ ਹੈ ਨਹੀਂ ਤਾਂ ਮੈਂ ਕੋਈ ਨਹੀਂ ਆਂਟੀ ਕੋਈ ਗੱਲ ਨਹੀਂ, ਘਬਰਾਓ ਨਾ ਤੁਸੀਂ, ਘਬਰਾਓ ਨਾ ਤੁਸੀਂ ਘਬਰਾਓ ਨਾ। ਇਹ ਬੁਲਾਏ ਨੂੰ ਆਪਣੇ ਚਲੋ ਬਈ, ਘਬਰਾਓ ਨਾ ਅੰਕਲ, ਘਬਰਾਓ ਨਾ। ਅਸੀਂ ਤੁਹਾਡੇ ਪੁੱਤਰ ਹਾਂ। ਘਬਰਾਓ ਨਾ ਅੰਕਲ, ਹਰ ਨਹੀਂ ਕਰ ਜਾਣਾ ਫਿਰ। ਘਬਰਾਓ ਨਾ ਤੁਸੀਂ, ਘਬਰਾਓ ਨਾ। ਸਤਨਾਮ ਲੈ ਕੇ ਜਾ ਅੰਕਲ। ਹਾਂਜੀ ਭੈਣੇ ਸਤਿ ਸ੍ਰੀ ਅਕਾਲ। ਆ ਗਏ ਭੈਣੇ, ਤੁਹਾਡਾ ਕੀ ਨਾਮ? ਤੁਹਾਡਾ ਕੀ ਨਾਮ ਭੈਣੇ? ਤੁਹਾਡਾ ਅਮਨਦੀਪ ਕੌਰ ਬੈਦਵਾਨ। ਅਮਨਦੀਪ ਕੌਰ। ਅਮਨਦੀਪ ਭੈਣੇ ਤੁਹਾਡੇ ਮੰਮੀ ਦਾ ਕੀ ਨਾਮ ਸੀ? ਜਸਵੰਤ ਕੌਰ ਬੈਦਵਾਨ। ਕਿਆ? ਜਸਵੰਤ ਕੌਰ ਬੈਦਵਾਨ। ਅੱਛਾ, ਬੈਦਵਾਨ ਤੁਹਾਡਾ ਗੋਤ ਆ? ਹਾਂਜੀ ਗੋਤ ਹੈ। ਠੀਕ ਆ ਆਂਟੀ। ਭੈਣੇ ਤੁਹਾਡੇ ਬ੍ਰਦਰ ਦਾ ਕੀ ਨਾਮ ਸੀਗਾ? ਇੰਦਰਦੀਪ ਸਿੰਘ ਬੈਦਵਾਨ। ਉਹਨਾਂ ਦੀ ਕਿੱਥੇ ਡੈਥ ਹੋ ਗਈ ਸੀ ਬ੍ਰਦਰ ਦੀ? ਉੱਥੇ ਹੋ ਗਈ ਸੀ, ਡਿੱਗ ਪਏ ਸੀ? ਹਾਂ।
ਠੀਕ ये ਹੈ गोली मारी है सोने लगी होती ਉਹ ਕਿੰਨੇ ਦਿਨ ਪਏ ਰਹੇ ਇੱਥੇ ਅੰਦਰ 3 घंटे ਉਸ ਤੋਂ ਬਾਅਦ ਫਿਰ ਰਿਸ਼ਤੇਦਾਰ ਆ ਗਿਆ ਕੋਈ हाँ से ऐसी कुलदीप सिंह बैरवा ਕੁਲਦੀਪ ਸਿੰਘ ਬੈਦਵਾਨ ਤੁਸੀਂ ਭੈਣੇ ਕਿਤੇ ਜੌਬ ਵੀ ਕਰਦੇ ਹੁੰਦੇ ਸੀ ਪਹਿਲਾਂ हाँ हाँ सीधा नहीं की ਤੁਸੀਂ ਪੜ੍ਹਦੇ ਸੀ हाँ जी ਸਕੂਲ ਬੀਏ ਕੀਤੀ ਆ हाँ जी BA ਕਿਹੜੇ ਕਾਲਜ ਚ आस पास कॉलेज खन्ना कैंप ਕਿਹੜਾ ਕਾਲਜ ਆ ਖੰਨੇ खन्ना खन्ना ਖੰਨੇ ਪੜ੍ਹੇ ਹੋ ਤੁਹਾਡਾ ਬ੍ਰਦਰ ਕਿੰਨਾ ਪੜ੍ਹਿਆ ਹੋਇਆ ਸੀ ब्रदर पर डिक्सन कोर्स कंप्यूटर +1 +2 ਅੱਛਾ ਤੁਹਾਡੇ ਮਦਰ ਵੀ ਜੌਬ ਕਰਦੇ ਸੀ ਹਾਊਸ ਵਾਈਫ ਸੀ ਉਹ ਹਾਊਸ ਵਾਈਫ ਸੀਗੇ ਠੀਕ ਆ ਭੈਣੇ ਅਸੀਂ ਤੁਹਾਡੀ ਮੰਨ ਲਓ ਇਸ ਹਾਲਾਤ ਨੂੰ ਦੇਖ ਕੇ ਆਏ ਆ ਵੀ ਸਾਡਾ ਵੀ ਫਰਜ਼ ਬਣਦਾ ਤੂੰ ਸਾਡੀ ਭੈਣ ਆ ਤੁਹਾਡਾ ਬਰਥ ਕਿਹੜੇ ਸੰਨ ਦਾ मैं 73 है 73 ਮੇਰਾ 76 ਦਾ ਯਾਨੀ ਕਿ ਤੁਸੀਂ ਮੇਰੇ ਤੋਂ 3 ਸਾਲ ਵੱਡੇ ਹੋ ਮੇਰੀ ਵੱਡੀ ਭੈਣ ਆ ਸਿਰ ਤੇ ਹੱਥ ਰੱਖ ਪਹਿਲਾਂ ਤਾਂ ਵੱਡੇ ਭਰਾ ਦੇ ਹਾਂ ਤੂੰ ਮੇਰੀ ਛੋਟੀ ਭੈਣ ਆ ਮੈਂ ਵੀ ਤੇਰੇ ਸਿਰ ਤੇ ਹੱਥ ਰੱਖਦਾ ਵਾਂ ਤੇ ਆਪਾਂ ਇੱਕ ਭੈਣ ਭਰਾ ਦੇ ਤੌਰ ਤੇ ਤੁਹਾਡੇ ਕੋਲ ਆਏ ਆ ਅਸੀਂ ਚਾਹੁੰਦੇ ਹਾਂ ਤੁਹਾਡੀ ਅਸੀਂ ਹੈਲਪ ਕਰ ਸਕੀਏ ਕੁਝ क्या हेल्प ਤੁਸੀਂ ਦੱਸੋ ਕਿੱਦਾਂ ਦੀ ਕਰਨੀ ਆ ਕਿਸ ਤਰ੍ਹਾਂ ਦੀ ਹੈਲਪ ਕਰ ਸਕਦੇ दे दो कोई क्लोथ्स दे दो ਹਾਂ ਕੱਪੜੇ ਚਾਹੀਦੇ ਆ हाँ जी कपड़े चाहिए ਤੇ ਪੈਸੇ ਵੀ ਚਾਹੀਦੇ हाँ ਥੋੜੇ जी पैसे ਤੁਹਾਡੇ ਘਰ ਦੇ ਵਿੱਚ ਇੰਨਾ ਕੁਝ ਪਿਆ ਭੈਣੇ ਸਾਰਾ ਸਮਾਨ ਹੈ ਨਾ ਪੈਸਾ ਵੀ ਅੰਕਲ ਦੀ 72000 ਰੁਪਏ ਪੈਨਸ਼ਨ ਆਉਂਦੀ ਅੰਕਲ ਦੱਸਦੇ ਨੇ 1000 रुपये तो कुछ नहीं ਹੈ ਨਾ 26,000 का आटा है ਆਟਾ 26000 ਦਾ ਲੱਗ ਗਿਆ ਹੁੰਦਾ 12,000 की टाटा टी है चार ठीक है। 1,000 चीनी है ਇਹ ਟਾਇਲਟਾਂ ਵਗੈਰਾ ਵੀ ਬੰਦ ਪਈਆਂ ਸੀ ਚਾਹੁੰਦੇ ਵੀ ਇਹਨੂੰ ਸਾਫ਼ ਕਰ ਦਈਏ ਧੋ ਦਈਏ ਹੈ ਨਾ सब कुछ तो दो हाँ ਇੱਕ ਵਾਰੀ ਕਲੀਨ ਕਰ ਦਈਏ सारा ਹੈ ਨਾ ਟਾਇਲਟਾਂ ਦੇਖੋ ਬਲੌਕ ਹੋਈਆਂ ਪਈਆਂ जो यूज कितने हैं पैसे ਉੱਪਰ ਚੱਲੀਏ ਆਪਾਂ ਦੇਖੀਏ ਹਾਂਜੀ। ਚਲ ਆਓ ਤੁਸੀਂ ਚੱਲੋ ਅੱਗੇ ਚਲੋ ਭੈਣੇ ਆ ਗਏ ਅੰਕਲ ਆ ਗਏ ਦੇਖੋ ਭੈਣ ਅਮਨਦੀਪ ਕੌਰ ਆ ਨਾ ਭੈਣੇ ਅਮਨਦੀਪ ਕੌਰ ਬੈਦਵਾਨ ਭੈਣ ਸਾਡੀ ਅੱਜ ਪੂਰੀ ਜਾਣਕਾਰੀ ਦੇ ਰਹੇ ਨੇ ਸਾਨੂੰ ਵੀ ਅਸੀਂ ਕਿੱਦਾਂ ਇਹਨਾਂ ਹਾਲਾਤਾਂ 'ਚ ਪਹੁੰਚੇ ਆ ਦੇਖੋ ਕਿੰਨੇ ਟਰੰਕ ਭਰੇ ਪਏ ਨੇ ਕਈਆਂ ਦੇ ਤਾਲੇ ਭੰਨੇ ਪਏ ਨੇ ਪਤਾ ਨਹੀਂ ਕੌਣ ਭੰਨ ਕੇ ਜਾਂਦਾ ਤਾਲੇ ਆ ਦੇਖੋ ਇਹਨਾਂ ਨਾਲ ਵਿਚਾਰਿਆਂ ਦਾ ਹਰ ਚੀਜ਼ ਘਰ ਦੇ ਵਿੱਚੋਂ ਚੋਰੀ ਹੋਈ ਜਾਂਦੀ ਆ ਗੱਦੇ ਦੇਖੋ ਕਿਵੇਂ ਗਲੇ ਪਏ ਨੇ ਬਿਸਤਰੇ ਬੁਸਤਰੇ ਕਿੰਨੇ ਬੈੱਡਰੂਮ ਨੇ ਦੇਖੋ ਇੱਧਰ ਗੱਦੇ ਦੇਖੋ ਕਿੰਨੇ ਗੰਦੇ ਹੋਏ ਪਏ ਨੇ ਹਰ ਰੂਮ ਦੇ ਵਿੱਚ ਬੈੱਡ ਨੇ ਦੀਵਾਨ ਬੈੱਡ ਨੇ ਪਰ ਉਹ ਗਲੇ ਪਏ ਨੇ ਉਹ ਸੜੇ ਪਏ ਨੇ ਸਤਿ ਸ਼੍ਰੀ ਅਕਾਲ ਭੈਣੇ ਆ ਭੈਣ ਦੇ ਕੱਪੜੇ ਨੇ ਸਾਰੇ ਇਹ ਸਾਰੇ ਚਕਾ ਕੇ ਮਚਾ ਦਈਏ साहब फूक दो ये सुकूनी साहब कह रहे हैं मेरी माँ कहे सारे कपड़े में फूक दो जिला आगा ਮੰਮਾ ਨੇ ਕਿਹਾ ਠੀਕ ਆ ਕੋਈ ਗੱਲ ਨਹੀਂ ਭੈਣੇ ਇਹਨਾਂ ਨੂੰ ਸਾਰਿਆਂ ਨੂੰ ਅੱਗ ਲਾ ਕੇ ਸਾਫ਼ ਕੱਪੜੇ ਲੈ ਕੇ ਆਉਣੇ ਆਪਾਂ ਨਾ ਫਿਰ ਤੁਸੀਂ ਇੱਥੇ ਹੀ ਟਾਇਲਟ ਕਰ ਦਿੰਦੇ ਹੋ ਆ ਦੇਖ मैं पानी कितने मैं फादर कर दूँ ਅੱਛਾ ਫਾਦਰ ਕਰ ਦਿੰਦੇ ਨੇ बीमार है ना ਕੋਈ ਨਾ ਮੇਰੀ ਭੈਣ ਨਹੀਂ ਤੂੰ ਮੇਰੇ ਤੋਂ 3 ਸਾਲ ਵੱਡੀ ਆ हाँ ਹਾਂ ਘਬਰਾਣਾ ਨਹੀਂ ਮੇਰੀ ਭੈਣ ਦੇਖੋ ਟਾਇਲਟ ਸਾਰੀ ਟਾਇਲਟ ਨਾਲ ਹੀ ਭਰੀ ਪਈ ਆ ਬਲੌਕ ਹੋਇਆ ਪਿਆ ਸਾਰਾ ਕੁਝ ਇਹ ਵਾਹਿਗੁਰੂ ਸੱਚਾ ਪਾਤਸ਼ਾਹ ਇਦਾਂ ਦੇ ਹਾਲਾਤ ਦੇਖ ਕੇ ਬੜਾ ਦੁੱਖ ਲੱਗਦਾ ਹਾਂਜੀ ਹਾਂ ਮੈਂ ओके मैं मारी वो आंधी है ਅੱਛਾ ਤੁਸੀਂ ਭੈਣੇ ਮੰਨ ਲਓ 12 ਤੋਂ ਬਾਅਦ ਫਿਰ ਬੀਏ ਕੀਤੀ ਹੈ ਨਾ ਮੰਨ ਲਓ ਬੈਚਲਰ ਆਫ ਆਰਟਸ ਹੈ ਨਾ बैचलर ऑफ आर्ट्स हाँ ਠੀਕ ਆ ਬੀਏ ਕੀਤੀ ਉਸ ਤੋਂ ਬਾਅਦ ਨਹੀਂ ਫਿਰ ਅੱਗੇ ਕੁਝ ਪੜ੍ਹੇ एमए पढ़ गए थे पर बम्बारमेंट ने ब्लैकआउट हुए तो वापस कर ਅੱਛਾ ਕਿੱਥੇ ਪੜ੍ਹਨ ਗਏ ਸੀ ਐਮਏ जीसीजी ਜੀਸੀਜੀ ਚ चंडीगढ़ का है ਚੰਡੀਗੜ੍ਹ ਕੈਂਟ ਚ ਠੀਕ ਹੈ ਭੈਣੇ ਠੀਕ ਆ ਤੇ ਅੰਕਲ ਦੀ ਜਿਵੇਂ ਪੋਸਟਿੰਗ ਹੁੰਦੀ ਸੀ ਕਿਤੇ ਕਿਹੜੇ ਸ਼ਹਿਰ ਚ ਕਿਤੇ ਕਿੱਥੇ ਫਿਰ ਨਾਲ ਹੀ ਤੁਰੇ ਜਾਂਦੇ ਸੀ ਤੁਸੀਂ ਵੀ शिमला एक चंडीगढ़ ਅੱਛਾ, ਇੱਥੇ ਪੋਸਟਿੰਗ ਜ਼ਿਆਦਾ ਹੁੰਦੀ ਸੀ ਇਹਨਾਂ ਦੀ इंजीनियर एसएसडब्ल्यू ਐਸਐਸ ਬਾਹਰ ਵੀ ਰਹੇ ਕਿਤੇ ਫੋਰਨ हाँ मॉरिशस है एक नेपाल है पाकिस्तान ਪਾਕਿਸਤਾਨ हाँ जी ਵਾਹਿਗੁਰੂ ਦੇਖੋ ਇਸ ਲੈਵਲ ਦੇ ਆਫੀਸਰ ਹੋਣ 26 ਸਾਲ ਕਹਿੰਦੇ ਰਹੇ ਜੀ ਹਾਂ 26 ਸਾਲ ਤੇ 72000 ਰੁਪਏ ਪੈਨਸ਼ਨ ਆ ਤੁਸੀਂ ਅੰਦਾਜ਼ਾ ਲਾ ਲਓ ਵੀ ਜੌਬ ਕਿੱਦਾਂ ਦੀ ਰਹੀ ਹੋਊਗੀ ਹੈ ਨਾ ਕਿਹੜੀ ਪੋਸਟਿੰਗ ਹੋਊਗੀ ਉਹਨਾਂ ਦੀ ਕਿਹੜੀ ਉੱਚ ਕੋਟੀ ਦੇ ਉਹ ਅਫਸਰ ਸੀਗੇ ਜਿੱਥੇ 72000 ਰੁਪਏ ਦੀ ਉਹਨਾਂ ਦੀ ਪੈਨਸ਼ਨ ਮਿਲਦੀ ਸੀ ਉਹਨਾਂ ਨੂੰ ਅੱਜ ਇਸ ਘਰ ਦੇ ਹਾਲਾਤ ਆ ਜਿਹੜੇ ਉਹ ਆਪਣੇ ਆਪ ਦੇ ਵਿੱਚ ਦਰਸਾਉਂਦੇ ਨੇ ਵੀ ਉਹਨਾਂ ਨੂੰ ਕਿੱਦਾਂ ਦੇ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਹਨੂੰ ਕੁੰਡੀ ਲੱਗੀ ਹੈ ਵਾਸ਼ਰੂਮ ਨੂੰ ਉਧਰਲੇ ਪਾਸਿਓਂ ਪਰ ਹੈਲਪ ਕਰਨਾ ਹੈ ਭੈਣੇ ਅੰਕਲ ਥੋੜਾ ਅਗਰੈਸਿਵ ਹੋ ਗਏ ਡਰ ਜੇ ਗਏ ਅੰਕਲ ਵੀ ਪਤਾ ਨਹੀਂ ਕਿੱਥੋਂ ਆ ਗਏ ਬੰਦੇ ਤੁਸੀਂ ਪੜ੍ਹੇ ਲਿਖੇ ਹੋ ਤੁਸੀਂ ਸਮਝਦੇ ਹੋ ਸਾਡੀ ਗੱਲ ਅਸੀਂ ਐਜ ਏ ਬ੍ਰਦਰ ਐਜ ਏ ਸਿਸਟਰ ਅਸੀਂ ਤੁਹਾਡੀ ਹੈਲਪ ਕਰਨ ਆਏ ਆ ਸਾਰੇ ਜਾਣੇ ਹੈ ਨਾ ਤੇ ਇਸ ਕਰਕੇ ਤੂੰ ਘਬਰਾਉਣਾ ਨਹੀਂ ਅੰਕਲ ਨੂੰ ਵੀ ਸਮਝਾਓ ਅਸੀਂ ਤੁਹਾਨੂੰ ਨਵੇਂ ਕਲੌਥਸ ਕੱਪੜੇ ਤੇ ਘਰ ਨੂੰ ਸਾਫ਼ ਸਾਰਾ ਧੋ ਕੇ ਚੰਗੀ ਤਰ੍ਹਾਂ ਨਾਲ ਕਲੀਨ ਕਰਕੇ
ਫਿਰ ਆਪਾਂ ਤੁਹਾਨੂੰ ਦੁਬਾਰਾ ਜਦੋਂ ਤੁਸੀਂ ਠੀਕ ਹੋ ਗਏ ਥੋੜੀ ਮੈਡੀਸਨ ਤਾਕਤ ਵਾਲੀ ਵਿਟਾਮਿਨਸ ਹਨਾ ਜਿਵੇਂ ਤੁਹਾਨੂੰ ਪਤਾ ਉਸ ਤੋਂ ਬਾਅਦ ਥੋੜੀ ਤੁਹਾਡੀ ਬਾਡੀ 'ਚ એનર્ਜੀ ਆ ਜਾਊਗੀ, ਫਿਰ ਤੁਸੀਂ ਆਪਣੇ ਘਰ 'ਚ ਆ ਕੇ ਰਹਿਣ ਲੱਗ ਜੇ ਥੋੜੇ ਟਾਈਮ ਬਾਅਦ ਨਾ। ਆਪਾਂ ਸਫਾਈ ਕਰ ਦਾਂਗੇ ਘਰ ਦੀ। ਕਿਹੜਾ ਘਰ? ਆਹ ਘਰ ਹਾਂਜੀ ਜੀ। ਹਾਂ, ਪਹਿਲਾਂ ਤੁਸੀਂ ਉੱਥੇ ਵੀ ਘਰ 'ਚ ਰਹਿੰਦੇ ਹੁੰਦੇ ਸੀ ਨਾ? ਅੰਬ ਸਾਹਿਬ ਰਹਿੰਦੇ ਸੀ। ਅੰਬ ਸਾਹਿਬ ਦੇ ਕੋਲੇ ਕੋਠੀ ਨੰਬਰ ਕਿੰਨਾ ਸੀ? 37 ਕੋਠੀ ਹੈ ਮੋਹਾਲੀ। ਚਾਚਾ ਜੀ ਨੇ ਦਿੱਤੀ ਸੀ। ਚਾਚਾ ਜੀ ਉੱਥੋਂ ਫਿਰ ਉਦੋਂ ਵੀ ਤੁਹਾਨੂੰ ਪੁਲਿਸ ਲੈ ਕੇ ਆਈ ਸੀ ਉੱਥੋਂ ਨਾ? ਸੋਨੀਆ ਗਾਂਧੀ। ਸੋਨੀਆ ਗਾਂਧੀ, ਅੱਛਾ, ਉਹ ਲੈ ਕੇ ਗਏ ਸੀ ਤੁਹਾਨੂੰ। ਫਿਰ ਤੁਸੀਂ ਕਿਸੇ ਆਸ਼ਰਮ ਦੇ ਵਿੱਚ ਵੀ ਰਹੇ ਸੀ? ਅਸੀਂ ਤਾਂ ਨਹੀਂ ਨਹੀਂ, ਮੱਥਾ ਟੇਕਣ ਗਏ ਸੀ। ਮੱਥਾ ਟੇਕਣ ਗਏ ਸੀ, ਠੀਕ ਹੈ। ਮੋਹਨ ਬਾਬਾ ਦੇ। ਮੋਹਨ ਬਾਬਾ। ਇਹ ਕੋਠੀ ਕਿਹੜੇ ਸਾਲ ਚ ਲਈ ਤੁਸੀਂ, ਪਤਾ ਤੁਹਾਨੂੰ ਯਾਦ ਆ? ਕੋਈ ਨਾ, ਮੈਂ ਤੇਰਾ ਭਰਾ ਆ, ਆਪਾਂ ਸਾਰੀ ਮਦਦ ਕਰਾਂਗੇ ਮੇਰੀ ਵੱਡੀ ਭੈਣ ਦੀ। ਆ ਜਾ ਮੇਰੀ ਭੈਣ। ਦੇਖੋ ਭੈਣ ਵੀ ਦਿਮਾਗੀ ਤੌਰ ਤੇ 100% ਨਹੀਂ ਮੈਂਟਲੀ ਹੈਗੇ, ਯਾਨੀ ਕਿ ਪਰ ਠੀਕ ਵੀ ਨਹੀਂ ਹੈਗੇ। ਨਹਾਉਣ ਦਾ ਘਰ 'ਚ ਕੋਈ ਪਾਣੀ ਦਾ ਪ੍ਰਬੰਧ ਨਹੀਂ, ਕਿਉਂਕਿ ਪਾਣੀ ਆਉਂਦਾ ਹੀ ਨਹੀਂ ਇਸ ਘਰ 'ਚ। ਅੰਕਲ ਬਾਹਰੋਂ ਟੈਂਕਰ ਤੋਂ ਭਰ ਕੇ ਲੈ ਕੇ ਆਉਂਦੇ ਨੇ ਹਨਾ, ਬਾਲਟੀਆਂ। ਹੋ ਕੀ ਤੁਹਾਡੇ ਨੂੰ ਬਿਆਨ ਕਰੀਏ। ਆ ਦੇਖੋ, ਆ ਸਾਰਾ ਆ ਰੂਮ, ਆ ਗੁਰਮਤ ਪ੍ਰਕਾਸ਼ ਕਿਤਾਬਾਂ ਦੇਖੋ, ਗੁਰਮੁਖੀ ਦੀਆਂ ਆਸਾ ਦੀ ਵਾਰ ਹਨਾ, ਸਾਰਾ ਯਾਨੀ ਕਿ ਇੱਕ ਗੁਰਸਿੱਖ ਪਰਿਵਾਰ ਆ, ਗੁਰਸਿੱਖ ਪਰਿਵਾਰ। ਪਰ ਅੱਜ ਇਸ ਗੁਰਸਿੱਖ ਪਰਿਵਾਰ ਦੀ ਸੁੱਧ ਲੈਣ ਵਾਲਾ ਇੱਥੇ ਕੋਈ ਨਹੀਂ ਹੈਗਾ। ਇੱਥੇ ਡੇਰਾ ਰੂਮੀ ਵਾਲੇ, ਭੁੱਚੋ ਕਲਾਂ, ਜ਼ਿਲ੍ਹਾ ਬਠਿੰਡਾ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀਆਂ ਇੱਕ ਹੱਥ 'ਚ ਫੜੋ, ਐਨ ਇੱਥੇ ਰੱਖ ਕੇ ਥੱਲੇ ਨਾ ਸਾਫ਼ ਥਾਂ ਤੇ ਰੱਖੋ। ਆ ਘਰ ਇਹਦੇ ਵਿੱਚ ਇੱਥੇ ਸੌਂਦੀ ਹੈ ਭੈਣ। ਆ ਸਮੈਲ ਕਿੰਨਾ ਆ ਰਹੀ ਹੈ, ਇਦਾਂ ਹੀ ਸੌਂਦੇ ਨੇ ਉੱਥੇ ਹੀ ਟਾਇਲਟ ਬਾਹਰ, ਉੱਥੇ ਟਾਇਲਟ ਕਰ ਦਿੰਦੇ। ਆ ਗਵਾਂਢੀ ਆ ਬਾਈ, ਇਹ ਦੱਸਦੇ ਨੇ ਇਦਾਂ ਕੂੜਾ ਇਕੱਠਾ ਕਰ ਲੈਂਦੇ ਨੇ, ਕੱਪੜੇ ਵੀ ਕਹਿੰਦੇ ਲਾ ਦਿੰਦੇ ਆ ਭੈਣ ਹੁਣੀ। ਤੇ ਕਈ ਵਾਰ ਇਸ ਤਰ੍ਹਾਂ ਦੇ ਹਾਲਾਤ 'ਚ ਆ ਇਹਨਾਂ ਦਾ ਵਾਸ਼ਰੂਮ, ਇਹ ਵੀ ਬਲੌਕ ਹੀ ਆ, ਬੰਦ ਹੀ ਆ। ਮੰਜੇ ਦੇਖੋ ਕਿੰਨੇ ਪਏ ਆ, ਪਰ ਇਹਨਾਂ ਤੇ ਪੈਣ ਵਾਲਾ। ਤੇ ਆਹ ਮੇਰੀ ਮਾਂ ਮਦਰ ਇੱਥੇ ਗਿਰੇ ਸੀ। ਅੱਛਾ, ਮੰਮੀ ਇੱਥੇ ਡਿੱਗ ਪਏ ਸੀ, ਉਹਨਾਂ ਦੀ ਫਿਰ ਡੈਥ ਹੋ ਗਈ ਸੀ? ਹਾਂ, ਡੈਥ ਹੋ ਗਈ, ਬ੍ਰੇਨ ਆਬੂਦਾਸ। ਅੱਛਾ, ਬ੍ਰੇਨ 'ਚ ਸੱਟ ਲੱਗ ਗਈ ਤੇ ਬ੍ਰਦਰ ਥੱਲੇ ਡਿੱਗੇ ਪਏ ਸੀ ਹਨਾ, ਉਹ ਉੱਥੇ ਡੈਥ ਹੋ ਗਈ ਸੀ ਉਹਨਾਂ ਦੀ। ਹਾਂ, ਗੋਲੀ ਮਾਰੀ, ਸੋਨਾ ਨਹੀਂ ਕਰਨੀ, ਟੁੱਟੀ ਖੋਲ ਕੇ ਖਾਈ ਸੀ। ਤੁਹਾਨੂੰ ਇੱਥੇ ਕਹਿੰਦਾ ਕਿ ਮੇਰੇ ਨਾਲ ਇਨਸਾਫ ਕਰ, ਮੈਨੂੰ ਸੋਨਾ ਨਹੀਂ ਹੋ ਸਕਦਾ, ਨਹੀਂ ਮੈਂ ਇਨਸਾਫ ਕਰ, ਉਹਨੂੰ ਫਾਂਸੀ ਦੇ ਦੇਣੀ। ਅੱਛਾ ਜੀ, ਐਂ ਕਹਿੰਦੇ ਆ। ਹਾਂ। ਤੁਹਾਨੂੰ ਇੱਥੇ ਕੋਈ ਪਰੇਸ਼ਾਨ ਵੀ ਕਰਦਾ, ਕੋਈ ਤੁਹਾਡੇ ਨਾਲ ਸੈਕਸ਼ੁਅਲੀ ਹਰਾਸ ਕਰਦਾ ਹੋਵੇ, ਕੋਈ ਹੋਰ ਤੁਹਾਨੂੰ ਮਾਰਦਾ ਪਿੱਟਦਾ ਹੋਵੇ, ਕੋਈ ਇਦਾਂ ਦੀ ਗੱਲ ਹੈ? ਉਹ ਕਰਦਾ। ਕੌਣ? ਦੇਖੇ ਉਹ ਦੁਆਰਾ ਖਵਾੜੀ। ਅੱਛਾ, ਉਹ ਕਰਦਾ। ਅੱਛਾ, ਉਠਾ। ਕੋਈ ਨਾ, ਹੁਣ ਤੋਂ ਨਹੀਂ ਕੋਈ ਕਰੂਗਾ ਮੇਰੀ ਭੈਣ ਨੂੰ, ਕੋਈ ਬੋਲੂਗਾ ਨਹੀਂ ਤੈਨੂੰ, ਕੋਈ ਤੇਰੀ ਉਂਗਲ ਨਹੀਂ ਚੱਕੂਗਾ ਤੇਰੇ ਵੱਲ। ਮੇਰੀ ਭੈਣ ਆ ਤੂੰ, ਹੁਣ ਮੈਂ ਤੇਰਾ ਛੋਟਾ ਭਰਾ ਵਾਂ। ਮਨ ਭਰਿਆ ਆਉਂਦਾ ਦੇਖ ਕੇ, ਬੜਾ ਦੁੱਖ ਲੱਗਦਾ। ਅੱਜ ਸਾਡਾ ਸਮਾਜ ਕਿੱਥੇ ਪਹੁੰਚ ਗਿਆ। ਚੰਡੀਗੜ੍ਹ ਸਨੀ ਐਨਕਲੇਵ ਮੋਹਾਲੀ ਦਾ ਏਰੀਆ ਹੈ ਜੀ, ਮੋਹਾਲੀ ਦੇ ਵਿੱਚ ਪੈਂਦਾ ਇਹ ਏਰੀਆ। ਮੋਹਾਲੀ ਫੇਸ ਨੇੜੇ ਕਿਹੜਾ ਪੈਂਦਾ ਜੀ? ਇੱਥੇ ਕਿਹੜੇ ਫੇਸ ਦੇ ਨੇੜੇ ਆਪਾਂ? ਇਹ ਭਾਜੀ 125 ਹੈ ਜੀ, ਸਾਹਮਣੇ ਹੈਗਾ ਆਪਣਾ 107 91 ਦੇ ਨਾਲ ਖਰੜ ਦੇ ਕੋਲ। ਇਹ ਪੂਰਾ ਸੰਨੀ ਚ ਪੈ ਗਿਆ, ਨਾਰਥ ਕੰਟਰੀ ਮਾਲ ਕੋਲੇ। ਹਾਂਜੀ, ਆ ਦੇਖੋ, ਆ ਟਾਈਮ ਪੀਸ ਆ, ਇਹ ਖੜਾ ਵਾ ਕਰੀਬ 4 ਵੱਜ ਕੇ ਕੁਛ ਮਿੰਟ ਤੇ, ਪਤਾ ਨਹੀਂ ਤਰੀਕ ਕਿਹੜੀ ਸੀ ਉਹ, ਪਰ ਇਸ ਘਰ ਦੇ ਵਕਤ ਉਸੇ ਦਿਨ ਤੋਂ ਹੀ ਰੁਕਣੇ ਸ਼ੁਰੂ ਹੋ ਗਏ। ਜੀ ਕਿੰਨੇ ਘਰ ਦਾ ਪੂਰਾ ਉਵੇਂ ਸੀਗਾ ਜੀ, ਆ ਸਾਰੀਆਂ ਵਧੀਆ ਚੀਜ਼ਾਂ ਲੱਗੀਆਂ, ਪਰ ਉਹ ਸੰਭਾਲ ਦੇਖੋ ਇਹੋ ਜਿਹੀਆਂ ਚੀਜ਼ਾਂ। ਆ ਜਿਹੜੇ ਫਾਈਲ ਦਾ ਕਵਰ ਆ, ਪੂਰਾ ਵਧੀਆ ਕੋਸਟਲੀ ਕਵਰ ਆ ਹਨਾ, ਕਿੱਦਾਂ ਵਧੀਆ। ਇਹਦੇ ਵਿੱਚ ਕਿੰਨੀਆਂ ਚੀਜ਼ਾਂ ਅੰਕਲ ਹੁਣੀ ਕਿਸੇ ਟਾਈਮ ਸਮੇਟਦੇ ਹੋਣਗੇ, ਕਿੱਦਾਂ ਦੇ ਰਿਕਾਰਡ ਰੱਖਦੇ ਹੋਣਗੇ, ਪਰ ਅੱਜ ਇਸ ਘਰ ਦੇ ਵਿੱਚ ਕੋਈ ਰਿਕਾਰਡ ਬਚਿਆ ਹੀ ਨਹੀਂ ਇੱਕ ਚੀਜ਼ ਤੋਂ ਬਿਨਾ, ਵੀ ਇੱਥੇ ਇੱਕ ਮਰੀ ਹੋਈ ਇਨਸਾਨੀਅਤ ਪਈ ਆ। ਇੱਥੇ ਇੱਕੋ ਹੀ ਇੱਕ ਚੀਜ਼ ਪਈ ਆ, ਉਹ ਅਮਨਦੀਪ ਬੈਦਵਾਨ ਭੈਣ ਤੇ ਜਤਿੰਦਰ ਸਿੰਘ ਬੈਦਵਾਨ ਬਾਪੂ ਜੀ ਤੇ ਫਾਦਰ ਸਾਹਿਬ ਭੈਣ ਦੇ। ਉਹਨਾਂ ਤੋਂ ਬਿਨਾ, ਉਹਨਾਂ ਦੇ ਇੱਕ ਇੱਧਰ ਵੀਰੇ, ਇੱਕ ਉਹਨਾਂ ਦੇ ਸਰੀਰ ਆ ਉੱਪਰ ਪੌੜੀਆਂ ਚੜ੍ਹਦੀਆਂ ਤਾਂ ਹਾਂ, ਉਹਨਾਂ ਦੇ ਜਿੰਦਾ ਸਰੀਰ ਤਾਂ ਹੈਗੇ ਆ, ਪਰ ਇੱਕ ਹੋ ਆ ਦੇਖੋ, ਸਾਰੇ ਟਾਇਲਟ ਪਈ ਆ ਇੱਥੇ। ਭੈਣ ਟਾਇਲਟ ਕਰਨ ਦਿਆ, ਜੰਗਲ ਬਣਿਆ ਪਿਆ, ਗਵਾਂਢੀਆਂ ਨੇ ਵੀ ਇੱਥੋਂ ਬੰਦ ਕਰਤਾ ਤਾਂ ਜੋ ਉਸ ਸਾਈਡ ਨਾ ਆ ਸਕਣ ਕੋਈ। ਆ ਘਰ ਦੇ ਮੂਹਰੇ ਜੰਗਲ ਸੀ ਬਹੁਤ ਵੱਡਾ,
ਉੱਥੇ ਤੱਕ ਸਾਰਾ ਇਹ ਗਵਾਂਢੀਆਂ ਨੇ ਸਫਾਈ ਕਰਾਈ ਹੈ 1 ਸਾਲ ਪਹਿਲਾਂ ਅੰਕਲ ਨੇ। ਇਹ ਕੋਟਕਪੂਰੇ ਦੇ ਰਹਿਣ ਵਾਲੇ ਨੇ ਅੰਕਲ ਹੁਣੀ। ਇਸ ਘਰ ਦੇ ਵਿੱਚ ਜਿਹੜੇ ਨੇ ਸਾਡੀ ਫੋਨ ਤੇ ਗੱਲ ਹੋਈ, ਉਹ ਗਏ ਹੋਏ ਨੇ ਕੁਦਰਤ ਤੋਂ। ਉਹ ਕਹਿੰਦੇ ਵੀ ਮੈਂ ਸਫਾਈ ਕਰਾ ਦਿੰਦਾ, ਪਰ ਅੰਦਰ ਨਹੀਂ ਮੈਨੂੰ ਵੜਨ ਦਿੰਦੇ ਅੰਕਲ। ਲੜਦੇ ਆ ਜੀ ਹਰ ਨਾਲ, ਹਰੇਕ ਬੰਦੇ ਨਾਲ ਲੜਦੇ ਆ, ਧੱਕੇ ਮਾਰਦੇ ਆ। ਹੁਣ ਸਾਡੇ ਨਾਲ ਵੀ ਤੁਸੀਂ ਦੇਖਿਆ ਅੰਕਲ ਨੂੰ, ਪਰ ਸਾਨੂੰ ਉਹ ਪਤਾ ਨਹੀਂ ਪ੍ਰਮਾਤਮਾ ਦੀ ਕਿਹੜੀ ਸੱਚੇ ਪਾਤਸ਼ਾਹ ਨੇ ਸਾਡੀ ਡਿਊਟੀ ਲਾਈ ਆ, ਅਸੀਂ ਕਿਹੜੇ ਚੰਗੇ ਕਰਮ ਕੀਤੇ ਆ। ਸਾਨੂੰ ਜਿਹੜੀ ਸਾਡੀ ਇਦਾਂ ਦੀ ਸਾਡੀ ਭੈਣ ਅਮਨਦੀਪ ਵੈਦਵਾਨ ਨੇ ਸਾਨੂੰ ਜਮਾਂ ਹੀ ਗੁੱਸਾ ਨਹੀਂ ਕੀਤਾ। ਪਰ ਇਹਨਾਂ ਦੀ ਤੁਸੀਂ ਪੁਰਾਣੀ ਵੀਡੀਓ ਦੇਖੋਗੇ, 2014 ਦੇ ਵਿੱਚ ਇਹਨਾਂ ਨੂੰ ਰੈਸਕਿਊ ਕੀਤਾ ਸੀਗਾ ਆਪਣੇ, ਆ ਦੇਖੋ JS ਵੈਦਵਾਨ, ਮੇਰੀ ਮਦਰ ਦੀ ਕਟਾਈਆਂ ਕੀਤੀਆਂ ਹੋਈਆਂ ਜਤਿੰਦਰ ਸਿੰਘ ਵੈਦਵਾਨ, ਉਹਨਾਂ ਦੀਆਂ ASR ਅੰਮ੍ਰਿਤਸਰ, ਬੰਬੇ ਟੂ ਅੰਮ੍ਰਿਤਸਰ। ਓਕੇ, ਇਹ ਸਮਾਨ ਨੂੰ ਅਸੀਂ ਖੋਲਣਾ ਨਹੀਂ ਚਾਹੁੰਦੇ। ਆਂਟੀ ਭੈਣ ਦੱਸਦੇ ਆ ਵੀ ਇਹਦੇ ਵਿੱਚ ਇਹਨਾਂ ਦੀ ਮੰਮੀ ਦੇ ਕੁਝ ਸਮਾਨ ਪਏ ਨੇ, ਕੁਝ ਕੱਪੜੇ ਪਏ ਨੇ। ਆ ਦੇਖੋ, ਆ ਦੇਖੋ, ਆ ਟਿਕਟਸ ਨੇ ਕੋਈ, ਹੈ ਨਾ, ਆਰਕੀਟੈਕਟ ਦਾ ਕੋਈ ਸਮਾਨ ਆ, ਸਿਵਲ ਇੰਜੀਨੀਅਰਿੰਗ ਦਾ। ਕੌਣ ਕਰਦੇ ਸੀ? ਜਤਿੰਦਰ ਸਿੰਘ ਵੈਦਵਾਨ, ਫਾਦਰ ਸਾਹਿਬ ਇਹਨਾਂ ਦੇ। ਤੁਸੀਂ ਦੇਖੋ ਆ ਕਵਰ ਕਿੰਨਾ ਸੋਹਣਾ ਲੈਦਰ ਦਾ, ਪਰ ਅਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਹੱਥ ਲਾਉਣਾ ਚਾਹੁੰਦੇ। ਭੈਣੇ ਕਰਦੇ ਬੰਦ ਕਰਦੇ ਇਹਨਾਂ ਨੂੰ, ਕਿਉਂਕਿ ਇਸ ਘਰ ਦੀ ਕੋਈ ਵੀ ਚੀਜ਼ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਉਹਨੂੰ ਟੱਚ ਕਰੀਏ, ਕਿਉਂਕਿ ਬੜਾ ਹਾਈ ਟੈਕ ਇੱਕ ਪਰਿਵਾਰ, ਜਿਵੇਂ ਕਹਿ ਦਈਏ ਇੱਕ ਹਾਈਲੀ ਐਜੂਕੇਟਿਡ ਫੈਮਿਲੀ ਆ, ਤੇ ਇੱਕ ਚੰਗੀ ਪੋਸਟ ਦੇ ਉੱਪਰ ਅੰਕਲ ਜਤਿੰਦਰ ਸਿੰਘ ਵੈਦਵਾਨ ਜੀ ਰਹੇ ਨੇ। ਇਸ ਘਰ ਦੇ ਉੱਪਰ ਪਤਾ ਨਹੀਂ ਕਿਹੜੀ ਉਹ ਕਲੈਣੀ ਨਗਰ ਪਈ। ਇਸ ਘਰ ਦੇ ਵਿੱਚ 4 ਮੈਂਬਰ, 4 ਹੀ ਮੈਂਟਲੀ ਅਪਸੈਟ। ਮੰਮੀ ਵੀ ਇਹਨਾਂ ਦੇ ਮੈਂਟਲੀ ਅਪਸੈਟ ਸੀ, ਉਹ ਵੀ ਇਸ ਦੁਨੀਆ ਤੋਂ ਚਲੇ ਗਏ। ਭੈਣ ਦੇ ਬ੍ਰਦਰ ਵੀ ਇਹਨਾਂ ਦੇ ਦੁਨੀਆ ਤੋਂ ਚਲੇ ਗਏ, ਉਹ ਵੀ ਇਸੇ ਹਾਲਾਤਾਂ ਦੇ ਵਿੱਚ ਸੀਗੇ। ਤੇ ਅੱਜ ਅਸੀਂ ਇਸ ਘਰ ਦੇ ਵਿੱਚ ਆ ਕੇ ਤੁਹਾਡੇ ਨਾਲ, ਅੱਛਾ ਜੀ, ਤੇ ਅੱਜ ਇਸ ਘਰ ਦੀ ਹਾਲਤ ਨੂੰ ਦੇਖ ਕੇ ਬੜਾ ਦੁੱਖ ਲੱਗਿਆ। ਕਾਕਾ ਅੰਕਲ ਨੂੰ ਲੈ ਕੇ ਜਾ, ਆ ਫੜਾ ਦੇ ਅੰਕਲ ਨੂੰ, ਫੜਾ ਦੇ ਕਾਕਾ, ਕੋਈ ਨਾ। ਹਾਂਜੀ ਹਾਂਜੀ, ਪੜੀਆਂ ਹੋਈਆਂ, ਪੜ੍ਹਦੇ ਹੁੰਦੇ ਅੰਕਲ ਇਹ? ਠੀਕ ਆ ਅੰਕਲ। ਅਸੀਂ ਸਾਡੇ ਕੋਲ ਨਵੇਂ ਟੀਵੀ ਬਈ ਜੀ ਸਿਲਡ ਪੈ, ਉਹੀ ਗੱਲ ਆ ਵੀ ਹਰ ਚੀਜ਼ ਇੱਥੇ ਹਜੇ ਉਦਾਂ ਹੀ ਪਈ ਆ, ਨਵੀਂ ਬ੍ਰਾਂਡ ਨਿਊ ਸਮਾਨ ਇੱਥੇ ਪਿਆ ਵਾ, ਜਿਹੜਾ ਵਰਤੋਂ 'ਚ ਵੀ ਨਹੀਂ ਆਇਆ ਹਜੇ ਤੱਕ। ਪਰ ਅੱਜ ਅੰਕਲ ਜੀ ਦੀ ਹਾਲਤ ਨੂੰ ਦੇਖ ਕੇ ਬੜਾ ਦੁੱਖ ਲੱਗਿਆ ਵੀ ਬਾਪੂ ਸਾਡਾ ਜਤਿੰਦਰ ਸਿੰਘ ਜੀ ਕਿੱਦਾਂ ਦੇ ਹਾਲਾਤ ਦੇ ਮੇਰਾ ਬਾਪ ਹੈ। ਚੱਲ, ਇਦਾਂ ਦੀ ਫੈਮਿਲੀ ਸੀ ਇਹਨਾਂ ਦੀ। ਜਦੋਂ ਅੱਜ ਤੋਂ ਕਰੀਬ 7 ਸਾਲ ਪਹਿਲਾਂ ਰੈਸਕਿਊ ਕੀਤਾ ਸੀਗਾ। ਆ ਸਾਡੀ ਵੀਡੀਓ ਹੁਣ ਇਹਦੇ 'ਚ ਚੱਲ ਨਹੀਂ ਰਹੀ ਆਨਲਾਈਨ, ਤੇ ਦੂਜਾ ਫੋਨ ਦੇ ਦਿਓ, ਉਹਦੇ 'ਚ ਚੱਲਦੀ ਹੋਊਗੀ ਕਾਕਾ ਜੀ। ਤੇ ਅੱਜ ਅਸੀਂ ਅੰਕਲ ਦੇ ਘਰ ਇੱਥੇ ਜਦੋਂ ਆਏ ਆ, ਤੇ ਸਾਨੂੰ ਦੇਖ ਕੇ ਇਸ ਗੱਲ ਨੂੰ ਬੜਾ ਆਪਣੇ ਆਪ ਤੇ ਸ਼ਰਮ ਮਹਿਸੂਸ ਹੋ ਰਹੀ ਆ। ਬੜਾ ਇਸ ਗੱਲ ਦਾ ਅਫਸੋਸ ਹੋ ਰਿਹਾ ਵੀ ਅਸੀਂ ਅੱਜ ਇਸ ਪਰਿਵਾਰ ਦੀ ਮਦਦ ਲਈ ਇੱਥੇ ਆਏ ਆ। ਅਸੀਂ ਕੋਈ ਮਦਦ ਦੀ ਲੋੜ ਨਹੀਂ ਹੈ, ਇਹ ਫालतू ਗੱਲ ਕਰੀ ਜਾਂਦਾ। ਲਾਈਟ ਬੰਦ ਕਰ ਕਾਕਾ। ਆ ਕੋਠੀ ਸੀ ਇਹਨਾਂ ਦੀ ਮੋਹਾਲੀ 'ਚ, ਅੱਜ ਤੋਂ 7 ਸਾਲ ਪਹਿਲਾਂ ਦੀ, ਕਰੀਬ 2014 ਦੀ ਵੀਡੀਓ ਆ। ਉਸ ਟਾਈਮ ਬੜੀ ਮੁਸ਼ਕਲ ਦੇ ਨਾਲ ਪੁਲਿਸ ਨੇ ਇਹਨਾਂ ਨੂੰ ਰੈਸਕਿਊ ਕੀਤਾ ਸੀਗਾ। ਉੱਥੋਂ ਫਿਰ ਕੋਠੀ ਵੇਚ ਕੇ ਇੱਥੇ ਆ ਕੇ ਕੋਠੀ ਲੈ ਲਈ ਅੰਕਲ ਹੁਣਾਂ ਨੇ। ਤੇ ਕੁਛ ਹਾਲਾਤ ਉਸ ਤੋਂ ਵੀ ਬਦਤਰ ਹੋ ਗਏ ਇੱਥੇ ਆ ਕੇ। ਦੇਖੋ ਇਹਨਾਂ ਦੇ ਵਾਈਫ ਸੀ ਉਸ ਟਾਈਮ, ਤੇ ਇਹਨਾਂ ਦੇ ਬੇਟੀ ਆ ਬੇਟਾ ਇਹਨਾਂ ਦਾ ਬਹੁਤ ਜ਼ਿਆਦਾ ਅਗਰੈਸਿਵ ਸੀ ਉਸ ਟਾਈਮ ਵੀ। ਉਸ ਟਾਈਮ ਇਹਨਾਂ ਨੂੰ ਰੈਸਕਿਊ, ਆ ਦੇਖੀ ਭੈਣੇ, ਇਹ ਤੁਹਾਡੀ ਵੀਡੀਓ ਹੀ ਆ ਅਮਨਦੀਪ ਭੈਣੇ, ਮੰਮੀ ਹੈ ਨਾ? ਓਕੇ,
चाइना अमेरिका बेटे का वागा रिकॉर्ड राहुल गांधी विद्यार्थी है प्रियंका गांधी रिकॉर्ड सॉलिड है ਓਕੇ बट इटाली इज ਆ ਇਹਨਾਂ ਦਾ ਬ੍ਰਦਰ ਸੀਗਾ ਜਿਹੜਾ ਇਸ ਦੁਨੀਆ ਤੋਂ ਚਲਾ ਗਿਆ ਪਿੱਛੇ ਖੜੇ ਨੇ ਵੀਰ ਦੀ ਡੈਥ ਹੋ ਗਈ ਸੀ ਆਂਟੀ ਦੀ ਵੀ ਡੈਥ ਹੋ ਗਈ ਇਹ ਦੋ ਮੈਂਬਰ ਇਹਨਾਂ ਦੇ ਘਰ ਦੇ ਸੀ ਜਿਹੜੇ ਦੋਨੋਂ ਜਾ ਚੁੱਕੇ ਨੇ ਇਸ ਦੁਨੀਆ ਤੋਂ ਤੇ ਇੱਕ ਹੁਣ ਆਂਟੀ ਐਂ ਕਰ ਲਾ ਹਾਂ ਬਣ ਇਹ ਇਦਾਂ ਥੋੜਾ ਜਿਹਾ ਇਦਾਂ ਦੇ ਆ ਦੇਖੋ ਉਸ ਟਾਈਮ ਪੁਲਿਸ ਨੇ ਇਦਾਂ ਕਾਬੂ ਕੀਤਾ ਸੀ ਇਹਨਾਂ ਨੂੰ ਅੱਜ ਤੋਂ 7 ਸਾਲ ਪਹਿਲਾਂ ਦੀ ਇਹ ਵੀਡੀਓ ਆ ਤੇ ਅੱਜ ਅੰਕਲ ਹੁਣੀ ਹਾਂਜੀ ਅੱਜ ਇਹ ਫੈਮਿਲੀ ਦੁਬਾਰਾ ਉਸ ਤੋਂ ਵੀ ਬਦਤਰ ਹਾਲਾਤ ਦੇ ਵਿੱਚ ਆ 7 ਸਾਲਾਂ ਬਾਅਦ ਅੱਜ ਸਨੀ ਐਨਕਲੇਵ ਦੇ ਵਿੱਚ ਮੋਹਾਲੀ ਦੇ ਵਿੱਚ 8112 ਨੰਬਰ ਕੋਠੀ ਦੇ ਵਿੱਚ ਇੱਕ ਆਫੀਸਰ ਬੰਦਾ ਜਤਿੰਦਰ ਸਿੰਘ ਇਸ ਹਾਲਾਤ ਦੇ ਵਿੱਚ ਰਹਿ ਰਿਹਾ ਤਾਂ ਕਿ ਇਲੈਕਸ਼ਨ ਲੜਨੇ ਤੇ ਲੜ ਉੱਥੇ ਜਾ ਕੇ ਬਾਹਰ ਆ ਬਾਪੂ ਆਪਾਂ ਇਲੈਕਸ਼ਨ ਵਾਲੇ ਕਾਹਨੂੰ ਅਸੀਂ ਤਾਂ ਤੇਰੇ ਪੁੱਤਾਂ ਬਾਪੂ ਅਸੀਂ ਕੋਈ ਬੂਟਾਂ ਵਾਲੇ ਨਹੀਂ ਵੋਟਾਂ ਵਾਲੇ ਤਾਂ ਵੜਦੇ ਨਹੀਂ ਐਡੀ ਮਹਿੰਗੀ ਵੋਟ ਲੈਂਦੇ ਹੀ ਨਹੀਂ ਉਹ ਤਾਂ ਬਾਪੂ ਉਹ ਅਸੀਂ ਤਾਂ ਤੇਰੇ ਪੁੱਤਾਂ ਬਾਪੂ ਜਿੰਨਾ ਚਿਰ ਤੂੰ ਸਾਨੂੰ ਪੁੱਤ ਨਹੀਂ ਕਹਿੰਦਾ ਉਹਨਾਂ ਚਿਰ ਨਹੀਂ ਜਾਂਦੇ ਅਸੀਂ ਪਹਿਲਾਂ ਪੁੱਤ ਮੰਨ ਅਸੀਂ ਤੇਰੇ ਪੁੱਤ ਬਣ ਕੇ ਆਏ ਆ ਮੇਰਾ ਜੱਫੀ ਪਾ ਬੇਟਾ ਕੁਛ ਨਹੀਂ ਹੈ ਇਹ ਕੁਛ ਨਹੀਂ ਐਵੇਂ ਰੌਲਾ ਪਾਉਂਦਾ ਤੂੰ ਕਹਦਾ ਨਾ ਘਬਰਾਉਣਾ ਨਹੀਂ ਬਾਪੂ ਜੀ ਹੈ ਸਾਡੇ ਘਬਰਾਉਣਾ ਨਹੀਂ ਤੂੰ ਮੇਰੀ ਛੋਟੀ ਭੈਣ ਵੱਡੀ ਭੈਣ ਆ ਨਾ ਤੇਰਾ 73 ਦਾ ਮੇਰਾ 76 ਦਾ ਬਰਥ ਆ ਆਪਾਂ ਦੋਨੋਂ ਭੈਣ ਭਰਾ ਵਾਂ ਅੱਛਾ ਤੁਸੀਂ ਐਮਬੈਸਡਰ ਹੋ ਕਈ ਵਾਰੀ ਭੈਣ ਵੀ ਕੀ ਕਹਿੰਦੇ ਨੇ ਰੌਲਾ ਪਾਉਂਦੇ ਹੁੰਦੇ ਉੱਥੇ ਮਤਲਬ ਕਿ ਬੋਲਣਾ ਰਾਤ ਨੂੰ 12 ਵਜੇ ਉੱਚੀ ਬੋਲੀ ਉੱਪਰ ਚੜ ਜਾਂਦੇ ਨੇ 4 ਵਜੇ ਤੱਕ ਚਲੇ ਜਾਂਦੇ ਬਾਪੂ ਚਲੇ ਜਾਂਦੀ ਹੈ ਭੈਣ ਕੋਈ ਨਾ ਘਬਰਾ ਨਾ ਚਲੇ ਜਾਂਦੇ ਅੱਛਾ ਜੀ ਅੰਕਲ ਜੀ ਨੂੰ ਕਾਫੀ ਪਿਲਾਇਓ ਮਾੜਾ ਕਾਫੀ ਮੰਗਾਇਓ ਚਾਹ ਮੰਗਾ ਲਓ ਚਲੋ ਚਾਹ ਪੀ ਲੈਣੇ ਘੁੱਟ ਚਾਹ ਕਾਫੀ ਪੀਓਗੇ ਭੈਣੇ ਆ ਜਾਓ ਉੱਥੇ ਖੜ ਕੇ ਪੀਨੇ ਬਾਹਰ ਆ ਜਾਓ ਬਾਹਰ ਚਲੋ ਬਾਪੂ ਬਾਹਰ ਖੜ ਕੇ ਕਾਫੀ ਪੀਨੇ ਆਪਾਂ ਆ ਜਾਓ ਅਮਨਦੀਪ ਆ ਜਾ ਭੈਣੇ ਉੱਥੇ ਆ ਜਾ ਇੱਥੇ ਆ ਜਾ ਕੋਈ ਚੱਕਰ ਨਹੀਂ ਘਬਰਾ ਨਾ ਆ ਗੇਟ ਖੋਲ ਕਾਕਾ ਅੱਛਾ ਅੰਕਲ ਅਸੀਂ ਤੇਰੇ ਪੁੱਤਾਂ ਧੱਕਾ ਨਾ ਮਾਰ ਸਾਨੂੰ ਧੱਕੇ ਨਾ ਮਾਰ ਅਸੀਂ ਤਾਂ ਤੇਰੇ ਪੁੱਤਾਂ ਅੰਕਲ ਅਸੀਂ ਤਾਂ ਤੇਰੇ ਪੁੱਤਾਂ 40 ਕੇਟਲ ਕਿੱਥੇ ਰੱਖਤੀ ਅੰਕਲ ਨੇ ਦੇਖੀ ਵੀਰੇ ਹਾਂ ਬਾਬੇ ਕੋਲ ਚੱਲਦੇ ਚੱਲ ਉੱਥੇ ਚਾਹ ਪੀਣੇ ਚੱਲ ਆ ਜਾਓ ਉੱਥੇ ਚੱਲਦੇ ਆਪਾਂ ਬਾਬੇ ਕੋਲ ਜਿਹਦੇ ਕੋਲ ਚਾਹ ਵਾਲੇ ਕੋਲੇ ਲੋਕਡਾਊਨ ਹੋ ਗਿਆ ਜੀ ਲੋਕਡਾਊਨ 'ਚ ਬਾਪੂ ਜੀ ਵੀਰਾ ਦੱਸਦੇ ਆਂਢੀ ਗਵਾਂਢੀ ਰੋਟੀ ਦਿੰਦੇ ਸੀ ਚਾਹ ਦਿੰਦੇ ਸੀ ਉਹਨਾਂ ਤੋਂ ਲੈ ਕੇ ਖਾਂਦੇ ਨਹੀਂ ਸੀ ਨਾ ਚਾਹ ਪੀਂਦੇ ਸੀ ਇੱਥੋਂ ਤੁਰ ਕੇ ਕਰੀਬ 1 ਕਿਲੋਮੀਟਰ ਦੂਰ ਜਾਂਦੇ ਸੀ ਉੱਥੋਂ ਜਾ ਕੇ ਚਾਹ ਪਾਣੀ ਪੀ ਕੇ ਆਉਂਦੇ ਸੀ ਆਹ ਕੇਟਲੀ ਆ ਜਿਹਦੇ ਵਿੱਚ ਅੰਕਲ ਚਾਹ ਲੈ ਕੇ ਆਉਂਦੇ ਨੇ ਬਣਵਾ ਕੇ ਕੈਸ਼ ਪੈਸੇ ਦੇ ਕੇ ਆਉਂਦੇ ਨੇ ਹਰ ਵਾਰ ਉਹਨਾਂ ਨੂੰ ਐ ਨਹੀਂ ਵੀ ਉਧਾਰ ਨਹੀਂ ਕਰਦੇ ਕਿਸੇ ਨਾਲ ਵੀ ਕਿਉਂਕਿ 72000 ਰੁਪਏ ਤਨਖਾਹ ਵਾ ਗਵਾਂਢੀਆਂ ਦਾ ਮੁੰਡਾ ਉਹਦੇ ਨਾਲ ਜਾ ਕੇ ਬਿਜਲੀ ਦਾ ਬਿੱਲ ਦੇ ਕੇ ਆਉਂਦੇ ਨੇ ਪਰ ਗੱਲ ਇਸ ਗੱਲ ਦੁੱਖ ਦਾ ਪਾਣੀ ਨਹੀਂ ਘਰ 'ਚ ਕਿਉਂਕਿ ਮੋਟਰ ਚੱਲਦੀ ਨਹੀਂ ਸਮਰਸੀਬਲ ਮੋਟਰ ਕੋਈ ਕੱਢ ਕੇ ਲੈ ਗਿਆ ਜਾਂ ਖਰਾਬ ਹੋ ਗਈ ਗਵਾਂਢੀਆਂ ਦੇ ਇੱਥੋਂ ਪਾਣੀ ਦਾ ਟੈਂਕਰ ਖੜਦਾ ਕਿਤੇ ਆ ਕੇ ਉੱਥੋਂ ਇੱਕ ਟੈਂਕਰ ਦੇ ਉੱਤੋਂ ਇੱਕ ਬਾਲਟੀ ਪਾਣੀ ਦੀ ਭਰ ਕੇ ਲਿਆਉਂਦੇ ਨੇ ਉਹਦੇ ਨਾਲ ਬੰਦਾ ਕੀ ਨਹਾਊ ਕੀ ਕੱਪੜੇ ਧੋਊ ਕੀ ਟਾਇਲਟ ਵਾਲੇ ਹੱਥ ਧੋਊਗਾ ਇੰਨੀ ਛੋਟੀ ਜੀ ਬਾਲਟੀ ਕਿੰਨੀ ਕੁ ਚੱਕੂ ਡਿੱਗ ਪੈਂਦੇ ਸੀ ਉੱਥੇ ਖੱਡੇ ਆ ਦੇਖੋ ਉਹ ਡਿੱਗ ਪੈਂਦਾ ਜੀ ਉੱਥੋਂ ਚਾਹ ਲੈ ਕੇ ਆਣੀ ਆ ਖੱਡਿਆਂ ਡਿੱਗ ਪੈਣਾ ਅੱਛਾ ਡਿੱਗ ਪੈਂਦੇ ਆ ਕਿਉਂਕਿ ਹੁਣ ਦਿਖਣੋਂ ਘੱਟ ਲੱਗ ਗਿਆ ਪਰ ਦੁੱਖ ਇਸ ਗੱਲ ਦਾ ਵੀ ਸਾਡਾ ਸਿਸਟਮ ਇਹਨਾਂ ਲਈ ਕੀ ਕੰਮ ਕਰ ਰਿਹਾ ਅੱਜ ਤੋਂ 7 ਸਾਲ ਪਹਿਲਾਂ ਜਦੋਂ ਇਹ ਨਜ਼ਰ 'ਚ ਆ ਗਏ ਸੀ ਸਾਡੇ ਸਿਸਟਮ ਦੀ ਨਜ਼ਰ 'ਚ ਆ ਗਏ ਸੀ ਇਹ ਸੋਸ਼ਲ ਮੀਡੀਆ ਤੇ ਇੰਨਾ ਵਾਇਰਲ ਹੋਇਆ ਸੀ ਬਾਪੂ ਜੀ ਉਹਨਾਂ ਦੀ ਵੀਡੀਓ ਮਿਲੀਅਨ ਲੋਕਾਂ ਨੇ ਦੇਖੀ ਉਸ ਟਾਈਮ ਪਰ ਅੱਜ ਫੇਰ ਉਸੇ ਹਾਲਾਤ ਚਲੇ ਗਏ ਇਹਨਾਂ ਦੇ ਫੈਮਿਲੀ ਮੈਂਬਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਅਸੀਂ ਸਵੇਰੇ ਕਰੀਬ 10 ਵਜੇ ਦੇ ਇੱਥੇ ਆਏ ਹੋਏ ਆ ਤੇ ਅੱਜ ਕਰੀਬ ਹੁਣ ਅੱਜ ਤਰੀਕ ਕਿੰਨੀ ਹੈ ਵੀਰੇ 12 ਨਵੰਬਰ ਅੱਜ ਤੇ 2:30 ਵੱਜ ਗਏ ਜੀ 2:30 ਵੱਜ ਗਏ ਅਸੀਂ 10:30 10 ਵਜੇ 11 ਵਜੇ ਇੱਥੇ ਆ ਗਏ ਸੀ ਉਦੋਂ ਦੇ ਅਸੀਂ ਆਂਢ ਗੁਆਂਢ ਦੇ ਘਰਾਂ 'ਚ ਗਏ ਪੁੱਛਿਆ ਸਾਰਿਆਂ ਨੇ ਇਹੀ ਗੱਲ ਕਹੀ ਵੀ ਅੰਕਲ ਤੇ ਆਂਟੀ ਨੂੰ ਹੈਲਪ ਦੀ ਲੋੜ ਆ ਬਹੁਤ ਜ਼ਿਆਦਾ ਮਾੜੀ ਹਾਲਤ 'ਚ ਰਹਿੰਦੇ ਆ ਇਹ ਆਂਟੀ ਜੀ ਨੇ ਇੱਥੇ ਨੇੜੇ ਘਰ ਆ ਹੈਲਥ ਡਿਪਾਰਟਮੈਂਟ 'ਚੋਂ ਰਿਟਾਇਰਡ ਹੋਏ ਨੇ ਇਹਨਾਂ ਨੇ ਵੀ ਇਹੀ ਗੱਲ ਕਹੀ ਇਹ ਸਾਹਮਣੇ ਭੈਣ ਨੇ ਇਹਨਾਂ ਦਾ ਬੁਟੀਕ ਆ ਹਨਾ ਭੈਣੇ ਬੁਟੀਕ ਆ ਤੁਹਾਡਾ ਇਹਨਾਂ ਨੇ ਘਰੇ ਗਏ ਅਸੀਂ ਇਹਨਾਂ ਨੇ ਵੀ ਇਹੀ ਗੱਲ ਕਹੀ ਸਾਰੇ ਨੇਬਰਸ ਇਹੀ ਗੱਲ ਕਹਿੰਦੇ ਆ ਵੀ ਇਹਨਾਂ ਨੂੰ ਹੈਲਪ ਦੀ ਲੋੜ ਆ ਪਰ
ਸਾਡਾ ਸਿਸਟਮ ਕਿੱਥੇ ਗਿਆ ਹੋਇਆ। ਇਹ ਲੋਕ ਆਂਢ ਗੁਆਂਢ ਦੇ ਮਦਦ ਤਾਂ ਕਰਨਾ ਚਾਹੁੰਦੇ ਆ, ਹੁਣ ਘਰੇ ਤਾਂ ਕੋਈ ਆਪਣੇ ਲਿਜਾ ਕੇ ਰੱਖ ਨਹੀਂ ਸਕਦਾ ਇਹਨਾਂ ਨੂੰ, ਔਖੇ ਹੁੰਦੇ ਆ ਜੀ। ਪਰ ਕਿੱਥੇ ਛੱਡ ਕੇ ਆਉਣ ਇਹਨਾਂ ਨੂੰ, ਕੌਣ ਇਹਨਾਂ ਦੀ ਮਦਦ ਕਰੂ। ਕਿਸੇ ਕੋਲੇ ਵੀ ਇਹਨਾਂ ਦਾ ਰਿਸ਼ਤੇਦਾਰ ਦਾ ਨੰਬਰ ਨਹੀਂ। ਅਸੀਂ ਜੂਸ ਪੀਂਦੇ ਬਈ ਜੀ। ਅੱਛਾ ਜੀ। ਤੇ ਇਹਨੂੰ ਮਤਲਬ ਪੂਰਾ ਹਿਸਾਬ ਤਾਂ ਅੰਕਲ ਵੀ ਪੈਸੇ ਪੂਰੇ ਵੀ 10 ਗਲਾਸ ਪੀ ਗਏ ਇਕੱਠੀ। ਓਹੋ, ਉਹ ਨਹੀਂ ਪਤਾ ਵੀ ਆਪਾਂ ਇਹ ਨਹੀਂ ਆਪਾਂ ਡਾਈਟ ਲੈ ਨਹੀਂ ਕਿੰਨੇ ਉਹ ਵੀ ਨਹੀਂ ਪਤਾ ਨਹੀਂ ਹੈ, ਕਾਮਨ ਸੈਂਸ ਨਹੀਂ ਹੈਗੀ। ਬੰਦਾ ਰੋਜ਼ ਦਿੰਦਾ ਇਹਨਾਂ ਨੂੰ। ਆ ਵੀਰੇ ਰੱਖਿਓ। ऐसा क्लासेस है 0 मंथ और बुक्स गई है टेक्स्ट बुक्स। अच्छा अच्छा अच्छा। मेरी भी गई है ऐसा क्लास। अच्छा आपकी भी है? सिखाते रहते हैं। ठीक है भैन, गन्ने का रस पीना ਵੀਰੇ ਇੱਥੇ गन्ने का रस पीना। प्रिंसिपल प्रीमियम सेक्रेटरी ऑफ प्रियंका गांधी गुरुद्वारा आ जा गन्ने का रस पी। आ जा ਵੀਰੇ ਇੱਥੇ ਲੈ ਆ, ਅੱਗੇ ਨੂੰ ਲੈ ਆ ਵੀਰੇ। ਵੀਰੇ ਬਣਾਈ 2 ਗਲਾਸ। ਅਮਨਦੀਪ ਭੈਣ ਨੂੰ ਖੜੀ ਰਹਿਣ ਦੇ, ਖੜੀ ਰਹਿਣ ਦੇ ਬਾਪੂ। ਨੀਨੂ ਭੈਣ ਨੂੰ ਖੜੀ ਰਹਿਣ ਦੇ, ਮਿਹਨਤੀ ਆ, ਖੜਾ ਰਹਿਣ ਦੇ, ਗੁੱਸਾ ਨਾ ਕਰ। ਅਸੀਂ ਤੇਰੇ ਪੁੱਤ ਆ, ਇਸ ਭੈਣ ਦੇ ਭਰਾ ਆ ਬਾਈ। 2 ਗਲਾਸ ਜੂਸ ਦੇ ਬਣਾ, ਵਧੀਆ। ਨਿੰਬੂ ਪਾਉਣਾ ਬਾਪੂ? ਨਿੰਬੂ ਪਾ ਦਿਓ। ਨਿੰਬੂ ਪਾ ਦਈਏ? ਪਾ ਦਿਓ ਵੀ, ਨਿੰਬੂ ਪਾ ਦਿਓ। ਬਾਪੂ ਜੀ ਤੁਹਾਡੇ ਨੰਬਰ ਦੇ ਦਿਓ ਕਿਸੇ ਰਿਸ਼ਤੇਦਾਰ ਦਾ ਆਪਣੇ ਦਾ, ਆਪਾਂ ਉਹਨਾਂ ਨੂੰ ਕਾਲ ਕਰਕੇ ਸੱਦ ਲੈਣੇ ਇੱਥੇ। ਤੁਹਾਡੇ ਬ੍ਰਦਰ ਨੂੰ, ਤੁਹਾਡੇ ਸਾਲੇ ਨੂੰ, ਸਾਲੇਹਾਰ ਨੂੰ, ਇਹਨਾਂ ਦੇ ਮਾਮੇ ਨੂੰ, ਕਿਸੇ ਦਾ ਵੀ ਨੰਬਰ ਦੇ ਦਿਓ, ਆਪਾਂ ਉਹਨਾਂ ਨੂੰ ਕਾਲ ਕਰਕੇ ਇੱਥੇ ਬੁਲਾ ਲੈਣੇ। ਨਾਲੇ ਤੁਹਾਨੂੰ ਸੇਫਟੀ ਹੋ ਜੂ ਤੁਹਾਡੀ। ਜੇ ਤੁਹਾਨੂੰ ਲੱਗਦਾ ਵੀ ਅਸੀਂ ਗਲਤ ਕਰ ਰਹੇ ਹਾਂ, ਬੁਲਾਓ, ਨੰਬਰ ਦਿਓ। ਨੰਬਰ ਦੇ ਦਿਓ, ਖੰਨੇ ਵਾਲਿਆਂ ਦਾ ਦੇ ਦਿਓ, ਖੰਨੇ ਵਾਲਿਆਂ ਦਾ। ਚਲੋ ਮੈਂ ਖੰਨੇ ਵਾਲਿਆਂ ਦਾ ਨੰਬਰ ਮੈਂ ਫੋਨ ਲਾ ਲੈਣਾ। ਜੇ ਨਹੀਂ ਦੇਣਾ ਤੁਸੀਂ, ਖੰਨੇ ਜੀ ਕੋਈ ਹੈ ਹੀ ਨਹੀਂ। ਚਲੋ ਮੈਂ ਕਰ ਲੈਣਾ ਫੋਨ। ਬਾਪੂ ਤੁਸੀਂ ਨਹੀਂ ਦੇਣਾ? ਬਾਪੂ ਜੀ ਲੋ ਚਾਹ ਫੜੋ ਬਾਪੂ ਜੀ, ਫੜੋ। ਉੱਥੋਂ ਆਈ ਹੈ, ਤੁਹਾਡੀ ਚਾਹ ਆਈ ਹੈ, ਸਾਡੀ ਨਹੀਂ। ਤੁਹਾਡੇ ਬੇਲੀ ਨੇ ਦਿੱਤੀ ਹੈ। ਕੇਟਲ ਕਿੱਥੇ ਰੱਖਤੀ? ਉਹ ਫੜੀ ਚੱਕੀ ਆ, ਕੇਟਲ ਚ ਪਾ ਲਾ ਗਲੀ ਕੱਢ ਕੇ। ਨਹੀਂ ਕਿਆ ਨਹੀਂ ਛੋਟੇ ਉਹਨੇ ਦਿੱਤੀ ਹੈ ਚਾਹ ਵਾਲੇ ਨੇ। ਇਹ ਚ ਪਾ ਲਈ ਗਲੀ ਕੱਢ ਕੇ। ਦੇਖੋ ਪਲਾਸਟਿਕ ਦੇ ਪੋਲੀਥੀਨ ਦੇ ਵਿੱਚ ਗਰਮ ਚਾਹ, ਗਰਮ ਪੂਰੀ ਚਾਹ। ਐਦਾਂ ਹੀ ਪਿੰਦੇ ਰੋ। ਨਹੀਂ ਆਪਾਂ ਪੀਣੀ ਨਹੀਂ ਚਾਹ, ਉਹਨਾਂ ਨੇ ਪੀਣੀ ਨਹੀਂ, ਪਿਆਉਣੀ ਨਹੀਂ। ਆਪਾਂ ਜੂਸ ਪਿਲਾਵਾਂਗੇ ਪਰ ਸਿਰਫ। ਆ ਦੇਖ ਲਓ ਜੀ ਕੇਤਲੀ ਦੇ ਹਾਲਾਤ। ਮਤਲਬ ਐਸ ਕੇਤਲੀ ਨੂੰ ਪਤਾ ਨਹੀਂ ਧੋਤਾ ਹੀ ਨਹੀਂਗਾ ਕਦੇ। ਤੇ ਉਹ ਚਾਹ ਵਾਲਾ ਬਾਈ ਵੀ ਧਾਨਾ ਉਹ ਵਿੱਚ ਹੀ ਪਾ ਦਿੰਦਾ ਤੇ ਚਾਹ ਇਦਾਂ ਹੀ ਹੈ ਨਾ। ਧੋ ਸਕਦਾ ਜੀ, ਦੇਖ ਲਓ। ਬਿਲਕੁਲ। ਤੇ ਅੰਕਲ ਲਓ, ਫੜੋ। ਪਰ ਅੰਕਲ ਆਪਾਂ ਜੂਸ ਪੀਏ ਹੁਣ, ਚਾਹ ਨਾ ਪੀ। ਆ ਜਾਓ, ਜੂਸ ਪੀਨੇ ਅੰਕਲ। ਚਾਹ ਮਿਲੇ ਇਹ ਬਾਤ ਜੀ ਕੁਝ ਨਹੀਂ ਪੀਣਾ ਹੈ। ਮੇਰੇ ਬੇਨਤੀ ਅੰਕਲ ਹੈ ਕਿ ਸਾਨੂੰ ਨੰਬਰ ਦੇ ਦਿਓ ਆਪਣੇ ਖੰਨੇ ਵਾਲੇ ਰਿਸ਼ਤੇਦਾਰਾਂ ਦਾ। ਖੰਨੇ ਕੋਈ ਨਹੀਂ ਹੈ। ਤੁਹਾਡੀ ਸਾਲੇਹਾਰ ਰਹਿੰਦੇ ਆ ਉੱਥੇ, ਇਹ ਗਵਾਂਢੀਆਂ ਨੂੰ ਮਿਲ ਕੇ ਗਏ ਸੀ। ਹਾਂਜੀ, 44491 ਜਿਹੜਾ ਤੁਹਾਡੇ ਮਾਮਾ ਜੀ ਦਾ ਨੰਬਰ ਕੀ ਆ? 47 ਨਈ ਆਬਾਦੀ ਸੁਖਵੰਦਰ ਸਿੰਘ ਪੁਨੇ। ਮਾਮਾ ਜੀ ਦਾ ਕੀ ਨਾਮ ਆ? ਸੁਖਵੰਦਰ ਸ਼ਰਨਦਾ ਪੁਨੇ। ਸੁਖਵੰਦਰ ਸ਼ੇਰ ਸ਼ਰਨਦਾ ਪੁਨੇ। ਸਲ- और शैलेंद्र कुनेर है और शैलेंद्र कुनेर लफ्तांसा चेयरमैन ਲਫਤਾਂਜਾ 에ਅਰਪੋਰਟ ਦੇ ਆ, ਲਫਤਾਂਸਾ ਦੇ। शैलेंद्र कुनेर है और चीफ एडमिन इंडियन एयरलाइंस रिपोर्टर ऑक्सफोर्ड। ਆਕਸਫੋਰਡ ਦੇ। ਉਹਨਾਂ ਦਾ ਨੰਬਰ ਜਾ ਰਿਹਾ ਤੁਹਾਨੂੰ, ਮੋਬਾਈਲ ਨੰਬਰ? ਅੰਕਲ ਨੂੰ ਪਤਾ? ਅੰਕਲ ਨੂੰ ਪੁੱਛ ਕੇ ਦੱਸੋ। ਦੱਸਦੇ ਨਹੀਂ ਅੰਕਲ, ਦੱਸ ਦਿਓ ਪਲੀਜ਼, ਪੁੱਛ ਕੇ ਦੱਸਿਓ। ਇੱਧਰ ਨੀਨੂ ਭੈਣੇ ਗੱਲ ਸੁਣ, ਗੱਲ ਸੁਣ। ਆਹ ਜੂਸ ਪੀ ਲੈ, ਫਿਰ ਤੂੰ ਅੰਦਰ ਚਲੇ ਗਈ, ਔਖਾ ਹੋ ਜਾਣਾ ਤੈਨੂੰ ਲੈ ਕੇ ਆਉਣਾ। ਭੈਣੇ 2 ਮਿੰਟ ਰੁਕ ਜਾ, ਅੰਕਲ ਨੂੰ ਆਪਾਂ ਮਨਾ ਲੈਂਦੇ ਆ। ਤੁਸੀਂ ਸਾਡੀ ਇਸ ਗੱਲ ਨੂੰ ਐਗਰੀ ਹੁੰਦੇ ਨਾ ਵੀ ਅਸੀਂ ਸਾਰਾ ਸਾਫ਼ ਕਰ ਦਈਏ। ਹਾਂ, ਤੁਸੀਂ ਚਾਹੁੰਦੇ ਆ ਸਫਾਈ ਹੋ ਜਾਵੇ, ਕਲੀਨਿੰਗ ਹੋ ਜਾਵੇ। ਦਾਦੇ ਦੇ ਘਰੇ ਜਾਣਾ? ਠੀਕ ਹੈ, ਇੱਥੇ ਕਲੀਨਿੰਗ ਹੋ ਜਾਵੇ, ਕਲੀਨਿੰਗ ਕਰ ਦਈਏ ਸਾਰੀ, ਕਲੀਨਿੰਗ ਕਰ ਦਈਏ ਸਾਰੀ, ਹੈ ਨਾ। ਆਹ ਜੂਸ ਪੀ ਲਈ। ਆ ਗਿਆ, ਆ ਗਿਆ ਜੀ, ਆ ਗਿਆ ਜੀ। ਆ ਵੀਰੇ ਲਓ ਵੀਰੇ, ਜੂਸ ਪਿਆਓ ਵੀਰੇ। ਉਰੇ ਆਈ, ਇੱਧਰ ਦਿਓ ਬਾਪੂ ਜੀ ਨੂੰ। ਨਹੀਂ ਨਹੀਂ ਦੇਖੋ ਬਾਪੂ, ਐ ਨਾ ਕਰੋ, ਬਾਪੂ ਜੀ ਨੂੰ ਦੇ ਦੇ। ਸਾਡੇ ਇੱਥੋਂ ਪੀਂਦੇ ਨਹੀਂ ਉਹ, ਤੁਸੀਂ ਦੇ ਦਿਓ। ਲਓ ਬਾਪੂ ਜੀ, ਫੜੋ ਫੜੋ। ਤੁਹਾਡਾ ਪੁੱਤਰ ਹੈ ਤਾਂ ਰੋਜ਼ ਪੀਂਦੇ ਹੋ। ਹਾਂ, ਐ ਨਾ ਕਹੋ ਵੀਰ ਜੀ, ਇਹ ਰੋਜ਼ ਪੀਂਦੇ ਤੁਸੀਂ? ਤੁਹਾਡੇ ਅੰਕਲ ਜੂਸ ਪੀਂਦੇ ਰਹਿੰਦੇ ਰੋਜ਼? मेरे पास पीते हैं, ਤੇ ਪੈਸੇ ਵੀ ਦਿੰਦੇ ਰੋਜ਼? दे देते हैं जी। ਠੀਕ ਹੈ। ਕਿੰਨੇ ਕਿੰਨੇ ਗਲਾਸ ਪੀ ਜਾਂਦੇ ਆ? एक ही गिलास पीते हैं। ਅੰਕਲ ਕਿਉਂ, ਕੀ ਗੱਲ ਹੋ ਗਈ? ਰੋਣ ਕਾਹਤੋਂ ਲੱਗ ਗਏ? ਅਸੀਂ ਤਾਂ ਤੇਰੇ ਪੁੱਤ ਆ ਅੰਕਲ। ਚਲੇ ਜਾਂਦੇ ਆ ਅੰਕਲ, ਫੜੋ ਆ ਜੂਸ ਪੀ ਲਓ ਥੋੜਾ ਜਿਹਾ, ਫੜੋ ਆ ਜੂਸ ਪੀ ਲਓ। ਬਾਪੂ ਬਣ ਕੇ ਹੀ ਚਲੇ ਜਾਂਦੇ ਆ। ਰੋਣਾ ਨਹੀਂ, ਮੇਰਾ ਬਾਪੂ ਨਹੀਂ, ਮੇਰਾ ਬਾਪੂ ਨਹੀਂ ਗਾ, ਰੋਣਾ ਨਹੀਂ। ਅਸੀਂ ਤਾਂ ਖੁਸ਼ੀਆਂ ਭਰਨ ਆਏ ਆ ਬਾਪੂ। ਆ ਫੜ ਲਾ, ਫੜ ਲਾ, ਫਿਰ ਹੱਥ ਫੜ ਲਾ, ਹੱਥ ਫੜ ਲਾ, ਫੜ ਲਾ, ਫੜ ਲਾ, ਪੀ ਲਾ, ਪੀ ਲਾ, ਰੋਣਾ ਨਹੀਂ। ਓ ਵਾਹਿਗੁਰੂ, ਇੱਥੇ ਕੀ ਕਹੀਏ, ਕੌਣ ਗਲਤ ਆ, ਕੌਣ ਸਹੀ ਆ, ਕਿੱਥੇ ਸਾਡਾ ਸਿਸਟਮ ਐਗਜ਼ਿਸਟ ਕਰਦਾ, ਕੀ ਕਹੀਏ। ਇੱਥੋਂ 20 ਕਿਲੋਮੀਟਰ ਦੂਰ ਇੱਥੇ ਵਿਧਾਨ ਸਭਾ ਹੋਊ, 30 ਕਿਲੋਮੀਟਰ ਦੂਰ, ਜਿੱਥੇ ਸਾਡੇ ਲੀਡਰ ਜਾਨਵਰਾਂ ਵਾਂਗੂ ਲੜਦੇ ਆ ਇੱਕ ਦੂਜੇ ਨਾਲ।
ਪਾਰਟੀ ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦੇ ਆ ਉੱਥੇ, ਪਰ ਇਹਨਾਂ ਲੋਕਾਂ ਵਾਸਤੇ ਕੋਈ ਇੰਤਜ਼ਾਮ ਨਹੀਂ, ਕੋਈ ਸਿਸਟਮ ਨਹੀਂ। ਬਿਜਲੀ ਮੁਫਤ ਆ ਜੀ, ਤੁਹਾਨੂੰ ਰੇਤਾ ਵੀ ਰੇਟ ਘਟਾ ਕੇ ਦੇਵਾਂਗੇ ਅਸੀਂ। ਉਹ ਸਾਡਾ ਹੀ ਰੇਤਾ ਬਾਈ, ਤੁਸੀਂ ਰੇਟ ਕਾਹਤੋਂ ਘਟਾ ਕੇ ਦੇਣਾ ਸਾਨੂੰ? ਤੁਸੀਂ ਇੱਕ ਹੋਰ ਦੇ, ਇਧਰ ਦੇ ਭੈਣ ਨੂੰ ਪਾ ਦੇ, ਇਹਦੇ ਵਿੱਚ ਹੀ ਪਾ ਦੇ। ਐਸਟਰੋਨੌਟ ਨੇ, ਐਸਟਰੋਨੌਟ ਨੇ ਨਾਸਾ ਦੇ ਵਿੱਚ ਕਿੱਥੇ ਨੇ ਐਸਟਰੋਨੌਟ? ਕਿੱਥੇ ਨੇ, ਕਿੱਥੇ ਨੇ ਐਸਟਰੋਨੌਟ? ਉਹ ਨਾਸਾ ਦੇ ਵਿੱਚ ਨੇ, ਨਾਸਾ 'ਚ ਅਮਰੀਕਾ ਦੇ ਵਿੱਚ ਵੀ ਹੈ। ਦੇਖੋ ਕਿੰਨੀ ਜ਼ਿਆਦਾ ਨੌਲੇਜ ਆ ਭੈਣ ਨੂੰ, ਐਜੂਕੇਟਡ ਇੰਨੀ ਜ਼ਿਆਦਾ। ਉਹ ਦੱਸ ਰਹੇ ਆ ਵੀ ਨਾਸਾ ਦੇ ਵਿੱਚ ਐਸਟਰੋਨੌਟ ਨੇ ਮੇਰੇ ਰਿਸ਼ਤੇਦਾਰ ਆ ਜਿਹੜੇ, ਪਤਾ ਨਹੀਂ ਉਹ ਹੈ ਜਾਂ ਨਹੀਂ ਹੈ, ਕੌਣ ਆ ਕੌਣ ਨਹੀਂ, ਪਰ ਇੰਨਾ ਜ਼ਿਆਦਾ ਪੜ੍ਹਿਆ ਲਿਖਿਆ ਇੱਕ ਪਰਿਵਾਰ ਜੇ ਅੱਜ ਇਸ ਤਰ੍ਹਾਂ ਸਫ਼ਰ ਕਰ ਸਕਦਾ ਤੇ ਆਮ ਬੰਦੇ ਨੂੰ ਕੌਣ ਪੁੱਛੂਗਾ ਜੀ? ਆਮ ਬੰਦੇ ਦੀ ਸੁਣਵਾਈ ਕਿੱਥੇ ਆ? ਆਮ ਬੰਦਾ ਕਿੱਥੇ ਐਗਜ਼ਿਸਟ ਕਰਦਾ? ਸੜਕ ਤੇ ਪਿਆ ਹੀ ਮਰ ਜਾਂਦਾ। ਅਸੀਂ ਕੱਲ ਲੁਧਿਆਣੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਬਾਹਰੋਂ ਨਾਮਦੇਵ ਪਰਵਾਨਾ ਵੀਰ ਚੱਕਿਆ, ਉਹਦਾ ਨਾਮ ਨਾਮਦੇਵ ਪਰਵਾਨਾ, ਉਹਦੇ ਪਿਤਾ ਜੀ ਬਿਹਾਰੀ ਲਾਲ ਪਰਵਾਨਾ ਫਰੀडम ਫਾਈਟਰ ਸਾਡੇ, ਤੇ ਉਹਦਾ ਪੁੱਤ ਸੜਕ ਤੇ ਪਿਆ, ਵਿੱਚੇ ਹੀ ਲੈਟਰੀਨ ਬਾਥਰੂਮ ਹੋ ਰਿਹਾ, ਮੱਖੀਆਂ ਖਾਈ ਜਾਂਦੀਆਂ, ਹੱਡੀਆਂ ਦਾ ਪਿੰਜਰ, 4 ਗ੍ਰਾਮ ਖੂਨ ਆ ਉਹਦੇ ਵਿੱਚ। ਜਦੋਂ ਹਸਪਤਾਲ ਲੈ ਕੇ ਗਏ, ਟੈਸਟ ਕਰਾਏ, ਮਰਨ ਵਾਲੇ ਹਾਲਾਤ 'ਚ ਉੱਥੇ ਪਿਆ, 3 ਮਹੀਨਿਆਂ ਤੋਂ ਉੱਥੇ ਪਿਆ। ਜਦੋਂ ਉਹਨੇ ਮਰ ਜਾਣਾ ਸੀ, ਉਹਨੂੰ ਲੈ ਜਾਣਾ ਸੀ ਮਿਊਨਿਸਪਲ ਕਮੇਟੀ ਦੀ ਗੱਡੀ ਨੇ ਆ ਕੇ 1 ਘੰਟੇ 'ਚ, ਪਰ ਜਿਉਂਦੇ ਨੂੰ ਕੋਈ ਨਹੀਂ ਚੱਕਦਾ। ਲਾਸ਼ਾਂ ਨੂੰ ਚੱਕਣ ਵਾਲੀਆਂ ਗੱਡੀਆਂ ਘੁੰਮਦੀਆਂ ਰਹਿੰਦੀਆਂ ਅਕਸਰ। ਇਸ ਘਰ ਦੇ ਵਿੱਚ ਵੀ ਇਸ ਘਰ ਦਾ ਪੁੱਤ ਚੜ੍ਹਾਈ ਕਰ ਗਿਆ ਸੀ। ਆਂਢ ਗੁਆਂਢ ਦੇ ਲੋਕ ਦੱਸਦੇ ਆ ਵੀ ਉਹਦੀ ਡੈਥ ਹੋਈ ਨੂੰ ਕਾਫੀ ਸਮਾਂ ਹੋ ਗਿਆ ਸੀ। ਪਹਿਲਾਂ ਜਦੋਂ ਇਹਨਾਂ ਦੇ ਬੇਟੇ ਦੀ ਡੈਥ ਹੋਈ ਸੀਗੀ, ਕਿੰਨੇ ਟਾਈਮ ਬਾਅਦ ਪਤਾ ਲੱਗਿਆ ਸੀ ਇਹਨਾਂ ਨੂੰ? 2-3 ਦਿਨ ਬਾਅਦ ਪਤਾ ਲੱਗਿਆ ਸੀ ਵੀ ਡੈਥ ਹੋ ਗਈ ਉਹਨਾਂ ਦੀ। वो भी इनको पता थोड़ी ना चला, तो इनको शायद डेड बॉडी मूवमेंट नहीं कर रही होगी ना, तो इसलिए इन्होंने आस पड़ोस को बोला होगा। फिर पता चला ऐसे करके मूवमेंट ਉਹਦੇ ਕੋਈ पता नहीं, उसके पैरों में सर में कीड़े चल रहे थे। ਓਹੋ, इतनी बुरी हालत हो गई थी क्योंकि बाबे को पता ही नहीं चला था। ਬਾਬੇ ਨੂੰ ਪਤਾ ਹੀ ਨਹੀਂ ਲੱਗਿਆ। ਆ ਸਾਹਮਣਾ ਘਰ ਆ ਭੈਣ ਹੁਣਾਂ ਦਾ, ਪੂਜਾ ਬੁਟੀਕ ਇਹਨਾਂ ਦਾ, ਤੇ ਇਹ ਭੈਣ ਹੁਣੀ ਦੱਸਦੇ ਜਦੋਂ ਇਹਨਾਂ ਦੇ ਬੇਟੇ ਦੀ ਡੈਥ ਹੋਈ ਸੀ ਉਸ ਟਾਈਮ ਕੀ ਹਾਲਾਤ ਸੀ। ਅੱਜ ਸਾਡੇ ਸਿਸਟਮ ਦੀ ਗੱਲ ਕਰਦੇ ਆ ਅਸੀਂ ਵੀ ਉਹ ਕਿੱਥੇ ਆ ਯਾਰ। ਵੀਰੇ ਤੁਸੀਂ ਫੋਨ ਕੀਤਾ ਉਹਨਾਂ ਨੂੰ, ਐਸਐਚਓ ਸਾਹਿਬ ਨੂੰ ਕਹਿੰਦੇ ਕਰਨਾ, ਕਰਿਓ ਮਾੜਾ ਪਲੀਜ਼, ਕਰ ਲਓ ਉਹਨਾਂ ਨੂੰ ਵੀ ਦੱਸ। ਇਹ ਤੁਸੀਂ ਬੁਲਾਇਆ ਸੀ ਉਹਨਾਂ ਨੂੰ? ਉਹ ਇਹਨਾਂ ਦੀ ਹਾਲਤ ਦੇਖ ਕੇ ਗਏ ਆ ਪਹਿਲਾਂ ਕਦੇ? ਚੌਂਕੀ ਇੰਚਾਰਜ ਬਾਈ ਜੀ, ਕਿੰਨੀ ਕੁ ਵਾਰੀ ਆਇਆ? ਇੱਕ ਵਾਰੀ ਆਇਆ ਬਾਈ। ਬੁਲਾ ਕੇ ਉਹਨਾਂ ਨੂੰ ਤੁਸੀਂ ਦੱਸਿਆ ਹੋਇਆ ਸੀ ਇਹਨਾਂ ਗੱਲ? ਹਾਂ, ਮਤਲਬ ਹਾਲਾਤ ਮਤਲਬ ਜੀ ਇਹ ਹੈ ਜੀ, ਉਹਨਾਂ ਨੇ ਬਾਹਰ ਦੇਖਿਆ, ਉਹਦਾ ਬਾਬਾ ਅੰਦਰ ਸੀ। राहुल गांधी भी आए थे, बिल क्लिंटन भी आए ने, मिका करवचेव ने, और बाद वरुण गांधी। ਵਰੁਣ ਗਾਂਧੀ ਵੀ ਆਏ। ਭੈਣੇ ਆਪਣੇ ਹੁਣ ਪੰਜਾਬ ਦੇ ਸੀਐਮ ਕੌਣ ਆ ਪਤਾ ਤੁਹਾਨੂੰ? सीएम ने प्रकाश सिंह बदल, ਹਾਂ, ਤੇ ਆਪਣੇ ਇੰਡੀਆ ਦੇ ਪ੍ਰੈਜ਼ੀਡੈਂਟ ਕੌਣ ਨੇ ਇਸ ਟਾਈਮ? मनमोहन सिंह। ਮਨਮੋਹਨ। ਉਸ ਟਾਈਮ ਦੀ ਇਹਨਾਂ ਦੀ ਮੈਮਰੀ ਆ ਜਿਹੜੀ ਉੱਥੇ ਸਟਕ ਹੋਈ ਆ। ਪ੍ਰਕਾਸ਼ ਸਿੰਘ ਬਾਦਲ ਦੀ ਸੀਐਮਸ਼ਿਪ ਖਤਮ ਹੋਈ ਨੂੰ ਵੀ ਅੱਜ 5 ਸਾਲ ਹੋ ਗਏ। ਮਨਮੋਹਨ ਸਿੰਘ ਜੀ ਦੀ ਜਿਹੜੀ ਉਹਨਾਂ ਦੀ ਪੀਐਮਸ਼ਿਪ ਸੀ ਉਹਨੂੰ ਖਤਮ ਹੋਏ ਨੂੰ ਵੀ ਕਰੀਬ 10 ਸਾਲ ਹੋਣ ਵਾਲੇ ਨੇ। ਤੇ ਇਹਨਾਂ ਨੂੰ ਉਸ ਟਾਈਮ ਅੱਜ ਤੋਂ ਕਰੀਬ 10 ਸਾਲ ਪਹਿਲਾਂ ਦੀਆਂ ਜਿਹੜੀਆਂ ਗੱਲਾਂ ਵਾ ਉੱਥੇ ਇਹ ਸਟਕ ਹੋ ਗਏ। ਅੰਕਲ ਠੀਕ ਆ ਦਿਮਾਗੀ ਤੌਰ ਤੇ ਕਰੀਬ 70%, ਪਰ ਉਹ ਇਹਨਾਂ ਨੂੰ ਦੇਖ ਦੇਖ ਕੇ ਇਹਨਾਂ ਜਿਹਦਾ ਧੀ ਵੀ ਮੈਂਟਲੀ, ਪੁੱਤ ਵੀ ਮੈਂਟਲ, ਵਾਈਫ ਵੀ ਮੈਂਟਲੀ ਅਪਸੈਟ, ਤੇ ਉਹ ਬਜ਼ੁਰਗ ਕਿੱਦਾਂ ਠੀਕ ਰਹਿ ਸਕਦੇ ਨੇ? ਉਹ ਵੀ ਵਿਚਾਰੇ ਇੰਨੀ ਹਾਈਲੀ ਪੋਸਟਿੰਗ ਉਹਨਾਂ ਦੀ ਰਹੀ ਹੋਵੇ, ਪਾਕਿਸਤਾਨ ਦੇ ਵਿੱਚ ਵੀ ਉਹਨਾਂ ਨੇ ਜੌਬ ਕੀਤੀ ਹੈ। ਅੰਕਲ ਤੁਹਾਡੀ ਜਿਹੜੀ ਪੋਸਟਿੰਗ ਆ ਪਾਕਿਸਤਾਨ 'ਚ ਵੀ ਰਹੀ ਸੀ ਪਹਿਲਾਂ? ਜੀ ਨਹੀਂ, ਅੱਛਾ, ਇੱਥੇ ਇੰਡੀਆ ਤੋਂ ਬਾਹਰ ਵੀ ਕਿਤੇ ਗਏ ਹੋ ਤੁਸੀਂ? ਨੇਪਾਲ ਦੇ ਵਿੱਚ। ਨੇਪਾਲ 'ਚ ਰਹੀ ਹੈ। ਮੌਰੀਸ਼ੀਅਸ? ਨਹੀਂ ਜੀ, ਨੇਪਾਲ 'ਚ ਰਹੇ ਹੋ ਤੁਸੀਂ? ਨੇਪਾਲ ਇਹ ਜਿਹੜੀ, ਅੱਛਾ 2 ਸਾਲ ਨੇਪਾਲ 'ਚ ਰਹੇ ਤੁਸੀਂ। ਅੰਕਲ ਜਦੋਂ ਮੰਨ ਲਓ ਤੁਹਾਡੀ ਜਿਹੜੀ ਇਹ ਪੋਸਟਿੰਗ ਸੀਗੀ, ਇਹ ਆਈਪੀਐਸ ਜਾਂ ਆਈਏਐਸ ਅਫਸਰ ਦੇ ਲੈਵਲ ਦੀ ਹੁੰਦੀ ਹੈ, ਕਿੱਦਾਂ ਦੀ ਹੁੰਦੀ ਹੈ? ਹਾਂਜੀ, ਆਈਏਐਸ ਲੈਵਲ ਦੀ ਹੈ। ਤੁਸੀਂ ਆਈਏਐਸ ਹੋ? ਨਹੀਂ ਆਏ, ਉਸ ਟਾਈਮ ਪੁਰਾਣੇ ਜਿਹੜੇ ਆਫੀਸਰ ਸੀਗੇ? ਨਹੀਂ ਆਏ। ਅੱਛਾ, ਤੁਸੀਂ ਤਰੱਕੀ ਕਰਕੇ ਜਾਨੀ ਕਿ ਉੱਥੇ ਗਏ ਹੋ ਮਿਹਨਤ ਨਾਲ? एम्बेसडर बॉम्बे दे हैं, ਓਕੇ। ਤੁਸੀਂ ਅੰਕਲ ਜਿਵੇਂ ਨੇਪਾਲ 'ਚ ਤੁਹਾਡੀ ਕੀ ਜੌਬ ਸੀਗੀ? डिफेंस मिनिस्ट्री ਨੇਪਾਲ ਚ डिपार्टमेंट है। ਮੈਂ ਪੜ੍ਹਦਾ ਸੀ 2 ਸਾਲ। ਅੱਛਾ 2 ਸਾਲ ਉਹਨਾਂ ਨੇ ਸਟੱਡੀ। ਮੇਰੇ ਫਾਦਰ ਉੱਥੇ ਇੰਡੀਅਨ 에ਅਰਲਾਈਨ ਚ ਇੰਜੀਨੀਅਰ ਸੀ। ਅੱਛਾ, ਇੰਡੀਅਨ 에ਅਰਲਾਈਨ ਦੇ ਵਿੱਚ ਇੰਜੀਨੀਅਰ ਸੀ ਫਾਦਰ ਸਾਹਿਬ। ਉਹਨਾਂ ਦਾ ਕੀ ਨਾਮ ਸੀ ਬਾਪੂ ਜੀ? ਨਰਿੰਦਰ ਸਿੰਘ। ਨਰਿੰਜਨ ਸਿੰਘ ਬੈਦਵਾਨ ਹੈ ਜੀ। ਤੇ ਤੁਸੀਂ ਉੱਥੇ ਨੇਪਾਲ 'ਚ ਸਟੱਡੀ ਕੀਤੀ? ਹਾਂ, ਉਹਨਾਂ ਕੋਲ ਫਿਰ 2 ਸਾਲ ਉੱਥੇ ਪੜ੍ਹਦੇ ਸੀ। ਓਕੇ। ਤੇ ਬਾਕੀ ਜਿਹੜੀ ਪੜ੍ਹਾਈ ਕੀਤੀ ਤੁਸੀਂ ਸਟੱਡੀ ਕੀਤੀ ਕਿੱਥੇ ਰਹਿ ਕੇ ਕੀਤੀ ਜ਼ਿਆਦਾ ਬਾਪੂ ਜੀ? ਅਲੀਗੜ੍ਹ ਮੁਸਲਿਮ ਯੂਨੀਵਰਸਿਟੀ। ਅਲੀਗੜ੍ਹ ਮੁਸਲਿਮ ਯੂਨੀਵਰਸਿਟੀ 'ਚ, ਯੂਪੀ 'ਚ?
ਠੀਕ ਆ ਬਾਪੂ ਜੀ। ਤੇ ਜਿਹੜਾ ਬਾਪੂ ਜੀ ਤੁਹਾਡੀ ਪੋਸਟਿੰਗ, ਪਹਿਲੀ ਪੋਸਟਿੰਗ ਜਿਹੜੀ ਜੌਬ ਤੁਹਾਡੀ ਜਦੋਂ ਦਿੱਲੀ ਹੋਈ ਸੀਗੀ, ਅਪਾਇੰਟਮੈਂਟ ਤੁਹਾਡੀ ਦਿੱਲੀ 'ਚ ਸੀਗੀ, ਤੇ ਫਿਰ ਕਲਕੱਤਾ, ਫਿਰ ਤੇ ਰਿਟਾਇਰਮੈਂਟ ਕਿੱਥੋਂ ਹੋਈ ਤੁਹਾਡੀ? ਰਿਟਾਇਰਮੈਂਟ ਸ਼ਿਮਲੇ 'ਚ ਰਿਟਾਇਰਮੈਂਟ ਹੋਏ ਜਾ ਕੇ। ਤੁਹਾਡੀ ਫੈਮਿਲੀ ਵੀ ਫਿਰ ਨਾਲ ਹੀ ਸਾਰੀਆਂ ਸਟੇਟਾਂ 'ਚ ਘੁੰਮਦੇ ਸੀ, ਉੱਥੇ ਤੁਹਾਨੂੰ ਕੁਆਟਰ ਮਿਲਦਾ ਸੀ ਨਾ, ਮੰਨ ਲਿਓ ਘਰ ਮਿਲਦਾ ਸੀ ਨਾ? ਮਿਲ ਜਾਂਦਾ ਸੀ। ਠੀਕ ਆ ਅੰਕਲ। ਸਰਕਾਰੀ ਘਰ ਹੀ ਮਿਲਦਾ ਹੁੰਦਾ ਸੀ? ਫਿਰ ਤੁਹਾਡੇ ਨਾਲ ਅੰਕਲ ਗਨਮੈਨ ਵਗੈਰਾ ਵੀ ਹੁੰਦੇ ਸੀ? ਨਹੀਂ ਜੀ, ਉਦੋਂ ਨਹੀਂ ਸੀ ਹੁੰਦੇ ਗਨਮੈਨ? ਸ਼ਿਮਲੇ ਨੂੰ ਉਹਨੂੰ ਕੱਢਵੇਂ ਨਹੀਂ ਹੁੰਦੇ। ਅੱਛਾ ਗਨਮੈਨ ਨਹੀਂ ਹੁੰਦੇ, ਸਿਵਲ ਇੰਜੀਨੀਅਰ ਸੀਗੇ ਤੁਸੀਂ? ਹਾਂਜੀ ਠੀਕ ਆ ਅੰਕਲ। ਤੇ ਇਹ ਕਿੱਥੇ ਪੜ੍ਹੇ ਫਿਰ ਬੱਚੇ? ਇਹ ਜ਼ਿਆਦਾ ਬੰਬਈ, ਪਹਿਲਾਂ ਦਿੱਲੀ ਮੁੰਬਈ। ਇਹ ਕਿੰਨਾ ਪੜ੍ਹੀ ਹੋਈ ਕੁੜੀ? BA ਕੀਤੀ। ਤੇ ਤੁਹਾਡਾ ਬੇਟਾ ਕਿੰਨਾ ਪੜ੍ਹੇ ਹੋਏ ਸੀ? ਹਾਂਜੀ, ਬੇਟਾ ਕਿੰਨਾ ਪੜ੍ਹਿਆ ਹੋਇਆ? ਉਹ 12 ਤੱਕ 12 ਪੜ੍ਹਿਆ ਹੋਇਆ। 12 ਦਾ ਕੰਪਿਊਟਰ ਦਾ ਕੋਰਸ। ਤੁਹਾਡੇ ਜਿਹੜੇ ਵਾਈਫ ਸੀ ਉਹ ਵੀ ਪੜ੍ਹੇ ਹੋਏ ਸੀਗੇ? ਹਾਂ, BA ਸੀ। ਉਹ ਵੀ ਜੌਬ ਕਰਦੇ ਸੀ ਕੋਈ? ਇੱਕ ਮਿੰਟ ਭੈਣੇ, ਉਹ ਵੀ ਕੋਈ ਜੌਬ ਕਰਦੇ ਸੀ? ਉਹ ਜੌਬ ਨਹੀਂ ਸੀ ਕਰਦਾ। ਓਕੇ, ਹਾਊਸ ਵਾਈਫ ਸੀਗੇ। ਠੀਕ ਹੈ ਹਾਰਟ ਹਟ ਵਾਲੀ ਬੁੱਕ ਪੜ੍ਹ ਕੇ ਆਏ ਨੇ। ਤੇ ਅੰਕਲ ਜਦੋਂ ਤੁਸੀਂ ਮੰਨ ਲਓ ਵਾਪਸ ਜੌਬ ਤੋਂ ਫ੍ਰੀ ਹੋਏ, ਫਿਰ ਮਹਾਲੀ ਆ ਕੇ ਘਰ ਲੈ ਲਿਆ ਤੁਹਾਡਾ? ਡਿਊਟੀ ਹੈ ਆਰਥੋਪੈਡਿਕ ਸਰਜਨ, ਮਹਾਲੀ ਘਰ ਦੇ ਹਾਰਟ ਫੋਰਟੀ ਜੀ। ਫਾਦਰ ਨੇ ਲੱਤਾ ਸੀ। ਤੁਹਾਡੇ ਫਾਦਰ ਸਾਹਿਬ ਦਾ ਘਰ ਸੀ? ਹੈਦਰਾਬਾਦ ਸੀ ਲੱਤਾ ਹੋਇਆ ਘਰ। ਅੱਛਾ, ਫਾਦਰ ਸਾਹਿਬ ਨੇ? ਹਾਂ, ਇੱਕ ਮੋਹਾਲੀ ਸੀ। ਫਿਰ ਬਾਅਦ ਦੇ ਵਿੱਚ ਬ੍ਰਦਰ ਨਾਲੇ ਸਿਸਟਰਸ ਚਾਰੋਂ ਫਿਰ ਕੈਨੇਡਾ ਚਲੇ ਗਏ। ਤੁਹਾਡੇ ਵੱਡੇ ਸਿਸਟਰ? ਨਹੀਂ, ਅੱਛਾ, ਬ੍ਰਦਰ ਸਿਸਟਰ ਚਾਰੋਂ ਹੀ? ਐਡਰੈਸ ਤਾਂ ਨਹੀਂ ਹੈ। ਅੱਛਾ ਜੀ। ਤੇ ਬਾਕੀ ਛੋਟੇ हैं। ਉਹ ਚਾਰੋਂ ਹੀ ਬਾਹਰ ਚਲੇ ਗਏ? ਬਾਹਰ ਗਏ ਹੋਏ ਸੀ ਉਹ। ਫਿਰ ਫਾਦਰ ਮਦਰ ਵੀ ਫਿਰ ਕੈਨੇਡਾ ਚਲੇ ਗਏ। ਓਕੇ ਜੀ। ਉੱਥੇ ਉਹਨਾਂ ਦੀ ਡੈਥ ਹੋਈਆਂ। ਫਾਦਰ ਦੀ ਹੋਈ। ਫਿਰ ਤੁਸੀਂ ਫਿਊਨਰ ਤੇ ਗਏ ਸੀ ਉੱਥੇ ਫਿਰ? ਕੈਨੇਡਾ ਨਹੀਂ, ਫਿਰ ਆ ਜਾਂਦੇ ਸੀ, ਮਿਲ ਜਾਂਦੇ ਸੀ। ਮੈਂ ਨਹੀਂ ਗਿਆ। ਅੱਛਾ, ਤੁਸੀਂ ਨਹੀਂ ਗਏ। ਉਹ ਹੁਣ ਬ੍ਰਦਰ ਸਿਸਟਰ ਤੁਹਾਡੇ ਬਾਹਰ ਹੀ ਨੇ, ਕੈਨੇਡਾ ਹੀ ਆ? ਹਾਂਜੀ, ਕੈਨੇਡਾ ਹੀ ਆ ਹੁਣ ਬ੍ਰਦਰ ਸਿਸਟਰ, ਉੱਥੇ ਰਹਿੰਦੇ ਨੇ ਕੈਨੇਡਾ ਹੀ? ਬ੍ਰਦਰ ਜਿਹੜਾ ਡਾਕਟਰ ਸੀ ਜੀ, ਉਹਦੀ ਤਾਂ ਡੈਥ ਹੋਈ ਪਈ ਹੈ। ਅੱਛਾ ਜੀ। 3-4 ਸਾਲ ਪਹਿਲਾਂ। ਉਹ ਬਾਹਰ ਹੀ ਕੈਨੇਡਾ 'ਚ ਡਾਕਟਰ ਸੀਗੇ ਉਹ? ਵਿਨੀਪੈਗ ਦੇ ਵਿੱਚ। ਵਿਨੀਪੈਗ 'ਚ ਡਾਕਟਰ ਸੀ ਉਹ? ਸਿਸਟਰ। ਉਹਨਾਂ ਦਾ ਕੀ ਨਾਮ ਸੀ? ਦਵਿੰਦਰ ਸਿੰਘ ਸੀ। ਦਵਿੰਦਰ ਸਿੰਘ ਬੈਦਵਾਨ, ਵਿਨੀਪੈਗ 'ਚ। ਅੱਛਾ, ਤੇ ਸਿਸਟਰ ਵੀ ਉੱਥੇ ਹੀ ਆ। ਉਹ ਉੱਥੇ ਨੇ? 2 ਸਿਸਟਰ ਨੇ ਤੁਹਾਡੀਆਂ? 3 ਸਿਸਟਰ ਨੇ? 4 ਨੇ। ਅੱਛਾ, ਚਾਰੋਂ ਉੱਥੇ ਨੇ? ਨਹੀਂ, 3 2 ਉੱਥੇ ਨੇ, 2 ਇੱਥੇ। 2 ਵਿਨੀਪੈਗ ਨੇ? ਵਿਨੀਪੈਗ ਨਹੀਂ, ਇੱਕ ਵਿਨੀਪੈਗ, ਇੱਕ ਟੋਰਾਂਟੋ ਹੈ। ਇੱਕ ਟੋਰਾਂਟੋ ਆ, ਇੱਕ ਇੱਥੇ ਜੋਧਪੁਰ ਹੈ। ਇੱਕ ਜਿਹੜੀ ਵਿਨੀਪੈਗ ਭੈਣ ਆ ਉਹਦਾ ਕੀ ਨਾਂ ਜੀ? ਹਾਂਜੀ, ਉਹਨਾਂ ਦਾ ਕੀ ਨਾਮ? ਵਿਨੀਪੈਗ ਆ ਜਿਹੜੇ ਭੈਣ? ਵਿਨੀਪੈਗ ਭੈਣ ਨਹੀਂ, ਬ੍ਰਦਰ ਸੀ। ਬ੍ਰਦਰ ਸੀਗਾ। ਭੈਣ ਜਿਹੜੇ ਤੁਹਾਡੇ ਟੋਰਾਂਟੋ ਨੇ ਉਹਨਾਂ ਦਾ ਕੀ ਨਾਮ? ਹੁਣ ਇਸ ਟਾਈਮ ਅਪਸੈਟ ਕਰਿਆ ਪਿਆ ਤੁਸੀਂ। ਭਾਈ ਜੀ ਇੰਚਾਰਜ ਬਿਮਾਰ ਹੋ, ਕਹਿੰਦਾ ਜਿਵੇਂ ਮਰਜ਼ੀ ਕਰ ਲਓ, ਇੰਟੀਮੇਸ਼ਨ ਮੈਨੂੰ ਚੌਂਕੀ ਦੇ ਦਿਓ। ਠੀਕ ਆ, ਕਹਿੰਦਾ ਕੋਈ ਮੁਲਾਜ਼ਮ ਹੈ ਨਹੀਂ। ਕੋਈ ਨਾ, ਕਰ ਲੈਣੇ ਗੱਲ, ਕਰ ਲੈਣੇ, ਫਿਰ ਆਪਾਂ ਕਰ ਲੈਣੇ। ਅੱਛਾ ਅੰਕਲ, ਫਿਰ ਮੰਨ ਲਓ ਤੁਹਾਡੇ ਜਿਹੜੇ ਇੱਥੇ ਸਿਸਟਰ ਰਹਿੰਦੇ ਉਹਨਾਂ ਦਾ ਕੀ ਨਾਂ? ਕਿੱਥੇ ਰਹਿੰਦੇ? ਉਹ ਕਿੱਥੇ ਵਿਆਹੇ ਹੋਏ ਨੇ? ਭੈਣ ਤੁਹਾਡੇ ਜਿਹੜੇ ਛੋਟੇ ਸਿਸਟਰ ਨੇ ਸਾਰੇ ਜਿਹੜੇ ਇੱਥੇ ਰਹਿੰਦੇ ਨੇ ਪੰਜਾਬ 'ਚ, ਉਹ ਕਿੱਥੇ ਵਿਆਹੇ ਨੇ? ਬਬਲੀ ਤਾਂ ਬਾਹਰ ਹੈ। ਬਾਹਰ ਆ। ਤੇ ਜਿਹੜੇ ਇੱਥੇ ਨੇ? ਇੱਥੇ ਵੀ ਹੈ, ਉਹ ਵੀ ਰਹਿੰਦੇ। ਕਿੱਥੇ ਵਿਆਹੇ ਹੋਏ ਨੇ ਉਹ? ਇੱਥੇ ਵੀ ਹੈ। ਇੱਥੇ ਵਿਆਹੇ ਹੋਏ ਜੋਧਪੁਰ? ਠੀਕ ਆ, ਠੀਕ ਆ। ਉਹਨਾਂ ਦਾ ਨੰਬਰ ਹੈਗਾ ਮਨਦੀਪ ਵੀਰੇ? ਦੇ ਦੇ। ਅਮਨਦੀਪ ਕੌਰ ਬੈਲਵਾਚੀ ਨਾਈ ਯੂਨੀਵਰਸਿਟੀ। ਅੰਕਲ ਤੁਸੀਂ ਦੇ ਦਿਓ ਨੰਬਰ ਭੈਣ ਦਾ, ਅਸੀਂ ਪਲੀਜ਼ ਅਸੀਂ ਇਨਫੋਰਮ ਕਰਕੇ ਵਾਪਸ ਚਲੇ ਜਾਵਾਂਗੇ। ਅਸੀਂ ਸਿਰਫ ਉਹਨਾਂ ਨੂੰ ਇਨਫੋਰਮ ਕਰਨਾ, ਫਿਰ ਅਸੀਂ ਚਲੇ ਜਾਵਾਂਗੇ। ਪ੍ਰੋਮਿਸ ਆ ਤੁਹਾਡੇ ਨਾਲ। ਨਹੀਂ, ਕੋਈ ਨਹੀਂ। ਤੁਸੀਂ ਸਾਨੂੰ ਉਹਨਾਂ ਦਾ ਆਪੇ ਨੰਬਰ ਡਾਇਲ ਕਰ ਦਿਓ। ਨੰਬਰ ਹੈ ਹੀ ਨਹੀਂ ਤੁਹਾਡਾ ਲਿਖਿਆ ਹੋਇਆ ਅੰਕਲ। ਮਾਮਾ ਜੀ ਨੰਬਰ ਦੇ ਦਿਓ। ਨਹੀਂ ਹੈ। ਦੇ ਦਿਓ, ਦੇ ਦਿਓ, ਦੇ ਦਿਓ, ਦੇ ਦਿਓ ਬਾਪੂ ਜੀ, ਦੇ ਦਿਓ, ਦੇ ਦਿਓ ਬਾਪੂ ਜੀ, ਦੇ ਦਿਓ ਪਲੀਜ਼, ਦੇ ਦਿਓ। ਐ ਨਾ ਕਰੋ, ਤੁਹਾਡੇ ਪੁੱਤਾਂ ਦੇ ਦਿਓ ਲਿਆ ਕੇ, ਡੈਰੀ ਚੋਂ ਲਿਆ ਦਿਓ, ਲਿਆ ਦਿਓ ਡੈਰੀ ਚੋਂ, ਲਿਆ ਦਿਓ ਡੈਰੀ ਚੋਂ। ਅੰਕਲ ਬਣ ਕੇ, ਅੰਕਲ ਬਣ ਕੇ। ਬਾਪੂ ਨਹੀਂ ਮੇਰਾ, ਤੂੰ ਮੇਰਾ ਬਾਪੂ ਨਹੀਂ, ਮੈਂ ਤੇਰਾ ਪੁੱਤ ਨਹੀਂ ਬਾਪੂ। ਆਪਦੇ ਪੁੱਤ ਨੂੰ ਖਾਲੀ ਮੁੜੇਂਗੇ ਆਪਦੇ ਘਰੋਂ? ਦਾਦੇ ਕੋਲ ਜਾਣਾ? ਉਹ ਕਿੱਥੇ ਨੇ ਦਾਦਾ ਜੀ ਤੁਹਾਡੇ? ਹਾਰਟ ਫੋਰਟੀ ਸਕੋਰ ਬ੍ਰਾਊਨ ਬ੍ਰਿਕ ਇੰਡੀਅਨ 에ਅਰਲਾਈਨ ਅੰਬੈਸਡਰ ਨਰਿੰਦਰ ਸਿੰਘ ਬੈਦਵਾਨ, ਸੁਖਵੰਦਰ ਨਿਗਮ। ਜਿਹੜੇ ਤੁਹਾਡੇ ਫਾਦਰ ਸਾਹਿਬ ਸੀਗੇ, ਉਹ ਕੀ ਪੋਸਟ ਸੀਗੀ ਉਹਨਾਂ ਦੀ? ਉਹ ਇੰਜੀਨੀਅਰ ਸੀ ਜੀ, ਇੰਡੀਅਨ 에ਅਰਲਾਈਨ 'ਚ। ਇੰਡੀਅਨ 에ਅਰਲਾਈਨ 'ਚ ਇੰਜੀਨੀਅਰ ਸੀਗੇ। ਉਹਨਾਂ ਨੂੰ ਉਹ ਫਿਰ ਬਾਹਰਲੇ ਦੇਸ਼ਾਂ 'ਚ ਹੀ ਰਹਿੰਦੇ ਸੀ ਜ਼ਿਆਦਾ? ਹੈ ਜੀ, ਨਹੀਂ ਜੀ, ਇੰਡੀਆ 'ਚ ਰਹਿੰਦੇ। ਤਾਂ ਫਿਰ ਜਦ ਨੇਪਾਲ ਦੇ ਵਿੱਚ ਇੱਕ ਵਾਰ ਪੋਸਟਿੰਗ ਹੋਈ ਸੀ। ਅੱਛਾ, ਇੱਕ ਵਾਰ ਪੋਸਟਿੰਗ ਨੇਪਾਲ 'ਚ ਹੋ ਗਈ ਸੀ? ਕਿਉਂਕਿ ਉੱਥੇ ਨੇਪਾਲ 'ਚ ਪਹਿਲਾਂ ਇੰਡੀਅਨ 에ਅਰਲਾਈਨ ਹੀ ਚੱਲਦੀ ਸੀ ਜੀ, ਬਾਅਦ 'ਚ ਫਿਰ ਉਹਨੇ ਆਪਣੀ ਨੇਪਾਲ 에ਅਰਲਾਈਨ ਬਣਾ ਲਈ ਸੀ। ਪਹਿਲਾਂ ਇੰਡੀਅਨ 에ਅਰਲਾਈਨ ਹੀ ਚੱਲਦੀ ਸੀ, ਫਿਰ ਟਾਟਾ ਵਾਲਿਆਂ ਨੇ ਜਦੋਂ ਤੋਂ ਇਹਨਾਂ ਨੇ ਕਰ ਲਈ ਸੀ। ਟਾਟਾ ਤਾਂ 에ਅਰ ਇੰਡੀਆ ਸੀ। 에ਅਰ ਇੰਡੀਆ ਸੀ। ਅੱਛਾ,
ਪਹਿਲਾਂ ਨੇਪਾਲ 에ਅਰਲਾਈਨ ਬਣਾਈ ਸੀ ਫਿਰ ਉਹਨਾਂ ਨੇ ਨੇਪਾਲ 에ਅਰਲਾਈਨ ਬਣਾ ਲਈ, ਫਿਰ ਇਹਨਾਂ ਨੂੰ ਵਾਪਸ ਇੰਡੀਆ ਭੇਜਿਆ। ਓਕੇ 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 ਠੀਕ ਅੰਕਲ, ਤੁਹਾਡੇ ਜਿਹੜੇ ਮੰਨ ਲਓ ਤੁਹਾਡੀ ਰਿਟਾਇਰਮੈਂਟ ਤੋਂ ਬਾਅਦ ਤੁਹਾਡੇ ਬੱਚੇ ਮੰਨ ਲਓ ਤੁਹਾਡੇ ਕੋਈ ਸਹੁਰਿਆਂ ਦੇ ਵਿੱਚ ਕੋਈ ਸੀ ਇਦਾਂ ਦਾ ਜਿਹਨੂੰ ਦਿਮਾਗੀ ਥੋੜੀ ਬਹੁਤੀ ਟੈਨਸ਼ਨ ਰਹਿੰਦੀ ਹੋਵੇ ਵੀ ਬੱਚਿਆਂ ਤੇ ਇੰਨਾ ਅਸਰ ਕਿਵੇਂ ਪੈ ਗਿਆ? ਨਾ ਪਤਾ ਨਹੀਂ, ਬੇਟੇ ਤੇ, ਤੁਹਾਡੇ ਤੇ, ਬੇਟੀ ਤੇ, ਵਾਈਫ ਤੇ? ਪਤਾ ਨਹੀਂ, ਵਾਈਫ ਤਾਂ ਬਿਲਕੁਲ ਠੀਕ ਸੀ। ਉਹ ਠੀਕ ਸੀ, ਬੱਚਿਆਂ ਤੇ ਦੋਨਾਂ ਤੇ ਸੀਗਾ ਨਾ ਸਰ, ਹਨਾ? ਇਹ ਪੜ੍ਹਾਈ ਲਿਖਾਈ ਵਧੀਆ ਕਰੀ ਇਹਨਾਂ ਨੇ, ਵਧੀਆ ਪੜ੍ਹਦੇ ਸੀ, ਪੜ੍ਹਾਈ ਤੋਂ ਬਾਅਦ ਜਾ ਕੇ ਇਹਨਾਂ ਨੂੰ ਪ੍ਰੋਬਲਮ ਆਈ 20-22 ਸਾਲ ਦੀ ਏਜ 'ਚ ਜਾ ਕੇ। ਇਹਨਾਂ ਨੂੰ ਫਿਰ ਹੈਰੀਡਿਟੀ ਸੀਗੀ ਇਹ ਪ੍ਰੋਬਲਮ। ਇਹਨਾਂ ਦੇ ਕੋਈ ਮਾਮਾ ਜੀ ਜਾਂ ਕੋਈ ਇਹਨਾਂ ਦੇ ਨਾਨਾ ਜੀ ਕਿਸੇ ਨੂੰ ਸੀਗੀ ਪ੍ਰੋਬਲਮ ਇਦਾਂ? ਫਿਰ ਇਹਨਾਂ ਸਾਰਾ ਕੁਝ ਡਾਕਟਰ ਪੁੱਛ ਚੁੱਕੇ ਆ ਸਾਰਾ। ਆ ਜੀਨਸ ਦੇ ਵਿੱਚ ਜੈਨੇਟਿਕਲੀ ਹੈ ਨਾ ਪ੍ਰੋਬਲਮ? ਹਾਂ, ब्लड कैंसर बीमारी ਆ ਜਾਓ। ਨਹੀਂ ਨਹੀਂ, ਬਲੱਡ 'ਚ ਨਹੀਂ ਸੀਗੀ। बाबू जी के ठीक है। डॉक्टर जिन गांव ले ਜਿਹੜਾ टेस्ट हुआ ਮੈਂਟਲ ਹਸਪੀਟਲ ਅੰਮ੍ਰਿਤਸਰ ਦਾ ਡਾਕਟਰ ਗੋਇਲ ਹੈ, ਜੀ ਜੀ ਹਾਂਜੀ, ਡਾਕਟਰ ਗੋਇਲ। ਉਹਦਾ ਅਸੀਂ ਇਲਾਜ ਕਰਾਇਆ ਹੈ। ਅੱਛਾ, ਕਿਹਦਾ ਕਰਾਇਆ ਸੀ ਇਲਾਜ ਉਹ ਤੋਂ? ਇਹਨਾਂ ਦਾ? ਇਹਦਾ ਵੀ ਔਰ ਬੇਟੀ ਦਾ ਵੀ। हार्ट कैंसर दवाई दे ब्लड कैंसर ਪਾਣੀ ਦਿਓ ਪੀਣ। ਹਾਂ ਨਹੀਂ, ਦੋਹਾਂ ਦਾ, ਬੇਟੀ ਦਾ ਵੀ ਔਰ ਇਹਦਾ ਵੀ, ब्लड कैंसर ਦੋਹਾਂ ਦਾ। ਤੇ ਕੀ ਫਰਕ ਨਹੀਂ ਪਿਆ ਫਿਰ? ਕੁਝ ਠੀਕ ਹੋ ਗਏ ਸੀ ਇੱਕ ਵਾਰ? ਨਹੀਂ, ਉਹ ਕਹਿੰਦੇ ਵੀ ਇਹ ਤਾਂ ਦਵਾਈ ਤਾਂ ਹੁਣ ਲਾਈਫ ਪਰ ਲਾਈਫ ਟਾਈਮ ਚੱਲਣੀ ਆ। ਫਿਰ ਬੰਦ ਕਾਹਤੋਂ ਕਰਤੀ ਬਾਪੂ ਜੀ ਦਵਾਈ? ਦਵਾਈ ਤਾਂ ਚੱਲਦੀ ਹੈ। ਨਹੀਂ ਚੱਲਦੀ ਹੁਣ ਤਾਂ ਬਾਪੂ ਜੀ ਦਵਾਈ ਦੀ ਸੁੱਧ ਬੁੱਧ ਹੀ ਨਹੀਂ ਨਹੀਂ, ਕੋਈ। ਦਵਾਈ ਦੇ ਹੁਣ ਤਾਂ ਬਾਪੂ ਜੀ ਕੋਈ ਸੁੱਧ ਬੁੱਧ ਹੀ ਨਹੀਂ ਦਵਾਈ ਦੇਦਾ। ਹੈ। ਜੇ ਦਵਾਈ ਚੱਲਦੀ ਹੋਵੇ। ਹੁਣ ਇਹ ਤਾਂ ਨੀਂਦ ਵਾਲੀ ਹੈ ਬਾਪੂ ਜੀ। ਇਹ ਨੀਂਦ ਵਾਲੀ ਹੈ। ਹਾਂਜੀ, ਕਾਹਦੀ ਦਿਖਾਇਓ। ਹੁਣ ਤੂੰ ਤਾਂ ਆਪਣੇ ਆਪ ਨੂੰ ਸਿਵਲ ਸਰਜਨ ਨਹੀਂ ਸਮਝਦਾ। ਨਹੀਂ, ਨਹੀਂ ਬਾਪੂ। ਇਹ ਦਵਾਈ ਉਹਨਾਂ ਦੀ ਲਿਖੀ ਹੈ ਡਾਕਟਰ ਨੇ। ਹਾਂਜੀ ਹਾਂਜੀ ਬਾਪੂ ਜੀ, ਕਲੋਨਾਜ਼ਪਾਮ ਬਾਪੂ ਜੀ। ਆਡੀਅנס ਹੈ ਇਹ। ਹਾਂਜੀ, ਆਡੀਅנס ਆਂਟੀ ਦੇਖਿਓ। हार्ट कैंसर की दवाई है जी ਹਾਂ ਡਿਲਜਮ ਹਾਂਜੀ, ਮਟਨ ਔਰ ਸਟਰੋਂਗ ਹੈ। ਸਟਰੋਂਗ ਬਹੁਤ ਆ, ਨੀਂਦ ਦੀ ਦਵਾਈ ਆ, ਰੈਸਟ ਵਾਸਤੇ ਆ। ਤੇ ਇਹ ਹੈਲਥ ਡਿਪਾਰਟਮੈਂਟ ਚੋਂ ਰਿਟਾਇਰਡ ਹੋਏ ਨੇ, ਤੁਹਾਡੇ ਨੇਬਰ ਹੀ ਨੇ। ਮੈਂ ਰੋਜ਼ ਇੱਥੇ ਘੁੰਮਦੀ ਹਾਂ ਨਾ। ਹਾਂਜੀ, ਰੋਜ਼ ਨਿਕਲ ਕੇ ਜਾਂਦੇ ਨੇ ਇੱਥੋਂ ਦੀ ਤੁਹਾਡੇ ਕੋਲ ਦੀ। ਧਿਆਨ ਨਹੀਂ ਦਿੱਤਾ ਜੀ। ਹਾਂਜੀ ਹਾਂਜੀ, ਆ ਲਓ ਪਾਣੀ ਪੀ ਲਓ, ਪਾਣੀ ਪੀ ਲਓ। ਲੈ ਭੈਣੇ ਪਾਣੀ ਪੀ ਨਹੀਂ, ਪਾਣੀ ਪੀ ਲਓ ਬਾਪੂ, ਨਹੀਂ ਨਹੀਂ, ਪੀ ਲਾ ਬਾਪੂ। ਨਹੀਂ ਬਸ। किलो दे गोंदी ना लेना है ਹੂੰ, 38 वाले हां भरा भैन भाई हैं ਅਸੀਂ ਭੈਣ ਭਰਾ, ਮੇਰੀ ਅਮਨ ਦੀ ਭੈਣ ਆ, ਮੈਂ ਇਹਦਾ ਭਰਾ ਆ ਛੋਟਾ। ਦੇਖ ਲਓ ਬਈ ਜੀ, ਸਾਰਾ ਦਿਨ ਟਾਈਮ ਪਾਸ ਹੋਣਾ ਕਿਵੇਂ? ਤੁਸੀਂ ਦੇਖ ਲਓ, ਨਾ ਫੋਨ ਹੈ ਜੀ, ਨਾ ਟੀਵੀ ਆ ਘਰ 'ਚ। ਟੀਵੀ ਹੈ ਜੀ, ਤੇ ਦੇਖ ਲਓ ਜੀ, ਇੰਨਾ ਟਾਈਮ ਕੱਢਣਾ ਜੀ ਇੰਨੇ ਸਾਲਾਂ ਤੋਂ। ਕਿਤਾਬ ਪੜ੍ਹ ਲੈਂਦੇ ਅੰਕਲ। ਮੈਂ ਅੱਜ ਪਾਠ ਕਰ ਰਹੇ ਸੀਗੇ, ਅਮਨਦੀਪ ਤਾਂ ਪਾਠ ਕਰ ਰਹੇ ਸੀ ਨਾ जी से ਤੁਸੀਂ? पास कर दे ਹਾਂ ਇੱਥੇ ਪਾਠ ਕਰ ਰਹੇ ਸੀ। ये दवा सब गुरु साहब है मलिक साहब काम साहब एक सुखोनी से ਬਾਪੂ ਦਾ ਨਾਮ ਦਵਿੰਦਰ ਸਿੰਘ। ਜਤਿੰਦਰ, ਇਹਨਾਂ ਦੇ ਫਾਦਰ ਸਾਹਿਬ ਦਾ ਨਾਂ? ਬਾਪੂ ਦਾ ਨਾਂ ਜਤਿੰਦਰ ਸਿੰਘ। ਜਤਿੰਦਰ ਸਿੰਘ ਬੈਦਵਾਨ। ਇਹਨਾਂ ਦੇ ਪਿਤਾ ਜੀ ਦਾ ਨਾਂ ਸੀਗਾ, ਫਾਦਰ ਸਾਹਿਬ ਦਾ ਨਾਮ ਨਿਰੰਜਨ ਸਿੰਘ। ਨਿਰੰਜਨ ਸਿੰਘ ਬੈਦਵਾਨ। ਉਹ ਸੀਗੇ ਇੰਡੀਅਨ 에ਅਰਲਾਈਨ ਦੇ ਵਿੱਚ ਇੰਜੀਨੀਅਰ ਸੀਗੇ ਉਹ। ਤੇ ਬਾਪੂ ਜੀ ਦੂਰ ਸੰਚਾਰ ਵਿਭਾਗ ਦੇ ਵਿੱਚ, ਯਾਨੀ ਕਿ BSNL ਹੁਣ ਬਾਅਦ ਚ ਬਣਿਆ, ਪਹਿਲਾਂ ਕੀ ਸੀ ਬਾਪੂ ਜੀ? ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨ। ਟੈਲੀਕਮਿਊਨੀਕੇਸ਼ਨ ਡਿਪਾਰਟਮੈਂਟ ਆਫ ਹੈ DOT ਕਹਿੰਦੇ। DOT इलेक्ट्रिकल इंजीनियर रिटायरमेंट बॉम्बे के एनडीसी ਜੀ। जसवंत वाइफ बीनू डॉक्टर सनीसा ਅੱਛਾ ਜੀ। जितेंद्र सिंह बैन और बुक इसी अवेलेबल है ਅੰਕਲ ਤੁਸੀਂ ਕਿਤਾਬ ਵੀ ਲਿਖੀ ਸੀ ਕੋਈ? ਨਹੀਂ ਹੈ? ਨਹੀਂ ਨਹੀਂ, ਮੈਨੂੰ ਲੱਗਦਾ ਮੈਂ ਪੜ੍ਹੀ ਲੱਗਦੀ ਤੁਹਾਡੀ ਕਿਤਾਬ, ਕੋਈ ਜਤਿੰਦਰ ਸਿੰਘ ਬੈਦਵਾਨ ਦੇ ਨਾਂ ਤੇ। ਤੁਹਾਡੇ ਪਰਿਵਾਰ 'ਚ ਕੋਈ ਸਾਹਿਤਕਾਰ ਸੀਗਾ? ਪਾਕਿਸਤਾਨ ਵੀ ਰਹੇ ਜੀ ਤੁਸੀਂ? ਜੱਟ ਸਾਹਿਤਕਾਰ ਕਿੱਥੇ ਹੁੰਦੇ ਆ? ਨਹੀਂ ਬਾਪੂ, ਇੰਨਾ ਜਸਵੰਤ ਸ਼ੁਕਰ ਕਵਲ। ਇੰਨਾ ਸ਼ੁਕਰ ਕਰ ਵੀ ਨੌਕਰੀ ਕਰਦੇ ਆ। ਹਾਂਜੀ। ਨਹੀਂ ਤਾਂ ਜੱਟ ਤਾਂ ਖੇਤੀ ਕਰਦੇ ਹੁੰਦੇ ਆ। ਖੇਤੀ ਨਹੀਂ ਬਾਪੂ, ਜਿਨ੍ਹਾਂ ਦੇ ਬੱਚੇ ਪੜ੍ਹੇ ਲਿਖੇ ਆ, ਜਿਵੇਂ ਹੁਣ ਤੁਸੀਂ ਪੜ੍ਹੇ ਲਿਖੇ, ਤੁਹਾਡੇ ਫਾਦਰ ਸਾਹਿਬ ਵੀ ਪੜ੍ਹੇ ਲਿਖੇ ਸੀ, ਚੰਗੀਆਂ ਪੋਸਟਾਂ ਤੇ ਤੁਸੀਂ ਰਹੇ ਹੋ, ਸਰਕਾਰਾਂ ਦੇ ਵਿੱਚ ਤੁਹਾਡਾ ਹੱਥ ਰਿਹਾ ਉਸ ਟਾਈਮ ਮੌਕੇ ਦੇ, ਮੰਨ ਲਓ CM PM ਤੁਹਾਡੇ ਨਾਲ ਕੰਸਰਨ 'ਚ ਰਹਿੰਦੇ ਹੋਣਗੇ, ਹਨਾ? ਤੇ ਇਹ ਜਿਹਾ ਕੋਈ ਨਹੀਂ, ਐਡੇ ਵੱਡੇ ਨਹੀਂ ਸੀ। ਅੱਛਾ ਜੀ, ਨਾ। ਠੀਕ ਆ ਬਾਪੂ ਜੀ। ਅੱਛਾ, ਵਾਹਿਗੁਰੂ ਜੀ। ਤੇ ਬਾਪੂ ਜੀ ਹੁਣ ਜਿਵੇਂ ਤੁਹਾਡੀ 72,000 ਰੁਪਏ ਪੈਨਸ਼ਨ ਆ ਤੁਸੀਂ ਦੱਸਦੇ ਹੋ, ਫਿਰ ਤੁਸੀਂ ਤਾਂ ਲਿਵਿੰਗ ਸਟੈਂਡਰਡ ਇਹਨਾਂ ਕਿੱਦਾਂ, ਲੋਕਾਂ ਤੋਂ ਇੰਨੀ ਗੰਦਗੀ ਦੀ ਸਫਾਈ, ਸਾਨੂੰ ਤੁਸੀਂ ਦੇ ਦਿਓ ਪੈਸੇ 500 ਰੁਪਿਆ, ਅਸੀਂ ਸਾਰੇ ਘਰ ਦੀ ਸਫਾਈ ਕਰ ਦਿੰਦੇ। ਨਹੀਂ ਬਾਪੂ, 500 ਰੁਪਿਆ ਦੇ ਅਸੀਂ ਸਫਾਈ ਕਰ ਮੈਂ ਦਿੰਦੇ। ਆਪਣੇ ਇੱਕ 500 ਰੁਪਇਆ ਵੀ ਨਹੀਂ ਦੇ ਸਕਦਾ ਸਾਨੂੰ? ਅਸੀਂ ਤੇਰੇ ਪੁੱਤ ਆਪਣੇ ਆ, ਆਪ ਕਰਾ ਲੂੰਗਾ। ਚਲ ਅਸੀਂ ਫ੍ਰੀ ਕਰ ਦਿੰਦੇ ਆ ਨਾ, ਸਫਾਈ। ਫ੍ਰੀ ਨਹੀਂ, ਕੁਛ ਨਹੀਂ ਕਰਨਾ ਤੁਸੀਂ, ਬਸ ਉਹ ਸਫਾਈ ਕਰ ਦਿੰਦੇ ਆ ਬਾਪੂ। ਮੁੜ ਕੇ ਮੈਨੂੰ ਦਰਸ਼ਨ ਨਾ ਦਿਓ ਬਸ। ਕਿਉਂ ਬਾਪੂ, ਇੰਨੇ ਮਾੜੇ ਆ ਤੇਰੇ ਪੁੱਤ? ਹੈਂ, ਅਸੀਂ ਲੁਧਿਆਣੇ ਤੋਂ ਆਏ ਆ, ਇਸ ਭੈਣ ਦੇ ਭਰਾ ਆ ਮਨਦੀਪ ਦੇ ਅਸੀਂ। ਬਾਪੂ ਮੇਰੀ ਸੁਣੋ ਗੱਲ, ਮੇਰਾ ਪਿੰਡ ਹੈਗਾ ਹਸਨਪੁਰ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ। ਬੱਦੋਵਾਲ ਛਾਉਣੀ ਦੇਖਿਆ ਤੁਸੀਂ? ਛਾਉਣੀ ਬੱਦੋਵਾਲ ਲੁਧਿਆਣੇ ਦੇ ਪਰਲੇ ਪਾਸੇ ਫਿਰੋਜ਼ਪੁਰ ਰੋਡ ਤੇ ਆ ਛਾਉਣੀ।
ਤੇ ਉੱਥੇ ਨਾਲ ਹੀ ਸਾਡਾ ਪਿੰਡ ਆ ਹਸਨਪੁਰ। ਉੱਥੇ ਸਾਡਾ ਨਾ ਇੱਕ ਸੁਪਨਿਆਂ ਦਾ ਘਰ ਬਣਾਇਆ ਹੋਇਆ ਹਸਨਪੁਰ ਪਿੰਡ 'ਚ। ਅਸੀਂ 250 ਮੈਂਬਰ ਆ, ਇੱਕ ਪਰਿਵਾਰ ਆ ਸਾਡਾ ਬਹੁਤ ਵੱਡਾ। ਉੱਥੇ ਜਿਵੇਂ ਅਸੀਂ ਚਾਹੁੰਦੇ ਆ ਵੀ ਤੁਸੀਂ ਵੀ ਸਾਡੇ ਨਾਲ ਚੱਲ ਕੇ ਰਹੋ ਬਾਪੂ ਜੀ। ਨਹੀਂ ਬਹੁਤ ਵਧੀਆ ਮਾਹੌਲ ਹੈ ਜੀ। ਉਹ ਇੱਕ ਘਰ ਨਹੀਂ ਬਾਪੂ, ਇੱਕ ਸਵਰਗ ਆ, ਕਿ ਸੁਪਨਿਆਂ ਦਾ ਘਰ ਆ, ਜਿੱਥੇ ਸਾਨੂੰ ਵੀ ਕਲਯੁਗੀਆਂ ਨੂੰ ਰੋਟੀ ਮਿਲਦੀ ਆ, ਸਾਰਾ ਕੁਝ। ਅਮਨਦੀਪ ਉੱਥੇ ਕਿਤਾਬਾਂ ਪੜ੍ਹਨ ਨੂੰ, ਸੋਹਣੇ ਕੱਪੜੇ, ਲੀੜੇ ਕੱਪੜੇ ਵਧੀਆ। ਦਾਦਾ ਜੀ ਦੇ ਜਿਹੜੇ ਤੁਸੀਂ ਕਹਿੰਦੇ ਹੋ ਨਾ ਘਰ ਜਾਣਾ, ਬਸ ਇੱਕ ਕਿਸਮ ਦਾ ਦਾਦਾ ਜੀ ਦਾ ਘਰ ਹੀ ਆ। ਉੱਥੇ ਜਾਣਾ ਉੱਥੇ ਨਾ, ਆਪਾਂ ਚੱਲਦੇ ਆ। LED ਲੱਗੀ ਆ ਟੀਵੀ ਤੇ, ਦੇਖਣਾ ਮੂਵੀਆਂ, ਨਿਊਜ਼ ਪੜ੍ਹਨਾ ਰੋਜ਼, ਪਾਠ। ਹਾਂ ਇੰਗਲਿਸ਼ ਪੇਪਰ। ਹਾਂ ਅਮਨਦੀਪ ਸਾਰਾ ਕੁਝ ਇੰਗਲਿਸ਼ ਚ ਸਾਰਾ ਉਵੇਂ ਕਿਤਾਬਾਂ। ਬਹੁਤ ਦੁਖੀ ਹੋ ਰਿਹਾ, ਨਾ ਮੈਨੂੰ ਤੰਗ ਕਰੋ। ਨਹੀਂ ਬਾਪੂ, ਅਸੀਂ ਤੁਹਾਡਾ ਮਨ ਦੁਖੀ ਕਰਨ ਨਹੀਂ ਆਏ। ਮੇਰੀ ਫਿਰ ਨਾ ਅੰਦਰੋਂ ਬਦਦੁਆ ਨਿਕਲੇਗੀ ਔਰ ਰੱਬ ਮੇਰੀ ਵੀ ਸੁਣ। ਬਾਪੂ ਅਸੀਂ ਤੇਰੀਆਂ ਦੁਆਵਾਂ ਲੈਣ ਆਏ ਆ, ਬਦ ਦੁਆਵਾਂ ਲੈਣ ਥੋੜੀ ਆਏ ਆ ਅਸੀਂ ਤੇਰੀਆਂ। ਫਿਰ ਮਹਾਰਾਜ ਜੀ ਆਹ ਏਡੇ ਲੰਬੇ ਨੌ ਬਾਪੂ, ਦੇਖ ਕਿੱਡੇ ਕਿੱਡੇ ਲੰਬੇ ਨੌ ਆ ਯਾਰ। ਬਸ ਮੇਰੀ ਇੱਕ ਬੇਨਤੀ ਆ ਪੁੱਤ ਦੀ ਇੱਕ ਬੇਨਤੀ, ਆਖੇ ਲੱਗ ਜਾ ਬਾਪੂ, ਆਪਦੇ ਪੁੱਤ ਦੇ ਆਖੇ ਲੱਗ ਜਾ। ਅੱਜ ਮੰਨ ਲਾ, ਮੁੜ ਕੇ ਨਹੀਂ ਕਹੂੰ ਕਦੇ, ਇੱਕ ਵਾਰੀ ਮੰਨ ਲਾ। ਚੰਗੀ ਥਾਂ ਤੇ ਲੈ ਕੇ ਆਸ਼ਰਮ 'ਚ ਸਾਡੇ ਕੋਲੇ ਤੁਸੀਂ ਰਹੋ, ਅਸੀਂ ਤੁਹਾਡੀ ਚੰਗੀ ਦੇਖਭਾਲ ਕਰਾਂਗੇ। ਅਮਨਦੀਪ ਭੈਣੇ, ਆਪਾਂ ਜਾਣਾ ਦਾਦਾ ਜੀ ਦੇ ਘਰ, ਉੱਥੇ ਹੋ ਜਾਓ, ਉੱਥੇ ਆ ਜਾਓ ਤੁਸੀਂ। ਇਹਨੂੰ ਲੋਕ ਲਾ ਕੇ, ਜਿੰਦਾ ਲਾ ਕੇ ਤੁਸੀਂ ਸਾਡੇ ਨਾਲ ਜਾਣਾ। ਇਹ ਸਾਰਾ ਘਰ-ਬਾਰ ਦੀ ਤੁਹਾਡੀ ਆ। ਅਸੀਂ ਇਸ ਘਰ ਨੂੰ ਕੁਝ ਨਹੀਂ ਲੈਣਾ। ਅਸੀਂ ਘਰ ਦੇ ਬਾਰੇ ਲਿਖ ਕੇ ਲੈਟਰ ਪੈਡ ਤੇ ਦੇ ਕੇ ਜਾਵਾਂਗੇ ਵੀ ਬਾਪੂ ਜੀ ਦਾ ਜਿਹੜਾ ਘਰ ਆ, ਇਹ ਇਹਨਾਂ ਦੀ ਪ੍ਰਾਪਰਟੀ ਆ। ਅਸੀਂ ਇਹਨਾਂ ਦੀ ਚੱਲ ਜਾਇਦਾਦ ਤੇ ਕਦੇ ਵੀ ਕੋਈ ਕਲੇਮ ਨਹੀਂ ਕਰਾਂਗੇ। ਨਾ ਅਸੀਂ ਇਹਨਾਂ ਦੀ ਕੋਈ ਪ੍ਰਾਪਰਟੀ ਲੈਣੀ ਆ, ਨਾ ਹੀ ਅਸੀਂ। ਆਸ਼ਰਮ ਹੈ ਹਾਂਜੀ ਉੱਥੇ ਸਾਨੂੰ ਮੈਨੂੰ ਸ਼ਮਸ਼ੇਰ ਸਿੰਘ ਜਾਣਦਾ ਚੰਗਾ ਪਤਾ। ਜੀ ਪ੍ਰਵਾਸ ਰਾਓ। ਫਿਰ ਬਾਪੂ ਜੀ ਸ਼ੇਰ ਜੀ ਨੂੰ ਜਾਣਦੇ ਹੋ ਤੁਸੀਂ? ਹੈ ਉਹਨਾਂ ਨੂੰ ਜਾਣਦੇ ਹੋ? ਬਹੁਤ ਅੱਛਾ ਜਾਣਦਾ। ਫਿਰ ਬਾਪੂ ਉੱਥੇ ਛੱਡ ਦਿੰਦੇ ਤੁਹਾਨੂੰ। ਹਾਂਜੀ ਉਹਨਾਂ ਕੋਲੇ ਰਜਿਸਟਰੀ। ਅੱਛਾ ਚਲੋ, ਉਹ ਮੈਨੂੰ ਜਾਣਦੇ। ਅੱਛਾ ਤੁਸੀਂ ਬਾਪੂ ਜੀ ਉਹਨਾਂ ਕੋਲੇ ਵੀ ਰਹੇ ਹੋ। ਤੁਹਾਨੂੰ ਐਸਾ, ਉਹਨਾਂ ਨੇ ਅੱਜ ਤੋਂ 7 ਸਾਲ ਪਹਿਲਾਂ ਰੈਸਕਿਊ ਕੀਤਾ ਸੀ ਨਾ ਉੱਥੋਂ। ਆ ਦੇਖੋ ਜੀ ਭਾਈ, ਆਰਟੀਕਲ ਵੀ ਇਹਨਾਂ ਦਾ ਆਇਆ ਜਦੋਂ ਇਹਨਾਂ ਨੂੰ ਇੱਥੇ ਛੱਡ ਕੇ ਗਏ ਸੀ। ਸ਼ਮਸ਼ੇਰ ਸਿੰਘ ਜੀ ਵੀ ਨਾਲ ਹੀ ਹੈ। ਆ ਦੇਖੋ, ਆ ਤੁਹਾਨੂੰ ਉਦੋਂ ਛੱਡ ਕੇ ਗਏ ਸੀ ਸ਼ਮਸ਼ੇਰ ਸਿੰਘ ਜੀ। ਆਰਟੀਕਲ ਉਸ ਟਾਈਮ ਦਾ। ਆ ਤੁਸੀਂ ਕਿੰਨੀ ਸੋਹਣੀ ਪੱਗ ਬੰਨੀ ਹੋਈ ਆ। ਟ੍ਰਿਬਿਊਨ ਦਾ ਹੈਗਾ। ਆ ਦੇਖੋ ਜੀ, ਦਾ ਟ੍ਰਿਬਿਊਨ ਦਾ ਆਰਟੀਕਲ ਆ। year on mentally upset member of family। ਹਾਂਜੀ ਜੀ डॉक्टर सीबीएस सक्सेना जी। अमनदीप का बहन इंद्रजीत सिंह है, दस्तों का बहन जितेंद्र सिंह है। ਇਹ ਤਾਂ ਤੁਸੀਂ ਪੁਲਿਸ ਬਣਾ ਲਈ। सीबीएम एसपी के ਸਤਿ ਸ਼੍ਰੀ ਅਕਾਲ ਬਾਈ ਜੀ। एक डोबे हॉस्पिटल। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਵੀਰੇ। बाबा सिंह ਆ ਦੇਖੋ ਕਿੰਨੀ ਫੈਮਿਲੀ ਦੀ ਸੋਹਣੀ ਤਸਵੀਰ ਸੀ। ਉਹਨਾਂ ਨੇ ਬਹੁਤ ਹੈਲਪ ਕੀਤੀ ਉਸ ਟਾਈਮ। ਵਧੀਆ ਇਹਨਾਂ ਦੀ ਯਾਨੀ ਕਿ ਜਿਹੜੀ ਉਹਨਾਂ ਨੇ ਦੇਖਭਾਲ ਕਰਨ ਤੋਂ ਬਾਅਦ ਇਸ ਘਰ ਦੇ ਵਿੱਚ ਮੈਨੂੰ ਲੱਗਦਾ ਇੱਥੇ ਖੜ ਕੇ ਫੋਟੋ ਖਿੱਚੀ ਹੋਈ ਹੈ ਨਾ। ਨਹੀਂ ਇਹ ਨਹੀਂ ਤਸਵੀਰ ਹੈਗੀ ਇਸ ਘਰ ਦੀ। ਦਰਵਾਜ਼ੇ ਦੀ ਹੈ ਜੀ, ਇਹ ਦਰਵਾਜ਼ੇ ਦੀ। ਹਾਂ ਇਸੇ ਦਰਵਾਜ਼ੇ ਦੀ ਹੋਈ ਹੈ। ਇਹ ਲਿਖਿਆ ਹੋਇਆ ਸਾਰਾ ਕਿ ਅੱਛਾ, ਇੱਥੋਂ ਦਾ ਐਡਰੈਸ ਵੀ ਹੈ। ਐਸਸੀ BSNL ਤੋਂ ਰਿਟਾਇਰ ਹੋਏ ਆ ਸਰ। ਹਾਂਜੀ, ਹਾਊਸ ਨੰਬਰ ਨਹੀਂ ਲਿਖਿਆ ਹੈਗਾ। ਹਾਂਜੀ ਖਿੱਚਦੇ ਬਣ ਖਿੱਚਦੇ। 6 ਸਾਲ ਪਹਿਲਾਂ ਦੀ ਇਹ ਹੈਗੀ ਹੈ ਜੀ। ਆ ਦੇਖੋ 6 year ago, ਮਤਲਬ 7 ਸਾਲ ਪਹਿਲਾਂ ਦੀ ਉਹ ਵੀਡੀਓ ਹੈ ਜਿਹੜੀ 2014 ਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਰੈਸਕਿਊ ਕੀਤਾ ਸੀ ਮੋਹਾਲੀ ਤੋਂ। ਤੇ 6 ਸਾਲ ਬਾਅਦ ਕਰੀਬ ਫਿਰ ਇਹ ਬਿਲਕੁਲ ਜਦੋਂ ਤੰਦਰੁਸਤ ਹੋ ਗਏ ਸੀ, ਠੀਕ ਹੋ ਗਏ ਸੀ। ਆ ਦੇਖੋ ਭੈਣ ਉਸ ਟਾਈਮ ਬਿਲਕੁਲ ਤੰਦਰੁਸਤ ਸੀਗੇ। ਵੀਰਾ ਵੀ ਇਹਨਾਂ ਦਾ, ਬ੍ਰਦਰ ਵੀ, ਇਹਨਾਂ ਦੇ ਮਦਰ ਵੀ, ਇਹ ਵੀ ਅੰਕਲ ਵੀ ਬਿਲਕੁਲ ਠੀਕ ਹੋ ਗਏ ਸੀ। ਤੇ ਇਹ ਇਹਨਾਂ ਨੂੰ ਛੱਡ ਕੇ ਗਏ ਸੀ ਉਸ ਟਾਈਮ ਸਰਦਾਰ ਸ਼ਮਸ਼ੇਰ ਸਿੰਘ ਜੀ, ਹੈ ਨਾ। ਤੇ ਸਾਨੂੰ ਇੱਥੇ ਹੁਣ ਆਉਣ ਤੋਂ ਬਾਅਦ ਇਹ ਜਾਣਕਾਰੀ ਮਿਲੀ ਸਾਨੂੰ, ਗੁਆਂਢੀਆਂ ਨੇ, ਵੀਰੇ ਨੇ ਦੱਸਿਆ ਵੀ ਇਹਨਾਂ ਦੀ ਵੀਡੀਓ ਵੀ ਇੱਕ ਵਾਇਰਲ ਹੋਈ ਸੀ 7 ਸਾਲ ਪਹਿਲਾਂ। ਜਦੋਂ ਅਸੀਂ ਉਹ ਦੇਖੀ ਤਾਂ ਪਤਾ ਲੱਗਿਆ ਸਾਨੂੰ। ਤਾਂ ਅੱਜ ਅਸੀਂ ਇਸ ਪਰਿਵਾਰ ਦੀ ਹੈਲਪ ਲਈ ਇੱਥੇ ਪਹੁੰਚੇ ਹਾਂ। ਇੱਥੇ ਲੋਕਲ ਥਾਣੇ ਤੋਂ ਚੌਂਕੀ ਇੰਚਾਰਜ ਵੀ ਬਾਈ ਜੀ ਹੁਣੀ ਸਾਡੇ ਕੋਲ ਆਏ ਨੇ। ਇਹਨਾਂ ਨੂੰ ਵੀ ਅਸੀਂ ਇਨਫੋਰਮ ਕੀਤਾ ਸੀ, ਕਿਉਂਕਿ ਸਾਡੇ ਸਿਸਟਮ ਨੂੰ ਸਾਡਾ ਦੱਸਣਾ ਇਨਫੋਰਮੇਸ਼ਨ, ਚਾਹੇ ਸਿਸਟਮ ਆਪਣੇ ਵੱਲੋਂ ਕੁਝ ਕਰ ਸਕੇ ਨਾ ਕਰ, ਅਸੀਂ ਆਪਣੇ ਵੱਲੋਂ ਸਾਡੀ ਜਿਹੜੀ ਜ਼ਿੰਮੇਵਾਰੀ ਬਣਦੀ ਅਸੀਂ ਆਪਣਾ ਫਰਜ਼ ਪੂਰਾ ਨਿਭਾਉਂਦੇ ਹਾਂ। मैंने तो बहुत ब्लड एडबोडिया कैंसर लग गया। ਅੱਛਾ ਜੀ, ਇੰਦਰਜੀਤ ਸਿੰਘ ਤੁਹਾਡੇ ਬ੍ਰਦਰ ਸੀਗੇ? हाँ मेरे brother 26 थे सी 26 और मैं मरे हाथ बोबा ले लिया, हाथ ब्लड बोबा मेरे हाथ अप बोबा लाख दो बोबा ब्रेन लाख दो बोबा आई लाख दो बोबा
ब्लड की इंजिन कैंसर तो मन के सब उनका सब आज शिप पर लांदे ना यात्री है उतो पर लगा पैरामीटर दवाई लगू और ब्लड कैंसर पेशेंट ਬਲੱਡ ਕੈਂਸਰ ਕੋਈ ਨਾ ਭੈਣੇ ਕੋਈ ਨਾ ਆਪਾਂ ਸਾਰਾ ਠੀਕ ਕਰਾਂਗੇ ਟੈਨਸ਼ਨ फादर नॉर्मल वो कैंसर पेशेंट बच्चे के ब्रेन हार्ट ਹਾਂਜੀ ਅੰਕਲ ਕੀ ਕਹਿੰਦੇ ਜੀ ਇਹ ਵੀਰੇ ਹੁਣੀ ਕੀ ਕਹਿੰਦੇ ਬਾਈ ਤੁਸੀਂ ਇਹਨਾਂ ਦੇ ਨਾਲ ਚਲੇ ਜਾਓ, ਤੁਹਾਡੇ ਨਾਲ ਥੋੜੀ ਹੈਲਪ ਕਰਨਗੇ, ਤੁਹਾਡੀ ਜਿਹੜਾ ਸੁਧਾਰ ਆ ਜੋ ਸਾਰੀ ਸਿਹਤ ਨਹੀਂ ਜ਼ਿਆਦਾ ਸਿਹਤ ਬਹੁਤ ਪਤਾ ਗੱਲ ਕਿਸੇ ਦਾ ਬਾਪੂ ਜੀ ਕੱਪੜੇ ਦੇਖੋ ਤੁਸੀਂ, ਇਹ ਦੇਖੋ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਰਹੋਗੇ। ਬਾਪੂ ਜੀ ਤੁਸੀਂ ਮੇਰੀ ਸੁਣੋ, ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਦਾ ਨੰਬਰ ਦੇ ਦਿਓ, ਆਪਾਂ ਉਹਨਾਂ ਨੂੰ ਕਾਲ ਕਰ ਲੈਂਦੇ ਆ। ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਅਸੀਂ ਫੋਨ ਕਰਕੇ ਸੱਦ ਲੈਂਦੇ ਆ। ਤੁਸੀਂ ਐ ਨਾ ਕਰੋ, ਘਬਰਾਓ ਨਾ, ਤੁਹਾਡਾ ਅਸੀਂ ਭਲਾ ਚਾਹੁੰਦੇ। ਅਮਨਦੀਪ ਭੈਣੇ ਆ ਜਾ, ਆਪਾਂ ਦਾਦੇ ਦੇ ਘਰ ਜਾਣਾ। ਦੇਖੋ ਜ਼ਬਰਦਸਤੀ ਤੋਂ ਨਹੀਂ ਜ਼ਬਰਦਸਤੀ ਕੋਈ ਨਹੀਂ ਕਰ ਰਹੇ, ਜ਼ਬਰਦਸਤੀ ਨਹੀਂ, ਅਸੀਂ ਤੁਹਾਨੂੰ ਹੀ ਮਦਦ ਕਰਨ ਆਏ ਆ। ਜੇ ਤੁਹਾਨੂੰ ਇਸ ਟਾਈਮ ਨਹੀਂ ਸਮਝ ਆ ਰਹੀ, ਅਸੀਂ ਜ਼ਬਰਦਸਤੀ ਵੀ ਕਰਾਂਗੇ। ਤੁਸੀਂ ਤੁਹਾਡੇ ਪੁੱਤ ਆ, ਆਪਣੇ ਬਾਪ ਨੂੰ ਕਈ ਵਾਰੀ ਜ਼ਬਰਦਸਤੀ ਵੀ ਸਮਝਾਉਣਾ ਪੈਂਦਾ। ਤੁਸੀਂ ਸਾਡੇ ਪਿਓ ਆ। ਅੱਜ ਤੋਂ ਜਿਹੜੀ ਵੀਰ ਜੀ ਪੁਰਾਣੀ ਵੀਡੀਓ ਆ ਨਾ, ਦਿਖਾਇਓ ਉਹਨਾਂ ਨੂੰ ਪੁਰਾਣੀ ਵੀਡੀਓ ਬਾਈ ਜੀ ਉਹਨਾਂ ਨੂੰ। ਕਿੱਥੋਂ ਗਏ ਫੋਨ ਦੂਜਾ? ਪਤਾ ਨਹੀਂ ਕੀ ਕਰੀ ਜਾਂਦਾ। ਨਹੀਂ ਹੈਗਾ, ਮੈਂ ਫੜਾਤਾ ਸੀ ਤੁਹਾਨੂੰ। ਤੇਰੇ ਫੋਨ ਤੇਰੇ ਕੋਲੇ WhatsApp ਵਾਲਾ ਬੋਲ ਪਾ ਯਾਰ ਬਾਈ। ਆ ਦੇਖੋ ਜੀ, ਇਹਨਾਂ ਦੀ ਨਾ ਪੁਰਾਣੀ ਇੱਕ ਵੀਡੀਓ ਆ, ਅੱਜ ਤੋਂ 7 ਸਾਲ ਪਹਿਲਾਂ ਇਹਨਾਂ ਨੂੰ ਰੈਸਕਿਊ ਕੀਤਾ ਸੀ। ਉਸ ਟਾਈਮ ਵੀ ਪੁਲਿਸ ਨੇ ਜਾਣੀ ਕਿ ਸਾਰਾ ਨਾਲ ਲਾ ਕੇ ਆਪ ਇਹ ਕਰਵਾਇਆ ਸੀ। ਮਹਾਲੀ ਇਹਨਾਂ ਦੀ ਕੋਠੀ ਸੀ, ਆ ਸਾਰੀ ਪੁਲਿਸ ਆਈ ਉਸ ਟਾਈਮ। ਇਹਨਾਂ ਦੇ ਆ ਵਾਈਫ ਸੀਗੇ, ਉਹ ਮਰ ਗਏ ਵਿਚਾਰੇ। ਇਹਨਾਂ ਦਾ ਬੇਟਾ ਵੀ ਇੱਥੇ ਮਰ ਗਿਆ, 2 ਦਿਨ ਅੰਦਰ ਹੀ ਪਿਆ ਰਿਹਾ ਡੈਥ ਤੋਂ ਬਾਅਦ। ਪਿੱਛੇ ਕਰ ਲਓ ਜੀ ਇਹਨੂੰ, ਮਾੜਾ ਜਿਹਾ ਪਿੱਛੇ ਕਰ ਲਓ ਜੀ। ਅਮਨਦੀਪ ਆ ਜਾ ਪਿੰਡ ਤੋਂ, ਆਪਾਂ ਦਾਦਾ ਜੀ ਦੇ ਪਿੰਡ ਜਾਣਾ। ਮੈਂ ਅੱਜ ਦਾਦਾ ਜੀ ਦੇ ਪਿੰਡ। चलो अरे पापा लॉक के आ जाओ, ਲੌਕ ਲਾ ਕੇ ਆ ਜਾਓ ਪਾਪਾ, ਆ ਜਾਓ ਆ ਜਾਓ ਪਾਪਾ, ਲੌਕ ਲਾ ਕੇ। ਪਾਪਾ ਜੀ ਨਹੀਂ ਮੇਰੇ, ਆ ਜਾਓ ਲੌਕ ਲਾ ਦਿਓ, ਲੌਕ ਲਾ ਦਿਓ ਪਾਪਾ ਜੀ। ਹਾਂ, ਉਦੋਂ ਵੀ ਪੁਲਿਸ ਨੇ ਬਹੁਤ ਜ਼ਬਰਦਸਤੀ ਕਰਕੇ ਇਹਨਾਂ ਨੂੰ ਮੰਨ ਲਓ ਅੰਦਰੋਂ ਰੈਸਕਿਊ ਕੀਤਾ ਸੀ, ਗੱਡੀ 'ਚ ਬਿਠਾਇਆ ਸੀ। ਆ ਦੇਖੋ ਬਾਪੂ ਜੀ, ਐ ਨਾ ਖਿੱਚੋ ਨਾ, ਖੜ ਜਾਓ, ਆਰਾਮ ਨਾਲ ਖੜੋ, ਆਪਾਂ ਗੱਲ ਕਰਦੇ ਹਾਂ, ਆਰਾਮ ਨਾਲ ਗੱਲ ਕਰਦੇ ਆਪਾਂ। ਕਿਉਂ ਘਬਰਾਉਂਦੇ ਤੁਸੀਂ? ਬਾਪੂ ਜੀ ਘਬਰਾ ਕਿਉਂ ਰਹੇ ਹੋ ਤੁਸੀਂ? ਘਬਰਾਉਣਾ ਨਹੀਂਗਾ। ਤੁਹਾਨੂੰ ਐ ਕਰਕੇ ਤੁਸੀਂ ਸਮਝ ਕਿਉਂ ਨਹੀਂ ਰਹੇ? ਆ ਫੋਨ ਚੱਕੀ ਚੱਲ ਮੜੇ ਜੇ, ਕੋਈ ਨਾ ਕੋਈ ਆਈ ਜਾਂਦੇ। ਆ ਜਾ ਨੀਨੂ ਆ ਜਾ ਤੂੰ। ਆਪਾਂ ਦਾਦਾ ਜੀ ਦੇ ਪਿੰਡ ਜਾਣਾ। ਆਪਾਂ ਦਾਦਾ ਜੀ, ਬਾਪੂ ਜੀ ਨਹੀਂ ਕਿਸੇ ਮੇਰੀ ਗੱਲ ਸੁਣੋ, ਪਿਤਾ ਜੀ ਨੀਨੂ ਪਾਪਾ ਜੀ ਨਹੀਂ ਮੇਰੇ, ਤੁਸੀਂ ਮੇਰੇ ਪਾਪਾ ਜੀ ਨਹੀਂ। ਸਮਝਾਇਓ, एनिवर्सरी है ना पापा के साथ में जाना पैंदा है ना। ਹਾਂ ਜਾਣਾ ਪੈਂਦਾ। बर्थडे बेटे हो जेठे बेटे ਆ ਜਾਓ। ਬਾਪੂ ਨਹੀਂ ਮੇਰਾ, ਬਾਪੂ ਨਹੀਂ ਮੇਰਾ, ਬਾਪੂ ਨਹੀਂ ਮੇਰਾ, ਬਾਪੂ ਜੀ ਨਹੀਂ ਮੇਰੇ। ਚਲੋ ਆ ਜਾਓ, ਗੱਡੀ 'ਚ ਬੈਠੀ ਆਪਾਂ। ਚਲੋ ਚਲੋ ਨਹੀਂ ਐਵੇਂ ਬੈਠੀ ਜਾਣਾ ਕਿਉਂ? ਆ ਜਾਓ, ਤੁਸੀਂ ਕਹੋ ਅਮਨਦੀਪ ਭੈਣੇ, ਤੁਸੀਂ ਕਹੋ। ਨਹੀਂ ਨੀਨੂ ਆ ਜਾ। ਚਲੋ ਕਹੋ ਤੁਸੀਂ, ਪਾਪਾ ਨੂੰ ਸਮਝਾਓ, ਪਾਪਾ ਜੀ ਨੂੰ ਸਮਝਾਓ ਮਾੜਾ ਜਿਹਾ। ਪਾਪਾ ਜੀ ਨੂੰ ਸਮਝਾਓ ਕਿ ਪਾਪਾ ਜੀ ਆਪਾਂ ਜਾਣਾ। ਦਾਦਾ ਨਹੀਂ ਜਾਣਾ। ਘੂਰੇ ਨੇ? ਘੂਰਨਾ ਨਹੀਂ ਪਾਪਾ ਜੀ, ਘੂਰਨਾ ਨਹੀਂ। ਅਮਨਦੀਪ ਭੈਣ ਨੂੰ ਘੂਰਨਾ ਨਹੀਂਗਾ। ਨਾ ਚੰਗਾ ਲੱਗੇ ਕੱਲ ਆਪਾਂ ਵਾਪਸ ਆ ਜਾਵਾਂਗੇ। ਨਹੀਂ आज जाएंगे ਨਹੀਂ ਆ ਜਾ ਬੇਟਾ, ਆ ਜਾ। ਆਪਾਂ ਮੁੜ ਆਵਾਂਗੇ ਮੁੜ ਆਵਾਂਗੇ ਬਾਪੂ, ਆਪਾਂ ਮੁੜ ਆਵਾਂਗੇ। ਐ ਨਾ ਕਰ ਬਾਪੂ, ਆ ਜਾ। ਨਹੀਂ ਲੋਕ ਲਾਓ। ਬਾਪੂ ਨਹੀਂ ਮੇਰਾ, ਬਾਪੂ ਨਹੀਂ ਮੇਰਾ ਬਾਪੂ ਜੀ ਨਹੀਂ, ਬਾਪੂ ਜੀ ਨਹੀਂ ਮੇਰੇ, ਬਾਪੂ ਜੀ ਨਹੀਂ ਮੇਰੇ, ਮੈਂ ਜਾਣਾ ਹੀ ਨਹੀਂ ਹੈ। ਬਾਪੂ ਜੀ ਨਹੀਂ ਮੇਰੇ, ਨਹੀਂ ਜਾਣਾ ਮੈਂ। ਬਾਪੂ ਜੀ ਫਿਰ ਨੰਬਰ ਦੇ ਦਿਓ ਆਪਣੇ ਕਿਸੇ ਰਿਸ਼ਤੇਦਾਰ ਨਹੀਂ ਦਾ। ਕੋਈ ਨੰਬਰ ਨਹੀਂ ਹੈ। ਮੈਂ ਉਹਨਾਂ ਨੂੰ ਕਾਲ ਕਰਕੇ ਅਸੀਂ ਗੱਲ ਜਾ ਕਰ। ਬਾਬਾ ਜਾ, ਗੈਟ ਆਊਟ ਨਾਓ। ਬਾਪੂ ਜੀ ਨਹੀਂ ਮੇਰੇ ਬਾਪੂ ਜੀ ਨਹੀਂ, ਪਲੀਜ਼ ਗੈਟ ਆਊਟ। ਬਾਪੂ ਜੀ ਨਹੀਂ ਮੇਰੇ। ਉਹ ਆਰ ਇਡੀਅਟ ਮੈਨ, ਚਲੋ ਗੈਟ ਆਊਟ। ਗੱਲ ਤਾਂ ਸਮਝੋ ਇਸ ਗੱਲ ਨੂੰ। ਅਸੀਂ ਤੇਰੇ ਪੁੱਤ ਨਹੀਂ ਬਾਪੂ। ਯੂ ਪਲੀਜ਼ ਗੋ ਆਊਟ। ਬਾਪੂ ਜੀ ਨਹੀਂ ਅਸੀਂ ਤੇਰੇ ਬਾਪੂ ਜੀ ਨਹੀਂ। ਕੋਈ ਨਾ ਕੋਈ ਬਾਪੂ ਜੀ ਨਹੀਂ ਅਸੀਂ। ਬਾਪ ਤਾਂ ਤੂੰ ਮੇਰਾ ਬਾਪੂ ਜੀ ਅਸੀਂ ਤੇਰੇ ਨਹੀਂ, ਬਾਪੂ ਜੀ ਅਸੀਂ ਤੇਰੇ ਪੁੱਤ ਆ, ਅਸੀਂ ਤੇਰੇ ਪੁੱਤ ਆ। ਨੀਨੂ ਭੈਣੇ ਰੁਕ ਜਾ, ਕੋਈ ਨਾ ਰੁਕ। ਨੀਨੂ ਅੰਦਰ ਆ ਜਾ। ਨਹੀਂ ਬਾਪੂ, ਉਹਨੂੰ ਵਿਚਾਰੀ ਨੂੰ, ਉਹਨੂੰ ਐ ਨਾ ਕਰ। ਬਾਪੂ ਨਹੀਂ ਮੇਰਾ, ਬਾਪੂ ਜੀ ਨਹੀਂ ਮੇਰੇ, ਬਾਪੂ ਜੀ ਨਹੀਂ ਮੇਰੇ। ਦੇਖੋ ਇੱਥੇ ਪੁਲਿਸ ਪ੍ਰਸ਼ਾਸਨ ਵੀ ਆ ਗਿਆ, ਸਾਰਾ ਮਹੱਲਾ ਆ ਗਿਆ। ਤੁਸੀਂ ਸਾਡੇ ਸਾਰਿਆਂ ਦੇ ਆਖੇ ਨਹੀਂ ਲੱਗੇ। ਇਹਨਾਂ ਨੇ ਵੀ ਨਾਲ ਜਾਣਾ। ਨਹੀਂ ਜਾਓ ਤੁਸੀਂ। ਅਸੀਂ ਵੀ ਨਾਲ ਜਾਣਾ, ਬਾਬਾ ਜੀ ਵੀ ਜਾਣਾ। ਹਾਂ ਚੱਲੀਏ ਅਮਨਦੀਪ ਭੈਣੇ, ਆ ਭੈਣੇ ਅਮਨਦੀਪ ਨੂੰ ਲੈ ਚਲੋ ਗੱਡੀ ਕੋਲੇ। ਹਾਂ ਦੇਖੋ ਬਾਪੂ ਜੀ ਨਹੀਂ, ਬਾਪੂ ਜੀ ਤੁਹਾਨੂੰ ਛੱਡ ਦਾਂਗੇ। ਬਾਪੂ ਜੀ ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ। ਭੈਣੇ ਲੈ ਕੇ ਜਾਓ ਅਮਨਦੀਪ। ਨਹੀਂ ਬਿਲਕੁਲ ਭੈਣੇ ਦੇਖ ਜ਼ਬਰਦਸਤ। ਮੈਂ ਕਹਿ ਦਿੰਦਾ ਮਾੜਾ ਜਿਹਾ ਉਹਨੂੰ ਲੈ ਚਲੋ। ਚੱਲ ਮੀਨਾ ਮਾੜਾ ਜਿਹਾ ਕਿਆ ਗੱਲ ਸੁਣ। ਪਾਪਾ ਜੀ ਰਾਤ ਨੂੰ ਤੁਹਾਨੂੰ ਤੇ ਮੀਨਾ ਨੂੰ ਛੱਡ ਦਾਂਗੇ। ਪਾਪਾ ਜੀ ਇਹਨਾਂ ਨਾਲ ਨਾ ਜਾਓ, ਮੇਰੇ ਨਾਲ ਆ ਜਾਓ। ਨਹੀਂ ਮੈਂ ਤੁਹਾਡੀ ਧੀਆਂ ਅਮੀਨਾ ਵਰਗੀ ਆ। ਪਾਪਾ ਜੀ
ਅਮਨਦੀਪ ਭੈਣੇ ਆ ਜਾ ਉੱਥੇ ਮੀਨਾ ਭੈਣੇ ਉੱਥੇ ਚੱਲੋ ਸਾਹਮਣੇ ਗੱਡੀ 'ਚ ਬੈਠਦੇ ਆ ਚੱਲ ਆ ਜਾਓ ਉੱਥੇ ਗੱਡੀ 'ਚ ਬੈਠ ਉਹ ਸਾਹਮਣੇ ਭੈਣੇ ਲੈ ਕੇ ਜਾਓ ਗੱਡੀ ਕੋਲੇ ਨਾ ਬਾਬਾ ਜੀ ਹਾਂ ਆ ਜਾਓ ਗੱਡੀ 'ਚ ਚਲੋ ਗੱਡੀ 'ਚ ਬੈਠੋ ਚਲੋ ਆ ਜਾਓ ਆ ਜਾਣਾ ਉਹਨਾਂ ਨੂੰ ਵੀ ਵੜਿਆ ਕੇ ਲਿਆਵਾਂਗੇ ਆਪਾਂ ਭੈਣੇ ਲਿਆਵਾਂਗੇ ਵੜਿਆ ਕੇ ਆਪਾਂ ਹੁਣ ਆਂਟੀ ਤੁਸੀਂ ਮਾੜਾ ਕਰਿਓ ਨਾਲ ਕਰਿਓ ਮਾੜਾ ਇਹਨਾਂ ਦੀ ਕਾਉਂਸਲਿੰਗ ਕਰਿਓ ਆਂਟੀ ਮਾੜੀ ਸਤਿ ਸ਼੍ਰੀ ਅਕਾਲ ਵੀਰੇ ਥੈਂਕ ਯੂ ਵੀਰੇ ਥੈਂਕ ਯੂ ਅੰਕਲ ਆ ਜਾਓ ਬਾਬਾ ਜੀ ਉਹ ਕੋਠੀ ਆ ਆ ਸਾਹਮਣੇ ਘਰ ਇਹਨਾਂ ਦਾ ਸਾਰੇ ਆਂਢ ਗੁਆਂਢ ਦੇ ਲੋਕ ਖੜੇ ਨੇ ਅੰਕਲ ਸਾਰੇ ਤੁਹਾਡੀ ਹੈਲਪ ਲਈ ਆਏ ਨੇ ਇੱਥੇ ਸਾਰੇ ਹੈਲਪ ਕਰਨਾ ਚਾਹੁੰਦੇ ਨੇ ਤੁਹਾਨੂੰ ਛੱਡ ਜਾਗੀ ਉਹ ਸਾਹਮਣੇ ਕੋਠੀ ਮੇਰੀ ਇੱਧਰ ਦੀ ਆਓ ਜੀ ਇੱਧਰ ਦੀ ਭੈਣੇ ਸਾਫ ਥਾਂ ਤੋਂ ਜੀ ਡਿੱਗਣਾ ਪੈਣ ਬਾਪੂ ਜੀ ਅਮਨਦੀਪ ਭੈਣੇ ਮੈਨੂੰ ਭੈਣੇ ਇੱਥੇ ਆ ਜਾ ਭੈਣੇ ਆ ਜਾ ਮੈਨੂੰ ਆ ਜਾ ਨਹੀਂ ਪਾਪਾ ਨੂੰ ਵੀ ਸਗੋਂ ਕਹਿ ਕੇ ਰਾਤ ਨੂੰ ਛੱਡ ਜਾਾਂਗੇ ਸ਼ਾਮ ਨੂੰ ਮੁੜ ਜਾਣਾ ਆਪਾਂ ਮੱਥਾ ਟੇਕ ਕੇ ਅੰਕਲ ਬਿਲਕੁਲ ਆਓ ਅੰਕਲ ਐਵੇਂ ਨਾ ਕੋਠੀ ਆ ਅੰਕਲ ਐ ਨਾ ਕਰੋ ਅੰਕਲ ਇਦਾਂ ਨਹੀਂ ਕਰੀਦਾ ਹੁੰਦਾ ਕੋਠੀ ਮੇਰੀ ਅੰਕਲ ਖਿੱਚੋ ਨਾ ਆਹ ਮੇਰੇ 9 ਵਜੇ ਆ ਦੇਖੋ ਅੰਕਲ ਨਹੀਂ ਨਾ ਪਾਸੇ ਆ ਜਾਓ ਆ ਜਾਓ ਫਿਰ ਆ ਜਾਓ ਅੰਕਲ ਆ ਜਾਓ ਬਾਪੂ ਨਹੀਂ ਮੇਰਾ ਆ ਜਾ ਮੇਰਾ ਬਾਪੂ ਓਏ ਆ ਜਾ ਮੇਰਾ ਬਾਪੂ ਓਏ ਆ ਜਾ ਬਾਪੂ ਆ ਜਾਓ ਮੇਰਾ ਬਾਪੂ ਆ ਜਾਓ ਦੇਖੋ ਤੁਹਾਡੇ ਸਾਹਮਣੇ ਮੇਰੇ ਖਿੱਚ ਰਹੇ ਨੇ ਖਿੱਚ ਨਹੀਂ ਰਹੇ ਅੰਕਲ ਤੁਸੀਂ ਆਪ ਆ ਜਾਓ ਅੰਕਲ ਨਹੀਂ ਮੇਰਾ ਬਾਪੂ ਨਹੀਂ ਇਹਨਾਂ ਦੀ ਕਸਟਡੀ ਦੇ ਵਿੱਚ ਤੁਹਾਡੀ ਕੋਠੀ ਲੌਕ ਕਰਾਂਗੇ ਕੋਈ ਕੋਠੀ ਜੋ ਤੁਹਾਡੀ ਜੋ ਸਮਾਨ ਨਹੀਂ ਚੱਕੂਗਾ ਸਮਾਨ ਨਹੀਂ ਕੋਈ ਵੀ ਚੱਕੂਗਾ ਪ੍ਰਸ਼ਾਸਨ ਤੁਹਾਡੇ ਘਰ ਦੀ ਜ਼ਿੰਮੇਵਾਰੀ ਲੈਂਦਾ ਅੰਕਲ ਬਾਹਲੀ ਹਾਲਤ ਮਾੜੀ ਆ ਅੰਦਰ ਸਾਰੇ ਟਾਇਲਟ ਭਰੀ ਪਈ ਆ ਅੰਕਲ ਕੋਠੀ ਨੂੰ ਸਾਫ਼ ਕਰ ਦਾਂਗੇ ਨਹਾ ਧੋ ਕੇ ਫਿਰ ਆ ਜਿਓ ਅੰਕਲ ਨਹੀਂ ਮੇਰੇ ਬਾਪੂ ਨਹੀਂ ਮੇਰਾ ਅੰਕਲ ਸਾਰਾ ਮਹੱਲਾ ਤੁਹਾਡੀਆਂ ਮਿਹਨਤਾਂ ਕਰ ਰਿਹਾ ਤੁਹਾਡਾ ਸਾਰਾ ਮਹੱਲਾ ਤੁਹਾਡੀਆਂ ਮਿਹਨਤਾਂ ਕਰ ਰਿਹਾ ਬਾਬਾ ਅੰਕਲ ਨਹੀਂ ਮੇਰੇ ਅੰਕਲ ਜੀ ਨਹੀਂ ਮੇਰੇ ਬਾਪੂ ਜੀ ਨਹੀਂ ਮੇਰੇ ਆ ਜਾ ਬੇਟਾ ਉਹਦੇ ਲੈ ਗੱਡੀ ਮੈਨੂੰ ਭੈਣੇ ਚੱਲ ਆ ਗਿਆ ਮੈਂ ਉੱਥੇ ਚੱਲੀਏ ਕੋਈ ਨਹੀਂ ਜਾਂਦਾ ਅੰਦਰ ਅਸੀਂ ਖੜੇ ਆ ਇੱਥੇ ਖੜੇ ਨੇ ਘਬਰਾਓ ਨਾ ਮੇਰੀ ਬੇਟੀ ਕਿਤੇ ਨਹੀਂ ਲੈ ਕੇ ਜਾਂਦੇ ਅਸੀਂ ਇਹ ਇੱਥੇ ਹੀ ਖੜੇ ਨੇ ਪਾਪਾ ਜੀ ਆਪਾਂ ਲੈ ਕੇ ਦੇਖੋ ਪਾਪਾ ਜੀ ਆਪਾਂ ਪੁਲਿਸ ਚ ਵਾ ਆਪਾਂ ਤੁਹਾਡੇ ਨਾਲ ਆ ਇਹ ਵੀ ਭੈਣ ਪੁਲਿਸ ਚ ਆ ਆਪਾਂ ਤੁਹਾਡੇ ਪੁਲਿਸ ਚ ਵਾ ਆਪਾਂ ਤੁਹਾਡੇ ਨਾਲ ਆ ਆਪਾਂ ਤੁਹਾਡੇ ਨਾਲ ਆ ਘਬਰਾ ਨਾ ਬਾਪੂ ਘਬਰਾ ਨਾ ਮੈਂ ਤੁਹਾਨੂੰ ਲੈ ਕੇ ਆਉਂਗੀ ਪਾਪਾ ਜੀ ਆਪਣੀ ਲੈਟਰ ਪੈਡ ਕੱਢਿਓ ਕਾਕਾ ਆਪਾਂ ਤੁਹਾਨੂੰ ਲੈ ਕੇ ਆਵਾਂਗੀ ਰਾਤ ਨੂੰ ਤੁਸੀਂ ਆ ਜਾਓ ਬਾਪੂ ਆ ਜਾਓ ਬਾਪੂ ਮੇਰੀ ਬੇਟੀ ਨੂੰ ਮੈਂ ਕਿੱਥੇ ਨਹੀਂ ਇੱਥੇ ਹੀ ਆ ਤੁਹਾਡੇ ਨਾਲ ਹੀ ਜਾਊਗੀ ਉਹ ਕੱਲੀ ਨਹੀਂ ਜਾਣਾ ਤੁਹਾਡੇ ਨਾਲ ਹੀ ਜਾਊਗੀ ਤੁਹਾਡੇ ਨਾਲ ਹੀ ਰਹੂਗੀ ਬਾਪੂ ਸਤਿ ਸ਼੍ਰੀ ਅਕਾਲ ਮੇਰਾ ਨੰਬਰ ਹੈ ਅੰਕਲ ਠੀਕ ਹੈ ਤੁਹਾਡੇ ਹਿਸਾਬ ਨਾਲ ਸੇਵਾ ਬਹੁਤ ਵਧੀਆ ਜੀ ਮੈਂ ਕਹਿੰਦਾ ਜੀ ਅਸੀਂ ਤਾਂ ਦੇਖ ਕੇ ਮੈਨੂੰ ਤਾਂ ਇਹਦਾ ਵੀ ਨਹੀਂ ਪਤਾ ਵੀ ਬੇਟੀ ਅੰਦਰ ਇਹਨਾਂ ਦੀ ਓਕੇ ਇਹਨਾਂ ਨੂੰ ਗੱਲੇ ਨੂੰ ਦੇਖ ਦੇਖ ਕੇ ਨਾ ਰੋਣਾ ਆਉਂਦਾ ਜੀ ਬਾਬਾ ਜੀ ਆਪਣੇ ਭਰਾ ਨੇ ਬਾਪੂ ਤੇਰੇ ਪੁੱਤਾਂ ਤੇਰੇ ਪੁੱਤ ਪਾਪਾ ਜੀ ਤੇਰੇ ਪੋਤਾਂ ਬਾਪੂ ਤੇਰੇ ਪੋਤਾਂ ਬਾਪੂ ਜੀ ਤੇਰੇ ਪੋਤਾਂ ਤੁਹਾਡੇ ਪੋਤਾਂ ਫੜੀ ਵੀਰੇ ਉਧਰਲੀ ਬਾਹ ਬਾਪੂ ਜੀ ਤੁਹਾਡੇ ਪੋਤਾਂ ਬਾਪੂ ਤੁਹਾਡੇ ਪੋਤਾਂ ਬਾਪੂ ਤੁਹਾਡੇ ਬੇਟੇ ਆ ਅਸੀਂ ਤੁਹਾਡੇ ਬੇਟੇ ਆ ਬਾਪੂ ਜੀ ਤੁਹਾਡੇ ਬੇਟੇ ਆ ਅਸੀਂ ਤੁਹਾਡੇ ਬੇਟੇ ਆ ਬਾਪੂ ਜੀ ਤੁਹਾਡੇ ਬੇਟੇ ਆ ਬਾਪੂ ਨਹਾ ਧੋ ਕੇ ਆ ਜਿਓ ਬਾਪੂ ਜੀ ਬਹਿ ਜਾਓ ਨੀਨੂ ਕੋਈ ਬਹਿ ਜਾ ਦੇਖੋ ਭੈਣ ਬਹਿ ਗਈ ਉਹਦੇ ਚ ਚਲੋ ਬੈਠੋ ਬਾਪੂ ਜੀ ਬੈਠੋ ਕੋਈ ਨਾ ਚੱਕ ਲੈਂਦੇ ਸਵੇਰੇ ਤੁਹਾਨੂੰ ਲੈ ਕੇ ਆਵਾਂਗੇ ਜ਼ਿੰਮੇਵਾਰੀ ਪੁਲਿਸ ਚ ਬੈਠ ਜਾਓ ਬਾਪੂ ਜੀ ਬੈਠ ਜਾਓ ਮੇਰਾ ਬਾਪੂ ਨਹੀਂ ਬਹਿ ਜਾ ਬਾਪੂ ਵਿਚਾਲੇ ਬੈਠ ਚੱਲ ਬੈਠ ਜਾ ਬਾਪੂ ਬੈਠ ਜਾ ਬਾਪੂ ਮੈਂ ਨਹੀਂ ਬੈਠਣਾ ਮੈਂ ਨਹੀਂ ਬੈਠਣਾ ਉਹ ਬੰਦੇ ਆ ਦੇਖੋ ਜੀ ਹਮ ਜ਼ਬਰਦਸਤੀ ਕਰ ਰਹੇ ਹੈ ਆ ਦੇਖੋ ਮੇਰਾ ਘਰ ਨਹੀਂ ਖੁੱਲਾ ਚੱਪਲਾਂ ਮੈਂ ਚੱਕਦਾ ਚੱਪਲ ਮੈਂ ਜਾ ਕੇ ਫੜਾਉਣਾ ਟੈਨਸ਼ਨ ਨਹੀਂ ਲੈਣੀ ਆ ਫੜਾ ਦੇ ਚੱਪਲ ਵੀਰੇ ਮੈਂ ਬੰਦ ਕਰਕੇ ਆਉਂਦੀ ਆ ਤੁਹਾਨੂੰ ਮੈਂ ਪੁਲਿਸ ਵਾਲੀ ਆ ਤੇ ਮੈਂ ਤੁਹਾਡੇ ਘਰ ਦਾ ਧਿਆਨ ਰੱਖੂੰਗੀ ਟੈਨਸ਼ਨ ਨਹੀਂ ਲੈਣੀ ਤੁਹਾਨੂੰ ਕੱਲ ਨੂੰ ਮਿਲਣਾ ਆਉਂਗੀ ਤੇ ਲੈ ਕੇ ਆਉਂਗੀ ਬਹੁਤ ਵਧੀਆ ਵੀਰੇ ਰੋਜ਼ ਦੇ ਠੀਕ ਹੈ ਪਾਪਾ ਤੁਹਾਨੂੰ ਮੈਂ ਕੱਲ ਨੂੰ ਲੈ ਕੇ ਆਉਂਗੀ ਅਸੀਂ ਤੇਰੇ ਪੁੱਤਾਂ ਬਾਪੂ ਚੱਲਦਾ ਨਹੀਂ ਇਹ ਤੁਹਾਡੇ ਬੇਟੀ ਆ ਮੈਂ ਬੂਆ ਤੁਹਾਡਾ ਬੰਦ ਕਰ ਦੇਣੀ ਆ ਪੁਲਿਸ ਹਾਂ ਚਾਈਲਡ ਲੌਕ ਕਰ ਦੇ ਉਧਰ ਚਾਬੀ ਲਾ ਕੇ ਰੱਖੂੰਗੀ ਤੁਹਾਨੂੰ ਕੱਲ ਨੂੰ ਤੇ ਲੈ ਕੇ ਆਂਟੀ ਸ਼ੀਸ਼ਾ ਭੈਣੇ ਮੈਂ ਸ਼ੀਸ਼ਾ ਖੋਲਦਾ
ਬਸ ਵਾਲਾ ਨਹੀਂ ਖੋਲਣਾ, ਬਸ ਵੀਰੇ ਲੌਕ ਕਰਿਓ ਘਰ ਨੂੰ। ਆ ਜਾਓ ਮੜਾ ਜਾ ਪੁਲਿਸ ਕਰ ਵੀਰ ਜੀ, ਤੁਹਾਡੀ ਕਸਟਡੀ 'ਚ ਨਾ ਆਪਾਂ ਇੱਕ ਲੌਕ ਕਰ ਦਿੰਨੇ ਘਰ ਨੂੰ। ਵੀਰੇ ਤਾਲਾ ਕੱਢਿਓ, ਉਹ ਗੱਡੀ 'ਚ ਤਾਲਾ ਪਿਆ ਮੂਹਰੇ। ਲੋਕ ਲੱਗਦਾ ਹੀ ਨਹੀਂ ਬਈ। ਨਹੀਂ ਮੂਹਰਲੇ ਗੇਟ ਨੂੰ ਤਾਂ ਲੱਗ ਜੂ, ਮੂਹਰਲੇ ਗੇਟ ਅੰਦਰ ਲਾ ਕੇ ਲੋਕ ਟੱਪੇ ਨਾਲ ਕੰਧ ਆਪਾਂ ਹਨਾ, ਅੰਦਰਲੇ ਕੁੰਡੇ ਨੂੰ ਲੋਕ ਲਾ ਕੇ ਨਾ ਕੰਧ ਟੱਪੇ ਹੋਣੇ ਆਪਾਂ ਗੇਟ ਲਾ ਦਈਏ ਲੋਕ। ਹਾਂਜੀ ਵੀਰੇ ਗੰਦ ਹੀ ਪਿਆ ਵੈਸੇ ਤਾਂ, ਆਜੋ ਤੁਹਾਡੀ ਅਸੀਂ ਨਿਗਾਹ ਮਰਵਾ ਦਿੰਨੇ ਆ। ਹੈ ਜੀ ਉੱਪਰੋਂ ਹਾਂ ਲਾ ਦਿੰਨੇ, ਉੱਪਰੋਂ ਦੀ ਲੋਕ ਲਾ ਦਿੰਨੇ। ਜੇ ਕਹੋ ਤਾਂ ਅੰਦਰੋਂ ਲੋਕ ਲਾ ਕੇ ਨਾ ਆਪਾਂ ਵੀਰੇ ਅਮਿਤ ਲੋਕ ਲਾ ਕੇ ਉੱਪਰੋਂ ਟੱਪਿਆ ਉਤਰੇ ਹੋਣੇ ਆਏ ਬੰਦਾ ਹਨਾ, ਅੰਦਰੋਂ ਕੁੰਡੀਆਂ ਲਾ ਕੇ ਨਾ ਏਦਾਂ ਉਤਰੇ ਹੋਊ ਬੰਦਾ। ਇੱਥੋਂ ਨਹੀਂ ਲਾ ਲਾਂਗੇ ਆਪਾਂ ਬੰਦੇ ਨੂੰ, ਅੱਛਾ ਸਮਝ ਗਏ ਨਾ, ਇੱਥੋਂ ਦੀ ਏਦਾਂ ਉਤਰ ਕੇ ਆ ਜਾਊਗਾ। ਅੰਦਰੋਂ ਕੁੰਡੀ ਆਵਾਂ ਪਹਿਲਾਂ। ਹਾਂ ਲੌਕ ਕਰ ਦਿੰਨੇ ਆਪਾਂ, ਦੇਖੋ ਆਪਣੀ ਇਹ ਰਿਸਪੌਂਸਿਬਿਲਟੀ ਆ। ਵੀਡੀਓ ਇਹ ਬਣਾ ਲਈਏ ਪਾਪਾ, ਬੈਮੀ ਹੈ ਬਈ। ਹਾਂ ਨਹੀਂ ਲੌਕ ਕਰਾਂਗੇ ਸਾਰਾ। ਲੋਕ ਲਾ ਰਹੇ ਆ ਵੀਰ ਜੀ ਤੁਸੀਂ ਮਾੜੀ ਜੀ ਨਿਗਾਹ ਬਣ ਰਹੀ ਹੈ ਵੀਰੇ, ਲਾਈਵ ਚੱਲ ਰਿਹਾ, ਟੈਨਸ਼ਨ ਨਾ ਲਵੋ। ਆਹ ਸਾਰਾ ਸਮਾਨ ਪਿਆ ਵੀਰੇ, ਤੁਹਾਡੀ ਨੌਲੇਜ ਅਸੀਂ ਕਰਨਾ ਚਾਹੁੰਦੇ ਆ। ਆ ਬਾਬਾ ਜੀ ਉਹਨਾਂ ਦੀਆਂ ਫੋਟੋਆਂ, ਗੁਰੂਆਂ ਦੀਆਂ ਤਸਵੀਰਾਂ ਪਈਆਂ, ਯਾਨੀ ਕਿ ਘਰ ਦੇ ਵਿੱਚ ਬਾਈ ਜੀ ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਨਾ ਹੋਵੇ। ਟੀਵੀ, ਫਰਿੱਜਾਂ, ਕੂਲਰ। ਆ ਦੇਖੋ ਇਹਨਾਂ ਦਾ ਬੇਟੇ ਦੀ ਡੈਥ ਹੋ ਗਈ, ਕਹਿੰਦੇ ਗਵਾਂਢੀ ਦੱਸਦੇ ਆ, ਪਤਾ ਨਹੀਂ ਸੱਚ ਆ ਕਿ ਝੂਠਾ, ਵੀ 2 ਦਿਨ ਅੰਦਰ ਹੀ ਪਿਆ ਰਿਹਾ। 2 ਦਿਨਾਂ ਬਾਅਦ ਇਹਨਾਂ ਨੂੰ ਪਤਾ ਲੱਗਿਆ। ਆ ਕਿਚਨ ਦੇਖੋ ਤੁਸੀਂ, ਆ ਦੇਖੋ ਕਿ ਬਾਹਰੋਂ ਵੀਰੇ ਲੈ ਕੇ ਆਉਂਦੇ ਆ। ਆ ਦੇਖੋ ਦਾਲ ਜੀ ਤੇ ਰੋਟੀ ਉੱਥੋਂ ਅੰਕਲ ਲੈ ਕੇ ਆਉਂਦੇ, ਉਹ ਖਾਂਦੇ ਨੇ। ਕੋਲ ਕੋਲੋਂ ਬਈ ਤੇ ਡਿੱਗ ਪੈਂਦਾ ਹੁਣ ਬਾਬਾ ਰਾਜ। ਆ ਫ੍ਰਿਜ ਵੀ ਦੇਖੋ ਪਤਾ ਨਹੀਂ ਕਿੰਨੇ ਸਮੇਂ ਤੋਂ ਚਲਾਈ ਹੋਈ ਨਹੀਂ ਕਦੇ। ਅੰਦਰ ਦੇਖੋ ਕੀ ਹਾਲ ਆ ਫ੍ਰਿਜ ਦੇ। ਪਾਣੀ ਨਹੀਂ ਹੈ ਵੀਰੇ ਘਰੇ, ਬਾਲਟੀ ਬਾਬਾ। ਟਾਇਲਟਾਂ ਦੇਖੋ ਫਲਸ਼ਾਂ ਫੁੱਲ ਨੇ ਹੋਈਆਂ ਪਈਆਂ, ਫੁੱਲ। ਕੋਈ ਪੱਖਾ ਨਹੀਂ, ਗਰਮੀ ਨਿਕਲ ਕੇ ਗਈ ਆ। ਬਾਪੂ ਜੀ ਦੇ ਦੰਦ ਪਏ ਆ, ਆ ਦੰਦ ਲੈ ਚੱਲੇ ਆਪਾਂ ਯਾਰ ਹਨਾ, ਦੰਦ ਨੇ ਬਾਪੂ ਜੀ ਦੇ। ਆ ਵੀਰੇ ਦੰਦ ਆਪਾਂ ਗੱਡੀ 'ਚ ਰੱਖਣੇ ਆ ਨਾ, ਹੱਥ 'ਚ ਫੜ ਲਿਓ ਮਾੜਾ ਜਿਹਾ। ਆ ਵੀਰੇ ਸਮਾਨ ਆ ਸਾਰਾ। ਆ ਟਾਇਲਟਾਂ ਦੇ ਵਿੱਚੋਂ ਬਾਹਲੀ ਗੰਦੀ ਸਮੈਲ ਆ ਰਹੀ ਹੈ, ਬਹੁਤ ਜ਼ਿਆਦਾ। ਆ ਇਹਨਾਂ ਦਾ ਸਮਾਨ ਸਾਰਾ ਕੀਮਤੀ ਸਮਾਨ ਇਦਾਂ ਹੀ ਪਿਆ ਜੀ। ਹੁਣ ਇਹਦੇ ਵਿੱਚ ਕੀ ਇਹਨਾਂ ਦਾ ਇਹ ਹੁਣ ਆਪਾਂ ਨੂੰ ਪਤਾ ਨਹੀਂ ਐਵੇਂ, ਪਰ ਹਾਲਤ ਬਹੁਤ ਬਦਤਰ ਆ। ਟੈਚੀ ਟੂਚੀ ਇਦਾਂ ਭਰੇ ਹੀ ਪਏ ਨੇ ਸਮਾਨ ਦੇ ਸਾਰੇ, ਅਲਮਾਰੀਆਂ ਵਗੈਰਾ ਪਈ। ਇਹ ਵੀ ਟਾਇਲਟ ਫੁੱਲ ਆ, ਬਲੌਕ ਹੋਈ ਹੋਈ ਸਾਰੀ। ਯਾਨੀ ਕਿ ਇੰਨੀ ਕਿ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਥੋੜਾ ਜਿਹਾ ਤੁਸੀਂ ਪੀਸੀਆਰ ਵਾਲਿਆਂ ਨੂੰ ਕਹਿ ਦਿਓ ਹਨਾ, ਵੀ ਥੋੜਾ ਗੇੜਾ ਰੱਖਣਗੇ। ਹੋਰ ਵੀ ਮੜੇ ਦੇਖ ਲਓ, ਟੀਵੀ ਨਵੇਂ ਪਏ ਆ ਦੇਖ ਲਓ, ਖੋਲੇ ਹੀ ਨਹੀਂ। ਉੱਤੇ ਆ ਦੇਖ ਲਓ, ਉੱਪਰ ਵੀ ਇਦਾਂ ਹੀ ਪਿਆ ਜੀ, ਆਹੀ ਚੀਜ਼ਾਂ ਉੱਪਰ ਨੇ ਪਈਆਂ। ਇਹ ਤਾਂ ਸ਼ਾਇਦ ਨੰਬਰ ਹੋਵੇ ਕਿਸੇ ਰਿਸ਼ਤੇਦਾਰਾਂ ਦਾ। ਇੱਥੇ ਆ ਦੇਖ ਲਓ ਨਵੇਂ ਟੀਵੀ ਪਏ, ਉਹ ਵਿਚਾਰਿਆਂ ਨੂੰ ਸੁਰਤੀ ਹੀ ਨਹੀਂ ਪਤਾ ਜੀ। ਦੇਖ ਲਓ ਵਿਚਾਰੀ ਬਾਹਰ ਬੋਲੀ ਜਾ ਰਹੀ ਹੈ, ਮੈਂ ਬਾਈ ਨੂੰ ਮੈਂ ਵੀਡੀਓ ਬਣਾ ਕੇ ਮਿਲ ਗਿਆ ਲੋਕ, ਬਸ ਠੀਕ ਆ। ਨੰਬਰ ਆ ਹੈਗੇ ਨੇ ਨੰਬਰ ਹਨਾ। ਇਹਨਾਂ ਦਾ ਪਤਾ ਨਹੀਂ ਕਿੰਨਾ ਬਾਪੂ ਇਟਲਾ ਦੇਖਦਾ ਆਪਣਾ ਨੰਬਰ ਹੀ ਹੈ। 11 ਆ। ਇਹ ਤੇ ਕੋਈ ਡੈਰੀ ਨਹੀਂ ਪਈ ਜੀ, ਇਹ ਤੇ ਕੋਈ ਨੰਬਰ ਲਿਖੇ ਹੋਣ ਘਰਦਿਆਂ ਦੇ। ਹੋਊਗੇ ਜ਼ਰੂਰ ਬਾਬੇ ਕੋਲ ਸਿਮ ਹੈਗਾ ਬਈ, ਉਹਦੇ ਕੋਲ ਜੇਬ ਚ ਬਾਅਦ ਚ ਉਹਨੇ ਫੜਾ ਦੂਗਾ। ਜਿਹੜੀਆਂ ਕਿਤਾਬਾਂ ਉਹਦੀਆਂ ਲੈ ਲਓ। ਇਹਨਾਂ ਦੇ ਸ਼ਾਇਦ ਕੋਈ ਨੰਬਰ ਲਿਖਿਆ ਹੋਵੇ। ਆ ਕਿਤਾਬਾਂ ਵੀਰੇ ਫੜਿਓ ਮਾੜਾ ਜਿਹਾ, ਆਪਾਂ ਗੱਡੀ 'ਚ ਰੱਖਣੀਆਂ। ਇਹ ਪੀਸੀਆਰ ਵਾਲਿਆਂ ਨੂੰ ਥੋੜਾ ਜਿਹਾ ਕਹਿ ਕੇ ਵੀਰੇ ਤੁਸੀਂ ਹਨਾ, ਇਹ ਸਾਡੀ ਬੇਨਤੀ ਹੈ। ਇੰਨੀ ਕੁ ਪ੍ਰਸ਼ਾਸਨ ਰਾਹੀਂ ਤੁਸੀਂ ਹਨਾ, ਟੀਵੀ ਤਾਂ ਚਲੋ ਹੁਣ ਸਮਾਂ ਹੀ ਨਹੀਂ ਗਿਆ ਟੀਵੀਆਂ ਦਾ, ਹੁਣ ਤਾਂ LCDਆਂ ਚੱਲ ਪਈਆਂ। ਆ ਜਾਓ ਵੀਰੇ ਲੌਕ ਕਰ ਦਈਏ। ਉਹ ਚੋਂ ਕੱਢਿਆ ਇਹਨਾਂ ਨੇ, ਦੇਖੋ ਜਿੰਦੇ ਨੂੰ ਵੀ ਜਾਲੇ ਲੱਗੇ ਪਏ ਨੇ। ਆ ਜਾਓ ਵੀਰ ਜੀ। ਹਾਂਜੀ ਗੱਡੀ 'ਚ ਰੱਖਣੇ ਫੜਦੇ ਆ ਮੁੰਡੇ, ਫੜ ਲੈਂਦੇ ਸਭ ਤੋਂ। ਆ ਜਾਓ ਵੀਰੇ ਆ ਜਾਓ, ਆ ਲਾ ਦਿਓ ਲੌਕ ਖਿੱਚੋ। ਉਹ ਸਾਹਮਣੇ ਬਾਪੂ ਦਾ ਕੋਟ ਲੰਮਕਦਾ ਲਾ ਕੇ ਲਿਆ ਦੇ। ਇਹ ਤੇ ਸ਼ਾਇਦ ਕੋਈ ਉੱਪਰੋਂ ਦੀ ਉਤਰੀਏ, ਉੱਪਰ ਲੌਕ। ਹਾਂ ਇਹ ਵੀਰੇ ਰੱਖ ਲਿਓ ਉੱਥੇ ਬਾਹਰ। ਆ ਜਾਓ ਉੱਪਰ ਵੀ ਦੇਖ ਆਉਣੇ ਆ, ਟਾਕੀ ਬਾਰੀ ਕੇ ਖੁੱਲੀ ਆ ਤਾਂ ਲਾਇਆ ਉਹਨੇ ਲੋਕ।
ਮੇਰਾ ਗੋਡਾ ਬਹੁਤ ਦੁਖਦਾ। ਆ ਬਾਪੂ ਜੀ ਦੇ ਕੱਪੜੇ ਆ ਜੀ, ਦੇਖੋ ਆ ਭੈਣ ਦੇ ਕੱਪੜੇ ਆ, ਸਾਰੇ ਗੰਦੇ ਲਿਬੜੇ ਪਏ ਟਾਇਲਟ ਨਾਲ, ਹਨਾ। ਆ ਪੌੜੀਆਂ ਉੱਪਰ ਨੂੰ ਚੜ੍ਹਦੀਆਂ ਤਾਂ ਨੂੰ, ਇੱਥੇ ਲੋਕ ਲੱਗਦਾ। ਆ ਅਮਿਤ ਵੀਰੇ ਲੋਕ ਲਾ ਕੇ ਆਈ ਉੱਪਰ ਜਾ ਕੇ, ਅਮਿਤ ਵੀਰੇ ਉਹ ਉੱਪਰਲਾ ਲੋਕ ਲਾ ਕੇ ਆਈ, ਮੇਰੇ ਕੋਠੇ ਤੇ ਚੜ੍ਹਦੀ ਹੋਣਾ ਪੌੜੀ 'ਚ, ਮੇਰਾ ਗੋਡਾ ਦੁਖਦਾ। ਵੀਰੇ ਆ ਫੜਿਓ ਮਾੜਾ ਜਿਹਾ ਬੁੱਕਸ, ਆ ਗੁੰਡੀ ਲਾ ਦਿੰਦੇ ਅੰਦਰੋਂ। ਕੁੰਡਾ ਤਾਂ ਲੱਗ ਜੂ ਅੰਦਰੋਂ, ਖਿੱਚ ਕੇ ਜੇ ਮਾੜਾ ਖਿੱਚ ਕੇ ਚੱਲ, ਹੋਰ ਜ਼ੋਰ ਦੀ ਮਾਰ ਥੋੜਾ ਜਿਹਾ। ਆਈ ਨਹੀਂ ਬਹੁਤ ਗੈਪ ਹੈ ਬਈ। ਇੱਥੇ ਕੋਈ ਬਾਹਰ ਸਮਾਨ ਤਾਂ ਨਹੀਂ ਪਿਆ? ਛੱਤ ਖਾਲੀ ਹੈ ਵੀਰੇ, ਕੋਈ ਆਈ ਨਹੀਂ ਸਕਦਾ। ਓਕੇ, ਬਸ ਲੋਕ ਮਾਰ ਦੇ ਲਾਰੇ ਨਾਲ ਦੇ ਲੱਗਦਾ ਤਾਂ। ਅਮੀ ਦਿਖਾਇਆ ਇੱਕ ਵਾਰੀ ਜਾ ਕੇ ਤੂੰ ਉੱਪਰ। ਹਾਂ ਲੈ ਕੇ ਚੱਲਦੇ, ਬਾਹਰ ਚੱਲ ਕੇ ਲਿਖਦੇ। ਉੱਤੋਂ ਦੇਖ ਲਓ ਮੈਂ ਇਹ ਦਰਵਾਜ਼ਾ ਅੜਦਾ ਆ ਰਹੀ ਹੈ ਵੀਡੀਓ। ਆ ਹੁਣ ਮੈਂ ਲਾ ਰਿਹਾ, ਇੱਕ ਮਿੰਟ ਲਾਇਓ, ਲੱਗੂਗਾ ਵੀਰੇ ਲੱਗੂਗਾ। ਚਲੋ ਹੁਣ ਲਾ ਕੇ ਦੇਖੋ, ਲੱਗੂ। ਦੇਖੋ ਹਾਂ ਆ ਤਾਂ ਗਿਆ ਅੱਗੇ। ਕੀ ਸੀਗਾ? ਕੁੰਡਾ ਬਾਹਰੋਂ ਲੱਗਿਆ ਹੋਇਆ ਏ। ਹੋਰ ਖਿੱਚੋ ਵੀਰੇ, ਫਿਰ ਉਹ ਗੈਪ ਉਹ ਦੇਖੋ ਲੱਗ ਗਈ। ਆ ਦੇਖੋ ਇਹ ਇੱਧਰ ਨਹੀਂ, ਖਿੱਚੋ ਇਹਨੂੰ, ਖਿੱਚੋ। ਇੱਥੇ ਲੱਗੂਗਾ ਇਹ, ਜ਼ੋਰ ਲਾਉਣਾ ਪੈਣਾ ਥੋੜਾ ਜਿਹਾ। ਹਲੋ ਲਾਇਓ। ਉੱਤੇ ਕਿਹੜਾ ਤੂੰ ਹੈਗਾ ਅਰਮਾਨ ਆਇਆ, ਬੰਦ ਨਹੀਂ ਹੋਇਆ ਤੂੰ, ਵੀਡੀਓ ਚੱਲਦੀ ਹੈ। ਸੌਰੀ ਸੰਗਤ ਨੂੰ ਵੀ ਸ਼ਾਇਦ ਵੀਡੀਓ ਪਰ ਸਾਡਾ ਫਰਜ਼ ਆ, ਅਸੀਂ ਅੰਕਲ ਤੇ ਉਹਨਾਂ ਦੀ ਬੇਟੀ ਅਮਨਦੀਪ ਕੌਰ ਨੂੰ ਤੇ ਜਤਿੰਦਰ ਸਿੰਘ ਬੈਦਵਾਨ ਜੀ ਨੂੰ ਲੈ ਕੇ ਚੱਲੇ ਨਾਲ। ਤਾਂ ਉਹਨਾਂ ਦੇ ਘਰ ਦੀ ਜ਼ਿੰਮੇਵਾਰੀ ਰਿਸਪੌਂਸਿਬਿਲਟੀ ਸਾਡੀ ਆ, ਤੇ ਅਸੀਂ ਇਸ ਘਰ ਨੂੰ ਪੂਰਾ ਪ੍ਰੋਪਰ ਲੌਕ ਕਰਕੇ ਜ਼ਿੰਮੇਵਾਰੀ ਦੇ ਨਾਲ ਪ੍ਰਸ਼ਾਸਨ ਦੇ ਸਾਹਮਣੇ ਲੈ ਕੇ ਜਾ ਰਹੇ ਹਾਂ ਅੰਕਲ ਹੁਣਾਂ ਨੂੰ। ਤੇ ਸਾਡੀ ਕੋਸ਼ਿਸ਼ ਰਹੂਗੀ ਵੀ ਜੇ ਇਹਨਾਂ ਦਾ ਕੋਈ ਰਿਸ਼ਤੇਦਾਰ ਸਾਨੂੰ ਮਿਲ ਜਾਂਦਾ ਤਾਂ ਅਸੀਂ ਉਹਨਾਂ ਨਾਲ ਗੱਲ ਕਰਕੇ ਇਹਨਾਂ ਨੂੰ ਦੁਬਾਰਾ ਤੋਂ ਇਸ ਘਰ ਦੇ ਵਿੱਚ ਇੱਕ ਨਵਾਂ ਜਿੰਦਾ ਹੋਰ ਲਈ ਫਿਰਦਾ ਸੀ ਬਾਈ। ਉਹ ਦੇ ਬਾਈ, ਆ ਦੇ। ਇਹ ਲੋਕ ਲੱਗ ਗਿਆ ਜੀ, ਤੇ ਚਾਬੀ ਅਸੀਂ ਪ੍ਰਸ਼ਾਸਨ ਦੇ ਹਵਾਲੇ ਕਰਾਂਗੇ। ਇਹ ਨਹੀਂ ਲੱਗ ਰਿਹਾ। ਇੱਥੋਂ ਵੀਰੇ ਅੰਦਰੋਂ ਲੋਕ ਲਾ ਕੇ ਬਾਹਰ ਆ ਜਾਓ ਵੀਰ ਜੀ, ਆਪਾਂ ਦਰਵਾਜ਼ਾ ਉਧਰ ਦੀ ਟੱਪ ਕੇ ਆ ਜਾਓ, ਹਨਾ। ਆ ਅੰਦਰੋਂ ਕੁੰਡਾ ਲਾ ਦਿਓ ਫਿਰ। ਆ ਜਾਓ। ਇਹਨਾਂ ਨੇ ਪ੍ਰਭ ਆਸਰੇ ਨੂੰ ਲਿਖਾਈ ਹੋਈ ਹੈ, ਕੋਠੀ ਲਿਖਾਈ ਹੋਈ ਹੈ। ਚਲੋ ਉਹਨਾਂ ਦੀ ਰਿਸਪੌਂਸਿਬਿਲਟੀ ਆ, ਆਪਾਂ ਪ੍ਰਭ ਆਸਰਾ ਨੂੰ ਵੀ ਇੱਕ ਵਾਰੀ ਉਹਨਾਂ ਦੇ ਵੀਰੇ ਉਹਨਾਂ ਨੂੰ ਜਿਹੜੇ ਇੱਥੋਂ ਦੇ ਹੈਗੇ ਨੇ ਕਾਉਂਸਲਰ। ਬਾਈ ਜੀ ਉਹਨੇ ਇਹ ਨਾਕੀ ਰਹਿੰਦੇ ਨੇ ਇੱਧਰ। ਬਾਈ ਸਤਿ ਸ਼੍ਰੀ ਅਕਾਲ ਜੀ। ਜੀ ਬਾਈ ਜੀ, ਇਹਨਾਂ ਦਾ ਵੀ ਦਿਮਾਗ ਆ ਉਦਾਂ ਦੇ ਹੋ ਗਏ, ਮੈਂਟਲੀ ਹੋ ਗਏ। ਹਾਂ ਨਹੀਂ ਚਲੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੀ ਮਦਦ ਕਰਨ ਦੀ। ਉਸ ਤੋਂ ਬਾਅਦ ਤੇ ਚਾਬੀ ਜਿਹੜੀ ਘਰ ਦੀ ਹੈ ਜੀ, ਇਹ ਕਿਹਨੂੰ ਦਈਏ ਜੀ? ਦੇਖੋ ਅਮਿਤ ਵੀਰੇ, ਜੇ ਤੁਸੀਂ ਥੋੜੀ ਰਿਸਪੌਂਸਿਬਿਲਟੀ ਰੱਖ ਲਵੋ, ਇਹ ਅਮਿਤ ਵੀਰ ਆ ਤੁਹਾਡੇ ਸਾਹਮਣੇ ਦੇ ਰਹੇ, ਇਹਦਾ ਸਾਹਮਣੇ ਘਰ ਆ ਜੀ ਵੀਰ ਦਾ, ਤੇ ਇਹ ਵੀ ਵੀਰੇ ਜ਼ਿੰਮੇਵਾਰੀ ਹੈ ਤੇਰੀ। ਦੇਖੋ ਕੱਲ ਨੂੰ ਕੋਈ ਬੰਦਾ ਸੋਚੇ ਵੀ ਖਨੀ ਘਰ ਦੀ ਚਾਬੀ ਇਹਨਾਂ ਨੂੰ ਦਿੱਤੀ, ਇਹਨਾਂ ਨੇ ਘਰ ਦੀ ਚਾਬੀ ਤੋਂ ਕੁਝ ਨਹੀਂ ਲੈਣਾ।
ਅਸੀਂ ਜ਼ਿੰਮੇਵਾਰੀ ਹੈ ਸਾਡੀ ਇਸ ਗੱਲ ਦੀ ਵੀ ਇਹ ਘਰ ਜਦੋਂ ਇਹਨਾਂ ਦਾ ਕੋਈ ਰਿਸ਼ਤੇਦਾਰ ਸਾਡੀ ਵੀਡੀਓ ਤੇ ਸਾਨੂੰ ਨੰਬਰ ਨਹੀਂ ਮਿਲਿਆ, ਅਸੀਂ ਅੰਕਲ ਨੂੰ ਬਹੁਤ ਕਿਹਾ ਵੀ ਸਾਨੂੰ ਕੋਈ ਨੰਬਰ ਦੇ ਦਿਓ ਆਪਣੇ ਕਿਸੇ ਰਿਸ਼ਤੇਦਾਰ ਦਾ, ਤਾਂ ਅਸੀਂ ਉਹਨਾਂ ਨੂੰ ਇਹ ਚਾਬੀ ਉਹਨਾਂ ਦੇ ਸਪੁਰਦ ਕਰ ਸਕਦੇ ਹਾਂ। ਜਾਂ ਤੁਸੀਂ ਦੱਸੋ ਜੇ ਪ੍ਰਸ਼ਾਸਨ ਨੇ ਰੱਖਣੇ ਆ ਤੁਸੀਂ ਰੱਖ ਲਓ। ਭਾਜੀ ਮੌਲੀ ਬੈਦਵਾਨ ਦੇ ਹੈ ਇਹਨਾਂ ਦੇ ਰਿਸ਼ਤੇਦਾਰ, ਜਦੋਂ ਬੱਚਾ ਪਤਾ ਕੁਝ ਕੋਠੀ ਨੰਬਰ ਵਗੈਰਾ ਕੁਝ? ਉਹ ਤਾਂ ਜਦੋਂ ਬੱਚਾ ਇਹਨਾਂ ਦਾ ਖਤਮ ਹੋਇਆ ਨਾ, ਚਾਬੀ ਥਾਣੇ 'ਚ ਦੋ ਜਾਂ ਉਧਰ ਥਾਣੇ 'ਚ ਦੇ ਦਿਓ ਜੀ। ਇਹਨਾਂ ਕੋਲ ਚਾਬੀ, ਤੁਹਾਡੇ ਕੋਲ ਚਾਬੀ, ਇਹਨਾਂ ਕੋਲ ਚਾਬੀ ਆ, ਤੁਸੀਂ ਫੈਮਿਲੀ ਮੈਂਬਰ ਕੋਈ ਇੱਥੇ ਆਉਂਦਾ ਤਾਂ ਸਾਡੇ ਫਿਰ ਤੁਸੀਂ ਇਹ ਨੋਟ ਕਰ ਲਓ, ਲਿਖ ਲਓ ਆਪਣੇ ਕਾਗਜ਼ਾਂ 'ਚ ਵੀ ਅਸੀਂ ਚਾਬੀ ਅਮਿਤ ਨੂੰ ਦੇ ਰਹੇ ਹਾਂ, ਹੈਨਾ, ਰਿਸਪੌਂਸਿਬਿਲਟੀ ਅਮਿਤ ਦੀ ਆ। ਤੇ ਇਸ ਤਰ੍ਹਾਂ ਨਾ ਇਹਦੀ ਜੇ ਪਰ ਤੁਸੀਂ ਇੱਕ ਬੇਨਤੀ ਆ, ਪ੍ਰਭ ਆਸਰਾ ਨੂੰ, ਅੱਛਾ ਜੀ, ਫਿਰ ਤੁਸੀਂ ਪ੍ਰਭ ਆਸਰਾ ਜੇ ਚਾਬੀ ਪਹੁੰਚਦੀ ਕਰ ਦਿਓ ਪਲੀਜ਼। ਫਿਰ ਠੀਕ ਹੈ, ਬਹੁਤ ਧੰਨਵਾਦ ਹੋ ਤੁਹਾਡਾ। ਕਰ ਦੋਗੇ ਪਹੁੰਚਦੀ? ਇਹਨਾਂ ਨੂੰ ਦਿਓ ਜੀ, ਫਿਰ ਤੁਹਾਡੇ ਸਾਹਮਣੇ ਅਸੀਂ ਇਹਨਾਂ ਨੂੰ ਦੇ ਰਹੇ ਹਾਂ। ਇਹ ਪ੍ਰਭ ਆਸਰਾ ਚਾਬੀ ਪਹੁੰਚਦੀ ਕਰ ਦੇਣਗੇ ਹੁਣੇ ਪਲੀਜ਼, ਸਾਡੀ ਬੇਨਤੀ ਆ, ਸਾਡੀ ਇੰਨੀ ਕੁ ਹੈਲਪ ਕਰ ਦਿਓ। ਸ਼ਮਸ਼ੇਰ ਸਿੰਘ ਇਹਨਾਂ ਦੇ ਮੁੰਡੇ ਦਾ ਵੀ ਸੰਸਕਾਰ ਕਰਕੇ ਗਏ ਸੀ ਤੇ ਬੇਟੀ ਇਹਨਾਂ ਦੀ ਵਾਈਫ ਦੀ ਡੈਥ ਹੋਈ ਸੀ, ਦੋਨੋਂ ਵਾਰ ਹੋਈ ਹੈ। ਦੋਨੇ ਵਾਰ ਹੋਈ ਹੈ। ਰਹੇ ਨੇ ਨਹੀਂ ਤੁਹਾਡਾ ਕੀ ਸ਼ੁਭ ਨਾਮ? ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਅਸੀਂ ਲੁਧਿਆਣੇ ਤੋਂ ਆ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਅਸੀਂ ਤੁਹਾਨੂੰ ਆਪਣਾ ਕਾਰਡ ਦੇ ਦਿੰਦੇ ਹਾਂ। ਸ਼ਮਸ਼ੇਰ ਸਿੰਘ ਜੀ ਵੀ ਜਾਣਦੇ ਨੇ ਸਾਨੂੰ, ਅਸੀਂ ਉਹਨਾਂ ਨਾਲ ਵੀ ਫੋਨ ਤੇ ਵੀ ਗੱਲ ਕਰ ਲਾਂਗੇ। ਹਾਂਜੀ, ਤੇ ਆਪਾਂ ਕਰ ਲਓ, ਉਹਨਾਂ ਨੂੰ ਦੱਸ ਦਿਓ ਵੀ ਹਰਜਿੰਦਰ ਸਿੰਘ ਨੂੰ ਚਾਬੀ ਫੜਾਈ ਹੈ, ਤੁਹਾਨੂੰ ਫੜਾ ਜਾਂਦਾ। ਓਕੇ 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 ਓਕੇ, ਮੈਂ ਕਰ ਲੈਣਾ, ਹੁਣੇ ਗੱਲ ਕਰ ਲੈਣਾ, ਹੁਣੇ ਕਰ ਲੈਣਾ ਗੱਲ। ਆ ਸਾਡਾ ਕਾਰਡ ਆ ਜੀ, ਇਹ ਤੁਸੀਂ ਵੀ ਸਰ ਰੱਖੋ। ਕੋਈ ਇਹਨਾਂ ਦਾ ਰਿਸ਼ਤੇਦਾਰ ਆ ਜਾਂਦਾ ਹਨਾ, ਕੋਈ ਨੇਬਰ ਹੋ ਤੁਸੀਂ ਵੀਰੇ, ਜੇ ਕੋਈ ਇਹਨਾਂ ਦਾ ਰਿਸ਼ਤੇਦਾਰ ਆ ਜਾਂਦਾ ਤੁਸੀਂ ਉਹਨਾਂ ਨੂੰ ਜ਼ਰੂਰ ਦੇ ਦਿਓ ਹਨਾ। ਫੇਸਬੁੱਕ ਤੇ ਬਹੁਤ ਵੀਡੀਓ ਤੁਸੀਂ ਕੋਸ਼ਿਸ਼ ਕਰਦੇ ਹਾਂ ਜੀ ਅਸੀਂ ਵੀ ਅਸੀਂ ਕੁਝ ਚੰਗਾ ਕਰ ਸਕੀਏ। ਹੁਣ ਜੇ ਦੇਖਿਆ ਜਾਵੇ ਤਾਂ ਇਸ ਘਰ ਦੀ ਮਦਦ ਨਹੀਂ ਹੋ ਸਕਦੀ ਸੀ, ਕੋਈ ਰਿਸਕ ਨਹੀਂ ਸੀ ਲੈਂਦਾ, ਕਿਉਂਕਿ ਅੰਕਲ ਆਖੇ ਨਹੀਂ ਲੱਗਦੇ ਸੀ। ਸਾਡਾ ਘਰ ਹੈ, ਹਾਂਜੀ, ਅਸੀਂ ਇਹਨਾਂ ਨੂੰ ਫੜਦੇ ਨਾ, ਮੇਰੇ ਨਾਲ ਗੱਲ ਨਹੀਂ ਗਵਾਂਢੀ ਕੀ ਕਰੂਗਾ? ਮੈਂ ਉਹ ਕਹਿਣਾ ਕਈ ਕਰੂ, ਘਰੇ ਤਾਂ ਲਿਜਾ ਨਹੀਂ ਸਕਦਾ, ਉਹਦੀ ਕਿੱਥੇ ਰੱਖੂਗਾ ਉਹਨੂੰ, ਇਸ ਕਰਕੇ ਦੀ ਵੀ ਗੱਲ ਕੀਤੀ, ਨਹੀਂ ਆਖੇ ਲੱਗਦੇ ਹੋ ਗਏ। ਹੁਣ ਸਾਡੇ ਵੀ ਨਹੀਂ ਸੀ ਆਖੇ ਲੱਗਦੇ, ਅਸੀਂ ਵੀ ਬੜੀ ਮੁਸ਼ਕਿਲ ਨਾਲ ਲੈ ਕੇ ਚੱਲੇ ਆ। ਉਹ ਵੀ ਜ਼ਿਆਦਾ ਤੁਸੀਂ ਆ ਗਏ ਨਾ ਤਾਂ ਕਰਕੇ। ਬਿਲਕੁਲ, ਕੋਸ਼ਿਸ਼ ਸਾਡੀ ਮਨਸ਼ਾ ਜਿਹੜੀ ਸਾਡੀ ਉਹ ਇੱਕੋ ਹੀ ਆ ਵੀ ਅਸੀਂ ਉਹਨਾਂ ਦੀ ਜ਼ਿੰਦਗੀ 'ਚ ਕੁਝ ਚੰਗਾ ਕਰ ਸਕੀਏ। ਸਾਨੂੰ ਆਸ-ਪਾਸ ਦੇ ਇੱਕ ਵੀ ਮੈਂਬਰ ਨੇ ਆ ਕੇ ਕਿਸੇ ਨੇ ਇਹ ਨਹੀਂ ਕਿਹਾ ਵੀ ਤੁਸੀਂ ਗਲਤ ਕਰ ਰਹੇ ਹੋ। ਤੁਸੀਂ ਸਾਰੇ ਐਗਰੀ ਹੋ ਜੀ, ਅਸੀਂ ਅੰਕਲ ਜੀ ਨੂੰ ਲੈ ਕੇ ਚੱਲੇ। ਪ੍ਰਸ਼ਾਸਨ ਵੀ, ਆਂਢ ਗੁਆਂਢ ਦੇ ਲੋਕ ਵੀ, ਸਾਰੇ ਸੁਸਾਇਟੀ ਦੇ ਲੋਕ, ਮੁਹੱਲੇ ਦੇ ਲੋਕ ਇਹੀ ਗੱਲ ਕਹਿੰਦੇ ਆ ਵੀ ਇਹਨਾਂ ਨੂੰ ਹੈਲਪ ਦੀ ਲੋੜ ਆ। ਅੰਕਲ ਤੋਂ ਤੁਰ ਨਹੀਂ ਹੁੰਦਾ ਸੀ, ਡਿੱਗ ਪੈਂਦੇ ਸੀ, ਦਿਖਾਈ ਨਹੀਂ ਦਿੰਦਾ ਸੀ ਪ੍ਰੋਪਰ। ਹੈਲਪ ਲਈ ਕੋਈ ਰਿਸ਼ਤੇਦਾਰ ਅੱਗੇ ਨਹੀਂ ਸੀ ਆ ਰਿਹਾ, ਇਹਨਾਂ ਦੇ ਭੈਣ ਭਰਾ, ਕੋਈ ਚਾਚਾ ਤਾਇਆ, ਕੁਝ ਵੀ ਨਹੀਂ ਅੱਗੇ ਆ ਰਿਹਾ ਕੋਈ ਵੀ। ਤੇ ਅਸੀਂ ਜੀ ਇਹ ਬੋਲ ਦੋ ਵੀ ਪ੍ਰਭ ਆਸਰਾ ਨੂੰ। ਹਾਂਜੀ ਹਾਂਜੀ, ਇਹ ਕਹਿ ਦਿੰਦੇ ਕਿ ਬੋਲਤਾ ਜੀ ਅਸੀਂ। ਉਹਦਾ ਨਾਮ ਵੀਰੇ ਦਾ ਹਰਮਨ ਦੇ ਕਿੱਥੇ ਰਿਸ਼ਤੇਦਾਰ ਜਿਹੜੇ? ਹਾਂਜੀ ਵੀਰੇ ਆ ਜੀ। ਅੱਜ ਵੀ ਤੇ ਕਿੰਨੀ ਤਰੀਕ ਆ? 12 11 21। ਆ ਵੀਰ ਜੀ ਤੁਸੀਂ ਆਇਓ, ਮਾੜਾ ਜਿਹਾ ਲਿਖਿਓ 2 ਲਾਈਨਾਂ। ਤੁਹਾਡੀ ਰਾਈਟਿੰਗ ਵਧੀਆ, ਮੇਰੀ ਰਾਈਟਿੰਗ ਇਦਾਂ ਦੀ ਹੈ। ਮਤਲਬ ਸਾਡਾ ਪਰਫਾਰਮਾ ਬਣਿਆ ਹੋਇਆ ਇੱਥੇ। ਆਪਾਂ ਇਹ ਲਿਖਣਾ ਵੀ ਅੱਜ ਮਿਤੀ 11/12/21 ਨੂੰ 12/11/21 ਨੂੰ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਪਰਿਵਾਰ ਦੀ ਟੀਮ। ਐਡਰੈਸ ਇੱਥੋਂ ਦਾ ਹੈ ਨਾ, ਸਨੀ ਐਨਕਲੇਵ। ਹਾਂਜੀ, ਸੈਕਟਰ 125, ਮਕਾਨ ਨੰਬਰ 8112, ਸੈਕਟਰ 125, ਸਨੀ ਐਨਕਲੇਵ, ਮੋਹਾਲੀ। ਚਲੋ ਮੋਹਾਲੀ ਤਾਂ ਆਪੇ ਆ ਗਿਆ ਨਾ। ਤੇ ਸਾਡੀ ਟੀਮ ਨੂੰ ਹਰਮਨ ਸਿੰਘ, ਸਨ ਆਫ ਕੀ ਹੈ ਵੀਰੇ? ਹਰਮਨ ਸਿੰਘ। ਤੁਹਾਡੇ ਪਿਤਾ ਜੀ ਦਾ ਨਾਮ? ਹੈ ਨਹੀਂ ਇੱਥੇ ਨਾ ਹਰਮਨ ਨੂੰ ਫੋਨ ਲਾ, ਕੁਛ ਨਹੀਂ, ਫਾਦਰ ਨੰਬਰ। ਚਲੋ ਛੱਡ ਲਓ। ਇਸ ਤੋਂ ਬਾਅਦ ਜਾਣਕਾਰੀ ਦੇਣ ਤੇ ਸਾਨੂੰ ਪਤਾ ਲੱਗਦਾ ਹੈ ਕਿ ਇੱਥੇ ਇੱਕ ਪਰਿਵਾਰ ਬਾਪੂ ਜਤਿੰਦਰ ਸਿੰਘ, ਬਜ਼ੁਰਗ ਜਾਂ ਬਾਪੂ ਜਤਿੰਦਰ ਸਿੰਘ ਜੀ, ਜਤਿੰਦਰ ਸਿੰਘ ਜੀ ਬੈਦਵਾਨ, ਸਨ ਆਫ ਚੰਨਨ ਸਿੰਘ ਬੈਦਵਾਨ। ਹੈਲੋ, ਹਾਂਜੀ ਵੀਰ ਜੀ। ਹਾਂਜੀ, ਹਰਮਨ ਤੇ ਉਹਨਾਂ ਦੀ ਬੇਟੀ ਅਮਨਦੀਪ ਕੌਰ ਬੈਦਵਾਨ। ਹਾਂਜੀ ਵੀਰੇ, ਤੁਹਾਡੇ ਸਨ ਆਫ ਕੀ ਹੈ ਵੀਰੇ? ਹਰਮਨ? ਬਲਵਿੰਦਰ ਸਿੰਘ। ਕੀ ਨਾਮ ਹੈ ਲੜਕੀ ਦਾ? ਅਮਨਦੀਪ ਕੌਰ। 6459 ਚ ਰਹਿੰਦੇ ਹਨ ਉਹਨਾਂ ਦੀ ਬੇਟੀ। ਇੱਕ ਮਿੰਟ ਹੋਲਡ ਕਰਿਓ। ਅਮਨਦੀਪ ਕੌਰ, ਦੋਨੋਂ ਮੈਂਟਲੀ ਅਪਸੈਟ, ਦਿਮਾਗੀ ਤੌਰ ਤੇ ਠੀਕ ਨਹੀਂ ਹੈ। ਦਿਮਾਗੀ ਤੌਰ ਤੇ ਨਾ ਹੁਣ ਕਰਕੇ ਰੱਖ ਰਖਾਵ ਵਾਸਤੇ ਬਈ ਵੀ ਲੈ ਕੇ ਹੁਣ ਕਰਕੇ ਇੱਕ ਨਰਕ ਵਰਗਾ ਜੀਵਨ ਪਿਛਲੇ 5-6 ਸਾਲਾਂ ਤੋਂ ਬਤੀਤ ਕਰ ਰਹੇ।
ਪਿਛਲੇ 5 ਸਾਲਾਂ ਤੋਂ ਬਤੀਤ ਕਰ। ਮੈਂ ਤਾਂ ਕਿਹਾ ਵੀ ਸਾਫ ਸਫਾਈ ਮੈਂ ਕਰਾ ਦਿੰਦਾ ਵੀ ਤੁਸੀਂ ਕੱਪੜੇ ਕੁਪੜੇ ਲਿਆਓ ਬਾਪੂ ਜੀ ਦੇ ਦਿਓ ਸਾਰੇ ਵੀ ਮੈਂ ਧਵਾ ਦਿੰਦਾ ਉਹਨੂੰ। ਤੇ ਕਹਿੰਦੇ ਉਹ ਉਦਣ ਤੋਂ ਬਾਅਦ ਮੈਨੂੰ ਬੁਲਾਇਆ ਵੀ ਨਹੀਂ, ਮਤਲਬ ਫੈਂਸ ਬਤੀਤ ਕਰ ਰਹੇ ਸੀ। ਮੇਰੀ ਗੱਲ ਕਹਿੰਦੇ ਮੈਂ ਆਪਣਾ ਕਰਾ ਰਿਹਾ ਸੀ। ਮੈਂ ਕਿਹਾ ਯਾਰ ਬਸ ਓਕੇ ਜੀ। ਫਿਰ ਇਸ ਤੋਂ ਅੱਗੇ ਬਾਪੂ ਜੀ ਦਾ ਨਾਂ ਆਉਣਾ ਜੀ ਇੱਥੇ, ਜਤਿੰਦਰ ਸਿੰਘ ਵੈਦਵਾਨ ਅਤੇ ਅਮਨਦੀਪ ਕੌਰ ਵੈਦਵਾਨ। ਬਸ ਜੀ ਦੀ ਚੰਗੀ ਜ਼ਿੰਦਗੀ ਅਤੇ ਸੇਵਾ ਸੰਭਾਲ ਲਈ ਸਾਡੀ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਪਰਿਵਾਰ ਦੀ ਟੀਮ ਇਹਨਾਂ ਨੂੰ ਮੌਕੇ ਤੇ ਮੌਜੂਦ ਪੰਚ, ਸਰਪੰਚ, ਮੋਹਤਵਾਰ ਅਤੇ ਪਰਿਵਾਰਕ ਮੈਂਬਰਾਂ ਦੀ ਸਹਿਮਤੀ ਨਾਲ ਆਪਣੀ ਸੰਸਥਾ ਪਿੰਡ ਹਸਨਪੁਰ ਲੁਧਿਆਣਾ ਵਿਖੇ ਲੈ ਕੇ ਜਾ ਰਹੀ ਹੈ। ਸਪੈਸ਼ਲ ਨੋਟ ਆ ਜੀ, ਸਾਡੀ ਟੀਮ ਇਹਨਾਂ ਦੀ ਚੱਲ ਅਤੇ ਅਚਲ ਜਾਇਦਾਦ ਦਾ ਕਦੇ ਵੀ ਕੋਈ ਆਪਣਾ ਹੱਕ ਨਹੀਂ ਜਤਾਏਗੀ। ਸਾਡੀ ਟੀਮ ਇਹਨਾਂ ਨੂੰ ਸਿਰਫ ਸੇਵਾ ਸੰਭਾਲ ਲਈ ਲੈ ਕੇ ਜਾ ਰਹੀ ਹੈ। ਇਹ ਵੀਰ ਜੀ ਇੱਥੇ ਤੁਸੀਂ ਸਾਰੇ ਸਾਈਨ ਕਰਕੇ ਆਪਣੇ ਨੰਬਰ ਪਾ ਦਿਓ ਜੀ ਨਾਲ, ਹੈ ਨਾ, ਜਿਹੜੇ ਲੋਕਲ ਆਸ-ਪਾਸ ਦੇ ਘਰਾਂ ਵਾਲੇ ਸਾਰੇ ਵੀਰ ਨੇ। ਹਾਂਜੀ ਹਾਂ ਆਪਣੇ ਹਰਮਨ ਵੀਰ, ਠੀਕ ਹੈ ਵੀਰ ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਦੱਸਿਆ, ਵੀਡੀਓ ਬਣਾ ਕੇ ਭੇਜੀ, ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਨਹੀਂ ਰੱਬ ਤਾਂ ਰੱਬ ਹੀ ਹੈ ਭਰਾਵਾ। ਠੀਕ ਹੈ ਵੀਰੇ, ਮਿਲਦੇ ਹਾਂ ਆਪਾਂ। ਹਾਂਜੀ ਤੁਸੀਂ ਐਂਟਰੀ ਪਵਾ ਜਾਓ ਆ ਕੇ, ਹੈ ਨਾ। ਓਕੇ ਵੀਰੇ, ਧੰਨਵਾਦ ਜੀ, ਧੰਨਵਾਦ। ਤੇ ਅਸੀਂ ਹਾਂ ਵੀਰੇ ਗੱਲ ਸਪੈਸ਼ਲੀ ਧੰਨਵਾਦ ਕਰਦੇ ਆ ਹਰਮਨ ਵੀਰ ਦਾ, ਜਿਹਨੇ ਹਰਮਨ ਸਿੰਘ ਨੇ ਸਾਨੂੰ ਦੱਸਿਆ। ਦੂਸਰਾ ਧੰਨਵਾਦ ਕਰਦੇ ਹਾਂ ਸਪੈਸ਼ਲ ਅਮਿਤ ਵੀਰ ਦਾ, ਬਿਲਕੁਲ ਸਾਹਮਣੇ ਘਰ ਆ ਵੀਰੇ ਦਾ। ਜਦੋਂ ਅਸੀਂ ਇੱਥੇ ਆ ਕੇ ਗੱਡੀ ਖੜਾਈ ਵੀਰਾ ਉਦੋਂ ਹੀ ਆ ਗਿਆ, ਸਾਨੂੰ ਕੌਫੀ ਵੀ ਪਿਲਾਈ ਸਾਨੂੰ ਇਹਨੇ ਸਾਰੀ ਸਵੇਰ ਦਾ। ਵੀਰਾ ਨਾਲ ਆ ਘਰਾਂ ਦੇ ਵਿੱਚ, ਅਸੀਂ ਆਸ-ਪਾਸ ਦੇ ਗਏ ਜੀ, ਕਿਉਂਕਿ ਵੀਰੇ ਨੂੰ ਸਾਰੇ ਜਾਣਦੇ ਸੀ। ਆਂਟੀ ਲੰਘੇ ਜਾਣੇ ਇਹਨਾਂ ਨੂੰ ਰੋਕ ਲਿਆ, ਜਿਹੜੇ ਬਾਈ ਜੀ ਹੁਣੀ ਸਾਰੇ ਇੱਥੋਂ ਦੇਖ ਕੇ ਫਿਰ ਸਾਡੇ ਕੋਲ ਰੁਕਦੇ ਗਏ ਹਰ ਬੰਦਾ, ਹੈ ਨਾ। ਤੇ ਹਰ ਇੱਕ ਬੰਦੇ ਨੇ ਆ ਕੇ ਇੱਕੋ ਹੀ ਗੱਲ ਕਹੀ ਵੀ ਵਾਕਈ ਇਹ ਪਰਿਵਾਰ ਦੀ ਅਸੀਂ ਹੈਲਪ ਕਰਨਾ ਚਾਹੁੰਦੇ, ਪਰ ਅਸੀਂ ਚਾਹ ਕੇ ਵੀ ਕਰ ਨਹੀਂ ਪਾ ਰਹੇ, ਕਿਉਂਕਿ ਅੰਕਲ ਕਿਸੇ ਤੋਂ ਹੈਲਪ ਲੈਂਦੇ ਨਹੀਂ। ਪੈਸਾ ਉਹਨਾਂ ਕੋਲ ਹੈਗਾ, ਚੀਜ਼ ਉਹ ਪੈਸਾ ਦੇ ਕੇ ਲੈ ਆਉਂਦੇ ਨੇ, ਆਪਣੀ ਜ਼ਿੰਦਗੀ ਜਿਉਂ ਜਾਂਦੇ ਨੇ, ਪਰ ਨਰਕ ਵਰਗੇ ਹਾਲਾਤ ਨੇ, ਡਿੱਗ ਪੈਂਦੇ ਨੇ, ਸੜਕ ਤੇ ਤੁਰ ਜਾਂਦੇ, ਦਿਖਦਾ ਨਹੀਂ ਪੂਰਾ। ਘਰ ਦੇ ਵਿੱਚ ਬਹੁਤ ਢੇਰ ਲੱਗੇ ਪਏ ਨੇ। ਇਹਨਾਂ ਦੀ ਬੇਟੀ ਆ ਜਿਹੜੀ, ਉਹ ਮੈਂਟਲੀ ਇੰਨੇ ਸਿੱਕ ਆ, ਕਈ ਵਾਰੀ ਕੱਪੜੇ ਤੱਕ ਉਤਾਰ ਦਿੰਦੇ ਨੇ, ਤੇ ਕਈ ਵਾਰੀ ਉਹਨਾਂ ਨੂੰ ਇੰਨਾ ਵੀ ਨਹੀਂ ਪਤਾ ਹੈਗਾ ਵੀ ਉਹ ਆਪਣੇ ਬਾਪੂ ਨੂੰ ਹੀ ਬਹੁਤ ਮਾੜਾ ਚੰਗਾ ਕਹਿਣ ਲੱਗ ਜਾਂਦੇ ਨੇ। ਤੇ ਬਾਪੂ ਜੀ ਵਿਚਾਰੇ ਇੰਨੇ ਬਿਰਧ ਹੋ ਗਏ ਨੇ, ਆਪਣੀ ਇੱਕ ਖੁਰਦਾਰੀ ਹੈ ਜਿਹੜੀ ਉਹਨੂੰ ਲੈ ਕੇ ਜ਼ਿੰਦਗੀ ਬਤੀਤ ਕਰ ਰਹੇ, ਕਿਉਂਕਿ ਉਹਨਾਂ ਦੀ ਖੁਦਾਰੀ ਹੈ ਜਿਹੜੀ ਉਹ ਉਹਨਾਂ ਨੂੰ ਇਸ ਗੱਲ ਤੋਂ ਰੋਕ ਰਹੀ ਆ ਵੀ ਉਹ ਕਿਸੇ ਅੱਗੇ ਹੱਥ ਅੱਡਣ, ਕਿਸੇ ਰਿਸ਼ਤੇਦਾਰ ਦੀ ਮਿਹਨਤ ਕਰਨ। ਫੜੋ ਵੀਰੇ, ਲਿਖੋ, ਸਾਈਨ ਕਰੋ ਬਾਈ, ਤੁਸੀਂ ਵੀ ਕਰ ਦਿਓ, ਵੀ ਕਿਸੇ ਰਿਸ਼ਤੇਦਾਰ ਅੱਗੇ ਉਹ ਹੱਥ ਅੱਡਣ, ਕਿਸੇ ਆਪਣੇ ਭੈਣ ਭਰਾ ਨੂੰ ਕਹਿਣ ਵੀ ਸਾਨੂੰ ਰੱਖ ਲਓ, ਪਰ ਉਹ ਇਸ ਖੁਦਾਰੀ ਦੇ ਚੱਕਰ ਦੇ ਵਿੱਚ ਖੁਦ ਹੀ ਮੈਂਟਲੀ ਅਪਸੈਟ ਹੋ ਗਏ, ਕਿਉਂਕਿ ਉਹਨਾਂ ਦੀ ਅੱਖਾਂ ਦੇ ਸਾਹਮਣੇ ਉਹਨਾਂ ਦਾ ਜਵਾਨ ਪੁੱਤ ਚਲਿਆ ਗਿਆ, ਉਹਨਾਂ ਦੀ ਜੀਵਨ ਸਾਥਣ ਚਲੇ ਗਈ। ਅੱਜ ਉਹਨਾਂ ਦੀ ਧੀ ਆ ਜਿਹੜੀ ਉਹਦੇ ਨਾਲ ਰਹਿ ਕੇ ਇੱਕ ਨਰਕ ਵਰਗਾ ਜੀਵਨ ਬਤੀਤ ਕਰ ਰਿਹਾ ਬਜ਼ੁਰਗ ਬਾਪੂ। ਘਰ ਦੇ ਹਾਲਾਤ ਤੁਸੀਂ ਸਾਰਿਆਂ ਨੇ ਦੇਖਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ, ਚੰਡੀਗੜ੍ਹ ਦੇ ਬੁੱਕਲ ਦੇ ਵਿੱਚ ਏਰੀਆ ਪੈਂਦਾ, ਇੱਥੋਂ ਵਿਧਾਨ ਸਭਾ ਸਾਡੀ ਮਸਾਂ 10-20 ਕਿਲੋਮੀਟਰ ਦੂਰ ਹੋਊ। ਸਾਡੇ ਲੀਡਰ ਉੱਥੇ ਕਾਵਾਂ ਵਾਂਗੂ ਲੜੀ ਜਾਂਦੇ ਨੇ, ਪਰ ਥੱਲੇ ਪ੍ਰਜਾ ਇਸ ਹਾਲਾਤ ਦੇ ਵਿੱਚ ਆ, ਕੋਈ ਨਹੀਂ ਦੇਖਦਾ। ਚਾਹੇ ਪਾਰਟੀ ਏ ਆ, ਚਾਹੇ ਬੀ ਆ, ਚਾਹੇ ਸੀ ਆ, ਇਹ ਸਾਰੇ ਇੱਕੋ ਹੀ ਥੈਲੀ ਦੇ ਚੱਟੇ ਵੱਟੇ। ਸਾਡੀ ਆਮ ਲੋਕਾਂ ਦੀ ਜ਼ਿੰਦਗੀ ਦੇ ਨਾਲ ਉਹਨਾਂ ਦਾ ਕੋਈ ਸਰੋਕਾਰ ਨਹੀਂ। ਆਮ ਜ਼ਿੰਦਗੀ ਦੇ ਵਿੱਚ ਲੋਕ ਆ ਜਿਹੜੇ ਭੈਣੇ ਗਾਂਹ ਕਰ ਲਿਓ ਜਾਂ ਬੰਦ ਕਰ ਲਓ। ਅਸੀਂ ਇਲੈਕਸ਼ਨ ਪਿੱਛੇ ਵੋਟ ਮੰਗਣ ਆਏ, ਉਹਨਾਂ ਨੇ ਹਾਲਾਤ ਦੇਖੇ, ਕੋਈ ਕੁਝ ਕਰਦਾ ਤਾਂ ਹੈ ਨਹੀਂ। ਕਿਉਂਕਿ ਇੰਨੀ ਮਹਿੰਗੀ ਵੋਟ ਕੌਣ ਲੈਂਦਾ, ਕਿਉਂਕਿ ਉਹਨਾਂ ਨੂੰ ਇੰਨੀ ਮਹਿੰਗੀ ਵੋਟ ਨਹੀਂ ਚਾਹੀਦੀ ਜਿਹੜੀ ਮੈਂਟਲੀ ਅਪਸੈਟ ਹੋਵੇ, ਜਿਹਨੂੰ ਬਾਅਦ 'ਚ ਉਹਦੀ ਕੇਅਰ ਕਰਨੀ ਪਵੇ ਜਾਂ ਉਹਨੂੰ ਕੋਈ ਉਹਦੇ ਵਾਸਤੇ ਇੰਤਜ਼ਾਮ ਕਰਨਾ ਪਵੇ। ਉਹਨਾਂ ਨੇ ਦੇਖਿਆ ਵੀ ਇਹ ਉਹ ਗੱਲ ਆ ਕਿ ਕੱਲ੍ਹ ਅਸੀਂ ਸੇਠੀ ਢਾਬੇ ਵਾਲਾ ਵੀਰ, ਉਹਦੀ ਮੈਂ ਇੱਕ ਵੀਡੀਓ ਦੇਖੀ, ਉਹਨੇ ਹੱਥ ਦੇ ਵਿੱਚ ਇੱਕ ਮੇਖ ਫੜੀ ਹੋਈ ਸੀ, ਇੱਦਾਂ ਬਿੰਗੀ ਸੀ ਟੇਢੀ, ਤੇ ਥੋੜੀ ਫੜੀ ਹੋਈ ਸੀ। ਉਹ ਕਹਿੰਦਾ ਜਿਹੜੇ ਟੇਢੇ ਲੋਕ ਆ ਉਹ ਕਿਸੇ ਕੰਮ ਦੇ ਨਹੀਂ, ਕਿਸੇ ਦੇ, ਉਹ ਲੋਕ ਉਹਨਾਂ ਤੋਂ ਪਾਸੇ ਦੀ ਹੋ ਕੇ ਲੰਘ ਦਿੰਦੇ ਆ, ਉਹਨਾਂ ਨੂੰ ਸੁੱਟ ਦਿੱਤਾ ਜਾਂਦਾ। ਤੇ ਜਿਹੜੇ ਸਿੱਧੇ ਲੋਕ ਆ, ਜਿਵੇਂ ਮੇਖ ਸਿੱਧੀ ਸੀ, ਉਹਨਾਂ ਨੇ ਰੱਖੀ, ਥੋੜੀ ਮਾਰੀ, ਤੇ ਉਹਨਾਂ ਨੂੰ ਲੋਕ ਠੋਕ ਦਿੰਦੇ ਆ। ਮਤਲਬ ਅੱਜ ਸਿੱਧੇ ਲੋਕਾਂ ਦਾ ਜ਼ਮਾਨਾ ਨਹੀਂ, ਉਹਨਾਂ ਨੂੰ ਲੋਕ ਲੁੱਟ ਪੁੱਟ ਕੇ ਖਾ ਜਾਂਦੇ ਆ। ਜਿਹੜੇ ਟੇਢੇ ਲੋਕ ਆ ਉਹਨਾਂ ਦੇ ਨੇੜੇ ਦੇ ਵੀ ਨਹੀਂ ਕੋਈ ਲੰਘਦਾ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਟੇਢਾ ਵਾ, ਇਹ ਸਾਡੀ ਪਹੁੰਚ ਤੋਂ ਬਾਹਰ ਆ। ਪਰ ਜਿਹੜੇ ਸਿੱਧੇ ਨੇ, ਉਹਨਾਂ ਤੋਂ ਰਿਸ਼ਤੇਦਾਰ ਵੀ, ਉਹਨਾਂ ਤੋਂ ਭੈਣ ਭਰਾ ਵੀ, ਕੋਈ ਸਿਰਫ ਇੱਕ ਆਪਣੀ ਪਰਸਨਲ ਕੁਛ ਉਹਨਾਂ ਦੀਆਂ ਜ਼ਰੂਰਤਾਂ ਤੋਂ ਬਿਨਾਂ ਹੋਰ ਕੁਝ ਨਹੀਂ ਚਾਹੀਦਾ। ਪ੍ਰਾਪਰਟੀਆਂ, ਪੈਸੇ ਦੀ ਲੋੜ ਆ ਸਾਨੂੰ, ਸ਼ੌਹਰਤ ਦੀ ਲੋੜ ਆ, ਪਰ ਸਾਨੂੰ ਰਿਸ਼ਤੇ ਨਾਤਿਆਂ ਦੀ ਕੋਈ ਜ਼ਰੂਰਤ ਨਹੀਂ ਅੱਜ ਦੇ ਸਮੇਂ ਦੇ ਵਿੱਚ। ਧੰਨਵਾਦ ਕਰਦੇ ਹਾਂ ਵੀਰ ਦਾ। ਵੀਰੇ ਮਨਦੀਪ ਅਦਰਨਾ, ਇਹ ਬਾਈ ਵਿਚਾਰਾ ਮਦਦ ਕਰਦਾ ਸੀ, ਇੱਥੋਂ ਪਾਣੀ ਵੀ ਇਹਦੇ ਟੈਂਕਰ 'ਚੋਂ ਲੈ ਕੇ ਜਾਂਦੇ ਸੀ, ਦੱਸਦੇ ਆ। ਬਿਜਲੀ ਦਾ ਬਿੱਲ ਵੀ ਇਹਨਾਂ ਦੇ ਨਾਲ ਹੀ ਅੰਕਲ ਜਾ ਕੇ ਭਰ ਕੇ ਆਉਂਦੇ ਆ।
ਤੇ ਹਾਂਜੀ ਅੰਕਲ ਜੀ ਸਤਿ ਸ਼੍ਰੀ ਅਕਾਲ। ਤੁਸੀਂ ਵੀ ਇੱਥੇ ਨੇਬਰ ਹੀ ਹੋ ਜੀ? ਅੱਛਾ ਪਿੱਛੇ ਰਹਿੰਦੇ ਹੋ ਅੰਕਲ। ਤੁਸੀਂ ਵੀ ਦੇਖ ਰਹੇ ਹੋਵੋਗੇ ਇਹਨਾਂ ਨੂੰ ਹਨਾ? ਕਰ ਨਹੀਂ ਸਕਦੇ ਸੀ ਹਨਾ ਕੁਛ। ਅੰਕਲ ਇਹ ਤੁਹਾਡੇ ਆਉਣ ਤੋਂ ਪਹਿਲਾਂ ਦੀ ਕੋਠੀ ਲਈ ਹੋਈ ਜਾਂ ਤੁਸੀਂ ਬਾਅਦ ਚ ਆਏ ਉਹਨਾਂ ਤੋਂ, ਜਾਂ ਪਹਿਲਾਂ? ਤੁਸੀਂ ਬਾਅਦ ਚ ਆਏ ਹੋ। ਤੇ ਇਸੇ ਤਰ੍ਹਾਂ ਹੀ ਹਾਲਾਤ ਚ ਸੀ ਗੁਰਦੁਆਰਾ ਸਾਹਿਬ ਜਾਂ? 1.5 year ਤੋਂ ਦੇਖ ਰਹੇ ਇਵਨ ਸਮਰ ਚ ਵੀ ਇਹਨਾਂ ਨੇ ਗਰਮ ਕੱਪੜੇ ਪਾਏ ਹੋਣੇ। ਅੱਛਾ ਜੀ, ਗੱਲ ਵੀ ਕਰਦੇ ਜੈਕਟਾਂ ਜੁਕਟਾਂ ਉਦਾਂ ਹੀ ਹਨਾ? ਸਵੈਟਰ ਜਿਸ ਤਰ੍ਹਾਂ ਪਾ ਕੇ ਨਾ, ਲੇਕਿਨ ਪ੍ਰੋਪਰਲੀ ਜਾ ਰਹੇ ਹਨ। ਫਿਰ ਅਸੀਂ ਦੇਖ ਰਹੇ ਆ ਰਹੇ ਹਾਂ, ਦੇਖਿਆ ਮੈਂ ਉਹਨਾਂ ਨੂੰ ਬਹੁਤ ਵਾਰ ਹੈ, ਪਰ ਪਤਾ ਨਹੀਂ ਸਾਨੂੰ ਕਿ ਕੱਪੜੇ ਬਹੁਤ ਗੰਦੇ ਪਾਏ ਹੁੰਦੇ। ਹਾਂ ਉਹੀ ਮਤਲਬ ਗੰਦਾ ਜਿਹਾ ਮੈਲਾ ਜਿਹਾ ਕੋਟ ਕਦੇ ਹਾਫ ਜੈਕਟ ਜਿਸ ਤਰ੍ਹਾਂ ਗਰਮ ਸਮਰ ਚ ਵੀ ਪਾਈ ਹੁੰਦੀ। ਕੋਈ ਸੁਸਾਇਟੀ ਦੀ ਮੀਟਿੰਗ ਕਿਸੇ ਚ ਨਹੀਂ ਅਟੈਂਡ ਕਰਦੇ, ਕਿਸੇ ਜਾਂਦੇ ਨੇ? ਸਾਨੂੰ ਤਾਂ ਪਤਾ ਹੀ ਨਹੀਂ ਇੱਥੇ ਬਿਲਕੁਲ ਮੇਰਾ ਬੈਕ ਸਾਈਡ ਕਰ ਰਿਹਾ ਥੋੜਾ। ਅੱਛਾ ਉਸ ਸਾਈਡ, ਉਹ ਕੋਠੀ ਦੇ ਬੈਕ ਸਾਈਡ। ਓਕੇ ਇਹ 2014-15 ਤੋਂ ਰਹਿ ਕੀ ਹੈਲਪ ਕਰਨੀ ਹੈ, ਕੋਈ ਦੱਸਣਾ ਸਾਨੂੰ, ਕੋਈ ਕੰਮ ਵਾਲੀ ਚੀਜ਼ ਦੀ? ਹਾਂਜੀ ਨਹੀਂ ਅੱਛਾ ਘਰ, ਹਾਂ ਘਰ ਇਹਨਾਂ ਦਾ ਜੇ ਕੋਈ ਰਿਸ਼ਤੇਦਾਰ ਸਾਹਮਣੇ ਆ ਜਾਵੇ ਨਾ ਜੀ, ਫਿਰ ਆਪਾਂ ਕਰ ਸਕਦੇ ਹਾਂ। ਜਾਂ ਜਿਵੇਂ ਦੱਸਦੇ ਨੇ ਪ੍ਰਭ ਆਸਰਾ ਆਪ ਕਰਾਓ ਜਾਊਗਾ, ਕਿਉਂਕਿ ਉਹ ਪ੍ਰਭ ਆਸਰਾ ਕਹਿੰਦੇ ਇਹਨਾਂ ਦੇ ਇਨਵੋਲਡ ਨੇ ਇਹਨਾਂ ਦੇ ਘਰ ਦੇ ਵਿੱਚ। ਬਾਕੀ ਦੇਖਦੇ ਹਾਂ ਅੱਗੋਂ ਕੀ ਹੁੰਦਾ। ਆਂਟੀ ਜੇ ਕੋਈ ਜ਼ਰੂਰਤ ਪਊਗੀ ਤੁਹਾਨੂੰ ਦੱਸਾਂਗੇ। ਤੁਸੀਂ ਉੱਤੇ ਪਲੀਜ਼ ਆਪਣਾ ਸਿਗਨੇਚਰ ਕਰ ਦਿਓ ਅੰਕਲ, ਆਪਣਾ ਨੰਬਰ ਪਾ ਦਿਓ। ਇਹ ਭਲੇ ਦੇ ਕੰਮ ਵਾਸਤੇ ਹੀ ਆ। ਹਾਂ ਮੈਂ ਕਰਦਾ ਜੀ, ਮੈਂ ਕਰਦਾ ਧੋ ਕੇ ਕਰਦਾ। ਕਿਸੇ ਦਾ ਨੰਬਰ ਨਹੀਂ ਮਿਲਿਆ। ਉਹਦੇ ਮੌਲੀ ਵੈਦਵਾਨ ਭਰਾ ਵੀ ਹੈਗੇ ਆ ਇਹਨਾਂ ਦੇ, ਲੇਕਿਨ ਉਹ ਟੱਚ ਆਫ ਨਹੀਂ ਹੈਗੇ ਇਹਨਾਂ ਦੇ। ਮੋਹਾਲੀ ਚ ਰਹਿੰਦੇ ਨੇ? ਕੀ ਕਹਿੰਦੇ ਤੁਸੀਂ? ਮੌਲੀ ਵੈਦਵਾਨ ਹੈ ਪਿੰਡ। ਹਾਂ ਵੈਦਵਾਨ ਪਿੰਡ। ਹਾਂ ਇਹਨਾਂ ਦੇ ਭਰਾ ਵੀ ਹੈਗੇ ਨੇ, ਸਿਸਟਰਸ ਵੀ ਹੈਗੀਆਂ, ਚੰਡੀਗੜ੍ਹ ਵੀ ਹੈਗੀ। ਨਹੀਂ ਇਹ ਤਾਂ ਕਹਿੰਦੇ ਮੇਰੇ ਬ੍ਰਦਰ ਤਾਂ ਰਹਿੰਦੇ ਨੇ, ਦੱਸਦੇ ਸੀਗੇ ਮੇਰਾ ਪਿੰਡ ਕੋਈ ਹੋਰ ਦੱਸਦੇ ਆ ਕਿਤੋਂ ਦੂਰ ਦਾ। ਅੱਛਾ ਹੈ ਇੱਥੋਂ ਦੀ ਪੱਕਾ ਪਤਾ ਤੁਹਾਨੂੰ? ਵੈਦਵਾਨ ਪਿੰਡ ਦੇ ਆ? BSNL ਚ ਬਹੁਤ ਤਗੜੀ ਪੋਸਟ। ਹਾਂ ਉਹ ਤਾਂ ਦੱਸਦੇ ਅੰਕਲ, ਪਰ ਭਰਾ ਦਾ ਨੰਬਰ ਜਾਂ ਕੋਈ ਬਾਈ ਜੀ ਉਹ ਨੇਪਾਲ ਦੇ ਵਿੱਚ ਉਹ ਪੜ੍ਹੇ ਹੋਏ ਨੇ। ਉਹਨਾਂ ਦੇ ਫਾਦਰ ਸਾਹਿਬ ਵੀ ਇੰਡੀਅਨ 에ਅਰਲਾਈਨ ਦੇ ਵਿੱਚ ਇੰਜੀਨੀਅਰ ਸੀਗੇ, ਉਹ ਦੱਸਦੇ ਆ। ਪਰ ਇੰਟਰੈਕਟ ਕਿਸੇ ਨਾਲ ਨਹੀਂ ਸੀ ਕਰਦੇ। ਹਾਂ ਮੈਂ ਤਾਂ ਉਦੋਂ ਜਦੋਂ ਇਹਨਾਂ ਦੇ ਬੇਟੇ ਦਾ ਸੰਸਕਾਰ ਹੋਇਆ ਨਾ, ਮੈਂ ਹੀ ਗਿਆ ਸੀ। ਤਾਂ ਕਿਤੇ ਅਖਬਾਰ ਪੜ੍ਹਦੇ ਕੋਈ ਬੋਲਣ ਆਈ ਹੋਈ ਸੀ ਸਾਰੇ। ਨਹੀਂ ਇੱਕ ਦੋ ਵਾਰ ਸੁਣਿਆ। ਤੁਹਾਡਾ ਘਰ ਕਿੱਥੇ ਅੰਕਲ? ਸਾਡਾ ਪਿੱਛੇ ਬੈਕ ਸਾਈਡ ਤੇ। ਤੁਹਾਡੇ ਨਾਲ ਕਦੇ ਯਾਨੀ ਕਿ ਨਹੀਂ ਉਦਾਂ ਨਹੀਂ ਕੋਈ ਸਾਂਝ ਨਹੀਂ ਸੀ ਲੋਕਾਂ ਨਾਲ ਆਸ-ਪਾਸ ਦੇ? ਕੋਈ ਵਿਆਹ ਸ਼ਾਦੀ ਕੋਈ ਪ੍ਰੋਗਰਾਮ ਸੀ? ਕਿਸੇ ਨਾਲ ਚਾਹ ਵਾਲੇ ਕੋਲ ਬੈਠਦੇ ਹਾਂ ਉਹਨੂੰ ਅਸੀਂ ਮਿਲੇ ਆ, ਉਹਨਾਂ ਨੂੰ ਤਾਂ ਮਿਲੇ ਆ ਅਸੀਂ। ਟਿਫਿਨ ਸਰਵਿਸ ਆਉਂਦੀ ਹੁੰਦੀ ਸੀ, ਹੁਣ ਟਿਫਿਨ ਬਸ ਉੱਥੇ ਚਾਹ, ਹੁਣ ਵੀ ਚਾਹ ਲੈਣੀ ਚੱਲੇ ਸੀ ਜਦੋਂ ਸਾਨੂੰ ਮਿਲੇ। ਅਸੀਂ ਖੜੇ ਸੀ ਕਾਫੀ ਦੇਰ ਤੋਂ। ਲੈ ਆਉਂਦੇ ਹੁੰਦੇ। ਹਾਂਜੀ ਅਸੀਂ ਵੇਟ ਹੀ ਕਰਦੇ ਸੀ ਵੀ ਜਦੋਂ ਅੰਕਲ ਆਉਣਗੇ ਬਾਹਰ ਅਸੀਂ ਉਦੋਂ ਹੀ ਗੱਲ ਕਰਾਂਗੇ। ਤੇ ਅੱਛਾ ਆ ਜਾਓ, ਹਾਂਜੀ ਆ ਜਾਓ, ਉੱਥੇ ਕਰਦੇ ਆ ਜਾਓ। ਅੰਕਲ ਐਗਰੀ ਹੈ ਜੀ ਹੁਣ ਭੈਣ ਜਾਣ ਨੂੰ? ਹਾਂਜੀ ਬਿਲਕੁਲ ਤੇ ਠੀਕ। ਪਾਪਾ ਦਾ ਮੈਂ ਕਹਿ ਦਿੱਤਾ ਕਿ ਬਿਲਕੁਲ ਨਾਮ ਪਾਪਾ ਨੂੰ ਬਿਲਕੁਲ ਆਪਣੇ ਪਾਪਾ ਸਮਝ ਕੇ ਬਿਲਕੁਲ ਧਿਆਨ ਰੱਖਣਾ। ਪਾਪਾ ਨੇ ਸਾਡੇ ਨਾਲ ਗੱਲ ਕਰਨੀ ਹੋਵੇ ਸਾਨੂੰ ਫੋਨ ਕਰ ਸਕਦੇ ਆ। ਬਿਲਕੁਲ ਤੁਹਾਡਾ ਨੰਬਰ ਅਸੀਂ ਲੈ ਕੇ ਜਾਵਾਂਗੇ ਭੈਣੇ। ਦੇ ਦਿੱਤਾ ਨੰਬਰ ਅਸੀਂ ਇਹਨਾਂ ਨੂੰ। ਹਾਂ ਭੈਣ ਹੁਣਾਂ ਦੇ ਵੀ ਸਿਗਨੇਚਰ ਸਾਈਨ ਕਰਵਾ ਲਓ। ਥੋੜਾ ਕਿੱਧਰ ਗਿਆ ਲੈਟਰ ਪੈਡ ਆਪਣਾ? ਆ ਸਾਈਨ ਕਰਵਾ ਲਓ ਸਾਰਿਆਂ ਦਾ। ਸਾਡੇ ਨਾਲ ਗੱਲ ਕਰਨੀ ਤੁਸੀਂ ਤੇ ਆ ਇਹਨਾਂ ਨੂੰ ਛੱਡ ਜਾਣਾ, ਠੀਕ ਹੈ? ਜਿੰਨਾ ਬੋਲ ਮਾੜਾ ਵੀਡੀਓ ਖਤਮ ਹੋ ਜਾਣਾ। ਪ੍ਰੋਬਲਮ ਹੋਏ ਫੋਨ ਤੇ ਗੱਲ ਕਰ। ਚਲਿਏ ਬਾਪੂ ਜੀ। ਮੇਰਾ ਬਾਪੂ ਮਾਂ ਨਹੀਂ ਖੁਸ਼ ਕਰਤਾ ਗੱਲ ਕਹਿ ਕੇ ਬਾਪੂ। ਹਾਂ ਪਾਪਾ ਬਿਲਕੁਲ ਮੈਂ ਕਿਹਾ ਸੀ ਰੱਬ ਨੂੰ ਜਾਣ ਦੇਣੀ, ਤੁਸੀਂ ਸਾਡੇ ਬਾਪ ਦੇ ਬਰਾਬਰ ਜੀ, ਠੀਕ ਹੈ ਪਾਪਾ? ਕੋਈ ਪ੍ਰੋਬਲਮ ਲੱਗੇ ਫੋਨ ਕਰਨਾ ਮੈਨੂੰ, ਠੀਕ ਹੈ ਪਾਪਾ? ਅੰਕਲ ਦੁਖੀ ਨਹੀਂ ਹੋਣਾ, ਮੈਂ ਆਪਣੇ ਬਾਪ ਨੂੰ ਕਦੀ ਦੁਖੀ ਨਹੀਂ ਦੇਖ ਸਕਦੀ ਪਾਪਾ। ਨਹੀਂ ਮੈਂ ਤੁਹਾਨੂੰ ਰੋਣਾ ਨਹੀਂ ਬਾਪੂ, ਰੋਣਾ ਨਹੀਂ ਮੇਰਾ ਬਾਪੂ, ਇਹ ਤਾਂ ਤੇਰੇ ਪੁੱਤ ਆ। ਅਸੀਂ ਤਾਂ ਬਾਪੂ ਤੇਰੇ ਪੁੱਤ ਆ ਬਾਪੂ। ਪਾਪਾ ਮੈਂ ਦੁਖੀ ਨਹੀਂ ਹੋਣਾ, ਤੁਸੀਂ ਇੱਕ ਮਿੰਟ। ਜੋ ਕਹੋਗੇ ਮੈਂ ਉਹੀ ਤੁਹਾਡਾ ਕਰਵਾਵਾਂਗੀ, ਠੀਕ ਹੈ? ਹਾਂ ਮੈਂ ਉੱਥੇ ਸਤਨਾਮ ਆਵਾਂਗੀ, ਠੀਕ ਹੈ? ਠੀਕ ਹੈ ਭੈਣ, ਇੱਕ ਮਿੰਟ ਮੈਂ 2 ਮਿੰਟ ਗੱਲਾਂ। ਅੰਕਲ ਚੱਲੀਏ ਹੁਣ? ਐਗਰੀ ਹੋ? ਗੁੱਸਾ ਤਾਂ ਨਹੀਂ ਪੁੱਤ ਤੇ ਕੋਈ? ਸਿਰ ਤੇ ਹੱਥ ਰੱਖ ਫਿਰ ਬਾਪੂ, ਆਪਦੇ ਪੁੱਤ ਦੇ ਸਿਰ ਤੇ ਹੱਥ ਰੱਖ ਦੇ। ਹਾਂ ਹਾਂ ਬੋਲੇ ਸੋ ਨਿਹਾਲ ਸ੍ਰੀ ਅਕਾਲ। ਬਾਪੂ ਜੀ ਖੁਦ ਐਗਰੀ ਹੋ ਗਏ ਨੇ। ਦੇਖੋ ਇਹ ਕਿਰਪਾ ਉਸ ਅਕਾਲ ਪੁਰਖ ਵਾਹਿਗੁਰੂ ਦੀ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਕੁਝ ਚੰਗਾ ਕਰਨਾ ਉਹੀ ਕਰਦੇ ਨੇ, ਬੰਦਾ ਨਹੀਂ ਕਰ ਸਕਦਾ। ਭਗਵਾਨ ਆ, ਕਿਸੇ ਦਾ ਅੱਲਾ, ਕਿਸੇ ਦਾ ਰਾਮ ਆ, ਕਿਸੇ ਦਾ ਵਾਹਿਗੁਰੂ ਆ, ਕਿਸੇ ਦਾ ਭਗਵਾਨ ਆ। ਅਸਲ 'ਚ ਕਾਰਜ ਉਹੀ ਕਰਦੇ ਨੇ। ਉਹਨਾਂ ਨੇ ਸਾਨੂੰ ਇੱਥੇ ਭੇਜਿਆ, ਸਾਡੇ ਰਾਹੀਂ ਸ਼ਾਇਦ ਬਾਪੂ ਜੀ ਦਾ ਜਿਹੜਾ ਦਾਣਾ ਪਾਣੀ ਅੰਜਲ ਉੱਥੇ ਲਿਖਿਆ, ਜਿਹੜਾ ਇਨਸਾਨ ਦਾਣਾ ਪਾਣੀ ਚੁੱਕਦਾ ਆਪੋ ਆਪਣਾ। ਆ ਭੈਣ ਹੁਣਾਂ ਨੇ ਬਹੁਤ ਕੋਸ਼ਿਸ਼ ਕੀਤੀ ਅੰਕਲ ਜੀ ਹੁਣਾਂ ਨੂੰ ਮਨਾਉਣ 'ਚ, ਕਿਉਂਕਿ ਉਹਨਾਂ ਨੂੰ ਇੱਕ ਆਪਣੇਪਣ ਦਾ ਅਹਿਸਾਸ ਕਰਾਉਣਾ ਬਹੁਤ ਜ਼ਰੂਰੀ ਸੀਗਾ। ਪਿਛਲੇ ਲੰਬੇ ਸਮੇਂ ਤੋਂ ਅੰਕਲ ਨੂੰ ਕਿਸੇ ਨੇ ਆਪਣੇਪਣ ਦਾ ਅਹਿਸਾਸ ਹੀ ਨਹੀਂ ਕਰਵਾਇਆ, ਕਿਸੇ ਨੇ ਦੱਸਿਆ ਹੀ ਨਹੀਂ ਵੀ ਅਸੀਂ ਤੇਰੇ ਪੁੱਤ ਆ, ਕਿਸੇ ਨੇ ਕਿਹਾ ਹੀ ਨਹੀਂ ਬਾਪੂ ਮੈਂ ਤੇਰੀ ਧੀ ਆ। ਅੱਜ ਇੱਥੇ ਬਾਪੂ ਜੀ ਨਾਲ ਉਹ ਆਪਣੇਪਣ ਦੀਆਂ ਕੁਝ ਗੱਲਾਂ ਹੋਈਆਂ, ਜਿਹਦੇ ਕਰਕੇ ਅੱਜ ਬਾਪੂ ਜੀ ਸਾਡੇ ਨਾਲ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਸ਼ਾਮਲ ਹੋਣ ਜਾ ਰਹੇ ਆ।
ਅਸੀਂ ਫੇਰ ਤੋਂ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨੰਬਰ 9780300071 8284804071 ਇਹਨਾਂ ਨੰਬਰਾਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰੋ। ਜੇ ਵਾਕਿਆ ਹੀ ਬਾਪੂ ਜੀ ਨਾਲ ਤੁਹਾਡਾ ਕੋਈ ਦੁਨਿਆਵੀ ਰਿਸ਼ਤਾ, ਕੋਈ ਖੂਨੀ ਰਿਸ਼ਤਾ ਹੈ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਕੇ ਇਹਨਾਂ ਨੂੰ ਮਿਲੋ। ਅਸੀਂ ਬਾਪੂ ਜੀ ਨੂੰ ਆਪਣੇ ਬਾਪ ਵਾਂਗ, ਅਮਨ ਦੀ ਭੈਣ ਨੂੰ ਆਪਣੀ ਭੈਣ ਵਾਂਗ ਰੱਖ ਕੇ ਉਹਨਾਂ ਦਾ ਚੰਗਾ ਮਾਣ ਸਤਿਕਾਰ ਭਰਿਆ ਉਹ ਜੀਵਨ ਬਤੀਤ ਕਰ ਸਕਣ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਤੁਸੀਂ ਵੀ ਆਪਣਾ ਫਰਜ਼ ਜ਼ਰੂਰ ਨਿਭਾਇਓ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਅਸੀਂ ਆਪਣਾ ਜਿਹੜਾ ਫਰਜ਼ ਨਿਭਾਇਆ ਉਹ ਹੋਰ ਆਪਣੇ ਮੁਕਾਮ ਤੱਕ ਪਹੁੰਚ ਸਕੇ। ਤੁਸੀਂ ਵੀ ਆਪਣਾ ਫਰਜ਼ ਨਿਭਾਇਓ, ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਬਾਪੂ ਦੇ ਕਿਸੇ ਆਪਣੇ ਤੱਕ ਪਹੁੰਚਾ ਸਕਦੇ ਆ ਵੀਡੀਓ ਨੂੰ। ਬਾਪੂ ਜੀ ਹੁਣ ਕਿਸੇ ਦਾ ਨੰਬਰ ਦੇ ਦਿਓ, ਜੇ ਆਪਣੇ ਕਿਸੇ ਭੈਣ ਭਰਾ ਦਾ, ਰਿਸ਼ਤੇਦਾਰ ਦਾ। ਜਾਂ ਪਾਪਾ ਜੀ ਲੈ ਲਿਆ ਨਾ, ਅਸੀਂ ਤੁਹਾਨੂੰ ਦੇ ਦਿੱਤਾ, ਠੀਕ ਹੈ। ਤਾਂ ਤੁਹਾਡੇ ਕੋਈ ਰਿਸ਼ਤੇਦਾਰ ਦਾ ਨੰਬਰ ਹੈਗਾ? ਆਪਾਂ ਫੋਨ ਕਰਕੇ ਉਹਨਾਂ ਨੂੰ ਇਨਫੋਰਮ ਕਰ ਦਈਏ। ਹੈ ਨਹੀਂ ਕੋਈ ਆਪਣਾ, ਕੋਈ ਨਹੀਂ ਰਿਸ਼ਤੇਦਾਰ ਦਾ ਨਹੀਂ, ਰੋਣਾ ਨਹੀਂ। ਪਾਪਾ ਤੁਹਾਨੂੰ ਯਾਦ ਆ ਤੇ ਦੱਸ ਦਿਓ, ਤੁਸੀਂ ਮੈਨੂੰ ਦੱਸ ਦਿਓ ਜੇ ਯਾਦ ਹੋ ਤਾਂ, ਠੀਕ ਹੈ। ਤੇ ਚਲੋ ਮੈਂ ਆਵਾਂਗੀ ਫਿਰ। ਠੀਕ ਹੈ ਭੈਣੇ, ਠੀਕ ਹੈ ਭੈਣੇ, ਠੀਕ ਹੈ ਭੈਣੇ। ਕੋਈ ਪ੍ਰੋਬਲਮ ਹੋ ਤੇ ਦੱਸ ਦਿਓ ਪਾਪਾ। ਓਕੇ ਬਾਏ, ਰੋਣਾ ਨਹੀਂ। ਓਕੇ ਭੈਣੇ, ਮੈਂ ਤੁਹਾਡੀ ਬੇਟੀ ਆ ਪਾਪਾ, ਮੈਂ ਤੁਹਾਡੀ ਬੇਟੀ ਆ, ਕੋਈ ਪ੍ਰੋਬਲਮ। ਉੱਥੇ ਜਾ ਕੇ ਸਗੋਂ ਮਨਦੀਪ ਸਤਰਾਮ, ਉੱਥੇ ਜਾ ਕੇ ਮੇਰੀ ਇਹਨਾਂ ਨਾਲ ਗੱਲ ਕਰਾਉਣੀ ਆ, ਠੀਕ ਹੈ। ਤੇ ਮੈਂ ਇਹਨਾਂ ਨੂੰ ਪੁੱਛ ਲੂੰਗੀ ਪਾਪਾ, ਠੀਕ ਹੈ। ਠੀਕ ਹੈ ਭੈਣੇ, ਠੀਕ ਹੈ ਭੈਣੇ। ਓਕੇ ਪਾਪਾ ਬਾਏ, ਵਾਹਿਗੁਰੂ ਦਾ ਨਾਮ ਲਓ, ਤੁਹਾਡੇ ਨਾਲ ਆ। ਠੀਕ ਹੈ ਭੈਣੇ, ਠੀਕ ਹੈ ਬਾਪੂ ਜੀ। ਬਾਪੂ ਜੀ ਫਿਰ ਤੋਂ ਇੱਕ ਮੇਰੀ ਬੇਨਤੀ ਹੈ, ਜੇ ਕੋਈ ਰਿਸ਼ਤੇਦਾਰ ਦਾ ਨੰਬਰ ਹੈਗਾ ਆਪਾਂ ਉਹਨੂੰ ਇਨਫੋਰਮ ਕਰ ਦਈਏ। ਤੇ ਜਿਹੜੀ ਆਪਾਂ ਘਰ ਦੀ ਚਾਬੀ ਆ ਉਹ ਪ੍ਰਭ ਆਸਰਾ ਪਹੁੰਚਦੇ ਕਰ